प्रशासन मुर्दाबाद मुर्दाबाद मुर्दाबाद। तेरी तानाशाही नहीं चलेगी, नहीं चलेगी नहीं चलेगी प्रशासन तेरी तानाशाही नहीं चलेगी, नहीं चलेगी नहीं चलेगी। वाइस चांसलर मुर्दाबाद मुर्दाबाद मुर्दाबाद। तख्त बदल दियो, ताज बदल दियो, पेंशन ऑर्डर रद्द करो, रद्द करो रद्द करो। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਲਗਾਤਾਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕੀਤਾ ਜਾਵੇ ਤੇ ਪੰਜਾਬ ਦਾ ਦਾਅਵਾ ਇੱਥੋਂ ਖਤਮ ਕੀਤਾ ਜਾਵੇ। ਉਹਦੇ 'ਚ ਇੱਕ ਉਸੇ ਕਦਮ ਨੂੰ ਅੱਗੇ ਵਧਾਉਂਦਿਆਂ ਪਿਛਲੇ ਥੋੜ੍ਹੇ ਟਾਈਮ ਪਹਿਲੋਂ ਮਹੀਨਾ ਕੁ ਪਹਿਲੋਂ ਯੂਨੀਵਰਸਿਟੀ ਵਿੱਚ ਰਿਕਰੂਟਮੈਂਟ ਨਿਕਲੀਆਂ ਸੀ, ਜਿਹਦੇ 'ਚ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਨੂੰ ਛਿੱਕੇ ਟੰਗ ਕੇ ਸੈਂਟਰਲਾਈਜ਼ ਪਰ ਪਾਲਿਸੀ ਦੇ ਥਰੂ ਬਾਹਰ ਦੇ ਬੰਦੇ ਇੱਥੇ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਤੇ ਉਹਨੂੰ ਠੱਲ ਪਾਉਣ ਵਾਸਤੇ ਜਥੇਬੰਦੀ ਸੱਤ ਵੱਲੋਂ ਪਿਛਲੇ ਅਸੀਂ 18 ਦਿਨਾਂ ਤੋਂ ਵੀਸੀ ਚੌਂਕ ਦੇ ਬਾਹਰ ਧਰਨੇ 'ਤੇ ਬੈਠੇ ਹੋਏ ਸੀਗੇ। ਤੇ ਉਸ ਧਰਨੇ ਦੇ ਦੌਰਾਨ ਥੋੜ੍ਹੇ ਦਿਨ ਤੇ ਯੂਨੀਵਰਸਿਟੀ ਨੇ ਸਾਡੇ ਨਾਲ ਨੈਗੋਸ਼ੀਏਸ਼ਨ ਕੀਤੀ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਨੈਗੋਸ਼ੀਏਸ਼ਨ ਤੇ ਡਾਇਲੋਗ ਨੂੰ ਛੱਡ ਕੇ, ਜਿਹੜਾ ਕਿ ਇੱਕ ਡੈਮੋਕ੍ਰੈਟਿਕ ਵੇ ਹੁੰਦਾ ਆ, ਕਿ ਸਾਡੇ ਨਾਲ ਗੱਲਬਾਤ ਕਰਕੇ ਇੱਧਰ ਉੱਧਰ ਦਾ ਪ੍ਰੈਸ਼ਰਾਈਜ਼ ਵਾਲਾ ਜਿਹੜਾ ਟੈਕਟਿਕਸ ਆ ਉਹ ਚਲਾਉਣੇ ਸ਼ੁਰੂ ਕਰਤੇ। ਫਿਰ ਸਾਡੀ ਵਾਹ ਪੇਸ਼ ਨਾ ਜਾਂਦੇ ਹੋਏ ਵੇਖ ਕੇ ਅਸੀਂ ਇੱਕ ਪ੍ਰੋਗਰਾਮ ਦਿੱਤਾ ਸੀ 29 ਅਪ੍ਰੈਲ ਨੂੰ, ਜਿਹਦੇ ਵਿੱਚ ਅਸੀਂ ਇੱਕ ਵੱਡੀ ਕਾਲ ਦਿੱਤੀ ਸਾਂਝੇ ਤੌਰ ਤੇ ਕਿ ਜਿਹੜਾ ਇਹ ਮਸਲਾ ਆ ਰਿਜ਼ਰਵੇਸ਼ਨ ਪਾਲਿਸੀ ਵਾਲਾ, ਵੀ ਉਹ ਇੱਕ ਮਸਲਾ ਨਹੀਂ ਹੈ। ਪਾਲਿਸੀਆਂ ਇੱਥੇ ਬਹੁਤ ਹੌਲੀ ਹੌਲੀ ਪੰਜਾਬ ਦੀਆਂ ਜਿੰਨੀਆਂ ਵੀ ਪੰਜਾਬ ਦੇ ਹੱਕ ਦੀਆਂ ਇੱਥੇ ਪਾਲਿਸੀਆਂ ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ। ਤੇ ਅਸੀਂ ਸਾਰੀਆਂ ਜਿਹੜੀਆਂ ਪੰਜਾਬ ਪ੍ਰਸਤੀ ਸੁਹਿਰਦ ਪਾਰਟੀਆਂ ਸੀ ਉਹਨਾਂ ਨੂੰ ਅਸੀਂ ਸੱਦਾ ਲਾਇਆ ਸੀਗਾ ਵੀ ਇਸ ਵੱਡੀ ਕੋਲ 'ਤੇ ਆਓ ਤੇ ਅਸੀਂ ਇਹਦਾ ਵਿਰੋਧ ਕਰੀਏ। ਤੇ ਉਸ ਦਿਨ ਜਿਹੜਾ ਵਿਰੋਧ ਕੀਤਾ ਉਹਦੇ 'ਚ ਉਹ ਮਾਰਚ ਜਿਹੜਾ ਸੀਗਾ ਪੀਸਫੁਲ, ਅਸੀਂ ਵੀਸੀ ਚੌਂਕ ਦੇ ਘਰਾਓ ਦਾ ਅਸੀਂ ਉਹ ਦਿੱਤਾ ਸੀਗੀ ਕਾਲ, ਤੇ ਬੜੀ ਪੀਸਫੁਲ ਕਾਲ ਸੀਗੀ। ਔਰ ਉਹਦੇ 'ਚ ਇੱਕ ਜਿਹੜਾ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਯੂਨੀਵਰਸਿਟੀ ਵਿੱਚ ਇੱਕ ਕਲਚਰ ਬਣਾਇਆ ਹੋਇਆ, ਉਹਦੇ 'ਚ ਕੀ ਹੁੰਦਾ, ਤੁਸੀਂ ਜਾਣਦੇ ਹੋ ਤੁਹਾਡੇ ਕਿਸੇ ਕੋਈ ਰਾਈਟਸ 'ਤੇ ਕੋਈ ਹਮਲਾ ਹੁੰਦਾ, ਤੁਸੀਂ ਉੱਥੇ ਜਾਂਦੇ ਹੋ, ਪ੍ਰੋਟੈਸਟ ਕਰਦੇ ਹੋ, ਅਥਾਰਟੀਜ਼ ਵੱਲੋਂ ਬੰਦੇ ਤੁਹਾਨੂੰ ਮਿਲਦੇ ਨੇ, ਫਿਰ ਤੁਸੀਂ ਆਪਦੀਆਂ ਡਿਮਾਂਡ ਰੱਖਦੇ ਹੋ। ਉੱਦਾਂ ਹੀ ਅਸੀਂ ਵੀ ਉਸ ਦਿਨ ਉਹਨੂੰ ਰੱਖਿਆ ਹੋਇਆ ਸੀਗਾ, ਪ੍ਰੋਟੈਸਟ ਰੱਖਿਆ ਸੀਗਾ। ਅਥਾਰਟੀਜ਼ ਈਵਨ ਅੰਦਰ ਬੈਠੀਆਂ ਹੋਈਆਂ ਸੀ, ਸਾਡੇ ਹੱਥ 'ਚ ਸਾਡੇ ਪੈਂਫਲੇਟ ਸੀਗੇ, ਡਿਮਾਂਡ ਅਸੀਂ ਜਿਹੜੀਆਂ ਸੀਗੀਆਂ ਉਹ ਲਈਆਂ ਹੋਈਆਂ। ਅਸੀਂ ਅਥਾਰਟੀ ਨੂੰ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜਾ ਸਲੋਗਨ, ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਆ ਵੀ ਧਰਨੇ 'ਚ ਜਾਣਾ, ਸਲੋਗਨ ਰੇਜ਼ ਕਰਨੇ, ਉਹ ਕੀਤੇ। ਅਥਾਰਟੀਜ਼ ਨਾ ਆਈਆਂ। ਫਿਰ ਅਸੀਂ 2 ਨੰਬਰ ਗੇਟ ਜਿਹੜਾ ਉਹਦੇ ਵੱਲ ਪਹੁੰਚ ਕੀਤੀ। ਔਰ ਤੁਸੀਂ ਮੰਨੋ ਕਿ ਗੇਟ 'ਤੇ ਪਹੁੰਚਣ ਤੋਂ 50 ਮੀਟਰ ਦੂਰੀ 'ਤੇ ਹੀ ਇੱਕ ਬੜੀ ਵੱਡੀ ਪੁਲਿਸ ਦੀ ਜਿਹੜੀ ਆ ਲੇਅਰਿੰਗ ਕੀਤੀ ਗਈ ਸੀ। ਉਹਨਾਂ ਨਾਲ ਅਸੀਂ ਡਾਇਲੋਗ ਕੀਤਾ ਵੀ ਸਾਡਾ ਰਾਈਟ ਬਣਦਾ ਆ, ਸਾਡੀ ਯੂਨੀਵਰਸਿਟੀ ਆ, ਇੱਕ ਤਾਂ ਪੁਲਿਸ ਦਾ ਇੱਥੇ ਯੂਨੀਵਰਸਿਟੀ ਵਿੱਚ ਕੋਈ ਕੰਮ ਨਹੀਂ ਹੈਗਾ, ਤੇ ਸਾਨੂੰ ਸਾਡੇ ਅਥਾਰਟੀਜ਼ ਨਾਲ ਗੱਲ ਕਰਨ ਦਿੱਤੀ ਜਾਵੇ। ਤੇ ਪੁਲਿਸ ਵੱਲੋਂ ਜਿਹੜਾ ਧੱਕਾ ਮੁੱਕੀ ਸ਼ੁਰੂ ਕੀਤੀ ਗਈ, ਅਸੀਂ ਉੱਥੇ ਰਜਿਸਟਰ ਕੀਤਾ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ, ਸਾਰੇ ਬੱਚਿਆਂ ਨੇ ਹੱਥ ਉੱਤੇ ਕਰਕੇ ਰਜਿਸਟਰ ਕੀਤਾ ਵੀ ਸਾਡੇ ਵੱਲੋਂ ਧੱਕਾ ਮੁੱਕੀ ਨਹੀਂ ਹੈ, ਪੁਲਿਸ ਵੱਲੋਂ ਕੀਤੀ ਜਾ ਰਹੀ। ਉਸ ਦਿਨ ਫਿਰ ਪੁਲਿਸ ਵੱਲੋਂ ਸਾਡੇ ਕੁਝ ਬੰਦੇ ਜਿਹੜੇ ਆ ਡਿਟੇਨ ਕੀਤੇ ਗਏ, ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਬਸ ਥੋੜ੍ਹੇ ਟਾਈਮ ਬਾਅਦ ਛੱਡ ਦਿੱਤਾ ਗਿਆ। ਪਰ ਉਸ ਇਨਸੀਡੈਂਟ ਨੂੰ, ਜਿਹਦੇ ਵਿੱਚ ਕੁਝ ਵੀ ਨਹੀਂ ਹੋਇਆ, ਉਹਨੂੰ ਆਧਾਰ ਬਣਾ ਕੇ ਕੱਲ੍ਹ ਯੂਨੀਵਰਸਿਟੀ ਨੇ ਜਥੇਬੰਦੀ 7 ਦੇ 7 ਮੈਂਬਰਾਂ ਨੂੰ ਡਿਟੇਨ ਕੀਤਾ। ਉਹਨਾਂ ਨੂੰ 1 ਮਹੀਨੇ ਵਾਸਤੇ ਜਿਹੜਾ ਆ ਕਿ ਯੂਨੀਵਰਸਿਟੀ ਵਿੱਚ ਦਖਲ ਹੋਣ ਤੋਂ ਮਨਾਹੀ ਆ, ਉਹਨਾਂ ਦੀ ਡਿਪਾਰਟਮੈਂਟ ਜਾਣ ਤੋਂ ਮਨਾਹੀ ਆ, ਉਹਨਾਂ ਦੀ ਹੋਸਟਲ ਨੂੰ ਵੀ 1 ਮਹੀਨੇ ਵਾਸਤੇ ਵਿਕੇਟ ਕਰਨ ਲਈ ਕਹਿ ਦਿੱਤਾ ਗਿਆ। ਈਵਨ ਕਿ ਮਈ ਦਾ ਮਹੀਨਾ ਸਾਰੇ ਬੱਚਿਆਂ ਦੇ ਪੇਪਰ ਆ, ਪੇਪਰ ਦੇਣ ਤੋਂ ਵੀ ਜਿਹੜਾ ਆ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ। ਆਹ ਡਾਕੂਮੈਂਟ ਆ ਜਿਹੜੇ ਸਾਰੇ ਬੱਚਿਆਂ ਨੂੰ ਮਿਲੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਜਿਹੜਾ ਵੀ ਡਿਕਟੇਟੋਰੀਅਲ ਜਿਹਨੂੰ ਕਹਾਂਗੇ ਆਪਾਂ, ਇੱਕ ਫਰਮਾਨ ਜਾਰੀ ਕੀਤਾ। ਔਰ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਆ ਵੀ ਇੱਕ ਪ੍ਰੋਟੈਸਟ ਹੋਵੇ, ਜਿਹੜਾ ਇੱਕ ਪੀਸਫੁਲ ਪ੍ਰੋਟੈਸਟ ਆ, ਉੱਥੇ ਡਾਇਲੋਗ ਕਰਨ ਦੀ ਬਜਾਏ ਯੂਨੀਵਰਸਿਟੀ ਨੇ ਬੱਚਿਆਂ ਨੂੰ ਪੇਪਰ ਦੇਣ ਤੋਂ ਵੀ ਮਨਾ ਕਰਤਾ। ਪੇਪਰ ਮਨਾ ਕਰਨਾ ਇੱਕ ਬੜਾ ਵੱਡਾ ਸਟੈਪ ਆ। ਔਰ ਯੂਨੀਵਰਸਿਟੀ ਦਾ ਕੋਈ ਕੈਲੰਡਰ ਨਹੀਂ ਕਹਿੰਦਾ ਵੀ ਇਸ ਕੰਮ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਅਨਲੈਸ ਐਂਟਿਲ ਕੋਈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਵੇ। ਕੋਈ ਉਸ ਦਿਨ ਬੱਚਿਆਂ ਦੇ ਪਰਚਾ ਨਹੀਂ ਹੋਇਆ, ਵੀ ਕੁਛ ਨਹੀਂ ਹੋਇਆ। ਬੇਸਲੈਸ ਤੇ ਫਾਲਸ ਜਿਹੜਾ ਕੇਸ ਬਣਾ ਕੇ ਬੱਚਿਆਂ ਦੇ ਵਿਰੁੱਧ ਐਡਾ ਵੱਡਾ ਸਟੈਪ ਲਿਆ ਗਿਆ ਆ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੋਂ, ਕਿ ਇਹ ਜਿਹੜਾ ਸਟੈਪ, ਇਹ ਮਤਲਬ ਵੀ ਸਿਰਫ ਇੱਕ ਬੱਚਿਆਂ ਦੇ ਰਾਈਟ 'ਤੇ ਨਹੀਂ ਹਮਲਾ, ਇੱਕ ਸੁਸਾਇਟੀ ਦੇ ਡੈਮੋਕ੍ਰੈਟਿਕ ਰਾਈਟ 'ਤੇ ਵੀ ਹਮਲਾ ਆ। ਤੇ ਇੱਕ ਮਤਲਬ ਵੀ ਇੱਕ ਸੇਫ ਸਪੇਸ ਜਿਹਨੂੰ ਕਹਿੰਦੇ ਵੀ ਡਾਇਲੋਗ ਦੀ ਜਗ੍ਹਾ ਯੂਨੀਵਰਸਿਟੀ ਹੈ ਨਾ, ਉਹਨੂੰ ਖਤਮ ਕਰਕੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਨਾਲ ਜਿਹੜਾ ਵੀ ਖਿਲਵਾੜ ਕੀਤਾ ਜਾ ਰਿਹਾ। ਜੇ ਅੱਜ ਬੱਚੇ ਕਈ ਫਾਈਨਲ ਈਅਰ ਦੇ ਸਟੂਡੈਂਟ ਆ, ਪੇਪਰ ਨਹੀਂ ਦੇ ਪਾਉਂਦੇ ਤੇ ਉਹਨਾਂ ਦੀ ਬੈਕਲੌਗ ਲੱਗਦੀ ਆ ਤੇ ਉਹਨਾਂ ਦਾ ਫਿਊਚਰ ਜਿਹੜਾ ਬਰਬਾਦ ਹੋ ਰਿਹਾ, ਸਿਰਫ ਇੱਕ ਡਾਇਲੋਗ ਡਿਸਕਸ਼ਨ ਲਈ ਜਿਹੜੇ ਬੱਚੇ ਮੰਨ ਰਹੇ। ਔਰ ਇੱਕ ਬੜੀ ਜਸਟ ਪੋਲਿਸੀ ਵੀ ਜਿਹੜੀ ਡਿਮਾਂਡ ਆ ਉਹ ਵੀ ਤੁਹਾਨੂੰ ਮੈਂ ਕਲੀਅਰ ਕਰਦਾ
ਕਾਇਦੇ ਨਾਲ ਯੂਨੀਵਰਸਿਟੀ ਤੇ ਅਸੀਂ ਇਹ ਕਹਿੰਦੇ ਆ, ਬੜੇ ਦਾਅਵੇ ਨਾਲ ਕਹਿੰਦੇ ਆ ਵੀ ਹਿਸਟੋਰੀਕਲੀ ਯੂਨੀਵਰਸਿਟੀ ਜਿਹੜੀ ਆ ਪੰਜਾਬ ਨੂੰ ਬਿਲੋਂਗ ਕਰਦੀ ਆ। ਪਾਰਲੀਮੈਂਟ ਜਿਹੜਾ ਐਕਟ ਵੀ ਆ ਪੰਜਾਬ ਦਾ ਰੀਆਰਗੇਨਾਈਜੇਸ਼ਨ ਐਕਟ ਦੇ ਥਰੂ ਇਹ ਜਿਹੜੀ ਇੱਥੇ ਆਈ ਸੀਗੀ, ਔਰ ਇਹਦਾ ਨਾਮ ਵੀ ਇੰਟਰਸਟੇਟ ਬੋਡੀ ਕੋਆਪਰੇਟ ਰੱਖਿਆ ਗਿਆ। ਔਰ ਉਹਦੇ ਤੇ ਵੀ ਅਸੀਂ ਆਬਜੈਕਸ਼ਨ ਕਰਦੇ ਹਾਂ ਵੀ ਇੰਟਰਸਟੇਟ ਬੋਡੀ ਕੋਆਪਰੇਟ ਤਾਂ ਹੋਵੇ ਵੀ ਇੱਕ ਤੋਂ ਵੱਧ ਸਟੇਟ ਇਹਦੇ 'ਚ ਭਾਈਵਾਲ ਹੋਵੇ। ਕਾਇਦੇ ਨਾਲ ਇਸ ਟਾਈਮ ਇੱਥੇ ਨਾ ਹਿਮਾਚਲ ਦਾ ਸਟੇਕ ਹੈਗਾ ਆ, ਨਾ ਹਰਿਆਣੇ ਦਾ ਇੱਥੇ ਸਟੇਕ ਹੈਗਾ ਆ। ਉਸ ਤੋਂ ਬਾਅਦ ਜੇ ਸੈਂਟਰ ਦੀ ਇੱਥੇ ਗੱਲ ਹੁੰਦੀ ਆ, ਸੈਂਟਰ ਨਾਲ ਵੀ ਪੰਜਾਬ ਦੀ ਜਿਹੜੀ ਇੱਥੇ ਦੀ ਯੂਨੀਵਰਸਿਟੀ ਦੀ ਵੰਡ 60-40 ਦੀ ਜਿਹੜੀ ਵੰਡ ਆ ਉਹ ਮਤਲਬ ਫਾਈਨੈਂਸ਼ੀਅਲ ਤੌਰ ਤੇ ਆ ਵੀ ਜਿਹੜੀ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਆ ਜਾਂ ਉਹਦੇ 'ਚ ਸਟੇਕਸ ਦੀ ਗੱਲ ਆ, ਉਹਦੇ 'ਤੇ ਪੰਜਾਬ ਦਾ ਪੂਰਾ ਦਾਵਾ, ਉਹਦੇ 'ਤੇ ਕਿਸੇ ਹੋਰ ਦੂਜੀ ਪਾਰਟੀ ਦਾ ਦਾਵਾ ਨਹੀਂ। ਈਵਨ ਕਿ ਜਿਹੜੇ ਗਵਰਨੈਂਸ ਰੂਲ ਆ ਵੀ ਪੰਜਾਬ ਸਿਵਲ ਸਰਵਿਸਿਜ਼ ਰੂਲ ਇੱਥੇ ਫੋਲੋ ਕੀਤੇ ਜਾਂਦੇ ਨੇ, ਉਹ ਚਾਹੇ ਟੀਚਰਾਂ ਦੀ ਉਹ ਇੰਪਲੋਈਜ਼ ਦੀ ਗੱਲ ਆ, ਉਹਦੇ 'ਚ ਭਾਵੇਂ ਟੀਚਰ ਵੀ ਹੁੰਦੇ ਆ। ਇਹਦੇ 'ਤੇ ਬਾਰ-ਬਾਰ ਇਸ ਗੱਲ 'ਤੇ ਝੂਠ ਬੋਲਿਆ ਜਾਂਦਾ ਵੀ ਹਾਂਜੀ ਜੀ ਇਹ UGC ਦੇ ਅਧੀਨ UGC ਇੱਕ ਮਤਲਬ ਗ੍ਰਾਂਟ ਕਮਿਸ਼ਨ ਆ, ਉਹਦਾ ਰੋਲ ਆ ਵੀ ਯੂਨੀਵਰਸਿਟੀ ਵਿੱਚ ਜਿਹੜੇ ਟੀਚਿੰਗ ਆ ਜਾਂ ਉਹਦੇ ਵਿੱਚ ਰਿਸਰਚ ਜਿਹੜੀ ਉਹਦੇ 'ਤੇ ਰეკਮੈਂਡੇਸ਼ਨ ਦੇਣਾ ਜਾਂ ਉਹਦੇ 'ਚ ਪਾਲਿਸੀ ਮੇਕਿੰਗ। ਹੁਣ UGC ਨੇ ਇਹ ਕਿਹਾ ਹੋਇਆ ਕਿ ਜਿਹੜੇ ਟੀਚਰ ਆ ਉਹਨਾਂ ਦੀ 60 ਸਾਲ ਉਮਰ ਹੋਣੀ ਚਾਹੀਦੀ ਆ, ਉਹ UGC ਵੱਲੋਂ ਆ, ਉਹ ਸੈਂਟਰ ਵੱਲੋਂ ਨਹੀਂ ਆ। ਸੈਂਟਰ ਦੀ ਜਿਹੜੀ ਪਾਲਿਸੀ ਉਹ 65 ਸਾਲ ਕਹਿੰਦੀ, ਪੰਜਾਬ ਦੀ ਜਿਹੜੀ 58 ਸਾਲ। ਉਸ ਨੂੰ ਆਧਾਰ ਬਣਾ ਕੇ ਇੱਥੇ ਦਾਅਵਾ ਕੀਤਾ ਜਾਂਦਾ ਵੀ ਹਾਂਜੀ ਜੀ ਇਹ ਸੈਂਟਰਲਾਈਜ਼ ਯੂਨੀਵਰਸਿਟੀ ਆ ਜਾਂ ਟੀਚਰ ਇੱਥੇ ਮੰਗ ਕਰਦੇ ਆ ਵੀ ਇਹਨੂੰ ਸੈਂਟਰਲਾਈਜ਼ ਕੀਤਾ ਜਾਵੇ। ਅਤੇ ਸਾਡੀ ਸਿੰਪਲ ਜੀ ਡਿਮਾਂਡ ਆ ਵੀ ਜਿਹੜੇ ਇੰਪਲੋਈਜ਼ ਨੇ ਇੱਥੇ ਜਦੋਂ ਗਵਰਨ ਹੋ ਰਹੇ ਨੇ ਉਹਨਾਂ 'ਤੇ ਜਿਹੜੇ ਰੂਲਸ ਲੱਗ ਰਹੇ ਨੇ ਉਹ ਪੰਜਾਬ ਸਿਵਲ ਸਰਵਿਸਿਜ਼ ਰੂਲ ਲੱਗ ਰਹੇ ਨੇ। ਉਸੇ ਰੂਲਸ ਦੇ ਅੰਡਰ ਹੀ ਪੰਜਾਬ ਰਿਜ਼ਰਵੇਸ਼ਨ ਪੋਲਿਸੀ ਹੁੰਦੀ ਆ ਵੀ ਜਦੋਂ ਓਵਰਆਲ ਪੋਲਿਸੀ ਉੱਥੇ ਡਿਕਟੇਸ਼ਨ ਉਹਨਾਂ ਦਾ ਪੇ ਕਮਿਸ਼ਨ ਹੋ ਗਿਆ, ਉਹਨਾਂ ਦੀ ਰਿਟਾਇਰਮੈਂਟ ਹੋ ਗਈ, ਜਾਂ ਉਹਦੇ 'ਚ ਮੈਂ ਤੁਹਾਨੂੰ UGC ਦੀ ਐਕਸੈਪਸ਼ਨ ਦੱਸੀ ਆ ਉਹ ਵੀ ਟੀਚਿੰਗ ਦੇ ਮਾਮਲੇ 'ਚ। ਹੋਰ ਸਾਰੀਆਂ ਜਿੰਨੀਆਂ ਸਹੂਲਤਾਂ ਜਿਹੜੀਆਂ ਜੋ ਵੀ ਆ ਜੇ ਪੰਜਾਬ ਸਿਵਲ ਸਰਵਿਸਿਜ਼ ਰੂਲ ਦੇ ਅੰਡਰ ਆਉਂਦੇ ਆ ਅਤੇ ਉਹਨਾਂ ਦੀ ਜਦੋਂ ਭਰਤੀ ਹੋ ਰਹੀ ਆ ਉਹ ਸੈਂਟਰਲਾਈਜ਼ ਕਿਉਂ ਹੋਵੇ। ਜਾਂ ਈਵਨ ਕਿ ਉਹਦੇ 'ਚ ਵੀ ਜਿਹੜੀ ਯੂਨੀਵਰਸਿਟੀ ਆ ਉਹਨੇ ਬੜੀ ਧਾਂਦਲੀ ਕੀਤੀ ਹੋਈ ਆ, ਜਿੱਥੇ ਉਹ ਕੀ ਕਰ ਰਹੀ ਆ ਵੀ ਪਿਛੜੇ ਵਰਗ ਨੂੰ ਜਾਂ ਦਲਿਤ ਵਰਗ ਨੂੰ ਮਿਨੀਮਮ ਜਿਹੜੀ ਆ ਰਿਜ਼ਰਵੇਸ਼ਨ ਦਿੱਤੀ ਜਾ ਰਹੀ। ਉਹਦੇ 'ਚ ਕੀ ਕੀਤਾ ਜਾ ਰਿਹਾ ਵੀ ਜਿਹੜੀ ਜਿਵੇਂ ਪੰਜਾਬ 'ਚ ਕਿਸੇ ਭਾਈਚਾਰੇ ਨੂੰ ਘੱਟ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ ਅਤੇ ਸੈਂਟਰ 'ਚ ਵੱਧ ਦਿੱਤੀ ਜਾ ਰਹੀ ਹੈ ਤਾਂ ਉੱਥੇ ਪੰਜਾਬ ਦੀ ਲਾਗੂ ਹੋ ਰਹੀ ਆ। ਦੂਸਰੇ ਕਿਸੇ ਕੈਟੇਗਰੀ 'ਚ ਜੇ ਪੰਜਾਬ ਨੂੰ ਵੱਧ ਦਿੱਤੀ ਜਾ ਰਹੀ ਹੈ, ਸੈਂਟਰ ਨੂੰ ਘੱਟ ਦਿੱਤੀ ਜਾ ਰਹੀ ਆ ਤਾਂ ਉੱਥੇ ਸੈਂਟਰ ਦੀ ਹੋ ਰਹੀ ਆ। ਸੋ ਇਹ ਮਤਲਬ ਸਾਡੀ ਡਿਮਾਂਡ ਵੀ ਆ ਯੂਨੀਵਰਸਿਟੀ ਅੱਗੇ ਵੀ ਇਹ ਜਿਹੜੀ ਪਾਲਿਸੀ ਉਹ ਯੂਨੀਫਾਰਮ ਹੋਣੀ ਚਾਹੀਦੀ ਆ। ਅਤੇ ਯੂਨੀਫਾਰਮ ਦਾ ਮਤਲਬ ਇਹ ਨਹੀਂ ਵੀ ਇਹ ਮਤਲਬ ਸੈਂਟਰਲਾਈਜ਼ ਹੋਵੇ। ਇਹ ਪੰਜਾਬ ਦਾ ਇਹਦੇ 'ਤੇ ਪੂਰਾ ਰਾਈਟ ਬਣਦਾ ਆ, ਔਰ ਇਹ ਪੰਜਾਬ ਦੇ ਸਰਵਿਸ ਰੂਲ ਦੇ ਅਕੋਰਡਿੰਗ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਇੱਥੇ ਲੱਗਣੀ ਚਾਹੀਦੀ ਆ। ਬਾਕੀ ਪੰਜਾਬ ਦੇ ਆਪਾਂ ਬਾਕੀ ਜਿੰਨੇ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ ਉਹਦੇ ਵਿੱਚ ਜਿਹੜੇ ਨੋਨ ਟੀਚਿੰਗ ਇੰਪਲੋਈ ਵੀ ਹੁੰਦੇ ਨੇ, ਉਹਦੇ ਟੀਚਰ ਐਸੋਸੀਏਸ਼ਨ ਵੀ ਹੁੰਦੀਆਂ ਨੇ, ਉਹਦੇ 'ਚ ਹੋਰ ਆਰਗੇਨਾਈਜੇਸ਼ਨਾਂ ਵੀ ਜਿਵੇਂ ਹੈਗੀਆਂ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ 'ਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਵੀ ਅੱਜ ਜਿਹੜਾ ਇਹ ਨਿਕਲਿਆ ਆ ਵੀ ਇਹ ਸਿੱਧਾ ਜਿਹੜੀ ਡੈਮੋਕ੍ਰੈਟਿਕ ਵੋਇਸ ਨੂੰ ਉਹਨੂੰ ਕਰਬ ਕੀਤਾ ਜਾ ਰਿਹਾ। ਜੇ ਅੱਜ ਐਕਸ਼ਨ ਸਾਡੇ 'ਤੇ ਲਿੱਤਾ ਜਾਂਦਾ ਆ, ਲੈ ਹੀ ਲਿਆ ਇਹਨਾਂ ਨੇ, ਔਰ ਜੇ ਅਨਚੈੱਕਡ ਅਸੀਂ ਜਾਣ ਦਿੰਦੇ ਹਾਂ ਇਹਦੇ 'ਤੇ ਕੋਈ ਅਸੀਂ ਵੱਡੀ ਕੋਲ ਨਹੀਂ ਦਿੰਦੇ ਜਾਂ ਇਹ ਯੂਨੀਵਰਸਿਟੀ ਜੇ ਵਾਪਸ ਨਹੀਂ ਕਰਵਾਉਣੀ ਤੇ ਪ੍ਰੈਜ਼ੀਡੈਂਟ ਜਿਹੜਾ ਇਹੀ ਸੈੱਟ ਕੀਤਾ ਜਾਊਗਾ ਵੀ ਜਿਹੜਾ ਕੋਈ ਧਰਨੇ 'ਤੇ ਬੈਠਾ ਆ ਉਹਨੂੰ ਸਿੱਧਾ ਪੇਪਰਾਂ 'ਚੋਂ ਬਾਹਰ ਕਰ ਦਿਓ ਵੀ ਤਾਂ ਕਿ ਉਹ ਧਰਨਾ। ਹੁਣ ਸਾਡੇ 'ਤੇ ਨੈਗੋਸ਼ੀਏਸ਼ਨ ਕੀ ਕੀਤੀ ਜਾ ਰਹੀ ਆ ਵੀ ਤੁਸੀਂ ਧਰਨੇ ਤੋਂ ਉੱਠ ਜਾਓ, ਤੁਹਾਨੂੰ ਇਹ ਜਿਹੜਾ ਆ ਆਪਾਂ ਨੋਟਿਸ ਵਾਪਸ ਲੈ ਲੈਂਦੇ। ਯੂਨੀਵਰਸਿਟੀ ਨੂੰ ਅਸੀਂ ਸਿੱਧਾ ਮਤਲਬ ਵੀ ਕਲੈਰੀਫਾਈ ਕਰਨਾ ਚਾਹੁੰਦੇ ਹਾਂ। ਸਾਡੀ ਇੱਕੋ ਇੱਕ ਡਿਮਾਂਡ ਇਸ ਮਸਲੇ 'ਤੇ ਇਹ ਹੈਗੀ ਆ, ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਆ ਇਸ ਸਟੈਪ ਨੂੰ ਵਾਪਸ ਲਵੇ ਵੀ ਇਹਦੇ 'ਚ ਕੋਈ ਸਮਝੌਤਾ ਨਹੀਂ ਹੋਣਾ। ਜੇ ਸਮਝੌਤਾ ਅੱਜ ਕਰਦੇ ਆ ਤਾਂ ਕੱਲ੍ਹ ਨੂੰ ਇਹ ਪ੍ਰੈਜ਼ੀਡੈਂਟ ਸੈੱਟ ਹੋਊਗਾ ਇੱਥੇ ਵੀ ਸਮਝੌਤੇ ਇੱਦਾਂ ਕੀਤੇ ਜਾਊਗੇ ਵੀ ਇਹਨਾਂ ਕਦੇ ਵੀ ਕਿਸੇ ਦੇ ਮਤਲਬ ਵੀ ਬੰਦੂਕ ਰੱਖ ਕੇ ਸਿਰ 'ਤੇ ਤੁਸੀਂ ਸਮਝੌਤੇ ਨਹੀਂ ਹੁੰਦੇ। ਉਹ ਡਿਕਟੇਟਰਸ਼ਿਪ ਆ, ਉਹ ਤੁਹਾਡੇ ਨਾਲ ਧੱਕਾ ਹੋ ਰਿਹਾ। ਇੱਥੇ ਵੀ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਇਹਨੂੰ ਵਾਪਸ ਲਵੇ ਵੀ। ਇਸ ਤੋਂ ਇਲਾਵਾ ਇੱਕ ਹੋਰ ਯੂਨੀਵਰਸਿਟੀ ਨੇ ਸਰਕੂਲਰ ਕੱਢਿਆ ਰਜਿਸਟਰਾਰ ਦੇ ਥਰੂ, ਜਿਹਦੇ 'ਚ ਇਹ ਡਿਕਟੇਟ ਕੀਤਾ ਗਿਆ ਆ ਵੀ ਧਰਨਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਕਿੱਥੇ ਲਾਉਣਾ ਉਹਦੀ ਪਰਮਿਸ਼ਨ ਲਈ ਜਾਵੇ, ਉਹਦੇ 'ਚ ਕਿੰਨੇ ਬੰਦੇ ਸ਼ਾਮਿਲ ਹੋਣੇ ਉਹਦੀ ਪਰਮਿਸ਼ਨ ਲਈ ਜਾਵੇ, ਉਹ ਮਾਰਚ ਕੱਢਣਾ ਉਹਦੀ ਪਰਮਿਸ਼ਨ ਲਈ ਜਾਵੇ। ਈਵਨ ਕਿ ਸਲੋਗਨ ਵੀ ਜਿਹੜੇ ਆ ਉਹ ਵੀ ਡਿਕਟੇਟ ਕੀਤੇ ਗਏ ਆ ਜੀ, NTO ਨਹੀਂ ਹੋਣੇ ਚਾਹੀਦੇ, ਉਹਦੇ 'ਚ ਨਾਮ ਨਹੀਂ ਹੋਣਾ ਚਾਹੀਦਾ। ਜਦ ਕਿ ਅਸੀਂ ਇਹ ਗੱਲ ਕਹਿੰਦੇ ਹੁੰਦੇ ਹਾਂ ਵੀ ਸਲੋਗਨ ਜਦੋਂ ਵੀ ਅਸੀਂ ਕਦੀ ਲਾਈਦੇ ਆ ਉਹ ਅਹੁਦੇਦਾਰ 'ਤੇ ਲਾਈਦੇ, ਉਸ ਅਥਾਰਟੀ ਦੇ ਖਿਲਾਫ ਲਾਈ ਆ ਜਿਹਦੀ ਕੈਪੈਸਿਟੀ 'ਚ ਉਹ ਆਰਡਰ ਪਾਸ ਹੋਇਆ। ਨਾਮ ਅਸੀਂ ਪਹਿਲਾਂ ਵੀ ਕਦੀ ਨਹੀਂ ਲਏ। ਈਵਨ ਕਿ ਉਹਦੇ ਤੱਕ ਐਡਾ ਨਾਦਰਸ਼ਾਹੀ ਉਹ ਫਰਮਾਨ ਆ ਵੀ ਉਹਦੇ 'ਚ ਇਹ ਵੀ ਲਿਖਿਆ ਵੀ ਤੁਸੀਂ ਵੋਇਸ ਕਿੰਨੀ ਕੁ ਰੱਖਣੀ ਆ, ਧਰਨਾ ਲਾਉਣਾ, ਆਸ-ਪਾਸ ਡਿਸਟਰਬੈਂਸ ਨਾ ਹੋਵੇ ਵੀ।
ਵੀ ਬੋਲਿਆਂ ਨੂੰ ਸੁਣਾਉਣ ਵਾਸਤੇ ਤੇ ਧਰਨੇ ਇੱਥੇ ਲਾਏ ਜਾਂਦੇ ਆ। ਜੇ ਉਹਦੀ ਆਵਾਜ਼ ਵੀ ਦੱਬਣੀ ਹੈ ਤੇ ਫਿਰ ਇੱਥੇ ਧਰਨੇ ਲਾਉਣ ਦਾ ਫਾਇਦਾ ਨਹੀਂ ਆ। ਇਹ ਯੂਨੀਵਰਸਿਟੀ ਸਿੱਧਾ ਲਿਖ ਕੇ ਦੇ ਦੇ ਵੀ ਇਹ ਡੈਮੋਕ੍ਰੈਟਿਕ ਰਾਈਟ 'ਚ ਨਹੀਂ ਹੁੰਦਾ, ਇਹ ਕਨਸਟੀਟਿਊਸ਼ਨ ਵਿੱਚ ਨਹੀਂ ਹੁੰਦਾ। ਔਰ ਇਹ ਸਿਰਫ ਬੱਚਿਆਂ ਲਈ ਨਹੀਂ ਕੱਢਿਆ ਗਿਆ ਆਰਡਰ, ਇਹ ਜਿੰਨੀਆਂ ਇੱਥੇ ਸਟੇਕ ਹੋਲਡਰ ਨੇ, ਇੰਪਲੋਈਜ਼ ਨੇ, ਪੁੱਟਾਂ ਨੇ, ਸਾਰਿਆਂ ਲਈ ਆਇਆ। ਤੇ ਜੇ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਤੇ ਸਿਰਫ ਸਟੂਡੈਂਟਸ ਤੇ ਨਹੀਂ, ਸਾਰੇ ਬੱਚਿਆਂ ਤੇ ਹੋਣਾ ਚਾਹੀਦਾ ਹੈ। ਸੋ ਯੂਨੀਵਰਸਿਟੀ ਸਾਡੀ ਡਿਮਾਂਡਸ ਤੇ ਵੀ ਗੌਰ ਕਰੇ, ਬੜੀ ਜਸਟ ਲੀਗਲ ਤੌਰ ਤੇ ਵੀ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਵੀ ਬੜੀ ਲੀਗਲ ਤੌਰ ਤੇ ਵੀ ਰਾਈਟ ਡਿਮਾਂਡ ਹੈ, ਜਸਟ ਡਿਮਾਂਡ ਹੈ। ਤੇ ਦੂਜਾ ਇਹ ਜਿਹੜੀ ਆ ਨਾਦਰਸ਼ਾਹੀ ਫਰਮਾਨ ਆ ਵੀ ਜਿਹੜਾ ਬੱਚਿਆਂ ਨਾਲ ਧੱਕਾ ਕੀਤਾ ਜਾ ਰਿਹਾ, ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਹੋਊਗਾ। ਇਹਨੂੰ ਅਨਕੰਡੀਸ਼ਨਲੀ ਜਿਹੜਾ ਵਾਪਸ ਲਿਆ ਜਾਵੇ। ਨੰਬਰ 1 ਤੇ ਨੰਬਰ 2 ਤੁਸੀਂ ਪ੍ਰਧਾਨ ਹੋਇਆ ਸੀ ਉਹ ਕਿੱਥੇ ਆ ਸਾਰੇ ਮਸਲੇ ਦਾ? ਦੇਖੋ ਜਿਹੜਾ ਤੇ ਗੱਲ ਹੈਗਾ ਇਹਦੇ 'ਚ ਦੋ ਨੇ। ਜਿਹੜਾ ਤੇ ਇੱਕ ਆ ਲੇਟੈਸਟ ਆਰਡਰ ਆਇਆ ਆ ਜਿਹਦੇ ਵਿੱਚ ਵੀ ਬੱਚਿਆਂ ਨਾਲ ਧੱਕਾ ਹੋਇਆ, ਇਹਦੇ ਤੇ ਅੱਜ ਪ੍ਰੋਟੈਸਟ ਕਾਲ ਆ ਜਿਹੜੀ ਤੁਸੀਂ ਉਹ ਵੇਖੋ ਪੋਸਟਰ, ਉਹਦੇ 'ਚ ਸਾਰੇ ਜਥੀਆਂ ਬੰਦੀਆਂ ਆ ਰਹੀਆਂ ਨਾ ਐਕਸੈਪਟ ABVP। ਉਹ ਗੱਲ ਕਲੀਅਰ ਇੱਥੇ ਹੈਗੀ ਆ ਵੀ ਸੰਘ ਦਾ, BJP ਦਾ ਇੱਥੇ ਜ਼ੋਰ ਆ, ਐਡਮਿਨਿਸਟ੍ਰੇਸ਼ਨ ਹੈਂਡ ਇਨ ਗਲਵ ਚੱਲਦੀ ABVP ਨਾਲ, ਉਹਨਾਂ ਨੇ ਕਿਤੇ ਵੀ ਇੱਥੇ ਸ਼ਾਮਿਲ ਨਹੀਂ ਹੋਣਾ ਹੁੰਦਾ। ਦੂਜੀ ਗੱਲ ਜਿਹੜਾ ਤੁਸੀਂ ਸਾਡੀ ਡਿਮਾਂਡ ਦੀ ਗੱਲ ਕਹਿ ਰਹੇ ਆ, ਉਹਦੇ 'ਚ ਇਸ ਕਰਕੇ ਜਥੇਬੰਦੀਆਂ ਦਾ ਉਹ ਹੈ ਕਿ ਹਰ ਇੱਕ ਦਾ ਵਿਚਾਰ ਦਾ ਵਖਰੇਵਾਂ। ਅਸੀਂ ਤੇ ਉਹਨਾਂ ਨੂੰ ਇਨਵੀਟੇਸ਼ਨ ਵੀ ਦਿੱਤਾ ਹੋਇਆ ਵੀ ਇਸ 'ਤੇ ਤੁਸੀਂ ਡਾਇਲੋਗ ਰੱਖ ਸਕਦੇ ਆ, ਆਪਾਂ ਇਹਦੇ 'ਤੇ ਡਿਸਕਸ਼ਨ ਰੱਖ ਸਕਦੇ ਆ। ਪਰ ਜੇ ਕੋਈ ਬੰਦਾ ਇੱਥੇ ਆਵੇ, ਮਤਲਬ ਪੰਜਾਬ ਦੇ ਉਹਦੇ ਤੋਂ ਚੁਣ ਕੇ ਆਉਂਦਾ ਆ, ਪੰਜਾਬ ਦੇ ਉਹਦੇ ਧਰਤੀ 'ਤੇ, ਯੂਨੀਵਰਸਿਟੀ ਪੰਜਾਬ ਦੀ ਧਰਤੀ 'ਤੇ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਇਹ ਸ਼ਹਿਰ ਵੀ ਉਹ ਉਜਾੜ ਕੇ ਵਸਾਇਆ ਗਿਆ ਤੇ ਯੂਨੀਵਰਸਿਟੀ ਵੀ ਉਹਨਾਂ ਨੇ, ਤੇ ਯੂਨੀਵਰਸਿਟੀ ਵੀ ਜਿਹੜੀ ਸਿੱਖ ਸਰਦਾਰਾਂ ਵੱਲੋਂ 1900 ਮਤਲਬ ਲਾਹੌਰ ਦੇ ਵਿੱਚ ਸ਼ੁਰੂ ਕੀਤੀ ਸੀਗੀ 18 ਵੀ ਇਸ ਕਰਕੇ ਅਸੀਂ ਹਿਸਟੋਰੀਕਲੀ ਇਹਦੇ 'ਤੇ ਦਾਅਵਾ ਰੱਖਦੇ ਹਾਂ। ਹੁਣ ਕੱਲ੍ਹ ਦੇ ਬੱਚੇ ਬਾਹਰੋਂ ਆਣ ਕੇ ਜਾਂ ਬੰਦੇ ਬਾਹਰੋਂ ਆਣ ਕੇ ਜਿਨ੍ਹਾਂ ਨੂੰ ਫੈਸਿਲੀਟੇਟ ਇੱਥੇ ਕੀਤਾ ਜਾ ਰਿਹਾ, ਜਿਹੜੇ ਇੱਥੋਂ ਦੇ ਜਾਏ ਨਹੀਂ ਹੈਗੇ, ਔਰ ਉਹਨਾਂ ਨੇ ਤਾਂ ਇਹ ਗੱਲ ਕਹਿਣੀ ਆ। ਹੁਣ ਉਹਦੇ 'ਚ ਸਿਰਫ ਇੱਕ ਗੱਲ ਇਹ ਨਹੀਂ ਆ ਵੀ ਬਾਹਰੋਂ ਬੰਦੇ ਆਏ ਉਹਨਾਂ ਦਾ ਮੋਰਲ ਤੌਰ 'ਤੇ, ਇਖਲਾਕੀ ਤੌਰ 'ਤੇ ਇਹਦੇ ਨਾਲ ਰਿਲੇਟ ਕਰਦੇ। ਦੂਜੀ ਗੱਲ ਇਹ ਆ ਵੀ ਟੀਚਰਸ ਜਿਹੜੇ ਆ ਵੀ ਬਾਹਲੇ ਬੰਦਿਆਂ ਦਾ ਇੱਥੇ ਜਿਹੜਾ ਆਪਣਾ ਨਿੱਜ ਵੀ ਹੈਗਾ। ਹੁਣ ਟੀਚਰ ਇੱਥੋਂ ਦਾ ਪੰਜਾਬ ਦਾ ਯੂਨੀਵਰਸਿਟੀ ਆ, ਇੱਥੋਂ ਦਾ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਇੱਥੋਂ ਦਾ ਸਾਰਾ ਕਰ ਕਰਾ ਕੇ ਉਹ ਅੱਜ ਇਹਦੇ ਐਂਟੀ ਕਿਉਂ ਭੁਗਤ ਰਹੇ ਆ ਕਿ ਸਿਰਫ ਉਹਨਾਂ ਦੀ ਉਮਰ ਜਿਹੜੀ ਆ 60 ਤੋਂ 65 ਸਾਲ ਹੋ ਜੇ। ਵੀ ਸਿਰਫ ਇੱਕ ਉਹਨਾਂ ਦੀ ਸੈਂਟਰਲਾਈਜ਼ ਕਰਨ ਦਾ ਕੀ ਇੱਕ ਕਾਰਨ ਆ ਵੀ ਸਾਡੀ ਤਨਖਾਹ ਜਿਹੜੀ ਉਹ ਵੱਧ ਜੂਗਾ। ਉਹਦੇ 'ਤੇ ਆਪਣਾ ਮੋਰਲ ਤੌਰ 'ਤੇ, ਇਖਲਾਕੀ ਤੌਰ 'ਤੇ ਆਪਣੇ ਆਪ ਨਾਲ ਜਾਂ ਯੂਨੀਵਰਸਿਟੀ ਨਾਲ ਧਰੋਕ ਮਾ ਕੇ ਜਾਂ ਸਰਕਾਰ ਨਾਲ, ਪੰਜਾਬ ਨਾਲ, ਜਿਹਨੂੰ ਇਨ ਲਾਰਜਰ ਕੰਟੈਕਸਟ ਧਰੋਕ ਮਾ ਕੇ ਸਿਰਫ ਆਪਣਾ ਨਿੱਜ ਜਿਹੜਾ ਵੇਖ ਰਹੇ ਆ। ਪੰਜਾਬ ਸਰਕਾਰ ਦਾ ਲੋਕਾਂ ਨੇ ਪੁੱਛਿਆ ਕਿ ਪੰਜਾਬ ਸਰਕਾਰ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਫਿਰ ਉਹ ਕਿਉਂ ਨਹੀਂ ਜਿਹੜੇ ਸੈਲਰੀ ਹਾਲਾਂਕਿ ਰਾਈਟ ਸਾਡਾ ਲਗਾਤਾਰ ਮਤਲਬ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਨਾਲ ਸਾਡਾ ਲਗਾਤਾਰ ਰਾਬਤਾ ਇਸ ਗੱਲ 'ਤੇ ਹੋ ਰਿਹਾ। ਤੇ ਜਿਹੜੀ ਗੱਲ ਵੀ ਸਾਡੀ ਨੈਗੋਸ਼ੀਏਸ਼ਨ ਵੀ ਇਸ ਟਾਈਮ ਯੂਨੀਵਰਸਿਟੀ ਨਾਲ ਚੱਲ ਰਹੀ ਆ, ਕਿਉਂਕਿ ਯੂਨੀਵਰਸਿਟੀ ਬੱਚਿਆਂ ਨੂੰ ਮਤਲਬ ਇੱਕ ਸਬਸਟੈਂਸ਼ੀਅਲ ਗਰਾਊਂਡ ਦੇਣ ਦੀ ਬਜਾਏ ਗੋਲ ਜੇ ਅਸੀਂ ਪੋਜ਼ਿਟਿਵ ਅਸ਼ੋਰੈਂਸ ਦਿੰਦੇ ਅਸੀਂ ਤੁਹਾਡੇ ਨਾਲ ਆ ਕਹਿ ਕੇ ਵਰਬਲੀ ਬੱਚਿਆਂ ਨੂੰ ਘੁਮਾ ਰਹੀ ਪਿਛਲੇ 20 ਦਿਨਾਂ ਤੋਂ, ਔਰ ਪਿੱਛੋਂ ਦੀ ਇਹ ਐਕਸ਼ਨ ਲੈ ਰਹੀ ਆ। ਸੋ ਅਸੀਂ ਸਾਡੀ ਜਿਹੜੀ ਮਤਲਬ ਨੈਗੋਸ਼ੀਏਸ਼ਨ 'ਤੇ ਵੀ ਐਂਡ ਜਿੱਥੇ ਖਤਮ ਹੋਈ ਹੈ ਉਹਦੇ 'ਚ ਵੀ ਅਸੀਂ ਇਹ ਕਿਹਾ ਸੀਗਾ ਵੀ ਪੰਜਾਬ ਗੌਰਮੈਂਟ ਨੂੰ ਵੀ ਇਹਦੇ 'ਚ ਧਿਰ ਬਣਾਇਆ ਜਾਵੇ। ਉਹ ਸਰਦਾਰ ਮਤਲਬ ਕੁਲਤਾਰ ਸਿੰਘ ਸੰਧਵਾ ਨਾਲ ਸਾਡੀ ਪਰਸਨਲ ਤੌਰ 'ਤੇ ਇਹ ਗੱਲ ਹੋਈ, ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ 2 ਜਿਹੜੇ ਪੰਜਾਬ ਦੇ MLA ਆ, ਜਿਹੜੇ ਰਿਪਰੈਜ਼ੈਂਟੇਟਿਵ ਹੁੰਦੇ ਆ ਸੈਨੇਟ 'ਚ ਇਹਦੇ, ਵੀ ਉਹਨਾਂ ਦੀ ਮੈਂ ਡਿਊਟੀ ਲਾ ਦਿੰਦਾ ਆ ਵੀ ਜੇ ਉਹ ਉੱਥੇ ਯੂਨੀਵਰਸਿਟੀ ਆਵੇ। ਪਰ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਇਸ ਗੱਲ 'ਤੇ ਨਹੀਂ ਆ ਰਹੀ ਕਿ ਪੰਜਾਬ ਨੂੰ ਇੱਥੇ ਧਿਰ ਬਣਾਇਆ ਜਾਵੇ। ਉਹਦਾ ਵੱਡਾ ਕਾਰਨ ਆ ਉਹਨਾਂ ਨੂੰ ਇਹ ਆ ਕਿ ਹਾਂ ਕੱਲ੍ਹ ਨੂੰ ਬੱਚਿਆਂ ਨੂੰ ਤਾਂ ਅਸੀਂ ਧੋਖਾ ਦੇ ਸਕਦੇ ਹਾਂ, ਤੇ ਪੰਜਾਬ ਸਰਕਾਰ ਨੂੰ ਫਿਰ ਇਹ ਧੋਖਾ ਦੇਣਾ ਇਹ ਮਤਲਬ ਮੋਰਲ ਤੌਰ 'ਤੇ ਵੀ ਗਲਤ ਆ। ਕਿਉਂਕਿ ਇੱਕ ਤਾਂ ਯੂਨੀਵਰਸਿਟੀ ਇਸ ਟਾਈਮ ਪੰਜਾਬ ਸਰਕਾਰ ਤੋਂ ਪੂਰਾ ਫੰਡ ਵੀ ਲੈ ਰਹੀ ਆ। ਪੰਜਾਬ ਸਰਕਾਰ ਉਹ ਐਕਸ਼ਨ ਤਾਂ ਲੈ ਸਕਦੀ ਹੈ ਨਾ, ਕਿਉਂਕਿ ਜੇਕਰ ਪੰਜਾਬ ਦੇ ਸਰਵਿਸ ਰੂਲ ਨਹੀਂ ਮੰਨਦੀ ਯੂਨੀਵਰਸਿਟੀ ਤੇ ਫੰਡ ਲੈ ਰਹੀ ਹੈ ਫਿਰ ਘਰ ਅਸੀਂ ਇਹ ਗੱਲ ਰੱਖੀ ਹੋਈ ਹੈ ਸਰਕਾਰ ਦੇ ਅੱਗੇ, ਤੇ ਸਰਕਾਰ ਨੂੰ ਮਤਲਬ ਸੁਣਨੀ ਚਾਹੀਦੀ ਹੈ ਗੱਲ। ਅਸੀਂ ਤੇ ਬਾਰ-ਬਾਰ ਹਰ ਇੱਕ ਪਲੇਟਫਾਰਮ ਤੇ ਇਹ ਗੱਲ ਕਰ ਰਹੇ ਹਾਂ ਵੀ ਜਦੋਂ ਤੁਸੀਂ ਫੰਡ ਵੀ ਪੂਰਾ ਦੇ ਰਹੇ ਹੋ, ਬਿਲਕੁਲ ਫੇਲੀਅਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਹਾਂ ਵੀ ਸਰਕਾਰਾਂ ਤੋਂ ਅਸੀਂ ਬਹੁਤੀ ਉਮੀਦ ਨਹੀਂ ਰੱਖਦੇ, ਭਾਵੇਂ ਪ੍ਰੈਸ਼ਰਾਈਜ਼ ਅਸੀਂ ਕਰ ਰਹੇ ਹਾਂ। ਇਹ ਉਹੀ ਸਰਕਾਰਾਂ ਨੇ ਕਿਸੇ ਟਾਈਮ ਜਿਨ੍ਹਾਂ ਨੇ NOC ਲਿਖ ਕੇ ਦੇ ਦਿੱਤੀ ਸੀਗੀ ਜੀ ਸਾਡੇ ਕੋਲ ਫੰਡ ਨਹੀਂ ਦਿੱਤਾ ਜਾਂਦਾ, ਤੁਸੀਂ ਇਹਨੂੰ ਸੈਂਟਰਲਾਈਜ਼ ਕਰ ਲਓ। ਜੇ ਸਿਰਫ ਯੂਨੀਵਰਸਿਟੀ ਇਕੱਲਾ ਸੈਂਟਰ ਨਹੀਂ ਇਹਦੇ 'ਚ ਜ਼ਿੰਮੇਦਾਰ, ਜਿਹੜੇ ਅਹੁਦੇਦਾਰ ਆਏ ਅਸੀਂ ਬਾਰ-ਬਾਰ ਕਹਿੰਦੇ ਹੁੰਦੇ ਹਾਂ, ਜਿਹੜੇ ਪੰਜਾਬ ਦੇ ਅਹੁਦੇਦਾਰ ਇੱਥੇ ਬੈਠੇ ਉਹਨਾਂ ਨੇ ਵੀ ਇਹਨਾਂ ਨੂੰ ਵੇਚਿਆ, ਤੇ ਜਿਹੜੇ ਇੱਥੇ ਖੈਰ ਖਵਾਹ ਬੰਦੇ ਸੀ ਯੂਨੀਵਰਸਿਟੀਆਂ ਦੇ, ਜਿਹੜੇ ਕਹਿਣ ਨੂੰ ਤਾਂ ਪੰਜਾਬ ਤੋਂ ਜਾਏ ਸੀਗੇ, ਪੰਜਾਬ ਤੋਂ ਆਏ ਸੀ, ਉਹਨਾਂ ਨੇ ਵੀ ਇੱਥੋਂ ਦਾ ਖਾਧਾ ਤੇ ਜ਼ਰੂਰ, ਪਰ ਉਹਨਾਂ ਨੇ ਯੂਨੀਵਰਸਿਟੀ ਨੂੰ ਵੇਚਿਆ। ਜਦੋਂ ਅੱਜ ਵੀ ਵਾਈਸ ਚਾਂਸਲਰ ਪੰਜਾਬ ਤੋਂ ਬਿਲੋਂਗ ਕਰਦੇ ਨੇ ਜਿਹੜੇ ਇੱਥੇ ਦੇ ਹੈਗੇ ਨੇ, ਪਰ ਉਹਨਾਂ ਦੇ ਜਿੰਨੇ ਵੀ ਫਰਮਾਨ ਆ ਰਹੇ ਨੇ ਉਹ ਸੰਘ ਦੇ ਅਧੀਨ ਆ ਰਹੇ ਨੇ ਤੇ ਐਂਟੀ ਪੰਜਾਬ ਆ ਰਹੇ ਨੇ। ਪਿਛਲੇ ਦਿਨਾਂ ਤੋਂ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ, ਦੂਜੀਆਂ ਜਥੇਬੰਦੀਆਂ ਵੀ ਸਮਰਥਨ
ਇੱਕ ਵੇਖੋ ਇਹਦੇ 'ਚ ਅਸੀਂ ਇਹਨੂੰ ਜੇ ਲਾਰਜਰ ਕੰਟੈਕਸਟ 'ਚ ਵੇਖੀਏ ਅਸੀਂ ਇਹਨੂੰ ਮੰਨਦੇ ਹਾਂ ਵੀ ਇਹ ਸਿਰਫ ਜਿਹੜੀ ਇਹ ਸਾਡੇ ਵਿਰੁੱਧ ਉਹ ਕੀਤਾ ਜਾ ਰਿਹਾ ਰਿਪਰੈਸ਼ਨ ਕੀਤਾ ਜਾ ਰਿਹਾ ਇਹ ਸਿਰਫ ਇੱਕ ਜਥੇਬੰਦੀ ਦੀ ਨਹੀਂ ਉਹਨਾਂ ਦੀ ਆਈਡੀਓਲੋਜੀਕਲ ਲੈਵਲ ਤੇ ਵੀ ਸਾਡੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ ਉਹਦੇ 'ਚ ਤੁਹਾਨੂੰ ਮੈਂ ਮਤਲਬ ਜਾਣਕਾਰੀ ਦੇਣਾ ਚਾਹਾਂਗਾ। ਪਿਛਲੇ ਪ੍ਰੋਟੈਸਟ ਤੇ ਵੀ ਅਸੀਂ ਗੱਲ ਕੀਤੀ ਸੀ ਜਦੋਂ ਜਥੇਬੰਦੀ ਸੱਥ ਕੌਲ ਦਿੰਦੀ ਆ ਤੇ ਗੁਰਦੁਆਰਾ ਸਾਹਿਬ ਦੇ ਗੇਟ ਵੀ ਬੰਦ ਕਰ ਦਿੱਤੇ ਜਾਂਦੇ ਨੇ। ਉਹਦੀ ਵੀਡੀਓ ਵੀ ਅਸੀਂ ਤੁਹਾਨੂੰ ਨਸ਼ਰਾਂਗੇ ਇਹਦੇ ਨਾਲ ਭਾਵੇਂ ਲਾ ਦਿਓ ਪੈਰਲਲ ਮਤਲਬ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਤਾਲੇ ਲੱਗੇ ਹੋਏ ਨੇ ਤੇ ਬਕਾਇਦਾ ਉੱਥੇ ਪੁਲਿਸ ਖੜੀ ਹੋਈ ਆ ਵੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਤੇ ਮਤਲਬ ਸਾਂਝਾ ਸਾਰਿਆਂ ਦਾ ਸਾਂਝਾ ਆ ਗੁਰਦੁਆਰੇ ਦੇ ਮਤਲਬ ਦਰਵਾਜ਼ੇ ਜਿਹੜੇ ਸਾਰੇ ਉਹਦੇ ਵਾਸਤੇ ਖੁੱਲ੍ਹੇ ਆ 24 ਘੰਟੇ ਖੁੱਲ੍ਹੇ ਹੁੰਦੇ ਜਦੋਂ ਮਰਜ਼ੀ ਕੋਈ ਜਾ ਕੇ ਦਰਸ਼ਨ ਦਿਦਾਰੇ। ਪਰ ਕਿਸੇ ਇਸ ਕਰਕੇ ਕਿਸੇ ਇੱਕ ਸਪੈਸੀਫਿਕ ਉਹਦੇ ਕਰਕੇ ਵੀ ਜਿਵੇਂ ਹੁਣ ਸੱਥ ਦਾ ਧਰਨਾ ਇੱਥੇ ਲੱਗਾ ਹੋਇਆ ਉਦੋਂ ਇਹ ਬੰਦ ਕੀਤੇ ਜਾਂਦੇ ਆ। ਔਰ ਦੂਜਾ ਗੱਲ ਅਸੀਂ ਵੇਖੋ ਕਿਸੇ ਧਰਮ ਦਾ ਕਿਸੇ ਜਾਤ ਦਾ ਪਾਤ ਦਾ ਕ੍ਰੀਡ ਦਾ ਅਸੀਂ ਕੋਈ ਫਰਕ ਨਹੀਂ ਕਰਦੇ ਪਰ ਐਡਮਿਨਿਸਟ੍ਰੇਸ਼ਨ ਜਿਹੜੀ ਆ ਫਰਕ ਕਰ ਰਹੀ ਉਹਦਾ ਸਬੂਤ ਹੈਗਾ ਵੀ ਨਾਲ ਗੁਰਦੁਆਰਾ ਸਾਹਿਬ ਦੇ ਮੰਦਿਰ ਵੀ ਹੈਗੇ ਉਹਦੇ ਗੇਟ ਵੀ ਖੁੱਲ੍ਹੇ ਹੋਏ ਨੇ ਔਰ ਉੱਥੇ ਕੋਈ ਪੁਲਿਸ ਵੀ ਤਾਇਨਾਤ ਨਹੀਂ ਹੈਗੀ ਆ। ਉਹ ਤੁਹਾਨੂੰ ਵੀਡੀਓ ਵੀ ਹਾਂਜੀ ਅੱਜ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਇਹ ਕਾਲ ਦਿੱਤੀ ਹੋਈ ਆ ਜਿਹੜੀ ਆ ਵਧੀਕੀ ਹੋਈ ਆ ਇਹਦੇ 'ਚ ਸਾਰੀਆਂ ਜਥੇਬੰਦੀਆਂ ਨੇ ਲਗਭਗ 12 ਦੇ ਕਰੀਬ ਜਥੇਬੰਦੀਆਂ ਨੇ ਯੂਨੀਵਰਸਿਟੀ ਦੀ ਕੋਈ ਇੱਕ ਸਿਰਫ ABVP ਨੂੰ ਛੱਡ ਕੇ ਸੰਘ ਦੀ ਜਿਹੜੀ ਇੱਥੇ ਉਹ ਹੈਗੀ ਸਟੂਡੈਂਟ ਵਿੰਗ ਹੈਗਾ ਉਹਨੂੰ ਛੱਡ ਕੇ ਸਾਰੀ ਜਥੇਬੰਦੀਆਂ ਨੇ ਇਸ ਫੈਸਲੇ ਦਾ ਜਿਹੜਾ ਵਿਰੋਧ ਕੀਤਾ ਆ ਤੇ ਸਾਡੇ ਹਮਾਇਤ 'ਚ ਅੱਜ ਉੱਥੇ ਖੜੇ ਨੇ। ਜਿਹੜਾ ਪ੍ਰੋਟੈਸਟ ਚੱਲ ਰਿਹਾ ਆ ਅੱਜ ਜਿਹੜੀ ਕਾਲ ਆ ਉਹ ਪ੍ਰੋਟੈਸਟ ਨੂੰ ਲੈ ਕੇ ਨਹੀਂ ਆ ਅੱਜ ਦੀ ਕਾਲ ਇਹਦੇ ਪ੍ਰੋਟੈਸਟ ਚੱਲ ਰਿਹਾ ਉਹ ਰਿਜ਼ਰਵੇਸ਼ਨ ਨੂੰ ਲੈ ਕੇ ਚੱਲ ਰਿਹਾ। ਇਹ ਬੜੀ ਝੂਠੀ ਗੱਲ ਆ। ਦੇਖੋ ਇਸ ਗੱਲ ਤੇ ਅਸੀਂ ਪਹਿਲਾਂ ਵੀ ਕਲੈਰੀਫਿਕੇਸ਼ਨ ਦਿੱਤੀ ਸੀਗੀ ਵੀ ਜਿਹੜੀ ਇੱਥੇ ਭਰਤੀ ਅੱਜ ਹੋ ਰਹੀ ਆ ਉਹ 12 ਸਾਲਾਂ ਬਾਅਦ ਹੋ ਰਹੀ ਹੈ ਇੱਕ ਦਹਾਕੇ ਤੋਂ ਉੱਪਰ ਦੇ ਬਾਅਦ ਹੋ ਰਹੀ ਆ ਔਰ ਜਿੱਦਣ ਇਹ ਭਰਤੀ ਹੋਣ ਜਾ ਰਹੀ ਆ ਉਸ ਦਿਨ ਸੱਤ ਉੱਥੇ ਤੇ ਬੈਠੀ ਆ। ਅੱਜ ਜੇ ਸਾਡਾ ਸਟੈਂਡ ਵੀ ਹੈ ਤੇ ਅਸੀਂ ਇਹ ਕਹਿ ਰਹੇ ਹਾਂ ਵੀ ਪਹਿਲਾਂ ਉਸ ਰਿਜ਼ਰਵੇਸ਼ਨ ਪਾਲਿਸੀ ਨੂੰ ਲਾਗੂ ਕੀਤਾ ਜਾਵੇ ਉਸ ਤੋਂ ਬਾਅਦ ਇਹ ਇੰਟਰਵਿਊ ਜਿਹੜੇ ਕੰਡਕਟ ਕੀਤੇ ਜਾਣ ਵੀ ਮਤਲਬ ਜੇ ਅੱਜ ਅਸੀਂ ਉਹ ਖੜ ਰਹੇ ਹਾਂ ਜਾਂ ਤੇ ਧੱਕਾ ਹੋ ਜਾਂਦਾ ਤੇ ਅਸੀਂ ਸਾਇਲੈਂਟ ਹੁੰਦੇ ਫਿਰ ਤੇ ਅਸੀਂ ਦੋਸ਼ੀ ਹੁੰਦੇ ਪਰ ਅਸੀਂ ਉਸ ਤਬਕੇ ਦੇ 12 ਸਾਲ ਵੀ ਬਚਾ ਰਹੇ ਹਾਂ ਮਤਲਬ ਉਸ 12 ਸਾਲ ਦੀ ਵੋਇਸ ਬਣ ਕੇ ਅੱਜ ਖੜੇ ਹਾਂ ਵੀ ਇਹ ਧੱਕਾ ਨਹੀਂ ਹੋਣ ਦਿੱਤਾ। ਈਵਨ ਕਿ ਯੂਨੀਵਰਸਿਟੀ ਵੱਲੋਂ ਸਾਨੂੰ ਇਹ ਅਸ਼ੋਰੈਂਸ ਦਿੱਤੀ ਜਾ ਰਹੀ ਆ ਵੀ ਤੁਸੀਂ ਇਹ ਭਰਤੀਆਂ ਜਾਣ ਲੈਣ ਦਿਓ ਕਿਉਂਕਿ ਇੰਟਰਵਿਊ ਹੋ ਚੁੱਕੇ ਐਡਵਰਟੀਜ਼ਮੈਂਟ ਹੋ ਚੁੱਕੀ ਆ ਕੈਂਡੀਡੇਟਸ ਨੂੰ ਕਾਲ ਲੈਟਰ ਜਾ ਚੁੱਕੇ ਆ। ਅਗਲੀ ਵਾਰ ਜਿਹੜਾ ਆਪਾਂ ਇਹਦੇ ਤੇ ਉਹ ਕਰ ਲਾਂਗੇ ਰਿਜ਼ਰਵੇਸ਼ਨ ਜਿਹੜੀ ਆ ਉਹ ਇੰਪਲੀਮੈਂਟ ਕਰ ਦਾਂਗੇ ਇਸ ਭਰਤੀਆਂ ਨੂੰ ਰੱਖਣ ਦਿਓ ਪਰ ਉਸ ਕਰਕੇ ਸਾਨੂੰ ਰਿਪਰੈਸ਼ਨ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਦੇਖੋ ਅੱਜ ਸਾਡੇ ਤੇ ਕੀ ਐਕਸ਼ਨ ਹੋ ਰਿਹਾ। ਮੈਂ ਰਿਸਰਚ ਸਕਾਲਰ ਆ ਬਾਇਓਫਿਜ਼ਿਕਸ ਡਿਪਾਰਟਮੈਂਟ ਦਾ ਫੈਗ ਐਂਡ ਤੇ ਮੇਰੀ PhD ਆ ਪਰ ਅਸੀਂ ਇਹ ਝੱਲਣ ਨੂੰ ਤਿਆਰ ਬੈਠੇ ਹੋਏ ਆ ਉਸ ਕਮਿਊਨਿਟੀਆਂ ਕਰਕੇ ਬੈਠੇ ਹੋਏ ਆ। ਇਹਦੇ 'ਚ ਸਾਡਾ ਕਿਸੇ ਬੰਦੇ ਦਾ ਕੋਈ ਨਿੱਜ ਨਹੀਂ ਹੈਗਾ ਨਾ ਜਥੇਬੰਦੀ ਦਾ ਇਹਦੇ 'ਚ ਕੋਈ ਨਿੱਜ ਹੈਗਾ ਨਾ ਇਹਦੇ 'ਤੇ ਸਾਨੂੰ ਕੋਈ ਪੋਲੀਟੀਕਲ ਉਹ ਮਿਲਣਾ। ਸਾਰੇ ਜਦੋਂ ਦੇਖਿਆ ਵੀ ਚਾਰ ਬੰਦੇ ਪੁਲਿਸ ਨੇ ਬਿਠਾ ਲਏ ਸਾਰੇ ਇੱਕਦਮ ਸ਼ਾਂਤ ਹੋ ਗਏ ਤੇ ਕਿਆ ਮਤਲਬ ਇਹਨੂੰ ਆਪਾਂ ਸਮਰਥਨ ਜਾਂ ਸਹਿਯੋਗ ਮੰਨਦੇ ਆ ਇਹਨੂੰ ਕੱਢਣਾ ਚਾਹੀਦਾ ਸੀਗਾ। ਇਹ ਤਾਂ ਵੇਖੋ ਇਹ ਇਸ ਗੱਲ ਦੀ ਤੁਸੀਂ ਲੱਗ ਰਿਹਾ ਸੀ ਜਿਵੇਂ ਨਾ ਪਹਿਲਾ ਪਲਾਨ ਪ੍ਰੀ ਪਲਾਨ ਹੈ ਕਿ ਵੀ ਉਹ ਪੁਲਿਸ ਖੜੀ ਹੈ ਤੁਸੀਂ ਆ ਰਹੇ ਹੋ ਅੰਦਰ DSW ਵੀ ਖੜੇ ਸੀਗੇ ਨਾ ਤੇ ਉਹ ਬਾਹਰੋਂ ਆਏ ਤੇ ਪੁਲਿਸ ਨੇ ਚਾਰ ਬੰਦੇ ਚੱਕੇ ਉਸ ਦੂਜੇ ਬੰਦੇ ਸਾਰੇ ਪਾਸੇ ਹੋ ਕੇ ਖੜ ਗਏ ਤੇ ਤੁਹਾਨੂੰ ਲੈ ਕੇ ਚਲੋ ਜੀ। ਨਹੀਂ ਇਹਦੇ 'ਚ ਵੇਖੋ ਪ੍ਰੀ ਪਲਾਨਡ ਵਾਲਾ ਕੋਈ ਸਾਥ ਕੋਈ ਆਰਗੇਨਾਈਜੇਸ਼ਨ ਇਦਾਂ ਦੀ ਨਹੀਂ ਸਾਡਾ ਕੋਈ ਹਾਂਜੀ ਉਹ ਸਾਰੀਆਂ ਜਥੇਬੰਦੀਆਂ ਤੁਹਾਡੀਆਂ ਇਕਜੁੱਟ ਹੈ ਜਾਂ ਕਿਵੇਂ? ਦੇਖੋ ਪਹਿਲੀ ਗੱਲ ਦਾ ਤੁਹਾਡੀ ਦਾ ਜਵਾਬ ਦਿੰਨੇ ਆ ਜਿੱਦਣ ਅਸੀਂ ਉਹਦਾ ਪੋਸਟਰ ਰਿਲੀਜ਼ ਕੀਤਾ ਸੀ ਨਾ ਉਸ ਦਿਨ ਸਾਨੂੰ ਬੜੀਆਂ ਜਥੇਬੰਦੀਆਂ ਨੇ ਹਾਮੀ ਭਰੀ ਸੀਗੀ ਵੀ ਅਸੀਂ ਆਵਾਂਗੇ। ਉਸ ਤੋਂ ਬਾਅਦ DSW ਵੂਮਨ ਜਿਹੜੇ ਇੱਥੇ ਵੀ ਜਿਨ੍ਹਾਂ ਦੀ ਕੋਈ ਜੂਰਿਡਿਕਸ਼ਨ ਨਹੀਂ ਬਣਦੀ ਹੈ ਕਿ ਪਾਲਿਸੀ ਮੇਕਿੰਗ ਦਾ ਮੁੱਦਾ ਵੈਸੇ ਵੀ DSW ਸਟੂਡੈਂਟਸ ਕਰਕੇ ਇਨਵੋਲਵ ਤੇ ਹੁੰਦਾ ਆ। ਗਰਲਸ ਜਿਹੜੇ ਵੂਮਨ ਹੈਗੇ ਨੇ DSW ਵੂਮਨ ਉਹਨਾਂ ਦਾ ਮਸਲਾ ਹੁੰਦਾ ਕਿ ਕੁੜੀਆਂ ਦੇ ਰਿਲੇਟਿਡ ਜੋ ਵੀ ਹੋਸਟਲ ਦਾ ਉਹ ਹੈਗਾ ਪਰ ਉਹਨਾਂ ਨੇ ਬਕਾਇਦਾ ਸਪੈਸ਼ਲ ਇਸ ਮਸਲੇ 'ਚ ਇੰਟਰਵੀਨ ਕਰਕੇ ਉਸ ਦਿਨ ਹਰ ਇੱਕ ਬੰਦੇ ਨੂੰ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਸੀ ਉਹਨਾਂ ਦੇ ਜਿੰਨੇ ਵੀ ਮੇਨ ਲੀਡਰ ਉਹਨਾਂ ਨੂੰ ਪਰਸਨਲੀ ਫੋਨ ਕੀਤਾ। ਉਹਨਾਂ ਦੇ ਪਿੱਛੋਂ ਕੋਈ ਸੈਨੇਟਰ ਵੀ ਆ ਜਿਹੜੇ ਉਹਨਾਂ ਨੂੰ ਹਮਾਇਤ ਕਰਦੇ ਉਹਨਾਂ ਤੱਕ ਫੋਨ ਕੀਤੇ ਗਏ ਵੀ ਇਹਨਾਂ ਨੂੰ ਰੋਕਿਆ ਜਾਵੇ। ਹੁਣ ਪਹਿਲੇ ਬੰਦੇ ਅੱਧੇ ਬੰਦੇ ਤੇ ਉੱਥੇ ਉਸ ਰਿਪਰੈਸ਼ਨ ਤੋਂ ਹੀ ਡਰ ਗਏ ਜੀ ਹਾਂਜੀ ਜੀ ਅਥਾਰਟੀ ਦਾ ਫੋਨ ਆਉਣ ਡਿਆ ਨਹੀਂ ਆਉਣ ਡਿਆ। ਉਸ ਤੋਂ ਬਾਅਦ ਜਿਨ੍ਹਾਂ ਨੇ ਇੰਨੀ ਕੁ ਦਲੇਰੀ ਵੀ ਵਿਖਾਈ ਵੀ ਹਾਂਜੀ ਜੀ ਅਸੀਂ ਤੁਹਾਡੇ ਨਾਲ ਚੱਲਦੇ ਹਾਂ ਉੱਥੇ ਉਹਨਾਂ ਨੇ ਵੇਖੋ ਸਮਰਥਨ ਇੱਕ ਹੁੰਦਾ ਇੱਕ ਤੇ ਹੁੰਦਾ ਕੋਜ਼ਲੀ ਬੰਦੇ ਲੜ ਰਹੇ ਇੱਕ ਸਾਨੂੰ ਸਮਰਥਨ ਤੁਹਾਨੂੰ ਬਾਹਰੋਂ ਸਮਰਥਨ ਮਿਲ ਰਿਹਾ
ਉਹ ਹੁਣ ਤੁਸੀਂ ਇਹ ਕਹਿ ਲਓ ਵੀ ਉਹ ਸਮਰਥਨ ਫਿਰ ਬਾਹਰੋਂ ਹੀ ਆ ਸਾਨੂੰ ਵੀ ਅਸੀਂ ਜਿੱਦਣ ਪਹਿਲੇ ਦਿਨ ਤੇ ਬੈਠੇ ਹਾਂ ਅਸੀਂ ਲਗਾਤਾਰ ਜਥੇਬੰਦੀਆਂ ਨਾਲ ਰਾਬਤਾ ਕੀਤਾ ਵੀ ਇਹਦੇ ਤੇ ਆਓ ਵੀ ਆਪਾਂ ਜੁਆਇੰਟ ਪ੍ਰੋਟੈਸਟ ਕਰੀਏ ਵੀ ਅੱਜ ਵੀ ਭਾਵੇਂ ਇਸ ਗੱਲ ਤੇ ਜੁਆਇੰਟ ਹੋ ਰਹੇ ਪੰਜਾਬ ਵਾਲੀ ਕਾਲ ਵੀ ਉਸ ਦਿਨ ਜੁਆਇੰਟ ਹੀਗੀ ਉਹਦੇ 'ਚ ਇਸੇ ਕਰਕੇ ਦੇ ਰਹੇ ਹਾਂ ਵੀ ਸਪੇਸ ਇਹ ਓਪਨ ਆ ਸਾਰੇ ਬੰਦੇ ਜੁਆਇੰਟ ਹੋ ਕੇ ਇਸ ਮਸਲੇ ਤੇ ਲੜੀਏ ਵੀ ਪਰ ਨਹੀਂ ਕੋਈ ਬੰਦੇ ਨਿੱਜ ਤੋਂ ਕੋਈ ਉੱਠਣਾ ਚਾਹੁੰਦਾ ਕਈਆਂ ਦੀ ਆਪਦੀ ਪੋਲੀਟਿਕਸ ਆ ਕਈਆਂ ਦੇ ਨੈਕਸਸ ਏਡੇ ਆ ਕਿ ਪਿੱਛੋਂ ਕਾਲ ਆ ਜਾਂਦੀ ਅਗਲੇ ਬਹਿ ਜਾਂਦੇ ਆ ਸਾਡੀ ਇੰਡੀਪੈਂਡੈਂਟ ਜਥੇਬੰਦੀ ਆ ਇਹਦੇ ਤੋਂ ਇਹ ਵੀ ਵੇਖੋ ਇੰਡੀਪੈਂਡੈਂਟ ਜਥੇਬੰਦੀ ਕਿਸੇ ਪਿੱਛੋਂ ਚੱਲਦੀ ਨਹੀਂ ਆ ਕੋਈ ਫੋਨ ਨਹੀਂ ਸਾਨੂੰ ਆਉਂਦਾ ਰਾਤ ਬਰਾਤੇ ਵੀ ਆ ਜਾਓ ਜੀ ਬਹਿ ਜਾਓ ਤੇ ਬਹਿ ਜਾਣਾ ਅਸੀਂ ਲੜੇ ਡਟੇ ਹੋਏ ਆ ਤੇ ਲੜੇ ਹੋਏ ਅੱਜ ਵੀ ਅਸੀਂ ਜੇ ਸਾਡੇ ਤੇ ਜਿਹੜਾ ਪ੍ਰੋਟੈਸਟ ਹੈ ਇਹਦੇ ਵਿੱਚ ਵੀ ਸੱਤ ਬੱਚੇ ਤੁਹਾਡੇ ਸਟੂਡੈਂਟ ਹੈ ਨਾ ਜਿਹੜੇ ਡਿਟੇਨ ਕੀਤੇ ਹੋਏ ਸੱਤ ਹਾਂਜੀ। ਤੁਹਾਡੇ ਆ ਇੱਕ ਸੰਦੀਪ ਐਸ ਤੇ ਕਿਆ ਅੱਜ ਦਾ ਜਿਹੜਾ ਕਿੰਨਾ ਕੁ ਜ਼ੋਰ ਲਾਊਗਾ ਜੇ ਅੱਜ ਤੁਹਾਨੂੰ ਫਿਰ ਅਰੈਸਟ ਕਰਨ ਦੀ ਕੋਸ਼ਿਸ਼ ਇਹ ਕਿੰਨਾ ਕੁ ਲੰਬਾ ਚੱਲੂਗਾ ਕਦੋਂ ਤੱਕ ਦੇਖੋ ਜੇ ਤੇ ਧੱਕਾ ਕਰਨਾ ਹੈ ਅਸੀਂ ਧੱਕੇ ਕਿਸੇ ਤੋਂ ਨਹੀਂ ਡਰਦੇ ਇਹ ਜੇ ਅੱਜ ਅਸੀਂ ਇਹ ਗੱਲ ਕਰ ਰਹੀ ਹੈ ਇਹਦੇ 'ਚ ਸੰਦੀਪ ਵੀ ਹੈਗਾ ਆ ਜੇ ਇਹਦੇ 'ਚ ਹੋਰ ਵੀ ਬੱਚੇ ਹੁੰਦੇ ਤੇ ਤਾਂ ਵੀ ਅਸੀਂ ਉਹਨਾਂ ਦੇ ਹੱਕ ਦੀ ਗੱਲ ਕਰਨੀ ਕਿਉਂਕਿ ਇਹ ਬੱਚਿਆਂ ਦੇ ਖਿਲਾਫ ਉਹ ਆ ਨਹੀਂ ਮੈਂ ਕਹਿ ਰਿਹਾ ਕਿ ਜੇਕਰ ਅੱਜ ਵੀ ਪੁਲਿਸ ਅਰੈਸਟ ਕਰ ਲਈ ਜਾਂਦੀ ਹੈ ਤਾਂ ਫਿਰ ਤੁਸੀਂ ਇਹਨੂੰ ਕਿੱਥੋਂ ਤੱਕ ਲੈ ਕੇ ਜਾਓਗੇ ਪ੍ਰੋਟੈਸਟ ਇਹ ਤਾਂ ਯੂਨੀਵਰਸਿਟੀ ਹੱਕ ਲੈਵਾਂਗੇ ਜਿੰਨਾ ਸਮਾਂ ਜਿੱਥੇ ਤੱਕ ਵੀ ਤੁਹਾਡੇ ਸਾਨੂੰ ਦਾ ਜਾਣਾ ਕੈਰੀਅਰ ਦਾ ਸਵਾਲ ਆ ਫਿਊਚਰ ਦਾ ਸਵਾਲ ਹੈ ਜਿਹੜਾ ਉਹਨਾਂ ਨੇ ਕਰਦਾ ਦੇਖੋ ਇਹ ਫਿਊਚਰ ਦੀ ਗੱਲ ਹੈ ਨਾ ਇਦਾਂ ਹੀ ਟੀਚਰ ਡਰਾਉਂਦੇ ਨੇ ਬੱਚਿਆਂ ਨੂੰ ਇਦਾਂ ਹੀ ਜਿਹੜਾ ਪਿੱਛੋਂ ਡਿਕਟੇਟ ਹੁੰਦਾ ਬਿਠਾਉਣ ਦਾ ਸਭ ਤੋਂ ਪਹਿਲਾਂ ਤਰੀਕਾ ਕੀ ਹੁੰਦਾ ਆ ਤੁਹਾਡਾ ਕੈਰੀਅਰ ਜੀ ਤੁਹਾਡਾ ਫਿਊਚਰ ਆ ਜੇ ਤਾਂ ਇੱਥੇ ਮਤਲਬ ਤੁਸੀਂ ਸੀਰੀਅਸ ਪੋਲਿਟਿਕਸ ਕਰਨੀ ਆ ਜੇ ਤੁਸੀਂ ਸੱਚੇ ਰਹਿ ਕੇ ਹੱਕ ਸੱਚ ਲਈ ਲੜਨਾ ਹੈ ਤੇ ਰਿਪਰੈਸ਼ਨ ਤੁਹਾਨੂੰ ਝੱਲਣਾ ਪੈਣਾ ਅਸੀਂ ਉਹ 'ਤੇ ਝੱਲਣ ਨੂੰ ਵੀ ਤਿਆਰ ਬੈਠੇ ਹੋਏ ਆ ਪਰ ਜਿਹੜਾ ਮਤਲਬ ਜੇ ਧੱਕਾ ਦੇਣਾ ਜਦੋਂ ਅਸੀਂ ਬੈਠੇ ਹੀ ਆ ਲੜਨ ਵਾਸਤੇ ਤੇ ਫਿਰ ਧੱਕੇ ਦੇ ਖਿਲਾਫ ਤੇ ਅਸੀਂ ਬੋਲਣਾ ਨਾ ਬਾਕੀ ਉਹ ਕੇਸ ਐਂਡ ਤੱਕ ਲੈ ਕੇ ਜਾਂਦੇ ਉਹਦਾ ਸਾਨੂੰ ਕੋਈ ਡਰ ਨਹੀਂ ਹੈਗਾ ਵੀ ਜੇ ਇਸ ਐਂਡ ਤੱਕ ਉਹ ਲੈ ਕੇ ਜਾਣਗੇ ਧਰਨਾ ਓਨਾ ਹੀ ਵਧੂਗਾ ਜਿੰਨਾ ਕੋਈ ਦਬਾਉਂਦਾ ਹੁੰਦਾ ਇਹ ਮਤਲਬ ਇਤਿਹਾਸ ਰਿਹਾ ਓਪਰੈਸਰ ਜਿੰਨਾ ਵੀ ਆਪਰੇਸ਼ਨ ਕਰਦਾ ਹੁੰਦਾ ਉਹਨੇ ਲੋਕ ਉੱਠ ਕੇ ਅੱਗੇ ਹੁੰਦੇ ਆ ਇੱਕ ਹੋਰ ਗੱਲ ਅਹਿਮ ਗੱਲ ਦੱਸਣੀ ਚਾਹੁੰਦੇ ਆ ਅਸੀਂ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਆ ਜੇ ਯੂਨੀਵਰਸਿਟੀ ਦਾ ਵਤੀਰਾ ਅੱਗੇ ਤੋਂ ਵੀ ਇਹੀ ਰਿਹਾ ਕਿਉਂਕਿ ਅਬਦਾਲੀ ਵੀ ਆਇਆ ਤੇ ਇੰਦਰਾ ਵੀ ਆਈ ਪਰ ਗੁਰੂ ਘਰ ਦੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੋਏ ਜੇ ਅੱਗੇ ਤੋਂ ਯੂਨੀਵਰਸਿਟੀ ਨੇ ਗੁਰੂ ਘਰ ਦੇ ਦਰਵਾਜ਼ੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਮਸਲਾ ਅਸੀਂ ਅਕਾਲ ਤਖਤ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ ਬਿਲਕੁਲ ਵਾਈਸ ਚਾਂਸਲਰ ਮੁਰਦਾਬਾਦ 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 ਵਾਈਸ ਚਾਂਸਲਰ ਮੁਰਦਾਬਾਦ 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 ਦੋਸਤੋ ਅੱਜ ਦਾ ਜਿਹੜਾ ਆਪਣਾ ਪ੍ਰੋਟੈਸਟ ਹੈ ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਉਹਦੇ ਖਿਲਾਫ ਪ੍ਰੋਟੈਸਟ ਹੈ ਮਤਲਬ ਪੰਜਾਬ ਯੂਨੀਵਰਸਿਟੀ ਅਗਰ ਇਹ ਚਾਹੁੰਦੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਨਾ ਲਾਗੂ ਹੋਵੇ ਉਸ ਮੁੱਦੇ ਤੋਂ ਭਟਕਾਉਣ ਦੇ ਲਈ ਯੂਨੀਵਰਸਿਟੀ ਦੇ ਵਿੱਚ ਐਡਾ ਤਾਨਾਸ਼ਾਹੀ ਰਵੱਈਆ ਕੀਤਾ ਜਾ ਰਿਹਾ ਮੈਂ ਲਗਾਤਾਰ ਚੰਡੀਗੜ੍ਹ ਪੁਲਿਸ ਨੂੰ ਬੁਲਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਤਾਂ ਇਸ ਤੋਂ ਪਹਿਲਾਂ ਮਤਲਬ ਸਾਨੂੰ ਸਮਝਣ ਦੀ ਲੋੜ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਹੜੀ ਸੱਤਾ ਕਾਬਜ਼ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਜੇਪੀ ਆਰਐਸਐਸ ਦੀ ਸੱਤਾ ਕਾਬਜ਼ ਆ ਜਿਹੜੀ ਵਾਈਸ ਚਾਂਸਲਰ ਪਿੱਛੇ ਬੈਠੀ ਆ ਆਪਣੇ ਉਹ ਵਾਈਸ ਚਾਂਸਲਰ ਦੀ ਜਿਹੜੀ ਐਫੀਲੀਏਸ਼ਨ ਆ ਉਹ ਬੀਜੇਪੀ ਆਰਐਸਐਸ ਤੋਂ ਆ ਤਾਂ ਬੀਜੇਪੀ ਆਰਐਸਐਸ ਲਗਾਤਾਰ ਮੋਦੀ ਦੀ ਅਗਵਾਈ ਦੇ ਵਿੱਚ ਯੂਨੀਵਰਸਿਟੀਆਂ ਦੇ ਉੱਪਰ ਉਹਨੇ ਵੱਡੇ ਹਮਲੇ ਕਰ ਰਹੀ ਆ ਤੇ ਮੋਦੀ ਦੀ ਸਰਕਾਰ ਲਗਾਤਾਰ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੇ ਲਈ ਪੂਰਾ ਜ਼ੋਰ ਲਾ ਰਹੀ ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਕਿ ਮੋਦੀ ਸਰਕਾਰ ਉਹ ਬੀਜੇਪੀ ਨੇ ਕਿਹਾ ਕਿ ਇਹ ਵੀਡੀਓ ਫੇਕ ਸੀ ਕਿ ਅਸੀਂ ਰਿਜ਼ਰਵੇਸ਼ਨ ਖਤਮ ਨਹੀਂ ਕਰ ਰਹੇ ਅਸੀਂ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਿਜ਼ਰਵੇਸ਼ਨ ਕੌਣ ਖਤਮ ਕਰ ਰਿਹਾ ਤਾਂ ਪੰਜਾਬ ਯੂਨੀਵਰਸਿਟੀ ਵਿੱਚੋਂ ਰਿਜ਼ਰਵੇਸ਼ਨ ਨੂੰ ਖਤਮ ਕਰਨ ਦਾ ਪੂਰਾ ਜ਼ੋਰ ਬੀਜੇਪੀ ਆਰਐਸਐਸ ਦੇ ਨੁਮਾਇੰਦੇ ਇਸ ਯੂਨੀਵਰਸਿਟੀ ਦੇ ਵਿੱਚ ਕਰ ਰਹੇ ਨੇ ਤਾਂ ਸਾਡਾ ਸਾਰਿਆਂ ਦਾ ਫਰਜ਼ ਨਹੀਂ ਬਣਦਾ ਕਿ ਯੂਨੀਵਰਸਿਟੀ ਇਹ ਸਾਡੀ ਆ ਇਹ ਯੂਨੀਵਰਸਿਟੀ ਦੇ ਵਿੱਚ ਤਾਨਾਸ਼ਾਹ ਬਹੁਤ ਆਉਂਦੇ ਰਹੇ ਨੇ ਇਸ ਤੋਂ ਪਹਿਲਾਂ ਇੱਕ ਵੱਡਾ ਤਾਨਾਸ਼ਾਹ ਰਾਜਕੁਮਾਰ ਆਇਆ ਸੀ ਉਹ ਇਹ ਦਾਅਵਾ ਕਰਦਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਸਿਰਫ ਉਹਦੀ ਚੱਲੂਗੀ ਲੇਕਿਨ ਇੱਥੇ ਦੀਆਂ ਵਿਦਿਆਰਥੀ ਜਥੇਬੰਦੀਆਂ ਇੱਥੇ ਦੇ ਟੀਚਰ ਇੱਥੇ ਦੀ ਸਿਵਲ ਸੁਸਾਇਟੀ ਨੇ ਜ਼ੋਰ ਲਾਇਆ ਇਕੱਠੇ ਹੋਏ ਤੇ ਉਹ ਸਾਰੇ ਦਾ ਸਾਰਾ ਵਾਈਸ ਚਾਂਸਲਰ ਦਾ ਜਿਹੜਾ ਪੂਰਾ ਸਾਮਰਾਜ ਸੀ ਉਹ 2 ਮਿੰਟਾਂ 'ਚ ਖਿਲਾਫ ਕੇ ਰੱਖਤਾ ਤਾਂ ਅੱਜ ਅਸੀਂ ਇੱਥੇ ਸਿਵਲ ਸੁਸਾਇਟੀ ਵੀ ਇਕੱਠੀ ਹੋਈ ਆ ਅੱਜ ਇੱਥੇ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਵੀ ਇਕੱਠੀਆਂ ਹੋਈਆਂ ਵਾਪਸ ਲਓ ਸਸਪੈਂਸ਼ਨ ਆਰਡਰ ਵਾਪਸ ਲਓ ਵਾਪਸ ਲਓ ਸ਼ਰਮ ਕਰੋ ਚੰਡੀਗੜ੍ਹ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਅਤੇ ਉਸ ਡਿਟੈਂਸ਼ਨ ਦੇ ਚੱਲਦੇ ਹੀ ਕੱਲ ਵਾਈਸ ਚਾਂਸਲਰ ਆਫਿਸ ਤੇ ਸਾਡੇ ਡਿਪਾਰਟਮੈਂਟਸ ਦੇ ਵੱਲੋਂ ਸਾਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ 1 ਮਹੀਨੇ ਲਈ ਪੇਪਰ ਨਹੀਂ ਦੇ ਸਕਦੇ ਡਿਪਾਰਟਮੈਂਟ ਨਹੀਂ ਆ ਸਕਦੇ ਤੇ ਅਗਰ ਤੁਹਾਡੇ ਕੋਲੇ ਹੋਸਟਲ ਲੈਤੇ ਹੋਏ ਆ ਤੁਸੀਂ ਆਪਣੇ ਹੋਸਟਲ ਖਾਲੀ ਕਰ ਦਿਓ ਇਹ ਜਿਹੜਾ ਨਾਦਰਸ਼ਾਹੀ ਫਰਮਾਨ ਆ ਇਹ ਵਾਈਸ ਚਾਂਸਲਰ ਆਫਿਸ ਦੇ ਵੱਲੋਂ ਦਿੱਤਾ ਗਿਆ ਮੈਂ ਵਾਈਸ ਚਾਂਸਲਰ ਮੈਡਮ ਨੂੰ ਪੁੱਛਣਾ ਚਾਹੂੰਗਾ ਕਿ ਅਸੀਂ ਇੱਥੇ ਕਿਸੇ ਤੇ ਗੋਲੀ ਮਾਰਤੀ ਸੀ ਕਿ ਸਾਨੂੰ ਇੱਥੋਂ ਡਿਟੇਨ ਕਰ ਦਿੱਤਾ ਗਿਆ
ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਹਾਂ। ਸਾਨੂੰ ਇਹ ਯੂਨੀਵਰਸਿਟੀ ਇੱਕ ਸੇਫ ਡੈਮੋਕ੍ਰੈਟਿਕ ਸਪੇਸ ਪ੍ਰੋਵਾਈਡ ਕਰਦੀ ਹੈ ਤਾਂ ਕਿ ਅਸੀਂ ਇੱਥੇ ਆਪਣੀ ਗੱਲ ਕਰ ਸਕੀਏ। ਤੇ ਹੁਣ ਮੈਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦੇ ਇੱਥੇ ਆਈਆਂ ਤੇ ਧੰਨਵਾਦ ਕਰਦਾ ਕਿ ਅਸੀਂ ਇੱਕ ਕਾਮਨ ਕਾਜ਼ ਲਈ, ਅਸੀਂ ਵਿਦਿਆਰਥੀਆਂ ਦੇ ਹੱਕਾਂ ਦੇ ਲਈ ਇੱਥੇ ਇਕੱਠੇ ਹੋਏ ਆ। ਤੇ ਸਭ ਤੋਂ ਪਹਿਲਾਂ ਮੈਂ ਵਿਦਿਆਰਥੀ ਜਥੇਬੰਦੀ ਸੱਥ ਤੋਂ ਦਰਸ਼ਪ੍ਰੀਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਨ। ਲਗਾਤਾਰ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਇੱਥੇ ਆਏ ਵਿਦਿਆਰਥੀਆਂ ਨੂੰ, ਸਟੂਡੈਂਟ ਲੀਡਰਾਂ ਨੂੰ ਤੇ ਬਾਹਰੋਂ ਆਏ ਕਾਰਕੁਨਾਂ ਦਾ ਧੰਨਵਾਦ ਕਿ ਉਹਨਾਂ ਨੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਹੱਕਾਂ ਵਾਸਤੇ ਇੱਥੇ ਇਕੱਠੇ ਹੋਣ ਦਾ, ਇੱਥੇ ਉਹਨਾਂ ਦੇ ਹੱਕ 'ਚ ਖੜਨ ਦਾ ਆਪਣਾ ਫਰਜ਼ ਪਛਾਣਿਆ ਤੇ ਆਪ ਮੁਹਾਰੇ ਮੂਹਰੇ ਹੋ ਕੇ ਇੱਥੇ ਆਏ ਨੇ। ਸਭ ਤੋਂ ਪਹਿਲੀ ਗੱਲ ਕਿ ਇੱਥੇ ਵਿਦਿਆਰਥੀ ਜਥੇਬੰਦੀ ਸੱਥ ਪਿਛਲੇ 18 ਦਿਨਾਂ ਤੋਂ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਇੱਥੇ ਸ਼ਾਂਤਮਈ ਧਰਨਾ ਦੇ ਕੇ ਬੈਠੀ ਹੈ, ਜਿਹਦੀ ਨੈਗੋਸੀਏਸ਼ਨ ਚੱਲਦੀ ਹੋਈ ਯੂਨੀਵਰਸਿਟੀ ਅਥਾਰਟੀ ਨੇ ਬੰਦ ਕੀਤੀ। ਜਿਹੜੀ ਡੈਮੋਕ੍ਰੈਟਿਕ ਸਪੇਸ ਸੀ ਉਹ ਖਤਮ ਕਰਨ ਨੂੰ ਇਹਨਾਂ ਨੇ ਸਾਡੇ ਨਾਲ ਨੈਗੋਸੀਏਸ਼ਨ ਬੰਦ ਕੀਤੀ। ਨੈਗੋਸੀਏਸ਼ਨ ਸ਼ੁਰੂ ਕਰਨ ਵਾਸਤੇ ਵਿਦਿਆਰਥੀ ਜਥੇਬੰਦੀ ਸੱਥ ਨੇ 29 ਤਰੀਕ ਨੂੰ ਸੋਮਵਾਰੀ ਸਾਰੀ ਪਾਰਟੀਆਂ ਨੂੰ, ਯੂਨੀਵਰਸਿਟੀ ਦੀ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਕਾਲ ਦਿੱਤੀ ਕਿ ਵੀਸੀ ਆਫਿਸ ਦਾ ਘਿਰਾਓ ਕਰਨਾ ਹੈ। ਪਰ ਯੂਨੀਵਰਸਿਟੀ ਅਥਾਰਟੀ ਦੇ ਇੰਨੇ ਹਲਕ ਤੇ ਡੰਡਾ ਆਇਆ ਕਿ ਇਹਨਾਂ ਨੇ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੇ ਸਟੂਡੈਂਟਾਂ ਨੂੰ, ਸਾਰੀਆਂ ਪਾਰਟੀਆਂ ਨੂੰ ਪਰਸਨਲੀ ਅਥਾਰਟੀ ਨੇ ਫੋਨ ਲਾ ਕੇ ਦਬਕਾਇਆ ਹੈ ਕਿ ਧਰਨੇ ਤੇ ਜਾਣ ਦੀ ਲੋੜ ਨਹੀਂ ਹੈ, ਇਹਨਾਂ ਮੁੱਦਿਆਂ ਨੂੰ ਪੁਲਿਸ ਨੂੰ ਚੁਕਾ ਦੇਣਾ। ਇਹ ਇੰਨੀ ਕਿ ਡੈਮੋਕ੍ਰੈਟਿਕ ਸਪੇਸ ਦੇ ਰਹੇ ਨੇ ਇੱਥੇ ਯੂਨੀਵਰਸਿਟੀ ਦੀ ਅਥਾਰਟੀ ਤੇ ਉਦਣ ਘਰਾਓ ਕਰਦੇ ਹੋਏ, ਸ਼ਾਂਤਮਈ ਪੀਸਫੁਲੀ ਪ੍ਰੋਟੈਸਟ ਕਰਦੇ ਹੋਏ ਵਿਦਿਆਰਥੀ ਜਥੇਬੰਦੀ ਸੱਤ ਦੇ 7 ਬੰਦੇ ਡਿਟੇਨ ਕੀਤੇ ਪੁਲਿਸ ਨੇ ਧੱਕੇ ਨਾਲ ਤੇ ਝੂਠੀ ਡੀਡੀਆਰ ਦਰਜ ਕਰਨ ਦਾ ਇਹਨਾਂ ਨੇ ਦਾਅਵਾ ਕੀਤਾ ਸਾਡੇ ਤੇ ਉਸ ਤੋਂ ਬਾਅਦ ਇਹਨਾਂ ਨੇ ਜੈ ਕਮੇਟੀ ਬਿਠਾਈ। ਹਰੇਕ ਡਿਪਾਰਟਮੈਂਟ 'ਚ ਜਿੱਥੋਂ ਦੇ ਵਿਦਿਆਰਥੀ ਸੀ ਉੱਥੇ ਇਹਨਾਂ ਨੇ ਐਕਸ਼ਨ ਲੈਣ ਦੀ ਗੱਲ ਕੀਤੀ। ਜੇ ਡਿਪਾਰਟਮੈਂਟਾਂ ਨੇ ਸਾਨੂੰ ਸਾਰਿਆਂ ਨੂੰ ਕਲੀਨ ਚਿੱਟ ਦਿੱਤੀ ਕਿ ਵਿਦਿਆਰਥੀਆਂ ਦਾ ਸਾਰਾ ਏਜੰਡਾ ਸਾਰਾ ਕਲੀਅਰ ਹੈ, ਸਾਰਾ ਕੁਝ ਪੀਸਫੁਲੀ ਹੈ, ਅਥਾਰਟੀ ਨੇ ਦੁਆਰਾ ਕਮੇਟੀਆਂ ਨੂੰ ਸੱਦ ਕੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ ਕਿ ਜਿੰਨੇ ਵਿਦਿਆਰਥੀ ਇੱਥੇ ਡਿਟੇਨ ਹੋਏ ਨੇ, ਜਿੰਨੇ ਧਰਨੇ ਨੂੰ ਚਲਾ ਰਹੇ ਨੇ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ 1 ਮਹੀਨੇ ਵਾਸਤੇ ਡਿਟੇਨ ਕਰਿਆ। ਨਾ ਡਿਪਾਰਟਮੈਂਟ ਆ ਸਕਦੇ ਆ, ਜੇ ਉਹਨਾਂ ਦੇ 1 ਮਹੀਨੇ ਦੇ ਨੋਟਿਸ 'ਚ ਪੇਪਰ ਆ ਰਹੇ ਆ, ਪੇਪਰ ਨਹੀਂ ਦੇ ਸਕਦੇ। ਇਹ ਗੱਲ ਇਹਨਾਂ ਨੂੰ ਬੜੀ ਅਥਾਰਟੀ ਨੂੰ ਕਲੀਅਰ ਹੈ ਕਿ 1 ਜੂਨ ਤੋਂ ਪਹਿਲਾਂ ਸਾਰੇ ਪੇਪਰ ਖਤਮ ਕਰਨੇ ਨੇ ਇਲੈਕਸ਼ਨਾਂ ਕਰਕੇ। ਤੇ ਇਹਨਾਂ ਨੇ ਬੜੀ ਚਲਾਕੀ ਨਾਲ 30 ਤਰੀਕ ਤੱਕ ਇਹਨਾਂ ਨੇ ਡਿਟੇਨ ਕਰੀ ਰੱਖਿਆ ਕਿ ਸਾਰੇ ਬੱਚਿਆਂ ਦੇ ਪੇਪਰ ਰੁਲ ਜਾਣ, ਬੱਚਿਆਂ ਦਾ ਫਿਊਚਰ ਖਰਾਬ ਕਰਨ ਨੂੰ। ਸਾਡੇ 'ਚ ਕਈ ਫਾਈਨਲ ਈਅਰ ਦੇ ਸਟੂਡੈਂਟ ਨੇ, ਕੋਈ ਲਾਅ ਦਾ ਫਾਈਨਲ ਈਅਰ ਦਾ ਸਟੂਡੈਂਟ ਹੈ, ਕੋਈ BSc ਦਾ ਫਾਈਨਲ ਈਅਰ ਦਾ ਸਟੂਡੈਂਟ ਹੈ। ਸਾਰਿਆਂ ਦੇ ਫਿਊਚਰ ਨੂੰ ਤਬਾਹ ਕਰਨ ਵਾਸਤੇ ਇਹਨਾਂ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰੇ। ਜਿਹੜੇ ਬੱਚੇ 100 150 ਕਿਲੋਮੀਟਰ ਤੋਂ ਪਿੰਡਾਂ ਤੋਂ ਆ ਕੇ ਇੱਥੇ ਯੂਨੀਵਰਸਿਟੀ 'ਚ ਰਹਿ ਰਹੇ ਨੇ ਪੜ੍ਹਨ ਵਾਸਤੇ, ਉਹਨਾਂ ਦੇ ਕਮਰਿਆਂ ਨੂੰ ਜਿੰਦੇ ਮਾਰੇ ਗਏ। ਯੂਨੀਵਰਸਿਟੀ ਦੀ ਅਥਾਰਟੀ ਹੋਸਟਲਾਂ ਨੂੰ ਇਹ ਨੋਟਿਸ ਗਏ ਨੇ ਕਿ ਉੱਥੇ ਕਿਸੇ ਨੂੰ ਐਂਟਰੀ ਨਹੀਂ ਕਰਨ ਦੇਣੀ। ਉਹ ਰਹਿਣ ਨੂੰ ਹੁਣ ਉੱਥੇ ਜਿਹੜੇ ਬੱਚੇ, ਜਿਹੜੇ ਮਾਪਿਆਂ ਨੇ ਐਡੀ ਦੂਰ ਭੇਜਿਆ ਪੜ੍ਹਨ ਵਾਸਤੇ, ਉਹਨਾਂ ਨੂੰ ਰਹਿਣ ਨੂੰ ਥਾਂ ਹੁਣ ਕਿੱਥੇ ਦਊਗੀ ਯੂਨੀਵਰਸਿਟੀ? ਜਾਂ ਤਾਂ ਹੁਣ ਇਹਨਾਂ ਤੇ ਸਸਪੈਂਸ਼ਨ ਲੈਟਰ ਦੇ ਦਿਓ ਇਹਨਾਂ ਨੂੰ ਤੇ ਕੋਈ ਵਿਦਿਆਰਥੀ, ਕੋਈ ਸਟੂਡੈਂਟ ਲੀਡਰ ਕੋਈ ਹੱਕਾਂ ਦੀ ਗੱਲ ਨਹੀਂ ਕਰੂਗਾ ਇੱਥੇ। ਸੋ ਇਸ ਵਾਸਤੇ ਸਾਰੀ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੀ ਸਟੂਡੈਂਟ ਪੋਲੀਟੀਕਲ ਲੀਡਰਸ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਹੰਬਲਾ ਮਾਰਨਾ ਪੈਣਾ ਹੈ। ਜੇ ਅੱਜ ਇਹ ਨਾਦਰਸ਼ਾਹੀ ਫਰਮਾਨ ਨਾ ਵਾਪਸ ਲਏ, ਨਾ ਇਹਨਾਂ ਨੇ ਵਾਪਸ ਲਏ ਇਹ ਗੱਲ, ਤਾਂ ਫਿਰ ਇਹ ਸਾਰਾ ਪ੍ਰੈਜ਼ੀਡੈਂਟ ਅਥਾਰਟੀ ਨੇ ਮੰਨ ਲੈਣਾ ਹੈ। ਜਿਹੜਾ ਡਿਕਟੋਰੀਅਲ ਇਹਨਾਂ ਨੇ ਫੈਕਟਰ ਚਲਾਇਆ ਹੈ, ਜੋ ਡਿਕਟੋਰੀਅਲ ਰਵੱਈਆ ਇਹਨਾਂ ਨੇ ਅਪਣਾਇਆ ਹੈ, ਉਸ ਨੂੰ ਇਹ ਜਾਰੀ ਅੱਗੇ ਵੀ ਰੱਖਣਗੇ। ਜੇ ਅੱਜ ਸਾਡੇ ਤੇ ਹੀ ਹੈ, ਕੱਲ ਨੂੰ ਕਿਸੇ ਹੋਰ ਤੇ ਆ ਜਾਊਗੀ। ਸੋ ਇਹ ਅੜੀ ਜੋ ਯੂਨੀਵਰਸਿਟੀ ਨੇ ਪਕਾਣੀ ਸ਼ੁਰੂ ਕਰੀ ਹੈ, ਇਹਨਾਂ ਨੂੰ ਭਾਜੀ ਮੋੜ ਕੇ ਹਟਾਂਗੇ ਤੇ ਅੱਜ ਹੀ ਇਹਨਾਂ ਦਾ ਲੱਕ ਤੋੜ ਕੇ ਹਟਾਂਗੇ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਯੂ ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਯੂਨੀਵਰਸਿਟੀ ਦੇ ਅੰਦਰ, ਯੂਨੀਵਰਸਿਟੀ ਜੋ ਸ਼ਬਦ ਪੈਦਾ ਹੋਇਆ ਯੂਨੀਵਰਸ, ਔਰ ਉੱਥੋਂ ਯੂਨੀਵਰਸਿਟੀ ਨਿਕਲੀ। ਪੂਰੀ ਦੁਨੀਆ ਦੀ ਗੱਲਾਂ ਤੁਸੀਂ ਯੂਨੀਵਰਸਿਟੀ 'ਚ ਕਰ ਸਕਦੇ ਹੋ, ਮਗਰ ਯੂਨੀਵਰਸਿਟੀ ਦੇ ਅੰਦਰ ਤੁਹਾਡੀ ਆਪਣੇ ਸਟੂਡੈਂਟਸ ਦੀ ਇੱਕ ਵਾਰੀ ਮੰਗ ਕਰਨੀ ਮੁਸ਼ਕਿਲ ਹੋ ਗਈ। ਔਰ ਇੰਨੀ ਮੁਸ਼ਕਿਲ ਹੋ ਗਈ ਹੈ, ਅਗਰ ਤੁਸੀਂ ਪ੍ਰੋਪਰ ਰਿਪਰੈਜ਼ੈਂਟੇਸ਼ਨ ਦੀ ਗੱਲ ਕਰਦੇ ਹੋ ਸਟੂਡੈਂਟਸ ਦੀ, ਤੇ ਤੁਹਾਡੇ 1 ਮਹੀਨੇ ਲਈ ਸਟੂਡੈਂਟਸ ਨੂੰ ਸਸਪੈਂਡ ਕੀਤਾ ਗਿਆ ਇਹ ਕਹਿ ਕੇ ਕਿ ਤੁਸੀਂ ਕੋਈ ਅੰਦੋਲਨ ਨਹੀਂ ਕਰੋਗੇ, ਤੁਸੀਂ ਕੋਈ ਅੱਗੇ ਲਾਮਬੰਦੀ ਨਹੀਂ ਕਰੋਗੇ। ਅਗਰ ਅੱਗੇ ਵੀ ਕੁਝ ਕਰੋਗੇ ਤੇ ਅੱਗੇ ਸਖਤ ਐਕਸ਼ਨ ਲਿੱਤੇ ਜਾਣਗੇ। ਇਸ ਤੋਂ ਵੱਡੀ ਬੇਸ਼ਰਮੀ ਦੀ ਕੋਈ ਗੱਲ ਕਿਸੇ VC ਵਾਸਤੇ ਹੋ ਨਹੀਂ ਸਕਦੀ ਕਿ ਉਹਨੂੰ ਆਪਣੇ ਸਟੂਡੈਂਟਸ ਨੂੰ ਸਸਪੈਂਡ ਕਰਨਾ ਪਏ ਇਸ ਕਰਕੇ
ਕਿਉਂਕਿ ਉਹ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦੇ ਨੇ। ਦੋਸਤੋ, ਯੂਨੀਵਰਸਿਟੀਜ਼ ਦੇ ਅੰਦਰ ਤੇ ਇੰਨਾ ਸਪੇਸ ਹੋਣਾ ਚਾਹੀਦਾ ਹੈ ਕਿ ਦੁਨੀਆ ਦੇ ਕਿਸੇ ਜਗ੍ਹਾ ਦੀ ਗੱਲ ਕੀਤੀ ਜਾ ਸਕੇ। ਅੱਜ ਤੁਸੀਂ ਅਗਰ ਦੇਖਦੇ ਹੋ ਅਮਰੀਕਾ ਦੀ ਯੂਨੀਵਰਸਿਟੀਜ਼ ਦੇ ਅੰਦਰ ਕੀ ਪ੍ਰੋਟੈਸਟ ਹੋ ਰਹੇ ਨੇ, ਉਹ ਗਾਜ਼ਾ ਦੇ ਫੇਵਰ 'ਚ, ਇਜ਼ਰਾਈਲ ਔਰ ਗਾਜ਼ਾ ਦੀ ਲੜਾਈ ਦੇ ਉੱਪਰ ਪ੍ਰੋਟੈਸਟ ਹੋ ਰਹੇ ਨੇ ਕਿ ਨਹੀਂ ਉੱਥੇ ਜਿਹੜੇ ਲੋਕਾਂ ਦਾ ਕਤਲੇਆਮ ਹੋ ਰਿਹਾ ਗਲਤ ਹੋ ਰਿਹਾ। ਮਗਰ ਇਸ ਯੂਨੀਵਰਸਿਟੀ ਦੇ ਅੰਦਰ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੋ ਤੇ ਨਜਾਇਜ਼ ਹੋ। ਔਰ ਸ਼ਰਮ ਆਣੀ ਚਾਹੀਦੀ ਹੈ। ਮੈਂ ਤੇ ਬਾਰ-ਬਾਰ ਕਹਾਂਗਾ ਵੀਸੀ ਨੂੰ ਕਿ ਚਾਹੀਦਾ ਤੇ ਐਸਾ ਹੈ ਕਿ ਯੂਨੀਵਰਸਿਟੀ ਦੇ ਅੰਦਰ ਪੂਰਾ ਡੈਮੋਕ੍ਰੈਟਿਕ ਮਾਹੌਲ ਬਣੇ। ਅਗਰ ਕੋਈ ਸਟੂਡੈਂਟਸ ਅਗਰ ਕੋਈ ਗਲਤ ਆਵਾਜ਼ ਵੀ ਉਠਾਉਂਦੇ ਨੇ, ਗਲਤ ਮੰਗ ਵੀ ਰੱਖਦੇ ਨੇ, ਤੇ ਅਥਾਰਟੀਜ਼ ਨੂੰ ਚਾਹੀਦਾ ਕਿ ਉਹਨਾਂ ਨੂੰ ਬੁਲਾਏ, ਗੱਲਬਾਤ ਕਰੇ, ਸਮਝਾਏ। ਮਗਰ ਯੂਨੀਵਰਸਿਟੀ ਨੂੰ ਪਤਾ ਹੈ ਕਿ ਸਟੂਡੈਂਟਸ ਬਿਲਕੁਲ ਜਾਇਜ਼ ਮੰਗ ਉਠਾ ਰਹੇ ਨੇ, ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ, ਤੇ ਉਹ ਹੁਣ ਪੋਲੀਟਿਕਲ ਐਕਸ਼ਨ ਲੈ ਰਹੇ ਨੇ ਕਿ ਇਹਨਾਂ ਨੂੰ ਸਜ਼ਾ ਦੇਣੀ ਸ਼ੁਰੂ ਕਰ ਦਿਓ। ਔਰ ਇਹ ਸੋਚ ਰਹੇ ਨੇ ਇਹ ਸਜ਼ਾ ਦੇ ਕੇ ਸਟੂਡੈਂਟਸ ਨੂੰ ਡਰਾ ਲੈਣਗੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪੰਜਾਬ ਯੂਨੀਵਰਸਿਟੀ ਦੇ ਅੰਦਰ ਜਿੰਨਾ ਤੁਸੀਂ ਸਜ਼ਾ ਦੋਗੇ ਉਹਨੇ ਜ਼ਿਆਦਾ ਸਟੂਡੈਂਟਸ ਲਾਮਬੰਦ ਹੋਣਗੇ। ਔਰ ਨਾ ਸਿਰਫ ਸਟੂਡੈਂਟਸ ਲਾਮਬੰਦ ਹੋਣਗੇ, ਸਿਵਲ ਸੁਸਾਇਟੀ ਵੀ ਨਾਲ ਲਾਮਬੰਦ ਹੋਏਗੀ, ਉਹ ਵੀ ਨਾਲ ਆਏਗੀ, ਮੋਢੇ ਦੇ ਮੋਢੇ ਲਗਾ ਕੇ ਉਹ ਵੀ ਅੰਦੋਲਨ ਦੇ ਵਿੱਚ ਪਾਰਟਿਸਿਪੇਟ ਕਰੇਗੀ। ਤੇ ਦੋਸਤੋ, ਮੈਂ ਜ਼ਿਆਦਾ ਲੰਬੀ ਗੱਲ ਨਾ ਕਰਾਂਗਾ ਕਿਉਂਕਿ ਹੋਰ ਬਹੁਤ ਬੁਲਾਰੇ ਨੇ। ਮੈਂ ਇੱਕੋ ਗੱਲ ਕਹਾਂਗਾ ਕਿ ਅਗਰ ਵੀਸੀ ਥੋੜੀ ਵੀ ਸ਼ਰਮ ਬਾਕੀ ਹੈ, ਇਮੀਡੀਏਟਲੀ ਆਪਣੇ ਐਕਸ਼ਨ ਨੂੰ ਰਿਵੋਕ ਕਰਨ ਔਰ ਜਿਹੜੀ ਸਟੂਡੈਂਟਸ ਦੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨਣ ਤਾਂ ਕਿ ਸਟੂਡੈਂਟਸ ਆਪਣੀ ਪੜ੍ਹਾਈ ਕੰਟੀਨਿਊ ਕਰ ਸਕਣ। ਦੋਸਤੋ, ਜਦੋਂ ਲੋਕਡਾਊਨ ਲੱਗਿਆ ਸੀ ਅਸੀਂ ਉਦੋਂ ਵੀ ਇਹ ਗੱਲ ਕਰਦੇ ਸੀ ਕਿ ਇਹ ਇੱਕ ਸਾਜ਼ਿਸ਼ ਆ। ਇਹ ਸਾਜ਼ਿਸ਼ ਦੇ ਤਹਿਤ ਤੁਹਾਡੇ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਉਦੋਂ ਅਸੀਂ ਕੁਝ ਸਟੂਡੈਂਟ ਸੀ ਜਿਨ੍ਹਾਂ ਨੇ ਹੋਸਟਲ ਨਹੀਂ ਛੱਡੇ ਸੀ। ਹੋਸਟਲ ਨਾ ਛੱਡਣ ਕਰਕੇ ਵੀ ਇੱਥੇ ਕਦੇ ਰੋਟੀ, ਕਦੇ ਮੈਸ ਬੰਦ ਕਰ ਦਿੱਤੀ ਜਾਂਦੀ ਸੀ, ਕਦੇ ਹੋਰ ਨੋਟਿਸ ਭੇਜੇ ਜਾਂਦੇ ਸੀ ਕਿ ਤੁਹਾਡੇ ਘਰੇ ਨੋਟਿਸ ਭੇਜਾਂਗੇ ਤੇ ਤੁਹਾਨੂੰ ਜਿਹੜਾ ਇੱਥੋਂ ਬਾਹਰ ਕੱਢਿਆ ਜਾਵੇਗਾ। ਉਸ ਤੋਂ ਬਾਅਦ ਜਦੋਂ ਇੱਕਦਮ ਯੂਨੀਵਰਸਿਟੀ ਖੁੱਲੀ, ਉਦੋਂ ਅਸੀਂ ਸਟੂਡੈਂਟ ਨੂੰ, ਜਦੋਂ ਪਾਰਸ਼ੀਅਲੀ ਖੁੱਲ ਗਈ ਸੀ ਯੂਨੀਵਰਸਿਟੀ, ਉਦੋਂ ਅਸੀਂ ਸਟੂਡੈਂਟ ਨੂੰ ਕਹਿ ਰਹੇ ਸੀ ਕਿ ਤੁਸੀਂ ਘਰਾਂ ਚੋਂ ਬਾਹਰ ਆ ਜਾਓ। ਇਹਨਾਂ ਦਾ ਇੱਕੋ ਇੱਕ ਜਿਹੜਾ, ਜਿਵੇਂ ਮੋਦੀ ਸਰਕਾਰ ਨੇ ਵੀ ਕੀਤਾ ਤੇ ਇੱਥੇ ਵੀ ਹੋ ਰਿਹਾ, ਕਿ ਇੱਕੋ ਇੱਕ ਏਜੰਡਾ ਸੀ ਕਿ ਜਿਹੜੀ ਲੈਗੇਸੀ ਪਿੱਛੋਂ ਚੱਲਦੀ ਆ ਰਹੀ ਸੀ, ਮੰਨ ਲਓ ਪਹਿਲਾਂ ਸਟੂਡੈਂਟਸ ਐਕਟਿਵਿਜ਼ਮ ਹੁੰਦਾ ਸੀ, ਅੱਗੇ ਦੀ ਅੱਗੇ ਸਟੂਡੈਂਟ ਇੱਕ ਦੂਜੇ ਤੋਂ ਸਿੱਖਦੇ ਸੀ, ਉਹ ਤੋੜਨਾ, ਇੱਕ ਤਰ੍ਹਾਂ ਦਾ ਸੁਹਾਗਾ ਫੇਰ ਕੇ ਇੱਕ ਨਵੀਂ ਪਨੀਰੀ ਲੈ ਕੇ ਆਉਣੀ ਆ। ਉਹ ਜਿਹੜੀ ਨਵੀਂ ਪਨੀਰੀ ਆਊਗੀ ਉਹਨਾਂ ਦੇ ਦਿਮਾਗਾਂ 'ਚ ਡਰ ਇਸ ਤਰੀਕੇ ਨਾਲ ਪਾਉਣੇ ਨੇ। ਅੱਜ ਇਹ ਰਿਜ਼ਰਵੇਸ਼ਨ ਪਾਲਿਸੀ ਦਾ ਮੁੱਦਾ, ਕੱਲ ਨੂੰ ਕੋਈ ਮੁੱਦਾ ਹੋਰ ਹੋ ਸਕਦਾ। ਸਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ 3 ਨੰਬਰ ਹੋਸਟਲ, ਕੁੜੀਆਂ ਦਾ ਹੋਸਟਲ ਆ, ਜਿੱਥੇ ਜਿਹੜਾ ਕਿ ਖਾਣਾ ਗਲਤ ਪਰੋਸਣ ਦੇ ਕਰਕੇ ਕਈ ਕੁੜੀਆਂ ਨੇ ਜਿਹੜੀਆਂ ਬਿਮਾਰ ਹੋ ਗਈਆਂ ਸੀ। ਜੇ ਉਹ ਧਰਨਾ ਲਾਉਣ ਆਉਂਦੀਆਂ, ਉਹਨਾਂ ਦੇ ਉੱਤੇ ਜੇ ਕੁਝ ਹੁੰਦਾ, ਕਈ ਵਾਰ ਕੀ ਹੁੰਦਾ, ਆਪਾਂ ਗੈਸਟ ਚਾਰजेस ਤੇ ਹੋਸਟਲ ਵਗੈਰਾ ਕਈ ਵਾਰ ਅਪਲਾਈ ਕਰਦੇ ਨੇ, ਕਿਸੇ ਨੂੰ ਮਿਲ ਜਾਂਦਾ, ਕਿਸੇ ਨੂੰ ਨਹੀਂ ਮਿਲਦਾ। ਕਈ ਵਾਰ ਹੁੰਦਾ ਕਿ ਤੁਹਾਡੇ ਤੋਂ ਪਹਿਲਾਂ ਕਿਸੇ ਘੱਟ ਮੈਰਿਟ ਵਾਲੇ ਨੂੰ ਹੋਸਟਲ ਮਿਲ ਜਾਂਦਾ। ਕਈ ਵਾਰ ਐਡਮਿਸ਼ਨਾਂ 'ਚ ਇਦਾਂ ਹੁੰਦਾ, ਕਈ ਇਦਾਂ ਦੇ ਜਿਹੜੇ ਰੈਗੂਲੇਸ਼ਨ ਹੁੰਦੇ ਨੇ, ਤੁਹਾਡੀ ਡਿਗਰੀ ਆਈ ਹੁੰਦੀ ਹੈ, ਤੁਹਾਨੂੰ ਨਹੀਂ ਰਿਲੀਜ਼ ਕਰਦੇ। ਕਈ ਇਹੋ ਜਿਹੇ ਇਸ਼ੂ ਨੇ ਸਟੂਡੈਂਟਸ ਦੇ, ਜਿਹਦੇ ਕਰਕੇ ਸਾਨੂੰ ਇੱਥੇ ਧਰਨਾ ਲਾਉਣਾ ਪੈਂਦਾ। ਜਿਹੜੇ ਆਹ ਆਰਡਰ ਨੇ, ਇਹ ਆਰਡਰ ਸਿਰਫ ਤੇ ਸਿਰਫ ਡਰਾਉਣ ਲਈ ਨੇ। ਹੁਣ ਐਨ ਮੌਕੇ ਤੇ ਜਦੋਂ ਪੇਪਰ ਆ ਗਏ, ਪੇਪਰਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਡਰਾਇਆ ਜਾਵੇਗਾ ਕਿ ਜਿਹੜੇ ਨਵੇਂ ਸਟੂਡੈਂਟ ਨੇ ਉਹ ਸ਼ਾਇਦ ਭੱਜ ਜਾਣਗੇ। ਇਹਨਾਂ ਨੂੰ ਦੱਸ ਦਈਏ ਕਿ ਹਾਥੀ ਜਿੰਦਾ ਲੱਖ ਦਾ ਹੁੰਦਾ ਤੇ ਮਰਿਆ 1.25 ਲੱਖ ਦਾ ਹੁੰਦਾ। ਜੇ ਇਹ ਇਦਾਂ ਦੀਆਂ ਗੱਲਾਂ ਕਰਨਗੇ, ਮਨਦੀਪ ਵੀਰੇ ਨੇ ਵੀ ਕਿਹਾ, ਤੇ ਅਗਰ ਇਹੋ ਜਿਹਾ ਕੁਝ ਹੋਵੇਗਾ, ਸਾਡੀ ਅੱਜ ਦੀ ਡਿਮਾਂਡ ਇਹੀ ਆ ਕਿ ਇਮੀਡੀਏਟ ਇਫੈਕਟ ਜਿਹੜੇ ਆਰਡਰ ਨੇ, ਸਸਪੈਂਸ਼ਨ ਆਰਡਰ ਨੇ, 7 ਸਟੂਡੈਂਟ 7 ਦੇ ਨੇ, ਇੱਕ ਐਸਐਸ ਦਾ ਸੰਦੀਪ ਆ, ਇਹਨਾਂ ਨੂੰ ਰਿਵੋਕ ਕੀਤਾ ਜਾਵੇ। ਤੇ ਦੂਜੀ ਗੱਲ ਇਹ ਵੀ ਦੱਸੀ ਜਾਵੇ ਕਿਹੜਾ ਅਥਾਰਟੀ 'ਚ ਇਹੋ ਜਿਹਾ ਬੰਦਾ ਬੈਠਾ, ਕੀ ਮਜਬੂਰੀ ਆ ਜਿਹਨੂੰ ਇਹ ਸਸਪੈਂਸ਼ਨ ਆਰਡਰ ਦੇਣੇ ਪਏ ਸਟੂਡੈਂਟਸ ਦੇ। ਇਹੀ ਜੀ ਅੱਜ ਤੱਕ ਇਤਿਹਾਸ ਕਦੇ ਨਹੀਂ ਹੋਇਆ ਹੈਗਾ। ਇੱਥੋਂ ਤੱਕ ਕਿ ਜਦੋਂ 11 ਅਪ੍ਰੈਲ 2017 ਨੂੰ ਇਨਸੀਡੈਂਟ ਹੋਇਆ ਸੀ, ਇੱਥੇ ਪੁਲਿਸ ਵਾਲਿਆਂ ਵੱਲੋਂ ਵੀ ਸਟੂਡੈਂਟ ਦੀ ਕੁੱਟਮਾਰ ਕੀਤੀ ਗਈ ਸੀ ਤੇ ਰਿਐਕਸ਼ਨ ਤੇ ਸਟੂਡੈਂਟ ਤੋਂ ਵੀ ਜਿਹੜਾ ਪੱਥਰ ਚਲਾਏ ਗਏ ਸੀ। ਉਦੋਂ ਵੀ ਇਹ ਹੋਇਆ ਸੀ ਕਿ ਉਦੋਂ ਵੀ ਯੂਨੀਵਰਸਿਟੀ ਨੇ, ਪੁਲਿਸ ਦੀ ਇੰਟਰਫੇਰੈਂਸ ਹੋਈ ਸੀ, FIR ਹੋਈ ਸੀ। ਉਦੋਂ ਵੀ ਇਹ ਨਹੀਂ ਹੋਇਆ ਕਿ ਸਟੂਡੈਂਟ ਨੂੰ ਸਸਪੈਂਡ ਕੀਤਾ ਜਾਵੇ। ਇਹ ਜਿਹੜੇ ਆਰਡਰ ਨੇ ਇਹ ਅੱਜ ਦੇ ਨਹੀਂ ਹੈਗੇ। ਗੱਲ ਕਰੀਏ ਜਦੋਂ ਮੋਦੀ ਸਰਕਾਰ ਆਈ ਆ, ਅੰਬੇਡਕਰ ਪੇਰੀਅਰ ਸਰਕਲ ਪੂਨੇ IIT ਦੇ ਵਿੱਚ ਸੀ ਜਿਹੜਾ, ਉੱਥੇ ਜਦੋਂ ਸਟੂਡੈਂਟਸ ਦੀ ਜਿਹੜੀ ਆਰਗੇਨਾਈਜੇਸ਼ਨ ਬੈਨ ਕੀਤੀ ਗਈ ਸੀ, ਉਸ ਤੋਂ ਬਾਅਦ ਰੋਹਿਤ ਵੇਮੁਲਾ ਇੰਸੀਡੈਂਟ ਹੋਇਆ, ਫਿਰ JNU ਦੇ ਵਿੱਚ ਆਏ, ਤੇ ਜਦੋਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਨਹੀਂ ਹੋਈਆਂ ਸੈਨੇਟ ਦੀਆਂ ਲੋਕਡਾਊਨ ਤੋਂ ਬਾਅਦ ਇੱਕਦਮ, ਕਿਉਂਕਿ ਇਹਨਾਂ ਨੂੰ ਪਤਾ ਸੀ ਲੋਕ ਘਰਾਂ 'ਚ ਨੇ, ਸਟੂਡੈਂਟ ਆ ਨਹੀਂ ਰਹੇ ਹੈਗੇ, ਤਾਂ ਉਹਨਾਂ ਦੀਆਂ ਹੈਬਿਟਸ ਵੀ ਚੇਂਜ ਹੋ ਗਈਆਂ ਨੇ। ਆ ਸੋਸ਼ਲ ਮੀਡੀਆ, ਨੈਟਫਲਿਕਸ, ਵਾਟਐਵਰ ਜੋ ਵੀ ਹੈਗਾ ਨੇ, ਕਿ ਸਟੂਡੈਂਟਸ ਆ ਨਹੀਂ ਰਹੇ, ਉਹਨਾਂ ਨੂੰ ਡਰਾਵਾਂਗੇ। ਉਦੋਂ ਹੀ ਅਸੀਂ ਗੱਲ ਕਰਦੇ ਹੁੰਦੇ ਸੀ ਸੈਨੇਟ ਦੀਆਂ, ਜਦੋਂ ਇਲੈਕਸ਼ਨ ਨਹੀਂ ਹੋ ਰਹੀਆਂ ਸੀ, ਕਿ ਵੀ ਇਹ ਕੁਛ ਨਾ ਕੁਛ ਇਦਾਂ ਦਾ ਹੀ ਸੋਚ ਰਹੇ ਨੇ। ਅਗਲੀ ਵਾਰੀ ਪੰਜਾਬ ਦੀ ਆ, ਪੰਜਾਬ ਯੂਨੀਵਰਸਿਟੀ ਦੀ ਆ। 28 ਅਗਸਤ 2019 ਨੂੰ
ਜਿਹੜੇ ਪ੍ਰੋਫੈਸਰ ਨੇ, ਪ੍ਰੋਫੈਸਰਾਂ ਦੇ ਦਿਮਾਗਾਂ ਤੇ ਇੱਕ ਗੱਲ ਜਾਣੀ ਚਾਹੀਦੀ ਆ ਕਿ ਤੁਹਾਡੇ ਵੀ ਡੈਮੋਕ੍ਰੈਟਿਕ ਰਾਈਟ ਦਾ ਜਿਹੜਾ ਮਸਲਾ ਹੈਗਾ 28 ਅਗਸਤ 2018 ਸੀ ਜਾਂ 19 ਸੀ, ਜਦੋਂ ਪ੍ਰੋਫੈਸਰ ਇਮੈਨੂਅਲ ਲਾਹਰ DSW ਸੀ, ਉਹਨਾਂ ਨੂੰ ਅਨਡੈਮੋਕ੍ਰੈਟਿਕ ਤਰੀਕੇ ਨਾਲ ਉਤਾਰਿਆ ਗਿਆ ਸੀ। ਉਦੋਂ ਵੀ ਸਾਰੇ ਸਟੂਡੈਂਟਸ ਨੇ ਇਕੱਠੇ ਹੋ ਕੇ DSW ਦਾ ਜਿਹੜਾ ਦਫ਼ਤਰ ਆ ਬੰਦ ਕਰਕੇ 3 ਦਿਨਾਂ ਤੱਕ ਨਵਾਂ ਜਿਹੜਾ DSW ਅਪਾਇੰਟ ਕੀਤਾ ਸੀ ਗੈਰ ਕਾਨੂੰਨੀ ਤਰੀਕੇ ਨਾਲ, ਉਹ ਦਫ਼ਤਰ ਘੇਰ ਕੇ ਉਹਨੂੰ ਉੱਥੇ ਐਂਟਰ ਨਹੀਂ ਕਰਨ ਦਿੱਤਾ ਗਿਆ ਸੀ। ਤੇ ਉਦੋਂ ਵੀ ਅਸੀਂ ਉਹਨਾਂ ਦੇ ਪ੍ਰੋਫੈਸਰ ਸਾਹਿਬ ਦੇ ਨਾਲ ਵੀ ਖੜੇ ਸੀ ਕਿਉਂਕਿ ਅਨਡੈਮੋਕ੍ਰੈਟਿਕ ਡਿਸੀਜਨ ਸੀ। ਜਿਹੜਾ ਇੱਕ ਨੋਟਿਸ ਰਜਿਸਟਰ ਵੱਲੋਂ ਕੱਢਿਆ ਗਿਆ ਪਰਸੋਂ, ਉਹ ਲੱਗਿਆ ਹੋਇਆ ਨੋਟਿਸ ਦੀਆਂ ਤੁਸੀਂ ਲਾਈਨਾਂ ਦੇਖ ਲਓ। ਪਹਿਲੀ ਲਾਈਨ ਆ ਕਿ ਤੁਹਾਨੂੰ ਪਰਮਿਸ਼ਨ ਲੈਣੀ ਪਵੇਗੀ ਧਰਨਾ ਦੇਣ ਦੇ ਲਈ, ਫਿਰ ਤਾਂ ਅਸੀਂ ਘਰੀ ਬੈਠ ਕੇ ਆਪਣਾ ਇਤਰਾਜ਼ ਜਿਹੜਾ ਕਰ ਲਿਆ ਕਰਾਂਗੇ ਵੀ ਹਾਂ ਸਾਨੂੰ ਤੁਹਾਡੇ ਨਾਲ ਨਾਰਾਜ਼ਗੀ ਆ। ਦੂਜਾ ਕਿ ਜਿਹੜੇ ਸਲੋਗਨ ਨੇ ਉਹ ਵੀ ਤੁਸੀਂ ਸਾਡੇ ਹਿਸਾਬ ਨਾਲ, ਇਹਦਾ ਮਤਲਬ ਕਿ ਯੂਨੀਵਰਸਿਟੀ ਕੋਈ ਵਰਕਸ਼ਾਪ ਕਰਾਇਆ ਕਰੂਗੀ ਸਲੋਗਨ ਦੀ ਕਿ ਵੀ ਆਹ ਸਲੋਗਨ ਹੋਣੇ ਚਾਹੀਦੇ ਨੇ, ਕਿ ਅਸੀਂ ਫਿਰ ਇੱਥੇ ਅਪਲਾਈ ਕਰਿਆ ਕਰਾਂਗੇ ਜੀ ਅੱਜ ਅਸੀਂ ਜਿਹੜਾ ਧਰਨਾ ਲਾਉਣਾ BC ਦੇ ਖਿਲਾਫ ਲਾਉਣਾ, ਫਿਰ BC ਵਾਲੇ ਨੋਟਿਸ ਸਾਨੂੰ ਦਿਆ ਕਰਨਗੇ ਅਸੀਂ ਅੱਜ ਡੀਨ ਦੇ ਖਿਲਾਫ ਲਾਉਣਾ। ਇਹੋ ਜਿਹੇ ਸਲੋਗਨ ਵੀ ਇਹਨਾਂ ਦੇ ਹਿਸਾਬ ਨਾਲ। ਤੇ ਉਹ ਜਿਹੜਾ ਨੋਟਿਸ ਆ ਇਕੱਲਾ ਸਟੂਡੈਂਟਸ ਵਾਸਤੇ ਨਹੀਂ ਹੈਗਾ, ਇੰਪਲੋਈਜ਼ ਨੇ ਚਾਹੇ ਉਹ ਟੀਚਰਸ ਹੋ ਗਏ, ਨੌਨ ਟੀਚਿੰਗ ਵਾਲੇ ਹੋ ਗਏ, ਉਹਨਾਂ ਦੇ ਖਿਲਾਫ ਹੀ ਹੋਊਗਾ ਕਿਉਂਕਿ ਸਿਕਿਉਰਿਟੀ ਵਾਲੇ ਵੀ ਕਈ ਵਾਰ ਇੱਥੇ ਧਰਨੇ ਦੇਣ ਲਈ ਆਏ ਨੇ, ਹੋਰ ਜਿਹੜੇ ਨੇ ਸਾਰੇ ਧਰਨੇ ਦੇਣ ਲਈ ਆਏ ਨੇ ਉਹ ਸਾਰਿਆਂ ਦੇ ਖਿਲਾਫ ਹੋਊਗਾ। ਇਸ ਕਰਕੇ ਸਾਰਿਆਂ ਨੂੰ ਡਟ ਕੇ ਇੱਥੇ ਖੜਨ ਦੀ ਲੋੜ ਆ। ਜਦੋਂ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ ਸੀ, ਜਿਹੜੇ ਅੱਜ ਵੀ ਸੈਨੇਟ ਦੇ ਮੈਂਬਰ ਨੇ ਕਈ ਵਾਰ ਇੱਥੇ ਕਹਿ ਕੇ ਜਾਂਦੇ ਨੇ, ਉਹ ਉਸ ਦਾ ਰਿਮਲ ਦੱਸ ਰਿਹਾ ਸੀ ਕਿ ਸਾਨੂੰ ਮੀਟਿੰਗ 'ਚ ਕਿਹਾ ਵੀ ਤੁਸੀਂ ਤਾਂ 4 ਕੇ ਜਾਣੇ ਹੋ। ਉਹ ਪਹਿਲਾਂ ਵੀ ਇਤਿਹਾਸ 'ਚ ਹੋਏ ਸੀ ਜਦੋਂ ਜ਼ਕਰੀਆ ਖਾਨ ਨੇ ਕਿਹਾ ਸੀ ਕਿ ਥੋੜੀ ਰਹਿ ਗਏ ਨੇ, ਮੁੱਕ ਗਏ ਨੇ, ਉਦੋਂ ਵੀ ਬੰਦੇ ਆਏ ਸੀ। ਉਹ ਆ ਕਿ ਇੱਥੇ ਮੁੱਕੇ ਨਹੀਂ ਹੈਗੇ, ਬੰਦੇ ਆਉਣਗੇ, ਹੋਰ ਵੀ ਪੰਜਾਬ ਤੋਂ ਹੋਣਗੇ, ਹੋਰ ਵੀ ਦਾਖਲੇ ਹੋਣਗੇ, ਅਸੀਂ ਕੰਪੇਨ ਕਰ ਕਰਕੇ ਲੈ ਕੇ ਆਵਾਂਗੇ। ਜਿਹੜੀ ਗੱਲ ਆਊਟਸਾਈਡਰ ਦੀ ਗੱਲ ਕਰਦੇ ਨੇ, ਆਊਟਸਾਈਡਰ ਜਦੋਂ ਇਹ ਆਪਣੇ BJP ਦੇ ਜਿਹੜੇ ਬੰਦਿਆਂ ਦੀਆਂ ਕਿਸੇ ਦੀ ਇੱਥੇ ਬਰਸੀ ਮਨਾਉਂਦੇ ਨੇ ਉਹ ਵੀ ਆਊਟਸਾਈਡਰ ਨੇ, ਪੁਲਿਸ ਵਾਲੇ ਵੀ ਆਊਟਸਾਈਡਰ ਨੇ। ਪੁਲਿਸ ਦੀ ਐਂਟਰੀ ਯੂਨੀਵਰਸਿਟੀ 'ਚ ਨਹੀਂ ਹੁੰਦੀ ਹੈਗੀ, ਇੱਥੇ ਦੀ ਆਪਣੀ ਸਿਕਿਉਰਿਟੀ ਹੈਗੀ ਆ, ਸਿਕਿਉਰਿਟੀ ਕੰਟਰੋਲ ਨਹੀਂ ਕੀਤਾ ਜਾਂਦਾ ਤਾਂ ਹੋਰ ਨਵੀਂ ਚੇਂਜ ਕਰ ਦਿੱਤੀ ਜਾਵੇ। ਤੇ ਇਸ ਕਰਕੇ ਸਾਨੂੰ ਇਹ ਜਿਹੜੇ ਅਨਡੈਮੋਕ੍ਰੈਟਿਕ ਡਿਸੀਜਨ ਆ ਇਹਨੂੰ ਅੱਜ ਇਮੀਡੀਏਟ ਇਫੈਕਟ ਤੋਂ ਇਹਨੂੰ ਕੈਨਸਲ ਕਰ ਦੇਣਾ ਚਾਹੀਦਾ, ਰਿਵੋਕ ਕਰ ਦੇਣਾ ਚਾਹੀਦਾ। ਤੇ ਦੂਜੀ ਗੱਲ ਇਸ ਤੋਂ ਇਲਾਵਾ ਜੇ ਰਿਵੋਕ ਨਹੀਂ ਹੁੰਦੇ ਹੈਗੇ ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਮੰਨ ਲਓ ਤੁਸੀਂ ਸਟੂਡੈਂਟ ਨੂੰ ਕਿਹਾ ਹੋਸਟਲ ਨਹੀਂ ਪੜੋਗੇ, ਅਸੀਂ ਹੋਸਟਲਾਂ ਦੇ ਕਿਸੇ ਨੇ ਲੋਕ ਲਾਇਆ ਅਸੀਂ ਆਪ ਭੰਨ ਕੇ ਆਵਾਂਗੇ। ਫਿਰ ਇਹਨਾਂ ਨੇ ਇਹ ਕਿਹਾ ਕਿ ਐਗਜ਼ਾਮੀਨੇਸ਼ਨ 'ਚ ਨਹੀਂ ਐਂਟਰ ਕਰ ਦੇਣਾ ਤਾਂ ਉਹ ਐਗਜ਼ਾਮੀਨੇਸ਼ਨ 'ਚ ਵੀ ਸਟੂਡੈਂਟ ਨੂੰ ਬਿਠਾ ਕੇ ਆਵਾਂਗੇ। ਤੇ ਇਹ ਸਾਡਾ ਜਿਹੜਾ ਹੈਗਾ ਜਾਂ ਤਾਂ ਤੁਸੀਂ ਖੁਦ ਰਿਵੋਕ ਕਰ ਦਿਓ, ਨਹੀਂ ਫਿਰ ਗੱਲ ਵਧੂਗੀ। ਬਸ ਇੰਨੀ ਗੱਲ ਕਹਿੰਦਾ ਹੋਇਆ ਕਿ ਸਾਨੂੰ ਇੱਥੇ ਇਕੱਠੇ ਹੋਣਾ ਚਾਹੀਦਾ। ਕਦੇ ਅਸੀਂ ਖਤਮ ਨਹੀਂ ਹੋਵਾਂਗੇ, ਇੱਕ ਖਤਮ ਕਰੋਗੇ 10 ਹੋਰ ਆਉਣਗੇ, ਸਾਡੇ ਹੜ ਹੋਰ ਆਉਂਦੇ ਰਹਿਣਗੇ। ਮੈਂ ਦੂਜੀ ਗੱਲ ਇੱਕ ਥੋੜਾ ਹਿਸਟਰੀ ਰਿਮਾਈਂਡ ਕਰਾਉਣਾ ਚਾਹੂੰਗਾ ਆਪਦੀ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿੰਨੇ ਵੀ ਅੱਜ ਤੱਕ ਇੱਥੇ ਰਹੇ ਨੇ, ਸਾਡਾ ਇਤਿਹਾਸ ਰਿਹਾ ਪੁਰਾਣੇ ਟਾਈਮ ਦਾ ਦੇਖ ਲਿਓ, ਭਾਵੇਂ 2014 ਦੇ ਪ੍ਰੋਟੈਸਟ ਸੀ, 16 ਦੇ ਸੀ, 17 ਦੇ ਸੀ, 18 ਦੇ ਸੀ, ਭਾਵੇਂ ਲੋਕਡਾਊਨ ਦੇ ਸੀਗੇ, ਭਾਵੇਂ ਲਾਇਬ੍ਰੇਰੀ ਟਾਈਮ ਦੇ ਸੀਗੇ, ਭਾਵੇਂ ਯੂਨੀਵਰਸਿਟੀ ਰੀਓਪਨਿੰਗ ਦੀ ਸੀਗੀ। ਹਰ ਵਾਰੀ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰ ਵਾਰੀ ਤੁਸੀਂ ਇਹ ਤੁਗਲਕੀ ਫਰਮਾਨ ਕੱਢੇ ਨੇ। ਅਸੀਂ ਯਾਦ ਕਰਾਉਣਾ ਚਾਹਾਂਗੇ ਤੁਹਾਨੂੰ, ਅਸੀਂ ਉਹ ਸਭ ਪੜ੍ਹੇ ਸੀਗੇ, ਅਸੀਂ ਉਦੋਂ ਤੁਹਾਡੇ ਜਿਹੜੇ ਫਰਮਾਨ ਸੀਗੇ ਅਸੀਂ ਪੜ੍ਹੇ ਸੀ, ਅੱਗੇ ਵੀ ਜਿਹੜੇ ਆ ਤੁਗਲਕੀ ਫਰਮਾਨ ਕੱਢੋਗੇ ਅਸੀਂ ਪੜ੍ਹਦੇ ਰਵਾਂਗੇ। ਤੇ ਲਾਸਟ 'ਚ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਇਹ ਸਮਝਦੇ ਨੇ ਜਿਹੜੇ ਇੱਥੇ ਬੈਠੇ ਨੇ ਤਲੇ ਚੱਟ ਕੇ ਜਿਹੜੇ ਇੱਥੇ ਆਏ ਹੋਏ ਨੇ, ਇਹਨਾਂ ਨੂੰ ਸਿਰਫ ਇੱਕ ਗੱਲ ਲੱਗਦੀ ਹੈ ਵੀ ਅਸੀਂ ਇੱਥੇ ਆ ਗਏ ਸਾਡਾ ਕੋਈ ਕੁਝ ਨਹੀਂ ਉਖਾੜ ਸਕਦਾ। ਜਦੋਂ ਲੋਕਾਂ ਦਾ ਹੜ ਆਉਂਦਾ ਹੈ, ਤੁਹਾਡੇ ਵਰਗੇ ਛੱਡੋ, ਹਿਟਲਰ ਵਰਗੇ ਨਹੀਂ ਰਹੇ, ਤੁਸੀਂ ਤਾਂ ਚੀਜ਼ ਕੀ ਉਹਨਾਂ ਮੁਰੇ, ਜਦੋਂ ਉਹ ਨਹੀਂ ਰਹੇ, ਆਪਦੀ ਇੱਜ਼ਤ ਆਪਦੇ ਹੱਥ ਰੱਖੋ, ਵਿਦਿਆਰਥੀਆਂ ਨੂੰ ਮਜਬੂਰ ਨਾ ਕਰੋ। ਜੇ ਵਿਦਿਆਰਥੀ ਮਜਬੂਰ ਹੋ ਗਏ ਤਾਂ ਜਿੰਨੇ ਤੁਹਾਡੇ ਇੱਥੇ ਆਫਿਸ ਬੈਠੇ ਨੇ ਸਾਰੇ ਭੱਜੋਗੇ ਇੱਥੋਂ। ਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੂੰਗਾ ਲਾਸਟ 'ਚ, ਜਿੰਨੇ ਸਾਡੇ ਬੱਚੇ ਨੇ, ਜਿੰਨੇ ਸਾਡੇ ਸਟੂਡੈਂਟ, ਸਾਡੇ ਸਾਥੀ ਨੇ ਜਿਹੜੇ ਤੁਸੀਂ ਡਿਟੇਨ ਕੀਤੇ ਨੇ, ਜਲਦੀ ਰਿਵੋਕ ਕਰੋ। ਨਹੀਂ ਕਰੋਗੇ ਤਾਂ ਇਸ ਤੋਂ ਵੀ ਵੱਡਾ ਅਸੀਂ ਇੱਥੇ ਹੋਰ ਪ੍ਰੋਟੈਸਟ ਕਰਾਂਗੇ। ਤਾਂ ਮੈਂ ਚਾਹੁੰਦਾ, ਅਪੀਲ ਕਰਦਾ, ਜਿੰਨੇ ਇੱਥੇ ਸਾਰੇ ਪਹੁੰਚੇ ਹੋਏ ਸਾਡੇ ਸਾਥੀ ਨੇ, ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ, ਅਗਲੀ ਵਾਰੀ ਜਦੋਂ ਆਉਂਗੇ ਨਾ, ਇਕੱਲੇ ਨਹੀਂ ਆਉਣਾ, ਨਾਲ ਹੋਰ ਬੱਚੇ ਲੈ ਕੇ ਆਉਣਾ, ਹੋਰ ਸਟੂਡੈਂਟਸ ਨੂੰ ਪਤਾ ਲੱਗੇ ਵੀ ਉਹਨਾਂ ਨਾਲ, ਉਹਨਾਂ ਦੇ ਸਾਥੀਆਂ ਨਾਲ ਕਿਵੇਂ ਧੱਕਾ ਇੱਥੇ ਹੋ ਰਿਹਾ। ਤੇ ਆਹੀ ਗੱਲ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਐਵੇਂ ਹੀ ਅਸੀਂ ਆਪਦੇ ਜਿਹੜੇ ਹੱਕ ਨੇ ਬਚਾਉਂਦੇ ਰਹੀਏ, ਐਵੇਂ ਹੀ ਅਸੀਂ ਲੜਦੇ ਰਹੀਏ। ਜਿੱਤ ਲੜਦੇ ਲੋਕਾਂ ਦੀ ਹੋਊਗੀ, ਹਮੇਸ਼ਾ ਹੁੰਦੀ ਆਈ ਤੇ ਹੁੰਦੀ ਰਹੂਗੀ। ਵੀ ਆਊਟਸਾਈਡਰ ਆ ਗਈ, ਉਹਨਾਂ ਨੇ ਐਜੂਕੇਸ਼ਨ ਕੀਤਾ ਸੀ, ਇਹ ਸਿਕਿਉਰਿਟੀ ਕੰਸਰਨ ਦਾ ਅਸੀਂ ਸਭ ਕੁਝ ਕਰ ਰਹੇ ਹਾਂ। ਪਰ ਸਿਕਿਉਰਿਟੀ ਕੰਸਰਨ ਸਿਰਫ ਸਟੂਡੈਂਟ ਨੂੰ ਲੈ ਕੇ ਸਟੂਡੈਂਟ ਸਿਰਫ ਚੁਕਾਇਆ ਸੀ। ਅੰਦਰ ਜਦੋਂ ਆਏ ਸੀ
ਇੱਥੇ ਆ ਕੇ ਮੀਟਿੰਗਾਂ ਕਰਾਉਂਦੇ ਆ ਜਦੋਂ ਬੀਜੇਪੀ ਆਰਐਸਐਸ ਦੇ ਮੰਤਰ ਬਣਾ ਕੇ ਪ੍ਰੋਗਰਾਮ ਬਾਹਰੋਂ ਭੀੜ ਲੈ ਕੇ ਆਉਂਦੇ ਆ ਇੱਥੇ ਯਾਤਰਾਵਾਂ ਕੱਢਣ ਵਾਸਤੇ ਉਦੋਂ ਇੰਨੇ ਸਿਕਿਉਰਿਟੀ ਕੰਸਰਨਸ ਦਿਖਦੇ ਨਹੀਂ ਸਿਰਫ ਜਦੋਂ ਇੱਕ ਪੀਸਫੁਲ। ਤੇ ਮੈਂ ਡੀਸੀ ਮੈਡਮ ਨੂੰ ਕਹਿਣਾ ਚਾਹੁੰਦਾ ਜੇ ਉਹਨੂੰ ਭੁਲੇਖਾ ਵੀ ਇਹ ਯੂਨੀਵਰਸਿਟੀ ਤੇਰੇ ਘਰ ਤੋਂ ਚੱਲਦੀ ਆ ਜਾਂ ਕਿਸੇ ਸੈਨੇਟ ਮੈਂਬਰ ਦੇ ਘਰ ਤੋਂ ਚੱਲਦੀ ਆ ਤਾਂ ਇਹ ਉਹਨਾਂ ਦਾ ਬਹੁਤ ਵੱਡਾ ਵਹਿਮ ਹੈ। ਇਹ ਯੂਨੀਵਰਸਿਟੀ ਸਟੂਡੈਂਟਸ ਦੀ ਹੈ, ਇਹ ਯੂਨੀਵਰਸਿਟੀ ਦੇ ਪੰਜਾਬ ਦੀ ਹੈ ਤੇ ਯੂਨੀਵਰਸਿਟੀ ਸਾਡੀ ਹੈ। ਜੇ ਇਹਨਾਂ ਦਾ ਵੀ ਕੋਈ ਵੀ ਭੁਲੇਖਾ ਤਾਂ ਸਟੂਡੈਂਟ ਕੱਢਣ ਨੂੰ ਤਿਆਰ ਨੇ। ਅਸੀਂ ਵੀ ਪਹਿਲਾਂ ਵੀ ਇਹਨਾਂ ਨੂੰ ਕੁਰਸੀਆਂ ਤੋਂ ਲਾਇਆ ਏ। ਕਦੇ ਵੀ ਯੂਨੀਵਰਸਿਟੀ ਦਾ ਇਤਿਹਾਸ ਵੇਖ ਲਿਓ ਸਟੂਡੈਂਟਸ ਦਾ, ਜਦੋਂ ਵੀ ਇਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਏ ਤੇ ਇਹਨਾਂ ਨੂੰ ਝੁਕਣਾ ਪਿਆ ਏ। ਦੋਸਤੋ ਪਹਿਲਾਂ ਵੀ ਸਾਰੇ ਮੇਰੇ ਭਰਾਵਾਂ ਨੇ ਗੱਲਾਂ ਤੁਹਾਨੂੰ ਦੱਸੀਆਂ ਹੀ ਨੇ। ਦਿੱਲੀ ਧਰਨਾ ਲੜਿਆ, ਧਰਨੇ 'ਚ ਬੈਠੀ 229 ਦਿਨ ਆਪਣੇ ਹੱਕਾਂ ਲਈ, ਅਧਿਕਾਰਾਂ ਲਈ। ਪਰ ਮੈਨੂੰ ਹੁਣ ਸੁਣਨ ਵਿੱਚ ਆਇਆ ਕਿ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਕਿ ਇਦਾਂ ਜੋ ਤੁਸੀਂ ਧਰਨੇ ਲਾਉਂਦੇ ਹੋ ਜਾਂ ਪ੍ਰੋਟੈਸਟ ਕਰਦੇ ਹੋ, ਹੱਕ ਮੰਗਦੇ ਹੋ ਤਾਂ ਯੂਨੀਵਰਸਿਟੀ ਦਾ ਨਾਮ ਖਰਾਬ ਹੁੰਦਾ ਹੈ। ਪਹਿਲਾਂ ਤਾਂ ਮੈਂ ਤੁਹਾਡੇ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿਦਾ ਔਰ ਜੋ ਵੀ ਇਹਦੇ ਵਿੱਚ ਸਾਜ਼ਿਸ਼ ਵਿੱਚ ਸ਼ਾਮਿਲ ਹੈਗਾ, ਭਾਵੇਂ ਸਰਕਾਰ ਹੈਗੀ, ਭਾਵੇਂ ਪ੍ਰਸ਼ਾਸਨ ਸਰਕਾਰ ਵੱਲੋਂ ਜਾਂ ਚਾਹੇ ਪੁਲਿਸ ਪ੍ਰਸ਼ਾਸਨ ਵੱਲੋਂ, ਜਿਨ੍ਹਾਂ ਦੀ ਵੀ ਇਹ ਸਟ੍ਰੈਟਜੀ ਜਾਂ ਸ਼ਰਾਰਤ ਨਾਲ ਇਹ ਹੋ ਰਿਹਾ ਹੈ, ਉਹਨਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈਗਾ ਕਿ ਸਟੂਡੈਂਟ ਹੀ ਨਾ ਬਿਊਟੀਫਿਕੇਸ਼ਨ ਹੈਗੀ ਯੂਨੀਵਰਸਿਟੀ ਦੀ। ਜਿਸ ਯੂਨੀਵਰਸਿਟੀ ਦੇ ਵਿੱਚ ਡਿਸੈਂਟ ਨਹੀਂ ਹੋਊਗਾ, ਵਿਰੋਧ ਨਹੀਂ ਹੋਊਗਾ, ਹੱਕਾਂ ਦੀ ਮੰਗ ਨਹੀਂ ਹੋਗੀ, ਫਿਰ ਤਾਂ ਡਿਕਟੇਟਰਸ਼ਿਪ ਹੋਗੀ, ਫਿਰ ਤਾਂ ਯੂਨੀਵਰਸਿਟੀ ਵਿੱਚ ਯੂਨੀਵਰਸ ਰਿਹਾ ਹੀ ਨਹੀਂ। ਯੂਨੀਵਰਸ ਦਾ ਮਤਲਬ ਕੀ ਹੈ? ਹਰ ਵਿਚਾਰਧਾਰਾ, ਹਰ ਤਰੀਕੇ ਦੇ ਲੋਕ, ਉੱਪਰ ਦੇ ਥੱਲੇ, ਗਰੀਬ ਲੋਕ, ਪਿਛੜੇ ਲੋਕ, ਸਾਰੇ ਆ ਕੇ ਆਪਣੇ ਹੱਕ ਅਧਿਕਾਰਾਂ ਦੀ ਮੰਗ ਕਰਨ। ਔਰ ਮੈਂ ਇਨਸ਼ੋਰ ਕਰਦੀ ਹਾਂ ਤੁਹਾਨੂੰ ਕਿ ਮੈਂ ਜਿੱਦਾਂ ਆਪਣੀ ਲੜਾਈ ਲੜੀ, ਮੈਂ ਪ੍ਰਸ਼ਾਸਨ ਨੂੰ ਝੁਕਾਇਆ, ਮੈਂ ਉਹਨਾਂ ਦੇ ਅੱਗੇ ਗੋਡੇ ਨਹੀਂ ਟੇਕੇ, ਮੈਂ ਆਪਣੀ ਲੜਾਈ ਪੂਰੀ ਬੁਲੰਦੀਆਂ ਨਾਲ ਲੜੀ। ਔਰ ਉਹਦਾ ਇਹ ਹੋਇਆ ਐਂਡ 'ਚ ਸੋਲੂਸ਼ਨ ਕਿ ਜਿਹੜੀ ਪ੍ਰਿੰਸੀਪਲ ਸੀਗੀ ਜਿਹਨੇ ਮੇਰੇ ਨਾਲ ਧੱਕਾ ਕੀਤਾ ਸੀਗਾ, ਉਹਦੇ ਤੇ ਇੱਕ ਨਹੀਂ ਦੋ ਚਾਰਜਸ਼ੀਟ ਜਮਾ ਹੋਈ, ਉਹ ਵੀ ਸੈਂਟਰ ਸਰਕਾਰ ਨੇ ਕੀਤੀ। ਬਸ ਦੇਰੀ ਹੈਗੀ ਉਹਦੇ ਜੇਲ੍ਹ ਜਾਣ ਦੀ। ਤੁਹਾਡੀ ਜਿਹੜੀ ਮੰਗਾਂ ਹੈਗੀ ਹੈ, ਥੀਸ ਆਰ ਵੈਰੀ ਜੈਨੂਇਨ ਡਿਮਾਂਡਸ। ਔਰ ਮੈਨੂੰ ਲੱਗਦਾ ਹੈ ਕਿ ਆਪਣਾ ਹੱਕ ਮੰਗ ਰਹੇ ਹੋ ਔਰ ਤੁਸੀਂ ਕਨਸਟੀਟਿਊਸ਼ਨਲ ਚੀਜ਼ ਮੰਗ ਰਹੇ ਹੋ। ਔਰ ਅੱਜ ਜਿਨ੍ਹਾਂ ਦੇ ਹੱਥ ਵਿੱਚ ਸੰਵਿਧਾਨ ਦੀ ਪਾਲਣਾ ਕਰਨਾ ਹੈ ਜਾਂ ਕਨਸਟੀਟਿਊਸ਼ਨ ਨੂੰ ਚਲਾਉਣਾ ਹੈ, ਜੇ ਉਹ ਸੰਵਿਧਾਨ ਦੇ ਅਗੇਂਸਟ ਜਾਂ ਕਨਸਟੀਟਿਊਸ਼ਨ ਦੇ ਅਗੇਂਸਟ ਕੰਮ ਕਰ ਰਹੇ ਹੈ, that is also unconstitutional। ਉਹ ਵੀ they also need to abide by the law। ਔਰ ਜੇ ਉਹ ਲਾਅ ਨਹੀਂ ਮੰਨ ਰਹੇ, ਲਾਅ ਨੂੰ ਤੋੜ ਰਹੇ ਨੇ, ਇਹੋ ਜਿਹੀ ਚੀਜ਼ਾਂ ਕਰ ਰਹੇ ਹੋ, ਸਟੂਡੈਂਟ ਤੇ ਪਰਚੇ ਕਰ ਰਹੇ ਨੇ, ਇਹ ਬਹੁਤ ਵਧੀਆ ਸਟ੍ਰੈਟਜੀ ਹੁੰਦੀ ਹੈ ਯੂਨੀਵਰਸਿਟੀ ਦੀ ਡਰਾ ਪਾਉਣ ਲਈ ਤੇ ਸਟੂਡੈਂਟਸ ਨੂੰ ਤੋੜਨ ਲਈ। 2-3 ਸਟੂਡੈਂਟਸ ਤੇ ਪਰਚੇ ਕਰ ਦੋ ਜਾਂ ਡਿਟੇਨ ਕਰ ਲਓ, ਉਹਨਾਂ ਨੂੰ ਲੱਗਦਾ ਕਿ ਆਪਾਂ ਰੁਕ ਜਾਵਾਂਗੇ, ਆਪਾਂ ਹੱਕ ਨਹੀਂ ਮੰਗਾਂਗੇ। ਬਟ ਰੈਸਟ ਅਸ਼ੋਰਡ ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਨੇ, ਕਿਉਂਕਿ ਤੁਸੀਂ ਆਪਣਾ ਸੰਵਿਧਾਨਿਕ ਹੱਕ ਮੰਗ ਰਹੇ ਹੋ ਜੋ ਤੁਹਾਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ ਕਿ ਇੰਨੇ % ਰਿਜ਼ਰਵੇਸ਼ਨ ਤੁਹਾਡਾ ਹੋਣਾ ਚਾਹੀਦਾ। ਐਂਡ ਨੋਬਡੀ ਹੈਜ਼ ਦਿਸ ਪਾਵਰ ਕਿ ਕੋਈ ਇਹ ਗੱਲ ਕਹਿ ਸਕੇ ਕਿ ਅਸੀਂ ਤੁਹਾਨੂੰ ਰਿਜ਼ਰਵੇਸ਼ਨ ਹੁਣ ਨਹੀਂ ਨੈਕਸਟ ਵਿੱਚ ਦੇ ਦਾਂਗੇ, ਨੈਕਸਟ ਸੈਸ਼ਨ ਵਿੱਚ ਦੇ ਦਾਂਗੇ, ਹੁਣ ਤੋਂ ਇੰਪਲੀਮੈਂਟ ਨਹੀਂ ਕਰਾਂਗੇ। ਦਿਸ ਇਜ਼ ਅ ਕ੍ਰਿਮੀਨਲ ਐਕਟ ਐਂਡ ਇਹ ਕ੍ਰਾਈਮ ਹੈਗਾ ਹੈ। ਵੀ ਕੈਨ ਟੇਕ them ਟੂ ਦ ਕੋਰਟ ਆਲਸੋ। ਔਰ ਅੱਜ ਇਹ ਸਿਚੁਏਸ਼ਨ ਹੈਗੀ ਕਿ ਸਟੂਡੈਂਟ ਜਿੱਥੇ ਤੁਸੀਂ ਪੜ੍ਹਨਾ ਹੈ, ਆਪਣੀ ਕਲਾਸਾਂ ਲਾਉਣੀਆਂ ਹੈ, ਤੁਹਾਡੇ ਤੇ ਪਰਚੇ ਹੋ ਰਹੇ ਹੈ, ਤੁਹਾਨੂੰ ਟ੍ਰੇਨ ਕੀਤਾ ਜਾ ਰਿਹਾ ਔਰ ਤੁਸੀਂ ਇੱਥੇ ਆ ਕੇ ਧਰਨੇ ਤੇ ਬੈਠੇ ਹੋ। ਔਰ ਮੈਨੂੰ ਲੱਗਦਾ ਜੇ ਯੂਨੀਵਰਸਿਟੀ ਨੂੰ, ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੂੰ ਬਹੁਤ ਫਰਕ ਪੈ ਰਿਹਾ ਹੈ ਇੰਪ੍ਰੈਸ਼ਨ ਦਾ, ਕਿ ਯੂਨੀਵਰਸਿਟੀ ਦਾ ਇੰਪ੍ਰੈਸ਼ਨ ਖਰਾਬ ਹੋ ਰਿਹਾ ਹੈ, ਤੇ ਤੁਹਾਡੇ ਹੱਥ ਵਿੱਚ ਹੈ ਨਾ, ਟੇਕ ਆਊਟ ਦੈਟ ਪੈਨ, ਇਮੀਡੀਏਟਲੀ ਆਰਡੀਨੈਂਸ ਪਾਸ ਕਰੋ। ਤੁਹਾਨੂੰ ਮੈਨੂੰ ਲੱਗਦਾ 5 ਮਿੰਟ ਤੋਂ ਜ਼ਿਆਦਾ ਨਹੀਂ ਲੱਗਣੇ ਇਸ ਪ੍ਰਸ਼ਾਸਨ ਨੂੰ ਕਿ ਤੁਸੀਂ ਇੱਕ ਲਾਅ ਬਣਾ ਲਓ, ਪ੍ਰੋਪਰ ਇੰਪਲੀਮੈਂਟ ਕਰ ਦਿਓ। ਉਹਨਾਂ ਦਾ ਰਿਜ਼ਰਵੇਸ਼ਨ ਜਿੰਨਾ ਹੈਗਾ ਜੋ ਸੈਂਟਰ ਦੇ ਰਹੀ ਹੈ, ਉਸ ਹਿਸਾਬ ਨਾਲ ਰਿਜ਼ਰਵੇਸ਼ਨ ਅਕੋਰਡਿੰਗ ਟੂ ਉਹਨਾਂ ਦੀ ਜਿੰਨੀ ਆਬਾਦੀ ਹੈਗੀ ਹੈ ਬੈਕਵਰਡ ਕਲਾਸ ਦੀ, ਉਹਨਾਂ ਨੂੰ ਰਿਜ਼ਰਵੇਸ਼ਨ ਦਿਓ। ਸਾਡੀ ਡਿਮਾਂਡ ਖਤਮ, ਅਸੀਂ ਆਪਣੇ ਘਰੇ ਆਪਣੀ ਕਲਾਸਾਂ 'ਚ ਜਾ ਕੇ ਆਈ ਥਿੰਕ ਬਹਿ ਕੇ ਪੜਾਂਗੇ, ਸਾਨੂੰ ਪ੍ਰਦਰਸ਼ਨ ਕਰਨ ਦੀ ਕੋਈ ਲੋੜ ਨਹੀਂ ਹੈ। ਐਂਡ ਤੁਸੀਂ ਇਸ ਮੁਹਿੰਮ ਵਿੱਚ ਬਿਲਕੁਲ ਵੀ ਇਕੱਲੇ ਨਹੀਂ। ਜਿਸ ਤਰੀਕੇ ਦਾ ਵੀ ਸਪੋਰਟ ਅੱਗੇ ਵੀ ਜੇ ਪ੍ਰਸ਼ਾਸਨ ਨਹੀਂ ਮੰਨਿਆ ਕਿਸੇ ਵੀ ਪੱਖੋਂ ਮੇਰੇ ਵੱਲੋਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਸਪੋਰਟ ਚਾਹੀਦਾ, ਮੈਂ ਇਹ ਕਹਿੰਨੀ ਹੈ ਕਿ ਆਪਾਂ ਟਵਿੱਟਰ ਦੇ ਰਾਹੀਂ ਵੀ ਸਰਕਾਰ ਨੂੰ, ਯੂਨੀਵਰਸਿਟੀ ਦੇ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀਆਂ ਨੇ ਇਹਨਾਂ ਨੂੰ ਐਕਸਪੋਜ਼ ਕਰਾਂਗੇ। ਆਈ ਕੈਨ ਫੁੱਲ ਸਟੇਟ ਵਿਦ ਫੁੱਲ ਅਸ਼ੋਰੈਂਸ ਕਿ ਮੈਂ ਪਰਸਨਲ ਕੈਪੈਸਿਟੀ ਵਿੱਚ ਇਸ ਚੀਜ਼ ਦਾ ਟ੍ਰੈਂਡ ਵੀ ਚਲਾਉਂਗੀ। ਜੇ ਸਰਕਾਰ ਨੇ ਜੋ ਵੀ ਤੁਸੀਂ ਟਾਈਮ ਬਾਉਂਡ ਸੈੱਟ ਕੀਤਾ ਹੈ ਯੂਨੀਵਰਸਿਟੀ ਲਈ ਜਾਂ ਸਰਕਾਰ ਐਡਮਿਨਿਸਟ੍ਰੇਸ਼ਨ ਲਈ, ਉਸ ਟਾਈਮ ਦੇ ਅੰਦਰ ਕੰਮ ਨਹੀਂ ਕੀਤਾ ਤੇ ਪ੍ਰੋਟੈਸਟ ਇੱਥੋਂ ਅੱਗੋਂ ਹੀ ਜਾਊਗਾ, ਪਿੱਛੇ ਨਹੀਂ ਜਾਊਗਾ। ਦੈਟ ਆਈ ਕੈਨ ਗਿਵ ਯੂ ਫੁੱਲ ਕਮਿਟਮੈਂਟ। ਔਰ ਪਿੱਛੇ ਨਹੀਂ ਹਟਣਾ, ਤੁਸੀਂ ਬਿਲਕੁਲ ਵੀ ਲੱਗੇ ਰਹੋ। ਪੂਰੀ ਟੀਮ ਮੇਰੀ, ਅਸੀਂ ਪੂਰੀ ਟੀਮ, ਔਰ ਗੌਤਮ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ ਔਰ ਇਹ ਦੱਸਿਆ ਕਿ ਸਟੂਡੈਂਟ ਬਹੁਤ ਟਾਈਮ ਤੋਂ ਬੈਠੇ ਨੇ ਔਰ ਆਪਣੀ ਮੰਗਾਂ ਨੂੰ ਲੈ ਕੇ ਕਰ ਰਹੇ ਨੇ। ਇਹਨਾਂ ਦੀ ਆਵਾਜ਼ ਚੁੱਕਣਾ ਬਹੁਤ ਜ਼ਰੂਰੀ ਹੈਗੀ। ਤੁਸੀਂ ਬਿਲਕੁਲ ਇਕੱਲੇ ਨਹੀਂ ਹੋ ਔਰ ਡਰਨਾ ਨਹੀਂ ਹੈ। ਸੰਵਿਧਾਨਿਕ ਕੰਮ ਤੁਸੀਂ ਕਰ ਰਹੇ ਹੋ, ਉਹ ਗੈਰ ਕਾਨੂੰਨੀ ਕੰਮ ਕਰ ਰਹੇ ਨੇ। ਇਹ ਚੀਜ਼
समझ लो। और जिन्हें भी पुलिस ने भी जो झूठे पर्चे किए या हॉस्टल वार्डन्स हो गए या यूनिवर्सिटी जो डरा रही है, ਅਸੀਂ ਬੈਠੇ ਫਿਰ ਅਸੀਂ ਦੇਖ ਲਾਂਗੇ, ਤੁਹਾਡੇ ਨਾਲ ਖੜੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਇੰਨੇ ਸ਼ਾਂਤਮਈ ਪ੍ਰੋਟੈਸਟ ਵਾਸਤੇ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸਰਕਾਰਾਂ ਦੀਆਂ ਹੁਕਮਰਾਨਾਂ ਦੀਆਂ ਇਹ ਚਾਲਾਂ ਨੇ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਵਰਗ ਦੇ ਨਾਂ ਤੇ, ਸ਼ਹਿਰੀ ਪੇਂਡੂ ਦੇ ਨਾਂ ਤੇ, ਪੜ੍ਹੇ ਅਨਪੜ੍ਹ ਦੇ ਨਾਂ ਤੇ ਪਾੜ ਦਿੱਤਾ ਜਾਵੇ। ਤੁਸੀਂ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਈਆਂ, ਇਹ ਬਹੁਤ ਵੱਡੀ ਵਧਾਈ ਦੀ ਗੱਲ ਹੈ, ਕਿਉਂਕਿ ਇੱਕੇ 'ਚ ਹੀ ਬਰਕਤ ਹੁੰਦੀ ਹੈ। ਦੂਜੀ ਗੱਲ, ਜਿਹੜਾ ਇਹ ਕਹਿ ਰਹੇ ਨੇ ਵੀ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਸਾਡੀ ਯੂਨੀਵਰਸਿਟੀ ਦੀ ਸ਼ਾਨ ਜਾਂਦੀ ਹੈ, ਮੈਂ ਕਹਿੰਦਾ ਯੂਨੀਵਰਸਿਟੀ ਜਿਉਂਦੀ ਦਾ ਸਬੂਤ ਹੀ ਇਹ ਹੈ ਕਿ ਉੱਥੋਂ ਦੇ ਬੱਚੇ, ਉੱਥੋਂ ਦੇ ਸਟੂਡੈਂਟ, ਉੱਥੋਂ ਦੀਆਂ ਲੜਕੀਆਂ ਨੱਚ ਟੱਪ ਕੇ ਕਹਿੰਦੀਆਂ ਨੇ ਵੀ ਆਹ ਨਜਾਇਜ਼ ਹੋ ਰਿਹਾ ਹੈ, ਇਹ ਨਹੀਂ ਹੋਏਗਾ, ਅਸੀਂ ਇਹਨੂੰ ਰੋਕਾਂਗੇ, ਅਸੀਂ ਅਗਲੀ ਪੀੜ੍ਹੀਆਂ, ਤੁਹਾਡਾ ਸਮਾਂ ਵਿਆਹ ਚੁੱਕਿਆ, ਮੇਰੀ 76 ਸਾਲ ਦੀ ਉਮਰ ਹੋ ਗਈ, ਮੈਂ ਇੱਥੋਂ ਹੋਰ ਕੀ ਲੈਣਾ ਹੈ, ਪਰ ਸਾਡੀ ਪੀੜ੍ਹੀ ਨੂੰ ਜੇ ਅਸੀਂ ਕਿੱਲ ਗੱਡ ਕੇ ਜਾਵਾਂਗੇ, ਕਿਹੜਾ ਜਵਾਬ ਦੇਵਾਂਗੇ? ਜਿਹੜੇ ਰੱਬ ਨੂੰ ਇਹ ਮੰਨਦੇ ਨੇ, ਕੋਈ ਮੰਨੇ ਕੋਈ ਨਾ ਮੰਨੇ, ਜਿਹੜੇ ਰੱਬ ਨੂੰ ਮੰਨਦੇ ਨੇ ਉਹਨੂੰ ਕੀ ਜਵਾਬ ਦੇਣਗੇ ਵੀ ਅਗਲੀ ਪੀੜ੍ਹੀ ਦਾ ਕੀ ਕਰਕੇ ਆਇਆ, ਉਹਦਾ ਸਾਰਾ ਖਾ ਕੇ ਆ ਗਏ। ਆਹ ਜਿਹੜੀ ਵਾਈਸ ਚਾਂਸਲਰ ਹੈ, ਇਹਦੀ ਜ਼ਿੰਮੇਵਾਰੀ ਹੈ। ਸਾਡੇ ਪੰਜਾਬ ਦੇ ਵਿੱਚ ਆਮ ਅਖਾਣ ਹੈ, ਜੇ ਰੁੱਸੇ ਨੂੰ ਬਣਾਈਏ ਨਾ, ਭੁੱਲੇ ਨੂੰ ਰਾਹ ਪਾਈਏ ਨਾ, ਤਾਂ ਦੁਨੀਆ ਚੱਲ ਨਹੀਂ ਸਕਦੀ। ਹੁਣ ਮੰਨ ਲਓ ਅਸੀਂ ਰੁੱਸੇ ਹੋਏ ਹਾਂ, ਫਿਰ ਮਨਾ ਰਹੇ ਨੇ ਇਹ, ਜੇ ਭੁੱਲੇ ਹੋਏ ਨੇ ਤਾਂ ਅਸੀਂ ਇਹਨਾਂ ਨੂੰ ਰਾਹ ਪਾ ਰਹੇ ਹਾਂ, ਫਿਰ ਉਹ ਰਾਹ ਦੇਖ ਲੈਣ, ਸਾਡਾ ਮੰਨ ਲੈਣਾ। ਸੋ ਭੁੱਲੇ ਹੋਏ ਨੇ, ਅਸੀਂ ਰੁੱਸੇ ਹੋਏ ਹਾਂ, ਗੱਲ ਤਾਂ ਇੰਨੀ ਹੈ। ਇਹਨਾਂ ਦੋਹਾਂ ਨੂੰ ਨੇੜੇ ਹੋਣਾ ਪਊਗਾ, ਉਹ ਕਰ ਨਹੀਂ ਰਹੇ, ਕਹਿੰਦੇ ਅਸੀਂ ਤਾਂ ਬੈਠਣਾ ਹੀ ਨਹੀਂ। ਬਾਬੇ ਨਾਨਕ ਨੇ ਆਖਿਆ, ਜਦ ਤੱਕ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ, ਜਾਂ ਉਹ ਸਾਡੀ ਸੁਣ ਲੈਣ ਜਾਂ ਆਪਣੀ ਕਹਿ ਲੈਣ ਉਰੇ ਆ ਕੇ। ਨਾ ਉਰੇ ਆ ਕੇ ਕਹਿਣ ਨੂੰ ਤਿਆਰ ਨੇ ਤੇ ਨਾ ਸਾਡੀ ਸੁਣਨ ਨੂੰ ਤਿਆਰ ਨੇ, ਮੂੰਹ ਲੁਕਾਉਂਦੇ ਨੇ। ਜਿਹੜਾ ਬੰਦਾ ਕਹਿੰਦੇ ਚੋਰ ਦੀ ਮਾਂ ਕੋਠੀ 'ਚ ਮੂੰਹ, ਜਿਹੜਾ ਬੰਦਾ ਮੂੰਹ ਲੁਕਾਉਂਦਾ ਹੈ, ਜਿਹੜਾ ਅਧਿਕਾਰੀ ਮੂੰਹ ਲੁਕਾਉਂਦਾ ਲੋਕਾਂ ਦੀ ਕਚਹਿਰੀ 'ਚ ਆਉਣ ਤੋਂ, ਸਮਝ ਲਓ ਵੀ ਉਹ ਕਸੂਰਵਾਰ ਹੈ। ਹੁਣ ਮੈਂ ਦੂਜੀ ਗੱਲ ਦੱਸਦਾ। ਦੂਜੀ ਗੱਲ, ਇਹਨਾਂ ਬੱਚਿਆਂ ਨੇ, ਇਹਨਾਂ ਨੇ ਕਹਿਤਾ ਵੀ ਤੁਸੀਂ ਇਮਤਿਹਾਨ ਨਹੀਂ ਦੇਣੇ। ਆ ਸਾਹਮਣੇ ਪੀਜੀਆਈ ਹੈ ਤੁਹਾਡੇ, ਮੈਂ ਇੱਥੇ ਵੀ ਰਿਹਾ, ਮੈਂ ਇੱਥੋਂ ਦੀ ਮੈਡੀਕਲ ਫੈਕਲਟੀ ਦਾ ਡੀਨ ਰਿਹਾ, ਤੇ ਮੇਰਾ ਫੈਸਲਾ ਸੀ ਵੀ ਕਿਸੇ ਬੱਚੇ ਦੇ ਥੀਸਿਸ ਤੇ, ਪਲਾਨ ਤੇ ਕਿਤੇ ਕੋਈ ਦਿੱਕਤ ਨਾ ਹੋਵੇ। ਸਾਰੇ ਸਟਾਫ ਨੂੰ ਹੁਕਮ ਸੀਗੇ ਕਿ ਜਦ ਵੀ ਕੋਈ ਬੱਚਾ ਕੋਈ ਚੇਂਜ, ਕੋਈ ਦਿੱਕਤ ਵਾਸਤੇ ਆਉਂਦਾ, ਉਹਨੂੰ ਨਹੀਂ ਭੇਜਣਾ ਮੇਰੇ ਕੋਲੇ ਵੀ ਜਾ ਫਾਈਲ ਲੈ ਕੇ ਸਾਈਨ ਕਰਾ। ਮੈਨੂੰ ਫੋਨ ਤੇ ਗੱਲ ਕਰੋ, ਮੈਂ ਤੁਹਾਨੂੰ ਫੋਨ ਤੇ ਆਰਡਰ ਕਰ ਦਾਂਗਾ, ਉਹਦਾ ਕੰਮ ਕਰਕੇ ਉਹਨੂੰ ਤੋਰੋ, ਜਿੱਦੇ ਮੈਂ ਆਊਂਗਾ ਮੈਂ ਸਾਈਨ ਕਰ ਦੂੰਗਾ। ਸੋ ਜਿਹੜਾ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਇਹ ਵਾਈਸ ਚਾਂਸਲਰ ਤੋਂ ਯੂਨੀਵਰਸਿਟੀ ਚੱਲਦੀ ਨਹੀਂ। ਹੁਣ ਜੇ ਤੂੰ ਯੂਨੀਵਰਸਿਟੀ ਨਹੀਂ ਚੱਲਦੀ, ਇਹ ਧੱਕੇ ਨਾਲ ਕਾਹਨੂੰ ਬੈਠੀ ਹੈ, ਕਹਿ ਰਹੇ ਵੀ ਬਾਬਾ ਮੇਰੇ ਤੋਂ ਨਹੀਂ ਚੱਲਦੀ, ਮੇਰੇ ਵਾਸਤੇ ਨਹੀਂ ਹੈ ਇਹ ਰੋਗ, ਮੈਂ ਛੱਡਿਆ। ਛੱਡ ਦੇ, ਇਹਨੂੰ ਕਿਸੇ ਨੇ ਕਿਹਾ ਜ਼ਰੂਰ ਵੀ ਇਹਦੇ ਬਿਨਾਂ ਕੋਈ ਹੋਰ ਬੰਦਾ ਨਹੀਂ, ਜੇ ਚਲਾਉਣੀ ਹੈ ਤਾਂ ਸਿੱਧੀ ਤਰ੍ਹਾਂ ਚਲਾਵੇ। ਸੋ ਇਸ ਕਰਕੇ ਤਾਂ ਵੀ ਇਹ ਕਸੂਰਵਾਰ ਹੈ। ਹੁਣ ਇਸ ਤੋਂ ਅੱਗੇ ਇਹ ਕਹਿੰਦੇ ਨੇ ਵੀ ਬੱਚੇ ਸਾਨੂੰ ਤੰਗ ਕਰਦੇ ਨੇ। ਸਾਡਾ ਤਾਂ ਉਹ ਹਾਲ ਹੈ, ਕਿਸੇ ਨੇ ਸਾਹਿਲ ਨੂੰ ਪੁੱਛਿਆ, ਸਾਹ ਸਮਝਦੇ ਨਾ ਰੈਬਿਟ, ਸਾਹਿਲ ਨੂੰ ਪੁੱਛਿਆ ਸਾਹਿਲ ਮਾਸ ਖਾਣਾ ਹੈ, ਉਹ ਕਹਿੰਦਾ ਵੀ ਮੇਰਾ ਹੀ ਕੋਈ ਛੱਡ ਦੇ। ਬੱਚੇ ਤਾਂ ਇਸ ਗੱਲ ਦੀ ਸਟੂਡੈਂਟ ਲੜਾਈ ਕਰ ਰਹੇ ਵੀ ਸਾਡੇ ਹੀ ਛੱਡ ਦਿਓ। ਇਸ ਤੋਂ ਅਗਲੀ ਗੱਲ ਮੈਂ ਕਹਿਣੀ ਚਾਹੁੰਦਾ, ਇਹ ਜਿਹੜੇ ਅਦਾਰੇ ਨੇ, ਇਹ ਅਦਾਰੇ ਆਜ਼ਾਦੀ ਦੀ ਲੜਾਈ ਤੋਂ ਪੰਜਾਬ ਦੀ ਧਰਤੀ ਤੇ ਬਣੀਆਂ। ਇਹ ਇੱਥੇ ਸ਼ਹੀਦ ਊਧਮ ਸਿੰਘ ਹੋਰੀ ਜਿਹੜੇ ਕਹਿੰਦੇ ਸੀ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਨਸਣਾ ਮੂਲ ਨਹੀਂ ਚਾਹੁੰਦਾ, ਕੋਈ ਮਾਰ ਉਡਾਰੀ, ਮੈਂ ਮੋੜੀ ਭਾਜੀ ਦੇਸ਼ ਕੀ ਕਰਕੇ ਹੁਸ਼ਿਆਰੀ, ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਕੋਈ ਖੜਾਕੀ ਮੁਜਰਮ ਨਹੀਂ, ਮੈਂ ਹਾਂ ਵਤਨ ਪੁਜਾਰੀ। ਇਹ ਉਹ ਬੱਚੇ ਨੇ ਜਿਹੜੇ ਵਤਨ ਪੁਜਾਰੀ ਨੇ, ਇਹ ਕੋਈ ਖੜਾਕੀ ਮੁਜਰਮ ਨਹੀਂ ਹੈਗੇ। ਇਹਨਾਂ ਨੇ ਕੋਈ ਚੋਰੀ ਨਹੀਂ ਕਰਨੀ ਉਰੇ, ਇਹਨਾਂ ਨੇ ਕੋਈ ਠੱਗੀ ਨਹੀਂ ਕਰਨੀ। ਤੁਸੀਂ ਝੂਠੇ ਕੇਸ ਬਣਾ ਕੇ ਇਹਨਾਂ ਨੂੰ ਫੜਨਾ ਚਾਹੁੰਦੇ ਹੋ। ਇਹ ਵਤਨ ਪੁਜਾਰੀ ਨੇ, ਇਹ ਸ਼ਹੀਦ ਊਧਮ ਸਿੰਘ ਦੇ ਵਾਰਸ ਨੇ। ਤੇ ਤੁਹਾਡੀ ਹਿੰਮਤ ਕਿਵੇਂ ਪੈ ਜੇ, ਤੁਸੀਂ ਤਾਂ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਫਾਂਸੀਆਂ ਦਵਾਈਆਂ ਨੇ, ਤੁਸੀਂ ਤਾਂ ਉਹ ਲੋਕ ਜਿਹਨਾਂ ਨੇ ਉਂਗਲ ਨਹੀਂ ਕਟਾਈ ਕਦੇ। ਸੋ ਤੁਹਾਨੂੰ ਆਪਣੇ ਆਪ ਨੂੰ ਸਮਝਣਾ ਪਏਗਾ। ਮੈਂ ਤਾਂ ਕਹਿਣਾ ਗੱਲਾਂ, ਕੋਈ ਇਹ ਨਹੀਂ ਹੈ ਵੀ ਚਲੋ ਇੱਥੇ ਆ ਕੇ ਕਹਿ ਕੇ ਚਲੇ ਗਏ। ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਰਿਹਾ, ਮੈਂ ਮੈਡੀਕਲ ਕਾਲਜਾਂ 'ਚ ਰਿਹਾ, ਮੈਂ ਡਾਇਰੈਕਟਰ ਰਿਹਾ। ਮੇਰੇ EMPLOYEE ਨੇ, ਮੇਰੇ ਸਟੂਡੈਂਟ ਨੇ ਕਦੀ ਹੜਤਾਲ ਨਹੀਂ ਕਰਦੇ ਸੀ ਇਸ ਤਰ੍ਹਾਂ, ਕਿਉਂਕਿ ਜਦ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਮੇਰੇ ਕੋਲ ਜਦ ਮਰਜ਼ੀ ਆ ਜਾਣ, ਅਸੀਂ ਦੋ ਤੇਰੀ ਗੱਲ ਕਰਾਂਗੇ, ਜਿਹੜੀ ਉਹਨਾਂ ਨੂੰ ਸਮਝਾਂਗੇ ਉਹ ਮੇਰੀ ਸਮਝ ਲੈਣਗੇ। ਹੜਤਾਲ ਤਾਂ ਹੁੰਦੀ ਹੈ ਨਾ ਜੇ ਤੁਸੀਂ ਗੱਲ ਹੀ ਨਾ ਕਰੋ। ਅੱਛਾ, ਬੱਚਿਆਂ ਦੀ ਮੰਗ ਨਜਾਇਜ਼ ਹੈ, ਆਪਣੇ ਘਰਾਂ 'ਚ ਨਜਾਇਜ਼ ਮੰਗ ਹੁੰਦੀ ਆ ਕਈ ਵਾਰੀ, ਤੇ ਫਿਰ ਆਪਾਂ ਬੱਚੇ ਨੂੰ ਘਰੋਂ ਕੱਢ ਦਿੰਦੇ ਆ ਵੀ ਜਾਂ ਜਿੰਦਾ ਲਾਦਾ, ਹੁਣ ਤੂੰ ਅੰਦਰ ਨਹੀਂ ਆਉਣਾ, ਤੈਨੂੰ ਰੋਟੀ ਨਹੀਂ ਦੇਣੀ। ਉਹ ਭਾਈ ਇਹ ਯੂਨੀਵਰਸਿਟੀ ਇਮਤਿਹਾਨ ਲੈਣ ਵਾਸਤੇ ਬਣੀ ਹੈ, ਇਹ ਕਹਿੰਦੇ ਅਸੀਂ ਇਮਤਿਹਾਨ ਲੈਣੇ ਨਹੀਂ, ਅਸੀਂ ਤੁਹਾਨੂੰ ਇਮਤਿਹਾਨ ਹੀ ਨਹੀਂ ਦੇਣ ਦੇਣਾ। ਇਦੋਂ ਮਾੜੀ ਗੱਲ ਕੀ ਹੋਏਗੀ? ਜਿਹੜਾ ਤੁਹਾਡੀ ਡਿਊਟੀ ਹੈ, ਜਿਹੜੇ ਕੰਮ ਵਾਸਤੇ ਤੁਸੀਂ ਉੱਠੇ ਉਹੀ ਤੁਸੀਂ ਕਰ ਨਹੀਂ ਰਹੇ। ਜੇ ਤੁਸੀਂ ਉਹੀ ਨਹੀਂ ਕਰਨਾ ਫਿਰ ਯੂਨੀਵਰਸਿਟੀ ਬੰਦ ਹੀ ਹੋਊਗੀ। ਅਸਲ ਕਿਹਨਾਂ ਦਾ ਉਦੇਸ਼ ਇਹ ਹੈ, ਯੂਨੀਵਰਸਿਟੀ ਬੰਦ ਹੋ ਜੇ।
ਇੱਥੇ ਜਿਹੜੀ ਸਸਤੀ ਮਾੜੀ ਮੋਟੀ ਪੜ੍ਹਾਈ ਮਿਲਦੀ ਉਹ ਨਾ ਹੋਵੇ, ਜਿੱਥੇ ਮਾੜੀ ਮੋਟੀ ਖੁੱਲ੍ਹਾ ਉਹ ਨਾ ਹੋਵੇ। ਆ ਜਿਹੜੀਆਂ ਮੁਹੱਲੀ 'ਚ ਖੁੱਲ੍ਹ ਰਹੀਆਂ ਨਾ ਯੂਨੀਵਰਸਿਟੀਆਂ, ਉਹਨਾਂ ਨਾਲ ਮੈਨੂੰ ਲੱਗਦਾ ਇਹਨਾਂ ਦਾ ਗਾਂਠ ਸਾਫ਼ ਗਿਆ ਤੇ ਉਹ ਤਾਂ ਕਿ ਉੱਥੇ ਬੱਚੇ ਜਾ ਕੇ BA ਦੀ, ਮੈਨੂੰ ਕਿਸੇ ਨੇ ਦੱਸਿਆ 5-5 ਲੱਖ ਫੀਸ BA ਦੀ। HSP ਸਿੰਘ ਜੀ ਖੜੇ ਹੋਣਗੇ, ਆ ਇਹ ਯੂਨੀਵਰਸਿਟੀ ਕਹੇ ਜੀ ਮਾੜੀ ਹੈ, ਮੈਡਮ ਤੁਹਾਡੇ ਵੀ ਧਿਆਨ 'ਚ ਦੱਸ ਦਿੰਦਾ ਮੈਂ, ਇੱਥੇ ਪ੍ਰੋਟੈਸਟ ਕਰਦੇ ਹੁੰਦੇ ਬੱਚੇ, ਉਹ ਇੱਥੇ ਟੋਏ ਪੱਟਦੇ। ਇੱਕ ਦਿਨ ਅਸੀਂ ਆਏ, ਉਹ SP ਸਿੰਘ ਨੇ ਤਾਂ ਸਾਰੀ ਦੁਨੀਆ 'ਚ ਘੁਮਾਤਾ ਲਿਖ ਕੇ ਪ੍ਰੋਟੈਸਟ ਸਾਈਟ। ਇਹ ਪ੍ਰੋਟੈਸਟ ਸਾਈਟ ਹੈ, ਇਹ ਚਾਰ ਮੇਨ ਸਕੂਲ ਹੈ, ਇਹ ਸਾਡੇ ਵਾਸਤੇ ਰਾਮਲੀਲਾ ਮੈਦਾਨ ਹੈ। ਅਸੀਂ ਰੋਜ਼ ਇੱਥੇ ਕਰਾਂਗੇ, ਇਹ ਸਾਡਾ ਹੱਕ ਹੈ। ਔਰ ਮੈਂ ਆਖਰੀ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ, ਰਿਜ਼ਰਵੇਸ਼ਨ ਕੋਈ ਬਖਸ਼ਿਸ਼ ਨਹੀਂ ਹੈ, ਰਿਜ਼ਰਵੇਸ਼ਨ ਸਾਡਾ ਅਧਿਕਾਰ ਹੈ, ਸਾਨੂੰ ਸੰਵਿਧਾਨ ਨੇ ਦਿੱਤਾ ਹੈ, ਅਸੀਂ ਕੋਈ ਮੰਗਤੇ ਨਹੀਂ ਹੈਗੇ, ਇਹ ਸਾਡਾ ਹੱਕ ਹੈ। ਮੈਂ ਇੱਕ ਹੋਰ ਬੇਨਤੀ ਕਰਾਂਗਾ, ਕਈ ਵਾਰ ਤੁਸੀਂ ਸਾਰੇ ਪੜ੍ਹਦੇ ਹੋ, PhDਆਂ ਕਰਦੇ ਹੋ, ਸ਼ਾਇਦ ਗੁਰੂ ਗ੍ਰੰਥ ਸਾਹਿਬ ਤੇ ਕਦੇ ਸੋਚ ਕੇ ਦੇਖਿਓ, ਬਾਬਾ ਨਾਨਕ ਨੇ ਆਖਿਆ ਪਹਿਲੋ ਦੇ ਤੈ ਜੰਤ ਪਾਹਾ, ਪਾਛੇ ਪਹਿਲੋ ਦੇ ਤੈ ਰਿਜ਼ਕ ਸਮਾਹਾ, ਪਾਛੇ ਦੇ ਤੈ ਜੰਤ ਪਾਹਾ। ਜਿੰਨੇ ਇੱਥੇ ਜੀਵ ਨੇ ਸਾਰਿਆਂ ਵਾਸਤੇ ਰਹਿਣਾ, ਖਾਣਾ, ਪੀਣਾ, ਸੌਣਾ ਕੁਝ ਨੇ ਪ੍ਰਬੰਧ ਕਰਿਆ। ਜੇ 80 ਕਰੋੜ ਲੋਕਾਂ ਦਾ ਖੋਲਿਆ ਤੇ ਉਹਨਾਂ ਨੂੰ 5 ਕਿਲੋ ਅਨਾਜ ਦੇ ਕੇ ਟਾਲਿਆ ਜਾ ਰਿਹਾ ਹੈ, ਇਹਦਾ ਮਤਲਬ ਤੁਸੀਂ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਹੈ ਉਹ ਖੋ ਕੇ ਤੁਸੀਂ ਦੂਜਿਆਂ ਨੂੰ ਦੇ ਦਿੰਦੇ ਹੋ, ਵੱਡੇ ਧੰਨਾ ਸੇਠਾਂ ਨੂੰ, ਤੇ ਸਾਨੂੰ ਕਹਿੰਦੇ ਤੁਸੀਂ ਰੌਲਾ ਪਾਉਂਦੇ ਹੋ। ਕਿਉਂ ਨਹੀਂ ਰੌਲਾ ਪਾਵਾਂਗੇ? ਆਪਦਾ ਹੱਕ ਮੰਗਾਂਗੇ ਅਸੀਂ। ਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹੋ ਜਿਹਾ ਮੈਂ ਪੰਜਾਬੀ ਯੂਨੀਵਰਸਿਟੀ ਪਿੱਛੇ ਸੀਗਾ, ਉਹ ਸਟੂਡੈਂਟ ਨੂੰ ਵੀ ਇੱਦਾਂ ਵੀ ਤੁਸੀਂ ਗੇਟ ਬੰਦ ਕਰ ਦਿਓ ਜੀ, ਫਲਾਣਾ ਕਰ ਦਿਓ ਜੀ। ਮੈਂ ਸਟੂਡੈਂਟ ਤੌਰ ਤੇ ਹੜਤਾਲ ਵੀ ਕਰਦਾ ਆ। 3 ਮਹੀਨੇ ਸਾਰੇ ਕਾਲਜ ਬੰਦ ਰਹੇ ਨੇ, ਮੈਡੀਕਲ ਕਾਲਜ BSO ਦੇ ਪਹਿਲੇ ਰਹੇ ਨੇ, ਪਰ ਫਿਰ ਕਿਹੜਾ ਮੈਂ ਸਟੂਡੈਂਟ ਮੈਂ ਫਿਰ ਵੀ ਆ ਗਿਆ। ਇਹ ਸਜ਼ਾ ਦਿੰਦੀ ਹੈ, ਸਰਕਾਰਾਂ ਸਜ਼ਾ ਦੇਣਗੀਆਂ, ਆਪਾਂ ਲੜਨਾ ਹੈ। ਕਿਉਂ ਲੜਨਾ ਹੈ? ਆਪਾਂ ਆਪਣੇ ਵਾਸਤੇ ਨਹੀਂ ਲੜਦੇ, ਇਹ ਭੁਲੇਖਾ ਛੱਡ ਦਿਓ। ਅਸੀਂ ਪੂਰੇ ਇਨਸਾਫ ਵਾਸਤੇ ਮੰਗ ਰਹੇ ਹਾਂ। ਜਿੰਨਾ ਚਿਰ ਇਸ ਮੁਲਕ ਦੇ ਵਿੱਚ ਇੱਕ ਸਿਆਸੀ ਵੋਟ ਦਾ ਅਧਿਕਾਰ ਮਿਲਿਆ, ਨਾ ਸਾਨੂੰ ਸਮਾਜਿਕ ਬਰਾਬਰੀ ਮਿਲੀ ਹੈ, ਨਾ ਸਾਨੂੰ ਆਰਥਿਕ ਬਰਾਬਰੀ ਮਿਲੀ ਹੈ। ਜੇ ਅਸੀਂ ਸਮਾਜਿਕ ਤੇ ਆਰਥਿਕ ਬਰਾਬਰੀ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਜਿਹੜਾ ਕਮਜ਼ੋਰ ਹੈ ਉਹਨੂੰ ਅਸੀਂ ਡਾਕਟਰਾਂ ਨੇ, ਅਸੀਂ ਉਹਨੂੰ ਜ਼ਿਆਦਾ ਦਵਾਈ ਦਿੰਦੇ ਹਾਂ, ਉਹਨੂੰ ਛੇਤੀ ਧਿਆਨ ਨਾਲ ਦੇਖਦੇ ਹਾਂ, ਕਿਉਂਕਿ ਉਹਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਜੇ ਉਹ ਹੀ ਮਰ ਗਿਆ ਫਿਰ ਕੀ ਫਾਇਦਾ ਸਾਡਾ? ਸੋ ਇਸ ਕਰਕੇ ਜੋ ਅਸੀਂ ਮੰਗ ਕਰ ਰਹੇ ਹਾਂ ਇਹ ਕੁਦਰਤ ਨਾਲ ਮੇਲ ਖਾਂਦੀ ਹੈ, ਇਹ ਸਾਡੇ ਸੰਵਿਧਾਨ ਨਾਲ ਮੇਲ ਖਾਂਦੀ ਹੈ। ਜੋ ਅਸੀਂ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸ਼ਾਂਤਮਈ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮੈਂ ਇੱਥੇ ਕਹਿਣਾ, ਇਹ ਮੈਡਮ ਵੀ ਖੜੇ ਨੇ, ਇਹਦਾ ਸਿਰ ਕੈਂਡੀਡੇਟ ਵੀ ਨੇ ਇੱਥੋਂ ਦੇ, ਤੇ ਇਹ ਅਸੀਂ ਕਹਿਣਾ ਜਿਹੜੀ ਪੁਲਿਸ ਸਿਆਣੀ ਇਹ ਗੱਲ ਕਰੇਗੀ ਕਿ ਵਾਈਸ ਚਾਂਸਲਰ ਸਮਝਾਓ ਵੀ ਕਾਹਨੂੰ ਪੰਗਾ ਲੈਂਦੇ ਹੋ, ਇਹਨਾਂ ਦਾ ਸਮਝੌਤਾ ਕਰ ਲਓ। ਨਹੀਂ ਤਾਂ ਜੇ ਸਾਨੂੰ ਫੜਨਾ ਹੈ ਇਹ ਕਹਿ ਕੇ ਵੀ ਤੁਸੀਂ ਆਊਟਸਾਈਡਰ ਹੋ, ਇਹ ਹੁਣੀ ਫੜਦੇ ਨੇ। ਮੈਂ ਆ ਖੜਾ, ਜਿਹਨੇ ਆ ਮੇਰਾ ਹੱਥ ਹੈ, ਜਿਹਨੇ ਹੱਥ ਕੱਢੀ ਲਾਉਣੀ ਆ ਲਾ ਕੇ ਲੈ ਜੇ ਜਿੱਥੇ ਲੈ ਜਾਣੀ ਹੈ। ਸੋ ਇਸ ਕਰਕੇ ਬਿਲਕੁਲ ਪਰਵਾਹ ਨਾ ਕਰੋ, ਇਹ ਲੜਨਾ ਪੈਣਾ। ਆਖਰੀ ਗੱਲ ਕਹਿ ਕੇ ਗੱਲ ਖਤਮ ਕਰਦਾ, ਬਿਨਾਂ ਰੋਏ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਸਾਨੂੰ ਰੋਣਾ ਪਏਗਾ, ਇਹਨਾਂ ਸੁੱਤਿਆਂ ਨੂੰ ਜਗਾਉਣਾ ਪਏਗਾ, ਤੇ ਫਿਰ ਸਾਨੂੰ ਕਹਿਣਾ ਪਏਗਾ ਸਾਡਾ ਕਾਤਲ ਹੀ ਕੱਚਾ ਨਿਸ਼ਾਨ ਕੀ ਸੀ, ਅਸੀਂ ਗੋਲੀ ਤੋਂ ਕੰਧ ਪਵਾਈ। ਇੱਥੇ ਮਹੀਨੇ ਤੋਂ ਵੱਧ ਧਰਨਾ ਲਾ ਕੇ ਬੈਠੇ ਹੈਗੇ ਰਿਜ਼ਰਵੇਸ਼ਨ ਪਾਲਿਸੀਜ਼ ਲਈ, ਤੇ ਮੈਨੂੰ ਨਹੀਂ ਲੱਗਦਾ ਕਿ ਮਤਲਬ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਨੂੰ ਬਾਰ-ਬਾਰ ਇਹ ਕਹਿਣ ਦੀ ਲੋੜ ਨਹੀਂ ਹੋਣੀ ਚਾਹੀਦੀ ਕਿ ਸਾਡੀ ਪ੍ਰੋਟੈਸਟ ਜਿਹੜੀ ਹੈ ਡੈਮੋਕ੍ਰੈਟਿਕ ਆ, ਸਾਡੇ ਜਿਹੜੇ ਮੁੱਦੇ ਆ ਉਹ ਡੈਮੋਕ੍ਰੈਟਿਕ ਆ, ਤੇ ਜਿਹੜੀ ਸਾਡੀ ਲੜਾਈ ਆ, ਜਿਹੜੀ ਰਿਜ਼ਰਵੇਸ਼ਨ ਦੀ ਲੜਾਈ ਆ ਉਹ ਡੈਮੋਕ੍ਰੈਟਿਕ ਆ ਜਾਂ ਲਾਫੁਲ ਆ। ਕਿਉਂ ਸਾਨੂੰ ਜਵਾਬ ਦੇਣਾ ਪਏ ਕਿ ਰਿਜ਼ਰਵੇਸ਼ਨ ਪਾਲਿਸੀਜ਼ ਦੀ ਗੱਲ ਕਰਨ ਵਾਲੇ ਲੋਕ ਹੀ ਜਿਹੜੇ ਆ ਉਹ ਡੈਮੋਕ੍ਰੈਟਿਕ ਪ੍ਰੋਟੈਸਟ ਕਰਦੇ ਆ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਵਾਲੇ ਲੋਕ ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਜਾਂ ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰਨ ਵਾਲੇ ਲੋਕ ਡੈਮੋਕ੍ਰੈਟਿਕ ਗੱਲ ਕਰਦੇ ਆ। ਕਿਉਂ ਸਾਨੂੰ ਅਨਲੌਫੁਲ ਐਕਟੀਵਿਟੀਜ਼ ਦਾ ਜਵਾਬ ਸਾਨੂੰ ਨਹੀਂ ਦੇਣਾ? ਉਹਨਾਂ ਤੋਂ ਮੰਗੋ ਜਵਾਬ ਕਿ ਅਨਲੌਫੁਲ ਐਕਟੀਵਿਟੀਜ਼ ਹੁੰਦੀ ਕੀ ਆ। ਇਹਨਾਂ ਨੇ ਆਪਣੀ ਯੂਨੀਵਰਸਿਟੀ ਵਿੱਚ ਹਿਊਮਨ ਰਾਈਟਸ ਵਰਗੇ ਕੋਰਸਿਸ, ਲਾਅ ਵਰਗੇ ਕੋਰਸਿਸ ਕਿਉਂ ਖੋਲੇ ਹੋਏ ਆ ਜੇ ਇਹਨਾਂ ਨੂੰ ਆਪ ਨਹੀਂ ਪਤਾ ਕਿ ਅਨਲੌਫੁਲ ਐਕਟੀਵਿਟੀਜ਼ ਤੇ ਲਾਅਫੁਲ ਐਕਟੀਵਿਟੀਜ਼ ਦਾ ਫਰਕ ਕੀ ਆ। ਜਿਨ੍ਹਾਂ ਨੇ ਆਪ ਕਨਸਟੀਟਿਊਸ਼ਨ ਨਹੀਂ ਪੜ੍ਹਿਆ ਹੋਇਆ, ਜਿਨ੍ਹਾਂ ਨੇ ਆਪ ਨਹੀਂ ਕੁਝ ਪੜ੍ਹਾਈ ਤੋਂ ਸਿੱਖਿਆ। ਜਿਹੜੀ ਹਿਊਮਨ ਰਾਈਟਸ ਦੀ ਗੱਲ ਆਉਂਦੀ ਆ ਉਹ ਤੇ ਬਹੁਤ ਬਾਅਦ ਦੀ ਗੱਲ ਆ ਕਿ ਇੱਕ ਪੋਲੀਟੀਕਲ ਜਦੋਂ ਬੱਚਾ ਵੱਡਾ ਹੁੰਦਾ ਉੱਤੇ ਘਰ ਦੇ ਵੀ ਬਹੁਤ ਹਾਲਾਤ ਫਰਕ ਪਾਉਂਦੇ ਆ, ਉਹਨੇ ਜੋ ਸਿੱਖਿਆ ਹੁੰਦਾ ਤੇ ਉਹਦੀ ਇੰਡੀਵਿਜੂਅਲ ਕੈਪੈਸਿਟੀ ਵੀ ਬਹੁਤ ਅਸਰ ਕਰਦੀ ਆ। ਬਟ ਜੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵਾ ਆਰਟੀਕਲ 19 'ਚ ਕਿ ਕੋਈ ਵੀ ਇੱਥੇ ਇੰਡੀਆ ਦਾ ਸਿਟੀਜ਼ਨ ਹੋਏ ਉਹ ਅਸੈਂਬਲੀ ਕਰ ਸਕਦਾ ਵਾ, ਲਾਫੁਲ ਅਸੈਂਬਲੀ ਕਰ ਸਕਦਾ, ਪ੍ਰੋਟੈਸਟ ਕਰ ਸਕਦਾ, ਆਰਗੇਨਾਈਜੇਸ਼ਨਸ ਬਣਾ ਸਕਦਾ, ਫਿਰ ਕਿਉਂ ਇਹਨਾਂ ਨੂੰ ਅਕਲ ਨਹੀਂ ਆਉਂਦੀ? ਕਿਉਂ ਇਹਨਾਂ ਨੇ ਕਨਸਟੀਟਿਊਸ਼ਨ ਆਪ ਨਹੀਂ ਪੜ੍ਹੇ ਤੇ ਇੱਥੇ ਸਟੂਡੈਂਟਸ ਨੂੰ 300 ਸਟੂਡੈਂਟਸ ਨੂੰ 1 ਸਾਲ ਦਾ ਪੜ੍ਹਾ ਰਿਹਾ ਤੇ ਕਿੱਦਾਂ ਪੜ੍ਹਾ ਰਿਹਾ? ਇਹਨਾਂ ਨੂੰ ਪਹਿਲੇ ਆਪ ਪੜ੍ਹਨੇ ਚਾਹੀਦੇ ਆ। ਤੇ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗੀ ਕਿ ਇੱਥੇ
ਇੱਥੇ ਰਿਵੋਕੇਸ਼ਨ ਦੀ ਗੱਲ ਹੋ ਰਹੀ ਆ ਕਿ ਜਿਹੜੇ ਸਟੂਡੈਂਟਸ ਤੇ ਡੀਵੀਆਰ ਦਾ ਆਰਡਰ ਆਇਆ ਜਿਹਨਾਂ ਨੂੰ ਉਹਨਾਂ ਨੂੰ ਉਸ ਆਰਡਰ ਨੂੰ ਰਿਵੋਕ ਕੀਤਾ ਜਾਵੇ। ਬਟ ਸਿਰਫ ਉਹ ਆਰਡਰ ਵਾਪਸ ਲੈਣ ਦੀ ਗੱਲ ਨਹੀਂ ਆ, ਉਹ ਆਰਡਰ ਵਾਪਸ ਲੈ ਕੇ ਅੱਗੇ ਸਟੂਡੈਂਟ ਜਦੋਂ ਪੇਪਰ ਦੇਣਗੇ ਉਹਨਾਂ ਦੇ ਪੇਪਰ ਜਿਹੜੇ ਚੈੱਕ ਹੋਏ ਉਹ ਪੂਰਾ ਜਸਟਿਸ ਦੇ ਨਾਲ ਚੈੱਕ ਹੋਣ, ਉਹ ਸਟੂਡੈਂਟਸ ਹੌਸਟਲ ਜਾਣ ਤੇ ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਤੰਗ ਨਾ ਕੀਤਾ ਜਾਏ ਹੌਸਟਲਸ ਵਿੱਚ, ਉਹਨਾਂ ਨੂੰ ਅਟੈਂਡੈਂਸ ਲਈ ਅਗਲੇ ਸਮੈਸਟਰ ਤੋਂ ਤੰਗ ਨਾ ਕੀਤਾ ਜਾਣ। ਤੇ ਪਹਿਲੇ ਵੀ ਗੱਲ ਕੀਤੀ ਗਈ ਹੈ ਕਿ ਪੁਲਿਸ ਇਸ ਯੂਨੀਵਰਸਿਟੀ ਵਿੱਚ ਨਹੀਂ ਆਉਣੀ ਚਾਹੀਦੀ, ਇਹ ਸਟੂਡੈਂਟਸ ਦੀ ਯੂਨੀਵਰਸਿਟੀ ਆ। ਤੇ ਜੇ ਪ੍ਰਸ਼ਾਸਨ ਨੂੰ ਲੱਗਦਾ ਵਾ ਕਿ ਇੱਥੇ ਸਟੂਡੈਂਟਸ ਜੋ ਵੀ ਗੱਲ ਕਰਦੇ ਆ ਉਹ ਗਲਤ ਕਰਦੇ ਆ ਤੇ ਆਪਣੀ ਸਿਕਿਉਰਿਟੀ ਵਧਾਉਣ, ਫਿਰ ਕਿਉਂ ਇਹਨਾਂ ਕੋਲ ਸਿਕਿਉਰਿਟੀ ਫੋਰਸਿਸ ਨਹੀਂ ਹੈਗੀ? ਕਿਉਂ ਜਦੋਂ ਕੁੜੀਆਂ ਦੀ ਹਰਾਸਮੈਂਟ ਹੁੰਦੀ ਆ ਤੇ ਇਹਨਾਂ ਕੋਲ ਜਾਓ ਤੇ ਆ ਕਹਿੰਦੇ ਆ ਕਿ ਉੱਥੇ ਜੀ ਸਿਕਿਉਰਿਟੀ ਨਹੀਂ ਹੈਗੀ, ਉੱਥੇ ਕਿਸੇ ਨੂੰ ਪਤਾ ਨਹੀਂ ਲੱਗਾ ਕੀ ਹੋਇਆ, ਹੁਣ ਹੀ ਐਕਸ਼ਨਸ ਲਵਾਂਗੇ। ਜੇ ਇਹਨਾਂ ਨੂੰ ਸਟੂਡੈਂਟ ਨੂੰ ਜੇ ਰੋਕਣਾ ਵੀ ਆ ਲॉफुली ਜੇ ਰੋਕਣਾ ਵਾ ਤੇ ਸਿਕਿਉਰਿਟੀ ਰੋਕੇ ਪੁਲਿਸ ਅਲਾਉਡ ਨਹੀਂ ਹੋਏਗੀ। ਆ ਸਟੂਡੈਂਟ ਦੀ ਯੂਨੀਵਰਸਿਟੀ ਆ, ਸਟੂਡੈਂਟ ਦੀ ਹੀ ਰਹੇਗੀ, ਸਟੂਡੈਂਟ ਚੂਜ਼ ਕਰਨਗੇ ਕਿ ਕਿਹੜਾ ਮੁੱਦਾ ਚੁੱਕਣਾ ਤੇ ਕਿਹੜਾ ਨਹੀਂ। ਤੇ ਸਭ ਤੋਂ ਇੰਪੋਰਟੈਂਟ ਗੱਲ ਜਿਹੜਾ ਅੱਜ ਇੱਥੇ ਗੁਰਦੁਆਰੇ ਤੇ ਲੌਗ ਲੱਗਾ ਵਾ, ਇਹ ਸਾਡੇ ਸਾਰੇ ਸਟੂਡੈਂਟਸ ਵੱਲੋਂ, ਭਾਵੇਂ ਕੋਈ ਸਿੱਖ ਹੋਵੇ ਭਾਵੇਂ ਨਾ ਹੋਵੇ, ਪੰਜਾਬ ਦਾ ਹੋਵੇ ਭਾਵੇਂ ਨਾ ਹੋਵੇ, ਇਹ ਸਿੱਖਾਂ ਦੇ ਜਿਹੜੇ ਹੱਕਾਂ ਨੂੰ ਪਹਿਲੇ ਵੀ ਟ੍ਰਿਗਰ ਕੀਤਾ ਗਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਸਾਨੂੰ ਯਾਦ ਨਾ ਦਿਵਾਉਣ। ਗੁਰਦੁਆਰੇ ਦਾ ਜਿੰਨਾ ਛੇਤੀ ਹੋ ਸਕੇ ਲੌਕ ਖੋਲਿਆ ਜਾਵੇ, ਨਹੀਂ ਤੇ ਆਪਾਂ ਸਾਰੇ ਸਟੂਡੈਂਟ ਮਿਲ ਕੇ ਐਕਸ਼ਨਸ ਲਵਾਂਗੇ। ਤੇ ਐਕਸ਼ਨ ਜਿਹੜਾ ਹੁੰਦਾ ਵਾ, ਫਿਰ ਤੁਸੀਂ ਕਹਿੰਦੇ ਹੋ ਕਿ ਸਟੂਡੈਂਟਸ ਇਕੱਠੇ ਹੋ ਕੇ ਸਟੂਡੈਂਟਸ ਨੇ ਪੱਥਰ ਸੁੱਟਦੇ ਜੀ, ਪੁਲਿਸ ਨੇ ਧੱਕਾ ਕੀਤਾ ਜੀ, ਇਹ ਕੀਤਾ ਉਹ ਕੀਤਾ, ਆਪਾਂ ਕਰਾਂਗੇ। ਸਾਨੂੰ ਹਿਸਟਰੀ ਨਾ ਯਾਦ ਦਿਵਾਈ ਜਾਵੇ, ਸਾਨੂੰ ਆ ਨਾ ਯਾਦ ਦਿਵਾਇਆ ਜਾਏ ਕਿ ਸਿੱਖਾਂ ਨਾਲ ਕੀ ਹੁੰਦਾ ਵਾ। ਆ ਦਿੱਲੀ, ਹਰਿਆਣਾ, ਯੂਪੀ, ਐਮਪੀ ਨਹੀਂ ਹੈਗਾ, ਪੰਜਾਬ ਆ। ਇੱਥੇ ਸਿੱਖਾਂ ਦੇ ਹੱਕਾਂ ਲਈ ਤੇ ਬਾਕੀ ਕਿਸੇ ਵੀ ਧਰਮ ਦੇ ਹੱਕਾਂ ਲਈ ਜ਼ਰੂਰ ਗੱਲ ਰੱਖੀ ਜਾਵੇਗੀ। ਤੇ ਇਹ ਹੁਣ ਤਾਂ ਸਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਪ੍ਰੂਫ ਆ ਕਿ ਇਸ ਯੂਨੀਵਰਸਿਟੀ ਵਿੱਚ ਸੰਘ ਦੇ ਮੈਂਬਰ ਆ ਕੇ ਆਪਣਾ ਇਵੈਂਟ ਕਰਕੇ ਜਾਂਦੇ ਆ, ਪਰ ਇੱਥੇ ਗੁਰਦੁਆਰਿਆਂ ਦੇ ਅੱਗੇ ਤਾਲੇ ਲੱਗਦੇ ਆ। ਮੈਂ ਆਹੀ ਗੱਲ ਰੱਖ ਕੇ ਆਪਣੀ ਗੱਲ ਖਤਮ ਕਰਾਂਗੀ ਕਿ ਬਹੁਤ ਧੰਨਵਾਦ स्टूडेंट ऑर्गेनाइजेशन से ध्यान दा ते पीएफईएस वालों फुल सपोर्ट रहेगी। ये प्रोटेस्ट जो है वो किसी एक पार्टी का, एक ऑर्गेनाइजेशन का नहीं और ना ये कोई पॉलिटिकल प्रोटेस्ट है। ये जो प्रोटेस्ट है ये स्टूडेंट का प्रोटेस्ट है। इस प्रोटेस्ट में हमारे जो टीचर है, हमारे जो डॉक्टर रितु सिंह जी दिल्ली यूनिवर्सिटी से, और दिल्ली यूनिवर्सिटी से हमारे साथी जो ऑर्गेनाइजेशन ए से दिल्ली के ऑर्गेनाइजेशन के साथी है, वो हमारे बीच में पहुंचे हैं। इस प्रोटेस्ट को करने का मकसद सिर्फ एक ही है कि जो मनुवादी सरकार है, जो केंद्र में बैठी सरकार है, और उन सरकारों की सह से जो वाइस चांसलर जो हमारी पंजाब यूनिवर्सिटी की प्रोफेसर अनुविक, DSW और तमाम जो अथॉरिटी के बंदे हैं, जो मनुवादी एजेंडे के तहत इस स्टूडेंट में जो सबसे बड़ा जो स्टेक होल्डर है उसको इस यूनिवर्सिटी से दूर रखना चाह रहा है, जिसमें ये कह रहा है कि 1 महीने के लिए एसएफएस के संदीप कुमार को इसकी क्लास में जाने का कोई भी अधिकार नहीं बनता, जिसमें पंजाब यूनिवर्सिटी अथॉरिटी मनुवादी सरकार ये कह रही है कि सख्त ऑर्गेनाइजेशन के 3 स्टूडेंट्स को हॉस्टल नंबर 7 में जो इनको रेस्ट्रिकेट करने का काम कर रहे हैं। तो ये पंजाब यूनिवर्सिटी की अथॉरिटी क्या चाहती है कि इस यूनिवर्सिटी में स्टूडेंट ना रहे? ये पंजाब यूनिवर्सिटी की अथॉरिटी क्या चाहती है कि इस हॉस्टल में जो स्टूडेंट ना रहे? अगर इस यूनिवर्सिटी के हॉस्टल में स्टूडेंट नहीं रहेगा तो पंजाब यूनिवर्सिटी की वाइस चांसलर, पंजाब यूनिवर्सिटी के वाइस चांसलर के सलाहकार और तमाम अथॉरिटी के जो लोग हैं जो नहीं चाहते कि इस यूनिवर्सिटी में स्टूडेंट रहे, वो अपने घर वालों को, अपने रिश्तेदारों को यहाँ लेके आए और उनको यहाँ एडमिशन दिलाने का काम करे। जब इनके बच्चों के बारे में इनसे पूछा जाता है तो पता चलता है कि वो अमेरिका की किसी यूनिवर्सिटी में पढ़ाई कर रहे हैं। जब इनके बच्चों के बारे में पूछा जाता है तो लंदन की किसी यूनिवर्सिटी में पढ़ाई कर रहे होते हैं। तो जो बच्चा, जो इस देश का बच्चा, चाहे हरियाणा का, पंजाब, हिमाचल, चंडीगढ़ या देश का तमाम किसी भी क्षेत्र से संबंध रखने वाला बच्चा इस पंजाब यूनिवर्सिटी की खूबसूरती को बना के रखने का काम कर रहा है, तो ये पंजाब यूनिवर्सिटी की मनुवादी सोच का प्रशासन नहीं चाहता कि वो इस देश का बच्चा इस यूनिवर्सिटी में आए और इस यूनिवर्सिटी की जो सुंदरता है उसको बना के रखने का काम करे। इसी के साथ मैं ये भी कहना चाहूंगा कि जब तक जो नोटिस है पंजाब यूनिवर्सिटी की गंदी मानसिकता, मनुवादी मानसिकता की अथॉरिटी ने जो दिया,
कि जिसमें 3 स्टूडेंट को जो हॉस्टल में जाने से रोकने का काम किया। एसएफएस के संदीप को 1 महीने के लिए क्लास और एग्जाम देने से रोकने का काम किया। जब तक पंजाब यूनिवर्सिटी वो नोटिस वापस नहीं लेती, ये जो हमारा कंबाइंड प्रोटेस्ट है, ज्वाइंट प्रोटेस्ट है, ये जारी रहेगा। आशुतोष दिल्ली यूनिवर्सिटी की तरफ से उन साथियों को अपनी सॉलिडारिटी पेश करता हूँ और जो भी साथी लड़ रहे हैं उन सबको अपने ऐसे दिल्ली यूनिवर्सिटी की तरफ से और तमाम लड़ते हुए साथियों की तरफ से एक बार और उन सबको सलाम पेश करता हूँ। जय भीम साथियों, उल जोहार। जिस तरीके से हर यूनिवर्सिटी में, हर कैंपस में और तमाम तरीके के जो स्टूडेंट्स हैं, जो एक ऐसा तबका जो यहाँ की सरकारी तमाम एजेंसियों को चैलेंज करता है, जो बताता है कि इस देश में इस देश की नीतियां कैसी बनेंगी, इस देश की नीतियों को, सरकारी नीतियों को जो क्रिटिकली देखता है, उनको ये लोग इन यूनिवर्सिटी, इन कैंपस से बाहर करने का बार बार चैलेंज करते हैं। लेकिन साथियों, तमाम स्टूडेंट्स कम्युनिटी, तमाम जो लोग लड़ रहे हैं, वो लोग इन तमाम सरकारी एजेंसियों को चैलेंज करते हैं और चैलेंज करके एक बात रखते हैं कि आप लोग लाठी चला लो, सस्पेंड कर दो, या जो भी आपको करना है आप करो। लेकिन हम लोग, हमारी लड़ाई जिस तरह की एक समता मूलक समाज की लड़ाई है, जहां हम सब लोग बराबर रह सके, जहां एसएफएस के जो साथियों को सस्पेंड किया गया है उनको ना किया जा सके, वो तमाम तरीके की जो गैर नीतियां, गैर स्टूडेंट, एंटी स्टूडेंट नीतियां पास हो रही, उनके खिलाफ रह के लड़ सके। ऐसा कैंपस, एक ऐसी यूनिवर्सिटी बनाने का जो स्टूडेंट बार बार प्रॉमिस करते हैं, बार बार उस चीज पर लड़ रहे होते हैं, ये लोग उन लोगों को बाहर करने का काम कर रहे हैं। ऐसा ही हाल कुछ दिल्ली यूनिवर्सिटी का है, ऐसा ही कुछ जेएनयू, जामिया, तमाम सेंट्रल यूनिवर्सिटी और स्टेट यूनिवर्सिटीज का है, जहां पर एक लेगेसी है। वो लेगेसी बड़ी खूबसूरत है कि हम स्टूडेंट्स मिलके गैदर होंगे, कुछ प्रोटेस्ट करेंगे, जो चीजें हमारे खिलाफ हो रही हैं, जो चीजें स्टूडेंट्स के खिलाफ हो रही है, उनके खिलाफ हम अपनी आवाज बुलंद करेंगे। क्योंकि ऐसा किसी प्राइवेट यूनिवर्सिटीज में नहीं होता, ऐसा कोई भी जो कॉर्पोरेट यूनिवर्सिटी होती है उनमें नहीं होता, ये स्टेट यूनिवर्सिटी और सेंट्रल यूनिवर्सिटी में ही होता है। तो वहां पर ये पुलिस, अब बताओ इस पुलिस का क्या काम है? यहाँ पर स्टूडेंट शांतिपूर्वक अपना प्रोटेस्ट कर रहे हैं, अपनी बात रख रहे हैं कि जो भी हमारे साथियों को निकाला गया, सस्पेंड किया गया, उनको वापस लिया जाए, उनको सस्पेंड ना किया जाए, वो तमाम ऐसी नीतियां जो है उनको बार बार हैरेस ना किया जाए। लेकिन जिस तरीके से यूनिवर्सिटी पर स्टूडेंट्स का नहीं, पुलिस का अधिकार ज्यादा हो रहा है, ऐसा ही कुछ दिल्ली यूनिवर्सिटी है, तमाम ऐसी यूनिवर्सिटी का। मैं बार बार आज एक केस और इससे जोड़ना चाहूंगा कि आज ही रोहित वेमुला का केस, वहां की पुलिस ने उसकी फाइल बंद कर दी है, जस्ट बिकॉज कि वो भी हमारी तरह स्टूडेंट था, वो लड़ रहा था, लेकिन उसको मजबूर किया गया ऐसी पुलिस ने खड़े होकर और ऐसे एडमिनिस्ट्रेशन ने सस्पेंड करके कि वो उसको फांसी लगा दी जाए, और वो एट द एंड उनका इंस्टीट्यूशनल मर्डर हुआ। और यही बात रिपीट आज पंजाब यूनिवर्सिटी में हुई, जिस तरीके तमाम साथियों को सस्पेंड किया गया। तो मैं यहाँ से उन तमाम साथियों को, उन तमाम साथी जो जिनको सस्पेंड किया गया, जो लड़ रहे हैं, अपनी सॉलिडरिटी बार बार पेश करता हूँ, उनको अपना जय भीम, उल जोहार पेश करता हूँ। धन्यवाद। शासन मुर्दाबाद, मुर्दाबाद, मुर्दाबाद। तेरी तानाशाही नहीं चलेगी, नहीं चलेगी, नहीं चलेगी। प्रशासन तेरी तानाशाही नहीं चलेगी, नहीं चलेगी, नहीं चलेगी। वाइस चांसलर मुर्दाबाद, मुर्दाबाद, मुर्दाबाद। तख्त बदल दियो, ताज बदल दियो, पेंशन ऑर्डर रद्द करो, रद्द करो, रद्द करो। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਲਗਾਤਾਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕੀਤਾ ਜਾਵੇ ਤੇ ਪੰਜਾਬ ਦਾ ਦਾਅਵਾ ਇੱਥੋਂ ਖਤਮ ਕੀਤਾ ਜਾਵੇ। ਉਹਦੇ 'ਚ ਇੱਕ ਉਸੇ ਕਦਮ ਨੂੰ ਅੱਗੇ ਵਧਾਉਂਦਿਆਂ ਪਿਛਲੇ ਥੋੜ੍ਹੇ ਟਾਈਮ ਪਹਿਲੋਂ ਮਹੀਨਾ ਕੁ ਪਹਿਲੋਂ ਯੂਨੀਵਰਸਿਟੀ ਵਿੱਚ ਰਿਕਰੂਟਮੈਂਟ ਨਿਕਲੀਆਂ ਸੀ, ਜਿਹਦੇ 'ਚ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਨੂੰ ਛਿੱਕੇ ਟੰਗ ਕੇ ਸੈਂਟਰਲਾਈਜ਼ ਪਾਲਿਸੀ ਦੇ ਥਰੂ ਬਾਹਰ ਦੇ ਬੰਦੇ ਇੱਥੇ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਅਤੇ ਉਹਨੂੰ ਠੱਲ ਪਾਉਣ ਵਾਸਤੇ ਜਥੇਬੰਦੀ ਸੱਤ ਵੱਲੋਂ ਪਿਛਲੇ ਅਸੀਂ 18 ਦਿਨਾਂ ਤੋਂ VC ਚੌਂਕ ਦੇ ਬਾਹਰ ਧਰਨੇ 'ਤੇ ਬੈਠੇ ਹੋਏ ਸੀਗੇ। ਅਤੇ ਉਸ ਧਰਨੇ ਦੇ ਦੌਰਾਨ ਥੋੜ੍ਹੇ ਦਿਨ 'ਤੇ ਯੂਨੀਵਰਸਿਟੀ ਨੇ ਸਾਡੇ ਨਾਲ ਨੈਗੋਸ਼ੀਏਸ਼ਨ ਕੀਤੀ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਨੈਗੋਸ਼ੀਏਸ਼ਨ ਅਤੇ ਡਾਇਲੋਗ ਨੂੰ ਛੱਡ ਕੇ, ਜਿਹੜਾ ਕਿ ਇੱਕ ਡੈਮੋਕ੍ਰੈਟਿਕ ਵੇ ਹੁੰਦਾ ਆ, ਕਿ ਸਾਡੇ ਨਾਲ ਗੱਲਬਾਤ ਕਰਕੇ ਇੱਧਰ ਉੱਧਰ ਦਾ ਪ੍ਰੈਸ਼ਰਾਈਜ਼ ਵਾਲਾ ਜਿਹੜਾ ਟੈਕਟਿਕਸ ਆ ਉਹ ਚਲਾਉਣੇ ਸ਼ੁਰੂ ਕਰਤੇ। ਫਿਰ ਸਾਡੀ ਵਾਹ ਪੇਸ਼ ਨਾ ਜਾਂਦੇ ਹੋਏ ਵੇਖ ਕੇ ਅਸੀਂ ਇੱਕ ਪ੍ਰੋਗਰਾਮ ਦਿੱਤਾ ਸੀ 29 ਅਪ੍ਰੈਲ ਨੂੰ, ਜਿਹਦੇ ਵਿੱਚ ਅਸੀਂ ਇੱਕ ਵੱਡੀ ਕਾਲ ਦਿੱਤੀ ਸਾਂਝੇ ਤੌਰ 'ਤੇ ਕਿ ਜਿਹੜਾ ਇਹ ਮਸਲਾ ਆ ਰਿਜ਼ਰਵੇਸ਼ਨ ਪਾਲਿਸੀ ਵਾਲਾ,
ਵੀ ਉਹ ਇੱਕ ਮਸਲਾ ਨਹੀਂ ਹੈ। ਪਾਲਿਸੀਆਂ ਇੱਥੇ ਬਹੁਤ ਹੌਲੀ ਹੌਲੀ ਪੰਜਾਬ ਦੀਆਂ ਜਿੰਨੀਆਂ ਵੀ ਪੰਜਾਬ ਦੇ ਹੱਕ ਦੀਆਂ ਇੱਥੇ ਪਾਲਿਸੀਆਂ ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ। ਤੇ ਅਸੀਂ ਸਾਰੀਆਂ ਜਿਹੜੀਆਂ ਪੰਜਾਬ ਪ੍ਰਸਤੀ ਸੁਹਿਰਦ ਪਾਰਟੀਆਂ ਸੀ ਉਹਨਾਂ ਨੂੰ ਅਸੀਂ ਸੱਦਾ ਲਾਇਆ ਸੀਗਾ ਵੀ ਇਸ ਵੱਡੀ ਕੋਲ ਤੇ ਆਓ ਤੇ ਅਸੀਂ ਇਹਦਾ ਵਿਰੋਧ ਕਰੀਏ। ਤੇ ਉਸ ਦਿਨ ਜਿਹੜਾ ਵਿਰੋਧ ਕੀਤਾ ਉਹਦੇ 'ਚ ਉਹ ਮਾਰਚ ਜਿਹੜਾ ਸੀਗਾ ਪੀਸਫੁਲ, ਅਸੀਂ VC ਚੌਂਕ ਦੇ ਘਰਾਓ ਦਾ ਅਸੀਂ ਉਹ ਦਿੱਤਾ ਸੀਗੀ ਕਾਲ, ਤੇ ਬੜੀ ਪੀਸਫੁਲ ਕਾਲ ਸੀਗੀ। ਔਰ ਉਹਦੇ 'ਚ ਇੱਕ ਜਿਹੜਾ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਯੂਨੀਵਰਸਿਟੀ ਵਿੱਚ ਇੱਕ ਕਲਚਰ ਬਣਾਇਆ ਹੋਇਆ, ਉਹਦੇ 'ਚ ਕੀ ਹੁੰਦਾ ਤੁਸੀਂ ਜਾਣਦੇ ਹੋ, ਤੁਹਾਡੇ ਕਿਸੇ ਕੋਈ ਰਾਈਟਸ 'ਤੇ ਕੋਈ ਹਮਲਾ ਹੁੰਦਾ ਤੁਸੀਂ ਉੱਥੇ ਜਾਂਦੇ ਹੋ, ਪ੍ਰੋਟੈਸਟ ਕਰਦੇ ਹੋ, ਅਥਾਰਟੀਜ਼ ਵੱਲੋਂ ਬੰਦੇ ਤੁਹਾਨੂੰ ਮਿਲਦੇ ਨੇ, ਫਿਰ ਤੁਸੀਂ ਆਪਦੀਆਂ ਡਿਮਾਂਡ ਰੱਖਦੇ ਹੋ। ਉੱਦਾਂ ਹੀ ਅਸੀਂ ਵੀ ਉਸ ਦਿਨ ਉਹਨੂੰ ਰੱਖਿਆ ਹੋਇਆ ਸੀਗਾ, ਪ੍ਰੋਟੈਸਟ ਰੱਖਿਆ ਸੀਗਾ। ਅਥਾਰਟੀਜ਼ ਈਵਨ ਅੰਦਰ ਬੈਠੀਆਂ ਹੋਈਆਂ ਸੀ, ਸਾਡੇ ਹੱਥ 'ਚ ਸਾਡੇ ਪੈਂਫਲੇਟ ਸੀਗੇ, ਡਿਮਾਂਡ ਅਸੀਂ ਜਿਹੜੀਆਂ ਸੀਗੀਆਂ ਉਹ ਲਈਆਂ ਹੋਈਆਂ। ਅਸੀਂ ਅਥਾਰਟੀ ਨੂੰ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜਾ ਸਲੋਗਨ, ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਆ ਵੀ ਧਰਨੇ 'ਚ ਜਾਣਾ, ਸਲੋਗਨ ਰੇਜ਼ ਕਰਨੇ, ਉਹ ਕੀਤੇ। ਅਥਾਰਟੀਜ਼ ਨਾ ਆਈਆਂ। ਫਿਰ ਅਸੀਂ 2 ਨੰਬਰ ਗੇਟ ਜਿਹੜਾ ਉਹਦੇ ਵੱਲ ਪਹੁੰਚ ਕੀਤੀ। ਔਰ ਤੁਸੀਂ ਮੰਨੋ ਕਿ ਗੇਟ 'ਤੇ ਪਹੁੰਚਣ ਤੋਂ 50 ਮੀਟਰ ਦੂਰੀ 'ਤੇ ਹੀ ਇੱਕ ਬੜੀ ਵੱਡੀ ਪੁਲਿਸ ਦੀ ਜਿਹੜੀ ਆ ਲੇਅਰਿੰਗ ਕੀਤੀ ਗਈ ਸੀ। ਉਹਨਾਂ ਨਾਲ ਅਸੀਂ ਡਾਇਲੋਗ ਕੀਤਾ ਵੀ ਸਾਡਾ ਰਾਈਟ ਬਣਦਾ ਆ, ਸਾਡੀ ਯੂਨੀਵਰਸਿਟੀ ਆ, ਇੱਕ ਤਾਂ ਪੁਲਿਸ ਦਾ ਇੱਥੇ ਯੂਨੀਵਰਸਿਟੀ ਵਿੱਚ ਕੋਈ ਕੰਮ ਨਹੀਂ ਹੈਗਾ, ਤੇ ਸਾਨੂੰ ਸਾਡੇ ਅਥਾਰਟੀਜ਼ ਨਾਲ ਗੱਲ ਕਰਨ ਦਿੱਤੀ ਜਾਵੇ। ਤੇ ਪੁਲਿਸ ਵੱਲੋਂ ਜਿਹੜਾ ਧੱਕਾ ਮੁੱਕੀ ਸ਼ੁਰੂ ਕੀਤੀ ਗਈ, ਅਸੀਂ ਉੱਥੇ ਰਜਿਸਟਰ ਕੀਤਾ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ, ਸਾਰੇ ਬੱਚਿਆਂ ਨੇ ਹੱਥ ਉੱਤੇ ਕਰਕੇ ਰਜਿਸਟਰ ਕੀਤਾ ਵੀ ਸਾਡੇ ਵੱਲੋਂ ਧੱਕਾ ਮੁੱਕੀ ਨਹੀਂ ਹੈ, ਪੁਲਿਸ ਵੱਲੋਂ ਕੀਤੀ ਜਾ ਰਹੀ। ਉਸ ਦਿਨ ਫਿਰ ਪੁਲਿਸ ਵੱਲੋਂ ਸਾਡੇ ਕੁਝ ਬੰਦੇ ਜਿਹੜੇ ਆ ਡਿਟੇਨ ਕੀਤੇ ਗਏ, ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਬਸ ਥੋੜ੍ਹੇ ਟਾਈਮ ਬਾਅਦ ਛੱਡ ਦਿੱਤਾ ਗਿਆ। ਪਰ ਉਸ ਇਨਸੀਡੈਂਟ ਨੂੰ, ਜਿਹਦੇ ਵਿੱਚ ਕੁਝ ਵੀ ਨਹੀਂ ਹੋਇਆ, ਉਹਨੂੰ ਆਧਾਰ ਬਣਾ ਕੇ ਕੱਲ੍ਹ ਯੂਨੀਵਰਸਿਟੀ ਨੇ ਜਥੇਬੰਦੀ 7 ਦੇ 7 ਮੈਂਬਰਾਂ ਨੂੰ ਡਿਟੇਨ ਕੀਤਾ। ਉਹਨਾਂ ਨੂੰ 1 ਮਹੀਨੇ ਵਾਸਤੇ ਜਿਹੜਾ ਆ ਕਿ ਯੂਨੀਵਰਸਿਟੀ ਵਿੱਚ ਦਖਲ ਹੋਣ ਤੋਂ ਮਨਾਹੀ ਆ, ਉਹਨਾਂ ਦੀ ਡਿਪਾਰਟਮੈਂਟ ਜਾਣ ਤੋਂ ਮਨਾਹੀ ਆ, ਉਹਨਾਂ ਦੀ ਹੋਸਟਲ ਨੂੰ ਵੀ 1 ਮਹੀਨੇ ਵਾਸਤੇ ਵਕੇਟ ਕਰਨ ਲਈ ਕਹਿ ਦਿੱਤਾ ਗਿਆ। ਈਵਨ ਕਿ ਮਈ ਦਾ ਮਹੀਨਾ ਸਾਰੇ ਬੱਚਿਆਂ ਦੇ ਪੇਪਰ ਆ, ਪੇਪਰ ਦੇਣ ਤੋਂ ਵੀ ਜਿਹੜਾ ਆ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ। ਆਹ ਡਾਕੂਮੈਂਟ ਆ ਜਿਹੜੇ ਸਾਰੇ ਬੱਚਿਆਂ ਨੂੰ ਮਿਲੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਜਿਹੜਾ ਵੀ ਡਿਕਟੇਟੋਰੀਅਲ ਜਿਹਨੂੰ ਕਹਾਂਗੇ ਆਪਾਂ, ਇੱਕ ਫਰਮਾਨ ਜਾਰੀ ਕੀਤਾ। ਔਰ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਆ ਵੀ ਇੱਕ ਪ੍ਰੋਟੈਸਟ ਹੋਵੇ, ਜਿਹੜਾ ਇੱਕ ਪੀਸਫੁਲ ਪ੍ਰੋਟੈਸਟ ਆ, ਉੱਥੇ ਡਾਇਲੋਗ ਕਰਨ ਦੀ ਬਜਾਏ ਯੂਨੀਵਰਸਿਟੀ ਨੇ ਬੱਚਿਆਂ ਨੂੰ ਪੇਪਰ ਦੇਣ ਤੋਂ ਵੀ ਮਨਾ ਕਰਤਾ। ਪੇਪਰ ਮਨਾ ਕਰਨਾ ਇੱਕ ਬੜਾ ਵੱਡਾ ਸਟੈਪ ਆ। ਔਰ ਯੂਨੀਵਰਸਿਟੀ ਦਾ ਕੋਈ ਕੈਲੰਡਰ ਨਹੀਂ ਕਹਿੰਦਾ ਵੀ ਇਸ ਕੰਮ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਅਨਲੈਸ ਐਂਟਿਲ ਕੋਈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਵੇ। ਕੋਈ ਉਸ ਦਿਨ ਬੱਚਿਆਂ ਦੇ ਪਰਚਾ ਨਹੀਂ ਹੋਇਆ, ਵੀ ਕੁਛ ਨਹੀਂ ਹੋਇਆ। ਬੇਸਲੈਸ ਤੇ ਫਾਲਸ ਜਿਹੜਾ ਕੇਸ ਬਣਾ ਕੇ ਬੱਚਿਆਂ ਦੇ ਵਿਰੁੱਧ ਐਡਾ ਵੱਡਾ ਸਟੈਪ ਲਿਆ ਗਿਆ ਆ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੋਂ, ਕਿ ਇਹ ਜਿਹੜਾ ਸਟੈਪ, ਇਹ ਮਤਲਬ ਵੀ ਸਿਰਫ ਇੱਕ ਬੱਚਿਆਂ ਦੇ ਰਾਈਟ 'ਤੇ ਨਹੀਂ ਹਮਲਾ, ਇੱਕ ਸੁਸਾਇਟੀ ਦੇ ਡੈਮੋਕ੍ਰੈਟਿਕ ਰਾਈਟ 'ਤੇ ਵੀ ਹਮਲਾ ਆ। ਤੇ ਇੱਕ ਮਤਲਬ ਵੀ ਇੱਕ ਸੇਫ ਸਪੇਸ ਜਿਹਨੂੰ ਕਹਿੰਦੇ ਵੀ ਡਾਇਲੋਗ ਦੀ ਜਗ੍ਹਾ ਯੂਨੀਵਰਸਿਟੀ ਹੈ ਨਾ, ਉਹਨੂੰ ਖਤਮ ਕਰਕੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਨਾਲ ਜਿਹੜਾ ਵੀ ਖਿਲਵਾੜ ਕੀਤਾ ਜਾ ਰਿਹਾ। ਜੇ ਅੱਜ ਬੱਚੇ ਕਈ ਫਾਈਨਲ ਈਅਰ ਦੇ ਸਟੂਡੈਂਟ ਆ, ਪੇਪਰ ਨਹੀਂ ਦੇ ਪਾਉਂਦੇ ਤੇ ਉਹਨਾਂ ਦੀ ਬੈਕਲੌਗ ਲੱਗਦੀ ਆ ਤੇ ਉਹਨਾਂ ਦਾ ਫਿਊਚਰ ਜਿਹੜਾ ਬਰਬਾਦ ਹੋ ਰਿਹਾ, ਸਿਰਫ ਇੱਕ ਡਾਇਲੋਗ ਡਿਸਕਸ਼ਨ ਲਈ ਜਿਹੜੇ ਬੱਚੇ ਮੰਨ ਰਹੇ। ਔਰ ਇੱਕ ਬੜੀ ਜਸਟ ਪਾਲਿਸੀ ਵੀ ਜਿਹੜੀ ਡਿਮਾਂਡ ਆ ਉਹ ਵੀ ਤੁਹਾਨੂੰ ਮੈਂ ਕਲੀਅਰ ਕਰਦਾ ਕਾਇਦੇ ਨਾਲ। ਯੂਨੀਵਰਸਿਟੀ ਤੇ ਅਸੀਂ ਇਹ ਕਹਿੰਦੇ ਆ, ਬੜੇ ਦਾਅਵੇ ਨਾਲ ਕਹਿੰਦੇ ਆ ਵੀ ਹਿਸਟੋਰੀਕਲੀ ਯੂਨੀਵਰਸਿਟੀ ਜਿਹੜੀ ਆ ਪੰਜਾਬ ਨੂੰ ਬਿਲੋਂਗ ਕਰਦੀ ਆ। ਪਾਰਲੀਮੈਂਟ ਜਿਹੜਾ ਐਕਟ ਵੀ ਆ ਪੰਜਾਬ ਦਾ, ਰੀਆਰਗੇਨਾਈਜੇਸ਼ਨ ਐਕਟ ਦੇ ਥਰੂ ਇਹ ਜਿਹੜੀ ਇੱਥੇ ਆਈ ਸੀਗੀ, ਔਰ ਇਹਦਾ ਨਾਮ ਵੀ ਇੰਟਰਸਟੇਟ ਬੋਡੀ ਕੋਆਪਰੇਟ ਰੱਖਿਆ ਗਿਆ। ਔਰ ਉਹਦੇ 'ਤੇ ਵੀ ਅਸੀਂ ਆਬਜੈਕਸ਼ਨ ਕਰਦੇ ਹਾਂ ਵੀ ਇੰਟਰਸਟੇਟ ਬੋਡੀ ਕੋਆਪਰੇਟ ਤਾਂ ਹੋਵੇ ਵੀ ਇੱਕ ਤੋਂ ਵੱਧ ਸਟੇਟ ਇਹਦੇ 'ਚ ਭਾਈਵਾਲ ਹੋਵੇ। ਕਾਇਦੇ ਨਾਲ ਇਸ ਟਾਈਮ ਇੱਥੇ ਨਾ ਹਿਮਾਚਲ ਦਾ ਸਟੇਕ ਹੈਗਾ ਆ, ਨਾ ਹਰਿਆਣੇ ਦਾ ਇੱਥੇ ਸਟੇਕ ਹੈਗਾ ਆ। ਉਸ ਤੋਂ ਬਾਅਦ ਜੇ ਸੈਂਟਰ ਦੀ ਇੱਥੇ ਗੱਲ ਹੁੰਦੀ ਆ, ਸੈਂਟਰ ਨਾਲ ਵੀ ਪੰਜਾਬ ਦੀ ਜਿਹੜੀ ਇੱਥੇ ਦੀ ਯੂਨੀਵਰਸਿਟੀ ਦੀ ਵੰਡ 60-40 ਦੀ ਜਿਹੜੀ ਵੰਡ ਆ, ਉਹ ਮਤਲਬ ਫਾਈਨੈਂਸ਼ੀਅਲ ਤੌਰ 'ਤੇ ਆ ਵੀ ਜਿਹੜੀ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਆ ਜਾਂ ਉਹਦੇ 'ਚ ਸਟੇਕਸ ਦੀ ਗੱਲ ਆ, ਉਹਦੇ 'ਤੇ ਪੰਜਾਬ ਦਾ ਪੂਰਾ ਦਾਵਾ, ਉਹਦੇ 'ਤੇ ਕਿਸੇ ਹੋਰ ਦੂਜੀ ਪਾਰਟੀ ਦਾ ਦਾਵਾ ਨਹੀਂ। ਈਵਨ ਕਿ ਜਿਹੜੇ ਗਵਰਨੈਂਸ ਰੂਲ ਆ ਵੀ ਪੰਜਾਬ ਸਿਵਲ ਸਰਵਿਸਿਜ਼ ਰੂਲ ਇੱਥੇ ਫੋਲੋ ਕੀਤੇ ਜਾਂਦੇ ਨੇ, ਉਹ ਚਾਹੇ ਟੀਚਰਾਂ ਦੀ ਉਹ ਇੰਪਲੋਈਜ਼ ਦੀ ਗੱਲ, ਉਹਦੇ 'ਚ ਭਾਵੇਂ ਟੀਚਰ ਵੀ ਹੁੰਦੇ ਆ। ਇਹਦੇ 'ਤੇ ਬਾਰ-ਬਾਰ ਇਸ ਗੱਲ 'ਤੇ ਝੂਠ ਬੋਲਿਆ ਜਾਂਦਾ ਵੀ ਹਾਂਜੀ ਜੀ ਇਹ UGC ਦੇ ਅਧੀਨ, UGC ਇੱਕ ਮਤਲਬ ਗ੍ਰਾਂਟ ਕਮਿਸ਼ਨ ਆ, ਉਹਦਾ ਰੋਲ ਆ ਵੀ ਯੂਨੀਵਰਸਿਟੀ ਵਿੱਚ ਜਿਹੜੇ ਟੀਚਿੰਗ ਆ ਜਾਂ ਉਹਦੇ ਵਿੱਚ ਰਿਸਰਚ ਜਿਹੜੀ ਉਹਦੇ 'ਤੇ ਰეკਮੈਂਡੇਸ਼ਨ ਦੇਣਾ ਜਾਂ ਉਹਦੇ 'ਚ ਪਾਲਿਸੀ ਮੇਕਿੰਗ। ਹੁਣ UGC ਨੇ ਇਹ ਕਿਹਾ ਹੋਇਆ ਕਿ ਜਿਹੜੇ ਟੀਚਰ ਆ ਉਹਨਾਂ ਦੀ 60 ਸਾਲ ਉਮਰ ਹੋਣੀ ਚਾਹੀਦੀ ਆ, ਉਹ UGC ਵੱਲੋਂ ਆ, ਉਹ ਸੈਂਟਰ ਵੱਲੋਂ ਨਹੀਂ ਆ। ਸੈਂਟਰ ਦੀ ਜਿਹੜੀ ਪਾਲਿਸੀ ਉਹ 65 ਸਾਲ ਕਹਿੰਦੀ, ਪੰਜਾਬ ਦੀ ਜਿਹੜੀ 58 ਸਾਲ। ਉਸ ਨੂੰ ਆਧਾਰ ਬਣਾ ਕੇ ਇੱਥੇ ਦਾਅਵਾ ਕੀਤਾ ਜਾਂਦਾ ਵੀ ਹਾਂਜੀ ਜੀ ਇਹ ਸੈਂਟਰਲਾਈਜ਼ ਯੂਨੀਵਰਸਿਟੀ ਆ, ਜਾਂ ਟੀਚਰ ਇੱਥੇ ਮੰਗ ਕਰਦੇ ਆ ਵੀ ਇਹਨੂੰ ਸੈਂਟਰਲਾਈਜ਼ ਕੀਤਾ ਜਾਵੇ। ਤੇ ਸਾਡੀ ਸਿੰਪਲ ਜੀ ਡਿਮਾਂਡ ਆ ਵੀ ਜਿਹੜੇ ਇੰਪਲੋਈਜ਼ ਨੇ ਇੱਥੇ,
ਜਦੋਂ ਗਵਰਨ ਹੋ ਰਹੇ ਨੇ ਉਹਨਾਂ ਤੇ ਜਿਹੜੇ ਰੂਲਸ ਲੱਗ ਰਹੇ ਨੇ ਉਹ ਪੰਜਾਬ ਸਿਵਲ ਸਰਵਿਸਿਜ਼ ਰੂਲ ਲੱਗ ਰਹੇ ਨੇ। ਉਸੇ ਰੂਲਸ ਦੇ ਅੰਡਰ ਹੀ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਹੁੰਦੀ ਆ ਵੀ ਜਦੋਂ ਓਵਰਆਲ ਪਾਲਿਸੀ ਉੱਥੇ ਡਿਕਟੇਸ਼ਨ ਉਹਨਾਂ ਦਾ ਪੇ ਕਮਿਸ਼ਨ ਹੋ ਗਿਆ, ਉਹਨਾਂ ਦੀ ਰਿਟਾਇਰਮੈਂਟ ਹੋ ਗਈ, ਜਾਂ ਉਹਦੇ 'ਚ ਮੈਂ ਤੁਹਾਨੂੰ UGC ਦੀ ਐਕਸੈਪਸ਼ਨ ਦੱਸੀ ਆ ਉਹ ਵੀ ਟੀਚਿੰਗ ਦੇ ਮਾਮਲੇ 'ਚ। ਹੋਰ ਸਾਰੀਆਂ ਜਿੰਨੀਆਂ ਸਹੂਲਤਾਂ ਜਿਹੜੀਆਂ ਜੋ ਵੀ ਆ ਜੇ ਪੰਜਾਬ ਸਿਵਲ ਸਰਵਿਸਿਜ਼ ਰੂਲ ਦੇ ਅੰਡਰ ਆਉਂਦੇ ਆ ਤੇ ਉਹਨਾਂ ਦੀ ਜਦੋਂ ਭਰਤੀ ਹੋ ਰਹੀ ਆ ਉਹ ਸੈਂਟਰਲਾਈਜ਼ ਕਿਉਂ ਹੋਵੇ? ਜਾਂ ਈਵਨ ਕਿ ਉਹਦੇ 'ਚ ਵੀ ਜਿਹੜੀ ਯੂਨੀਵਰਸਿਟੀ ਆ ਉਹਨੇ ਬੜੀ ਧਾਂਦਲੀ ਕੀਤੀ ਹੋਈ ਆ, ਜਿੱਥੇ ਉਹ ਕੀ ਕਰ ਰਹੀ ਆ ਵੀ ਪਿਛੜੇ ਵਰਗ ਨੂੰ ਜਾਂ ਦਲਿਤ ਵਰਗ ਨੂੰ ਮਿਨੀਮਮ ਜਿਹੜੀ ਆ ਰਿਜ਼ਰਵੇਸ਼ਨ ਦਿੱਤੀ ਜਾ ਰਹੀ। ਉਹਦੇ 'ਚ ਕੀ ਕੀਤਾ ਜਾ ਰਿਹਾ ਵੀ ਜਿਹੜੀ ਜਿਵੇਂ ਪੰਜਾਬ 'ਚ ਕਿਸੇ ਭਾਈਚਾਰੇ ਨੂੰ ਘੱਟ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ ਤੇ ਸੈਂਟਰ 'ਚ ਵੱਧ ਦਿੱਤੀ ਜਾ ਰਹੀ ਹੈ ਤੇ ਉੱਥੇ ਪੰਜਾਬ ਦੀ ਲਾਗੂ ਹੋ ਰਹੀ ਆ। ਦੂਸਰੇ ਕਿਸੇ ਕੈਟੇਗਰੀ 'ਚ ਜੇ ਪੰਜਾਬ ਨੂੰ ਵੱਧ ਦਿੱਤੀ ਜਾ ਰਹੀ ਹੈ, ਸੈਂਟਰ ਨੂੰ ਘੱਟ ਦਿੱਤੀ ਜਾ ਰਹੀ ਆ ਤੇ ਉੱਥੇ ਸੈਂਟਰ ਦੀ ਹੋ ਰਹੀ ਆ। ਸੋ ਇਹ ਮਤਲਬ ਸਾਡੀ ਡਿਮਾਂਡ ਵੀ ਹੈ ਯੂਨੀਵਰਸਿਟੀ ਅੱਗੇ ਵੀ ਇਹ ਜਿਹੜੀ ਪਾਲਿਸੀ ਉਹ ਯੂਨੀਫਾਰਮ ਹੋਣੀ ਚਾਹੀਦੀ ਆ। ਤੇ ਯੂਨੀਫਾਰਮ ਦਾ ਮਤਲਬ ਇਹ ਨਹੀਂ ਵੀ ਇਹ ਮਤਲਬ ਸੈਂਟਰਲਾਈਜ਼ ਹੋਵੇ। ਇਹ ਪੰਜਾਬ ਦਾ ਇਹਦੇ 'ਤੇ ਪੂਰਾ ਰਾਈਟ ਬਣਦਾ ਆ ਔਰ ਇਹ ਪੰਜਾਬ ਦੇ ਸਰਵਿਸ ਰੂਲ ਦੇ ਅਕੋਰਡਿੰਗ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਇੱਥੇ ਲੱਗਣੀ ਚਾਹੀਦੀ ਆ। ਬਾਕੀ ਪੰਜਾਬ ਦੇ ਆਪਾਂ ਬਾਕੀ ਜਿੰਨੇ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ ਉਹਦੇ 'ਚ ਜਿਹੜੇ ਨੌਨ ਟੀਚਿੰਗ ਇੰਪਲੋਈ ਵੀ ਹੁੰਦੇ ਨੇ, ਉਹਦੇ 'ਚ ਟੀਚਰ ਐਸੋਸੀਏਸ਼ਨ ਵੀ ਹੁੰਦੀਆਂ ਨੇ, ਉਹਦੇ 'ਚ ਹੋਰ ਆਰਗੇਨਾਈਜੇਸ਼ਨਾਂ ਵੀ ਜਿਵੇਂ ਹੈਗੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ 'ਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਵੀ ਅੱਜ ਜਿਹੜਾ ਇਹ ਨਿਕਲਿਆ ਆ ਵੀ ਇਹ ਸਿੱਧਾ ਜਿਹੜੀ ਡੈਮੋਕ੍ਰੈਟਿਕ ਵੋਇਸ ਨੂੰ ਉਹਨੂੰ ਕਰਬ ਕੀਤਾ ਜਾ ਰਿਹਾ। ਜੇ ਅੱਜ ਐਕਸ਼ਨ ਸਾਡੇ 'ਤੇ ਲਿੱਤਾ ਜਾਂਦਾ ਆ, ਲੈ ਹੀ ਲਿਆ ਇਹਨਾਂ ਨੇ, ਔਰ ਜੇ ਅਨਚੈੱਕਡ ਅਸੀਂ ਜਾਣ ਦਿੰਦੇ ਹਾਂ, ਇਹਦੇ 'ਤੇ ਕੋਈ ਅਸੀਂ ਵੱਡੀ ਕਾਲ ਨਹੀਂ ਦਿੰਦੇ ਜਾਂ ਇਹ ਯੂਨੀਵਰਸਿਟੀ ਜੇ ਵਾਪਸ ਨਹੀਂ ਕਰਵਾਉਂਦੇ ਤੇ ਪ੍ਰੈਜ਼ੀਡੈਂਟ ਜਿਹੜਾ ਇਹੀ ਸੈੱਟ ਕੀਤਾ ਜਾਊਗਾ ਵੀ ਜਿਹੜਾ ਕੋਈ ਧਰਨੇ 'ਤੇ ਬੈਠਾ ਆ ਉਹਨੂੰ ਸਿੱਧਾ ਪੇਪਰਾਂ 'ਚੋਂ ਬਾਹਰ ਕਰ ਦਿਓ ਵੀ ਤਾਂ ਕਿ ਉਹ ਧਰਨਾ। ਹੁਣ ਸਾਡੇ 'ਤੇ ਨੈਗੋਸ਼ੀਏਸ਼ਨ ਕੀ ਕੀਤੀ ਜਾ ਰਹੀ ਆ ਵੀ ਤੁਸੀਂ ਧਰਨੇ ਤੋਂ ਉੱਠ ਜਾਓ, ਤੁਹਾਨੂੰ ਇਹ ਜਿਹੜਾ ਆ ਆਪਾਂ ਨੋਟਿਸ ਵਾਪਸ ਲੈ ਲੈਂਦੇ। ਯੂਨੀਵਰਸਿਟੀ ਨੂੰ ਅਸੀਂ ਸਿੱਧਾ ਮਤਲਬ ਵੀ ਕਲੈਰੀਫਾਈ ਕਰਨਾ ਚਾਹੁੰਦੇ ਹਾਂ। ਸਾਡੀ ਇੱਕੋ ਇੱਕ ਡਿਮਾਂਡ ਇਸ ਮਸਲੇ 'ਤੇ ਇਹ ਹੈਗੀ ਆ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਆ ਇਸ ਸਟੈਪ ਨੂੰ ਵਾਪਸ ਲਵੇ ਵੀ ਇਹਦੇ 'ਚ ਕੋਈ ਸਮਝੌਤਾ ਨਹੀਂ ਹੋਣਾ। ਜੇ ਸਮਝੌਤਾ ਅੱਜ ਕਰਦੇ ਆ ਤੇ ਕੱਲ੍ਹ ਨੂੰ ਇਹ ਪ੍ਰੈਜ਼ੀਡੈਂਟ ਸੈੱਟ ਹੋਊਗਾ ਇੱਥੇ ਵੀ ਸਮਝੌਤੇ ਇੱਦਾਂ ਕੀਤੇ ਜਾਊਗੇ ਵੀ ਇਹਨਾਂ ਕਦੇ ਵੀ ਕਿਸੇ ਦੇ ਮਤਲਬ ਵੀ ਬੰਦੂਕ ਰੱਖ ਕੇ ਸਿਰ 'ਤੇ ਤੁਸੀਂ ਸਮਝੌਤੇ ਨਹੀਂ ਹੁੰਦੇ। ਉਹ ਡਿਕਟੇਟਰਸ਼ਿਪ ਆ, ਉਹ ਤੁਹਾਡੇ ਨਾਲ ਧੱਕਾ ਹੋ ਰਿਹਾ। ਇੱਥੇ ਵੀ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਇਹਨੂੰ ਵਾਪਸ ਲਵੇ ਵੀ। ਇਸ ਤੋਂ ਇਲਾਵਾ ਇੱਕ ਹੋਰ ਯੂਨੀਵਰਸਿਟੀ ਨੇ ਸਰਕੂਲਰ ਕੱਢਿਆ ਰਜਿਸਟਰਾਰ ਦੇ ਥਰੂ ਜਿਹਦੇ 'ਚ ਇਹ ਡਿਕਟੇਟ ਕੀਤਾ ਗਿਆ ਆ ਵੀ ਧਰਨਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਕਿੱਥੇ ਲਾਉਣਾ ਉਹਦੀ ਪਰਮਿਸ਼ਨ ਲਈ ਜਾਵੇ, ਉਹਦੇ 'ਚ ਕਿੰਨੇ ਬੰਦੇ ਸ਼ਾਮਿਲ ਹੋਣੇ ਉਹਦੀ ਪਰਮਿਸ਼ਨ ਲਈ ਜਾਵੇ, ਉਹ ਮਾਰਚ ਕੱਢਣਾ ਉਹਦੀ ਪਰਮਿਸ਼ਨ ਲਈ ਜਾਵੇ। ਈਵਨ ਕਿ ਸਲੋਗਨ ਵੀ ਜਿਹੜੇ ਆ ਉਹ ਵੀ ਡਿਕਟੇਟ ਕੀਤੇ ਗਏ ਆ ਜੀ, NTO ਨਹੀਂ ਹੋਣੇ ਚਾਹੀਦੇ, ਉਹਦੇ 'ਚ ਨਾਮ ਨਹੀਂ ਹੋਣਾ ਚਾਹੀਦਾ। ਜਦ ਕਿ ਅਸੀਂ ਇਹ ਗੱਲ ਕਹਿੰਦੇ ਹੁੰਦੇ ਹਾਂ ਵੀ ਸਲੋਗਨ ਜਦੋਂ ਵੀ ਅਸੀਂ ਕਦੀ ਲਾਈਦੇ ਆ ਉਹ ਅਹੁਦੇਦਾਰ 'ਤੇ ਲਾਈਦੇ, ਉਸ ਅਥਾਰਟੀ ਦੇ ਖਿਲਾਫ ਲਾਈ ਆ ਜਿਹਦੀ ਕੈਪੈਸਿਟੀ 'ਚ ਉਹ ਆਰਡਰ ਪਾਸ ਹੋਇਆ। ਨਾਮ ਅਸੀਂ ਪਹਿਲਾਂ ਵੀ ਕਦੀ ਨਹੀਂ ਲਏ। ਈਵਨ ਕਿ ਉਹਦੇ ਤੱਕ ਐਡਾ ਨਾਦਰਸ਼ਾਹੀ ਫਰਮਾਨ ਆ ਵੀ ਉਹਦੇ 'ਚ ਇਹ ਵੀ ਲਿਖਿਆ ਵੀ ਤੁਸੀਂ ਵੋਇਸ ਕਿੰਨੀ ਕੁ ਰੱਖਣੀ ਆ, ਧਰਨਾ ਲਾਉਣਾ ਆਸ-ਪਾਸ ਡਿਸਟਰਬੈਂਸ ਨਾ ਹੋਵੇ ਵੀ ਬੋਲਿਆਂ ਨੂੰ ਸੁਣਾਉਣ ਵਾਸਤੇ ਤੇ ਧਰਨੇ ਇੱਥੇ ਲਾਏ ਜਾਂਦੇ ਆ। ਜੇ ਉਹਦੀ ਆਵਾਜ਼ ਵੀ ਦੱਬਣੀ ਆ ਤੇ ਫਿਰ ਇੱਥੇ ਧਰਨੇ ਲਾਉਣ ਦਾ ਫਾਇਦਾ ਨਹੀਂ ਆ। ਇਹ ਯੂਨੀਵਰਸਿਟੀ ਸਿੱਧਾ ਲਿਖ ਕੇ ਦੇ ਦੇ ਵੀ ਇਹ ਡੈਮੋਕ੍ਰੈਟਿਕ ਰਾਈਟ 'ਚ ਨਹੀਂ ਹੁੰਦਾ, ਇਹ ਕਨਸਟੀਟਿਊਸ਼ਨ ਵਿੱਚ ਨਹੀਂ ਹੁੰਦਾ। ਔਰ ਇਹ ਸਿਰਫ ਬੱਚਿਆਂ ਲਈ ਨਹੀਂ ਕੱਢਿਆ ਗਿਆ ਆਰਡਰ, ਇਹ ਜਿੰਨੀਆਂ ਇੱਥੇ ਸਟੇਕ ਹੋਲਡਰ ਨੇ, ਇੰਪਲੋਈਜ਼ ਨੇ, ਪੁੱਟਾਂ ਨੇ, ਸਾਰਿਆਂ ਦੀ ਆ। ਤੇ ਜੇ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਤੇ ਸਿਰਫ ਸਟੂਡੈਂਟਸ 'ਤੇ ਨਹੀਂ ਸਾਰੇ ਬੱਚਿਆਂ 'ਤੇ ਹੋਣਾ ਚਾਹੀਦਾ ਹੈ। ਸੋ ਇਹ ਯੂਨੀਵਰਸਿਟੀ ਸਾਡੀ ਡਿਮਾਂਡਸ 'ਤੇ ਵੀ ਗੌਰ ਕਰੇ। ਬੜੀ ਜਸਟ ਲੀਗਲ ਤੌਰ 'ਤੇ ਵੀ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਵੀ ਬੜੀ ਲੀਗਲ ਤੌਰ 'ਤੇ ਵੀ ਰਾਈਟ ਡਿਮਾਂਡ ਹੈ, ਜਸਟ ਡਿਮਾਂਡ ਹੈ। ਅਤੇ ਦੂਜਾ ਇਹ ਜਿਹੜੀ ਆ ਨਾਦਰਸ਼ਾਹੀ ਫਰਮਾਨ ਆ ਵੀ ਜਿਹੜਾ ਬੱਚਿਆਂ ਨਾਲ ਧੱਕਾ ਕੀਤਾ ਜਾ ਰਿਹਾ ਇਹ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਹੋਊਗਾ। ਇਹਨੂੰ ਅਨਕੰਡੀਸ਼ਨਲੀ ਜਿਹੜਾ ਵਾਪਸ ਲਿਆ ਜਾਵੇ। ਨੰਬਰ 1 ਤੇ ਨੰਬਰ 2 ਤੁਸੀਂ ਪ੍ਰਧਾਨ ਹੋਇਆ ਸੀ ਉਹ ਕਿੱਥੇ ਆ ਸਾਰੇ ਮਸਲੇ ਉਠਾਏ। ਦੇਖੋ ਜਿਹੜਾ ਤੇ ਗੱਲ ਹੈਗਾ ਇਹਦੇ 'ਚ ਦੋ ਨੇ। ਜਿਹੜਾ ਤੇ ਇੱਕ ਆ ਲੇਟੈਸਟ ਆਰਡਰ ਆਇਆ ਆ ਜਿਹਦੇ ਵਿੱਚ ਵੀ ਬੱਚਿਆਂ ਨਾਲ ਧੱਕਾ ਹੋਇਆ, ਇਹਦੇ ਤੇ ਅੱਜ ਪ੍ਰੋਟੈਸਟ ਕਾਲ ਆ ਜਿਹੜੀ ਤੁਸੀਂ ਉਹ ਵੇਖੋ ਪੋਸਟਰ, ਤੁਸੀਂ ਸਾਰੇ ਜਥੀਆਂ ਬੰਦੀਆਂ ਆ ਰਹੀਆਂ ਨਾ ਐਕਸੈਪਟ ABVP। ਉਹ ਗੱਲ ਕਲੀਅਰ ਇੱਥੇ ਹੈਗੀ ਆ ਵੀ ਸੰਘ ਦਾ BJP ਦਾ ਇੱਥੇ ਜ਼ੋਰ ਆ, ਐਡਮਿਨਿਸਟ੍ਰੇਸ਼ਨ ਹੈਂਡ ਇਨ ਗਲਵ ਚੱਲਦੀ ABVP ਨਾਲ, ਉਹਨਾਂ ਨੇ ਕਿਤੇ ਵੀ ਇੱਥੇ ਸ਼ਾਮਿਲ ਨਹੀਂ ਹੋਣਾ ਹੁੰਦਾ। ਦੂਜੀ ਗੱਲ ਜਿਹੜਾ ਤੁਸੀਂ ਸਾਡੀ ਡਿਮਾਂਡ ਦੀ ਗੱਲ ਕਹਿ ਰਹੇ ਆ ਉਹਦੇ 'ਚ ਇਸ ਕਰਕੇ ਜਥੇਬੰਦੀਆਂ ਦਾ ਉਹ ਹੈ ਕਿ ਹਰ ਇੱਕ ਦਾ ਵਿਚਾਰ ਦਾ ਵਖਰੇਵਾਂ। ਅਸੀਂ ਤਾਂ ਉਹਨਾਂ ਨੂੰ ਇਨਵੀਟੇਸ਼ਨ ਵੀ ਦਿੱਤਾ ਹੋਇਆ ਵੀ ਇਸ 'ਤੇ ਤੁਸੀਂ ਡਾਇਲੋਗ ਰੱਖ ਸਕਦੇ ਆ, ਆਪਾਂ ਇਹਦੇ 'ਤੇ ਡਿਸਕਸ਼ਨ ਰੱਖ ਸਕਦੇ ਹਾਂ। ਪਰ ਜੇ ਕੋਈ ਬੰਦਾ ਇੱਥੇ ਆਵੇ ਮਤਲਬ ਪੰਜਾਬ ਦੇ ਉਹਦੇ ਤੋਂ ਚੁਣ ਕੇ ਆਉਂਦਾ ਆ, ਪੰਜਾਬ ਦੇ ਉਹਦੇ ਧਰਤੀ 'ਤੇ, ਯੂਨੀਵਰਸਿਟੀ ਪੰਜਾਬ ਦੀ ਧਰਤੀ 'ਤੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਹ ਸ਼ਹਿਰ ਵੀ ਉਹ ਉਜਾੜ ਕੇ ਵਸਾਇਆ ਗਿਆ ਤੇ ਯੂਨੀਵਰਸਿਟੀ ਵੀ ਉਹਨਾਂ ਨੇ,
ਤੇ ਯੂਨੀਵਰਸਿਟੀ ਵੀ ਜਿਹੜੀ ਸਿੱਖ ਸਰਦਾਰਾਂ ਵੱਲੋਂ 1900 ਮਤਲਬ ਲਾਹੌਰ ਦੇ ਵਿੱਚ ਸ਼ੁਰੂ ਕੀਤੀ ਸੀਗੀ 18 ਵੀ ਇਸ ਕਰਕੇ ਅਸੀਂ ਹਿਸਟੋਰੀਕਲੀ ਇਹਦੇ ਤੇ ਦਾਅਵਾ ਰੱਖਦੇ ਹਾਂ। ਹੁਣ ਕੱਲ ਦੇ ਬੱਚੇ ਬਾਹਰੋਂ ਆਣ ਕੇ ਜਾਂ ਬੰਦੇ ਬਾਹਰੋਂ ਆਣ ਕੇ ਜਿਨ੍ਹਾਂ ਨੂੰ ਫੈਸਿਲੀਟੇਟ ਇੱਥੇ ਕੀਤਾ ਜਾ ਰਿਹਾ, ਜਿਹੜੇ ਇੱਥੋਂ ਦੇ ਜਾਏ ਨਹੀਂ ਹੈਗੇ, ਔਰ ਉਹਨਾਂ ਨੇ ਤਾਂ ਇਹ ਗੱਲ ਕਹਿਣੀ ਆ। ਹੁਣ ਉਹਦੇ 'ਚ ਸਿਰਫ ਇੱਕ ਗੱਲ ਇਹ ਨਹੀਂ ਹੈ ਵੀ ਬਾਹਰੋਂ ਬੰਦੇ ਆਏ ਉਹਨਾਂ ਦਾ ਮੋਰਲ ਤੌਰ ਤੇ ਇਖਲਾਕੀ ਤੌਰ ਤੇ ਇਹਦੇ ਨਾਲ ਰਿਲੇਟ ਕਰਦੇ। ਦੂਜੀ ਗੱਲ ਇਹ ਹੈ ਵੀ ਟੀਚਰਸ ਜਿਹੜੇ ਆ ਵੀ ਬਾਹਲੇ ਬੰਦਿਆਂ ਦਾ ਇੱਥੇ ਜਿਹੜਾ ਆਪਣਾ ਨਿੱਜ ਵੀ ਹੈਗਾ। ਹੁਣ ਟੀਚਰ ਇੱਥੋਂ ਦਾ ਪੰਜਾਬ ਦੇ ਯੂਨੀਵਰਸਿਟੀ ਆ, ਇੱਥੋਂ ਦਾ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਇੱਥੋਂ ਦਾ ਸਾਰਾ ਕਰ ਕਰਾ ਕੇ ਉਹ ਅੱਜ ਇਹਦੇ ਐਂਟੀ ਕਿਉਂ ਭੁਗਤ ਰਹੇ ਆ ਕਿ ਸਿਰਫ ਉਹਨਾਂ ਦੀ ਉਮਰ ਜਿਹੜੀ ਆ 60 ਤੋਂ 65 ਸਾਲ ਹੋ ਜੇ। ਵੀ ਸਿਰਫ ਇੱਕ ਉਹਨਾਂ ਦੀ ਸੈਂਟਰਲਾਈਜ਼ ਕਰਨ ਦਾ ਕੀ ਇੱਕ ਕਾਰਨ ਆ ਵੀ ਸਾਡੀ ਤਨਖਾਹ ਜਿਹੜੀ ਉਹ ਵੱਧ ਜੂਗਾ। ਉਹਦੇ ਤੇ ਆਪਣਾ ਮੋਰਲ ਤੌਰ ਤੇ ਇਖਲਾਕੀ ਤੌਰ ਤੇ ਆਪਣੇ ਆਪ ਨਾਲ ਜਾਂ ਯੂਨੀਵਰਸਿਟੀ ਨਾਲ ਧਰੋਕ ਮਾ ਕੇ ਜਾਂ ਸਰਕਾਰ ਨਾਲ ਪੰਜਾਬ ਨਾਲ ਜਿਹਨੂੰ ਇਨ ਲਾਰਜਰ ਕੰਟੈਕਸਟ ਧਰੋਕ ਮਾ ਕੇ ਸਿਰਫ ਆਪਣਾ ਨਿੱਜ ਜਿਹੜਾ ਵੇਖ ਰਹੇ ਆ। ਪੰਜਾਬ ਸਰਕਾਰ ਦਾ ਲੋਕਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਫਿਰ ਉਹ ਕਿਉਂ ਨਹੀਂ ਜਿਹੜੇ ਸੈਲਰੀ ਹਾਲਾਤ ਰਾਈਟ ਸਾਡਾ ਲਗਾਤਾਰ ਮਤਲਬ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਨਾਲ ਸਾਡਾ ਲਗਾਤਾਰ ਰਾਬਤਾ ਇਸ ਗੱਲ ਤੇ ਹੋ ਰਿਹਾ। ਤੇ ਜਿਹੜੀ ਗੱਲ ਵੀ ਸਾਡੀ ਨੈਗੋਸ਼ੀਏਸ਼ਨ ਵੀ ਇਸ ਟਾਈਮ ਯੂਨੀਵਰਸਿਟੀ ਨਾਲ ਚੱਲ ਰਹੀ ਆ, ਕਿਉਂਕਿ ਯੂਨੀਵਰਸਿਟੀ ਬੱਚਿਆਂ ਨੂੰ ਮਤਲਬ ਇੱਕ ਸਬਸਟੈਂਸ਼ੀਅਲ ਗਰਾਊਂਡ ਦੇਣ ਦੀ ਬਜਾਏ ਗੋਲ ਜੇ ਅਸੀਂ ਪੋਜ਼ਿਟਿਵ ਅਸ਼ੋਰੈਂਸ ਦਿੰਦੇ ਅਸੀਂ ਤੁਹਾਡੇ ਨਾਲ ਆ ਕਹਿ ਕੇ ਵਰਬਲੀ ਬੱਚਿਆਂ ਨੂੰ ਘੁਮਾ ਰਹੀ ਪਿਛਲੇ 20 ਦਿਨਾਂ ਤੋਂ, ਔਰ ਪਿੱਛੋਂ ਦੀ ਇਹ ਐਕਸ਼ਨ ਲੈ ਰਹੀ ਆ। ਸੋ ਅਸੀਂ ਸਾਡੀ ਜਿਹੜੀ ਮਤਲਬ ਨੈਗੋਸ਼ੀਏਸ਼ਨ ਤੇ ਵੀ ਐਂਡ ਜਿੱਥੇ ਖਤਮ ਹੋਈ ਹੈ ਉਹਦੇ 'ਚ ਵੀ ਅਸੀਂ ਇਹ ਕਿਹਾ ਸੀਗਾ ਵੀ ਪੰਜਾਬ ਗਵਰਨਮੈਂਟ ਨੂੰ ਵੀ ਇਹਦੇ 'ਚ ਧਿਰ ਬਣਾਇਆ ਜਾਵੇ। ਉਹ ਸਰਦਾਰ ਮਤਲਬ ਕੁਲਤਾਰ ਸਿੰਘ ਸੰਧਵਾ ਨਾਲ ਸਾਡੀ ਪਰਸਨਲ ਤੌਰ ਤੇ ਇਹ ਗੱਲ ਹੋਈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ 2 ਜਿਹੜੇ ਪੰਜਾਬ ਦੇ MLA ਆ ਜਿਹੜੇ ਰਿਪਰੈਜ਼ੈਂਟੇਟਿਵ ਹੁੰਦੇ ਆ ਸੈਨੇਟ 'ਚ ਇਹਦੇ ਵੀ ਉਹਨਾਂ ਦੀ ਮੈਂ ਡਿਊਟੀ ਲਾ ਦਿੰਦਾ ਆ ਵੀ ਜੇ ਉਹ ਉੱਥੇ ਯੂਨੀਵਰਸਿਟੀ ਆਵੇ। ਪਰ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਇਸ ਗੱਲ ਤੇ ਨਹੀਂ ਆ ਰਹੀ ਕਿ ਪੰਜਾਬ ਨੂੰ ਇੱਥੇ ਧਿਰ ਬਣਾਇਆ ਜਾਵੇ। ਉਹਦਾ ਵੱਡਾ ਕਾਰਨ ਆ ਉਹਨਾਂ ਨੂੰ ਇਹ ਆ ਕਿ ਹਾਂ ਕੱਲ੍ਹ ਨੂੰ ਬੱਚਿਆਂ ਨੂੰ ਤੇ ਅਸੀਂ ਧੋਖਾ ਦੇ ਸਕਦੇ ਹਾਂ ਤੇ ਪੰਜਾਬ ਸਰਕਾਰ ਨੂੰ ਫਿਰ ਇਹ ਧੋਖਾ ਦੇਣਾ ਇਹ ਮਤਲਬ ਮੋਰਲ ਤੌਰ ਤੇ ਵੀ ਗਲਤ ਆ। ਕਿਉਂਕਿ ਇੱਕ ਤਾਂ ਯੂਨੀਵਰਸਿਟੀ ਇਸ ਟਾਈਮ ਪੰਜਾਬ ਸਰਕਾਰ ਤੋਂ ਪੂਰਾ ਫੰਡ ਵੀ ਲੈ ਰਹੀ ਆ। ਪੰਜਾਬ ਸਰਕਾਰ ਕੋਈ ਐਕਸ਼ਨ ਤਾਂ ਲੈ ਸਕਦੀ ਹੈ ਨਾ, ਕਿਉਂਕਿ ਜੇਕਰ ਪੰਜਾਬ ਦੇ ਸਰਵਿਸ ਰੂਲ ਨਹੀਂ ਮੰਨਦੀ ਯੂਨੀਵਰਸਿਟੀ ਤੇ ਫੰਡ ਲੈ ਰਹੀ ਹੈ ਫਿਰ ਘਾਟ ਅਸੀਂ ਇਹ ਗੱਲ ਰੱਖੀ ਹੋਈ ਹੈ ਸਰਕਾਰ ਦੇ ਅੱਗੇ ਤੇ ਸਰਕਾਰ ਨੂੰ ਮਤਲਬ ਸੁਣਨੀ ਚਾਹੀਦੀ ਹੈ ਗੱਲ। ਅਸੀਂ ਤੇ ਬਾਰ-ਬਾਰ ਹਰ ਇੱਕ ਪਲੇਟਫਾਰਮ ਤੇ ਇਹ ਗੱਲ ਕਰ ਰਹੇ ਹਾਂ ਵੀ ਜਦੋਂ ਤੁਸੀਂ ਫੰਡ ਵੀ ਪੂਰਾ ਦੇ ਰਹੇ ਹੋ ਬਿਲਕੁਲ ਫੇਲੀਅਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਹਾਂ ਵੀ ਸਰਕਾਰਾਂ ਤੋਂ ਅਸੀਂ ਬਹੁਤੀ ਉਮੀਦ ਨਹੀਂ ਰੱਖਦੇ, ਭਾਵੇਂ ਪ੍ਰੈਸ਼ਰਾਈਜ਼ ਅਸੀਂ ਕਰ ਰਹੇ ਹਾਂ। ਇਹ ਉਹੀ ਸਰਕਾਰਾਂ ਨੇ ਕਿਸੇ ਟਾਈਮ ਜਿਨ੍ਹਾਂ ਨੇ NOC ਲਿਖ ਕੇ ਦੇ ਦਿੱਤੀ ਸੀਗੀ ਜੀ ਸਾਡੇ ਕੋਲ ਫੰਡ ਨਹੀਂ ਦਿੱਤਾ ਜਾਂਦਾ ਤੁਸੀਂ ਇਹਨੂੰ ਸੈਂਟਰਲਾਈਜ਼ ਕਰ ਲਓ। ਜੇ ਸਿਰਫ ਯੂਨੀਵਰਸਿਟੀ ਇਕੱਲਾ ਸੈਂਟਰ ਨਹੀਂ ਇਹਦੇ 'ਚ ਜ਼ਿੰਮੇਦਾਰ ਜਿਹੜੇ ਅਹੁਦੇਦਾਰ ਆਏ ਅਸੀਂ ਬਾਰ-ਬਾਰ ਕਹਿੰਦੇ ਹੁੰਦੇ ਹਾਂ ਜਿਹੜੇ ਪੰਜਾਬ ਦੇ ਅਹੁਦੇਦਾਰ ਇੱਥੇ ਬੈਠੇ ਉਹਨਾਂ ਨੇ ਵੀ ਇਹਨਾਂ ਨੂੰ ਵੇਚਿਆ ਤੇ ਜਿਹੜੇ ਇੱਥੇ ਖੈਰ ਖਵਾ ਬੰਦੇ ਸੀ ਯੂਨੀਵਰਸਿਟੀਆਂ ਦੇ ਜਿਹੜੇ ਕਹਿਣ ਨੂੰ ਤਾਂ ਪੰਜਾਬ ਤੋਂ ਜਾਏ ਸੀਗੇ ਪੰਜਾਬ ਤੋਂ ਆਏ ਸੀ ਉਹਨਾਂ ਨੇ ਵੀ ਇੱਥੋਂ ਦਾ ਖਾਧਾ ਤੇ ਜ਼ਰੂਰ ਪਰ ਉਹਨਾਂ ਨੇ ਯੂਨੀਵਰਸਿਟੀ ਨੂੰ ਵੇਚਿਆ। ਜਦੋਂ ਅੱਜ ਵੀ ਵਾਈਸ ਚਾਂਸਲਰ ਪੰਜਾਬ ਤੋਂ ਬਿਲੋਂਗ ਕਰਦੇ ਨੇ ਜਿਹੜੇ ਇੱਥੇ ਦੇ ਹੈਗੇ ਨੇ ਪਰ ਉਹਨਾਂ ਦੇ ਜਿੰਨੇ ਵੀ ਫਰਮਾਨ ਆ ਰਹੇ ਨੇ ਉਹ ਸੰਘ ਦੇ ਅਧੀਨ ਆ ਰਹੇ ਨੇ ਤੇ ਐਂਟੀ ਪੰਜਾਬ ਆ ਰਹੇ ਨੇ। ਪਿਛਲੇ ਦਿਨਾਂ ਤੋਂ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ ਦੂਜੀਆਂ ਜਥੇਬੰਦੀਆਂ ਦੇ ਸਮਰਥਨ ਤੋਂ ਹੋ ਰਹੀ ਹੈ ਤੇ ਫਿਰ ਤੁਹਾਡੇ ਵਾਸਤੇ ਪਨਿਸ਼ਮੈਂਟ ਕਿਉਂ ਲਾਈ ਗਈ ਹੈ? ਇੱਕ ਵੇਖੋ ਇਹਦੇ 'ਚ ਅਸੀਂ ਇਹਨੂੰ ਜੇ ਲਾਰਜਰ ਕੰਟੈਕਸਟ 'ਚ ਵੇਖੀਏ ਅਸੀਂ ਇਹਨੂੰ ਮੰਨਦੇ ਹਾਂ ਵੀ ਇਹ ਸਿਰਫ ਜਿਹੜੀ ਇਹ ਸਾਡੇ ਵਿਰੁੱਧ ਉਹ ਕੀਤਾ ਜਾ ਰਿਹਾ ਰਿਪਰੈਸ਼ਨ ਕੀਤਾ ਜਾ ਰਿਹਾ ਇਹ ਸਿਰਫ ਇੱਕ ਜਥੇਬੰਦੀ ਦੀ ਨਹੀਂ ਉਹਨਾਂ ਦੀ ਆਈਡੀਓਲੋਜੀਕਲ ਲੈਵਲ ਤੇ ਵੀ ਸਾਡੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਉਹਦੇ 'ਚ ਤੁਹਾਨੂੰ ਮੈਂ ਮਤਲਬ ਜਾਣਕਾਰੀ ਦੇਣਾ ਚਾਹਾਂਗਾ ਪਿਛਲੇ ਪ੍ਰੋਟੈਸਟ ਤੇ ਵੀ ਅਸੀਂ ਗੱਲ ਕੀਤੀ ਸੀ ਜਦੋਂ ਜਥੇਬੰਦੀ 7 ਕਾਲ ਦਿੰਦੀ ਆ ਤੇ ਗੁਰਦੁਆਰਾ ਸਾਹਿਬ ਦੇ ਗੇਟ ਵੀ ਬੰਦ ਕਰ ਦਿੱਤੇ ਜਾਂਦੇ ਨੇ। ਉਹਦੀ ਵੀਡੀਓ ਵੀ ਅਸੀਂ ਤੁਹਾਨੂੰ ਨਸ਼ਰ ਕਰਾਂਗੇ ਇਹਦੇ ਨਾਲ ਭਾਵੇਂ ਲਾ ਦਿਓ ਪੈਰਲਲ ਮਤਲਬ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਤਾਲੇ ਲੱਗੇ ਹੋਏ ਨੇ ਤੇ ਬਕਾਇਦਾ ਉੱਥੇ ਪੁਲਿਸ ਖੜੀ ਹੋਈ ਆ ਵੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਤੇ ਮਤਲਬ ਸਾਂਝਾ ਸਾਰਿਆਂ ਦਾ ਸਾਂਝਾ ਆ। ਗੁਰਦੁਆਰੇ ਦੇ ਮਤਲਬ ਦਰਵਾਜ਼ੇ ਜਿਹੜੇ ਸਾਰੇ ਉਹਦੇ ਵਾਸਤੇ ਖੁੱਲੇ ਆ 24 ਘੰਟੇ ਖੁੱਲੇ ਹੁੰਦੇ ਜਦੋਂ ਮਰਜ਼ੀ ਕੋਈ ਜਾ ਕੇ ਦਰਸ਼ਨ ਦੀਦਾਰੇ। ਪਰ ਕਿਸੇ ਇਸ ਕਰਕੇ ਕਿਸੇ ਇੱਕ ਸਪੈਸੀਫਿਕ ਉਹਦੇ ਕਰਕੇ ਵੀ ਜਿਵੇਂ ਹੁਣ ਸੱਥ ਦਾ ਧਰਨਾ ਇੱਥੇ ਲੱਗਾ ਹੋਇਆ ਉਦੋਂ ਇਹ ਬੰਦ ਕੀਤੇ ਜਾਂਦੇ ਆ। ਔਰ ਦੂਜਾ ਗੱਲ ਅਸੀਂ ਵੇਖੋ ਕਿਸੇ ਧਰਮ ਦਾ ਕਿਸੇ ਜਾਤ ਦਾ ਪਾਤ ਦਾ ਕ੍ਰੀਡ ਦਾ ਅਸੀਂ ਕੋਈ ਫਰਕ ਨਹੀਂ ਕਰਦੇ ਪਰ ਐਡਮਿਨਿਸਟ੍ਰੇਸ਼ਨ ਜਿਹੜੀ ਆ ਫਰਕ ਕਰ ਰਹੀ ਉਹਦਾ ਸਬੂਤ ਹੈਗਾ ਵੀ ਨਾਲ ਗੁਰਦੁਆਰਾ ਸਾਹਿਬ ਦੇ ਮੰਦਿਰ ਵੀ ਹੈਗੇ ਉਹਦੇ ਗੇਟ ਵੀ ਖੁੱਲੇ ਹੋਏ ਨੇ ਔਰ ਉੱਥੇ ਕੋਈ ਪੁਲਿਸ ਵੀ ਤਾਇਨਾਤ ਨਹੀਂ ਹੈਗੀ ਆ। ਉਹ ਤੁਹਾਨੂੰ ਵੀਡੀਓ ਵੀ ਹਾਂਜੀ ਅੱਜ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਇਹ ਕਾਲ ਦਿੱਤੀ ਹੋਈ ਆ ਜਿਹੜੀ ਆ ਵਧੀਕੀ ਹੋਈ ਆ ਇਹਦੇ 'ਚ ਸਾਰੀਆਂ ਜਥੇਬੰਦੀਆਂ ਨੇ ਲਗਭਗ 12 ਦੇ ਕਰੀਬ ਜਥੇਬੰਦੀਆਂ ਨੇ ਯੂਨੀਵਰਸਿਟੀ ਦੀ ਕੋਈ ਇੱਕ ਸਿਰਫ ABVP ਨੂੰ ਛੱਡ ਕੇ ਸੰਘ ਦੀ ਜਿਹੜੀ ਇੱਥੇ ਉਹ ਹੈਗੀ ਸਟੂਡੈਂਟ ਵਿੰਗ ਹੈਗਾ ਉਹਨੂੰ ਛੱਡ ਕੇ ਸਾਰੀ ਜਥੇਬੰਦੀਆਂ ਨੇ ਇਸ ਫੈਸਲੇ ਦਾ ਜਿਹੜਾ ਵਿਰੋਧ ਕੀਤਾ ਆ ਤੇ ਸਾਡੇ ਹਮਾਇਤ 'ਚ ਅੱਜ ਉੱਥੇ ਖੜੇ ਨੇ। ਜਿਹੜਾ ਆਪਣਾ ਪ੍ਰੋਟੈਸਟ ਚੱਲ ਰਿਹਾ ਉਹ ਸਿਰਫ ਜਨਰੇਸ਼ਨ ਲੈ ਕੇ ਚੱਲ ਰਿਹਾ ਨਾ
ਜਿਹੜਾ ਪ੍ਰੋਟੈਸਟ ਚੱਲ ਰਿਹਾ ਆ ਅੱਜ ਜਿਹੜੀ ਕਾਲ ਆ ਉਹ ਪ੍ਰੋਟੈਸਟ ਨੂੰ ਲੈ ਕੇ ਨਹੀਂ ਆ, ਅੱਜ ਦੀ ਕਾਲ ਇਹਦੇ ਪ੍ਰੋਟੈਸਟ ਚੱਲ ਰਿਹਾ ਉਹ ਰਿਜ਼ਰਵੇਸ਼ਨ ਨੂੰ ਲੈ ਕੇ ਚੱਲ ਰਿਹਾ। ਥੋੜੀ ਜਿਹੀ ਗੱਲ ਉੱਠ ਰਹੀ ਹੈ ਵੀ ਜਦੋਂ ਸੈਨੇਟ ਚੋਣਾਂ ਹੋਈਆਂ ਨਾ ਉਦੋਂ ਸੱਤ ਨੇ ਸੈਨੇਟ ਚੋਣਾਂ ਤੇ ਰਿਜ਼ਰਵੇਸ਼ਨ ਦਾ ਵਿਰੋਧ ਕਰਿਆ ਜਾਂ ਸਾਇਲੈਂਟ ਰਹੀ ਹੈ। ਇਹ ਬੜੀ ਝੂਠੀ ਗੱਲ ਆ। ਦੇਖੋ ਇਸ ਗੱਲ ਤੇ ਅਸੀਂ ਪਹਿਲਾਂ ਵੀ ਕਲੈਰੀਫਿਕੇਸ਼ਨ ਦਿੱਤੀ ਸੀਗੀ ਵੀ ਜਿਹੜੀ ਇੱਥੇ ਭਰਤੀ ਅੱਜ ਹੋ ਰਹੀ ਆ ਉਹ 12 ਸਾਲਾਂ ਬਾਅਦ ਹੋ ਰਹੀ ਹੈ, ਇੱਕ ਦਹਾਕੇ ਤੋਂ ਉੱਪਰ ਦੇ ਬਾਅਦ ਹੋ ਰਹੀ ਆ, ਔਰ ਜਿੱਦਣ ਇਹ ਭਰਤੀ ਹੋਣ ਜਾ ਰਹੀ ਆ ਉਸ ਦਿਨ ਸੱਤ ਉੱਤੇ ਤੇ ਬੈਠੀ ਆ। ਅੱਜ ਜੇ ਸਾਡਾ ਸਟੈਂਡ ਵੀ ਹੈ ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਪਹਿਲਾਂ ਉਸ ਰਿਜ਼ਰਵੇਸ਼ਨ ਪਾਲਿਸੀ ਨੂੰ ਲਾਗੂ ਕੀਤਾ ਜਾਵੇ, ਉਸ ਤੋਂ ਬਾਅਦ ਇਹ ਇੰਟਰਵਿਊ ਜਿਹੜੇ ਕੰਡਕਟ ਕੀਤੇ ਜਾਣ ਵੀ। ਮਤਲਬ ਜੇ ਅੱਜ ਅਸੀਂ ਉਹ ਖੜ ਰਹੇ ਹਾਂ ਜਾਂ ਤੇ ਧੱਕਾ ਹੋ ਜਾਂਦਾ ਤੇ ਅਸੀਂ ਸਾਇਲੈਂਟ ਹੁੰਦੇ ਫਿਰ ਤੇ ਅਸੀਂ ਦੋਸ਼ੀ ਹੁੰਦੇ, ਪਰ ਅਸੀਂ ਉਸ ਤਬਕੇ ਦੇ 12 ਸਾਲ ਵੀ ਬਚਾ ਰਹੇ ਹਾਂ। ਮਤਲਬ ਉਸ 12 ਸਾਲ ਦੀ ਵੋਇਸ ਬਣ ਕੇ ਅੱਜ ਖੜੇ ਹਾਂ ਵੀ ਇਹ ਧੱਕਾ ਨਹੀਂ ਹੋਣ ਦਿੱਤਾ। ਈਵਨ ਕਿ ਯੂਨੀਵਰਸਿਟੀ ਵੱਲੋਂ ਸਾਨੂੰ ਇਹ ਅਸ਼ੋਰੈਂਸ ਦਿੱਤੀ ਜਾ ਰਹੀ ਆ ਵੀ ਤੁਸੀਂ ਇਹ ਭਰਤੀਆਂ ਜਾਣ ਲੈਣ ਦਿਓ, ਕਿਉਂਕਿ ਇੰਟਰਵਿਊ ਹੋ ਚੁੱਕੇ, ਐਡਵਰਟੀਜ਼ਮੈਂਟ ਹੋ ਚੁੱਕੀ ਆ, ਕੈਂਡੀਡੇਟਸ ਨੂੰ ਕਾਲ ਲੈਟਰ ਜਾ ਚੁੱਕੇ ਆ। ਅਗਲੀ ਵਾਰ ਜਿਹੜਾ ਆਪਾਂ ਇਹਦੇ ਤੇ ਉਹ ਕਰ ਲਾਂਗੇ, ਰਿਜ਼ਰਵੇਸ਼ਨ ਜਿਹੜੀ ਆ ਉਹ ਇੰਪਲੀਮੈਂਟ ਕਰ ਦਾਂਗੇ, ਇਸ ਭਰਤੀਆਂ ਨੂੰ ਰੱਖਣ ਦਿਓ। ਪਰ ਉਸ ਕਰਕੇ ਸਾਨੂੰ ਰਿਪਰੈਸ਼ਨ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਦੇਖੋ ਅੱਜ ਸਾਡੇ ਤੇ ਕੀ ਐਕਸ਼ਨ ਹੋ ਰਿਹਾ। ਮੈਂ ਰਿਸਰਚ ਸਕੋਲਰ ਆ ਬਾਇਓਫਿਜ਼ਿਕਸ ਡਿਪਾਰਟਮੈਂਟ ਦਾ, ਫੈਗ ਐਂਡ ਤੇ ਮੇਰੀ PhD ਆ, ਪਰ ਅਸੀਂ ਇਹ ਚੱਲਣ ਨੂੰ ਤਿਆਰ ਬੈਠੇ ਹੋਏ ਆ, ਉਸ ਕਮਿਊਨਿਟੀਆਂ ਕਰਕੇ ਬੈਠੇ ਹੋਏ ਆ। ਇਹਦੇ 'ਚ ਸਾਡਾ ਕਿਸੇ ਬੰਦੇ ਦਾ ਕੋਈ ਨਿੱਜ ਨਹੀਂ ਹੈਗਾ, ਨਾ ਜਥੇਬੰਦੀ ਦਾ ਇਹਦੇ 'ਚ ਕੋਈ ਨਿੱਜ ਹੈਗਾ, ਨਾ ਇਹਦੇ 'ਚ ਸਾਨੂੰ ਕੋਈ ਪੋਲੀਟੀਕਲ ਉਹ ਮਿਲਣਾ। ਇੱਕ ਜਿਹੜਾ ਹੁਣ ਪਿਛਲੇ 2 ਦਿਨ ਪਹਿਲਾਂ ਪ੍ਰੋਟੈਸਟ ਹੋਇਆ, ਪੁਲਿਸ ਤੁਹਾਨੂੰ ਫੜ ਕੇ ਲੈ ਗਈ ਹੈ ਨਾ, ਤੁਸੀਂ ਉਹਦੇ ਵਿੱਚ ਸੀਗੇ। ਬਾਕੀ ਜਥੇਬੰਦੀਆਂ ਜਿਹੜੀਆਂ ਸਪੋਰਟ ਦੇ ਵਾਸਤੇ ਖੜਦੀਆਂ ਨਾਲ, ਉਹ ਸਾਰੇ ਜਦੋਂ ਦੇਖਿਆ ਵੀ ਚਾਰ ਬੰਦੇ ਪੁਲਿਸ ਨੇ ਬਿਠਾ ਲਏ, ਸਾਰੇ ਇੱਕਦਮ ਸ਼ਾਂਤ ਹੋ ਗਏ। ਤੇ ਕਿਆ ਮਤਲਬ ਇਹਨੂੰ ਆਪਾਂ ਸਮਰਥਨ ਜਾਂ ਸਹਿਯੋਗ ਮੰਨਦੇ ਆ, ਇਹਨੂੰ ਕੱਢਣਾ ਚਾਹੀਦਾ ਸੀਗਾ। ਇਹ ਤੇ ਵੇਖੋ ਇਸ ਗੱਲ ਦੀ ਤੁਸੀਂ ਲੱਗ ਰਿਹਾ ਸੀ ਜਿਵੇਂ ਨਾ ਪਹਿਲਾ ਪਲਾਨ ਪ੍ਰੀ ਪਲਾਨ ਹੈ ਕਿ ਵੀ ਉਹ ਪੁਲਿਸ ਖੜੀ ਹੈ, ਤੁਸੀਂ ਆ ਰਹੇ ਹੋ ਅੰਦਰ, DSW ਵੀ ਖੜੇ ਸੀਗੇ ਨਾ, ਤੇ ਉਹ ਬਾਹਰੋਂ ਆਏ ਤੇ ਪੁਲਿਸ ਨੇ ਚਾਰ ਬੰਦੇ ਚੱਕੇ, ਉਸ ਦੂਜੇ ਬੰਦੇ ਸਾਰੇ ਪਾਸੇ ਹੋ ਕੇ ਖੜ ਗਏ ਤੇ ਤੁਹਾਨੂੰ ਲੈ ਕੇ ਚਲੋ ਜੀ। ਨਹੀਂ ਇਹਦੇ 'ਚ ਵੇਖੋ ਪ੍ਰੀ ਪਲਾਨਡ ਵਾਲਾ ਕੋਈ ਸਾਥ ਕੋਈ ਆਰਗੇਨਾਈਜੇਸ਼ਨ ਇਦਾਂ ਦੀ ਨਹੀਂ ਸਾਡਾ ਕੋਈ। ਹਾਂਜੀ ਉਹ ਸਾਰੀਆਂ ਜਥੇਬੰਦੀਆਂ ਤੁਹਾਡੀਆਂ ਇੰਪਲੀਮੈਂਟ ਹੈ ਜਾਂ ਕਿਵੇਂ? ਦੇਖੋ ਪਹਿਲੀ ਗੱਲ ਦਾ ਤੁਹਾਡੀ ਦਾ ਜਵਾਬ ਦਿੰਨੇ ਆ। ਜਿੱਦਣ ਅਸੀਂ ਉਹਦਾ ਪੋਸਟਰ ਰਿਲੀਜ਼ ਕੀਤਾ ਸੀ ਨਾ, ਉਸ ਦਿਨ ਸਾਨੂੰ ਬੜੀਆਂ ਜਥੇਬੰਦੀਆਂ ਨੇ ਹਾਮੀ ਭਰੀ ਸੀਗੀ ਵੀ ਅਸੀਂ ਆਵਾਂਗੇ। ਉਸ ਤੋਂ ਬਾਅਦ DSW ਵੂਮਨ ਜਿਹੜੇ ਇੱਥੇ ਵੀ ਜਿਨ੍ਹਾਂ ਦੀ ਕੋਈ ਜੂਰਿਡਿਕਸ਼ਨ ਨਹੀਂ ਬਣਦੀ ਹੈ ਕਿ ਪਾਲਿਸੀ ਮੇਕਿੰਗ ਦਾ ਮੁੱਦਾ, ਵੈਸੇ ਵੀ DSW ਸਟੂਡੈਂਟਸ ਕਰਕੇ ਇਨਵੋਲਵ ਤੇ ਹੁੰਦਾ ਆ। ਗਰਲਸ ਜਿਹੜੇ ਵੂਮਨ ਹੈਗੇ ਨੇ DSW ਵੂਮਨ, ਉਹਨਾਂ ਦਾ ਮਸਲਾ ਹੁੰਦਾ ਕਿ ਕੁੜੀਆਂ ਦੇ ਰਿਲੇਟਿਡ ਜੋ ਵੀ ਹੋਸਟਲ ਦਾ ਉਹ ਹੈਗਾ, ਪਰ ਉਹਨਾਂ ਨੇ ਬਕਾਇਦਾ ਸਪੈਸ਼ਲ ਇਸ ਮਸਲੇ 'ਚ ਇੰਟਰਵੀਨ ਕਰਕੇ ਉਸ ਦਿਨ ਹਰ ਇੱਕ ਬੰਦੇ ਨੂੰ, ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਸੀ ਉਹਨਾਂ ਦੇ ਜਿੰਨੇ ਵੀ ਮੇਨ ਲੀਡਰ, ਉਹਨਾਂ ਨੂੰ ਪਰਸਨਲੀ ਫੋਨ ਕੀਤਾ। ਉਹਨਾਂ ਦੇ ਪਿੱਛੋਂ ਕੋਈ ਸੈਨੇਟਰ ਵੀ ਆ ਜਿਹੜੇ ਉਹਨਾਂ ਨੂੰ ਹਮਾਇਤ ਕਰਦੇ, ਉਹਨਾਂ ਤੱਕ ਫੋਨ ਕੀਤੇ ਗਏ ਵੀ ਇਹਨਾਂ ਨੂੰ ਰੋਕਿਆ ਜਾਵੇ। ਹੁਣ ਪਹਿਲੇ ਅੱਧੇ ਬੰਦੇ ਤੇ ਉੱਥੇ ਉਸ ਰਿਪਰੈਸ਼ਨ ਤੋਂ ਹੀ ਡਰ ਗਏ ਜੀ, ਹਾਂਜੀ ਜੀ ਅਥਾਰਟੀ ਦਾ ਫੋਨ ਆਉਣ ਡਿਆ, ਨਹੀਂ ਆਉਣ ਡਿਆ। ਉਸ ਤੋਂ ਬਾਅਦ ਜਿਨ੍ਹਾਂ ਨੇ ਇੰਨੀ ਕੁ ਦਲੇਰੀ ਵੀ ਵਿਖਾਈ ਵੀ ਹਾਂਜੀ ਜੀ ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਉੱਥੇ ਉਹਨਾਂ ਨੇ ਵੇਖੋ ਸਮਰਥਨ ਇੱਕ ਹੁੰਦਾ, ਇੱਕ ਤੇ ਹੁੰਦਾ ਕੋਜ਼ਲੀ ਬੰਦੇ ਲੜ ਰਹੇ, ਇੱਕ ਸਾਨੂੰ ਸਮਰਥਨ ਤੁਹਾਨੂੰ ਬਾਹਰੋਂ ਸਮਰਥਨ ਮਿਲ ਰਿਹਾ। ਉਹ ਹੁਣ ਤੁਸੀਂ ਇਹ ਕਹਿ ਲਓ ਵੀ ਉਹ ਸਮਰਥਨ ਫਿਰ ਬਾਹਰੋਂ ਹੀ ਆ ਸਾਨੂੰ, ਵੀ ਅਸੀਂ ਜਿੱਦਣ ਪਹਿਲੇ ਦਿਨ ਤੋਂ ਬੈਠੇ ਹਾਂ, ਅਸੀਂ ਲਗਾਤਾਰ ਜਥੇਬੰਦੀਆਂ ਨਾਲ ਰਾਬਤਾ ਕੀਤਾ ਵੀ ਇਹਦੇ ਤੇ ਆਓ ਵੀ ਆਪਾਂ ਜੁਆਇੰਟ ਪ੍ਰੋਟੈਸਟ ਕਰੀਏ ਵੀ। ਅੱਜ ਵੀ ਭਾਵੇਂ ਇਸ ਗੱਲ ਤੇ ਜੁਆਇੰਟ ਹੋ ਰਹੇ, ਪੰਜਾਬ ਵਾਲੀ ਕਾਲ ਵੀ ਉਸ ਦਿਨ ਜੁਆਇੰਟ ਸੀਗੀ, ਉਹਦੇ 'ਚ ਇਸੇ ਕਰਕੇ ਦੇ ਰਹੇ ਹਾਂ ਵੀ ਸਪੇਸ ਇਹ ਓਪਨ ਆ, ਸਾਰੇ ਬੰਦੇ ਜੁਆਇੰਟ ਹੋ ਕੇ ਇਸ ਮਸਲੇ ਤੇ ਲੜੀਏ ਵੀ। ਪਰ ਨਹੀਂ ਕੋਈ ਬੰਦੇ ਨਿੱਜ ਤੋਂ ਕੋਈ ਉੱਠਣਾ ਚਾਹੁੰਦਾ, ਕਈਆਂ ਦੀ ਆਪਦੀ ਪੋਲੀਟਿਕਸ ਆ, ਕਈਆਂ ਦੇ ਨੈਕਸਸ ਏਡੇ ਆ ਕਿ ਪਿੱਛੋਂ ਕਾਲ ਆ ਜਾਂਦੀ, ਅਗਲੇ ਬਹਿ ਜਾਂਦੇ ਆ। ਸਾਡੀ ਇੰਡੀਪੈਂਡੈਂਟ ਜਥੇਬੰਦੀ ਆ, ਇਹਦੇ ਤੋਂ ਇਹ ਵੀ ਵੇਖੋ ਇੰਡੀਪੈਂਡੈਂਟ ਜਥੇਬੰਦੀ ਕਿਸੇ ਪਿੱਛੋਂ ਚੱਲਦੀ ਨਹੀਂ ਆ, ਕੋਈ ਫੋਨ ਨਹੀਂ ਸਾਨੂੰ ਆਉਂਦਾ ਰਾਤ ਬਰਾਤੇ ਵੀ ਆ ਜਾਓ ਜੀ ਬਹਿ ਜਾਓ ਤੇ ਬਹਿ ਜਾਣਾ। ਅਸੀਂ ਲੜੇ ਡਟੇ ਹੋਏ ਹਾਂ ਤੇ ਲੜੇ ਹੋਏ ਅੱਜ ਵੀ। ਅਸੀਂ ਜੇ ਸਾਡੇ ਤੇ ਜਿਹੜਾ ਪ੍ਰੋਟੈਸਟ ਹੈ ਇਹਦੇ ਵਿੱਚ ਵੀ 7 ਬੱਚੇ ਤੁਹਾਡੇ ਸਟੂਡੈਂਟ ਹੈ ਨਾ ਜਿਹੜੇ ਡਿਟੇਨ ਕੀਤੇ ਹੋਏ, 7 ਤੁਹਾਡੇ ਆ, ਇੱਕ ਸੰਦੀਪ ਹੈ ਸਰ। ਕਿਆ ਅੱਜ ਦਾ ਜਿਹੜਾ ਕਿੰਨਾ ਕੁ ਜ਼ੋਰ ਲਊਗਾ ਜੇ ਅੱਜ ਤੁਹਾਨੂੰ ਫਿਰ ਅਰੈਸਟ ਕਰਨ ਦੀ ਪੁਲਿਸ ਕਿੰਨਾ ਕੁ ਲੰਬਾ ਚੱਲੂਗਾ? ਦੇਖੋ ਜੇ ਤੇ ਧੱਕਾ ਕਰਨਾ ਹੈ ਅਸੀਂ ਧੱਕੇ ਕਿਸੇ ਤੋਂ ਨਹੀਂ ਡਰਦੇ। ਇਹ ਜੇ ਅੱਜ ਅਸੀਂ ਇਹ ਗੱਲ ਕਰ ਰਹੀ ਹੈ, ਇਹਦੇ 'ਚ ਸੰਦੀਪ ਵੀ ਹੈਗਾ ਆ, ਜੇ ਇਹਦੇ 'ਚ ਹੋਰ ਵੀ ਬੱਚੇ ਹੁੰਦੇ ਤੇ ਤਾਂ ਵੀ ਅਸੀਂ ਉਹਨਾਂ ਦੇ ਹੱਕ ਦੀ ਗੱਲ ਕਰਨੀ, ਕਿਉਂਕਿ ਇਹ ਬੱਚਿਆਂ ਦੇ ਖਿਲਾਫ ਉਹ ਆ। ਨਹੀਂ ਮੈਂ ਕਹਿ ਰਿਹਾ ਕਿ ਜੇਕਰ ਅੱਜ ਵੀ ਪੁਲਿਸ ਅਰੈਸਟ ਕਰ ਲਈ ਜਾਂਦੀ ਹੈ ਤਾਂ ਫਿਰ ਤੁਸੀਂ ਇਹਨੂੰ ਕਿੱਥੋਂ ਤੱਕ ਲੈ ਕੇ ਜਾਓਗੇ ਪ੍ਰੋਟੈਸਟ? ਇਹ ਤਾਂ ਯੂਨੀਵਰਸਿਟੀ ਹੱਕ ਲੈਵਾਂਗੇ ਜਿੰਨਾ ਸਮਾਂ ਜਿੱਥੇ ਤੱਕ ਵੀ ਸਾਨੂੰ ਜਾਣਾ। ਕੈਰੀਅਰ ਦਾ ਸਵਾਲ ਆ, ਫਿਊਚਰ ਦਾ ਸਵਾਲ ਹੈ ਜਿਹੜਾ ਉਹਨਾਂ ਨੇ ਕਰਦਾ। ਦੇਖੋ ਇਹ ਫਿਊਚਰ ਦੀ ਗੱਲ ਹੈ ਨਾ, ਇਦਾਂ ਹੀ ਟੀਚਰ ਡਰਾਉਂਦੇ ਨੇ ਬੱਚਿਆਂ ਨੂੰ, ਇਦਾਂ ਹੀ ਜਿਹੜਾ ਪਿੱਛੋਂ ਡਿਕਟੇਟ ਹੁੰਦਾ ਬਿਠਾਉਣ ਦਾ ਸਭ ਤੋਂ ਪਹਿਲਾਂ ਤਰੀਕਾ ਕੀ ਹੁੰਦਾ ਆ, ਤੁਹਾਡਾ ਕੈਰੀਅਰ ਜੀ, ਤੁਹਾਡਾ ਫਿਊਚਰ ਆ। ਜੇ ਤਾਂ ਇੱਥੇ ਮਤਲਬ ਤੁਸੀਂ ਸੀਰੀਅਸ ਪੋਲੀਟਿਕਸ ਕਰਨੀ ਆ, ਜੇ ਤੁਸੀਂ ਸੱਚੇ ਰਹਿ ਕੇ ਹੱਕ ਸੱਚ ਲਈ ਲੜਨਾ ਹੈ ਤਾਂ ਰਿਪਰੈਸ਼ਨ ਤੁਹਾਨੂੰ ਝੱਲਣਾ ਪੈਣਾ। ਅਸੀਂ ਉਹਦੇ ਝੱਲਣ ਨੂੰ ਵੀ ਤਿਆਰ ਬੈਠੇ ਹੋਏ ਆ, ਪਰ ਜਿਹੜਾ ਮਤਲਬ ਜੇ ਧੱਕਾ ਨਾ, ਜਦੋਂ ਅਸੀਂ ਬੈਠੇ ਹੀ ਆ ਲੜਨ ਵਾਸਤੇ ਤੇ ਫਿਰ ਧੱਕੇ ਦੇ ਖਿਲਾਫ ਤੇ ਅਸੀਂ ਬੋਲਣਾ ਨਾ।
ਬਾਕੀ ਉਹ ਕੇਸ ਐਂਡ ਤੱਕ ਲੈ ਕੇ ਜਾਂਦੇ, ਉਹਦਾ ਸਾਨੂੰ ਕੋਈ ਡਰ ਨਹੀਂ ਹੈਗਾ ਵੀ ਜੇ ਇਸ ਐਂਡ ਤੱਕ ਉਹ ਲੈ ਕੇ ਜਾਣਗੇ ਧਰਨਾ ਓਨਾ ਹੀ ਵਧੂਗਾ ਜਿੰਨਾ ਕੋਈ ਦਬਾਉਂਦਾ ਹੁੰਦਾ। ਇਹ ਮਤਲਬ ਇਤਿਹਾਸ ਰਿਹਾ ਓਪਰੈਸਰ ਜਿੰਨਾ ਵੀ ਆਪਰੇਸ਼ਨ ਕਰਦਾ ਹੁੰਦਾ ਉਹਨੇ ਲੋਕ ਉੱਠ ਕੇ ਅੱਗੇ ਹੁੰਦੇ ਆ। ਇੱਕ ਹੋਰ ਗੱਲ ਅਹਿਮ ਗੱਲ ਦੱਸਣੀ ਚਾਹੁੰਦੇ ਆ ਅਸੀਂ, ਜਿਹੜੀ ਗੁਰਦੁਆਰਾ ਸਾਹਿਬ ਵਾਲੀ ਆ, ਜੇ ਯੂਨੀਵਰਸਿਟੀ ਦਾ ਵਤੀਰਾ ਅੱਗੇ ਤੋਂ ਵੀ ਇਹੀ ਰਿਹਾ, ਕਿਉਂਕਿ ਅਬਦਾਲੀ ਵੀ ਆਇਆ ਤੇ ਇੰਦਰਾ ਵੀ ਆਈ, ਪਰ ਗੁਰੂ ਘਰ ਦੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੋਏ। ਜੇ ਅੱਗੇ ਤੋਂ ਯੂਨੀਵਰਸਿਟੀ ਨੇ ਗੁਰੂ ਘਰ ਦੇ ਦਰਵਾਜ਼ੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਮਸਲਾ ਅਸੀਂ ਅਕਾਲ ਤਖ਼ਤ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ। ਬਿਲਕੁਲ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸਤੋ ਅੱਜ ਦਾ ਜਿਹੜਾ ਆਪਣਾ ਪ੍ਰੋਟੈਸਟ ਹੈ ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਉਹਦੇ ਖਿਲਾਫ ਪ੍ਰੋਟੈਸਟ ਹੈ। ਮਤਲਬ ਪੰਜਾਬ ਯੂਨੀਵਰਸਿਟੀ ਅਗਰ ਇਹ ਚਾਹੁੰਦੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਨਾ ਲਾਗੂ ਹੋਵੇ, ਉਸ ਮੁੱਦੇ ਤੋਂ ਭਟਕਾਉਣ ਦੇ ਲਈ ਯੂਨੀਵਰਸਿਟੀ ਦੇ ਵਿੱਚ ਐਡਾ ਤਾਨਾਸ਼ਾਹੀ ਰਵੱਈਆ ਕੀਤਾ ਜਾ ਰਿਹਾ। ਮੈਂ ਲਗਾਤਾਰ ਚੰਡੀਗੜ੍ਹ ਪੁਲਿਸ ਨੂੰ ਬੁਲਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ। ਤਾਂ ਇਸ ਤੋਂ ਪਹਿਲਾਂ ਮਤਲਬ ਸਾਨੂੰ ਸਮਝਣ ਦੀ ਲੋੜ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਹੜੀ ਸੱਤਾ ਕਾਬਜ਼ ਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਜੇਪੀ ਆਰਐਸਐਸ ਦੀ ਸੱਤਾ ਕਾਬਜ਼ ਆ। ਜਿਹੜੀ ਵਾਈਸ ਚਾਂਸਲਰ ਪਿੱਛੇ ਬੈਠੀ ਆ ਆਪਣੇ, ਉਹ ਵਾਈਸ ਚਾਂਸਲਰ ਦੀ ਜਿਹੜੀ ਐਫੀਲੀਏਸ਼ਨ ਆ ਉਹ ਬੀਜੇਪੀ ਆਰਐਸਐਸ ਤੋਂ ਆ। ਤਾਂ ਬੀਜੇਪੀ ਆਰਐਸਐਸ ਲਗਾਤਾਰ ਮੋਦੀ ਦੀ ਅਗਵਾਈ ਦੇ ਵਿੱਚ ਯੂਨੀਵਰਸਿਟੀਆਂ ਦੇ ਉੱਪਰ ਉਹਨੇ ਵੱਡੇ ਹਮਲੇ ਕਰ ਰਹੀ ਆ ਤੇ ਮੋਦੀ ਦੀ ਸਰਕਾਰ ਲਗਾਤਾਰ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੇ ਲਈ ਪੂਰਾ ਜ਼ੋਰ ਲਾ ਰਹੀ ਆ। ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਕਿ ਮੋਦੀ ਸਰਕਾਰ ਮਤਲਬ ਉਹ ਬੀਜੇਪੀ ਨੇ ਕਿਹਾ ਕਿ ਇਹ ਵੀਡੀਓ ਫੇਕ ਸੀ ਕਿ ਅਸੀਂ ਰਿਜ਼ਰਵੇਸ਼ਨ ਖਤਮ ਨਹੀਂ ਕਰ ਰਹੇ। ਅਸੀਂ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਿਜ਼ਰਵੇਸ਼ਨ ਕੌਣ ਖਤਮ ਕਰ ਰਿਹਾ? ਤਾਂ ਪੰਜਾਬ ਯੂਨੀਵਰਸਿਟੀ ਵਿੱਚੋਂ ਰਿਜ਼ਰਵੇਸ਼ਨ ਨੂੰ ਖਤਮ ਕਰਨ ਦਾ ਪੂਰਾ ਜ਼ੋਰ ਬੀਜੇਪੀ ਆਰਐਸਐਸ ਦੇ ਨੁਮਾਇੰਦੇ ਇਸ ਯੂਨੀਵਰਸਿਟੀ ਦੇ ਵਿੱਚ ਕਰ ਰਹੇ ਨੇ। ਤਾਂ ਸਾਡਾ ਸਾਰਿਆਂ ਦਾ ਫਰਜ਼ ਨਹੀਂ ਬਣਦਾ ਕਿ ਯੂਨੀਵਰਸਿਟੀ ਇਹ ਸਾਡੀ ਆ। ਇਹ ਯੂਨੀਵਰਸਿਟੀ ਦੇ ਵਿੱਚ ਤਾਨਾਸ਼ਾਹ ਬਹੁਤ ਆਉਂਦੇ ਰਹੇ ਨੇ। ਇਸ ਤੋਂ ਪਹਿਲਾਂ ਇੱਕ ਵੱਡਾ ਤਾਨਾਸ਼ਾਹ ਰਾਜਕੁਮਾਰ ਆਇਆ ਸੀ, ਉਹ ਇਹ ਦਾਅਵਾ ਕਰਦਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਸਿਰਫ ਉਹਦੀ ਚੱਲੂਗੀ, ਲੇਕਿਨ ਇੱਥੇ ਦੇ ਵਿਦਿਆਰਥੀ ਜਥੇਬੰਦੀਆਂ, ਇੱਥੇ ਦੇ ਟੀਚਰ, ਇੱਥੇ ਦੀ ਸਿਵਲ ਸੁਸਾਇਟੀ ਨੇ ਜ਼ੋਰ ਲਾਇਆ, ਇਕੱਠੇ ਹੋਏ ਤੇ ਉਹ ਸਾਰੇ ਦਾ ਸਾਰਾ ਵਾਈਸ ਚਾਂਸਲਰ ਦਾ ਜਿਹੜਾ ਪੂਰਾ ਸਾਮਰਾਜ ਸੀ ਉਹ 2 ਮਿੰਟਾਂ 'ਚ ਖਿਲਾਰ ਕੇ ਰੱਖਤਾ। ਤਾਂ ਅੱਜ ਅਸੀਂ ਇੱਥੇ ਸਿਵਲ ਸੁਸਾਇਟੀ ਵੀ ਇਕੱਠੀ ਹੋਈ ਆ, ਅੱਜ ਇੱਥੇ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਵੀ ਇਕੱਠੀਆਂ ਹੋਈਆਂ। ਵਾਪਸ ਲਓ, ਵਾਪਸ ਲਓ, ਸਸਪੈਂਸ਼ਨ ਆਰਡਰ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਚੰਡੀਗੜ੍ਹ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਅਤੇ ਉਸ ਡਿਟੈਂਸ਼ਨ ਦੇ ਚੱਲਦੇ ਹੀ ਕੱਲ ਵਾਈਸ ਚਾਂਸਲਰ ਆਫਿਸ ਤੇ ਸਾਡੇ ਡਿਪਾਰਟਮੈਂਟਸ ਦੇ ਵੱਲੋਂ ਸਾਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ 1 ਮਹੀਨੇ ਲਈ ਪੇਪਰ ਨਹੀਂ ਦੇ ਸਕਦੇ, ਡਿਪਾਰਟਮੈਂਟ ਨਹੀਂ ਆ ਸਕਦੇ ਤੇ ਅਗਰ ਤੁਹਾਡੇ ਕੋਲੇ ਹੋਸਟਲ ਲੈਤੇ ਹੋਏ ਆ ਤੁਸੀਂ ਆਪਣੇ ਹੋਸਟਲ ਖਾਲੀ ਕਰ ਦਿਓ। ਇਹ ਜਿਹੜਾ ਨਾਦਰਸ਼ਾਹੀ ਫਰਮਾਨ ਆ ਇਹ ਵਾਈਸ ਚਾਂਸਲਰ ਆਫਿਸ ਦੇ ਵੱਲੋਂ ਦਿੱਤਾ ਗਿਆ। ਮੈਂ ਵਾਈਸ ਚਾਂਸਲਰ ਮੈਡਮ ਨੂੰ ਪੁੱਛਣਾ ਚਾਹੂੰਗਾ ਕਿ ਅਸੀਂ ਕੀ ਇੱਥੇ ਕਿਸੇ ਤੇ ਗੋਲੀ ਮਾਰਤੀ ਸੀ ਕਿ ਸਾਨੂੰ ਇੱਥੋਂ ਡਿਟੇਨ ਕਰ ਦਿੱਤਾ ਗਿਆ? ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਹਾਂ। ਸਾਨੂੰ ਇਹ ਯੂਨੀਵਰਸਿਟੀ ਇੱਕ ਸੇਫ ਡੈਮੋਕ੍ਰੈਟਿਕ ਸਪੇਸ ਪ੍ਰੋਵਾਈਡ ਕਰਦੀ ਹੈ ਤਾਂ ਕਿ ਅਸੀਂ ਇੱਥੇ ਆਪਣੀ ਗੱਲ ਕਰ ਸਕੀਏ। ਤੇ ਹੁਣ ਮੈਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦੇ ਇੱਥੇ ਆਈਆਂ ਤੇ ਧੰਨਵਾਦ ਕਰਦਾ ਕਿ ਅਸੀਂ ਇੱਕ ਕਾਮਨ ਕਾਜ਼ ਲਈ, ਅਸੀਂ ਵਿਦਿਆਰਥੀਆਂ ਦੇ ਹੱਕਾਂ ਦੇ ਲਈ ਇੱਥੇ ਇਕੱਠੇ ਹੋਏ ਆ। ਤੇ ਸਭ ਤੋਂ ਪਹਿਲਾਂ ਮੈਂ ਵਿਦਿਆਰਥੀ ਜਥੇਬੰਦੀ ਸੱਥ ਤੋਂ ਦਰਸ਼ਪ੍ਰੀਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਨ। ਲਗਾਤਾਰ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਇੱਥੇ ਆਏ ਵਿਦਿਆਰਥੀਆਂ ਨੂੰ, ਸਟੂਡੈਂਟ ਲੀਡਰਾਂ ਨੂੰ ਤੇ ਬਾਹਰੋਂ ਆਏ ਕਾਰਕੁਨਾਂ ਦਾ ਧੰਨਵਾਦ ਕਿ ਉਹਨਾਂ ਨੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਹੱਕਾਂ ਵਾਸਤੇ ਇੱਥੇ ਇਕੱਠੇ ਹੋਣ ਦਾ, ਇੱਥੇ ਉਹਨਾਂ ਦੇ ਹੱਕ 'ਚ ਖੜਨ ਦਾ ਆਪਣਾ ਫਰਜ਼ ਪਛਾਣਿਆ ਤੇ ਆਪ ਮੁਹਾਰੇ ਮੂਹਰੇ ਹੋ ਕੇ ਇੱਥੇ ਆਏ ਨੇ। ਸਭ ਤੋਂ ਪਹਿਲੀ ਗੱਲ ਕਿ ਇੱਥੇ ਵਿਦਿਆਰਥੀ ਜਥੇਬੰਦੀ ਸਾਥ ਪਿਛਲੇ 18 ਦਿਨਾਂ ਤੋਂ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਇੱਥੇ ਸ਼ਾਂਤਮਈ ਧਰਨਾ ਦੇ ਕੇ ਬੈਠੀ ਹੈ, ਜਿਹਦੀ ਨੈਗੋਸੀਏਸ਼ਨ ਚੱਲਦੀ ਹੋਈ ਯੂਨੀਵਰਸਿਟੀ ਅਥਾਰਟੀ ਨੇ ਬੰਦ ਕੀਤੀ। ਜਿਹੜੀ ਡੈਮੋਕ੍ਰੈਟਿਕ ਸਪੇਸ ਸੀ ਉਹ ਖਤਮ ਕਰਨ ਨੂੰ ਇਹਨਾਂ ਨੇ ਸਾਡੇ ਨਾਲ ਨੈਗੋਸੀਏਸ਼ਨ ਬੰਦ ਕੀਤੀ। ਨੈਗੋਸੀਏਸ਼ਨ ਸ਼ੁਰੂ ਕਰਨ ਵਾਸਤੇ ਵਿਦਿਆਰਥੀ ਜਥੇਬੰਦੀ ਸਾਥ ਨੇ 29 ਤਰੀਕ ਨੂੰ ਸੋਮਵਾਰੀ ਸਾਰੀ ਪਾਰਟੀਆਂ ਨੂੰ, ਯੂਨੀਵਰਸਿਟੀ ਦੀ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਕਾਲ ਦਿੱਤੀ ਕਿ ਵੀਸੀ ਆਫਿਸ ਦਾ ਘਿਰਾਓ ਕਰਨਾ ਹੈ। ਪਰ ਯੂਨੀਵਰਸਿਟੀ ਅਥਾਰਟੀ ਦੇ ਇੰਨੇ ਹੱਕ ਤੇ ਡੰਡਾ ਆਇਆ ਕਿ ਇਹਨਾਂ ਨੇ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੇ ਸਟੂਡੈਂਟਾਂ ਨੂੰ, ਸਾਰੀਆਂ ਪਾਰਟੀਆਂ ਨੂੰ ਪਰਸਨਲੀ ਅਥਾਰਟੀ ਨੇ ਫੋਨ ਲਾ ਕੇ ਦਬਕਾਇਆ ਹੈ ਕਿ ਧਰਨੇ ਤੇ ਜਾਣ ਦੀ ਲੋੜ ਨਹੀਂ ਹੈ, ਇਹਨਾਂ ਮੁੱਦਿਆਂ ਨੂੰ ਪੁਲਿਸ ਨੂੰ ਚੁਕਾ ਦੇਣਾ। ਇਹ ਇੰਨੀ ਕਿ ਡੈਮੋਕ੍ਰੈਟਿਕ ਸਪੇਸ ਦੇ ਰਹੇ ਨੇ ਇੱਥੇ ਯੂਨੀਵਰਸਿਟੀ ਦੀ ਅਥਾਰਟੀ ਤੇ ਉਦਣ ਘਿਰਾਓ ਕਰਦੇ ਹੋਏ, ਸ਼ਾਂਤਮਈ ਪੀਸਫੁਲੀ ਪ੍ਰੋਟੈਸਟ ਕਰਦੇ ਹੋਏ ਵਿਦਿਆਰਥੀ ਜਥੇਬੰਦੀ ਸੱਤ ਦੇ
7 ਬੰਦੇ ਡਿਟੇਨ ਕੀਤੇ ਪੁਲਿਸ ਨੇ ਧੱਕੇ ਨਾਲ ਤੇ ਝੂਠੀ DDR ਦਰਜ ਕਰਨ ਦਾ ਇਹਨਾਂ ਨੇ ਦਾਅਵਾ ਕੀਤਾ ਸਾਡੇ ਤੇ ਉਸ ਤੋਂ ਬਾਅਦ ਇਹਨਾਂ ਨੇ ਜੈ ਕਮੇਟੀ ਬਿਠਾਈ। ਹਰੇਕ ਡਿਪਾਰਟਮੈਂਟ 'ਚ ਜਿੱਥੋਂ ਦੇ ਵਿਦਿਆਰਥੀ ਸੀ ਉੱਥੇ ਇਹਨਾਂ ਨੇ ਐਕਸ਼ਨ ਲੈਣ ਦੀ ਗੱਲ ਕੀਤੀ। ਜੇ ਡਿਪਾਰਟਮੈਂਟਾਂ ਨੇ ਸਾਨੂੰ ਸਾਰਿਆਂ ਨੂੰ ਕਲੀਨ ਚਿੱਟ ਦਿੱਤੀ ਕਿ ਵਿਦਿਆਰਥੀਆਂ ਦਾ ਸਾਰਾ ਏਜੰਡਾ ਸਾਰਾ ਕਲੀਅਰ ਹੈ, ਸਾਰਾ ਕੁਝ ਪੀਸਫੁਲੀ ਹੈ, ਅਥਾਰਟੀ ਨੇ ਦੁਆਰਾ ਕਮੇਟੀਆਂ ਨੂੰ ਸੱਦ ਕੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ ਕਿ ਜਿੰਨੇ ਵਿਦਿਆਰਥੀ ਇੱਥੇ ਡਿਟੇਨ ਹੋਏ ਨੇ, ਜਿੰਨੇ ਧਰਨੇ ਨੂੰ ਚਲਾ ਰਹੇ ਨੇ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ 1 ਮਹੀਨੇ ਵਾਸਤੇ ਡਿਟੇਨ ਕਰਿਆ। ਨਾ ਡਿਪਾਰਟਮੈਂਟ ਆ ਸਕਦੇ ਆ, ਜੇ ਉਹਨਾਂ ਦੇ 1 ਮਹੀਨੇ ਦੇ ਨੋਟਿਸ 'ਚ ਪੇਪਰ ਆ ਰਹੇ ਆ, ਪੇਪਰ ਨਹੀਂ ਦੇ ਸਕਦੇ। ਇਹ ਗੱਲ ਇਹਨਾਂ ਨੂੰ ਬੜੀ ਅਥਾਰਟੀ ਨੂੰ ਕਲੀਅਰ ਹੈ ਕਿ 1 ਜੂਨ ਤੋਂ ਪਹਿਲਾਂ ਸਾਰੇ ਪੇਪਰ ਖਤਮ ਕਰਨੇ ਨੇ ਇਲੈਕਸ਼ਨਾਂ ਕਰਕੇ। ਤੇ ਇਹਨਾਂ ਨੇ ਬੜੀ ਚਲਾਕੀ ਨਾਲ 30 ਤਰੀਕ ਤੱਕ ਇਹਨਾਂ ਨੇ ਡਿਟੇਨ ਕਰੀ ਰੱਖਿਆ ਕਿ ਸਾਰੇ ਬੱਚਿਆਂ ਦੇ ਪੇਪਰ ਰੁਲ ਜਾਣ, ਬੱਚਿਆਂ ਦਾ ਫਿਊਚਰ ਖਰਾਬ ਕਰਨ ਨੂੰ। ਸਾਡੇ 'ਚ ਕਈ ਫਾਈਨਲ ਈਅਰ ਦੇ ਸਟੂਡੈਂਟ ਨੇ, ਕੋਈ ਲਾਅ ਦਾ ਫਾਈਨਲ ਈਅਰ ਦਾ ਸਟੂਡੈਂਟ ਹੈ, ਕੋਈ BSc ਦਾ ਫਾਈਨਲ ਈਅਰ ਦਾ ਸਟੂਡੈਂਟ ਹੈ। ਸਾਰਿਆਂ ਦੇ ਫਿਊਚਰ ਨੂੰ ਤਬਾਹ ਕਰਨ ਵਾਸਤੇ ਇਹਨਾਂ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰੇ। ਜਿਹੜੇ ਬੱਚੇ 100 150 ਕਿਲੋਮੀਟਰ ਤੋਂ ਪਿੰਡਾਂ ਤੋਂ ਆ ਕੇ ਇੱਥੇ ਯੂਨੀਵਰਸਿਟੀ 'ਚ ਰਹਿ ਰਹੇ ਨੇ ਪੜ੍ਹਨ ਵਾਸਤੇ, ਉਹਨਾਂ ਦੇ ਕਮਰਿਆਂ ਨੂੰ ਜਿੰਦੇ ਮਾਰੇ ਗਏ। ਯੂਨੀਵਰਸਿਟੀ ਦੀ ਅਥਾਰਟੀ ਹੋਸਟਲਾਂ ਨੂੰ ਇਹ ਨੋਟਿਸ ਗਏ ਨੇ ਕਿ ਉੱਥੇ ਕਿਸੇ ਨੂੰ ਐਂਟਰੀ ਨਹੀਂ ਕਰਨ ਦੇਣੀ। ਉਹ ਰਹਿਣ ਨੂੰ ਹੁਣ ਉੱਥੇ ਜਿਹੜੇ ਬੱਚੇ ਜਿਹੜੇ ਮਾਪਿਆਂ ਨੇ ਐਡੀ ਦੂਰ ਭੇਜਿਆ ਪੜ੍ਹਨ ਵਾਸਤੇ, ਉਹਨਾਂ ਨੂੰ ਰਹਿਣ ਨੂੰ ਥਾਂ ਹੁਣ ਕਿੱਥੇ ਦਊਗੀ ਯੂਨੀਵਰਸਿਟੀ? ਜਾਂ ਤਾਂ ਹੁਣ ਇੱਥੇ ਵੀ ਕਰਨ। ਇੱਥੇ ਇਹਨਾਂ ਨੇ ਹੁਣ ਧੱਕੇ ਨਾਲ, ਜੇ ਅੱਜ ਇਹ ਵਿਦਿਆਰਥੀ ਜਥੇਬੰਦੀਆਂ ਨਾਲ ਜੋ ਧੱਕਾ ਹੋਇਆ ਏ, ਭਾਵੇਂ ਉਹ ਸਾਥ ਹੈ ਚਾਹੇ ਉਹ SFS ਹੈ, ਉਹ ਇਸ ਗੱਲ ਕਰਕੇ ਹੋਇਆ ਏ, ਉਹ ਡੈਮੋਕ੍ਰੈਟਿਕ ਸਪੇਸ ਜੋ ਬੱਚਿਆਂ ਦੀ, ਜੋ ਵਿਦਿਆਰਥੀਆਂ ਦੀ ਪੀਸਫੁਲੀ ਰਹਿ ਕੇ ਇੱਥੇ ਕਰਦੇ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਹੋਇਆ ਏ। ਤੇ ਇਹ ਗੱਲ ਹੁਣ ਧਰਨੇ ਦੀ ਇਸ ਦੀ ਨਹੀਂ ਰਹੇਗੀ, ਇਹ ਤੋਂ ਉੱਪਰ ਉੱਠ ਕੇ ਨੀਚੀਕਰਨ ਹੋਇਆ ਇਹਨਾਂ ਦਾ। ਤੇ ਇਹ ਗੱਲ ਹਰੇਕ ਸਟੂਡੈਂਟ ਦੇ ਵਾਸਤੇ ਹੈ, ਹਰੇਕ ਪੋਲੀਟੀਕਲ ਲੀਡਰ ਵਾਸਤੇ ਹੈ, ਹਰੇਕ ਪਾਰਟੀ ਵਾਸਤੇ ਹੈ, ਹਰੇਕ ਸਟੂਡੈਂਟ ਆਰਗੇਨਾਈਜੇਸ਼ਨ ਵਾਸਤੇ ਹੈ ਵੀ ਇਹ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਆ ਵੀ ਜੇ ਇੱਕ ਵਾਰ ਧਰਨਾ ਲਾਉਣ ਦੀ ਸੋਚੋ, ਅਸੀਂ ਸਸਪੈਂਸ਼ਨ ਲੈਟਰ ਦੇ ਦਾਂਗੇ, ਤੁਸੀਂ ਐਗਜ਼ਾਮ ਨਹੀਂ ਦੇ ਸਕਦੇ। ਜੇ ਇੱਕ ਵਾਰ ਇਹਨਾਂ ਨੇ ਗੱਲ ਕਰਤੀ, ਅੱਗੇ ਵਾਸਤੇ ਸਾਰਿਆਂ ਨੂੰ ਕੰਨ ਹੋ ਜਾਣੇ ਵੀ ਹਾਂ ਵੀ ਇਹਨਾਂ ਤੇ ਸਸਪੈਂਸ਼ਨ ਲੈਟਰ ਦੇ ਦਿਓ ਇਹਨਾਂ ਨੂੰ, ਤੇ ਕੋਈ ਵਿਦਿਆਰਥੀ, ਕੋਈ ਸਟੂਡੈਂਟ ਲੀਡਰ ਕੋਈ ਹੱਕਾਂ ਦੀ ਗੱਲ ਨਹੀਂ ਕਰੂਗਾ ਇੱਥੇ। ਸੋ ਇਸ ਵਾਸਤੇ ਸਾਰੀ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੀ ਸਟੂਡੈਂਟ ਪੋਲੀਟੀਕਲ ਲੀਡਰਸ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਹੰਬਲਾ ਮਾਰਨਾ ਪੈਣਾ ਹੈ। ਜੇ ਅੱਜ ਇਹ ਨਾਦਰਸ਼ਾਹੀ ਫਰਮਾਨ ਨਾ ਵਾਪਸ ਲਏ, ਨਾ ਇਹਨਾਂ ਨੇ ਵਾਪਸ ਲਏ ਇਹ ਗੱਲ, ਤਾਂ ਫਿਰ ਇਹ ਸਾਰਾ ਪ੍ਰੈਜ਼ੀਡੈਂਟ ਅਥਾਰਟੀ ਨੇ ਮੰਨ ਲੈਣਾ ਹੈ। ਜਿਹੜਾ ਡਿਕਟੋਰੀਅਲ ਇਹਨਾਂ ਨੇ ਫੈਕਟਰ ਚਲਾਇਆ ਹੈ, ਜੋ ਡਿਕਟੋਰੀਅਲ ਰਵੱਈਆ ਇਹਨਾਂ ਨੇ ਅਪਣਾਇਆ ਹੈ, ਉਸ ਨੂੰ ਇਹ ਜਾਰੀ ਅੱਗੇ ਵੀ ਰੱਖਣਗੇ। ਜੇ ਅੱਜ ਸਾਡੇ ਤੇ ਹੀ ਹੈ, ਕੱਲ ਨੂੰ ਕਿਸੇ ਹੋਰ ਤੇ ਆ ਜਾਊਗੀ। ਸੋ ਇਹ ਅੜੀ ਜੋ ਯੂਨੀਵਰਸਿਟੀ ਨੇ ਪਕਾਣੀ ਸ਼ੁਰੂ ਕਰੀ ਹੈ, ਇਹਨਾਂ ਨੂੰ ਭਾਜੀ ਮੋੜ ਕੇ ਹਟਾਂਗੇ ਤੇ ਅੱਜ ਹੀ ਇਹਨਾਂ ਦਾ ਲੱਕ ਤੋੜ ਕੇ ਹਟਾਂਗੇ। ਵਿਦਿਆਰਥੀ ਏਕਤਾ ਜਿੰਦਾਬਾਦ, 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 ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਯੂਨੀਵਰਸਿਟੀ ਦੇ ਅੰਦਰ, ਯੂਨੀਵਰਸਿਟੀ ਜੋ ਸ਼ਬਦ ਪੈਦਾ ਹੋਇਆ ਯੂਨੀਵਰਸ, ਔਰ ਉੱਥੋਂ ਯੂਨੀਵਰਸਿਟੀ ਨਿਕਲੀ। ਪੂਰੀ ਦੁਨੀਆ ਦੀ ਗੱਲਾਂ ਤੁਸੀਂ ਯੂਨੀਵਰਸਿਟੀ 'ਚ ਕਰ ਸਕਦੇ ਹੋ, ਮਗਰ ਯੂਨੀਵਰਸਿਟੀ ਦੇ ਅੰਦਰ ਤੁਹਾਡੀ ਆਪਣੇ ਸਟੂਡੈਂਟਸ ਦੀ ਇੱਕ ਵਾਰੀ ਮੰਗ ਕਰਨੀ ਮੁਸ਼ਕਿਲ ਹੋ ਗਈ। ਔਰ ਇੰਨੀ ਮੁਸ਼ਕਿਲ ਹੋ ਗਈ ਹੈ, ਅਗਰ ਤੁਸੀਂ ਪ੍ਰੋਪਰ ਰਿਪਰੈਜ਼ੈਂਟੇਸ਼ਨ ਦੀ ਗੱਲ ਕਰਦੇ ਹੋ ਸਟੂਡੈਂਟਸ ਦੀ, ਤੇ ਤੁਹਾਡੇ 1 ਮਹੀਨੇ ਲਈ ਸਟੂਡੈਂਟਸ ਨੂੰ ਸਸਪੈਂਡ ਕੀਤਾ ਗਿਆ ਇਹ ਕਹਿ ਕੇ ਕਿ ਤੁਸੀਂ ਕੋਈ ਅੰਦੋਲਨ ਨਹੀਂ ਕਰੋਗੇ, ਤੁਸੀਂ ਕੋਈ ਅੱਗੇ ਲਾਮਬੰਦੀ ਨਹੀਂ ਕਰੋਗੇ, ਅਗਰ ਅੱਗੇ ਵੀ ਕੁਝ ਕਰੋਗੇ ਤੇ ਅੱਗੇ ਸਖਤ ਐਕਸ਼ਨ ਲਿੱਤੇ ਜਾਣਗੇ। ਇਸ ਤੋਂ ਵੱਡੀ ਬੇਸ਼ਰਮੀ ਦੀ ਕੋਈ ਗੱਲ ਕਿਸੇ VC ਵਾਸਤੇ ਹੋ ਨਹੀਂ ਸਕਦੀ ਕਿ ਉਹਨੂੰ ਆਪਣੇ ਸਟੂਡੈਂਟਸ ਨੂੰ ਸਸਪੈਂਡ ਕਰਨਾ ਪਏ ਇਸ ਕਰਕੇ ਕਿਉਂਕਿ ਉਹ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦੇ ਨੇ। ਦੋਸਤੋ, ਯੂਨੀਵਰਸਿਟੀਜ਼ ਦੇ ਅੰਦਰ ਤੇ ਇੰਨਾ ਸਪੇਸ ਹੋਣਾ ਚਾਹੀਦਾ ਹੈ ਕਿ ਦੁਨੀਆ ਦੇ ਕਿਸੇ ਜਗ੍ਹਾ ਦੀ ਗੱਲ ਕੀਤੀ ਜਾ ਸਕੇ। ਅੱਜ ਤੁਸੀਂ ਅਗਰ ਦੇਖਦੇ ਹੋ ਅਮਰੀਕਾ ਦੀ ਯੂਨੀਵਰਸਿਟੀਜ਼ ਦੇ ਅੰਦਰ ਕੀ ਪ੍ਰੋਟੈਸਟ ਹੋ ਰਹੇ ਨੇ, ਉਹ ਗਾਜ਼ਾ ਦੇ ਫੇਵਰ 'ਚ, ਇਜ਼ਰਾਈਲ ਔਰ ਗਾਜ਼ਾ ਦੀ ਲੜਾਈ ਦੇ ਉੱਪਰ ਪ੍ਰੋਟੈਸਟ ਹੋ ਰਹੇ ਨੇ ਕਿ ਨਹੀਂ ਉੱਥੇ ਜਿਹੜੇ ਲੋਕਾਂ ਦਾ ਕਤਲੇਆਮ ਹੋ ਰਿਹਾ ਗਲਤ ਹੋ ਰਿਹਾ। ਮਗਰ ਇਸ ਯੂਨੀਵਰਸਿਟੀ ਦੇ ਅੰਦਰ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੋ ਤੇ ਨਜਾਇਜ਼ ਹੋ। ਔਰ ਸ਼ਰਮ ਆਣੀ ਚਾਹੀਦੀ ਹੈ। ਮੈਂ ਤੇ ਬਾਰ-ਬਾਰ ਕਹਾਂਗਾ VC ਨੂੰ ਕਿ ਚਾਹੀਦਾ ਤੇ ਐਸਾ ਹੈ ਕਿ ਯੂਨੀਵਰਸਿਟੀ ਦੇ ਅੰਦਰ ਪੂਰਾ ਡੈਮੋਕ੍ਰੈਟਿਕ ਮਾਹੌਲ ਬਣੇ। ਅਗਰ ਕੋਈ ਸਟੂਡੈਂਟਸ ਅਗਰ ਕੋਈ ਗਲਤ ਆਵਾਜ਼ ਵੀ ਉਠਾਉਂਦੇ ਨੇ, ਗਲਤ ਮੰਗ ਵੀ ਰੱਖਦੇ ਨੇ, ਤੇ ਅਥਾਰਟੀਜ਼ ਨੂੰ ਚਾਹੀਦਾ ਕਿ ਉਹਨਾਂ ਨੂੰ ਬੁਲਾਏ, ਗੱਲਬਾਤ ਕਰੇ, ਸਮਝਾਏ। ਮਗਰ ਯੂਨੀਵਰਸਿਟੀ ਨੂੰ ਪਤਾ ਹੈ ਕਿ ਸਟੂਡੈਂਟਸ ਬਿਲਕੁਲ ਜਾਇਜ਼ ਮੰਗ ਉਠਾ ਰਹੇ ਨੇ, ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ ਤੇ ਉਹ ਹੁਣ ਪੋਲੀਟਿਕਲ ਐਕਸ਼ਨ ਲੈ ਰਹੇ ਨੇ ਕਿ ਇਹਨਾਂ ਨੂੰ ਸਜ਼ਾ ਦੇਣੀ ਸ਼ੁਰੂ ਕਰ ਦਿਓ। ਔਰ ਇਹ ਸੋਚ ਰਹੇ ਨੇ ਇਹ ਸਜ਼ਾ ਦੇ ਕੇ ਸਟੂਡੈਂਟਸ ਨੂੰ ਡਰਾ ਲੈਣਗੇ। ਇਹਨਾਂ ਨੂੰ ਇਹ ਨਹੀਂ ਪਤਾ ਕਿ
ਕਿ ਇਹ ਪੰਜਾਬ ਯੂਨੀਵਰਸਿਟੀ ਦੇ ਅੰਦਰ ਜਿੰਨਾ ਤੁਸੀਂ ਸਜ਼ਾ ਦੋਗੇ ਉਹਨੇ ਜ਼ਿਆਦਾ ਸਟੂਡੈਂਟ ਲਾਮਬੰਦ ਹੋਣਗੇ, ਔਰ ਨਾ ਸਿਰਫ ਸਟੂਡੈਂਟਸ ਲਾਮਬੰਦ ਹੋਣਗੇ, ਸਿਵਲ ਸੁਸਾਇਟੀ ਵੀ ਨਾਲ ਲਾਮਬੰਦ ਹੋਏਗੀ, ਉਹ ਵੀ ਨਾਲ ਆਏਗੀ, ਮੋਢੇ ਦੇ ਮੋਢੇ ਲਗਾ ਕੇ ਉਹ ਵੀ ਅੰਦੋਲਨ ਦੇ ਵਿੱਚ ਪਾਰਟਿਸਿਪੇਟ ਕਰੇਗੀ। ਤੇ ਦੋਸਤੋ ਮੈਂ ਜ਼ਿਆਦਾ ਲੰਬੀ ਗੱਲ ਨਾ ਕਰਾਂਗਾ ਕਿਉਂਕਿ ਹੋਰ ਬਹੁਤ ਬੁਲਾਰੇ ਨੇ। ਮੈਂ ਇੱਕੋ ਗੱਲ ਕਹਾਂਗਾ ਕਿ ਅਗਰ ਵੀਸੀ ਥੋੜੀ ਵੀ ਸ਼ਰਮ ਬਾਕੀ ਹੈ ਇਮੀਡੀਏਟਲੀ ਆਪਣੇ ਐਕਸ਼ਨ ਨੂੰ ਰਿਵੋਕ ਕਰਨ, ਔਰ ਜਿਹੜੀ ਸਟੂਡੈਂਟਸ ਦੀ ਮੰਗਾਂ ਨੇ ਜਾਇਜ਼ ਮੰਗਾਂ ਨੇ ਉਹਨਾਂ ਨੂੰ ਮੰਨਣ ਤਾਂ ਕਿ ਸਟੂਡੈਂਟਸ ਆਪਣੀ ਪੜ੍ਹਾਈ ਕੰਟੀਨਿਊ ਕਰ ਸਕਣ। ਦੋਸਤੋ, ਜਦੋਂ ਲੋਕਡਾਊਨ ਲੱਗਿਆ ਸੀ ਅਸੀਂ ਉਦੋਂ ਵੀ ਇਹ ਗੱਲ ਕਰਦੇ ਸੀ ਕਿ ਇਹ ਇੱਕ ਸਾਜ਼ਿਸ਼ ਆ, ਇਹ ਸਾਜ਼ਿਸ਼ ਦੇ ਤਹਿਤ ਤੁਹਾਡੇ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਉਦੋਂ ਅਸੀਂ ਕੁਝ ਸਟੂਡੈਂਟ ਸੀ ਜਿਨ੍ਹਾਂ ਨੇ ਹੋਸਟਲ ਨਹੀਂ ਛੱਡੇ ਸੀ। ਹੋਸਟਲ ਨਾ ਛੱਡਣ ਕਰਕੇ ਵੀ ਇੱਥੇ ਕਦੇ ਰੋਟੀ, ਕਦੇ ਮੈਸ ਬੰਦ ਕਰ ਦਿੱਤੀ ਜਾਂਦੀ ਸੀ, ਕਦੇ ਹੋਰ ਨੋਟਿਸ ਭੇਜੇ ਜਾਂਦੇ ਸੀ ਕਿ ਤੁਹਾਡੇ ਘਰੇ ਨੋਟਿਸ ਭੇਜਾਂਗੇ ਤੇ ਤੁਹਾਨੂੰ ਜਿਹੜਾ ਇੱਥੋਂ ਬਾਹਰ ਕੱਢਿਆ ਜਾਵੇਗਾ। ਉਸ ਤੋਂ ਬਾਅਦ ਜਦੋਂ ਇੱਕਦਮ ਯੂਨੀਵਰਸਿਟੀ ਖੁੱਲੀ ਉਦੋਂ ਅਸੀਂ ਸਟੂਡੈਂਟ ਨੂੰ, ਜਦੋਂ ਪਾਰਸ਼ੀਅਲੀ ਖੁੱਲ ਗਈ ਸੀ ਯੂਨੀਵਰਸਿਟੀ, ਉਦੋਂ ਅਸੀਂ ਸਟੂਡੈਂਟ ਨੂੰ ਕਹਿ ਰਹੇ ਸੀ ਕਿ ਤੁਸੀਂ ਘਰਾਂ ਚੋਂ ਬਾਹਰ ਆ ਜਾਓ। ਇਹਨਾਂ ਦਾ ਇੱਕੋ ਇੱਕ ਜਿਹੜਾ ਜਿਵੇਂ ਮੋਦੀ ਸਰਕਾਰ ਨੇ ਵੀ ਕੀਤਾ ਤੇ ਇੱਥੇ ਵੀ ਹੋ ਰਿਹਾ ਕਿ ਇੱਕੋ ਇੱਕ ਏਜੰਡਾ ਸੀ ਕਿ ਜਿਹੜੀ ਲੈਗੇਸੀ ਪਿੱਛੋਂ ਚੱਲਦੀ ਆ ਰਹੀ ਸੀ, ਮੰਨ ਲਓ ਪਹਿਲਾਂ ਸਟੂਡੈਂਟਸ ਐਕਟਿਵਿਜ਼ਮ ਹੁੰਦਾ ਸੀ, ਅੱਗੇ ਦੀ ਅੱਗੇ ਸਟੂਡੈਂਟ ਇੱਕ ਦੂਜੇ ਤੋਂ ਸਿੱਖਦੇ ਸੀ, ਉਹ ਤੋੜਨਾ, ਇੱਕ ਤਰ੍ਹਾਂ ਦਾ ਸੁਹਾਗਾ ਫੇਰ ਕੇ ਇੱਕ ਨਵੀਂ ਪਨੀਰੀ ਲੈ ਕੇ ਆਉਣੀ ਆ। ਉਹ ਜਿਹੜੀ ਨਵੀਂ ਪਨੀਰੀ ਆਊਗੀ ਉਹਨਾਂ ਦੇ ਦਿਮਾਗਾਂ 'ਚ ਡਰ ਇਸ ਤਰੀਕੇ ਨਾਲ ਪਾਉਣੇ ਨੇ। ਅੱਜ ਇਹ ਰਿਜ਼ਰਵੇਸ਼ਨ ਪਾਲਿਸੀ ਦਾ ਮੁੱਦਾ, ਕੱਲ ਨੂੰ ਕੋਈ ਮੁੱਦਾ ਹੋਰ ਹੋ ਸਕਦਾ। ਸਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ 3 ਨੰਬਰ ਹੋਸਟਲ ਕੁੜੀਆਂ ਦਾ ਹੋਸਟਲ ਆ ਜਿੱਥੇ ਜਿਹੜਾ ਕਿ ਖਾਣਾ ਗਲਤ ਪਰੋਸਣ ਦੇ ਕਰਕੇ ਕਈ ਕੁੜੀਆਂ ਨੇ ਜਿਹੜੀਆਂ ਬਿਮਾਰ ਹੋ ਗਈਆਂ ਸੀ। ਜੇ ਉਹ ਧਰਨਾ ਲਾਉਣ ਆਉਂਦੀਆਂ ਉਹਨਾਂ ਦੇ ਉੱਤੇ ਜੇ ਕੁਝ ਹੁੰਦਾ, ਕਈ ਵਾਰ ਕੀ ਹੁੰਦਾ ਆਪਾਂ ਗੈਸਟ ਚਾਰजेस ਤੇ ਹੋਸਟਲ ਵਗੈਰਾ ਕਈ ਵਾਰ ਅਪਲਾਈ ਕਰਦੇ ਨੇ, ਕਿਸੇ ਨੂੰ ਮਿਲ ਜਾਂਦਾ ਕਿਸੇ ਨੂੰ ਨਹੀਂ ਮਿਲਦਾ। ਕਈ ਵਾਰ ਹੁੰਦਾ ਕਿ ਤੁਹਾਡੇ ਤੋਂ ਪਹਿਲਾਂ ਕਿਸੇ ਘੱਟ ਮੈਰਿਟ ਵਾਲੇ ਨੂੰ ਹੋਸਟਲ ਮਿਲ ਜਾਂਦਾ। ਕਈ ਵਾਰ ਐਡਮਿਸ਼ਨਾਂ 'ਚ ਇਦਾਂ ਹੁੰਦਾ, ਕਈ ਇਦਾਂ ਦੇ ਜਿਹੜੇ ਰੈਗੂਲੇਸ਼ਨ ਹੁੰਦੇ ਨੇ, ਤੁਹਾਡੀ ਡਿਗਰੀ ਆਈ ਹੁੰਦੀ ਹੈ ਤੁਹਾਨੂੰ ਨਹੀਂ ਰਿਲੀਜ਼ ਕਰਦੇ। ਕਈ ਇਹੋ ਜਿਹੇ ਇਸ਼ੂ ਨੇ ਸਟੂਡੈਂਟਸ ਦੇ ਜਿਹਦੇ ਕਰਕੇ ਸਾਨੂੰ ਇੱਥੇ ਧਰਨਾ ਲਾਉਣਾ ਪੈਂਦਾ। ਜਿਹੜੇ ਆਹ ਆਰਡਰ ਨੇ ਇਹ ਆਰਡਰ ਸਿਰਫ ਤੇ ਸਿਰਫ ਡਰਾਉਣ ਲਈ ਨੇ। ਹੁਣ ਐਨ ਮੌਕੇ ਤੇ ਜਦੋਂ ਪੇਪਰ ਆ ਗਏ, ਪੇਪਰਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਡਰਾਇਆ ਜਾਵੇਗਾ ਕਿ ਜਿਹੜੇ ਨਵੇਂ ਸਟੂਡੈਂਟ ਨੇ ਉਹ ਸ਼ਾਇਦ ਭੱਜ ਜਾਣਗੇ। ਇਹਨਾਂ ਨੂੰ ਦੱਸ ਦਈਏ ਕਿ ਹਾਥੀ ਜਿੰਦਾ ਲੱਖ ਦਾ ਹੁੰਦਾ ਤੇ ਮਰਿਆ 1.25 ਲੱਖ ਦਾ ਹੁੰਦਾ। ਜੇ ਇਹ ਇਦਾਂ ਦੀਆਂ ਗੱਲਾਂ ਕਰਨਗੇ, ਮਨਦੀਪ ਵੀਰੇ ਨੇ ਵੀ ਕਿਹਾ, ਤੇ ਅਗਰ ਇਹੋ ਜਿਹਾ ਕੁਝ ਹੋਵੇਗਾ, ਸਾਡੀ ਅੱਜ ਦੀ ਡਿਮਾਂਡ ਇਹੀ ਆ ਕਿ ਇਮੀਡੀਏਟ ਇਫੈਕਟ ਜਿਹੜੇ ਆਰਡਰ ਨੇ, ਸਸਪੈਂਸ਼ਨ ਆਰਡਰ ਨੇ, 7 ਸਟੂਡੈਂਟ 7 ਦੇ ਨੇ, ਇੱਕ ਐਸਐਸ ਦਾ ਸੰਦੀਪ ਆ, ਇਹਨਾਂ ਨੂੰ ਰਿਵੋਕ ਕੀਤਾ ਜਾਵੇ। ਤੇ ਦੂਜੀ ਗੱਲ ਇਹ ਵੀ ਦੱਸੀ ਜਾਵੇ ਕਿਹੜਾ ਅਥਾਰਟੀ 'ਚ ਇਹੋ ਜਿਹਾ ਬੰਦਾ ਬੈਠਾ, ਕੀ ਮਜਬੂਰੀ ਆ ਜਿਹਨੂੰ ਇਹ ਸਸਪੈਂਸ਼ਨ ਆਰਡਰ ਦੇਣੇ ਪਏ ਸਟੂਡੈਂਟਸ ਦੇ। ਇਹੀ ਜੀ ਅੱਜ ਤੱਕ ਇਤਿਹਾਸ ਕਦੇ ਨਹੀਂ ਹੋਇਆ ਹੈਗਾ। ਇੱਥੋਂ ਤੱਕ ਕਿ ਜਦੋਂ 11 ਅਪ੍ਰੈਲ 2017 ਨੂੰ ਇਨਸੀਡੈਂਟ ਹੋਇਆ ਸੀ, ਇੱਥੇ ਪੁਲਿਸ ਵਾਲਿਆਂ ਵੱਲੋਂ ਵੀ ਸਟੂਡੈਂਟ ਦੀ ਕੁੱਟਮਾਰ ਕੀਤੀ ਗਈ ਸੀ ਤੇ ਰਿਐਕਸ਼ਨ ਤੇ ਸਟੂਡੈਂਟ ਤੋਂ ਵੀ ਜਿਹੜਾ ਪੱਥਰ ਚਲਾਏ ਗਏ ਸੀ। ਉਦੋਂ ਵੀ ਇਹ ਹੋਇਆ ਸੀ ਕਿ ਉਦੋਂ ਵੀ ਯੂਨੀਵਰਸਿਟੀ ਨੇ ਪੁਲਿਸ ਦੀ ਇੰਟਰਫੇਰੈਂਸ ਹੋਈ ਸੀ, FIR ਹੋਈ ਸੀ। ਉਦੋਂ ਵੀ ਇਹ ਨਹੀਂ ਹੋਇਆ ਕਿ ਸਟੂਡੈਂਟ ਨੂੰ ਸਸਪੈਂਡ ਕੀਤਾ ਜਾਵੇ। ਇਹ ਜਿਹੜੇ ਆਰਡਰ ਨੇ ਇਹ ਅੱਜ ਦੇ ਨਹੀਂ ਹੈਗੇ। ਗੱਲ ਕਰੀਏ ਜਦੋਂ ਮੋਦੀ ਸਰਕਾਰ ਆਈ ਆ, ਅੰਬੇਡਕਰ ਪੇਰੀਅਰ ਸਰਕਲ ਪੂਨੇ IIT ਦੇ ਵਿੱਚ ਸੀ ਜਿਹੜਾ, ਉੱਥੇ ਜਦੋਂ ਸਟੂਡੈਂਟਸ ਦੀ ਜਿਹੜੀ ਆਰਗੇਨਾਈਜੇਸ਼ਨ ਬੈਨ ਕੀਤੀ ਗਈ ਸੀ, ਉਸ ਤੋਂ ਬਾਅਦ ਰੋਹਿਤ ਵੇਮੁਲਾ ਇਨਸੀਡੈਂਟ ਹੋਇਆ, ਫਿਰ JNU ਦੇ ਵਿੱਚ ਆਏ, ਤੇ ਜਦੋਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਨਹੀਂ ਹੋਈਆਂ ਸੈਨੇਟ ਦੀਆਂ ਲੋਕਡਾਊਨ ਤੋਂ ਬਾਅਦ ਇੱਕਦਮ, ਕਿਉਂਕਿ ਇਹਨਾਂ ਨੂੰ ਪਤਾ ਸੀ ਲੋਕ ਘਰਾਂ 'ਚ ਨੇ, ਸਟੂਡੈਂਟ ਆ ਨਹੀਂ ਰਹੇ ਹੈਗੇ, ਤਾਂ ਉਹਨਾਂ ਦੀਆਂ ਹੈਬਿਟਸ ਵੀ ਚੇਂਜ ਹੋ ਗਈਆਂ ਨੇ। ਆ ਸੋਸ਼ਲ ਮੀਡੀਆ, ਨੈਟਫਲਿਕਸ, ਵਾਟਐਵਰ ਜੋ ਵੀ ਹੈਗਾ ਨੇ, ਕਿ ਸਟੂਡੈਂਟਸ ਆ ਨਹੀਂ ਰਹੇ, ਉਹਨਾਂ ਨੂੰ ਡਰਾਵਾਂਗੇ। ਉਦੋਂ ਹੀ ਅਸੀਂ ਗੱਲ ਕਰਦੇ ਹੁੰਦੇ ਸੀ ਸੈਨੇਟ ਦੀਆਂ, ਜਦੋਂ ਇਲੈਕਸ਼ਨ ਨਹੀਂ ਹੋ ਰਹੀਆਂ ਸੀ, ਕਿ ਵੀ ਇਹ ਕੁਛ ਨਾ ਕੁਛ ਇਦਾਂ ਦਾ ਹੀ ਸੋਚ ਰਹੇ ਨੇ। ਅਗਲੀ ਵਾਰੀ ਪੰਜਾਬ ਦੀ ਆ, ਪੰਜਾਬ ਯੂਨੀਵਰਸਿਟੀ ਦੀ ਆ। 28 ਅਗਸਤ 2019 ਨੂੰ ਜਿਹੜੇ ਪ੍ਰੋਫੈਸਰ ਨੇ, ਪ੍ਰੋਫੈਸਰਾਂ ਦੇ ਦਿਮਾਗਾਂ ਤੇ ਇੱਕ ਗੱਲ ਜਾਣੀ ਚਾਹੀਦੀ ਆ ਕਿ ਤੁਹਾਡੇ ਵੀ ਡੈਮੋਕ੍ਰੈਟਿਕ ਰਾਈਟ ਦਾ ਜਿਹੜਾ ਮਸਲਾ ਹੈਗਾ। 28 ਅਗਸਤ 2018 ਸੀ ਜਾਂ 19 ਸੀ, ਜਦੋਂ ਪ੍ਰੋਫੈਸਰ ਮੈਨੂਅਲ ਲਾਹਰ DSW ਸੀ, ਉਹਨਾਂ ਨੂੰ ਅਨਡੈਮੋਕ੍ਰੈਟਿਕ ਤਰੀਕੇ ਨਾਲ ਉਤਾਰਿਆ ਗਿਆ ਸੀ। ਉਦੋਂ ਵੀ ਸਾਰੇ ਸਟੂਡੈਂਟਸ ਨੇ ਇਕੱਠੇ ਹੋ ਕੇ DSW ਦਾ ਜਿਹੜਾ ਦਫ਼ਤਰ ਆ ਬੰਦ ਕਰਕੇ 3 ਦਿਨਾਂ ਤੱਕ ਨਵਾਂ ਜਿਹੜਾ DSW ਅਪਾਇੰਟ ਕੀਤਾ ਸੀ ਗੈਰ ਕਾਨੂੰਨੀ ਤਰੀਕੇ ਨਾਲ, ਉਹ ਦਫ਼ਤਰ ਘੇਰ ਕੇ ਉਹਨੂੰ ਉੱਥੇ ਐਂਟਰ ਨਹੀਂ ਕਰਨ ਦਿੱਤਾ ਗਿਆ ਸੀ। ਤੇ ਉਦੋਂ ਵੀ ਅਸੀਂ ਉਹਨਾਂ ਦੇ ਪ੍ਰੋਫੈਸਰ ਸਾਹਿਬ ਦੇ ਨਾਲ ਵੀ ਖੜੇ ਸੀ, ਕਿਉਂਕਿ ਅਨਡੈਮੋਕ੍ਰੈਟਿਕ ਡਿਸੀਜਨ ਸੀ। ਜਿਹੜਾ ਇੱਕ ਨੋਟਿਸ ਰਜਿਸਟਰ ਵੱਲੋਂ ਕੱਢਿਆ ਗਿਆ ਪਰਸੋਂ, ਉਹ ਲੱਗਿਆ ਹੋਇਆ ਨੋਟਿਸ ਦੀਆਂ ਤੁਸੀਂ ਲਾਈਨਾਂ ਦੇਖ ਲਓ। ਪਹਿਲੀ ਲਾਈਨ ਆ ਕਿ ਤੁਹਾਨੂੰ ਪਰਮਿਸ਼ਨ ਲੈਣੀ ਪਵੇਗੀ ਧਰਨਾ ਦੇਣ ਦੇ ਲਈ, ਫਿਰ ਤਾਂ ਅਸੀਂ ਘਰੀ ਬੈਠ ਕੇ ਆਪਣਾ ਇਤਰਾਜ਼ ਜਿਹੜਾ ਕਰ ਲਿਆ ਕਰਾਂਗੇ ਵੀ ਹਾਂ ਸਾਨੂੰ ਤੁਹਾਡੇ ਨਾਲ ਨਾਰਾਜ਼ਗੀ ਆ। ਦੂਜਾ ਕਿ ਜਿਹੜੇ ਸਲੋਗਨ ਨੇ ਉਹ ਵੀ ਤੁਸੀਂ ਸਾਡੇ ਹਿਸਾਬ ਨਾਲ, ਇਹਦਾ ਮਤਲਬ ਕਿ ਯੂਨੀਵਰਸਿਟੀ ਕੋਈ ਵਰਕਸ਼ਾਪ ਕਰਾਇਆ ਕਰੂਗੀ ਸਲੋਗਨ ਦੀ ਕਿ ਵੀ ਆਹ ਸਲੋਗਨ ਹੋਣੇ ਚਾਹੀਦੇ ਨੇ, ਕਿ ਅਸੀਂ ਫਿਰ ਇੱਥੇ ਅਪਲਾਈ ਕਰਿਆ ਕਰਾਂਗੇ ਜੀ ਅੱਜ ਅਸੀਂ ਜਿਹੜਾ ਧਰਨਾ ਲਾਉਣਾ BC ਦੇ ਖਿਲਾਫ ਲਾਉਣਾ, ਫਿਰ BC ਵਾਲੇ ਨੋਟਿਸ ਸਾਨੂੰ ਦਿਆ ਕਰਨਗੇ, ਅਸੀਂ ਅੱਜ ਡੀਨ ਦੇ ਖਿਲਾਫ ਲਾਉਣਾ।
ਇਹੋ ਜਿਹੇ ਸਲੋਗਨ ਵੀ ਇਹਨਾਂ ਦੇ ਹਿਸਾਬ ਨਾਲ। ਤੇ ਉਹ ਜਿਹੜਾ ਨੋਟਿਸ ਆ ਇਕੱਲਾ ਸਟੂਡੈਂਟਸ ਵਾਸਤੇ ਨਹੀਂ ਹੈਗਾ, ਇੰਪਲੋਈਜ਼ ਨੇ ਚਾਹੇ ਉਹ ਟੀਚਰਸ ਹੋ ਗਏ, ਨੌਨ ਟੀਚਿੰਗ ਵਾਲੇ ਹੋ ਗਏ, ਉਹਨਾਂ ਦੇ ਖਿਲਾਫ ਹੀ ਹੋਊਗਾ, ਕਿਉਂਕਿ ਸਿਕਿਉਰਿਟੀ ਵਾਲੇ ਵੀ ਕਈ ਵਾਰ ਇੱਥੇ ਧਰਨੇ ਦੇਣ ਲਈ ਆਏ ਨੇ, ਹੋਰ ਜਿਹੜੇ ਨੇ ਸਾਰੇ ਧਰਨੇ ਦੇਣ ਲਈ ਆਏ ਨੇ, ਉਹ ਸਾਰਿਆਂ ਦੇ ਖਿਲਾਫ ਹੋਊਗਾ। ਇਸ ਕਰਕੇ ਸਾਰਿਆਂ ਨੂੰ ਡਟ ਕੇ ਇੱਥੇ ਖੜਨ ਦੀ ਲੋੜ ਆ। ਜਦੋਂ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ ਸੀ, ਜਿਹੜੇ ਅੱਜ ਵੀ ਸੈਨੇਟ ਦੇ ਮੈਂਬਰ ਨੇ ਕਈ ਵਾਰ ਇੱਥੇ ਕਹਿ ਕੇ ਜਾਂਦੇ ਨੇ, ਉਹ ਉਸ ਦਿਨ ਰਿਮਲ ਦੱਸ ਰਿਹਾ ਸੀ ਕਿ ਸਾਨੂੰ ਮੀਟਿੰਗ 'ਚ ਕਿਹਾ ਵੀ ਤੁਸੀਂ ਤਾਂ 4 ਕੇ ਜਾਣੇ ਹੋ। ਉਹ ਪਹਿਲਾਂ ਵੀ ਇਤਿਹਾਸ 'ਚ ਹੋਏ ਸੀ, ਜਦੋਂ ਜ਼ਕਰੀਆ ਖਾਨ ਨੇ ਕਿਹਾ ਸੀ ਕਿ ਥੋੜੀ ਰਹਿ ਗਏ ਨੇ, ਮੁੱਕ ਗਏ ਨੇ, ਉਦੋਂ ਵੀ ਬੰਦੇ ਆਏ ਸੀ। ਉਹ ਆ ਕਿ ਇੱਥੇ ਮੁੱਕੇ ਨਹੀਂ ਹੈਗੇ, ਬੰਦੇ ਆਉਣਗੇ, ਹੋਰ ਵੀ ਪੰਜਾਬ ਤੋਂ ਹੋਣਗੇ, ਹੋਰ ਵੀ ਦਾਖਲੇ ਹੋਣਗੇ। ਅਸੀਂ ਕੰਪੇਨ ਕਰ ਕਰਕੇ ਲੈ ਕੇ ਆਵਾਂਗੇ। ਜਿਹੜੀ ਗੱਲ ਆਊਟਸਾਈਡਰ ਦੀ ਗੱਲ ਕਰਦੇ ਨੇ, ਆਊਟਸਾਈਡਰ ਜਦੋਂ ਇਹ ਆਪਣੇ ਬੀਜੇਪੀ ਦੇ ਜਿਹੜੇ ਬੰਦਿਆਂ ਦੀਆਂ ਕਿਸੇ ਦੀ ਇੱਥੇ ਬਰਸੀ ਮਨਾਉਂਦੇ ਨੇ, ਉਹ ਵੀ ਆਊਟਸਾਈਡਰ ਨੇ। ਪੁਲਿਸ ਵਾਲੇ ਵੀ ਆਊਟਸਾਈਡਰ ਨੇ। ਪੁਲਿਸ ਦੀ ਐਂਟਰੀ ਯੂਨੀਵਰਸਿਟੀ 'ਚ ਨਹੀਂ ਹੁੰਦੀ ਹੈਗੀ। ਇੱਥੇ ਦੀ ਆਪਣੀ ਸਿਕਿਉਰਿਟੀ ਹੈਗੀ ਆ, ਸਿਕਿਉਰਿਟੀ ਕੰਟਰੋਲ ਨਹੀਂ ਕੀਤਾ ਜਾਂਦਾ ਤਾਂ ਹੋਰ ਨਵੀਂ ਚੇਂਜ ਕਰ ਦਿੱਤੀ ਜਾਵੇ। ਤੇ ਇਸ ਕਰਕੇ ਸਾਨੂੰ ਇਹ ਜਿਹੜੇ ਅਨਡੈਮੋਕ੍ਰੈਟਿਕ ਡਿਸੀਜਨ ਆ, ਇਹਨੂੰ ਅੱਜ ਇਮੀਡੀਏਟ ਇਫੈਕਟ ਤੋਂ ਇਹਨੂੰ ਕੈਂਸਲ ਕਰ ਦੇਣਾ ਚਾਹੀਦਾ, ਰਿਵੋਕ ਕਰ ਦੇਣਾ ਚਾਹੀਦਾ। ਤੇ ਦੂਜੀ ਗੱਲ ਇਸ ਤੋਂ ਇਲਾਵਾ, ਜੇ ਰਿਵੋਕ ਨਹੀਂ ਹੁੰਦੇ ਹੈਗੇ ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਮੰਨ ਲਓ ਤੁਸੀਂ ਸਟੂਡੈਂਟ ਨੂੰ ਕਿਹਾ ਹੋਸਟਲ ਨਹੀਂ ਪੜੋਗੇ, ਅਸੀਂ ਹੋਸਟਲਾਂ ਦੇ ਕਿਸੇ ਨੇ ਲੋਕ ਲਾਏ ਆ, ਅਸੀਂ ਆਪ ਭੰਨ ਕੇ ਆਵਾਂਗੇ। ਫਿਰ ਇਹਨਾਂ ਨੇ ਇਹ ਕਿਹਾ ਕਿ ਐਗਜ਼ਾਮੀਨੇਸ਼ਨ 'ਚ ਨਹੀਂ ਐਂਟਰ ਕਰ ਦੇਣਾ, ਤਾਂ ਉਹ ਐਗਜ਼ਾਮੀਨੇਸ਼ਨ 'ਚ ਵੀ ਸਟੂਡੈਂਟ ਨੂੰ ਬਿਠਾ ਕੇ ਆਵਾਂਗੇ। ਤੇ ਇਹ ਸਾਡਾ ਜਿਹੜਾ ਹੈਗਾ, ਜਾਂ ਤਾਂ ਤੁਸੀਂ ਖੁਦ ਰਿਵੋਕ ਕਰ ਦਿਓ, ਨਹੀਂ ਫਿਰ ਗੱਲ ਵਧੂਗੀ। ਬਸ ਇੰਨੀ ਗੱਲ ਕਹਿੰਦਾ ਹੋਇਆ ਕਿ ਸਾਨੂੰ ਇੱਥੇ ਇਕੱਠੇ ਹੋਣਾ ਚਾਹੀਦਾ। ਕਦੇ ਅਸੀਂ ਖਤਮ ਨਹੀਂ ਹੋਵਾਂਗੇ। ਇੱਕ ਖਤਮ ਕਰੋਗੇ 10 ਹੋਰ ਆਉਣਗੇ, ਸਾਡੇ ਹੜ ਹੋਰ ਆਉਂਦੇ ਰਹਿਣਗੇ। ਤੇ ਮੈਂ ਦੂਜੀ ਗੱਲ ਇੱਕ ਥੋੜਾ ਹਿਸਟਰੀ ਰਿਮਾਈਂਡ ਕਰਾਉਣਾ ਚਾਹੂੰਗਾ ਆਪਦੀ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿੰਨੇ ਵੀ ਅੱਜ ਤੱਕ ਇੱਥੇ ਰਹੇ ਨੇ, ਸਾਡਾ ਇਤਿਹਾਸ ਰਿਹਾ। ਪੁਰਾਣੇ ਟਾਈਮ ਦਾ ਦੇਖ ਲਿਓ, ਭਾਵੇਂ 2014 ਦੇ ਪ੍ਰੋਟੈਸਟ ਸੀ, 16 ਦੇ ਸੀ, 17 ਦੇ ਸੀ, 18 ਦੇ ਸੀ, ਭਾਵੇਂ ਲੋਕਡਾਊਨ ਦੇ ਸੀਗੇ, ਭਾਵੇਂ ਲਾਇਬ੍ਰੇਰੀ ਟਾਈਮ ਦੇ ਸੀਗੇ, ਭਾਵੇਂ ਯੂਨੀਵਰਸਿਟੀ ਰੀਓਪਨਿੰਗ ਦੀ ਸੀਗੀ। ਹਰ ਵਾਰੀ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਰ ਵਾਰੀ ਤੁਸੀਂ ਇਹ ਤੁਗਲਕੀ ਫਰਮਾਨ ਕੱਢੇ ਨੇ। ਜੇ ਅਸੀਂ ਯਾਦ ਕਰਾਉਣਾ ਚਾਹਾਂਗੇ ਤੁਹਾਨੂੰ, ਅਸੀਂ ਉਸ ਪੜ੍ਹੇ ਸੀਗੇ। ਅਸੀਂ ਉਦੋਂ ਤੁਹਾਡੇ ਜਿਹੜੇ ਫਰਮਾਨ ਸੀਗੇ ਅਸੀਂ ਪੜ੍ਹੇ ਸੀ। ਅੱਗੇ ਵੀ ਜਿਹੜੇ ਤੁਗਲਕੀ ਫਰਮਾਨ ਕੱਢੋਗੇ ਅਸੀਂ ਪੜ੍ਹਦੇ ਰਵਾਂਗੇ। ਤੇ ਲਾਸਟ 'ਚ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ। ਇਹ ਸਮਝਦੇ ਨੇ ਜਿਹੜੇ ਇੱਥੇ ਬੈਠੇ ਨੇ, ਤਲੇ ਚੱਟ ਕੇ ਜਿਹੜੇ ਇੱਥੇ ਆਏ ਹੋਏ ਨੇ, ਇਹਨਾਂ ਨੂੰ ਸਿਰਫ ਇੱਕ ਗੱਲ ਲੱਗਦੀ ਹੈ ਵੀ ਅਸੀਂ ਇੱਥੇ ਆ ਗਏ, ਸਾਡਾ ਕੋਈ ਕੁਝ ਨਹੀਂ ਉਖਾੜ ਸਕਦਾ। ਜਦੋਂ ਲੋਕਾਂ ਦਾ ਹੜ ਆਉਂਦਾ ਹੈ, ਤੁਹਾਡੇ ਵਰਗੇ ਛੱਡੋ, ਹਿਟਲਰ ਵਰਗੇ ਨਹੀਂ ਰਹੇ। ਤੁਸੀਂ ਤਾਂ ਚੀਜ਼ ਕੀ ਉਹਨਾਂ ਮੁਰੇ, ਜਦੋਂ ਉਹ ਨਹੀਂ ਰਹੇ, ਆਪਦੀ ਇੱਜ਼ਤ ਆਪਦੇ ਹੱਥ ਰੱਖੋ। ਵਿਦਿਆਰਥੀਆਂ ਨੂੰ ਮਜਬੂਰ ਨਾ ਕਰੋ। ਜੇ ਵਿਦਿਆਰਥੀ ਮਜਬੂਰ ਹੋ ਗਏ ਤਾਂ ਜਿੰਨੇ ਤੁਹਾਡੇ ਇੱਥੇ ਆਫਿਸ ਬੈਠੇ ਨੇ ਸਾਰੇ ਭੱਜੋਗੇ ਇੱਥੋਂ। ਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੂੰਗਾ ਲਾਸਟ 'ਚ, ਜਿੰਨੇ ਸਾਡੇ ਬੱਚੇ ਨੇ, ਜਿੰਨੇ ਸਾਡੇ ਸਟੂਡੈਂਟ, ਸਾਡੇ ਸਾਥੀ ਨੇ, ਜਿਹੜੇ ਤੁਸੀਂ ਡਿਟੇਨ ਕੀਤੇ ਨੇ, ਜਲਦੀ ਰਿਵੋਕ ਕਰੋ। ਨਹੀਂ ਕਰੋਗੇ ਤਾਂ ਇਸ ਤੋਂ ਵੀ ਵੱਡਾ ਅਸੀਂ ਇੱਥੇ ਹੋਰ ਪ੍ਰੋਟੈਸਟ ਕਰਾਂਗੇ। ਤਾਂ ਮੈਂ ਚਾਹੁੰਦਾ, ਅਪੀਲ ਕਰਦਾ, ਜਿੰਨੇ ਇੱਥੇ ਸਾਰੇ ਪਹੁੰਚੇ ਹੋਏ ਸਾਡੇ ਸਾਥੀ ਨੇ, ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ, ਅਗਲੀ ਵਾਰੀ ਜਦੋਂ ਆਉਂਗੇ ਨਾ, ਇਕੱਲੇ ਨਹੀਂ ਆਉਣਾ, ਨਾਲ ਹੋਰ ਬੱਚੇ ਲੈ ਕੇ ਆਉਣਾ। ਹੋਰ ਸਟੂਡੈਂਟਸ ਨੂੰ ਪਤਾ ਲੱਗੇ ਵੀ ਉਹਨਾਂ ਨਾਲ, ਉਹਨਾਂ ਦੇ ਸਾਥੀਆਂ ਨਾਲ ਕਿਵੇਂ ਧੱਕਾ ਇੱਥੇ ਹੋ ਰਿਹਾ। ਤੇ ਆਹੀ ਗੱਲ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਐਵੇਂ ਹੀ ਅਸੀਂ ਆਪਦੇ ਜਿਹੜੇ ਹੱਕ ਨੇ ਬਚਾਉਂਦੇ ਰਹੀਏ, ਐਵੇਂ ਹੀ ਅਸੀਂ ਲੜਦੇ ਰਹੀਏ। ਜਿੱਤ ਲੜਦੇ ਲੋਕਾਂ ਦੀ ਹੋਊਗੀ, ਹਮੇਸ਼ਾ ਹੁੰਦੀ ਆਈ ਤੇ ਹੁੰਦੀ ਰਹੂਗੀ। ਵੀ ਆਊਟਸਾਈਡਰ ਆ ਗਈ, ਉਹਨਾਂ ਨੇ ਐਜੂਕੇਸ਼ਨ ਕਰਤਾ ਸੀ, ਐ ਸਿਕਿਉਰਿਟੀ ਕੰਸਰਨ ਕਰਕੇ ਅਸੀਂ ਸਭ ਕੁਝ ਕਰ ਰਹੇ ਹਾਂ। ਪਰ ਸਿਕਿਉਰਿਟੀ ਕੰਸਰਨ ਸਿਰਫ ਸਟੂਡੈਂਟ ਨੂੰ ਲੈਤੀ, ਸਟੂਡੈਂਟ ਦਾ ਟਿਕਾਇਆ ਸੀ। ਅੰਦਰ ਜਦੋਂ ਆਰਐਸਐਸ ਦੇ ਪੂਰੇ ਇੱਥੇ ਆ ਕੇ ਮੀਟਿੰਗਾਂ ਕਰਾਉਂਦੇ, ਜਦੋਂ ਬੀਜੇਪੀ ਆਰਐਸਐਸ ਦੇ ਮੰਤਰ ਬਣਾਉਂਦੇ, ਪ੍ਰੋਗਰਾਮ ਬਾਹਰੋਂ ਭੀੜ ਲੈ ਕੇ ਆਉਂਦੇ ਇੱਥੇ ਯਾਤਰਾਵਾਂ ਕੱਢਣ ਵਾਸਤੇ, ਉਦੋਂ ਇੰਨੇ ਸਿਕਿਉਰਿਟੀ ਕੰਸਰਨ ਦਿਖਦੇ ਨਹੀਂ। ਸਿਰਫ ਜਦੋਂ ਇੱਕ ਪੀਸਫੁਲ। ਤੇ ਮੈਂ ਡੀਸੀ ਮੈਡਮ ਨੂੰ ਕਹਿਣਾ ਚਾਹੁੰਦਾ, ਜੇ ਉਹਨੂੰ ਭੁਲੇਖਾ ਵੀ ਇਹ ਯੂਨੀਵਰਸਿਟੀ ਤੇਰੇ ਘਰ ਤੋਂ ਚੱਲਦੀ ਆ ਜਾਂ ਕਿਸੇ ਸੈਨੇਟ ਮੈਂਬਰ ਦੇ ਘਰ ਤੋਂ ਚੱਲਦੀ ਆ, ਤਾਂ ਇਹ ਉਹਨਾਂ ਦਾ ਬਹੁਤ ਵੱਡਾ ਵਹਿਮ ਹੈ। ਇਹ ਯੂਨੀਵਰਸਿਟੀ ਸਟੂਡੈਂਟਸ ਦੀ ਹੈ, ਇਹ ਯੂਨੀਵਰਸਿਟੀ ਦੇ ਪੰਜਾਬ ਦੀ ਹੈ, ਤੇ ਯੂਨੀਵਰਸਿਟੀ ਸਾਡੀ ਹੈ। ਜੇ ਇਹਨਾਂ ਦਾ ਵੀ ਕੋਈ ਵੀ ਭੁਲੇਖਾ ਤਾਂ ਸਟੂਡੈਂਟ ਕੱਢਣ ਨੂੰ ਤਿਆਰ ਨੇ। ਅਸੀਂ ਵੀ ਪਹਿਲਾਂ ਵੀ ਇਹਨਾਂ ਨੂੰ ਕੁਰਸੀਆਂ ਤੋਂ ਲਾਇਆ ਏ। ਕਦੇ ਵੀ ਯੂਨੀਵਰਸਿਟੀ ਦਾ ਇਤਿਹਾਸ ਵੇਖ ਲਿਓ ਸਟੂਡੈਂਟਸ ਦਾ, ਜਦੋਂ ਵੀ ਇਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਏ ਤੇ ਇਹਨਾਂ ਨੂੰ ਝੁਕਣਾ ਪਿਆ ਏ। ਦੋਸਤੋ, ਪਹਿਲਾਂ ਵੀ ਸਾਰੇ ਮੇਰੇ ਭਰਾਵਾਂ ਨੇ ਗੱਲਾਂ ਤੁਹਾਨੂੰ ਦੱਸੀਆਂ ਹੀ ਨੇ। ਦਿੱਲੀ ਧਰਨਾ ਲੜਿਆ, ਧਰਨੇ 'ਚ ਬੈਠੀ 229 ਦਿਨ ਆਪਣੇ ਹੱਕਾਂ ਲਈ, ਅਧਿਕਾਰਾਂ ਲਈ। ਪਰ ਮੈਨੂੰ ਹੁਣ ਸੁਣਨ ਵਿੱਚ ਆਇਆ ਕਿ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਕਿ ਇਦਾਂ ਜੋ ਤੁਸੀਂ ਧਰਨੇ ਲਾਉਂਦੇ ਹੋ, ਪ੍ਰੋਟੈਸਟ ਕਰਦੇ ਹੋ, ਹੱਕ ਮੰਗਦੇ ਹੋ, ਤਾਂ ਯੂਨੀਵਰਸਿਟੀ ਦਾ ਨਾਮ ਖਰਾਬ ਹੁੰਦਾ ਹੈ। ਪਹਿਲਾਂ ਤਾਂ ਮੈਂ ਤੁਹਾਡੇ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿ ਦਾਂ, ਔਰ ਜੋ ਵੀ ਇਹਦੇ ਵਿੱਚ ਸਾਜ਼ਿਸ਼ ਵਿੱਚ ਸ਼ਾਮਿਲ ਹੈਗਾ,
ਭਾਵੇਂ ਸਰਕਾਰ ਹੈਗੀ, ਭਾਵੇਂ ਪ੍ਰਸ਼ਾਸਨ ਸਰਕਾਰ ਵੱਲੋਂ ਜਾਂ ਚਾਹੇ ਪੁਲਿਸ ਪ੍ਰਸ਼ਾਸਨ ਵੱਲੋਂ, ਜਿਨ੍ਹਾਂ ਦੀ ਵੀ ਇਹ ਸਟ੍ਰੈਟਜੀ ਜਾਂ ਸ਼ਰਾਰਤ ਨਾਲ ਇਹ ਹੋ ਰਿਹਾ ਹੈ, ਉਹਨਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈਗਾ ਕਿ ਸਟੂਡੈਂਟ ਹੀ ਨਾ ਬਿਊਟੀਫਿਕੇਸ਼ਨ ਹੈਗੀ ਹੈ ਯੂਨੀਵਰਸਿਟੀ ਦੀ। ਜਿਸ ਯੂਨੀਵਰਸਿਟੀ ਦੇ ਵਿੱਚ ਡਿਸੈਂਟ ਨਹੀਂ ਹੋਊਗਾ, ਵਿਰੋਧ ਨਹੀਂ ਹੋਊਗਾ, ਹੱਕਾਂ ਦੀ ਮੰਗ ਨਹੀਂ ਹੋਗੀ, ਫਿਰ ਤਾਂ ਡਿਕਟੇਟਰਸ਼ਿਪ ਹੋਗੀ, ਫਿਰ ਤਾਂ ਯੂਨੀਵਰਸਿਟੀ ਵਿੱਚ ਯੂਨੀਵਰਸ ਰਿਹਾ ਹੀ ਨਹੀਂ। ਯੂਨੀਵਰਸ ਦਾ ਮਤਲਬ ਕੀ ਹੈ? ਹਰ ਵਿਚਾਰਧਾਰਾ, ਹਰ ਤਰੀਕੇ ਦੇ ਲੋਕ, ਉੱਪਰ ਦੇ ਥੱਲੇ, ਗਰੀਬ ਲੋਕ, ਪਿਛੜੇ ਲੋਕ, ਸਾਰੇ ਆ ਕੇ ਆਪਣੇ ਹੱਕ ਅਧਿਕਾਰਾਂ ਦੀ ਮੰਗ ਕਰਨ। ਔਰ ਮੈਂ ਇਨਸ਼ੋਰ ਕਰਦੀ ਹਾਂ ਤੁਹਾਨੂੰ ਕਿ ਮੈਂ ਜਿੱਦਾਂ ਆਪਣੀ ਲੜਾਈ ਲੜੀ, ਮੈਂ ਪ੍ਰਸ਼ਾਸਨ ਨੂੰ ਝੁਕਾਇਆ, ਮੈਂ ਉਹਨਾਂ ਦੇ ਅੱਗੇ ਗੋਡੇ ਨਹੀਂ ਟੇਕੇ, ਮੈਂ ਆਪਣੀ ਲੜਾਈ ਪੂਰੀ ਬੁਲੰਦੀਆਂ ਨਾਲ ਲੜੀ। ਔਰ ਉਹਦਾ ਇਹ ਹੋਇਆ ਐਂਡ 'ਚ ਸੋਲੂਸ਼ਨ ਕਿ ਜਿਹੜੀ ਪ੍ਰਿੰਸੀਪਲ ਸੀਗੀ ਜਿਹਨੇ ਮੇਰੇ ਨਾਲ ਧੱਕਾ ਕੀਤਾ ਸੀਗਾ, ਉਹਦੇ ਤੇ ਇੱਕ ਨਹੀਂ ਦੋ ਚਾਰਜ ਸ਼ੀਟ ਜਮਾ ਹੋਈ, ਉਹ ਵੀ ਸੈਂਟਰ ਸਰਕਾਰ ਨੇ ਕੀਤੀ। ਬਸ ਦੇਰੀ ਹੈਗੀ ਉਹਦੇ ਜੇਲ੍ਹ ਜਾਣ ਦੀ। ਤੁਹਾਡੀ ਜਿਹੜੀ ਮੰਗਾ ਹੈਗੀ ਹੈ, ਥੀਸ ਆਰ ਵੈਰੀ ਜੈਨੂਇਨ ਡਿਮਾਂਡਸ। ਔਰ ਮੈਨੂੰ ਲੱਗਦਾ ਹੈ ਕਿ ਆਪਣਾ ਹੱਕ ਮੰਗ ਰਹੇ ਹੋ ਔਰ ਤੁਸੀਂ ਕਨਸਟੀਟਿਊਸ਼ਨਲ ਚੀਜ਼ ਮੰਗ ਰਹੇ ਹੋ। ਔਰ ਅੱਜ ਜਿਨ੍ਹਾਂ ਦੇ ਹੱਥ ਵਿੱਚ ਸੰਵਿਧਾਨ ਦੀ ਪਾਲਣਾ ਕਰਨਾ ਹੈ ਜਾਂ ਕਨਸਟੀਟਿਊਸ਼ਨ ਨੂੰ ਚਲਾਉਣਾ ਹੈ, ਜੇ ਉਹ ਸੰਵਿਧਾਨ ਦੇ ਅਗੇਂਸਟ ਜਾਂ ਕਨਸਟੀਟਿਊਸ਼ਨ ਦੇ ਅਗੇਂਸਟ ਕੰਮ ਕਰ ਰਹੇ ਹੈ, that is also unconstitutional। ਉਹ ਵੀ they also need to abide by the law। ਔਰ ਜੇ ਉਹ ਲਾਅ ਨਹੀਂ ਮੰਨ ਰਹੇ, ਲਾਅ ਨੂੰ ਤੋੜ ਰਹੇ ਨੇ, ਇਹੋ ਜਿਹੀ ਚੀਜ਼ਾਂ ਕਰ ਰਹੇ ਔਰ ਸਟੂਡੈਂਟ ਤੇ ਪਰਚੇ ਕਰ ਰਹੇ ਨੇ, ਇਹ ਬਹੁਤ ਵਧੀਆ ਸਟ੍ਰੈਟਜੀ ਹੁੰਦੀ ਹੈ ਯੂਨੀਵਰਸਿਟੀ ਦੀ ਡਰਾ ਪਾਉਣ ਲਈ ਤੇ ਸਟੂਡੈਂਟਸ ਨੂੰ ਤੋੜਨ ਲਈ। 2-3 ਸਟੂਡੈਂਟਸ ਤੇ ਪਰਚੇ ਕਰ ਦੋ ਜਾਂ ਡਿਟੇਨ ਕਰ ਲਓ, ਉਹਨਾਂ ਨੂੰ ਲੱਗਦਾ ਕਿ ਆਪਾਂ ਰੁਕ ਜਾਵਾਂਗੇ, ਆਪਾਂ ਹੱਕ ਨਹੀਂ ਮੰਗਾਂਗੇ। ਬਟ ਰੈਸਟ ਅਸ਼ੋਰਡ ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਨੇ, ਕਿਉਂਕਿ ਤੁਸੀਂ ਆਪਣਾ ਸੰਵਿਧਾਨਿਕ ਹੱਕ ਮੰਗ ਰਹੇ ਹੋ ਜੋ ਤੁਹਾਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ ਕਿ ਇੰਨੇ % ਰਿਜ਼ਰਵੇਸ਼ਨ ਤੁਹਾਡਾ ਹੋਣਾ ਚਾਹੀਦਾ। ਐਂਡ ਨੋਬਡੀ ਹੈਜ਼ ਦਿਸ ਪਾਵਰ ਕਿ ਕੋਈ ਇਹ ਗੱਲ ਕਹਿ ਸਕੇ ਕਿ ਅਸੀਂ ਤੁਹਾਨੂੰ ਰਿਜ਼ਰਵੇਸ਼ਨ ਹੁਣ ਨਹੀਂ ਨੈਕਸਟ ਵਿੱਚ ਦੇ ਦਾਂਗੇ, ਨੈਕਸਟ ਸੈਸ਼ਨ ਵਿੱਚ ਦੇ ਦਾਂਗੇ, ਹੁਣ ਤੋਂ ਇੰਪਲੀਮੈਂਟ ਨਹੀਂ ਕਰਾਂਗੇ। ਦਿਸ ਇਜ਼ ਅ ਕ੍ਰਿਮੀਨਲ ਐਕਟ ਐਂਡ ਇਹ ਕ੍ਰਾਈਮ ਹੈਗਾ ਹੈ। ਵੀ ਕੈਨ ਟੇਕ them to the court also। ਔਰ ਅੱਜ ਇਹ ਸਿਚੁਏਸ਼ਨ ਹੈਗੀ ਕਿ ਸਟੂਡੈਂਟ ਜਿੱਥੇ ਤੁਸੀਂ ਪੜ੍ਹਨਾ ਹੈ, ਆਪਣੀ ਕਲਾਸਾਂ ਲਾਉਣੀਆਂ ਹੈ, ਤੁਹਾਡੇ ਤੇ ਪਰਚੇ ਹੋ ਰਹੇ ਹੈ, ਤੁਹਾਨੂੰ ਟ੍ਰੇਨ ਕੀਤਾ ਜਾ ਰਿਹਾ ਔਰ ਤੁਸੀਂ ਇੱਥੇ ਆ ਕੇ ਧਰਨੇ ਤੇ ਬੈਠੇ ਹੋ। ਔਰ ਮੈਨੂੰ ਲੱਗਦਾ ਜੇ ਯੂਨੀਵਰਸਿਟੀ ਨੂੰ, ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੂੰ ਬਹੁਤ ਫਰਕ ਪੈ ਰਿਹਾ ਹੈ ਇੰਪ੍ਰੈਸ਼ਨ ਦਾ, ਕਿ ਯੂਨੀਵਰਸਿਟੀ ਦਾ ਇੰਪ੍ਰੈਸ਼ਨ ਖਰਾਬ ਹੋ ਰਿਹਾ ਹੈ, ਤੇ ਤੁਹਾਡੇ ਹੱਥ ਵਿੱਚ ਹੈ ਨਾ, ਟੇਕ ਆਊਟ ਦੈਟ ਪੈਨ, ਇਮੀਡੀਏਟਲੀ ਆਰਡੀਨੈਂਸ ਪਾਸ ਕਰੋ। ਤੁਹਾਨੂੰ ਮੈਨੂੰ ਲੱਗਾ 5 ਮਿੰਟ ਤੋਂ ਜ਼ਿਆਦਾ ਨਹੀਂ ਲੱਗਣੇ ਇਸ ਪ੍ਰਸ਼ਾਸਨ ਨੂੰ ਕਿ ਤੁਸੀਂ ਇੱਕ ਲਾਅ ਬਣਾ ਲਓ, ਪ੍ਰੋਪਰ ਇੰਪਲੀਮੈਂਟ ਕਰ ਦਿਓ। ਉਹਨਾਂ ਦਾ ਰਿਜ਼ਰਵੇਸ਼ਨ ਜਿੰਨਾ ਹੈਗਾ ਜੋ ਸੈਂਟਰ ਦੇ ਰਹੀ ਹੈ, ਉਸ ਹਿਸਾਬ ਨਾਲ ਰਿਜ਼ਰਵੇਸ਼ਨ ਅਕੋਰਡਿੰਗ ਟੂ ਉਹਨਾਂ ਦੀ ਜਿੰਨੀ ਆਬਾਦੀ ਹੈਗੀ ਹੈ ਬੈਕਵਰਡ ਕਲਾਸ ਦੀ, ਉਹਨਾਂ ਨੂੰ ਰਿਜ਼ਰਵੇਸ਼ਨ ਦਿਓ। ਸਾਡੀ ਡਿਮਾਂਡ ਖਤਮ, ਅਸੀਂ ਆਪਣੇ ਘਰੇ ਆਪਣੀ ਕਲਾਸਾਂ 'ਚ ਜਾ ਕੇ ਆਈ ਥਿੰਕ ਬਹਿ ਕੇ ਪੜਾਂਗੇ, ਸਾਨੂੰ ਪ੍ਰਦਰਸ਼ਨ ਕਰਨ ਦੀ ਕੋਈ ਲੋੜ ਨਹੀਂ ਹੈ। ਐਂਡ ਤੁਸੀਂ ਇਸ ਮੁਹਿੰਮ ਵਿੱਚ ਬਿਲਕੁਲ ਵੀ ਇਕੱਲੇ ਨਹੀਂ। ਜਿਸ ਤਰੀਕੇ ਦਾ ਵੀ ਸਪੋਰਟ ਅੱਗੇ ਵੀ, ਜੇ ਪ੍ਰਸ਼ਾਸਨ ਨਹੀਂ ਮੰਨਿਆ ਕਿਸੇ ਵੀ ਪੱਖੋਂ ਮੇਰੇ ਵੱਲੋਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਸਪੋਰਟ ਚਾਹੀਦਾ, ਮੈਂ ਇਹ ਕਹਿੰਨੀ ਹੈ ਕਿ ਆਪਾਂ ਟਵਿੱਟਰ ਦੇ ਰਾਹੀਂ ਵੀ ਸਰਕਾਰ ਨੂੰ, ਯੂਨੀਵਰਸਿਟੀ ਦੇ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀਆਂ ਨੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ। ਆਈ ਕੈਨ ਫੁੱਲ ਸਟੇਟ ਵਿਦ ਫੁੱਲ ਅਸ਼ੋਰੈਂਸ ਕਿ ਮੈਂ ਪਰਸਨਲ ਕੈਪੈਸਿਟੀ ਵਿੱਚ ਇਸ ਚੀਜ਼ ਦਾ ਟ੍ਰੈਂਡ ਵੀ ਚਲਾਉਂਗੀ। ਜੇ ਸਰਕਾਰ ਨੇ ਜੋ ਵੀ ਤੁਸੀਂ ਟਾਈਮ ਬਾਉਂਡ ਸੈੱਟ ਕੀਤਾ ਹੈ ਯੂਨੀਵਰਸਿਟੀ ਲਈ ਜਾਂ ਸਰਕਾਰ ਐਡਮਿਨਿਸਟ੍ਰੇਸ਼ਨ ਲਈ, ਉਸ ਟਾਈਮ ਦੇ ਅੰਦਰ ਕੰਮ ਨਹੀਂ ਕੀਤਾ ਤੇ ਪ੍ਰੋਟੈਸਟ ਇੱਥੋਂ ਅੱਗੋਂ ਹੀ ਜਾਊਗਾ, ਪਿੱਛੇ ਨਹੀਂ ਜਾਊਗਾ। ਦੈਟ ਆਈ ਕੈਨ ਗਿਵ ਯੂ ਫੁੱਲ ਕਮਿਟਮੈਂਟ। ਔਰ ਪਿੱਛੇ ਨਹੀਂ ਹਟਣਾ ਤੁਸੀਂ ਬਿਲਕੁਲ ਵੀ, ਲੱਗੇ ਰਹੋ। ਪੂਰੀ ਟੀਮ ਮੇਰੀ, ਅਸੀਂ ਪੂਰੀ ਟੀਮ, ਔਰ ਗੌਤਮ ਜੀ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ ਔਰ ਇਹ ਦੱਸਿਆ ਕਿ ਸਟੂਡੈਂਟ ਬਹੁਤ ਟਾਈਮ ਤੋਂ ਬੈਠੇ ਨੇ ਔਰ ਆਪਣੀ ਮੰਗਾਂ ਨੂੰ ਲੈ ਕੇ ਕਰ ਰਹੇ ਨੇ। ਇਹਨਾਂ ਦੀ ਆਵਾਜ਼ ਚੁੱਕਣਾ ਬਹੁਤ ਜ਼ਰੂਰੀ ਹੈਗੀ। ਤੁਸੀਂ ਬਿਲਕੁਲ ਇਕੱਲੇ ਨਹੀਂ ਹੋ ਔਰ ਡਰਨਾ ਨਹੀਂ ਹੈ। ਸੰਵਿਧਾਨਿਕ ਕੰਮ ਤੁਸੀਂ ਕਰ ਰਹੇ ਹੋ, ਉਹ ਗੈਰ ਕਾਨੂੰਨੀ ਕੰਮ ਕਰ ਰਹੇ ਨੇ, ਇਹ ਚੀਜ਼ ਸਮਝ ਲਓ। ਔਰ ਜਿੰਨੇ ਵੀ ਪੁਲਿਸ ਨੇ ਵੀ ਜੋ ਝੂਠੇ ਪਰਚੇ ਕੀਤੇ ਜਾਂ ਹੋਸਟਲ ਵਾਰਡਨਸ ਹੋ ਗਏ ਜਾਂ ਯੂਨੀਵਰਸਿਟੀ ਜੋ ਡਰਾ ਰਹੀ ਹੈ, ਅਸੀਂ ਬੈਠੇ ਫਿਰ ਅਸੀਂ ਦੇਖ ਲਾਂਗੇ, ਤੁਹਾਡੇ ਨਾਲ ਖੜੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਇੰਨੇ ਸ਼ਾਂਤਮਈ ਪ੍ਰੋਟੈਸਟ ਵਾਸਤੇ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸਰਕਾਰਾਂ ਦੀਆਂ, ਹੁਕਮਰਾਨਾਂ ਦੀਆਂ ਇਹ ਚਾਲਾਂ ਨੇ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਵਰਗ ਦੇ ਨਾਂ ਤੇ, ਸ਼ਹਿਰੀ ਪੇਂਡੂ ਦੇ ਨਾਂ ਤੇ, ਪੜ੍ਹੇ ਅਨਪੜ੍ਹ ਦੇ ਨਾਂ ਤੇ ਪਾੜ ਦਿੱਤਾ ਜਾਵੇ। ਤੁਸੀਂ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਈਆਂ, ਇਹ ਬਹੁਤ ਵੱਡੀ ਵਧਾਈ ਦੀ ਗੱਲ ਹੈ, ਕਿਉਂਕਿ ਇੱਕੇ 'ਚ ਹੀ ਬਰਕਤ ਹੁੰਦੀ ਹੈ। ਦੂਜੀ ਗੱਲ, ਜਿਹੜਾ ਇਹ ਕਹਿ ਰਹੇ ਨੇ ਵੀ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਸਾਡੀ ਯੂਨੀਵਰਸਿਟੀ ਦੀ ਸ਼ਾਨ ਜਾਂਦੀ ਹੈ, ਮੈਂ ਕਹਿੰਦਾ ਯੂਨੀਵਰਸਿਟੀ ਜਿਉਂਦੀ ਦਾ ਸਬੂਤ ਹੀ ਇਹ ਹੈ ਕਿ ਉੱਥੋਂ ਦੇ ਬੱਚੇ, ਉੱਥੋਂ ਦੇ ਸਟੂਡੈਂਟ, ਉੱਥੋਂ ਦੀਆਂ ਲੜਕੀਆਂ ਨੱਚ ਟੱਪ ਕੇ ਕਹਿੰਦੀਆਂ ਨੇ ਵੀ ਆਹ ਨਜਾਇਜ਼ ਹੋ ਰਿਹਾ ਹੈ, ਇਹ ਨਹੀਂ ਹੋਏਗਾ, ਅਸੀਂ ਇਹਨੂੰ ਰੋਕਾਂਗੇ, ਅਸੀਂ ਅਗਲੀ ਪੀੜ੍ਹੀਆਂ, ਤੁਹਾਡਾ ਸਮਾਂ ਵਿਆਹ ਚੁੱਕਿਆ, ਮੇਰੀ 76 ਸਾਲ ਦੀ ਉਮਰ ਹੋ ਗਈ, ਮੈਂ ਇੱਥੋਂ ਹੋਰ ਕੀ ਲੈਣਾ। ਪਰ ਸਾਡੀ ਪੀੜ੍ਹੀ ਨੂੰ ਜੇ ਅਸੀਂ ਕਿੱਲ ਕੱਢ ਕੇ ਜਾਵਾਂਗੇ, ਕਿਹੜਾ ਜਵਾਬ ਦੇਵਾਂਗੇ? ਜਿਹੜੇ ਰੱਬ ਨੂੰ ਇਹ ਮੰਨਦੇ ਨੇ, ਕੋਈ ਮੰਨੇ ਕੋਈ ਨਾ ਮੰਨੇ, ਜਿਹੜੇ ਰੱਬ ਨੂੰ ਮੰਨਦੇ ਨੇ ਉਹਨੂੰ ਕੀ ਜਵਾਬ ਦੇਣਗੇ ਵੀ ਅਗਲੀ ਪੀੜ੍ਹੀ ਦਾ ਕੀ ਕਰਕੇ ਆਇਆ, ਉਹਦਾ ਸਾਰਾ ਖਾ ਕੇ ਆ ਗਏ। ਆਹ ਜਿਹੜੀ ਵਾਈਸ ਚਾਂਸਲਰ ਹੈ,
ਇਹਦੀ ਜ਼ਿੰਮੇਵਾਰੀ ਹੈ। ਸਾਡੇ ਪੰਜਾਬ ਦੇ ਵਿੱਚ ਆਮ ਅਖਾਣ ਹੈ, ਜੇ ਰੁੱਸੇ ਨੂੰ ਬਣਾਈਏ ਨਾ, ਭੁੱਲੇ ਨੂੰ ਰਾਹ ਪਾਈਏ ਨਾ, ਤਾਂ ਦੁਨੀਆ ਚੱਲ ਨਹੀਂ ਸਕਦੀ। ਹੁਣ ਮੰਨ ਲਓ ਅਸੀਂ ਰੁੱਸੇ ਹੋਏ ਹਾਂ, ਫਿਰ ਮਨਾ ਰਹੇ ਨੇ ਇਹ। ਜੇ ਭੁੱਲੇ ਹੋਏ ਨੇ ਤਾਂ ਅਸੀਂ ਇਹਨਾਂ ਨੂੰ ਰਾਹ ਪਾ ਰਹੇ ਹਾਂ, ਫਿਰ ਉਹ ਰਾਹ ਦੇਖ ਲੈਣ, ਸਾਡਾ ਮੰਨ ਲੈਣ। ਸੋ ਭੁੱਲੇ ਹੋਏ ਨੇ, ਅਸੀਂ ਰੁੱਸੇ ਹੋਏ ਹਾਂ, ਗੱਲ ਤਾਂ ਇੰਨੀ ਹੈ। ਇਹਨਾਂ ਦੋਹਾਂ ਨੂੰ ਨੇੜੇ ਹੋਣਾ ਪਊਗਾ, ਉਹ ਕਰ ਨਹੀਂ ਰਹੇ, ਕਹਿੰਦੇ ਅਸੀਂ ਤਾਂ ਵੇਖਣਾ ਹੀ ਨਹੀਂ। ਬਾਬੇ ਨਾਨਕ ਨੇ ਆਖਿਆ, ਜਦ ਤੱਕ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਏ ਕਿਛ ਕਹੀਏ, ਜਾਂ ਉਹ ਸਾਡੀ ਸੁਣ ਲੈਣ ਜਾਂ ਆਪਣੀ ਕਹਿ ਲੈਣ ਉਰੇ ਆ ਕੇ। ਨਾ ਉਰੇ ਆ ਕੇ ਕਹਿਣ ਨੂੰ ਤਿਆਰ ਨੇ ਤੇ ਨਾ ਸਾਡੀ ਸੁਣਨ ਨੂੰ ਤਿਆਰ ਨੇ। ਮੂੰਹ ਲੁਕਾਉਂਦੇ ਨੇ। ਜਿਹੜਾ ਬੰਦਾ ਕਹਿੰਦੇ ਚੋਰ ਦੀ ਮਾਂ ਕੋਠੀ 'ਚ ਮੂੰਹ, ਜਿਹੜਾ ਬੰਦਾ ਮੂੰਹ ਲੁਕਾਉਂਦਾ ਹੈ, ਜਿਹੜਾ ਅਧਿਕਾਰੀ ਮੂੰਹ ਲੁਕਾਉਂਦਾ ਲੋਕਾਂ ਦੀ ਕਚਹਿਰੀ 'ਚ ਆਉਣ ਤੋਂ, ਸਮਝ ਲਓ ਵੀ ਉਹ ਕਸੂਰਵਾਰ ਹੈ। ਹੁਣ ਮੈਂ ਦੂਜੀ ਗੱਲ ਦੱਸਦਾ। ਦੂਜੀ ਗੱਲ, ਇਹਨਾਂ ਬੱਚਿਆਂ ਨੇ, ਇਹਨਾਂ ਨੇ ਕਹਿਤਾ ਵੀ ਤੁਸੀਂ ਇਮਤਿਹਾਨ ਨਹੀਂ ਦੇਣੇ। ਆ ਸਾਹਮਣੇ PGI ਹੈ ਤੁਹਾਡੇ, ਮੈਂ ਇੱਥੇ ਵੀ ਰਿਹਾ, ਮੈਂ ਇੱਥੋਂ ਦੀ ਮੈਡੀਕਲ ਫੈਕਲਟੀ ਦਾ ਡੀਨ ਰਿਹਾ, ਕਿ ਮੇਰਾ ਫੈਸਲਾ ਸੀ ਵੀ ਕਿਸੇ ਬੱਚੇ ਦੇ ਥੀਸਿਸ ਤੇ ਪਲਾਨ ਤੇ ਕਿਤੇ ਕੋਈ ਦਿੱਕਤ ਨਾ ਹੋਵੇ। ਸਾਰੇ ਸਟਾਫ ਨੂੰ ਹੁਕਮ ਸੀਗੇ ਕਿ ਜਦ ਵੀ ਕੋਈ ਬੱਚਾ ਕੋਈ ਚੇਂਜ ਕੋਈ ਦਿੱਕਤ ਵਾਸਤੇ ਆਉਂਦਾ, ਉਹਨੂੰ ਨਹੀਂ ਭੇਜਣਾ ਮੇਰੇ ਕੋਲੇ ਵੀ ਜਾ ਫਾਈਲ ਲੈ ਕੇ ਸਾਈਨ ਕਰਾ। ਮੈਨੂੰ ਫੋਨ ਤੇ ਗੱਲ ਕਰੋ, ਮੈਂ ਤੁਹਾਨੂੰ ਫੋਨ ਤੇ ਆਰਡਰ ਕਰ ਦਾਂਗਾ, ਉਹਦਾ ਕੰਮ ਕਰਕੇ ਉਹਨੂੰ ਤੋਰੋ, ਜਿੱਦੇ ਮੈਂ ਆਊਂਗਾ ਮੈਂ ਸਾਈਨ ਕਰ ਦੂੰਗਾ। ਸੋ ਜਿਹੜਾ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਵਾਈਸ ਚਾਂਸਲਰ ਤੋਂ ਯੂਨੀਵਰਸਿਟੀ ਚੱਲਦੀ ਨਹੀਂ। ਹੁਣ ਜੇ ਤੂੰ ਯੂਨੀਵਰਸਿਟੀ ਨਹੀਂ ਚੱਲਦੀ, ਇਹ ਧੱਕੇ ਨਾਲ ਕਾਹਨੂੰ ਬੈਠੀ ਹੈ, ਕਹਿ ਰਹੇ ਵੀ ਬਾਬਾ ਮੇਰੇ ਤੋਂ ਨਹੀਂ ਚੱਲਦੀ, ਮੇਰੇ ਵਾਸਤੇ ਨਹੀਂ ਹੈ ਰੋਗ, ਮੈਂ ਛੱਡਿਆ। ਛੱਡ ਦੇ, ਇਹਨੂੰ ਕਿਸੇ ਨੇ ਕਿਹਾ ਜ਼ਰੂਰ ਵੀ ਇਹਦੇ ਬਿਨਾਂ ਕੋਈ ਹੋਰ ਬੰਦਾ ਨਹੀਂ। ਜੇ ਚਲਾਉਣੀ ਹੈ ਤਾਂ ਸਿੱਧੀ ਤਰ੍ਹਾਂ ਚਲਾਵੇ। ਸੋ ਇਸ ਕਰਕੇ ਤਾਂ ਵੀ ਇਹ ਕਸੂਰਵਾਰ ਹੈ। ਹੁਣ ਇਸ ਤੋਂ ਅੱਗੇ ਇਹ ਕਹਿੰਦੇ ਨੇ ਵੀ ਬੱਚੇ ਸਾਨੂੰ ਤੰਗ ਕਰਦੇ ਨੇ। ਸਾਡਾ ਤਾਂ ਉਹ ਹਾਲ ਹੈ, ਕਿਸੇ ਨੇ ਸਾਹਿਲ ਨੂੰ ਪੁੱਛਿਆ, ਸਾਹ ਸਮਝਦੇ ਨਾ ਰੈਬਿਟ, ਸਾਹਿਲ ਨੂੰ ਪੁੱਛਿਆ ਸਾਹਿਲ ਮਾਸ ਖਾਣਾ, ਉਹ ਕਹਿੰਦਾ ਵੀ ਮੇਰਾ ਹੀ ਕੋਈ ਛੱਡ ਦੇ। ਬੱਚੇ ਤਾਂ ਇਸ ਗੱਲ ਦੀ ਸਟੂਡੈਂਟ ਲੜਾਈ ਕਰ ਰਹੇ ਵੀ ਸਾਡੇ ਹੀ ਛੱਡ ਦਿਓ। ਇਸ ਤੋਂ ਅਗਲੀ ਗੱਲ ਮੈਂ ਕਹਿਣੀ ਚਾਹੁੰਦਾ, ਇਹ ਜਿਹੜੇ ਅਦਾਰੇ ਨੇ, ਇਹ ਅਦਾਰੇ ਆਜ਼ਾਦੀ ਦੀ ਲੜਾਈ ਤੋਂ ਪੰਜਾਬ ਦੀ ਧਰਤੀ ਤੇ ਬਣੀਆਂ। ਇਹ ਇੱਥੇ ਸ਼ਹੀਦ ਊਧਮ ਸਿੰਘ ਹੋਰੀ ਜਿਹੜੇ ਕਹਿੰਦੇ ਸੀ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਨਸਣਾ ਮੂਲ ਨਹੀਂ ਚਾਹੁੰਦਾ, ਕੋਈ ਮਾਰ ਉਡਾਰੀ, ਮੈਂ ਮੋੜੀ ਭਾਜੀ ਦੇਸ਼ ਕੀ ਕਰਕੇ ਹੁਸ਼ਿਆਰੀ, ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਕੋਈ ਅਖਲਾਕੀ ਮੁਜਰਮ ਨਹੀਂ, ਮੈਂ ਹਾਂ ਵਤਨ ਪੁਜਾਰੀ। ਇਹ ਉਹ ਬੱਚੇ ਨੇ ਜਿਹੜੇ ਵਤਨ ਪੁਜਾਰੀ ਨੇ, ਇਹ ਕੋਈ ਅਖਲਾਕੀ ਮੁਜਰਮ ਨਹੀਂ ਹੈਗੇ। ਇਹਨਾਂ ਨੇ ਕੋਈ ਚੋਰੀ ਨਹੀਂ ਕਰਨੀ ਉਰੇ, ਇਹਨਾਂ ਨੇ ਕੋਈ ਠੱਗੀ ਨਹੀਂ ਕਰਨੀ। ਤੁਸੀਂ ਝੂਠੇ ਕੇਸ ਬਣਾ ਕੇ ਇਹਨਾਂ ਨੂੰ ਫੜਨਾ ਚਾਹੁੰਦੇ ਹੋ। ਇਹ ਵਤਨ ਪੁਜਾਰੀ ਨੇ, ਇਹ ਸ਼ਹੀਦ ਊਧਮ ਸਿੰਘ ਦੇ ਵਾਰਸ ਨੇ। ਤੇ ਤੁਹਾਡੀ ਹਿੰਮਤ ਕਿਵੇਂ ਪੈ ਜੇ, ਤੁਸੀਂ ਤਾਂ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਫਾਂਸੀਆਂ ਦਵਾਈਆਂ ਨੇ। ਤੁਸੀਂ ਤਾਂ ਉਹ ਲੋਕ ਜਿਹਨਾਂ ਨੇ ਉਂਗਲ ਨਹੀਂ ਕਟਾਈ ਕਦੇ। ਸੋ ਤੁਹਾਨੂੰ ਆਪਣੇ ਆਪ ਨੂੰ ਸਮਝਣਾ ਪਏਗਾ। ਮੈਂ ਤਾਂ ਕਹਿੰਦਾ ਗੱਲਾਂ, ਕੋਈ ਇਹ ਨਹੀਂ ਹੈ ਵੀ ਚਲੋ ਇੱਥੇ ਆ ਕੇ ਕਹਿ ਕੇ ਚਲੇ ਗਏ। ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਰਿਹਾ, ਮੈਂ ਮੈਡੀਕਲ ਕਾਲਜਾਂ 'ਚ ਰਿਹਾ, ਮੈਂ ਡਾਇਰੈਕਟਰ ਰਿਹਾ। ਮੇਰੇ EMPLOYE ਨੇ, ਮੇਰੇ ਸਟੂਡੈਂਟ ਨੇ ਕਦੀ ਹੜਤਾਲ ਨਹੀਂ ਕਰਦੇ ਸੀ ਇਸ ਤਰ੍ਹਾਂ, ਕਿਉਂਕਿ ਜਦ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਮੇਰੇ ਕੋਲ ਜਦ ਮਰਜ਼ੀ ਆ ਜਾਣ। ਅਸੀਂ ਦੋ ਤੇਰੀ ਗੱਲ ਕਰਾਂਗੇ, ਜਿਹੜੀ ਉਹਨਾਂ ਨੂੰ ਸਮਝਾਂਗੇ ਉਹ ਮੇਰੀ ਸਮਝ ਲੈਣਗੇ। ਹੜਤਾਲ ਤਾਂ ਹੁੰਦੀ ਹੈ ਨਾ ਜੇ ਤੁਸੀਂ ਗੱਲ ਹੀ ਨਾ ਕਰੋ। ਅੱਛਾ, ਬੱਚਿਆਂ ਦੀ ਮੰਗ ਨਜਾਇਜ਼ ਹੈ, ਆਪਣੇ ਘਰਾਂ 'ਚ ਨਜਾਇਜ਼ ਮੰਗ ਹੁੰਦੀ ਆ ਕਈ ਵਾਰੀ, ਤੇ ਫਿਰ ਆਪਾਂ ਬੱਚੇ ਨੂੰ ਘਰੋਂ ਕੱਢ ਦਿੰਦੇ ਆ ਵੀ ਜਾਂ ਜਿੰਦਾ ਲਾਦਾ, ਹੁਣ ਤੂੰ ਅੰਦਰ ਨਹੀਂ ਆਉਣਾ, ਤੈਨੂੰ ਰੋਟੀ ਨਹੀਂ ਦੇਣੀ। ਉਹ ਭਾਈ ਇਹ ਯੂਨੀਵਰਸਿਟੀ ਇਮਤਿਹਾਨ ਲੈਣ ਵਾਸਤੇ ਬਣੀ ਹੈ, ਇਹ ਕਹਿੰਦੇ ਅਸੀਂ ਇਮਤਿਹਾਨ ਲੈਣੀ ਨਹੀਂ, ਅਸੀਂ ਤੁਹਾਨੂੰ ਇਮਤਿਹਾਨ ਹੀ ਨਹੀਂ ਦੇਣ ਦੇਣਾ। ਇਦੋਂ ਮਾੜੀ ਗੱਲ ਕੀ ਹੋਏਗੀ? ਜਿਹੜਾ ਤੁਹਾਡੀ ਡਿਊਟੀ ਹੈ, ਜਿਹੜੇ ਕੰਮ ਵਾਸਤੇ ਤੁਸੀਂ ਬੈਠੇ ਉਹੀ ਤੁਸੀਂ ਕਰ ਨਹੀਂ ਰਹੇ। ਜੇ ਤੁਸੀਂ ਉਹੀ ਨਹੀਂ ਕਰਨਾ ਫਿਰ ਯੂਨੀਵਰਸਿਟੀ ਬੰਦ ਹੀ ਹੋਗੀ। ਅਸਲ ਕਿਹਨਾਂ ਦਾ ਉਦੇਸ਼ ਇਹ ਹੈ, ਯੂਨੀਵਰਸਿਟੀ ਬੰਦ ਹੋ ਜੇ। ਇੱਥੇ ਜਿਹੜੀ ਸਸਤੀ ਮਾੜੀ ਮੋਟੀ ਪੜ੍ਹਾਈ ਮਿਲਦੀ ਉਹ ਨਾ ਹੋਵੇ, ਜਿੱਥੇ ਮਾੜੀ ਮੋਟੀ ਖੁੱਲ੍ਹਾ ਉਹ ਨਾ ਹੋਵੇ। ਆ ਜਿਹੜੀਆਂ ਮੁਹੱਲੀ 'ਚ ਖੁੱਲ੍ਹ ਰਹੀਆਂ ਨਾ ਯੂਨੀਵਰਸਿਟੀਆਂ, ਉਹਨਾਂ ਨਾਲ ਮੈਨੂੰ ਲੱਗਦਾ ਇਹਨਾਂ ਦਾ ਗਾਂ ਸਾਫ਼ ਗਿਆ। ਤੇ ਉਹ ਤਾਂ ਕਿ ਉੱਥੇ ਬੱਚੇ ਜਾ ਕੇ BA ਦੀ, ਮੈਨੂੰ ਕਿਸੇ ਨੇ ਦੱਸਿਆ 5-5 ਲੱਖ ਫੀਸ BA ਦੀ। ਇੱਥੇ SP ਸਿੰਘ ਜੀ ਖੜੇ ਹੋਣਗੇ, ਆ ਇਹ ਯੂਨੀਵਰਸਿਟੀ ਕਹੀ ਜੀ ਮਾੜੀ ਹੈ। ਮੈਡਮ ਤੁਹਾਡੇ ਵੀ ਧਿਆਨ 'ਚ ਦੱਸ ਦਿੰਦਾ ਮੈਂ, ਇੱਥੇ ਪ੍ਰੋਟੈਸਟ ਕਰਦੇ ਹੁੰਦੇ ਬੱਚੇ, ਉਹ ਇੱਥੇ ਟੋਏ ਪੱਟਦੇ। ਇੱਕ ਦਿਨ ਅਸੀਂ ਆਏ, ਉਹ SP ਸਿੰਘ ਨੇ ਤਾਂ ਸਾਰੀ ਦੁਨੀਆ 'ਚ ਘੁਮਾਤਾ ਲਿਖ ਕੇ ਪ੍ਰੋਟੈਸਟ ਸਾਈਟ। ਇਹ ਪ੍ਰੋਟੈਸਟ ਸਾਈਟ ਹੈ, ਇਹ ਧਿਆਨ ਮੇਨ ਸਕੋਰ ਹੈ। ਇਹ ਸਾਡੇ ਵਾਸਤੇ ਰਾਮਲੀਲਾ ਮੈਦਾਨ ਹੈ, ਅਸੀਂ ਰੋਜ਼ ਇੱਥੇ ਕਰਾਂਗੇ, ਇਹ ਸਾਡਾ ਹੱਕ ਹੈ। ਔਰ ਮੈਂ ਆਖਰੀ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ, ਰਿਜ਼ਰਵੇਸ਼ਨ ਕੋਈ ਬਖਸ਼ਿਸ਼ ਨਹੀਂ ਹੈ, ਰਿਜ਼ਰਵੇਸ਼ਨ ਸਾਡਾ ਅਧਿਕਾਰ ਹੈ, ਸਾਨੂੰ ਸੰਵਿਧਾਨ ਨੇ ਦਿੱਤਾ ਹੈ, ਅਸੀਂ ਕੋਈ ਮੰਗਤੇ ਨਹੀਂ ਹੈਗੇ, ਇਹ ਸਾਡਾ ਹੱਕ ਹੈ। ਮੈਂ ਇੱਕ ਹੋਰ ਬੇਨਤੀ ਕਰਾਂਗਾ, ਕਈ ਵਾਰ ਤੁਸੀਂ ਸਾਰੇ ਪੜ੍ਹਦੇ ਹੋ, PhDਆਂ ਕਰਦੇ ਹੋ, ਸ਼ਾਇਦ ਗੁਰੂ ਗ੍ਰੰਥ ਸਾਹਿਬ ਤੇ ਕਦੇ ਸੋਚ ਕੇ ਦੇਖਿਓ, ਬਾਬਾ ਨਾਨਕ ਨੇ ਆਖਿਆ ਪਹਿਲੋ ਦੇਤ ਹੈ ਜੰਤ ਪਾਹਾ, ਪਾਛੇ ਪਹਿਲੋ ਦੇਤ ਹੈ ਰਿਜ਼ਕ ਸਮਾਹਾ, ਪਾਛੇ ਦੇਤ ਹੈ ਜੰਤ ਪਾਹਾ। ਜਿੰਨੇ ਇੱਥੇ ਜੀਵ ਨੇ ਸਾਰਿਆਂ ਵਾਸਤੇ ਰਹਿਣਾ, ਖਾਣਾ, ਪੀਣਾ, ਸੌਣਾ ਖੁਦ ਨੇ ਪ੍ਰਬੰਧ ਕਰਿਆ।
ਜੇ 80 ਕਰੋੜ ਲੋਕਾਂ ਦਾ ਖੋਲਿਆ ਤੇ ਉਹਨਾਂ ਨੂੰ 5 ਕਿਲੋ ਅਨਾਜ ਦੇ ਕੇ ਟਾਲਿਆ ਜਾ ਰਿਹਾ ਹੈ, ਇਹਦਾ ਮਤਲਬ ਤੁਸੀਂ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਹੈ ਉਹ ਖੋ ਕੇ ਤੁਸੀਂ ਦੂਜਿਆਂ ਨੂੰ ਦੇ ਦਿੰਦੇ ਹੋ, ਵੱਡੇ ਧੰਨਾ ਸੇਠਾਂ ਨੂੰ, ਤੇ ਸਾਨੂੰ ਕਹਿੰਦੇ ਤੁਸੀਂ ਰੌਲਾ ਪਾਉਂਦੇ ਹੋ। ਕਿਉਂ ਨਹੀਂ ਰੌਲਾ ਪਾਵਾਂਗੇ? ਆਪਦਾ ਹੱਕ ਮੰਗਾਂਗੇ ਅਸੀਂ। ਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹ ਜਿਹਾ ਮੈਂ ਪੰਜਾਬੀ ਯੂਨੀਵਰਸਿਟੀ ਪਿੱਛੇ ਸੀਗਾ, ਉਹ ਸਟੂਡੈਂਟ ਨੂੰ ਵੀ ਇਦਾਂ ਵੀ ਤੁਸੀਂ ਗੇਟ ਬੰਦ ਕਰ ਦਿਓ ਜੀ, ਫਲਾਣਾ ਕਰ ਦਿਓ ਜੀ। ਮੈਂ ਸਟੂਡੈਂਟ ਤੌਰ ਤੇ ਹੜਤਾਲ ਵੀ ਕਰਦਾ ਆ। 3 ਮਹੀਨੇ ਸਾਰੇ ਕਾਲਜ ਬੰਦ ਰਹੇ ਨੇ, ਮੈਡੀਕਲ ਕਾਲਜ BSO ਦੇ ਪਹਿਰੇ ਰਹੇ ਨੇ, ਪਰ ਫਿਰ ਕਿਹੜਾ ਮੈਂ ਸੁਪਰਡੈਂਟ ਮੈਂ ਫਿਰ ਵੀ ਆ ਗਿਆ। ਇਹ ਸਜ਼ਾ ਦਿੰਦੀ ਹੈ, ਸਰਕਾਰਾਂ ਸਜ਼ਾ ਦੇਣਗੀਆਂ, ਆਪਾਂ ਲੜਨਾ ਹੈ। ਕਿਉਂ ਲੜਨਾ ਹੈ? ਆਪਾਂ ਆਪਣੇ ਵਾਸਤੇ ਨਹੀਂ ਲੜਦੇ। ਇਹ ਭੁਲੇਖਾ ਛੱਡ ਦਿਓ। ਅਸੀਂ ਪੂਰੇ ਇਨਸਾਫ ਵਾਸਤੇ ਮੰਗ ਰਹੇ ਹਾਂ। ਜਿੰਨਾ ਚਿਰ ਇਸ ਮੁਲਕ ਦੇ ਵਿੱਚ ਇੱਕ ਸਿਆਸੀ ਵੋਟ ਦਾ ਅਧਿਕਾਰ ਮਿਲਿਆ ਹੈ, ਨਾ ਸਾਨੂੰ ਸਮਾਜਿਕ ਬਰਾਬਰੀ ਮਿਲੀ ਹੈ, ਨਾ ਸਾਨੂੰ ਆਰਥਿਕ ਬਰਾਬਰੀ ਮਿਲੀ ਹੈ। ਜੇ ਅਸੀਂ ਸਮਾਜਿਕ ਤੇ ਆਰਥਿਕ ਬਰਾਬਰੀ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਜਿਹੜਾ ਕਮਜ਼ੋਰ ਹੈ ਉਹਨੂੰ ਅਸੀਂ ਡਾਕਟਰਾਂ ਨੇ ਅਸੀਂ ਉਹਨੂੰ ਜ਼ਿਆਦਾ ਦਵਾਈ ਦਿੰਦੇ ਹਾਂ, ਉਹਨੂੰ ਛੇਤੀ ਧਿਆਨ ਨਾਲ ਦੇਖਦੇ ਹਾਂ, ਕਿਉਂਕਿ ਉਹਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਜੇ ਉਹ ਹੀ ਮਰ ਗਿਆ ਫਿਰ ਕੀ ਫਾਇਦਾ ਸਾਡਾ? ਸੋ ਇਸ ਕਰਕੇ ਜੋ ਅਸੀਂ ਮੰਗ ਕਰ ਰਹੇ ਹਾਂ ਇਹ ਕੁਦਰਤ ਨਾਲ ਮੇਲ ਖਾਂਦੀ ਹੈ, ਇਹ ਸਾਡੇ ਸੰਵਿਧਾਨ ਨਾਲ ਮੇਲ ਖਾਂਦੀ ਹੈ। ਜੋ ਅਸੀਂ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸ਼ਾਂਤਮਈ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮੈਂ ਇੱਥੇ ਕਹਿਣਾ, ਇਹ ਮੈਡਮ ਵੀ ਖੜੇ ਨੇ, ਇਹਦਾ ਸਿਰ ਕੈਂਡੀਡੇਟ ਵੀ ਨੇ ਇੱਥੋਂ ਦੇ, ਤੇ ਇਹ ਅਸੀਂ ਕਹਿੰਦੇ ਜਿਹੜੀ ਪੁਲਿਸ ਸਿਆਣੀ ਇਹ ਗੱਲ ਕਰੇਗੀ ਕਿ ਵਾਈਸ ਚਾਂਸਲਰ ਸਮਝਾਓ ਵੀ ਕਾਹਨੂੰ ਪੰਗਾ ਲੈਣੇ ਹੋ, ਇਹਨਾਂ ਦਾ ਸਮਝੌਤਾ ਕਰ ਲਓ। ਨਹੀਂ ਤਾਂ ਜੇ ਸਾਨੂੰ ਫੜਨਾ ਹੈ ਇਹ ਕਹਿ ਕੇ ਵੀ ਤੁਸੀਂ ਆਊਟਸਾਈਡਰ ਹੋ, ਇਹ ਹੁਣੀ ਫੜ ਲੈਣ। ਮੈਂ ਆ ਖੜਾ, ਜਿਹਨੇ ਆ ਮੇਰਾ ਹੱਥ ਹੈ, ਜਿਹਨੇ ਹੱਥਕੜੀ ਲਾਉਣੀ ਆ ਲਾ ਕੇ ਲੈ ਜੇ ਜਿੱਥੇ ਲੈ ਜਾਂਦੇ ਆ। ਸੋ ਇਸ ਕਰਕੇ ਬਿਲਕੁਲ ਪਰਵਾਹ ਨਾ ਕਰੋ, ਇਹ ਲੜਨਾ ਪੈਣਾ ਹੈ। ਆਖਰੀ ਗੱਲ ਕਹਿ ਕੇ ਗੱਲ ਖਤਮ ਕਰਦਾ, ਬਿਨਾਂ ਰੋਏ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਸਾਨੂੰ ਰੋਣਾ ਪਏਗਾ, ਇਹਨਾਂ ਸੁੱਤਿਆਂ ਨੂੰ ਜਗਾਉਣਾ ਪਏਗਾ, ਤੇ ਫਿਰ ਸਾਨੂੰ ਕਹਿਣਾ ਪਏਗਾ ਸਾਡਾ ਕਾਤਲ ਹੀ ਕੱਚਾ ਨਿਸ਼ਾਨ ਕੀ ਸੀ, ਅਸੀਂ ਗੋਲੀ ਤੋਂ ਕੰਧ ਪਵਾਈ। ਇੱਥੇ ਮਹੀਨੇ ਤੋਂ ਵੱਧ ਧਰਨਾ ਲਾ ਕੇ ਬੈਠੇ ਹੈਗੇ ਰਿਜ਼ਰਵੇਸ਼ਨ ਪਾਲਿਸੀਜ਼ ਲਈ, ਤੇ ਮੈਨੂੰ ਨਹੀਂ ਲੱਗਦਾ ਕਿ ਮਤਲਬ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਨੂੰ ਬਾਰ-ਬਾਰ ਇਹ ਕਹਿਣ ਦੀ ਲੋੜ ਨਹੀਂ ਹੋਣੀ ਚਾਹੀਦੀ ਕਿ ਸਾਡੀ ਪ੍ਰੋਟੈਸਟ ਜਿਹੜੀ ਹੈ ਡੈਮੋਕ੍ਰੈਟਿਕ ਆ, ਸਾਡੇ ਜਿਹੜੇ ਮੁੱਦੇ ਆ ਉਹ ਡੈਮੋਕ੍ਰੈਟਿਕ ਆ, ਤੇ ਜਿਹੜੀ ਸਾਡੀ ਲੜਾਈ ਆ, ਜਿਹੜੀ ਰਿਜ਼ਰਵੇਸ਼ਨ ਦੀ ਲੜਾਈ ਆ ਉਹ ਡੈਮੋਕ੍ਰੈਟਿਕ ਆ ਜਾਂ ਲਾਫੁਲ ਆ। ਕਿਉਂ ਸਾਨੂੰ ਜਵਾਬ ਦੇਣਾ ਪਏ ਕਿ ਰਿਜ਼ਰਵੇਸ਼ਨ ਪਾਲਿਸੀਜ਼ ਦੀ ਗੱਲ ਕਰਨ ਵਾਲੇ ਲੋਕ ਹੀ ਜਿਹੜੇ ਆ ਉਹ ਡੈਮੋਕ੍ਰੈਟਿਕ ਪ੍ਰੋਟੈਸਟ ਕਰਦੇ ਆ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਵਾਲੇ ਲੋਕ ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਜਾਂ ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰਨ ਵਾਲੇ ਲੋਕ ਡੈਮੋਕ੍ਰੈਟਿਕ ਗੱਲ ਕਰਦੇ ਆ। ਕਿਉਂ ਸਾਨੂੰ ਅਨਲੌਫੁਲ ਐਕਟੀਵਿਟੀਜ਼ ਦਾ ਜਵਾਬ ਸਾਨੂੰ ਨਹੀਂ ਦੇਣਾ? ਉਹਨਾਂ ਤੋਂ ਮੰਗੋ ਜਵਾਬ ਕਿ ਅਨਲੌਫੁਲ ਐਕਟੀਵਿਟੀਜ਼ ਹੁੰਦੀ ਕੀ ਆ। ਇਹਨਾਂ ਨੇ ਆਪਣੀ ਯੂਨੀਵਰਸਿਟੀ ਵਿੱਚ ਹਿਊਮਨ ਰਾਈਟਸ ਵਰਗੇ ਕੋਰਸਿਸ, ਲਾਅ ਵਰਗੇ ਕੋਰਸਿਸ ਕਿਉਂ ਖੋਲੇ ਹੋਏ ਆ ਜੇ ਇਹਨਾਂ ਨੂੰ ਆਪ ਨਹੀਂ ਪਤਾ ਕਿ ਅਨਲੌਫੁਲ ਐਕਟੀਵਿਟੀਜ਼ ਤੇ ਲਾਅਫੁਲ ਐਕਟੀਵਿਟੀਜ਼ ਦਾ ਫਰਕ ਕੀ ਆ। ਜਿਨ੍ਹਾਂ ਨੇ ਆਪ ਕਨਸਟੀਟਿਊਸ਼ਨ ਨਹੀਂ ਪੜ੍ਹਿਆ ਹੋਇਆ, ਜਿਨ੍ਹਾਂ ਨੇ ਆਪ ਨਹੀਂ ਕੁਝ ਪੜ੍ਹਾਈ ਤੋਂ ਸਿੱਖਿਆ। ਜਿਹੜੀ ਹਿਊਮਨ ਰਾਈਟਸ ਦੀ ਗੱਲ ਆਉਂਦੀ ਆ ਉਹ ਤੇ ਬਹੁਤ ਬਾਅਦ ਦੀ ਗੱਲ ਆ ਕਿ ਇੱਕ ਪੋਲੀਟੀਕਲ ਜਦੋਂ ਬੱਚਾ ਵੱਡਾ ਹੁੰਦਾ ਉੱਤੇ ਘਰ ਦੇ ਵੀ ਬਹੁਤ ਹਾਲਾਤ ਫਰਕ ਪਾਉਂਦੇ ਆ, ਉਹਨੇ ਜੋ ਸਿੱਖਿਆ ਹੁੰਦਾ ਤੇ ਉਹਦੀ ਇੰਡੀਵਿਜੂਅਲ ਕੈਪੈਸਿਟੀ ਵੀ ਬਹੁਤ ਅਸਰ ਕਰਦੀ ਆ। ਬਟ ਜੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵਾ ਆਰਟੀਕਲ 19 'ਚ ਕਿ ਕੋਈ ਵੀ ਇੱਥੇ ਇੰਡੀਆ ਦਾ ਸਿਟੀਜ਼ਨ ਹੋਏ ਉਹ ਅਸੈਂਬਲੀ ਕਰ ਸਕਦਾ ਵਾ, ਲਾਫੁਲ ਅਸੈਂਬਲੀ ਕਰ ਸਕਦਾ, ਪ੍ਰੋਟੈਸਟ ਕਰ ਸਕਦਾ, ਆਰਗੇਨਾਈਜੇਸ਼ਨਸ ਬਣਾ ਸਕਦਾ। ਫਿਰ ਕਿਉਂ ਇਹਨਾਂ ਨੂੰ ਅਕਲ ਨਹੀਂ ਆਉਂਦੀ? ਕਿਉਂ ਇਹਨਾਂ ਨੇ ਕਨਸਟੀਟਿਊਸ਼ਨ ਆਪ ਨਹੀਂ ਪੜ੍ਹੇ ਤੇ ਇੱਥੇ ਸਟੂਡੈਂਟਸ ਨੂੰ 300 ਸਟੂਡੈਂਟਸ ਨੂੰ 1 ਸਾਲ ਦਾ ਪੜ੍ਹਾ ਰਿਹਾ ਤੇ ਕਿੱਦਾਂ ਪੜ੍ਹਾ ਰਿਹਾ? ਇਹਨਾਂ ਨੂੰ ਪਹਿਲੇ ਆਪ ਪੜ੍ਹਨੇ ਚਾਹੀਦੇ ਆ। ਤੇ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗੀ ਕਿ ਇੱਥੇ ਰਿਵੋਕੇਸ਼ਨ ਦੀ ਗੱਲ ਹੋ ਰਹੀ ਆ ਕਿ ਜਿਹੜੇ ਸਟੂਡੈਂਟਸ ਤੇ ਡੀਬੀਆਰ ਦਾ ਆਰਡਰ ਆਇਆ, ਜਿਹਨਾਂ ਨੂੰ ਉਹਨਾਂ ਨੂੰ ਉਸ ਆਰਡਰ ਨੂੰ ਰਿਵੋਕ ਕੀਤਾ ਜਾਵੇ। ਬਟ ਸਿਰਫ ਉਹ ਆਰਡਰ ਵਾਪਸ ਲੈਣ ਦੀ ਗੱਲ ਨਹੀਂ ਆ, ਉਹ ਆਰਡਰ ਵਾਪਸ ਲੈ ਕੇ ਅੱਗੇ ਸਟੂਡੈਂਟ ਜਦੋਂ ਪੇਪਰ ਦੇਣਗੇ ਉਹਨਾਂ ਦੇ ਪੇਪਰ ਜਿਹੜੇ ਚੈੱਕ ਹੋਏ ਉਹ ਪੂਰਾ ਜਸਟਿਸ ਦੇ ਨਾਲ ਚੈੱਕ ਹੋਣ, ਉਹ ਸਟੂਡੈਂਟਸ ਹੌਸਟਲ ਜਾਣ ਤੇ ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਤੰਗ ਨਾ ਕੀਤਾ ਜਾਏ ਹੌਸਟਲਸ ਵਿੱਚ, ਉਹਨਾਂ ਨੂੰ ਅਟੈਂਡੈਂਸ ਲਈ ਅਗਲੇ ਸਮੈਸਟਰ ਤੋਂ ਤੰਗ ਨਾ ਕੀਤਾ ਜਾਣ। ਤੇ ਪਹਿਲੇ ਵੀ ਗੱਲ ਕੀਤੀ ਗਈ ਹੈ ਕਿ ਪੁਲਿਸ ਇਸ ਯੂਨੀਵਰਸਿਟੀ ਵਿੱਚ ਨਹੀਂ ਆਉਣੀ ਚਾਹੀਦੀ, ਇਹ ਸਟੂਡੈਂਟਸ ਦੀ ਯੂਨੀਵਰਸਿਟੀ ਆ। ਤੇ ਜੇ ਪ੍ਰਸ਼ਾਸਨ ਨੂੰ ਲੱਗਦਾ ਵਾ ਕਿ ਇੱਥੇ ਸਟੂਡੈਂਟਸ ਜੋ ਵੀ ਗੱਲ ਕਰਦੇ ਆ ਉਹ ਗਲਤ ਕਰਦੇ ਆ ਤੇ ਆਪਣੀ ਸਿਕਿਉਰਿਟੀ ਵਧਾਉਣ, ਫਿਰ ਕਿਉਂ ਇਹਨਾਂ ਕੋਲ ਸਿਕਿਉਰਿਟੀ ਫੋਰਸਿਸ ਨਹੀਂ ਹੈਗੀ? ਕਿਉਂ ਜਦੋਂ ਕੁੜੀਆਂ ਦੀ ਹਰਾਸਮੈਂਟ ਹੁੰਦੀ ਆ ਤੇ ਇਹਨਾਂ ਕੋਲ ਜਾਓ ਤੇ ਆ ਕਹਿੰਦੇ ਆ ਕਿ ਉੱਥੇ ਜੀ ਸਿਕਿਉਰਿਟੀ ਨਹੀਂ ਹੈਗੀ, ਉੱਥੇ ਕਿਸੇ ਨੂੰ ਪਤਾ ਨਹੀਂ ਲੱਗਾ ਕੀ ਹੋਇਆ, ਹੁਣ ਅਸੀਂ ਐਕਸ਼ਨਸ ਲਵਾਂਗੇ। ਜੇ ਇਹਨਾਂ ਨੂੰ ਸਟੂਡੈਂਟਸ ਨੂੰ ਜੇ ਰੋਕਣਾ ਵੀ ਆ, ਲਾਫੁਲੀ ਜੇ ਰੋਕਣਾ ਵਾ ਤੇ ਸਿਕਿਉਰਿਟੀ ਰੋਕੇ ਪੁਲਿਸ ਅਲਾਉਡ ਨਹੀਂ ਹੋਏਗੀ। ਆ ਸਟੂਡੈਂਟਸ ਦੀ ਯੂਨੀਵਰਸਿਟੀ ਆ, ਸਟੂਡੈਂਟ ਦੀ ਹੀ ਰਹੇਗੀ, ਸਟੂਡੈਂਟ ਚੂਜ਼ ਕਰਨਗੇ ਕਿ ਕਿਹੜਾ ਮੁੱਦਾ ਚੁੱਕਣਾ ਤੇ ਕਿਹੜਾ ਨਹੀਂ।
ਇੰਪੋਰਟੈਂਟ ਗੱਲ, ਜਿਹੜਾ ਅੱਜ ਇੱਥੇ ਗੁਰਦੁਆਰੇ ਤੇ ਲੋਕ ਲੱਗਾ ਵਾ, ਇਹ ਸਾਡੇ ਸਾਰੇ ਸਟੂਡੈਂਟਸ ਵੱਲੋਂ, ਭਾਵੇਂ ਕੋਈ ਸਿੱਖ ਹੋਵੇ ਭਾਵੇਂ ਨਾ ਹੋਵੇ, ਪੰਜਾਬ ਦਾ ਹੋਵੇ ਭਾਵੇਂ ਨਾ ਹੋਵੇ, ਇਹ ਸਿੱਖਾਂ ਦੇ ਜਿਹੜੇ ਹੱਕਾਂ ਨੂੰ ਪਹਿਲੇ ਵੀ ਟ੍ਰਿਗਰ ਕੀਤਾ ਗਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਸਾਨੂੰ ਯਾਦ ਨਾ ਦਿਵਾਉਣ। ਗੁਰਦੁਆਰੇ ਦਾ ਜਿੰਨਾ ਛੇਤੀ ਹੋ ਸਕੇ ਲੋਕ ਖੋਲਿਆ ਜਾਵੇ, ਨਹੀਂ ਤੇ ਆਪਾਂ ਸਾਰੇ ਸਟੂਡੈਂਟ ਮਿਲ ਕੇ ਐਕਸ਼ਨਸ ਲਵਾਂਗੇ। ਤੇ ਐਕਸ਼ਨ ਜਿਹੜਾ ਹੁੰਦਾ ਵਾ, ਫਿਰ ਤੁਸੀਂ ਕਹਿੰਦੇ ਹੋ ਕਿ ਸਟੂਡੈਂਟਸ ਇਕੱਠੇ ਹੋ ਕੇ ਸਟੂਡੈਂਟਸ ਨੇ ਪੱਥਰ ਸੁੱਟਦੇ ਜੀ, ਪੁਲਿਸ ਨੇ ਧੱਕਾ ਕੀਤਾ ਜੀ, ਇਹ ਕੀਤਾ ਉਹ ਕੀਤਾ, ਆਪਾਂ ਕਰਾਂਗੇ। ਸਾਨੂੰ ਹਿਸਟਰੀ ਨਾ ਯਾਦ ਦਿਵਾਈ ਜਾਵੇ, ਸਾਨੂੰ ਨਾ ਯਾਦ ਦਿਵਾਇਆ ਜਾਏ ਕਿ ਸਿੱਖਾਂ ਨਾਲ ਕੀ ਹੁੰਦਾ ਵਾ। ਆ ਦਿੱਲੀ, ਹਰਿਆਣਾ, यूपी MP नहीं हैगा, पंजाब आ। इत्थे सिक्खां दे हक्कां लई ते बाकी किसी भी धर्म दे हक्कां लई जरूर गल रखी जावेगी। ते ਇਹ ਹੁਣ ਤਾਂ ਸਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਪ੍ਰੂਫ ਆ ਕਿ ਇਸ ਯੂਨੀਵਰਸਿਟੀ ਵਿੱਚ ਸੰਘ ਦੇ ਮੈਂਬਰ ਆ ਕੇ ਆਪਣਾ ਇਵੈਂਟ ਕਰਕੇ ਜਾਂਦੇ ਆ, ਪਰ ਇੱਥੇ ਗੁਰਦੁਆਰਿਆਂ ਦੇ ਅੱਗੇ ਤਾਲੇ ਲੱਗਦੇ ਆ। ਮੈਂ ਆਹੀ ਗੱਲ ਕਰਕੇ ਗੱਲ ਰੱਖ ਕੇ ਆਪਣੀ ਗੱਲ ਖਤਮ ਕਰਾਂਗੀ ਕਿ ਬਹੁਤ ਧੰਨਵਾਦ स्टूडेंट ऑर्गेनाइजेशन से ਇੱਥੇ ਆਉਣ ਦਾ, ਤੇ PFES ਵੱਲੋਂ फुल सपोर्ट रहेगी। ये प्रोटेस्ट जो है वो किसी एक पार्टी का, एक ऑर्गेनाइजेशन का नहीं, और ना ये कोई पॉलिटिकल प्रोटेस्ट है। ये जो प्रोटेस्ट है ये स्टूडेंट का प्रोटेस्ट है, जिस प्रोटेस्ट में हमारे जो टीचर है, हमारे जो डॉक्टर रितु सिंह जी दिल्ली यूनिवर्सिटी से, और दिल्ली यूनिवर्सिटी से हमारे साथी जो ऑर्गेनाइजेशन ASA दिल्ली के ऑर्गेनाइजेशन के साथी है, वो हमारे बीच में पहुंचे हैं। इस प्रोटेस्ट को करने का मकसद सिर्फ एक ही है कि जो मनुवादी सरकार है, जो केंद्र में बैठी सरकार है, और उन सरकारों की सह से जो वाइस चांसलर जो हमारी पंजाब यूनिवर्सिटी की प्रोफेसर रेनू विक, DSW और तमाम जो अथॉरिटी के बंदे हैं, जो मनुवादी एजेंडे के तहत इस स्टूडेंट में जो सबसे बड़ा जो स्टेक होल्डर है उसको इस यूनिवर्सिटी से दूर रखना चाह रहा है, जिसमें ये कह रहा है कि 1 महीने के लिए SFS के संदीप कुमार को इसकी क्लास में जाने का कोई भी अधिकार नहीं बनता, जिसमें पंजाब यूनिवर्सिटी अथॉरिटी मनुवादी सरकार ये कह रही है कि सख्त ऑर्गेनाइजेशन के 3 स्टूडेंट्स को हॉस्टल नंबर 7 में जो इनको रेस्ट्रिकेट करने का काम कर रहे हैं। तो ये पंजाब यूनिवर्सिटी की अथॉरिटी क्या चाहती है कि इस यूनिवर्सिटी में स्टूडेंट ना रहे? ये पंजाब यूनिवर्सिटी की अथॉरिटी क्या चाहती है कि इस हॉस्टल में जो स्टूडेंट ना रहे? अगर इस यूनिवर्सिटी के हॉस्टल में स्टूडेंट नहीं रहेगा तो पंजाब यूनिवर्सिटी की वाइस चांसलर, पंजाब यूनिवर्सिटी के वाइस चांसलर के सलाहकार और तमाम अथॉरिटी के जो लोग हैं जो नहीं चाहते कि इस यूनिवर्सिटी में स्टूडेंट रहे, वो अपने घर वालों को, अपने रिश्तेदारों को यहाँ लेके आए और उनको यहाँ एडमिशन दिलाने का काम करे। जब इनके बच्चों के बारे में इनसे पूछा जाता है तो पता चलता है कि वो अमेरिका की किसी यूनिवर्सिटी में पढ़ाई कर रहे हैं। जब इनके बच्चों के बारे में पूछा जाता है तो लंदन की किसी यूनिवर्सिटी में पढ़ाई कर रहे होते हैं। तो जो बच्चा, जो इस देश का बच्चा, चाहे हरियाणा का, पंजाब, हिमाचल, चंडीगढ़ या देश का तमाम किसी भी क्षेत्र से संबंध रखने वाला बच्चा इस पंजाब यूनिवर्सिटी की खूबसूरती को बना के रखने का काम कर रहा है, तो यह पंजाब यूनिवर्सिटी की मनुवादी सोच का प्रशासन नहीं चाहता कि वो इस देश का बच्चा इस यूनिवर्सिटी में आए और इस यूनिवर्सिटी की जो सुंदरता है उसको बना के रखने का काम करे। इसी के साथ मैं ये भी कहना चाहूंगा कि जब तक जो नोटिस है पंजाब यूनिवर्सिटी की गंदी मानसिकता, मनुवादी मानसिकता की अथॉरिटी ने जो दिया कि जिसमें 3 स्टूडेंट को जो हॉस्टल में जाने से रोकने का काम किया, SFS के संदीप को 1 महीने के लिए क्लास और एग्जाम देने से रोकने का काम किया, जब तक पंजाब यूनिवर्सिटी वो नोटिस वापस नहीं लेती, ये जो हमारा कंबाइंड प्रोटेस्ट है, ज्वाइंट प्रोटेस्ट है, ये जारी रहेगा। आशुतोष, दिल्ली यूनिवर्सिटी की तरफ से उन साथियों को अपनी सॉलिडारिटी पेश करता हूं, और जो भी साथी यहाँ लड़ रहे हैं उन सबको अपने ASA दिल्ली यूनिवर्सिटी की तरफ से और तमाम लड़ते हुए साथियों की तरफ से एक बार और उन सबको सलाम पेश करता हूँ। जय भीम साथियों, उल जोहार। जिस तरीके से हर यूनिवर्सिटी में, हर कैंपस में और तमाम तरीके के जो स्टूडेंट्स हैं, जो एक ऐसा तबका जो यहाँ की सरकारी तमाम एजेंसियों को चैलेंज करता है, जो बताता है कि इस देश में, इस देश की नीतियाँ कैसी बनेंगी, इस देश की नीतियों को, सरकारी नीतियों को जो क्रिटिकली देखता है, उनको ये लोग इन यूनिवर्सिटी, इन कैंपस से बाहर करने का बार बार चैलेंज करते हैं। लेकिन साथियों, तमाम स्टूडेंट्स कम्युनिटी, तमाम जो लोग लड़ रहे हैं, वो लोग इन तमाम सरकारी एजेंसियों को चैलेंज करते हैं और चैलेंज करके एक बात रखते हैं कि आप लोग लाठी चला लो, सस्पेंड कर दो, या जो भी आपको करना है आप करो। लेकिन हम लोग, हमारी लड़ाई जिस तरह की एक समता मूलक समाज की लड़ाई है, जहां हम सब लोग बराबर रह सके, जहां SFS के जो साथियों को सस्पेंड किया गया है उनको ना किया जा सके, वो तमाम तरीके की जो गैर नीतियां, गैर स्टूडेंट, एंटी स्टूडेंट नीतियां पास हो रही है, उनके खिलाफ
रह के लड़ सके। ऐसा कैंपस, एक ऐसी यूनिवर्सिटी बनाने का जो स्टूडेंट्स बार बार प्रॉमिस करते हैं, बार बार उस चीज पर लड़ रहे होते हैं, ये लोग उन लोगों को बाहर करने का काम कर रहे हैं। ऐसा ही हाल कुछ दिल्ली यूनिवर्सिटी का है, ऐसा ही कुछ JNU, जामिया, तमाम सेंट्रल यूनिवर्सिटी और स्टेट यूनिवर्सिटीज का है, जहां पर एक लेगेसी है। वो लेगेसी बड़ी खूबसूरत है कि हम स्टूडेंट्स मिलके गैदर होंगे, कुछ प्रोटेस्ट करेंगे, जो चीजें हमारे खिलाफ हो रही हैं, जो चीजें स्टूडेंट्स के खिलाफ हो रही है, उनके खिलाफ हम अपनी आवाज बुलंद करेंगे। क्योंकि ऐसा किसी प्राइवेट यूनिवर्सिटीज में नहीं होता, ऐसा कोई भी जो कॉर्पोरेट यूनिवर्सिटी होती है उनमें नहीं होता, ये स्टेट यूनिवर्सिटी और सेंट्रल यूनिवर्सिटी में ही होता है। तो वहां पर ये पुलिस, अब बताओ इस पुलिस का क्या काम है? यहाँ पर स्टूडेंट शांतिपूर्वक अपना प्रोटेस्ट कर रहे हैं, अपनी बात रख रहे हैं कि जो भी हमारे साथियों को निकाला गया, सस्पेंड किया गया, उनको वापस लिया जाए, उनको सस्पेंड ना किया जाए, वो तमाम ऐसी नीतियां जो है उनको बार बार हैरेस ना किया जाए। लेकिन जिस तरीके से यूनिवर्सिटी पर स्टूडेंट्स का नहीं, पुलिस का अधिकार ज्यादा हो रहा है, ऐसा ही कुछ दिल्ली यूनिवर्सिटी है, तमाम ऐसी यूनिवर्सिटी का। मैं बार बार आज एक केस और इससे जोड़ना चाहूंगा कि आज ही रोहित वेमुला का केस, वहां की पुलिस ने उसकी फाइल बंद कर दी है, जस्ट बिकॉज कि वो भी हमारी तरह स्टूडेंट था, वो लड़ रहा था, लेकिन उसको मजबूर किया गया ऐसी पुलिस ने खड़े होकर और ऐसे एडमिनिस्ट्रेशन ने सस्पेंड करके कि वो उसको फांसी लगा दी जाए, और वो एट दी एंड उनका इंस्टीट्यूशनल मर्डर हुआ। और यही बात रिपीट आज पंजाब यूनिवर्सिटी में हुई, इस तरीके तमाम साथियों को सस्पेंड किया गया। तो मैं यहाँ से उन तमाम साथियों को, उन तमाम साथी जो जिनको सस्पेंड किया गया, जो लड़ रहे हैं, अपनी सॉलिडरिटी बार बार पेश करता हूँ, उनको अपना जय भीम जोहार पेश करता हूँ। धन्यवाद। शासन मुर्दाबाद, मुर्दाबाद, मुर्दाबाद। तेरी तानाशाही नहीं चलेगी, नहीं चलेगी, नहीं चलेगी। प्रशासन तेरी तानाशाही नहीं चलेगी, नहीं चलेगी, नहीं चलेगी। वाइस चांसलर मुर्दाबाद, मुर्दाबाद, मुर्दाबाद। तख्त बदल दियो, ताज बदल दियो, राज बदल दो। पेंशन ऑर्डर रद्द करो, रद्द करो, रद्द करो। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਲਗਾਤਾਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕੀਤਾ ਜਾਵੇ ਤੇ ਪੰਜਾਬ ਦਾ ਦਾਅਵਾ ਇੱਥੋਂ ਖਤਮ ਕੀਤਾ ਜਾਵੇ। ਉਹਦੇ 'ਚ ਇੱਕ ਉਸੇ ਕਦਮ ਨੂੰ ਅੱਗੇ ਵਧਾਉਂਦਿਆਂ ਪਿਛਲੇ ਥੋੜ੍ਹੇ ਟਾਈਮ ਪਹਿਲੋਂ ਮਹੀਨਾ ਕੁ ਪਹਿਲੋਂ ਯੂਨੀਵਰਸਿਟੀ ਵਿੱਚ ਰਿਕਰੂਟਮੈਂਟ ਨਿਕਲੀਆਂ ਸੀ, ਜਿਹਦੇ 'ਚ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਨੂੰ ਛਿੱਕੇ ਟੰਗ ਕੇ ਸੈਂਟਰਲਾਈਜ਼ ਪਾਲਿਸੀ ਦੇ ਥਰੂ ਬਾਹਰ ਦੇ ਬੰਦੇ ਇੱਥੇ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਅਤੇ ਉਹਨੂੰ ਠੱਲ ਪਾਉਣ ਵਾਸਤੇ ਜਥੇਬੰਦੀ ਸੱਤ ਵੱਲੋਂ ਪਿਛਲੇ ਅਸੀਂ 18 ਦਿਨਾਂ ਤੋਂ VC ਚੌਂਕ ਦੇ ਬਾਹਰ ਧਰਨੇ 'ਤੇ ਬੈਠੇ ਹੋਏ ਸੀਗੇ। ਅਤੇ ਉਸ ਧਰਨੇ ਦੇ ਦੌਰਾਨ ਥੋੜ੍ਹੇ ਦਿਨ 'ਤੇ ਯੂਨੀਵਰਸਿਟੀ ਨੇ ਸਾਡੇ ਨਾਲ ਨੈਗੋਸ਼ੀਏਸ਼ਨ ਕੀਤੀ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਨੈਗੋਸ਼ੀਏਸ਼ਨ ਅਤੇ ਡਾਇਲੋਗ ਨੂੰ ਛੱਡ ਕੇ, ਜਿਹੜਾ ਕਿ ਇੱਕ ਡੈਮੋਕ੍ਰੈਟਿਕ ਵੇ ਹੁੰਦਾ ਆ, ਕਿ ਸਾਡੇ ਨਾਲ ਗੱਲਬਾਤ ਕਰਕੇ ਇੱਧਰ ਉੱਧਰ ਦਾ ਪ੍ਰੈਸ਼ਰਾਈਜ਼ ਵਾਲਾ ਜਿਹੜਾ ਟੈਕਟਿਕਸ ਆ ਉਹ ਚਲਾਉਣੇ ਸ਼ੁਰੂ ਕਰਤੇ। ਫਿਰ ਸਾਡੀ ਵਾਹ ਪੇਸ਼ ਨਾ ਜਾਂਦੇ ਹੋਏ ਵੇਖ ਕੇ ਅਸੀਂ ਇੱਕ ਪ੍ਰੋਗਰਾਮ ਦਿੱਤਾ ਸੀ 29 ਅਪ੍ਰੈਲ ਨੂੰ, ਜਿਹਦੇ ਵਿੱਚ ਅਸੀਂ ਇੱਕ ਵੱਡੀ ਕਾਲ ਦਿੱਤੀ ਸਾਂਝੇ ਤੌਰ 'ਤੇ ਕਿ ਜਿਹੜਾ ਇਹ ਮਸਲਾ ਆ ਰਿਜ਼ਰਵੇਸ਼ਨ ਪਾਲਿਸੀ ਵਾਲਾ, ਵੀ ਉਹ ਇੱਕ ਮਸਲਾ ਨਹੀਂ ਹੈ। ਪਾਲਿਸੀਆਂ ਇੱਥੇ ਬਹੁਤ ਹੌਲੀ ਹੌਲੀ ਪੰਜਾਬ ਦੀਆਂ ਜਿੰਨੀਆਂ ਵੀ ਪੰਜਾਬ ਦੇ ਹੱਕ ਦੀਆਂ ਇੱਥੇ ਪਾਲਿਸੀਆਂ, ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ। ਅਤੇ ਅਸੀਂ ਸਾਰੀਆਂ ਜਿਹੜੀਆਂ ਪੰਜਾਬ ਪ੍ਰਸਤੀ ਸੁਹਿਰਦ ਪਾਰਟੀਆਂ ਸੀ, ਉਹਨਾਂ ਨੂੰ ਅਸੀਂ ਸੱਦਾ ਲਾਇਆ ਸੀਗਾ ਵੀ ਇਸ ਵੱਡੀ ਕੋਲ 'ਤੇ ਆਓ ਅਤੇ ਅਸੀਂ ਇਹਦਾ ਵਿਰੋਧ ਕਰੀਏ। ਅਤੇ ਉਸ ਦਿਨ ਜਿਹੜਾ ਵਿਰੋਧ ਕੀਤਾ, ਉਹਦੇ 'ਚ ਉਹ ਮਾਰਚ ਜਿਹੜਾ ਸੀਗਾ ਪੀਸਫੁਲ, ਅਸੀਂ VC ਚੌਂਕ ਦੇ ਘਰਾਓ ਦਾ ਅਸੀਂ ਉਹ ਦਿੱਤਾ ਸੀਗੀ ਕਾਲ, ਅਤੇ ਬੜੀ ਪੀਸਫੁਲ ਕਾਲ ਸੀਗੀ। ਔਰ ਉਹਦੇ 'ਚ ਇੱਕ ਜਿਹੜਾ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਯੂਨੀਵਰਸਿਟੀ ਵਿੱਚ ਇੱਕ ਕਲਚਰ ਬਣਾਇਆ ਹੋਇਆ, ਉਹਦੇ 'ਚ ਕੀ ਹੁੰਦਾ, ਤੁਸੀਂ ਜਾਣਦੇ ਹੋ ਤੁਹਾਡੇ ਕਿਸੇ ਕੋਈ ਰਾਈਟਸ 'ਤੇ ਕੋਈ ਹਮਲਾ ਹੁੰਦਾ, ਤੁਸੀਂ ਉੱਥੇ ਜਾਂਦੇ ਹੋ, ਪ੍ਰੋਟੈਸਟ ਕਰਦੇ ਹੋ, ਅਥੋਰਿਟੀਜ਼ ਵੱਲੋਂ ਬੰਦੇ ਤੁਹਾਨੂੰ ਮਿਲਦੇ ਨੇ, ਫਿਰ ਤੁਸੀਂ ਆਪਦੀਆਂ ਡਿਮਾਂਡ ਰੱਖਦੇ ਹੋ। ਉੱਦਾਂ ਹੀ ਅਸੀਂ ਵੀ ਉਸ ਦਿਨ ਉਹਨੂੰ ਰੱਖਿਆ ਹੋਇਆ ਸੀਗਾ, ਪ੍ਰੋਟੈਸਟ ਰੱਖਿਆ ਸੀਗਾ। ਅਥੋਰਿਟੀਜ਼ ਈਵਨ ਅੰਦਰ ਬੈਠੀਆਂ ਹੋਈਆਂ ਸੀ, ਸਾਡੇ ਹੱਥ 'ਚ ਸਾਡੇ ਪੈਂਫਲੇਟ ਸੀਗੇ, ਡਿਮਾਂਡ ਅਸੀਂ ਜਿਹੜੀਆਂ ਸੀਗੀਆਂ ਉਹ ਲਈਆਂ ਹੋਈਆਂ। ਅਸੀਂ ਅਥੋਰਿਟੀ ਨੂੰ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜਾ ਸਲੋਗਨ, ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਆ ਵੀ ਧਰਨੇ 'ਚ ਜਾਣਾ, ਸਲੋਗਨ ਰੇਜ਼ ਕਰਨੇ, ਉਹ ਕੀਤੇ। ਅਥੋਰਿਟੀਜ਼ ਨਾ ਆਈਆਂ। ਫਿਰ ਅਸੀਂ 2 ਨੰਬਰ ਗੇਟ ਜਿਹੜਾ ਉਹਦੇ ਵੱਲ ਪਹੁੰਚ ਕੀਤੀ। ਔਰ ਤੁਸੀਂ ਮੰਨੋ ਕਿ ਗੇਟ 'ਤੇ ਪਹੁੰਚਣ ਤੋਂ 50 ਮੀਟਰ ਦੂਰੀ 'ਤੇ ਹੀ ਇੱਕ ਬੜੀ ਵੱਡੀ ਪੁਲਿਸ ਦੀ ਜਿਹੜੀ ਆ ਲੇਅਰਿੰਗ ਕੀਤੀ ਗਈ ਸੀ। ਉਹਨਾਂ ਨਾਲ ਅਸੀਂ ਡਾਇਲੋਗ ਕੀਤਾ ਵੀ ਸਾਡਾ ਰਾਈਟ ਬਣਦਾ ਆ, ਸਾਡੀ ਯੂਨੀਵਰਸਿਟੀ ਆ, ਇੱਕ ਤਾਂ ਪੁਲਿਸ ਦਾ ਇੱਥੇ ਯੂਨੀਵਰਸਿਟੀ ਵਿੱਚ ਕੋਈ ਕੰਮ ਨਹੀਂ ਹੈਗਾ, ਅਤੇ ਸਾਨੂੰ ਸਾਡੇ ਅਥੋਰਿਟੀਜ਼ ਨਾਲ ਗੱਲ ਕਰਨ ਦਿੱਤੀ ਜਾਵੇ।
ਤੇ ਪੁਲਿਸ ਵੱਲੋਂ ਜਿਹੜਾ ਧੱਕਾ ਮੁੱਕੀ ਸ਼ੁਰੂ ਕੀਤੀ ਗਈ। ਅਸੀਂ ਉੱਥੇ ਰਜਿਸਟਰ ਕੀਤਾ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ, ਸਾਰੇ ਬੱਚਿਆਂ ਨੇ ਹੱਥ ਉੱਤੇ ਕਰਕੇ ਰਜਿਸਟਰ ਕੀਤਾ ਵੀ ਸਾਡੇ ਵੱਲੋਂ ਧੱਕਾ ਮੁੱਕੀ ਨਹੀਂ, ਪੁਲਿਸ ਵੱਲੋਂ ਕੀਤੀ ਜਾ ਰਹੀ। ਉਸ ਦਿਨ ਫਿਰ ਪੁਲਿਸ ਵੱਲੋਂ ਸਾਡੇ ਕੁਝ ਬੰਦੇ ਜਿਹੜੇ ਆ ਡਿਟੇਨ ਕੀਤੇ ਗਏ, ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਬਸ ਥੋੜ੍ਹੇ ਟਾਈਮ ਬਾਅਦ ਛੱਡ ਦਿੱਤਾ ਗਿਆ। ਪਰ ਉਸ ਇਨਸੀਡੈਂਟ ਨੂੰ, ਜਿਹਦੇ ਵਿੱਚ ਕੁਝ ਵੀ ਨਹੀਂ ਹੋਇਆ, ਉਹਨੂੰ ਆਧਾਰ ਬਣਾ ਕੇ ਕੱਲ੍ਹ ਯੂਨੀਵਰਸਿਟੀ ਨੇ ਜਥੇਬੰਦੀ 7 ਦੇ 7 ਮੈਂਬਰਾਂ ਨੂੰ ਡਿਟੇਨ ਕੀਤਾ। ਉਹਨਾਂ ਨੂੰ 1 ਮਹੀਨੇ ਵਾਸਤੇ ਜਿਹੜਾ ਆ ਕਿ ਯੂਨੀਵਰਸਿਟੀ ਵਿੱਚ ਦਖਲ ਹੋਣ ਤੋਂ ਮਨਾਹੀ ਆ, ਉਹਨਾਂ ਦੀ ਡਿਪਾਰਟਮੈਂਟ ਜਾਣ ਤੋਂ ਮਨਾਹੀ ਆ, ਉਹਨਾਂ ਦੀ ਹੋਸਟਲ ਨੂੰ ਵੀ 1 ਮਹੀਨੇ ਵਾਸਤੇ ਵਕੇਟ ਕਰਨ ਲਈ ਕਹਿ ਦਿੱਤਾ ਗਿਆ। ਈਵਨ ਕਿ ਮਈ ਦਾ ਮਹੀਨਾ ਸਾਰੇ ਬੱਚਿਆਂ ਦੇ ਪੇਪਰ ਆ, ਪੇਪਰ ਦੇਣ ਤੋਂ ਵੀ ਜਿਹੜਾ ਆ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ। ਆਹ ਡਾਕੂਮੈਂਟ ਆ ਜਿਹੜੇ ਸਾਰੇ ਬੱਚਿਆਂ ਨੂੰ ਮਿਲੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਜਿਹੜਾ ਵੀ ਡਿਕਟੇਟੋਰੀਅਲ ਜਿਹਨੂੰ ਕਹਾਂਗੇ ਆਪਾਂ, ਇੱਕ ਫਰਮਾਨ ਜਾਰੀ ਕੀਤਾ। ਔਰ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਆ ਵੀ ਇੱਕ ਪ੍ਰੋਟੈਸਟ ਹੋਵੇ, ਜਿਹੜਾ ਇੱਕ ਪੀਸਫੁਲ ਪ੍ਰੋਟੈਸਟ ਆ, ਉੱਥੇ ਡਾਇਲੋਗ ਕਰਨ ਦੀ ਬਜਾਏ ਯੂਨੀਵਰਸਿਟੀ ਨੇ ਬੱਚਿਆਂ ਨੂੰ ਪੇਪਰ ਦੇਣ ਤੋਂ ਵੀ ਮਨਾ ਕਰਤਾ। ਪੇਪਰ ਮਨਾ ਕਰਨਾ ਇੱਕ ਬੜਾ ਵੱਡਾ ਸਟੈਪ ਆ। ਔਰ ਯੂਨੀਵਰਸਿਟੀ ਦਾ ਕੋਈ ਕੈਲੰਡਰ ਨਹੀਂ ਕਹਿੰਦਾ ਵੀ ਇਸ ਕੰਮ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਅਨਲੈਸ ਐਂਟਿਲ ਕੋਈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਵੇ। ਕੋਈ ਉਸ ਦਿਨ ਬੱਚਿਆਂ ਦੇ ਪਰਚਾ ਨਹੀਂ ਹੋਇਆ, ਵੀ ਕੁਛ ਨਹੀਂ ਹੋਇਆ। ਬੇਸਲੈਸ ਤੇ ਫਾਲਸ ਜਿਹੜਾ ਕੇਸ ਬਣਾ ਕੇ ਬੱਚਿਆਂ ਦੇ ਵਿਰੁੱਧ ਐਡਾ ਵੱਡਾ ਸਟੈਪ ਲਿਆ ਗਿਆ ਆ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੋਂ, ਕਿ ਇਹ ਜਿਹੜਾ ਸਟੈਪ ਇਹ ਮਤਲਬ ਵੀ ਸਿਰਫ ਇੱਕ ਬੱਚਿਆਂ ਦੇ ਰਾਈਟ ਤੇ ਨਹੀਂ ਹਮਲਾ, ਇੱਕ ਸੁਸਾਇਟੀ ਦੇ ਡੈਮੋਕ੍ਰੈਟਿਕ ਰਾਈਟ ਤੇ ਵੀ ਹਮਲਾ ਆ, ਤੇ ਇੱਕ ਮਤਲਬ ਵੀ ਇੱਕ ਸੇਫ ਸਪੇਸ ਜਿਹਨੂੰ ਕਹਿੰਦੇ ਵੀ ਡਾਇਲੋਗ ਦੀ ਜਗ੍ਹਾ ਯੂਨੀਵਰਸਿਟੀ ਹੈ ਨਾ, ਉਹਨੂੰ ਖਤਮ ਕਰਕੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਨਾਲ ਜਿਹੜਾ ਵੀ ਖਿਲਵਾੜ ਕੀਤਾ ਜਾ ਰਿਹਾ। ਜੇ ਅੱਜ ਬੱਚੇ ਕਈ ਫਾਈਨਲ ਈਅਰ ਦੇ ਸਟੂਡੈਂਟ ਪੇਪਰ ਨਹੀਂ ਦੇ ਪਾਉਂਦੇ ਤੇ ਉਹਨਾਂ ਦੀ ਬੈਕਲੌਗ ਲੱਗਦੀ ਆ ਤੇ ਉਹਨਾਂ ਦਾ ਫਿਊਚਰ ਜਿਹੜਾ ਬਰਬਾਦ ਹੋ ਰਿਹਾ ਸਿਰਫ ਇੱਕ ਡਾਇਲੋਗ ਡਿਸਕਸ਼ਨ ਲਈ ਜਿਹੜੇ ਬੱਚੇ ਮੰਨ ਰਹੇ। ਔਰ ਇੱਕ ਬੜੀ ਜਸਟ ਪੋਲਿਸੀ ਵੀ ਜਿਹੜੀ ਡਿਮਾਂਡ ਆ ਉਹ ਵੀ ਤੁਹਾਨੂੰ ਮੈਂ ਕਲੀਅਰ ਕਰਦਾ ਕਾਇਦੇ ਨਾਲ। ਯੂਨੀਵਰਸਿਟੀ ਤੇ ਅਸੀਂ ਇਹ ਕਹਿੰਦੇ ਆ, ਬੜੇ ਦਾਅਵੇ ਨਾਲ ਕਹਿੰਦੇ ਆ ਵੀ ਹਿਸਟੋਰੀਕਲੀ ਯੂਨੀਵਰਸਿਟੀ ਜਿਹੜੀ ਆ ਪੰਜਾਬ ਨੂੰ ਬਿਲੋਂਗ ਕਰਦੀ ਆ। ਪਾਰਲੀਮੈਂਟ ਜਿਹੜਾ ਐਕਟ ਵੀ ਆ ਪੰਜਾਬ ਦਾ, ਰੀਆਰਗੇਨਾਈਜੇਸ਼ਨ ਐਕਟ ਦੇ ਥਰੂ ਇਹ ਜਿਹੜੀ ਇੱਥੇ ਆਈ ਸੀਗੀ, ਔਰ ਇਹਦਾ ਨਾਮ ਵੀ ਇੰਟਰਸਟੇਟ ਬੋਡੀ ਕੋਆਪਰੇਟ ਰੱਖਿਆ ਗਿਆ। ਔਰ ਉਹਦੇ ਤੇ ਵੀ ਅਸੀਂ ਆਬਜੈਕਸ਼ਨ ਕਰਦੇ ਹਾਂ ਵੀ ਇੰਟਰਸਟੇਟ ਬੋਡੀ ਕੋਆਪਰੇਟ ਤਾਂ ਹੋਵੇ ਵੀ ਇੱਕ ਤੋਂ ਵੱਧ ਸਟੇਟ ਇਹਦੇ 'ਚ ਭਾਈਵਾਲ ਹੋਵੇ। ਕਾਇਦੇ ਨਾਲ ਇਸ ਟਾਈਮ ਇੱਥੇ ਨਾ ਹਿਮਾਚਲ ਦਾ ਸਟੇਕ ਹੈਗਾ ਆ, ਨਾ ਹਰਿਆਣੇ ਦਾ ਇੱਥੇ ਸਟੇਕ ਹੈਗਾ ਆ। ਉਸ ਤੋਂ ਬਾਅਦ ਜੇ ਸੈਂਟਰ ਦੀ ਇੱਥੇ ਗੱਲ ਹੁੰਦੀ ਆ, ਸੈਂਟਰ ਨਾਲ ਵੀ ਪੰਜਾਬ ਦੀ ਜਿਹੜੀ ਇੱਥੇ ਦੀ ਯੂਨੀਵਰਸਿਟੀ ਦੀ ਵੰਡ 60-40 ਦੀ ਜਿਹੜੀ ਵੰਡ ਆ ਉਹ ਮਤਲਬ ਫਾਈਨੈਂਸ਼ੀਅਲ ਤੌਰ ਤੇ ਆ ਵੀ ਜਿਹੜੀ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਆ ਜਾਂ ਉਹਦੇ 'ਚ ਸਟੇਕਸ ਦੀ ਗੱਲ ਆ, ਉਹਦੇ ਤੇ ਪੰਜਾਬ ਦਾ ਪੂਰਾ ਦਾਵਾ, ਉਹਦੇ ਤੇ ਕਿਸੇ ਹੋਰ ਦੂਜੀ ਪਾਰਟੀ ਦਾ ਦਾਵਾ ਨਹੀਂ। ਈਵਨ ਕਿ ਜਿਹੜੇ ਗਵਰਨੈਂਸ ਰੂਲ ਆ ਵੀ ਪੰਜਾਬ ਸਿਵਲ ਸਰਵਿਸਿਜ਼ ਰੂਲ ਇੱਥੇ ਫੋਲੋ ਕੀਤੇ ਜਾਂਦੇ ਨੇ, ਉਹ ਚਾਹੇ ਟੀਚਰਾਂ ਦੀ ਉਹ ਇੰਪਲੋਈਜ਼ ਦੀ ਗੱਲ, ਉਹਦੇ 'ਚ ਭਾਵੇਂ ਟੀਚਰ ਵੀ ਹੁੰਦੇ ਆ। ਇਹਦੇ ਤੇ ਬਾਰ-ਬਾਰ ਇਸ ਗੱਲ ਤੇ ਝੂਠ ਬੋਲਿਆ ਜਾਂਦਾ ਵੀ ਹਾਂਜੀ ਜੀ ਇਹ ਯੂਜੀਸੀ ਦੇ ਅਧੀਨ, ਯੂਜੀਸੀ ਇੱਕ ਮਤਲਬ ਗ੍ਰਾਂਟ ਕਮਿਸ਼ਨ ਆ, ਉਹਦਾ ਰੋਲ ਆ ਵੀ ਯੂਨੀਵਰਸਿਟੀ ਵਿੱਚ ਜਿਹੜੇ ਟੀਚਿੰਗ ਆ ਜਾਂ ਉਹਦੇ ਵਿੱਚ ਰਿਸਰਚ ਜਿਹੜੀ ਉਹਦੇ ਤੇ ਰეკਮੈਂਡੇਸ਼ਨ ਦੇਣਾ ਜਾਂ ਉਹਦੇ 'ਚ ਪਾਲਿਸੀ ਮੇਕਿੰਗ। ਹੁਣ ਯੂਜੀਸੀ ਨੇ ਇਹ ਕਿਹਾ ਹੋਇਆ ਕਿ ਜਿਹੜੇ ਟੀਚਰ ਆ ਉਹਨਾਂ ਦੀ 60 ਸਾਲ ਉਮਰ ਹੋਣੀ ਚਾਹੀਦੀ ਆ, ਉਹ ਯੂਜੀਸੀ ਵੱਲੋਂ ਆ, ਉਹ ਸੈਂਟਰ ਵੱਲੋਂ ਨਹੀਂ ਆ। ਸੈਂਟਰ ਦੀ ਜਿਹੜੀ ਪਾਲਿਸੀ ਉਹ 65 ਸਾਲ ਕਹਿੰਦੀ, ਪੰਜਾਬ ਦੀ ਜਿਹੜੀ 58 ਸਾਲ। ਉਸ ਨੂੰ ਆਧਾਰ ਬਣਾ ਕੇ ਇੱਥੇ ਦਾਅਵਾ ਕੀਤਾ ਜਾਂਦਾ ਵੀ ਹਾਂਜੀ ਜੀ ਇਹ ਸੈਂਟਰਲਾਈਜ਼ ਯੂਨੀਵਰਸਿਟੀ ਆ, ਜਾਂ ਟੀਚਰ ਇੱਥੇ ਮੰਗ ਕਰਦੇ ਆ ਵੀ ਇਹਨੂੰ ਸੈਂਟਰਲਾਈਜ਼ ਕੀਤਾ ਜਾਵੇ। ਤੇ ਸਾਡੀ ਸਿੰਪਲ ਜੀ ਡਿਮਾਂਡ ਆ ਵੀ ਜਿਹੜੇ ਇੰਪਲੋਈਜ਼ ਨੇ ਇੱਥੇ ਜਦੋਂ ਗਵਰਨ ਹੋ ਰਹੇ ਨੇ, ਉਹਨਾਂ ਤੇ ਜਿਹੜੇ ਰੂਲਸ ਲੱਗ ਰਹੇ ਨੇ ਉਹ ਪੰਜਾਬ ਸਿਵਲ ਸਰਵਿਸਿਜ਼ ਰੂਲ ਲੱਗ ਰਹੇ ਨੇ। ਉਸੇ ਰੂਲਸ ਦੇ ਅੰਡਰ ਹੀ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਹੁੰਦੀ ਆ ਵੀ ਜਦੋਂ ਓਵਰਆਲ ਪਾਲਿਸੀ ਉੱਥੇ ਡਿਕਟੇਸ਼ਨ, ਉਹਨਾਂ ਦਾ ਪੇ ਕਮਿਸ਼ਨ ਹੋ ਗਿਆ, ਉਹਨਾਂ ਦੀ ਰਿਟਾਇਰਮੈਂਟ ਹੋ ਗਈ, ਜਾਂ ਉਹਦੇ 'ਚ ਮੈਂ ਤੁਹਾਨੂੰ ਯੂਜੀਸੀ ਦੀ ਐਕਸੈਪਸ਼ਨ ਦੱਸੀ ਆ ਉਹ ਵੀ ਟੀਚਿੰਗ ਦੇ ਮਾਮਲੇ 'ਚ। ਹੋਰ ਸਾਰੀਆਂ ਜਿੰਨੀਆਂ ਸਹੂਲਤਾਂ ਜਿਹੜੀਆਂ ਜੋ ਵੀ ਆ ਜੇ ਪੰਜਾਬ ਸਿਵਲ ਸਰਵਿਸਿਜ਼ ਰੂਲ ਦੇ ਅੰਡਰ ਆਉਂਦੇ ਆ ਤੇ ਉਹਨਾਂ ਦੀ ਜਦੋਂ ਭਰਤੀ ਹੋ ਰਹੀ ਆ ਉਹ ਸੈਂਟਰਲਾਈਜ਼ ਕਿਉਂ ਹੋਵੇ। ਜਾਂ ਈਵਨ ਕਿ ਉਹਦੇ 'ਚ ਵੀ ਜਿਹੜੀ ਯੂਨੀਵਰਸਿਟੀ ਆ ਉਹਨੇ ਬੜੀ ਧਾਂਦਲੀ ਕੀਤੀ ਹੋਈ ਆ, ਜਿੱਥੇ ਉਹ ਕੀ ਕਰ ਰਹੀ ਆ ਵੀ ਪਿਛੜੇ ਵਰਗ ਨੂੰ ਜਾਂ ਦਲਿਤ ਵਰਗ ਨੂੰ ਮਿਨੀਮਮ ਜਿਹੜੀ ਆ ਰਿਜ਼ਰਵੇਸ਼ਨ ਦਿੱਤੀ ਜਾ ਰਹੀ। ਉਹਦੇ 'ਚ ਕੀ ਕੀਤਾ ਜਾ ਰਿਹਾ ਵੀ ਜਿਹੜੀ ਜਿਵੇਂ ਪੰਜਾਬ 'ਚ ਕਿਸੇ ਭਾਈਚਾਰੇ ਨੂੰ ਘੱਟ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ ਤੇ ਸੈਂਟਰ 'ਚ ਵੱਧ ਦਿੱਤੀ ਜਾ ਰਹੀ ਹੈ ਤੇ ਉੱਥੇ ਪੰਜਾਬ ਦੀ ਲਾਗੂ ਹੋ ਰਹੀ ਆ। ਦੂਸਰੇ ਕਿਸੇ ਕੈਟੇਗਰੀ 'ਚ ਜੇ ਪੰਜਾਬ ਨੂੰ ਵੱਧ ਦਿੱਤੀ ਜਾ ਰਹੀ ਹੈ, ਸੈਂਟਰ ਨੂੰ ਘੱਟ ਦਿੱਤੀ ਜਾ ਰਹੀ ਆ ਤੇ ਉੱਥੇ ਸੈਂਟਰ ਦੀ ਹੋ ਰਹੀ ਆ। ਸੋ ਇਹ ਮਤਲਬ ਸਾਡੀ ਡਿਮਾਂਡ ਵੀ ਆ ਯੂਨੀਵਰਸਿਟੀ ਅੱਗੇ ਵੀ ਇਹ ਜਿਹੜੀ ਪਾਲਿਸੀ ਉਹ ਯੂਨੀਫਾਰਮ ਹੋਣੀ ਚਾਹੀਦੀ ਆ। ਤੇ ਯੂਨੀਫਾਰਮ ਦਾ ਮਤਲਬ ਇਹ ਨਹੀਂ ਵੀ ਇਹ ਮਤਲਬ ਸੈਂਟਰਲਾਈਜ਼ ਹੋਵੇ। ਇਹ ਪੰਜਾਬ ਦਾ ਇਹਦੇ ਤੇ ਪੂਰਾ ਰਾਈਟ ਬਣਦਾ ਆ, ਔਰ ਇਹ ਪੰਜਾਬ ਦੇ ਸਰਵਿਸ ਰੂਲ ਦੇ ਅਕੋਰਡਿੰਗ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਇੱਥੇ ਲੱਗਣੀ ਚਾਹੀਦੀ ਆ। ਬਾਕੀ ਪੰਜਾਬ ਦੇ ਆਪਾਂ ਬਾਕੀ ਜਿੰਨੇ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ ਉਹਦੇ 'ਚ ਜਿਹੜੇ ਨੌਨ ਟੀਚਿੰਗ ਇੰਪਲੋਈ ਵੀ ਹੁੰਦੇ ਨੇ, ਉਹਦੇ 'ਚ ਟੀਚਰ ਐਸੋਸੀਏਸ਼ਨ ਵੀ ਹੁੰਦੀਆਂ ਨੇ, ਉਹਦੇ 'ਚ ਹੋਰ ਆਰਗੇਨਾਈਜੇਸ਼ਨਾਂ ਵੀ ਜਿਵੇਂ ਹੈਗੀਆਂ ਨੇ,
ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਵੀ ਅੱਜ ਜਿਹੜਾ ਇਹ ਨਿਕਲਿਆ ਆ ਵੀ ਇਹ ਸਿੱਧਾ ਜਿਹੜੀ ਡੈਮੋਕ੍ਰੈਟਿਕ ਵੋਇਸ ਨੂੰ ਉਹਨੂੰ ਕਰਬ ਕੀਤਾ ਜਾ ਰਿਹਾ। ਜੇ ਅੱਜ ਐਕਸ਼ਨ ਸਾਡੇ ਤੇ ਲਿੱਤਾ ਜਾਂਦਾ ਆ ਲੈ ਹੀ ਲਿਆ ਇਹਨਾਂ ਨੇ, ਔਰ ਜੇ ਅਨਚੈੱਕਡ ਅਸੀਂ ਜਾਣ ਦਿੰਦੇ ਹਾਂ ਇਹਦੇ ਤੇ ਕੋਈ ਅਸੀਂ ਵੱਡੀ ਕਾਲ ਨਹੀਂ ਦਿੰਦੇ ਜਾਂ ਇਹ ਯੂਨੀਵਰਸਿਟੀ ਜੇ ਵਾਪਸ ਨਹੀਂ ਕਰਵਾਉਂਦੇ ਤੇ ਪ੍ਰੈਜ਼ੀਡੈਂਟ ਜਿਹੜਾ ਇਹੀ ਸੈੱਟ ਕੀਤਾ ਜਾਊਗਾ ਵੀ ਜਿਹੜਾ ਕੋਈ ਧਰਨੇ ਤੇ ਬੈਠਾ ਆ ਉਹਨੂੰ ਸਿੱਧਾ ਪੇਪਰਾਂ 'ਚੋਂ ਬਾਹਰ ਕਰ ਦਿਓ ਵੀ ਤਾਂ ਕਿ ਉਹ ਧਰਨਾ। ਹੁਣ ਸਾਡੇ ਤੇ ਨੈਗੋਸ਼ੀਏਸ਼ਨ ਕੀ ਕੀਤੀ ਜਾ ਰਹੀ ਆ ਵੀ ਤੁਸੀਂ ਧਰਨੇ ਤੋਂ ਉੱਠ ਜਾਓ, ਤੁਹਾਨੂੰ ਇਹ ਜਿਹੜਾ ਆ ਆਪਾਂ ਨੋਟਿਸ ਵਾਪਸ ਲੈ ਲੈਂਦੇ। ਯੂਨੀਵਰਸਿਟੀ ਨੂੰ ਅਸੀਂ ਸਿੱਧਾ ਮਤਲਬ ਵੀ ਕਲੈਰੀਫਾਈ ਕਰਨਾ ਚਾਹੁੰਦੇ ਹਾਂ, ਸਾਡੀ ਇੱਕੋ ਇੱਕ ਡਿਮਾਂਡ ਇਸ ਮਸਲੇ ਤੇ ਇਹ ਹੈਗੀ ਆ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਆ ਇਸ ਸਟੈਪ ਨੂੰ ਵਾਪਸ ਲਵੇ ਵੀ ਇਹਦੇ 'ਚ ਕੋਈ ਸਮਝੌਤਾ ਨਹੀਂ ਹੋਣਾ। ਜੇ ਸਮਝੌਤਾ ਅੱਜ ਕਰਦੇ ਆ ਤੇ ਕੱਲ ਨੂੰ ਇਹ ਪ੍ਰੈਜ਼ੀਡੈਂਟ ਸੈੱਟ ਹੋਊਗਾ ਇੱਥੇ ਵੀ ਸਮਝੌਤੇ ਇੱਦਾਂ ਕੀਤੇ ਜਾਊਗੇ ਵੀ ਇਹਨਾਂ ਕਦੇ ਵੀ ਕਿਸੇ ਦੇ ਮਤਲਬ ਵੀ ਬੰਦੂਕ ਰੱਖ ਕੇ ਸਿਰ ਤੇ ਤੁਸੀਂ ਸਮਝੌਤੇ ਨਹੀਂ ਹੁੰਦੇ। ਉਹ ਡਿਕਟੇਟਰਸ਼ਿਪ ਆ, ਉਹ ਤੁਹਾਡੇ ਨਾਲ ਧੱਕਾ ਹੋ ਰਿਹਾ। ਇੱਥੇ ਵੀ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਇਹਨੂੰ ਵਾਪਸ ਲਵੇ ਵੀ। ਇਸ ਤੋਂ ਇਲਾਵਾ ਇੱਕ ਹੋਰ ਯੂਨੀਵਰਸਿਟੀ ਨੇ ਸਰਕੂਲਰ ਕੱਢਿਆ ਰਜਿਸਟਰਾਰ ਦੇ ਥਰੂ ਜਿਹਦੇ 'ਚ ਇਹ ਡਿਕਟੇਟ ਕੀਤਾ ਗਿਆ ਆ ਵੀ ਧਰਨਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਕਿੱਥੇ ਲਾਉਣਾ ਉਹਦੀ ਪਰਮਿਸ਼ਨ ਲਈ ਜਾਵੇ, ਉਹਦੇ 'ਚ ਕਿੰਨੇ ਬੰਦੇ ਸ਼ਾਮਿਲ ਹੋਣੇ ਉਹਦੀ ਪਰਮਿਸ਼ਨ ਲਈ ਜਾਵੇ, ਉਹ ਮਾਰਚ ਕੱਢਣਾ ਉਹਦੀ ਪਰਮਿਸ਼ਨ ਲਈ ਜਾਵੇ। ਈਵਨ ਕਿ ਸਲੋਗਨ ਵੀ ਜਿਹੜੇ ਆ ਉਹ ਵੀ ਡਿਕਟੇਟ ਕੀਤੇ ਗਏ ਆ ਜੀ, NTO ਨਹੀਂ ਹੋਣੇ ਚਾਹੀਦੇ, ਉਹਦੇ 'ਚ ਨਾਮ ਨਹੀਂ ਹੋਣਾ ਚਾਹੀਦਾ। ਜਦ ਕਿ ਅਸੀਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਸਲੋਗਨ ਜਦੋਂ ਵੀ ਅਸੀਂ ਕਦੀ ਲਾਈਦੇ ਆ ਉਹ ਅਹੁਦੇਦਾਰ ਤੇ ਲਾਈਦੇ, ਉਸ ਅਥਾਰਟੀ ਦੇ ਖਿਲਾਫ ਲਾਈ ਆ ਜਿਹਦੀ ਕੈਪੈਸਿਟੀ 'ਚ ਉਹ ਆਰਡਰ ਪਾਸ ਹੋਇਆ। ਨਾਮ ਅਸੀਂ ਪਹਿਲਾਂ ਵੀ ਕਦੀ ਨਹੀਂ ਲਏ। ਈਵਨ ਕਿ ਉਹਦੇ ਤੱਕ ਐਡਾ ਨਾਦਰਸ਼ਾਹੀ ਫਰਮਾਨ ਆ ਵੀ ਉਹਦੇ 'ਚ ਇਹ ਵੀ ਲਿਖਿਆ ਵੀ ਤੁਸੀਂ ਵੋਇਸ ਕਿੰਨੀ ਕੁ ਰੱਖਣੀ ਆ, ਧਰਨਾ ਲਾਉਣਾ ਆਸ-ਪਾਸ ਡਿਸਟਰਬੈਂਸ ਨਾ ਹੋਵੇ ਵੀ ਬੋਲਿਆਂ ਨੂੰ ਸੁਣਾਉਣ ਵਾਸਤੇ ਤੇ ਧਰਨੇ ਇੱਥੇ ਲਾਏ ਜਾਂਦੇ ਆ। ਜੇ ਉਹਦੀ ਆਵਾਜ਼ ਵੀ ਦੱਬਣੀ ਆ ਤੇ ਫਿਰ ਇੱਥੇ ਧਰਨੇ ਲਾਉਣ ਦਾ ਫਾਇਦਾ ਨਹੀਂ ਆ। ਇਹ ਯੂਨੀਵਰਸਿਟੀ ਸਿੱਧਾ ਲਿਖ ਕੇ ਦੇ ਦੇ ਵੀ ਇਹ ਡੈਮੋਕ੍ਰੈਟਿਕ ਰਾਈਟ 'ਚ ਨਹੀਂ ਹੁੰਦਾ, ਇਹ ਕਨਸਟੀਟਿਊਸ਼ਨ ਵਿੱਚ ਨਹੀਂ ਹੁੰਦਾ। ਔਰ ਇਹ ਸਿਰਫ ਬੱਚਿਆਂ ਲਈ ਨਹੀਂ ਕੱਢਿਆ ਗਿਆ ਆਰਡਰ, ਇਹ ਜਿੰਨੀਆਂ ਇੱਥੇ ਸਟੇਕ ਹੋਲਡਰ ਨੇ, ਇੰਪਲੋਈਜ਼ ਨੇ, ਪੁੱਟਾਂ ਨੇ, ਸਾਰਿਆਂ ਦੀ ਆਇਆ। ਤੇ ਜੇ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਤੇ ਸਿਰਫ ਸਟੂਡੈਂਟਸ ਤੇ ਨਹੀਂ ਸਾਰੇ ਬੱਚਿਆਂ ਤੇ ਹੋਣਾ ਚਾਹੀਦਾ ਆ। ਸੋ ਇਹ ਯੂਨੀਵਰਸਿਟੀ ਸਾਡੀ ਡਿਮਾਂਡਸ ਤੇ ਵੀ ਗੌਰ ਕਰੇ, ਬੜੀ ਜਸਟ ਲੀਗਲ ਤੌਰ ਤੇ ਵੀ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਬੜੀ ਲੀਗਲ ਤੌਰ ਤੇ ਵੀ ਰਾਈਟ ਡਿਮਾਂਡ ਹੈ, ਜਸਟ ਡਿਮਾਂਡ ਹੈ। ਤੇ ਦੂਜਾ ਇਹ ਜਿਹੜੀ ਆ ਨਾਦਰਸ਼ਾਹੀ ਫਰਮਾਨ ਆ ਵੀ ਜਿਹੜਾ ਬੱਚਿਆਂ ਨਾਲ ਧੱਕਾ ਕੀਤਾ ਜਾ ਰਿਹਾ ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਹੋਊਗਾ। ਇਹਨੂੰ ਅਨਕੰਡੀਸ਼ਨਲੀ ਜਿਹੜਾ ਵਾਪਸ ਲਿਆ ਜਾਵੇ। ਨੰਬਰ 1 ਤੇ ਨੰਬਰ 2 ਤੁਸੀਂ ਪ੍ਰਧਾਨ ਹੋਇਆ ਸੀ ਉਹ ਕਿੱਥੇ ਆ ਸਾਰੇ ਮਸਲੇ ਦੇਖੋ ਜਿਹੜਾ ਤੇ ਗੱਲ ਹੈਗਾ ਇਹਦੇ 'ਚ ਦੋ ਨੇ। ਜਿਹੜਾ ਤੇ ਇੱਕ ਆ ਲੇਟੈਸਟ ਆਰਡਰ ਆਇਆ ਆ ਜਿਹਦੇ ਵਿੱਚ ਵੀ ਬੱਚਿਆਂ ਨਾਲ ਧੱਕਾ ਹੋਇਆ, ਇਹਦੇ ਤੇ ਅੱਜ ਪ੍ਰੋਟੈਸਟ ਕਾਲ ਆ ਜਿਹੜੀ ਤੁਸੀਂ ਉਹ ਵੇਖੋ ਪੋਸਟਰ, ਤੁਸੀਂ ਸਾਰੇ ਜਥੀਆਂ ਬੰਦੀਆਂ ਆ ਰਹੀਆਂ ਨਾ ਐਕਸੈਪਟ ABVP। ਉਹ ਗੱਲ ਕਲੀਅਰ ਇੱਥੇ ਹੈਗੀ ਆ ਵੀ ਸੰਘ ਦਾ BJP ਦਾ ਇੱਥੇ ਜ਼ੋਰ ਆ, ਐਡਮਿਨਿਸਟ੍ਰੇਸ਼ਨ ਹੈਂਡ ਇਨ ਗਲਵ ਚੱਲਦੀ ABVP ਨਾਲ, ਉਹਨਾਂ ਨੇ ਕਿਤੇ ਵੀ ਇੱਥੇ ਸ਼ਾਮਿਲ ਨਹੀਂ ਹੋਣਾ ਹੁੰਦਾ। ਦੂਜੀ ਗੱਲ ਜਿਹੜਾ ਤੁਸੀਂ ਸਾਡੀ ਡਿਮਾਂਡ ਦੀ ਗੱਲ ਕਹਿ ਰਹੇ ਆ ਉਹਦੇ 'ਚ ਇਸ ਕਰਕੇ ਜਥੇਬੰਦੀਆਂ ਦਾ ਉਹ ਹੈ ਕਿ ਹਰ ਇੱਕ ਦਾ ਵਿਚਾਰ ਦਾ ਵਖਰੇਵਾਂ। ਅਸੀਂ ਤੇ ਉਹਨਾਂ ਨੂੰ ਇਨਵੀਟੇਸ਼ਨ ਵੀ ਦਿੱਤਾ ਹੋਇਆ ਵੀ ਇਸ ਤੇ ਤੁਸੀਂ ਡਾਇਲੋਗ ਰੱਖ ਸਕਦੇ ਆ, ਆਪਾਂ ਇਹਦੇ ਤੇ ਡਿਸਕਸ਼ਨ ਰੱਖ ਸਕਦੇ ਆ। ਪਰ ਜੇ ਕੋਈ ਬੰਦਾ ਇੱਥੇ ਆਵੇ ਮਤਲਬ ਪੰਜਾਬ ਦੇ ਉਹਦੇ ਤੋਂ ਚੁਣ ਕੇ ਆਉਂਦਾ ਆ, ਪੰਜਾਬ ਦੇ ਉਹਦੇ ਧਰਤੀ ਤੇ, ਯੂਨੀਵਰਸਿਟੀ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਹ ਸ਼ਹਿਰ ਵੀ ਉਹ ਉਜਾੜ ਕੇ ਵਸਾਇਆ ਗਿਆ ਤੇ ਯੂਨੀਵਰਸਿਟੀ ਵੀ ਉਹਨਾਂ ਨੇ, ਤੇ ਯੂਨੀਵਰਸਿਟੀ ਵੀ ਜਿਹੜੀ ਸਿੱਖ ਸਰਦਾਰਾਂ ਵੱਲੋਂ 1900 ਮਤਲਬ ਲਾਹੌਰ ਦੇ ਵਿੱਚ ਸ਼ੁਰੂ ਕੀਤੀ ਸੀਗੀ 18 ਵੀ ਇਸ ਕਰਕੇ ਅਸੀਂ ਹਿਸਟੋਰੀਕਲੀ ਇਹਦੇ ਤੇ ਦਾਅਵਾ ਰੱਖਦੇ ਹਾਂ। ਹੁਣ ਕੱਲ੍ਹ ਦੇ ਬੱਚੇ ਬਾਹਰੋਂ ਆਣ ਕੇ ਜਾਂ ਬੰਦੇ ਬਾਹਰੋਂ ਆਣ ਕੇ ਜਿਨ੍ਹਾਂ ਨੂੰ ਫੈਸਿਲੀਟੇਟ ਇੱਥੇ ਕੀਤਾ ਜਾ ਰਿਹਾ, ਜਿਹੜੇ ਇੱਥੋਂ ਦੇ ਜਾਏ ਨਹੀਂ ਹੈਗੇ, ਔਰ ਉਹਨਾਂ ਨੇ ਤਾਂ ਇਹ ਗੱਲ ਕਹਿਣੀ ਆ। ਹੁਣ ਉਹਦੇ 'ਚ ਸਿਰਫ ਇੱਕ ਗੱਲ ਇਹ ਨਹੀਂ ਆ ਵੀ ਬਾਹਰੋਂ ਬੰਦੇ ਆਏ ਉਹਨਾਂ ਦਾ ਮੋਰਲ ਤੌਰ ਤੇ ਇਖਲਾਕੀ ਤੌਰ ਤੇ ਇਹਦੇ ਨਾਲ ਰਿਲੇਟ ਕਰਦੇ। ਦੂਜੀ ਗੱਲ ਇਹ ਆ ਵੀ ਟੀਚਰਸ ਜਿਹੜੇ ਆ ਵੀ ਬਾਹਲੇ ਬੰਦਿਆਂ ਦਾ ਇੱਥੇ ਜਿਹੜਾ ਆਪਣਾ ਨਿੱਜ ਵੀ ਹੈਗਾ। ਹੁਣ ਟੀਚਰ ਇੱਥੋਂ ਦਾ ਪੰਜਾਬ ਦਾ ਯੂਨੀਵਰਸਿਟੀ ਆ, ਇੱਥੋਂ ਦਾ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਇੱਥੋਂ ਦਾ ਸਾਰਾ ਕਰ ਕਰਾ ਕੇ ਉਹ ਅੱਜ ਇਹਦੇ NTU ਕਿਉਂ ਭੁਗਤ ਰਹੇ ਆ ਕਿ ਸਿਰਫ ਉਹਨਾਂ ਦੀ ਉਮਰ ਜਿਹੜੀ ਆ 60 ਤੋਂ 65 ਸਾਲ ਹੋ ਜੇ। ਵੀ ਸਿਰਫ ਇੱਕ ਉਹਨਾਂ ਦੀ ਸੈਂਟਰਲਾਈਜ਼ ਕਰਨ ਦਾ ਕੀ ਇੱਕ ਕਾਰਨ ਆ ਵੀ ਸਾਡੀ ਤਨਖਾਹ ਜਿਹੜੀ ਉਹ ਵੱਧ ਜੂਗਾ। ਉਹਦੇ ਤੇ ਆਪਣਾ ਮੋਰਲ ਤੌਰ ਤੇ ਇਖਲਾਕੀ ਤੌਰ ਤੇ ਆਪਣੇ ਆਪ ਨਾਲ ਜਾਂ ਯੂਨੀਵਰਸਿਟੀ ਨਾਲ ਧਰੋਕ ਮਾ ਕੇ ਜਾਂ ਸਰਕਾਰ ਨਾਲ ਪੰਜਾਬ ਨਾਲ ਜਿਹਨੂੰ ਇਨ ਲਾਰਜਰ ਕੰਟੈਕਸਟ ਧਰੋਕ ਮਾ ਕੇ ਸਿਰਫ ਆਪਣਾ ਨਿੱਜ ਜਿਹੜਾ ਵੇਖ ਰਹੇ ਆ। ਪੰਜਾਬ ਸਰਕਾਰ ਦਾ ਪੰਜਾਬ ਸਰਕਾਰ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਫਿਰ ਉਹ ਕਿਉਂ ਨਹੀਂ ਮੇਰੇ ਸਾਰੀ ਹਾਲਤ ਰਾਈਟ ਸਾਡਾ ਲਗਾਤਾਰ ਮਤਲਬ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਨਾਲ ਹੈ ਨਾ ਸਾਡਾ ਲਗਾਤਾਰ ਰਾਬਤਾ ਇਸ ਗੱਲ ਤੇ ਹੋ ਰਿਹਾ
ਤੇ ਜਿਹੜੀ ਗੱਲ ਵੀ ਸਾਡੀ ਨੈਗੋਸ਼ੀਏਸ਼ਨ ਵੀ ਇਸ ਟਾਈਮ ਯੂਨੀਵਰਸਿਟੀ ਨਾਲ ਚੱਲ ਰਹੀ ਆ, ਕਿਉਂਕਿ ਯੂਨੀਵਰਸਿਟੀ ਬੱਚਿਆਂ ਨੂੰ ਮਤਲਬ ਇੱਕ ਸਬਸਟੈਂਸ਼ੀਅਲ ਗਰਾਊਂਡ ਦੇਣ ਦੀ ਬਜਾਏ ਗੋਲ ਜੇ ਅਸੀਂ ਪੋਜ਼ਿਟਿਵ ਅਸ਼ੋਰੈਂਸ ਦਿੰਦੇ ਅਸੀਂ ਤੁਹਾਡੇ ਨਾਲ ਆ ਕਹਿ ਕੇ ਵਰਬਲੀ ਬੱਚਿਆਂ ਨੂੰ ਘੁਮਾ ਰਹੀ ਪਿਛਲੇ 20 ਦਿਨਾਂ ਤੋਂ, ਔਰ ਪਿੱਛੋਂ ਦੀ ਇਹ ਐਕਸ਼ਨ ਲੈ ਰਹੀ ਆ। ਸੋ ਅਸੀਂ ਸਾਡੀ ਜਿਹੜੀ ਮਤਲਬ ਨੈਗੋਸ਼ੀਏਸ਼ਨ ਤੇ ਵੀ ਐਂਡ ਜਿੱਥੇ ਖਤਮ ਹੋਈ ਆ ਉਹਦੇ 'ਚ ਵੀ ਅਸੀਂ ਇਹ ਕਿਹਾ ਸੀਗਾ ਵੀ ਪੰਜਾਬ ਗੌਰਮੈਂਟ ਨੂੰ ਵੀ ਇਹਦੇ 'ਚ ਧਿਰ ਬਣਾਇਆ ਜਾਵੇ। ਉਹ ਸਰਦਾਰ ਮਤਲਬ ਕੁਲਤਾਰ ਸਿੰਘ ਸੰਧਵਾ ਨਾਲ ਸਾਡੀ ਪਰਸਨਲ ਤੌਰ 'ਤੇ ਇਹ ਗੱਲ ਹੋਈ, ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ 2 ਜਿਹੜੇ ਪੰਜਾਬ ਦੇ MLA ਆ ਜਿਹੜੇ ਰਿਪਰੈਜ਼ੈਂਟੇਟਿਵ ਹੁੰਦੇ ਆ ਸੈਨੇਟ 'ਚ ਇਹਦੇ ਵੀ ਉਹਨਾਂ ਦੀ ਮੈਂ ਡਿਊਟੀ ਲਾ ਦਿੰਦਾ ਆ ਵੀ ਜੇ ਉਹ ਉੱਥੇ ਯੂਨੀਵਰਸਿਟੀ ਆਵੇ। ਪਰ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਇਸ ਗੱਲ 'ਤੇ ਨਹੀਂ ਆ ਰਹੀ ਕਿ ਪੰਜਾਬ ਨੂੰ ਇੱਥੇ ਧਿਰ ਬਣਾਇਆ ਜਾਵੇ। ਉਹਦਾ ਵੱਡਾ ਕਾਰਨ ਆ ਉਹਨਾਂ ਨੂੰ ਇਹ ਆ ਕਿ ਹਾਂ ਕੱਲ੍ਹ ਨੂੰ ਬੱਚਿਆਂ ਨੂੰ ਤਾਂ ਅਸੀਂ ਧੋਖਾ ਦੇ ਸਕਦੇ ਹਾਂ, ਤੇ ਪੰਜਾਬ ਸਰਕਾਰ ਨੂੰ ਫਿਰ ਇਹ ਧੋਖਾ ਦੇਣਾ ਇਹ ਮਤਲਬ ਮੋਰਲ ਤੌਰ 'ਤੇ ਵੀ ਗਲਤ ਆ। ਕਿਉਂਕਿ ਇੱਕ ਤਾਂ ਯੂਨੀਵਰਸਿਟੀ ਇਸ ਟਾਈਮ ਪੰਜਾਬ ਸਰਕਾਰ ਤੋਂ ਪੂਰਾ ਫੰਡ ਵੀ ਲੈ ਰਹੀ ਆ। ਪੰਜਾਬ ਸਰਕਾਰ ਉਹ ਐਕਸ਼ਨ ਤਾਂ ਲੈ ਸਕਦੀ ਹੈ ਨਾ, ਕਿਉਂਕਿ ਜੇਕਰ ਪੰਜਾਬ ਦੇ ਸਰਵਿਸ ਰੂਲ ਨਹੀਂ ਮੰਨਦੀ ਯੂਨੀਵਰਸਿਟੀ ਤੇ ਫੰਡ ਲੈ ਰਹੀ ਹੈ ਫਿਰ ਘਾਟ ਅਸੀਂ ਇਹ ਗੱਲ ਰੱਖੀ ਹੋਈ ਹੈ ਸਰਕਾਰ ਦੇ ਅੱਗੇ, ਤੇ ਸਰਕਾਰ ਨੂੰ ਮਤਲਬ ਸੁਣਨੀ ਚਾਹੀਦੀ ਹੈ ਗੱਲ। ਅਸੀਂ ਤਾਂ ਬਾਰ-ਬਾਰ ਹਰ ਇੱਕ ਪਲੇਟਫਾਰਮ ਤੇ ਇਹ ਗੱਲ ਕਰ ਰਹੇ ਹਾਂ ਕਿ ਜਦੋਂ ਤੁਸੀਂ ਫੰਡ ਵੀ ਪੂਰਾ ਦੇ ਰਹੇ ਹੋ, ਬਿਲਕੁਲ ਫੇਲੀਅਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਹਾਂ ਵੀ ਸਰਕਾਰਾਂ ਤੋਂ ਅਸੀਂ ਬਹੁਤੀ ਉਮੀਦ ਨਹੀਂ ਰੱਖਦੇ, ਭਾਵੇਂ ਪ੍ਰੈਸ਼ਰਾਈਜ਼ ਅਸੀਂ ਕਰ ਰਹੇ ਹਾਂ। ਇਹ ਉਹੀ ਸਰਕਾਰਾਂ ਨੇ ਕਿਸੇ ਟਾਈਮ ਜਿਨ੍ਹਾਂ ਨੇ NOC ਲਿਖ ਕੇ ਦੇ ਦਿੱਤੀ ਸੀਗੀ ਜੀ ਸਾਡੇ ਕੋਲ ਫੰਡ ਨਹੀਂ ਦਿੱਤਾ ਜਾਂਦਾ, ਤੁਸੀਂ ਇਹਨੂੰ ਸੈਂਟਰਲਾਈਜ਼ ਕਰ ਲਓ। ਜੇ ਸਿਰਫ ਯੂਨੀਵਰਸਿਟੀ ਇਕੱਲਾ ਸੈਂਟਰ ਨਹੀਂ ਇਹਦੇ 'ਚ ਜ਼ਿੰਮੇਦਾਰ, ਜਿਹੜੇ ਅਹੁਦੇਦਾਰ ਆਏ ਅਸੀਂ ਬਾਰ-ਬਾਰ ਕਹਿੰਦੇ ਹੁੰਦੇ ਹਾਂ, ਜਿਹੜੇ ਪੰਜਾਬ ਦੇ ਅਹੁਦੇਦਾਰ ਇੱਥੇ ਬੈਠੇ ਉਹਨਾਂ ਨੇ ਵੀ ਇਹਨਾਂ ਨੂੰ ਵੇਚਿਆ, ਤੇ ਜਿਹੜੇ ਇੱਥੇ ਖੈਰ ਖਵਾ ਬੰਦੇ ਸੀ ਯੂਨੀਵਰਸਿਟੀਆਂ ਦੇ ਜਿਹੜੇ ਕਹਿਣ ਨੂੰ ਤਾਂ ਪੰਜਾਬ ਤੋਂ ਜਾਏ ਸੀਗੇ, ਪੰਜਾਬ ਤੋਂ ਆਏ ਸੀ, ਉਹਨਾਂ ਨੇ ਵੀ ਇੱਥੋਂ ਦਾ ਖਾਧਾ ਤੇ ਜ਼ਰੂਰ, ਪਰ ਉਹਨਾਂ ਨੇ ਯੂਨੀਵਰਸਿਟੀ ਨੂੰ ਵੇਚਿਆ। ਜਦੋਂ ਅੱਜ ਵੀ ਵਾਈਸ ਚਾਂਸਲਰ ਪੰਜਾਬ ਤੋਂ ਬਿਲੋਂਗ ਕਰਦੇ ਨੇ ਜਿਹੜੇ ਇੱਥੇ ਦੇ ਹੈਗੇ ਨੇ, ਪਰ ਉਹਨਾਂ ਦੇ ਜਿੰਨੇ ਵੀ ਫਰਮਾਨ ਆ ਰਹੇ ਨੇ ਉਹ ਸੰਘ ਦੇ ਅਧੀਨ ਆ ਰਹੇ ਨੇ ਤੇ ਐਂਟੀ ਪੰਜਾਬ ਆ ਰਹੇ ਨੇ। ਪਿਛਲੇ ਦਿਨਾਂ ਤੋਂ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ, ਦੂਜੀਆਂ ਜਥੇਬੰਦੀਆਂ ਦੀ ਸਮਰਥਨ ਤੋਂ ਹੋ ਰਹੀ ਹੈ ਤੇ ਫਿਰ ਤੁਹਾਡੇ ਵਾਸਤੇ ਪਨਿਸ਼ਮੈਂਟ ਕਿਉਂ ਲਾਈ ਗਈ ਹੈ? ਇੱਕ ਵੇਖੋ ਇਹਦੇ 'ਚ ਅਸੀਂ ਇਹਨੂੰ ਜੇ ਲਾਰਜਰ ਕੰਟੈਕਸਟ 'ਚ ਵੇਖੀਏ ਅਸੀਂ ਇਹਨੂੰ ਮੰਨਦੇ ਹਾਂ ਵੀ ਇਹ ਸਿਰਫ ਜਿਹੜੀ ਇਹ ਸਾਡੇ ਵਿਰੁੱਧ ਉਹ ਕੀਤਾ ਜਾ ਰਿਹਾ, ਰਿਪਰੈਸ਼ਨ ਕੀਤਾ ਜਾ ਰਿਹਾ, ਇਹ ਸਿਰਫ ਇੱਕ ਜਥੇਬੰਦੀ ਦੀ ਨਹੀਂ, ਉਹਨਾਂ ਦੀ ਆਈਡੀਓਲੋਜੀਕਲ ਲੈਵਲ ਤੇ ਵੀ ਸਾਡੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਉਹਦੇ 'ਚ ਤੁਹਾਨੂੰ ਮੈਂ ਮਤਲਬ ਜਾਣਕਾਰੀ ਦੇਣਾ ਚਾਹਾਂਗਾ, ਪਿਛਲੇ ਪ੍ਰੋਟੈਸਟ ਤੇ ਵੀ ਅਸੀਂ ਗੱਲ ਕੀਤੀ ਸੀ, ਜਦੋਂ ਜਥੇਬੰਦੀ 7 ਕਾਲ ਦਿੰਦੀ ਆ ਤੇ ਗੁਰਦੁਆਰਾ ਸਾਹਿਬ ਦੇ ਗੇਟ ਵੀ ਬੰਦ ਕਰ ਦਿੱਤੇ ਜਾਂਦੇ ਨੇ। ਉਹਦੀ ਵੀਡੀਓ ਵੀ ਅਸੀਂ ਤੁਹਾਨੂੰ ਨਸ਼ਰ ਕਰਾਂਗੇ, ਇਹਦੇ ਨਾਲ ਭਾਵੇਂ ਲਾ ਦਿਓ ਪੈਰਲਲ, ਮਤਲਬ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਤਾਲੇ ਲੱਗੇ ਹੋਏ ਨੇ ਤੇ ਬਕਾਇਦਾ ਉੱਥੇ ਪੁਲਿਸ ਖੜੀ ਹੋਈ ਆ ਵੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਤੇ ਮਤਲਬ ਸਾਂਝਾ, ਸਾਰਿਆਂ ਦਾ ਸਾਂਝਾ ਆ। ਗੁਰਦੁਆਰੇ ਦੇ ਮਤਲਬ ਦਰਵਾਜ਼ੇ ਜਿਹੜੇ ਸਾਰੇ ਉਹਦੇ ਵਾਸਤੇ ਖੁੱਲ੍ਹੇ ਆ, 24 ਘੰਟੇ ਖੁੱਲ੍ਹੇ ਹੁੰਦੇ, ਜਦੋਂ ਮਰਜ਼ੀ ਕੋਈ ਜਾ ਕੇ ਦਰਸ਼ਨ ਦੀਦਾਰੇ। ਪਰ ਕਿਸੇ ਇਸ ਕਰਕੇ ਕਿਸੇ ਇੱਕ ਸਪੈਸੀਫਿਕ ਉਹਦੇ ਕਰਕੇ ਵੀ ਜਿਵੇਂ ਹੁਣ ਸੱਥ ਦਾ ਧਰਨਾ ਇੱਥੇ ਲੱਗਾ ਹੋਇਆ ਉਦੋਂ ਇਹ ਬੰਦ ਕੀਤੇ ਜਾਂਦੇ ਆ। ਔਰ ਦੂਜਾ ਗੱਲ ਅਸੀਂ ਵੇਖੋ ਕਿਸੇ ਧਰਮ ਦਾ, ਕਿਸੇ ਜਾਤ ਦਾ, ਪਾਤ ਦਾ, ਕ੍ਰੀਡ ਦਾ ਅਸੀਂ ਕੋਈ ਫਰਕ ਨਹੀਂ ਕਰਦੇ, ਪਰ ਐਡਮਿਨਿਸਟ੍ਰੇਸ਼ਨ ਜਿਹੜੀ ਆ ਫਰਕ ਕਰ ਰਹੀ, ਉਹਦਾ ਸਬੂਤ ਹੈਗਾ ਵੀ ਨਾਲ ਗੁਰਦੁਆਰਾ ਸਾਹਿਬ ਦੇ ਮੰਦਿਰ ਵੀ ਹੈਗੇ, ਉਹਦੇ ਗੇਟ ਵੀ ਖੁੱਲ੍ਹੇ ਹੋਏ ਨੇ, ਔਰ ਉੱਥੇ ਕੋਈ ਪੁਲਿਸ ਵੀ ਤਾਇਨਾਤ ਨਹੀਂ ਹੈਗੀ ਆ। ਉਹ ਤੁਹਾਨੂੰ ਵੀਡੀਓ ਵੀ ਹਾਂਜੀ ਅੱਜ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਇਹ ਕਾਲ ਦਿੱਤੀ ਹੋਈ ਆ, ਜਿਹੜੀ ਆ ਵਧੀਕੀ ਹੋਈ ਆ, ਇਹਦੇ 'ਚ ਸਾਰੀਆਂ ਜਥੇਬੰਦੀਆਂ ਨੇ, ਲਗਭਗ 12 ਦੇ ਕਰੀਬ ਜਥੇਬੰਦੀਆਂ ਨੇ। ਯੂਨੀਵਰਸਿਟੀ ਦੀ ਕੋਈ ਇੱਕ ਸਿਰਫ ABVP ਨੂੰ ਛੱਡ ਕੇ, ਸੰਘ ਦੀ ਜਿਹੜੀ ਇੱਥੇ ਉਹ ਹੈਗੀ ਸਟੂਡੈਂਟ ਵਿੰਗ ਹੈਗਾ, ਉਹਨੂੰ ਛੱਡ ਕੇ ਸਾਰੀ ਜਥੇਬੰਦੀਆਂ ਨੇ ਇਸ ਫੈਸਲੇ ਦਾ ਜਿਹੜਾ ਵਿਰੋਧ ਕੀਤਾ ਆ ਤੇ ਸਾਡੇ ਹਮਾਇਤ 'ਚ ਅੱਜ ਉੱਥੇ ਖੜੇ ਨੇ। ਜਿਹੜਾ ਪ੍ਰੋਟੈਸਟ ਚੱਲ ਰਿਹਾ ਆ ਅੱਜ, ਜਿਹੜੀ ਕਾਲ ਆ ਉਹ ਪ੍ਰੋਟੈਸਟ ਨੂੰ ਲੈ ਕੇ ਨਹੀਂ ਆ, ਅੱਜ ਦੀ ਕਾਲ ਇਹਦੇ ਪ੍ਰੋਟੈਸਟ ਚੱਲ ਰਿਹਾ ਉਹ ਰਿਜ਼ਰਵੇਸ਼ਨ ਨੂੰ ਲੈ ਕੇ ਚੱਲ ਰਿਹਾ। ਇਹ ਬੜੀ ਝੂਠੀ ਗੱਲ ਆ। ਦੇਖੋ ਇਸ ਗੱਲ ਤੇ ਅਸੀਂ ਪਹਿਲਾਂ ਵੀ ਕਲੈਰੀਫਿਕੇਸ਼ਨ ਦਿੱਤੀ ਸੀਗੀ ਵੀ ਜਿਹੜੀ ਇੱਥੇ ਭਰਤੀ ਅੱਜ ਹੋ ਰਹੀ ਆ ਉਹ 12 ਸਾਲਾਂ ਬਾਅਦ ਹੋ ਰਹੀ ਹੈ, ਇੱਕ ਦਹਾਕੇ ਤੋਂ ਉੱਪਰ ਦੇ ਬਾਅਦ ਹੋ ਰਹੀ ਆ, ਔਰ ਜਿੱਦਣ ਇਹ ਭਰਤੀ ਹੋਣ ਜਾ ਰਹੀ ਆ ਉਸ ਦਿਨ ਸੱਤ ਉੱਥੇ ਤੇ ਬੈਠੀ ਆ। ਅੱਜ ਜੇ ਸਾਡਾ ਸਟੈਂਡ ਵੀ ਹੈ ਤੇ ਅਸੀਂ ਇਹ ਕਹਿ ਰਹੇ ਹਾਂ ਵੀ ਪਹਿਲਾਂ ਉਸ ਰਿਜ਼ਰਵੇਸ਼ਨ ਪਾਲਿਸੀ ਨੂੰ ਲਾਗੂ ਕੀਤਾ ਜਾਵੇ, ਉਸ ਤੋਂ ਬਾਅਦ ਇਹ ਇੰਟਰਵਿਊ ਜਿਹੜੇ ਕੰਡਕਟ ਕੀਤੇ ਜਾਣ ਵੀ। ਮਤਲਬ ਜੇ ਅੱਜ ਅਸੀਂ ਉਹ ਖੜ ਰਹੇ ਹਾਂ ਜਾਂ ਤੇ ਧੱਕਾ ਹੋ ਜਾਂਦਾ ਤੇ ਅਸੀਂ ਸਾਇਲੈਂਟ ਹੁੰਦੇ, ਫਿਰ ਤੇ ਅਸੀਂ ਦੋਸ਼ੀ ਹੁੰਦੇ, ਪਰ ਅਸੀਂ ਉਸ ਤਬਕੇ ਦੇ 12 ਸਾਲ ਵੀ ਬਚਾ ਰਹੇ ਹਾਂ। ਮਤਲਬ ਉਸ 12 ਸਾਲ ਦੀ ਵੋਇਸ ਬਣ ਕੇ ਅੱਜ ਖੜੇ ਹਾਂ ਵੀ ਇਹ ਧੱਕਾ ਨਹੀਂ ਹੋਣ ਦਿੱਤਾ। ਈਵਨ ਕਿ ਯੂਨੀਵਰਸਿਟੀ ਵੱਲੋਂ ਸਾਨੂੰ ਇਹ ਅਸ਼ੋਰੈਂਸ ਦਿੱਤੀ ਜਾ ਰਹੀ ਆ ਵੀ ਤੁਸੀਂ ਇਹ ਭਰਤੀਆਂ ਜਾਣ ਲੈਣ ਦਿਓ, ਕਿਉਂਕਿ ਇੰਟਰਵਿਊ ਹੋ ਚੁੱਕੇ, ਐਡਵਰਟੀਜ਼ਮੈਂਟ ਹੋ ਚੁੱਕੀ ਆ, ਕੈਂਡੀਡੇਟਸ ਨੂੰ ਕਾਲ ਲੈਟਰ ਜਾ ਚੁੱਕੇ ਆ। ਅਗਲੀ ਵਾਰ ਜਿਹੜਾ ਆਪਾਂ ਇਹਦੇ 'ਤੇ ਉਹ ਕਰ ਲਾਂਗੇ, ਰਿਜ਼ਰਵੇਸ਼ਨ ਜਿਹੜੀ ਆ ਉਹ ਇੰਪਲੀਮੈਂਟ ਕਰ ਦਾਂਗੇ, ਇਸ ਭਰਤੀਆਂ ਨੂੰ ਰੱਖਣ ਦਿਓ।
ਪਰ ਉਸ ਕਰਕੇ ਸਾਨੂੰ ਰਿਪਰੈਸ਼ਨ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਦੇਖੋ ਅੱਜ ਸਾਡੇ ਤੇ ਕੀ ਐਕਸ਼ਨ ਹੋ ਰਿਹਾ। ਮੈਂ ਰਿਸਰਚ ਸਕਾਲਰ ਹਾਂ ਬਾਇਓਫਿਜ਼ਿਕਸ ਡਿਪਾਰਟਮੈਂਟ ਦਾ, ਫੈਗ ਐਂਡ ਤੇ ਮੇਰੀ PhD ਆ, ਪਰ ਅਸੀਂ ਇਹ ਝੱਲਣ ਨੂੰ ਤਿਆਰ ਬੈਠੇ ਹੋਏ ਹਾਂ, ਉਸ ਕਮਿਊਨਿਟੀਆਂ ਕਰਕੇ ਬੈਠੇ ਹੋਏ ਹਾਂ। ਇਹਦੇ 'ਚ ਸਾਡਾ ਕਿਸੇ ਬੰਦੇ ਦਾ ਕੋਈ ਨਿੱਜ ਨਹੀਂ ਹੈਗਾ, ਨਾ ਜਥੇਬੰਦੀ ਦਾ ਇਹਦੇ 'ਚ ਕੋਈ ਨਿੱਜ ਹੈਗਾ, ਨਾ ਇਹਦੇ 'ਤੇ ਸਾਨੂੰ ਕੋਈ ਪੋਲੀਟੀਕਲ ਉਹ ਮਿਲਣਾ। ਇੱਕ ਜਿਹੜਾ ਹੁਣ ਪਿਛਲੇ 2 ਦਿਨ ਪਹਿਲਾਂ ਪ੍ਰੋਟੈਸਟ ਹੋਇਆ, ਪੁਲਿਸ ਤੋਂ ਫੜ ਕੇ ਲੈ ਗਈ ਹੈ ਨਾ, ਤੁਸੀਂ ਇਹਦੇ ਵਿੱਚ ਸੀਗੇ। ਬਾਕੀ ਜਥੇਬੰਦੀਆਂ ਜਿਹੜੀਆਂ ਸਪੋਰਟ ਦੇ ਵਾਸਤੇ ਖੜਦੀਆਂ ਨਾਲ, ਉਹ ਸਾਰੇ ਜਦੋਂ ਦੇਖਿਆ ਵੀ ਚਾਰ ਬੰਦੇ ਪੁਲਿਸ ਨੇ ਬਿਠਾ ਲਏ, ਸਾਰੇ ਇੱਕਦਮ ਸ਼ਾਂਤ ਹੋ ਗਏ। ਤੇ ਕਿਆ ਮਤਲਬ ਇਹਨਾਂ ਦਾ ਸਭ ਸਮਰਥਨ ਜਾਂ ਸਹਿਯੋਗ ਮੰਨਦੇ ਆ? ਇਹਨਾਂ ਨੂੰ ਡਟਣਾ ਚਾਹੀਦਾ ਸੀਗਾ। ਇਹ ਤਾਂ ਵੇਖੋ, ਇਹ ਇਸ ਗੱਲ ਦੀ ਤੁਸੀਂ ਲੱਗ ਰਿਹਾ ਸੀ ਜਿਵੇਂ ਨਾ ਪਹਿਲਾ ਪਲਾਨ ਪ੍ਰੀ ਪਲਾਨ ਹੈ ਕਿ ਵੀ ਉਹ ਪੁਲਿਸ ਖੜੀ ਹੈ, ਤੁਸੀਂ ਆ ਰਹੇ ਹੋ ਅੰਦਰ, DSW ਵੀ ਖੜੇ ਸੀਗੇ ਨਾ, ਤੇ ਉਹ ਬਾਹਰੋਂ ਆਏ ਤੇ ਪੁਲਿਸ ਨੇ 4 ਬੰਦੇ ਚੱਕੇ, ਉਸ ਦੂਜੇ ਬੰਦੇ ਸਾਰੇ ਪਾਸੇ ਹੋ ਕੇ ਖੜ ਗਏ ਤੇ ਤੁਹਾਨੂੰ ਲੈ ਕੇ ਚਲੋ ਜੀ। ਨਹੀਂ ਇਹਦੇ 'ਚ ਵੇਖੋ ਪ੍ਰੀ ਪਲਾਨਡ ਵਾਲਾ ਕੋਈ ਸਾਥ ਕੋਈ ਆਰਗੇਨਾਈਜੇਸ਼ਨ ਇਦਾਂ ਦੀ ਨਹੀਂ, ਸਾਡਾ ਕੋਈ ਹਾਂਜੀ। ਕਿਆ ਉਹ ਸਾਰੀਆਂ ਜਥੇਬੰਦੀਆਂ ਤੁਹਾਡੀਆਂ ਇਕਜੁੱਟ ਹੈ ਜਾਂ ਕਿਵੇਂ? ਦੇਖੋ ਪਹਿਲੀ ਗੱਲ ਦਾ ਤੁਹਾਡੀ ਦਾ ਜਵਾਬ ਦਿੰਦੇ ਆ। ਜਿਸ ਦਿਨ ਅਸੀਂ ਉਹਦਾ ਪੋਸਟਰ ਰਿਲੀਜ਼ ਕੀਤਾ ਸੀ ਨਾ, ਉਸ ਦਿਨ ਸਾਨੂੰ ਬੜੀਆਂ ਜਥੇਬੰਦੀਆਂ ਨੇ ਹਾਮੀ ਭਰੀ ਸੀਗੀ ਵੀ ਅਸੀਂ ਆਵਾਂਗੇ। ਉਸ ਤੋਂ ਬਾਅਦ DSW ਵੂਮਨ ਜਿਹੜੇ ਇੱਥੇ ਵੀ ਜਿਨ੍ਹਾਂ ਦੀ ਕੋਈ ਜੂਰਿਡਿਕਸ਼ਨ ਨਹੀਂ ਬਣਦੀ ਹੈ ਕਿ ਪਾਲਿਸੀ ਮੇਕਿੰਗ ਦਾ ਮੁੱਦਾ, ਵੈਸੇ ਵੀ DSW ਸਟੂਡੈਂਟਸ ਕਰਕੇ ਇਨਵੋਲਵ ਤੇ ਹੁੰਦਾ ਆ। ਗਰਲਸ ਜਿਹੜੇ ਵੂਮਨ ਹੈਗੇ ਨੇ DSW ਵੂਮਨ, ਉਹਨਾਂ ਦਾ ਮਸਲਾ ਹੁੰਦਾ ਕਿ ਕੁੜੀਆਂ ਦੇ ਰਿਲੇਟਿਡ ਜੋ ਵੀ ਹੋਸਟਲ ਦਾ ਉਹ ਹੈਗਾ, ਪਰ ਉਹਨਾਂ ਨੇ ਬਕਾਇਦਾ ਸਪੈਸ਼ਲ ਇਸ ਮਸਲੇ 'ਚ ਇੰਟਰਵੀਨ ਕਰਕੇ ਉਸ ਦਿਨ ਹਰ ਇੱਕ ਬੰਦੇ ਨੂੰ, ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਸੀ ਉਹਨਾਂ ਦੇ ਜਿੰਨੇ ਵੀ ਮੇਨ ਲੀਡਰ, ਉਹਨਾਂ ਨੂੰ ਪਰਸਨਲੀ ਫੋਨ ਕੀਤਾ। ਉਹਨਾਂ ਦੇ ਪਿੱਛੋਂ ਕੋਈ ਸੈਨੇਟਰ ਵੀ ਆ ਜਿਹੜੇ ਉਹਨਾਂ ਨੂੰ ਹਮਾਇਤ ਕਰਦੇ, ਉਹਨਾਂ ਤੱਕ ਫੋਨ ਕੀਤੇ ਗਏ ਵੀ ਇਹਨਾਂ ਨੂੰ ਰੋਕਿਆ ਜਾਵੇ। ਹੁਣ ਪਹਿਲੇ ਅੱਧੇ ਬੰਦੇ ਤੇ ਉੱਥੇ ਉਸ ਰਿਪਰੈਸ਼ਨ ਤੋਂ ਹੀ ਡਰ ਗਏ ਜੀ, ਹਾਂਜੀ ਜੀ ਅਥਾਰਟੀ ਦਾ ਫੋਨ ਆਉਣ ਡਿਆ, ਨਹੀਂ ਆਉਣ ਡਿਆ। ਉਸ ਤੋਂ ਬਾਅਦ ਜਿਨ੍ਹਾਂ ਨੇ ਇੰਨੀ ਕੁ ਦਲੇਰੀ ਵੀ ਵਿਖਾਈ ਵੀ ਹਾਂਜੀ ਜੀ ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਉੱਥੇ ਉਹਨਾਂ ਨੇ ਵੇਖੋ ਸਮਰਥਨ ਇੱਕ ਹੁੰਦਾ, ਇੱਕ ਤੇ ਹੁੰਦਾ ਕੋਜ਼ਲੀ ਬੰਦੇ ਲੜ ਰਹੇ, ਇੱਕ ਸਾਨੂੰ ਸਮਰਥਨ ਤੁਹਾਨੂੰ ਬਾਹਰੋਂ ਸਮਰਥਨ ਮਿਲ ਰਿਹਾ। ਉਹ ਹੁਣ ਤੁਸੀਂ ਇਹ ਕਹਿ ਲਓ ਵੀ ਉਹ ਸਮਰਥਨ ਫਿਰ ਬਾਹਰੋਂ ਹੀ ਆ ਸਾਨੂੰ, ਵੀ ਅਸੀਂ ਜਿੱਦਣ ਪਹਿਲੇ ਦਿਨ ਤੋਂ ਬੈਠੇ ਹਾਂ, ਅਸੀਂ ਲਗਾਤਾਰ ਜਥੇਬੰਦੀਆਂ ਨਾਲ ਰਾਬਤਾ ਕੀਤਾ ਵੀ ਇਹਦੇ ਤੇ ਆਓ ਵੀ ਆਪਾਂ ਜੁਆਇੰਟ ਪ੍ਰੋਟੈਸਟ ਕਰੀਏ ਵੀ। ਅੱਜ ਵੀ ਭਾਵੇਂ ਇਸ ਗੱਲ ਤੇ ਜੁਆਇੰਟ ਹੋ ਰਹੇ, ਪੰਜਾਬ ਵਾਲੀ ਕਾਲ ਵੀ ਉਸ ਦਿਨ ਜੁਆਇੰਟ ਸੀਗੀ, ਉਹਦੇ 'ਚ ਇਸੇ ਕਰਕੇ ਦੇ ਰਹੇ ਹਾਂ ਵੀ ਸਪੇਸ ਇਹ ਓਪਨ ਆ, ਸਾਰੇ ਬੰਦੇ ਜੁਆਇੰਟ ਹੋ ਕੇ ਇਸ ਮਸਲੇ ਤੇ ਲੜੀਏ ਵੀ। ਪਰ ਨਹੀਂ, ਕੋਈ ਬੰਦੇ ਨਿੱਜ ਤੋਂ ਕੋਈ ਉੱਠਣਾ ਚਾਹੁੰਦਾ, ਕਈਆਂ ਦੀ ਆਪਦੀ ਪੋਲੀਟਿਕਸ ਆ, ਕਈਆਂ ਦੇ ਨੈਕਸਸ ਏਡੇ ਆ ਕਿ ਪਿੱਛੋਂ ਕਾਲ ਆ ਜਾਂਦੀ, ਅਗਲੇ ਬਹਿ ਜਾਂਦੇ ਆ। ਸਾਡੀ ਇੰਡੀਪੈਂਡੈਂਟ ਜਥੇਬੰਦੀ ਹੈ, ਇਹਦੇ ਤੋਂ ਇਹ ਵੀ ਵੇਖੋ ਇੰਡੀਪੈਂਡੈਂਟ ਜਥੇਬੰਦੀ ਕਿਸੇ ਪਿੱਛੋਂ ਚੱਲਦੀ ਨਹੀਂ ਆ, ਕੋਈ ਫੋਨ ਨਹੀਂ ਸਾਨੂੰ ਆਉਂਦਾ ਰਾਤ ਬਰਾਤੇ ਵੀ ਆ ਜਾਓ ਜੀ ਬਹਿ ਜਾਓ ਤੇ ਬਹਿ ਜਾਣਾ। ਅਸੀਂ ਲੜੇ ਡਟੇ ਹੋਏ ਹਾਂ ਤੇ ਲੜੇ ਹੋਏ ਅੱਜ ਵੀ। ਅਸੀਂ ਜੇ ਅੱਡ ਤੇ ਜਿਹੜਾ ਪ੍ਰੋਟੈਸਟ ਹੈ ਇਹਦੇ ਵਿੱਚ ਵੀ 7 ਬੱਚੇ ਤੁਹਾਡੇ ਸਟੂਡੈਂਟ ਹੈ ਨਾ ਜਿਹੜੇ ਡਿਟੇਨ ਕੀਤੇ ਹੋਏ, 7 ਤੁਹਾਡੇ ਆ, ਇੱਕ ਸੰਦੀਪ ਹੈ ਸਰ। ਕਿਆ ਅੱਜ ਦਾ ਜਿਹੜਾ ਕਿੰਨਾ ਕੁ ਜ਼ੋਰ ਲਾਊਗਾ ਜੇ ਅੱਜ ਤੁਹਾਨੂੰ ਫਿਰ ਅਰੈਸਟ ਕਰਨ ਦੀ ਪੁਲਿਸ, ਕਿੰਨਾ ਕੁ ਲੰਬਾ ਚੱਲੂਗਾ ਕਦੋਂ ਤੱਕ? ਦੇਖੋ ਜੇ ਤਾਂ ਧੱਕਾ ਕਰਨਾ ਹੈ, ਅਸੀਂ ਧੱਕੇ ਕਿਸੇ ਤੋਂ ਨਹੀਂ ਡਰਦੇ। ਇਹ ਜੇ ਅੱਜ ਅਸੀਂ ਇਹ ਗੱਲ ਕਰ ਰਹੀ ਹੈ, ਇਹਦੇ 'ਚ ਸੰਦੀਪ ਵੀ ਹੈਗਾ ਆ, ਜੇ ਇਹਦੇ 'ਚ ਹੋਰ ਵੀ ਬੱਚੇ ਹੁੰਦੇ ਤੇ ਤਾਂ ਵੀ ਅਸੀਂ ਉਹਨਾਂ ਦੇ ਹੱਕ ਦੀ ਗੱਲ ਕਰਨੀ, ਕਿਉਂਕਿ ਇਹ ਬੱਚਿਆਂ ਦੇ ਖਿਲਾਫ ਉਹ ਆ। ਨਹੀਂ, ਮੈਂ ਕਹਿ ਰਿਹਾ ਕਿ ਜੇਕਰ ਅੱਜ ਵੀ ਪੁਲਿਸ ਅਰੈਸਟ ਕਰ ਲਈ ਜਾਂਦੀ ਹੈ ਤਾਂ ਫਿਰ ਤੁਸੀਂ ਇਹਨੂੰ ਕਿੱਥੋਂ ਤੱਕ ਲੈ ਕੇ ਜਾਓਗੇ ਪ੍ਰੋਟੈਸਟ? ਇਹ ਤਾਂ ਯੂਨੀਵਰਸਿਟੀ ਹੱਕ ਲੈਵਾਂਗੇ ਜਿੰਨਾ ਸਮਾਂ ਜਿੱਥੇ ਤੱਕ ਵੀ ਸਾਨੂੰ ਜਾਣਾ। ਕੈਰੀਅਰ ਦਾ ਸਵਾਲ ਆ, ਫਿਊਚਰ ਦਾ ਸਵਾਲ ਹੈ ਜਿਹੜਾ ਉਹਨਾਂ ਨੇ ਕਰਦਾ। ਦੇਖੋ ਇਹ ਫਿਊਚਰ ਦੀ ਗੱਲ ਹੈ ਨਾ, ਇਦਾਂ ਹੀ ਟੀਚਰ ਡਰਾਉਂਦੇ ਨੇ ਬੱਚਿਆਂ ਨੂੰ, ਇਦਾਂ ਹੀ ਜਿਹੜਾ ਪਿੱਛੋਂ ਡਿਕਟੇਟ ਹੁੰਦਾ ਬਿਠਾਉਣ ਦਾ ਸਭ ਤੋਂ ਪਹਿਲਾਂ ਤਰੀਕਾ ਕੀ ਹੁੰਦਾ ਆ, ਤੁਹਾਡਾ ਕੈਰੀਅਰ ਜੀ, ਤੁਹਾਡਾ ਫਿਊਚਰ ਆ। ਜੇ ਤਾਂ ਇੱਥੇ ਮਤਲਬ ਤੁਸੀਂ ਸੀਰੀਅਸ ਪੋਲੀਟਿਕਸ ਕਰਨੀ ਆ, ਜੇ ਤੁਸੀਂ ਸੱਚੇ ਰਹਿ ਕੇ ਹੱਕ ਸੱਚ ਲਈ ਲੜਨਾ ਹੈ ਤਾਂ ਰਿਪਰੈਸ਼ਨ ਤੁਹਾਨੂੰ ਝੱਲਣਾ ਪੈਣਾ। ਅਸੀਂ ਉਹਦੇ ਝੱਲਣ ਨੂੰ ਵੀ ਤਿਆਰ ਬੈਠੇ ਹੋਏ ਆ, ਪਰ ਜਿਹੜਾ ਮਤਲਬ ਜੇ ਧੱਕਾ ਦੇਣਾ, ਜਦੋਂ ਅਸੀਂ ਬੈਠੇ ਹੀ ਆ ਲੜਨ ਵਾਸਤੇ ਤੇ ਫਿਰ ਧੱਕੇ ਦੇ ਖਿਲਾਫ ਤੇ ਅਸੀਂ ਬੋਲਣਾ ਨਾ। ਬਾਕੀ ਉਹ ਕੇਸ ਐਂਡ ਤੱਕ ਲੈ ਕੇ ਜਾਂਦੇ, ਉਹਦਾ ਸਾਨੂੰ ਕੋਈ ਡਰ ਨਹੀਂ ਹੈਗਾ ਵੀ ਜੇ ਐਂਡ ਤੱਕ ਉਹ ਲੈ ਕੇ ਜਾਣਗੇ ਧਰਨਾ ਓਨਾ ਹੀ ਵਧੂਗਾ ਜਿੰਨਾ ਕੋਈ ਦਬਾਉਂਦਾ ਹੁੰਦਾ। ਇਹ ਮਤਲਬ ਇਤਿਹਾਸ ਰਿਹਾ, ਓਪਰੈਸਰ ਜਿੰਨਾ ਵੀ ਆਪਰੇਸ਼ਨ ਕਰਦਾ ਹੁੰਦਾ ਉਹਨੇ ਲੋਕ ਉੱਠ ਕੇ ਅੱਗੇ ਹੁੰਦੇ ਆ। ਇੱਕ ਹੋਰ ਗੱਲ ਅਹਿਮ ਗੱਲ ਦੱਸਣੀ ਚਾਹੁੰਦੇ ਆ ਅਸੀਂ, ਜਿਹੜੀ ਗੁਰਦੁਆਰਾ ਸਾਹਿਬ ਵਾਲੀ ਆ, ਜੇ ਯੂਨੀਵਰਸਿਟੀ ਦਾ ਵਤੀਰਾ ਅੱਗੇ ਤੋਂ ਵੀ ਇਹੀ ਰਿਹਾ, ਕਿਉਂਕਿ ਅਬਦਾਲੀ ਵੀ ਆਇਆ ਤੇ ਇੰਦਰਾ ਵੀ ਆਈ, ਪਰ ਗੁਰੂ ਘਰ ਦੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੋਏ। ਜੇ ਅੱਗੇ ਤੋਂ ਯੂਨੀਵਰਸਿਟੀ ਨੇ ਗੁਰੂ ਘਰ ਦੇ ਦਰਵਾਜ਼ੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਮਸਲਾ ਅਸੀਂ ਅਕਾਲ ਤਖ਼ਤ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ। ਬਿਲਕੁਲ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸਤੋ ਅੱਜ ਦਾ ਜਿਹੜਾ ਆਪਣਾ ਪ੍ਰੋਟੈਸਟ ਹੈ, ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਉਹਦੇ ਖਿਲਾਫ ਪ੍ਰੋਟੈਸਟ ਹੈ। ਮਤਲਬ ਪੰਜਾਬ ਯੂਨੀਵਰਸਿਟੀ ਅਗਰ ਇਹ ਚਾਹੁੰਦੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਨਾ ਲਾਗੂ ਹੋਵੇ, ਉਸ ਮੁੱਦੇ ਤੋਂ ਭਟਕਾਉਣ ਦੇ ਲਈ ਯੂਨੀਵਰਸਿਟੀ ਦੇ ਵਿੱਚ ਐਡਾ ਤਾਨਾਸ਼ਾਹੀ ਰਵੱਈਆ ਕੀਤਾ ਜਾ ਰਿਹਾ। ਮੈਂ ਲਗਾਤਾਰ ਚੰਡੀਗੜ੍ਹ ਪੁਲਿਸ ਨੂੰ ਬੁਲਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ। ਤਾਂ ਇਸ ਤੋਂ ਪਹਿਲਾਂ ਮਤਲਬ ਸਾਨੂੰ ਸਮਝਣ ਦੀ ਲੋੜ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਹੜੀ ਸੱਤਾ ਕਾਬਜ਼ ਆ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਜੇਪੀ ਆਰਐਸਐਸ ਦੀ ਸੱਤਾ ਕਾਬਜ ਆ। ਜਿਹੜੀ ਵਾਈਸ ਚਾਂਸਲਰ ਪਿੱਛੇ ਬੈਠੀ ਆ ਆਪਣੇ, ਉਹ ਵਾਈਸ ਚਾਂਸਲਰ ਦੀ ਜਿਹੜੀ ਐਫੀਲੀਏਸ਼ਨ ਆ ਉਹ ਬੀਜੇਪੀ ਆਰਐਸਐਸ ਤੋਂ ਆ। ਤਾਂ ਬੀਜੇਪੀ ਆਰਐਸਐਸ ਲਗਾਤਾਰ ਮੋਦੀ ਦੀ ਅਗਵਾਈ ਦੇ ਵਿੱਚ ਯੂਨੀਵਰਸਿਟੀਆਂ ਦੇ ਉੱਪਰ ਉਹਨੇ ਵੱਡੇ ਹਮਲੇ ਕਰ ਰਹੀ ਆ ਤੇ ਮੋਦੀ ਦੀ ਸਰਕਾਰ ਲਗਾਤਾਰ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੇ ਲਈ ਪੂਰਾ ਜ਼ੋਰ ਲਾ ਰਹੀ ਆ। ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਕਿ ਮੋਦੀ ਸਰਕਾਰ ਉਹ ਬੀਜੇਪੀ ਨੇ ਕਿਹਾ ਕਿ ਇਹ ਵੀਡੀਓ ਫੇਕ ਸੀ ਕਿ ਅਸੀਂ ਰਿਜ਼ਰਵੇਸ਼ਨ ਖਤਮ ਨਹੀਂ ਕਰ ਰਹੇ। ਅਸੀਂ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਿਜ਼ਰਵੇਸ਼ਨ ਕੌਣ ਖਤਮ ਕਰ ਰਿਹਾ? ਤਾਂ ਪੰਜਾਬ ਯੂਨੀਵਰਸਿਟੀ ਵਿੱਚੋਂ ਰਿਜ਼ਰਵੇਸ਼ਨ ਨੂੰ ਖਤਮ ਕਰਨ ਦਾ ਪੂਰਾ ਜ਼ੋਰ ਬੀਜੇਪੀ ਆਰਐਸਐਸ ਦੇ ਨੁਮਾਇੰਦੇ ਇਸ ਯੂਨੀਵਰਸਿਟੀ ਦੇ ਵਿੱਚ ਕਰ ਰਹੇ ਨੇ। ਤਾਂ ਸਾਡਾ ਸਾਰਿਆਂ ਦਾ ਫਰਜ਼ ਨਹੀਂ ਬਣਦਾ ਕਿ ਯੂਨੀਵਰਸਿਟੀ ਇਹ ਸਾਡੀ ਆ। ਇਹ ਯੂਨੀਵਰਸਿਟੀ ਦੇ ਵਿੱਚ ਤਾਨਾਸ਼ਾਹ ਬਹੁਤ ਆਉਂਦੇ ਰਹੇ ਨੇ। ਇਸ ਤੋਂ ਪਹਿਲਾਂ ਇੱਕ ਵੱਡਾ ਤਾਨਾਸ਼ਾਹ ਰਾਜਕੁਮਾਰ ਆਇਆ ਸੀ। ਉਹ ਇਹ ਦਾਅਵਾ ਕਰਦਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਸਿਰਫ ਉਹਦੀ ਚੱਲੂਗੀ, ਲੇਕਿਨ ਇੱਥੇ ਦੇ ਵਿਦਿਆਰਥੀ ਜਥੇਬੰਦੀਆਂ, ਇੱਥੇ ਦੇ ਟੀਚਰ, ਇੱਥੇ ਦੀ ਸਿਵਲ ਸੁਸਾਇਟੀ ਨੇ ਜ਼ੋਰ ਲਾਇਆ, ਇਕੱਠੇ ਹੋਏ ਤੇ ਉਹ ਸਾਰੇ ਦਾ ਸਾਰਾ ਵਾਈਸ ਚਾਂਸਲਰ ਦਾ ਜਿਹੜਾ ਪੂਰਾ ਸਾਮਰਾਜ ਸੀ ਉਹ 2 ਮਿੰਟਾਂ 'ਚ ਖਿਲਾਰ ਕੇ ਰੱਖਤਾ। ਤਾਂ ਅੱਜ ਅਸੀਂ ਇੱਥੇ ਸਿਵਲ ਸੁਸਾਇਟੀ ਵੀ ਇਕੱਠੀ ਹੋਈ ਆ। ਅੱਜ ਇੱਥੇ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਵੀ ਇਕੱਠੀਆਂ ਹੋਈਆਂ। ਵਾਪਸ ਲਓ, ਵਾਪਸ ਲਓ, ਸਸਪੈਂਸ਼ਨ ਆਰਡਰ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਚੰਡੀਗੜ੍ਹ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਅਤੇ ਉਸ ਡਿਟੈਂਸ਼ਨ ਦੇ ਚੱਲਦੇ ਹੀ ਕੱਲ ਵਾਈਸ ਚਾਂਸਲਰ ਆਫਿਸ ਤੇ ਸਾਡੇ ਡਿਪਾਰਟਮੈਂਟਸ ਦੇ ਵੱਲੋਂ ਸਾਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ 1 ਮਹੀਨੇ ਲਈ ਪੇਪਰ ਨਹੀਂ ਦੇ ਸਕਦੇ, ਡਿਪਾਰਟਮੈਂਟ ਨਹੀਂ ਆ ਸਕਦੇ ਤੇ ਅਗਰ ਤੁਹਾਡੇ ਕੋਲੇ ਹੋਸਟਲ ਲੈਤੇ ਹੋਏ ਆ ਤੁਸੀਂ ਆਪਣੇ ਹੋਸਟਲ ਖਾਲੀ ਕਰ ਦਿਓ। ਇਹ ਜਿਹੜਾ ਨਾਦਰਸ਼ਾਹੀ ਫਰਮਾਨ ਆ ਇਹ ਵਾਈਸ ਚਾਂਸਲਰ ਆਫਿਸ ਦੇ ਵੱਲੋਂ ਦਿੱਤਾ ਗਿਆ। ਮੈਂ ਵਾਈਸ ਚਾਂਸਲਰ ਮੈਡਮ ਨੂੰ ਪੁੱਛਣਾ ਚਾਹੂੰਗਾ ਕਿ ਅਸੀਂ ਕੀ ਇੱਥੇ ਕਿਸੇ ਤੇ ਗੋਲੀ ਮਾਰਤੀ ਸੀ ਕਿ ਸਾਨੂੰ ਇੱਥੋਂ ਡਿਟੇਨ ਕਰ ਦਿੱਤਾ ਗਿਆ? ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਹਾਂ। ਸਾਨੂੰ ਇਹ ਯੂਨੀਵਰਸਿਟੀ ਇੱਕ ਸੇਫ ਡੈਮੋਕ੍ਰੈਟਿਕ ਸਪੇਸ ਪ੍ਰੋਵਾਈਡ ਕਰਦੀ ਹੈ ਤਾਂ ਕਿ ਅਸੀਂ ਇੱਥੇ ਆਪਣੀ ਗੱਲ ਕਰ ਸਕੀਏ। ਤੇ ਹੁਣ ਮੈਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦੇ ਇੱਥੇ ਆਈਆਂ ਤੇ ਧੰਨਵਾਦ ਕਰਦਾ ਕਿ ਅਸੀਂ ਇੱਕ ਕਾਮਨ ਕਾਜ਼ ਲਈ, ਅਸੀਂ ਵਿਦਿਆਰਥੀਆਂ ਦੇ ਹੱਕਾਂ ਦੇ ਲਈ ਇੱਥੇ ਇਕੱਠੇ ਹੋਏ ਆ। ਤੇ ਸਭ ਤੋਂ ਪਹਿਲਾਂ ਮੈਂ ਵਿਦਿਆਰਥੀ ਜਥੇਬੰਦੀ ਸੱਥ ਤੋਂ ਦਰਸ਼ਪ੍ਰੀਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਨ। ਲਗਾਤਾਰ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਇੱਥੇ ਆਏ ਵਿਦਿਆਰਥੀਆਂ ਨੂੰ, ਸਟੂਡੈਂਟ ਲੀਡਰਾਂ ਨੂੰ ਤੇ ਬਾਹਰੋਂ ਆਏ ਕਾਰਕੁਨਾਂ ਦਾ ਧੰਨਵਾਦ ਕਿ ਉਹਨਾਂ ਨੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਹੱਕਾਂ ਵਾਸਤੇ ਇੱਥੇ ਇਕੱਠੇ ਹੋਣ ਦਾ, ਇੱਥੇ ਉਹਨਾਂ ਦੇ ਹੱਕ ਚੱਕਣ ਦਾ ਆਪਣਾ ਫਰਜ਼ ਪਛਾਣਿਆ ਤੇ ਆਪ ਮੁਹਾਰੇ ਮੂਹਰੇ ਹੋ ਕੇ ਇੱਥੇ ਆਏ ਨੇ। ਸਭ ਤੋਂ ਪਹਿਲੀ ਗੱਲ ਕਿ ਇੱਥੇ ਵਿਦਿਆਰਥੀ ਜਥੇਬੰਦੀ ਸਾਥ ਪਿਛਲੇ 18 ਦਿਨਾਂ ਤੋਂ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਇੱਥੇ ਸ਼ਾਂਤਮਈ ਧਰਨਾ ਦੇ ਕੇ ਬੈਠੀ ਹੈ, ਜਿਹਦੀ ਨੈਗੋਸੀਏਸ਼ਨ ਚੱਲਦੀ ਹੋਈ ਯੂਨੀਵਰਸਿਟੀ ਅਥਾਰਟੀ ਨੇ ਬੰਦ ਕੀਤੀ। ਜਿਹੜੀ ਡੈਮੋਕ੍ਰੈਟਿਕ ਸਪੇਸ ਸੀ ਉਹ ਖਤਮ ਕਰਨ ਨੂੰ ਇਹਨਾਂ ਨੇ ਸਾਡੇ ਨਾਲ ਨੈਗੋਸੀਏਸ਼ਨ ਬੰਦ ਕੀਤੀ। ਨੈਗੋਸੀਏਸ਼ਨ ਸ਼ੁਰੂ ਕਰਨ ਵਾਸਤੇ ਵਿਦਿਆਰਥੀ ਜਥੇਬੰਦੀ ਸਾਥ ਨੇ 29 ਤਰੀਕ ਨੂੰ ਸੋਮਵਾਰੀ ਸਾਰੀ ਪਾਰਟੀਆਂ ਨੂੰ, ਯੂਨੀਵਰਸਿਟੀ ਦੀ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਕਾਲ ਦਿੱਤੀ ਕਿ ਵੀਸੀ ਆਫਿਸ ਦਾ ਘਿਰਾਓ ਕਰਨਾ ਹੈ। ਪਰ ਯੂਨੀਵਰਸਿਟੀ ਅਥਾਰਟੀ ਦੇ ਇੰਨੇ ਹੱਕ ਤੇ ਡੰਡਾ ਆਇਆ ਕਿ ਇਹਨਾਂ ਨੇ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੇ ਸਟੂਡੈਂਟਾਂ ਨੂੰ, ਸਾਰੀਆਂ ਪਾਰਟੀਆਂ ਨੂੰ ਪਰਸਨਲੀ ਅਥਾਰਟੀ ਨੇ ਫੋਨ ਲਾ ਕੇ ਦਬਕਾਇਆ ਹੈ ਕਿ ਧਰਨੇ ਤੇ ਜਾਣ ਦੀ ਲੋੜ ਨਹੀਂ ਹੈ, ਇਹਨਾਂ ਮੁੱਦਿਆਂ ਨੂੰ ਪੁਲਿਸ ਨੂੰ ਚੁਕਾ ਦੇਣਾ। ਇਹ ਇੰਨੀ ਕਿ ਡੈਮੋਕ੍ਰੈਟਿਕ ਸਪੇਸ ਦੇ ਰਹੇ ਨੇ ਇੱਥੇ ਯੂਨੀਵਰਸਿਟੀ ਦੀ ਅਥਾਰਟੀ ਤੇ ਉਦਣ ਘਿਰਾਓ ਕਰਦੇ ਹੋਏ, ਸ਼ਾਂਤਮਈ ਪੀਸਫੁਲੀ ਪ੍ਰੋਟੈਸਟ ਕਰਦੇ ਹੋਏ ਵਿਦਿਆਰਥੀ ਜਥੇਬੰਦੀ 7 ਦੇ 7 ਬੰਦੇ ਡਿਟੇਨ ਕੀਤੇ ਪੁਲਿਸ ਨੇ ਧੱਕੇ ਨਾਲ ਤੇ ਝੂਠੀ ਡੀਡੀਆਰ ਦਰਜ ਕਰਨ ਦਾ ਇਹਨਾਂ ਨੇ ਦਾਅਵਾ ਕੀਤਾ ਸਾਡੇ ਤੇ ਉਸ ਤੋਂ ਬਾਅਦ ਇਹਨਾਂ ਨੇ ਜੈਕ ਕਮੇਟੀ ਬਿਠਾਈ। ਹਰੇਕ ਡਿਪਾਰਟਮੈਂਟ 'ਚ ਜਿੱਥੋਂ ਦੇ ਵਿਦਿਆਰਥੀ ਸੀ ਉੱਥੇ ਇਹਨਾਂ ਨੇ ਐਕਸ਼ਨ ਲੈਣ ਦੀ ਗੱਲ ਕੀਤੀ। ਜੇ ਡਿਪਾਰਟਮੈਂਟਾਂ ਨੇ ਸਾਨੂੰ ਸਾਰਿਆਂ ਨੂੰ ਕਲੀਨ ਚਿੱਟ ਦਿੱਤੀ ਕਿ ਵਿਦਿਆਰਥੀਆਂ ਦਾ ਸਾਰਾ ਏਜੰਡਾ ਸਾਰਾ ਕਲੀਅਰ ਹੈ, ਸਾਰਾ ਕੁਝ ਪੀਸਫੁਲੀ ਹੈ, ਅਥਾਰਟੀ ਨੇ ਦੁਆਰਾ ਕਮੇਟੀਆਂ ਨੂੰ ਸੱਦ ਕੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ ਕਿ ਜਿੰਨੇ ਵਿਦਿਆਰਥੀ ਇੱਥੇ ਡਿਟੇਨ ਹੋਏ ਨੇ, ਜਿੰਨੇ ਧਰਨੇ ਨੂੰ ਚਲਾ ਰਹੇ ਨੇ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ 1 ਮਹੀਨੇ ਵਾਸਤੇ ਡਿਟੇਨ ਕਰਿਆ। ਨਾ ਡਿਪਾਰਟਮੈਂਟ ਆ ਸਕਦੇ ਆ, ਜੇ ਉਹਨਾਂ ਦੇ 1 ਮਹੀਨੇ ਦੇ ਨੋਟਿਸ 'ਚ ਪੇਪਰ ਆ ਰਹੇ ਆ, ਪੇਪਰ ਨਹੀਂ ਦੇ ਸਕਦੇ। ਇਹ ਗੱਲ ਇਹਨਾਂ ਨੂੰ ਬੜੀ ਅਥਾਰਟੀ ਨੂੰ ਕਲੀਅਰ ਹੈ ਕਿ 1 ਜੂਨ ਤੋਂ ਪਹਿਲਾਂ ਸਾਰੇ ਪੇਪਰ ਖਤਮ ਕਰਨੇ ਨੇ ਇਲੈਕਸ਼ਨਾਂ ਕਰਕੇ। ਤੇ ਇਹਨਾਂ ਨੇ ਬੜੀ ਚਲਾਕੀ ਨਾਲ 30 ਤਰੀਕ ਤੱਕ ਇਹਨਾਂ ਨੇ ਡਿਟੇਨ ਕਰੀ ਰੱਖਿਆ ਕਿ ਸਾਰੇ ਬੱਚਿਆਂ ਦੇ ਪੇਪਰ ਰੁਲ ਜਾਣ, ਬੱਚਿਆਂ ਦਾ ਫਿਊਚਰ ਖਰਾਬ ਕਰਨ ਨੂੰ। ਸਾਡੇ 'ਚ ਕਈ ਫਾਈਨਲ ਈਅਰ ਦੇ ਸਟੂਡੈਂਟ ਨੇ, ਕੋਈ ਲਾਅ ਦਾ ਫਾਈਨਲ ਈਅਰ ਦਾ ਸਟੂਡੈਂਟ ਹੈ, ਕੋਈ BSc ਦਾ ਫਾਈਨਲ ਈਅਰ ਦਾ ਸਟੂਡੈਂਟ ਹੈ। ਸਾਰਿਆਂ ਦੇ ਫਿਊਚਰ ਨੂੰ ਤਬਾਹ ਕਰਨ ਵਾਸਤੇ ਇਹਨਾਂ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰੇ। ਜਿਹੜੇ ਬੱਚੇ 100 150 ਕਿਲੋਮੀਟਰ ਤੋਂ ਪਿੰਡਾਂ ਤੋਂ ਆ ਕੇ ਇੱਥੇ ਯੂਨੀਵਰਸਿਟੀ 'ਚ ਰਹਿ ਰਹੇ ਨੇ ਪੜ੍ਹਨ ਵਾਸਤੇ,
ਉਹਨਾਂ ਦੇ ਕਮਰਿਆਂ ਨੂੰ ਜਿੰਦੇ ਮਾਰੇ ਗਏ। ਯੂਨੀਵਰਸਿਟੀ ਦੀ ਅਥਾਰਟੀ ਹੋਸਟਲਾਂ ਨੂੰ ਇਹ ਨੋਟਿਸ ਗਏ ਨੇ ਕਿ ਉੱਥੇ ਕਿਸੇ ਨੂੰ ਐਂਟਰੀ ਨਹੀਂ ਕਰਨ ਦੇਣੀ। ਉਹ ਰਹਿਣ ਨੂੰ ਹੁਣ ਉੱਥੇ ਜਿਹੜੇ ਬੱਚੇ ਜਿਹੜੇ ਮਾਪਿਆਂ ਨੇ ਐਡੀ ਦੂਰ ਭੇਜਿਆ ਪੜ੍ਹਨ ਵਾਸਤੇ, ਉਹਨਾਂ ਨੂੰ ਰਹਿਣ ਨੂੰ ਥਾਂ ਹੁਣ ਕਿੱਥੇ ਦਊਗੀ ਯੂਨੀਵਰਸਿਟੀ? ਜਾਂ ਤਾਂ ਹੁਣ ਇੱਥੇ ਵੀ ਕਰਨ। ਇੱਥੇ ਇਹਨਾਂ ਨੇ ਹੁਣ ਧੱਕੇ ਨਾਲ, ਜੇ ਅੱਜ ਇਹ ਵਿਦਿਆਰਥੀ ਜਥੇਬੰਦੀਆਂ ਨਾਲ ਜੋ ਧੱਕਾ ਹੋਇਆ ਏ, ਭਾਵੇਂ ਉਹ ਸੱਥ ਹੈ ਚਾਹੇ ਉਹ ਐਸਐਫਐਸ ਹੈ, ਉਹ ਇਸ ਗੱਲ ਕਰਕੇ ਹੋਇਆ ਏ ਉਹ ਡੈਮੋਕ੍ਰੈਟਿਕ ਸਪੇਸ ਜੋ ਬੱਚਿਆਂ ਦੀ, ਜੋ ਵਿਦਿਆਰਥੀਆਂ ਦੀ ਪੀਸਫੁਲੀ ਰਹਿ ਕੇ ਇੱਥੇ ਕਰਦੇ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਹੋਇਆ ਏ। ਤੇ ਇਹ ਗੱਲ ਹੁਣ ਧਰਨੇ ਦੀ ਇਸ ਦੀ ਨਹੀਂ ਰਹੇਗੀ, ਇਹ ਤਾਂ ਉੱਪਰ ਉੱਠ ਕੇ ਨੀਚੀਕਰਨ ਹੋਇਆ ਇਹਨਾਂ ਦਾ। ਤੇ ਇਹ ਗੱਲ ਹਰੇਕ ਸਟੂਡੈਂਟ ਦੇ ਵਾਸਤੇ ਹੈ, ਹਰੇਕ ਪੋਲੀਟੀਕਲ ਲੀਡਰ ਵਾਸਤੇ ਹੈ, ਹਰੇਕ ਪਾਰਟੀ ਵਾਸਤੇ ਹੈ, ਹਰੇਕ ਸਟੂਡੈਂਟ ਆਰਗੇਨਾਈਜੇਸ਼ਨ ਵਾਸਤੇ ਹੈ ਵੀ ਇਹ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਆ ਵੀ ਜੇ ਇੱਕ ਵਾਰ ਧਰਨਾ ਲਾਉਣ ਦੀ ਸੋਚੋ, ਅਸੀਂ ਸਸਪੈਂਸ਼ਨ ਲੈਟਰ ਦੇ ਦਾਂਗੇ, ਤੁਸੀਂ ਐਗਜ਼ਾਮ ਨਹੀਂ ਦੇ ਸਕਦੇ। ਜੇ ਇੱਕ ਵਾਰ ਇਹਨਾਂ ਨੇ ਗੱਲ ਕਰਤੀ, ਅੱਗੇ ਵਾਸਤੇ ਸਾਰਿਆਂ ਨੂੰ ਕੰਨ ਹੋ ਜਾਣੇ ਵੀ ਹਾਂ ਵੀ ਇਹਨਾਂ ਤੇ ਸਸਪੈਂਸ਼ਨ ਲੈਟਰ ਦੇ ਦਿਓ ਇਹਨਾਂ ਨੂੰ, ਤੇ ਕੋਈ ਵਿਦਿਆਰਥੀ, ਕੋਈ ਸਟੂਡੈਂਟ ਲੀਡਰ ਕੋਈ ਹੱਕਾਂ ਦੀ ਗੱਲ ਨਹੀਂ ਕਰੂਗਾ ਇੱਥੇ। ਸੋ ਇਸ ਵਾਸਤੇ ਸਾਰੀ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੀ ਸਟੂਡੈਂਟ ਪੋਲੀਟੀਕਲ ਲੀਡਰਸ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਹੰਬੜਾ ਮਾਰਨਾ ਪੈਣਾ ਹੈ। ਜੇ ਅੱਜ ਇਹ ਨਾਦਰਸ਼ਾਹੀ ਫਰਮਾਨ ਨਾ ਵਾਪਸ ਲਏ, ਨਾ ਇਹਨਾਂ ਨੇ ਵਾਪਸ ਲਏ ਇਹ ਗੱਲ, ਤਾਂ ਫਿਰ ਇਹ ਸਾਰਾ ਪ੍ਰੈਜ਼ੀਡੈਂਟ ਅਥਾਰਟੀ ਨੇ ਮੰਨ ਲੈਣਾ ਹੈ। ਜਿਹੜਾ ਡਿਕਟੋਰੀਅਲ ਇਹਨਾਂ ਨੇ ਫੈਕਟਰ ਚਲਾਇਆ ਹੈ, ਜੋ ਡਿਕਟੋਰੀਅਲ ਰਵੱਈਆ ਇਹਨਾਂ ਨੇ ਅਪਣਾਇਆ ਹੈ, ਉਸ ਨੂੰ ਇਹ ਜਾਰੀ ਅੱਗੇ ਵੀ ਰੱਖਣਗੇ। ਜੇ ਅੱਜ ਸਾਡੇ ਤੇ ਹੀ ਹੈ, ਕੱਲ ਨੂੰ ਕਿਸੇ ਹੋਰ ਤੇ ਆ ਜਾਊਗੀ। ਸੋ ਇਹ ਅੜੀ ਜੋ ਯੂਨੀਵਰਸਿਟੀ ਨੇ ਪਕਾਣੀ ਸ਼ੁਰੂ ਕਰੀ ਹੈ, ਇਹਨਾਂ ਨੂੰ ਭਾਜੀ ਮੋੜ ਕੇ ਹਟਾਂਗੇ ਤੇ ਅੱਜ ਹੀ ਇਹਨਾਂ ਦਾ ਲੱਕ ਤੋੜ ਕੇ ਹਟਾਂਗੇ। ਵਿਦਿਆਰਥੀ ਏਕਤਾ ਜਿੰਦਾਬਾਦ, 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 ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਯੂਨੀਵਰਸਿਟੀ ਦੇ ਅੰਦਰ, ਯੂਨੀਵਰਸਿਟੀ ਜੋ ਸ਼ਬਦ ਪੈਦਾ ਹੋਇਆ ਯੂਨੀਵਰਸ, ਔਰ ਉੱਥੋਂ ਯੂਨੀਵਰਸਿਟੀ ਨਿਕਲੀ। ਪੂਰੀ ਦੁਨੀਆ ਦੀ ਗੱਲਾਂ ਤੁਸੀਂ ਯੂਨੀਵਰਸਿਟੀ 'ਚ ਕਰ ਸਕਦੇ ਹੋ, ਮਗਰ ਯੂਨੀਵਰਸਿਟੀ ਦੇ ਅੰਦਰ ਤੁਹਾਡੀ ਆਪਣੇ ਸਟੂਡੈਂਟਸ ਦੀ ਇੱਕ ਦੀ ਮੰਗ ਕਰਨੀ ਮੁਸ਼ਕਿਲ ਹੋ ਗਈ। ਔਰ ਇੰਨੀ ਮੁਸ਼ਕਿਲ ਹੋ ਗਈ ਹੈ, ਅਗਰ ਤੁਸੀਂ ਪ੍ਰੋਪਰ ਰਿਪਰੈਜ਼ੈਂਟੇਸ਼ਨ ਦੀ ਗੱਲ ਕਰਦੇ ਹੋ ਸਟੂਡੈਂਟਸ ਦੀ, ਤੇ ਤੁਹਾਡੇ 1 ਮਹੀਨੇ ਲਈ ਸਟੂਡੈਂਟਸ ਨੂੰ ਸਸਪੈਂਡ ਕੀਤਾ ਗਿਆ ਇਹ ਕਹਿ ਕੇ ਕਿ ਤੁਸੀਂ ਕੋਈ ਅੰਦੋਲਨ ਨਹੀਂ ਕਰੋਗੇ, ਤੁਸੀਂ ਕੋਈ ਅੱਗੇ ਲਾਮਬੰਦੀ ਨਹੀਂ ਕਰੋਗੇ, ਅਗਰ ਅੱਗੇ ਵੀ ਕੁਝ ਕਰੋਗੇ ਤੇ ਅੱਗੇ ਸਖਤ ਐਕਸ਼ਨ ਲਿੱਤੇ ਜਾਣਗੇ। ਇਸ ਤੋਂ ਵੱਡੀ ਬੇਸ਼ਰਮੀ ਦੀ ਕੋਈ ਗੱਲ ਕਿਸੇ ਵੀਸੀ ਵਾਸਤੇ ਹੋ ਨਹੀਂ ਸਕਦੀ ਕਿ ਉਹਨੂੰ ਆਪਣੇ ਸਟੂਡੈਂਟਸ ਨੂੰ ਸਸਪੈਂਡ ਕਰਨਾ ਪਏ ਇਸ ਕਰਕੇ ਕਿਉਂਕਿ ਉਹ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦੇ। ਦੋਸਤੋ, ਯੂਨੀਵਰਸਿਟੀਜ਼ ਦੇ ਅੰਦਰ ਤੇ ਇੰਨਾ ਸਪੇਸ ਹੋਣਾ ਚਾਹੀਦਾ ਹੈ ਕਿ ਦੁਨੀਆ ਦੇ ਕਿਸੇ ਜਗ੍ਹਾ ਦੀ ਗੱਲ ਕੀਤੀ ਜਾ ਸਕੇ। ਅੱਜ ਤੁਸੀਂ ਅਗਰ ਦੇਖਦੇ ਹੋ ਅਮਰੀਕਾ ਦੀ ਯੂਨੀਵਰਸਿਟੀਜ਼ ਦੇ ਅੰਦਰ ਕੀ ਪ੍ਰੋਟੈਸਟ ਹੋ ਰਹੇ ਨੇ, ਉਹ ਗਾਜ਼ਾ ਦੇ ਫੇਵਰ 'ਚ, ਇਜ਼ਰਾਈਲ ਔਰ ਗਾਜ਼ਾ ਦੀ ਲੜਾਈ ਦੇ ਉੱਪਰ ਪ੍ਰੋਟੈਸਟ ਹੋ ਰਹੇ ਨੇ ਕਿ ਨਹੀਂ ਉੱਥੇ ਜਿਹੜੇ ਲੋਕਾਂ ਦਾ ਕਤਲੇਆਮ ਹੋ ਰਿਹਾ ਗਲਤ ਹੋ ਰਿਹਾ। ਮਗਰ ਇਸ ਯੂਨੀਵਰਸਿਟੀ ਦੇ ਅੰਦਰ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੋ ਤੇ ਨਜਾਇਜ਼ ਹੋ। ਔਰ ਸ਼ਰਮ ਆਣੀ ਚਾਹੀਦੀ ਹੈ। ਮੈਂ ਤੇ ਬਾਰ-ਬਾਰ ਕਹਾਂਗਾ ਵੀਸੀ ਨੂੰ ਕਿ ਚਾਹੀਦਾ ਤੇ ਐਸਾ ਹੈ ਕਿ ਯੂਨੀਵਰਸਿਟੀ ਦੇ ਅੰਦਰ ਪੂਰਾ ਡੈਮੋਕ੍ਰੈਟਿਕ ਮਾਹੌਲ ਬਣੇ। ਅਗਰ ਕੋਈ ਸਟੂਡੈਂਟਸ ਅਗਰ ਕੋਈ ਗਲਤ ਆਵਾਜ਼ ਵੀ ਉਠਾਉਂਦੇ ਨੇ, ਗਲਤ ਮੰਗ ਵੀ ਰੱਖਦੇ ਨੇ, ਤੇ ਅਥਾਰਟੀਜ਼ ਨੂੰ ਚਾਹੀਦਾ ਕਿ ਉਹਨਾਂ ਨੂੰ ਬੁਲਾਏ, ਗੱਲਬਾਤ ਕਰੇ, ਸਮਝਾਏ। ਮਗਰ ਯੂਨੀਵਰਸਿਟੀ ਨੂੰ ਪਤਾ ਹੈ ਕਿ ਸਟੂਡੈਂਟਸ ਬਿਲਕੁਲ ਜਾਇਜ਼ ਮੰਗ ਉਠਾ ਰਹੇ ਨੇ, ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ ਤੇ ਉਹ ਹੁਣ ਪੋਲੀਟਿਕਲ ਐਕਸ਼ਨ ਲੈ ਰਹੇ ਨੇ ਕਿ ਇਹਨਾਂ ਨੂੰ ਸਜ਼ਾ ਦੇਣੀ ਸ਼ੁਰੂ ਕਰ ਦਿਓ। ਔਰ ਇਹ ਸੋਚ ਰਹੇ ਨੇ ਇਹ ਸਜ਼ਾ ਦੇ ਕੇ ਸਟੂਡੈਂਟਸ ਨੂੰ ਡਰਾ ਲੈਣਗੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪੰਜਾਬ ਯੂਨੀਵਰਸਿਟੀ ਦੇ ਅੰਦਰ ਜਿੰਨਾ ਤੁਸੀਂ ਸਜ਼ਾ ਦੋਗੇ ਉਹਨੇ ਜ਼ਿਆਦਾ ਸਟੂਡੈਂਟਸ ਲਾਮਬੰਦ ਹੋਣਗੇ। ਔਰ ਨਾ ਸਿਰਫ ਸਟੂਡੈਂਟਸ ਲਾਮਬੰਦ ਹੋਣਗੇ, ਸਿਵਲ ਸੁਸਾਇਟੀ ਵੀ ਨਾਲ ਲਾਮਬੰਦ ਹੋਏਗੀ, ਉਹ ਵੀ ਨਾਲ ਆਏਗੀ, ਮੋਢੇ ਦੇ ਮੋਢੇ ਲਗਾ ਕੇ ਉਹ ਵੀ ਅੰਦੋਲਨ ਦੇ ਵਿੱਚ ਪਾਰਟਿਸਿਪੇਟ ਕਰੇਗੀ। ਤੇ ਦੋਸਤੋ, ਮੈਂ ਜ਼ਿਆਦਾ ਲੰਬੀ ਗੱਲ ਨਾ ਕਰਾਂਗਾ ਕਿਉਂਕਿ ਹੋਰ ਬਹੁਤ ਬੁਲਾ ਰਹੇ ਨੇ। ਮੈਂ ਇੱਕੋ ਗੱਲ ਕਹਾਂਗਾ ਕਿ ਅਗਰ ਵੀਸੀ ਥੋੜੀ ਵੀ ਸ਼ਰਮ ਬਾਕੀ ਹੈ, ਇਮੀਡੀਏਟਲੀ ਆਪਣੇ ਐਕਸ਼ਨ ਨੂੰ ਰਿਵੋਕ ਕਰਨ ਔਰ ਜਿਹੜੀ ਸਟੂਡੈਂਟਸ ਦੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨਣ ਤਾਂ ਕਿ ਸਟੂਡੈਂਟਸ ਆਪਣੀ ਪੜ੍ਹਾਈ ਕੰਟੀਨਿਊ ਕਰ ਸਕਣ। ਦੋਸਤੋ, ਜਦੋਂ ਲੋਕਡਾਊਨ ਲੱਗਿਆ ਸੀ ਅਸੀਂ ਉਦੋਂ ਵੀ ਇਹ ਗੱਲ ਕਰਦੇ ਸੀ ਕਿ ਇਹ ਇੱਕ ਸਾਜ਼ਿਸ਼ ਆ, ਇਹ ਸਾਜ਼ਿਸ਼ ਦੇ ਤਹਿਤ ਤੁਹਾਡੇ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਉਦੋਂ ਅਸੀਂ ਕੁਝ ਸਟੂਡੈਂਟ ਸੀ ਜਿਨ੍ਹਾਂ ਨੇ ਹੋਸਟਲ ਨਹੀਂ ਛੱਡੇ ਸੀ। ਹੋਸਟਲ ਨਾ ਛੱਡਣ ਕਰਕੇ ਵੀ ਇੱਥੇ ਕਦੇ ਰੋਟੀ, ਕਦੇ ਮੈਸ ਬੰਦ ਕਰ ਦਿੱਤੀ ਜਾਂਦੀ ਸੀ, ਕਦੇ ਹੋਰ ਨੋਟਿਸ ਭੇਜੇ ਜਾਂਦੇ ਸੀ ਕਿ ਤੁਹਾਡੇ ਘਰੇ ਨੋਟਿਸ ਭੇਜਾਂਗੇ ਤੇ ਤੁਹਾਨੂੰ ਜਿਹੜਾ ਇੱਥੋਂ ਬਾਹਰ ਕੱਢਿਆ ਜਾਵੇਗਾ। ਉਸ ਤੋਂ ਬਾਅਦ ਜਦੋਂ ਇੱਕਦਮ ਯੂਨੀਵਰਸਿਟੀ ਖੁੱਲੀ, ਉਦੋਂ ਅਸੀਂ ਸਟੂਡੈਂਟ ਨੂੰ, ਜਦੋਂ ਪਾਰਸ਼ੀਅਲੀ ਖੁੱਲ ਗਈ ਸੀ ਯੂਨੀਵਰਸਿਟੀ, ਉਦੋਂ ਅਸੀਂ ਸਟੂਡੈਂਟ ਨੂੰ ਕਹਿ ਰਹੇ ਸੀ ਕਿ ਤੁਸੀਂ ਘਰਾਂ ਚੋਂ ਬਾਹਰ ਆ ਜਾਓ। ਇਹਨਾਂ ਦਾ ਇੱਕੋ ਇੱਕ ਜਿਹੜਾ ਜਿਵੇਂ ਮੋਦੀ ਸਰਕਾਰ ਨੇ ਵੀ ਕੀਤਾ ਤੇ ਇੱਥੇ ਵੀ ਹੋ ਰਿਹਾ,
ਕਿ ਇੱਕੋ ਇੱਕ ਏਜੰਡਾ ਸੀ ਕਿ ਜਿਹੜੀ ਲੈਗੇਸੀ ਪਿੱਛੋਂ ਚੱਲਦੀ ਆ ਰਹੀ ਸੀ, ਮੰਨ ਲਓ ਪਹਿਲਾਂ ਸਟੂਡੈਂਟਸ ਐਕਟਿਵਿਜ਼ਮ ਹੁੰਦਾ ਸੀ, ਅੱਗੇ ਦੀ ਅੱਗੇ ਸਟੂਡੈਂਟ ਇੱਕ ਦੂਜੇ ਤੋਂ ਸਿੱਖਦੇ ਸੀ, ਉਹ ਤੋੜਨਾ, ਇੱਕ ਤਰ੍ਹਾਂ ਦਾ ਸੁਹਾਗਾ ਫੇਰ ਕੇ ਇੱਕ ਨਵੀਂ ਪਨੀਰੀ ਲੈ ਕੇ ਆਉਣੀ ਆ। ਉਹ ਜਿਹੜੀ ਨਵੀਂ ਪਨੀਰੀ ਆਊਗੀ ਉਹਨਾਂ ਦੇ ਦਿਮਾਗਾਂ 'ਚ ਡਰ ਇਸ ਤਰੀਕੇ ਨਾਲ ਪਾਉਣੇ ਨੇ। ਅੱਜ ਇਹ ਰਿਜ਼ਰਵੇਸ਼ਨ ਪਾਲਿਸੀ ਦਾ ਮੁੱਦਾ, ਕੱਲ੍ਹ ਨੂੰ ਕੋਈ ਮੁੱਦਾ ਹੋਰ ਹੋ ਸਕਦਾ। ਸਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ 3 ਨੰਬਰ ਹੋਸਟਲ ਕੁੜੀਆਂ ਦਾ ਹੋਸਟਲ ਆ, ਜਿੱਥੇ ਜਿਹੜਾ ਕਿ ਖਾਣਾ ਗਲਤ ਪਰੋਸਣ ਦੇ ਕਰਕੇ ਕਈ ਕੁੜੀਆਂ ਨੇ ਜਿਹੜੀਆਂ ਬਿਮਾਰ ਹੋ ਗਈਆਂ ਸੀ। ਜੇ ਉਹ ਧਰਨਾ ਲਾਉਣ ਆਉਂਦੀਆਂ ਉਹਨਾਂ ਦੇ ਉੱਤੇ ਜੇ ਕੁਝ ਹੁੰਦਾ, ਕਈ ਵਾਰ ਕੀ ਹੁੰਦਾ ਆਪਾਂ ਗੈਸਟ ਚਾਰजेस ਤੇ ਹੋਸਟਲ ਵਗੈਰਾ ਕਈ ਵਾਰ ਅਪਲਾਈ ਕਰਦੇ ਨੇ, ਕਿਸੇ ਨੂੰ ਮਿਲ ਜਾਂਦਾ ਕਿਸੇ ਨੂੰ ਨਹੀਂ ਮਿਲਦਾ। ਕਈ ਵਾਰ ਹੁੰਦਾ ਕਿ ਤੁਹਾਡੇ ਤੋਂ ਪਹਿਲਾਂ ਕਿਸੇ ਘੱਟ ਮੈਰਿਟ ਵਾਲੇ ਨੂੰ ਹੋਸਟਲ ਮਿਲ ਜਾਂਦਾ। ਕਈ ਵਾਰ ਐਡਮਿਸ਼ਨਾਂ 'ਚ ਇਦਾਂ ਹੁੰਦਾ, ਕਈ ਇਦਾਂ ਦੇ ਜਿਹੜੇ ਰੈਗੂਲੇਸ਼ਨ ਹੁੰਦੇ ਨੇ, ਤੁਹਾਡੀ ਡਿਗਰੀ ਆਈ ਹੁੰਦੀ ਹੈ ਤੁਹਾਨੂੰ ਨਹੀਂ ਰਿਲੀਜ਼ ਕਰਦੇ। ਕਈ ਇਹੋ ਜਿਹੇ ਇਸ਼ੂ ਨੇ ਸਟੂਡੈਂਟਸ ਦੇ ਜਿਹਦੇ ਕਰਕੇ ਸਾਨੂੰ ਇੱਥੇ ਧਰਨਾ ਲਾਉਣਾ ਪੈਂਦਾ। ਜਿਹੜੇ ਆਹ ਆਰਡਰ ਨੇ, ਇਹ ਆਰਡਰ ਸਿਰਫ ਤੇ ਸਿਰਫ ਡਰਾਉਣ ਲਈ ਨੇ। ਹੁਣ ਐਨ ਮੌਕੇ ਤੇ ਜਦੋਂ ਪੇਪਰ ਆ ਗਏ, ਪੇਪਰਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਡਰਾਇਆ ਜਾਵੇਗਾ ਕਿ ਜਿਹੜੇ ਨਵੇਂ ਸਟੂਡੈਂਟ ਨੇ ਉਹ ਸ਼ਾਇਦ ਭੱਜ ਜਾਣਗੇ। ਇਹਨਾਂ ਨੂੰ ਦੱਸ ਦਈਏ ਕਿ ਹਾਥੀ ਜਿੰਦਾ ਲੱਖ ਦਾ ਹੁੰਦਾ ਤੇ ਮਰਿਆ 1.25 ਲੱਖ ਦਾ ਹੁੰਦਾ। ਜੇ ਇਹ ਇਦਾਂ ਦੀਆਂ ਗੱਲਾਂ ਕਰਨਗੇ, ਮਨਦੀਪ ਵੀਰੇ ਨੇ ਵੀ ਕਿਹਾ, ਤੇ ਅਗਰ ਇਹੋ ਜਿਹਾ ਕੁਝ ਹੋਵੇਗਾ, ਸਾਡੀ ਅੱਜ ਦੀ ਡਿਮਾਂਡ ਇਹੀ ਆ ਕਿ ਇਮੀਡੀਏਟ ਇਫੈਕਟ ਜਿਹੜੇ ਆਰਡਰ ਨੇ, ਸਸਪੈਂਸ਼ਨ ਆਰਡਰ ਨੇ, 7 ਸਟੂਡੈਂਟ 7 ਦੇ ਨੇ, ਇੱਕ ਐਸਐਸ ਦਾ ਸੰਦੀਪ ਆ, ਇਹਨਾਂ ਨੂੰ ਰਿਵੋਕ ਕੀਤਾ ਜਾਵੇ। ਤੇ ਦੂਜੀ ਗੱਲ ਇਹ ਵੀ ਦੱਸੀ ਜਾਵੇ ਕਿਹੜਾ ਅਥਾਰਟੀ 'ਚ ਇਹੋ ਜਿਹਾ ਬੰਦਾ ਬੈਠਾ, ਕੀ ਮਜਬੂਰੀ ਆ ਜਿਹਨੂੰ ਇਹ ਸਸਪੈਂਸ਼ਨ ਆਰਡਰ ਦੇਣੇ ਪਏ ਸਟੂਡੈਂਟਸ ਦੇ। ਇਹੀ ਜੀ ਅੱਜ ਤੱਕ ਇਤਿਹਾਸ ਕਦੇ ਨਹੀਂ ਹੋਇਆ ਹੈਗਾ। ਇੱਥੋਂ ਤੱਕ ਕਿ ਜਦੋਂ 11 ਅਪ੍ਰੈਲ 2017 ਨੂੰ ਇਨਸੀਡੈਂਟ ਹੋਇਆ ਸੀ, ਇੱਥੇ ਪੁਲਿਸ ਵਾਲਿਆਂ ਵੱਲੋਂ ਵੀ ਸਟੂਡੈਂਟ ਦੀ ਕੁੱਟਮਾਰ ਕੀਤੀ ਗਈ ਸੀ ਤੇ ਰਿਐਕਸ਼ਨ ਤੇ ਸਟੂਡੈਂਟ ਤੋਂ ਵੀ ਜਿਹੜਾ ਪੱਥਰ ਚਲਾਏ ਗਏ ਸੀ। ਉਦੋਂ ਵੀ ਇਹ ਹੋਇਆ ਸੀ ਕਿ ਉਦੋਂ ਵੀ ਯੂਨੀਵਰਸਿਟੀ ਨੇ ਪੁਲਿਸ ਦੀ ਇੰਟਰਫੇਰੈਂਸ ਹੋਈ ਸੀ, FIR ਹੋਈ ਸੀ। ਉਦੋਂ ਵੀ ਇਹ ਨਹੀਂ ਹੋਇਆ ਕਿ ਸਟੂਡੈਂਟ ਨੂੰ ਸਸਪੈਂਡ ਕੀਤਾ ਜਾਵੇ। ਇਹ ਜਿਹੜੇ ਆਰਡਰ ਨੇ ਇਹ ਅੱਜ ਦੇ ਨਹੀਂ ਹੈਗੇ। ਗੱਲ ਕਰੀਏ ਜਦੋਂ ਮੋਦੀ ਸਰਕਾਰ ਆਈ ਆ, ਅੰਬੇਡਕਰ ਪੇਰੀਅਰ ਸਰਕਲ ਪੂਨੇ IIT ਦੇ ਵਿੱਚ ਸੀ ਜਿਹੜਾ, ਉੱਥੇ ਜਦੋਂ ਸਟੂਡੈਂਟਸ ਦੀ ਜਿਹੜੀ ਆਰਗੇਨਾਈਜੇਸ਼ਨ ਬੈਨ ਕੀਤੀ ਗਈ ਸੀ, ਉਸ ਤੋਂ ਬਾਅਦ ਰੋਹਿਤ ਵੇਮੁਲਾ ਇਨਸੀਡੈਂਟ ਹੋਇਆ, ਫਿਰ JNU ਦੇ ਵਿੱਚ ਆਏ, ਤੇ ਜਦੋਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਨਹੀਂ ਹੋਈਆਂ ਸੈਨੇਟ ਦੀਆਂ ਲੋਕਡਾਊਨ ਤੋਂ ਬਾਅਦ ਇੱਕਦਮ, ਕਿਉਂਕਿ ਇਹਨਾਂ ਨੂੰ ਪਤਾ ਸੀ ਲੋਕ ਘਰਾਂ 'ਚ ਨੇ, ਸਟੂਡੈਂਟ ਆ ਨਹੀਂ ਰਹੇ ਹੈਗੇ, ਤਾਂ ਉਹਨਾਂ ਦੀਆਂ ਹੈਬਿਟਸ ਵੀ ਚੇਂਜ ਹੋ ਗਈਆਂ ਨੇ। ਆ ਸੋਸ਼ਲ ਮੀਡੀਆ, ਨੈਟਫਲਿਕਸ, ਵਾਟਐਵਰ ਜੋ ਵੀ ਹੈਗਾ ਨੇ, ਕਿ ਸਟੂਡੈਂਟਸ ਆ ਨਹੀਂ ਰਹੇ, ਉਹਨਾਂ ਨੂੰ ਡਰਾਵਾਂਗੇ। ਉਦੋਂ ਹੀ ਅਸੀਂ ਗੱਲ ਕਰਦੇ ਹੁੰਦੇ ਸੀ ਸੈਨੇਟ ਦੀਆਂ, ਜਦੋਂ ਇਲੈਕਸ਼ਨ ਨਹੀਂ ਹੋ ਰਹੀਆਂ ਸੀ, ਕਿ ਵੀ ਇਹ ਕੁਛ ਨਾ ਕੁਛ ਇਦਾਂ ਦਾ ਹੀ ਸੋਚ ਰਹੇ ਨੇ। ਅਗਲੀ ਵਾਰੀ ਪੰਜਾਬ ਦੀ ਆ, ਪੰਜਾਬ ਯੂਨੀਵਰਸਿਟੀ ਦੀ ਆ। 28 ਅਗਸਤ 2019 ਨੂੰ ਜਿਹੜੇ ਪ੍ਰੋਫੈਸਰ ਨੇ, ਪ੍ਰੋਫੈਸਰਾਂ ਦੇ ਦਿਮਾਗਾਂ ਤੇ ਇੱਕ ਗੱਲ ਜਾਣੀ ਚਾਹੀਦੀ ਆ ਕਿ ਤੁਹਾਡੇ ਵੀ ਡੈਮੋਕ੍ਰੈਟਿਕ ਰਾਈਟ ਦਾ ਜਿਹੜਾ ਮਸਲਾ ਹੈਗਾ। 28 ਅਗਸਤ 2018 ਸੀ ਜਾਂ 19 ਸੀ, ਜਦੋਂ ਪ੍ਰੋਫੈਸਰ ਮੈਨੂਅਲ ਲਾਹਰ DSW ਸੀ, ਉਹਨਾਂ ਨੂੰ ਅਨਡੈਮੋਕ੍ਰੈਟਿਕ ਤਰੀਕੇ ਨਾਲ ਉਤਾਰਿਆ ਗਿਆ ਸੀ। ਉਦੋਂ ਵੀ ਸਾਰੇ ਸਟੂਡੈਂਟਸ ਨੇ ਇਕੱਠੇ ਹੋ ਕੇ DSW ਦਾ ਜਿਹੜਾ ਦਫ਼ਤਰ ਆ ਬੰਦ ਕਰਕੇ 3 ਦਿਨਾਂ ਤੱਕ ਨਵਾਂ ਜਿਹੜਾ DSW ਅਪਾਇੰਟ ਕੀਤਾ ਸੀ ਗੈਰ ਕਾਨੂੰਨੀ ਤਰੀਕੇ ਨਾਲ, ਉਹ ਦਫ਼ਤਰ ਘੇਰ ਕੇ ਉਹਨੂੰ ਉੱਥੇ ਐਂਟਰ ਨਹੀਂ ਕਰਨ ਦਿੱਤਾ ਗਿਆ ਸੀ। ਤੇ ਉਦੋਂ ਵੀ ਅਸੀਂ ਉਹਨਾਂ ਦੇ ਪ੍ਰੋਫੈਸਰ ਸਾਹਿਬ ਦੇ ਨਾਲ ਵੀ ਖੜੇ ਸੀ, ਕਿਉਂਕਿ ਅਨਡੈਮੋਕ੍ਰੈਟਿਕ ਡਿਸੀਜਨ ਸੀ। ਜਿਹੜਾ ਇੱਕ ਨੋਟਿਸ ਰਜਿਸਟਰ ਵੱਲੋਂ ਕੱਢਿਆ ਗਿਆ ਪਰਸੋਂ, ਉਹ ਲੱਗਿਆ ਹੋਇਆ ਨੋਟਿਸ ਦੀਆਂ ਤੁਸੀਂ ਲਾਈਨਾਂ ਦੇਖ ਲਓ। ਪਹਿਲੀ ਲਾਈਨ ਆ ਕਿ ਤੁਹਾਨੂੰ ਪਰਮਿਸ਼ਨ ਲੈਣੀ ਪਵੇਗੀ ਧਰਨਾ ਦੇਣ ਦੇ ਲਈ, ਫਿਰ ਤਾਂ ਅਸੀਂ ਘਰੀ ਬੈਠ ਕੇ ਆਪਣਾ ਇਤਰਾਜ਼ ਜਿਹੜਾ ਕਰ ਲਿਆ ਕਰਾਂਗੇ ਵੀ ਹਾਂ ਸਾਨੂੰ ਤੁਹਾਡੇ ਨਾਲ ਨਾਰਾਜ਼ਗੀ ਆ। ਦੂਜਾ ਕਿ ਜਿਹੜੇ ਸਲੋਗਨ ਨੇ ਉਹ ਵੀ ਤੁਸੀਂ ਸਾਡੇ ਹਿਸਾਬ ਨਾਲ, ਇਹਦਾ ਮਤਲਬ ਕਿ ਯੂਨੀਵਰਸਿਟੀ ਕੋਈ ਵਰਕਸ਼ਾਪ ਕਰਾਇਆ ਕਰੂਗੀ ਸਲੋਗਨ ਦੀ, ਕਿ ਵੀ ਆਹ ਸਲੋਗਨ ਹੋਣੇ ਚਾਹੀਦੇ ਨੇ, ਕਿ ਅਸੀਂ ਫਿਰ ਇੱਥੇ ਅਪਲਾਈ ਕਰਿਆ ਕਰਾਂਗੇ ਜੀ ਅੱਜ ਅਸੀਂ ਜਿਹੜਾ ਧਰਨਾ ਲਾਉਣਾ BC ਦੇ ਖਿਲਾਫ ਲਾਉਣਾ, ਫਿਰ BC ਵਾਲੇ ਨੋਟਿਸ ਸਾਨੂੰ ਦਿਆ ਕਰਨਗੇ, ਅਸੀਂ ਅੱਜ ਡੀਨ ਦੇ ਖਿਲਾਫ ਲਾਉਣਾ। ਇਹੋ ਜਿਹੇ ਸਲੋਗਨ ਵੀ ਇਹਨਾਂ ਦੇ ਹਿਸਾਬ ਨਾਲ। ਤੇ ਉਹ ਜਿਹੜਾ ਨੋਟਿਸ ਆ ਇਕੱਲਾ ਸਟੂਡੈਂਟਸ ਵਾਸਤੇ ਨਹੀਂ ਹੈਗਾ, ਇੰਪਲੋਈਜ਼ ਨੇ, ਚਾਹੇ ਉਹ ਟੀਚਰਸ ਹੋ ਗਏ, ਨੌਨ ਟੀਚਿੰਗ ਵਾਲੇ ਹੋ ਗਏ, ਉਹਨਾਂ ਦੇ ਖਿਲਾਫ ਹੀ ਹੋਊਗਾ, ਕਿਉਂਕਿ ਸਿਕਿਉਰਿਟੀ ਵਾਲੇ ਵੀ ਕਈ ਵਾਰ ਇੱਥੇ ਧਰਨੇ ਦੇਣ ਲਈ ਆਏ ਨੇ, ਹੋਰ ਜਿਹੜੇ ਨੇ ਸਾਰੇ ਧਰਨੇ ਦੇਣ ਲਈ ਆਏ ਨੇ, ਉਹ ਸਾਰਿਆਂ ਦੇ ਖਿਲਾਫ ਹੋਊਗਾ। ਇਸ ਕਰਕੇ ਸਾਰਿਆਂ ਨੂੰ ਡਟ ਕੇ ਇੱਥੇ ਖੜਨ ਦੀ ਲੋੜ ਆ। ਜਦੋਂ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ ਸੀ, ਜਿਹੜੇ ਅੱਜ ਵੀ ਸੈਨੇਟ ਦੇ ਮੈਂਬਰ ਨੇ ਕਈ ਵਾਰ ਇੱਥੇ ਕਹਿ ਕੇ ਜਾਂਦੇ ਨੇ, ਉਹ ਉਸ ਦਾ ਰਿਮਲ ਦੱਸ ਰਿਹਾ ਸੀ ਕਿ ਸਾਨੂੰ ਮੀਟਿੰਗ 'ਚ ਕਿਹਾ ਵੀ ਤੁਸੀਂ ਤਾਂ 4 ਕੇ ਜਾਣੇ ਹੋ। ਉਹ ਪਹਿਲਾਂ ਵੀ ਇਤਿਹਾਸ 'ਚ ਹੋਏ ਸੀ, ਜਦੋਂ ਜ਼ਕਰੀਆ ਖਾਨ ਨੇ ਕਿਹਾ ਸੀ ਕਿ ਥੋੜੀ ਰਹਿ ਗਏ ਨੇ, ਮੁੱਕ ਗਏ ਨੇ, ਉਦੋਂ ਵੀ ਬੰਦੇ ਆਏ ਸੀ। ਉਹ ਆ ਕਿ ਇੱਥੇ ਮੁੱਕੇ ਨਹੀਂ ਹੈਗੇ, ਬੰਦੇ ਆਉਣਗੇ, ਹੋਰ ਵੀ ਪੰਜਾਬ ਤੋਂ ਹੋਣਗੇ, ਹੋਰ ਵੀ ਦਾਖਲੇ ਹੋਣਗੇ, ਅਸੀਂ ਕੰਪੇਅਰ ਕਰ ਕਰਕੇ ਲੈ ਕੇ ਆਵਾਂਗੇ। ਜਿਹੜੀ ਗੱਲ ਆਊਟਸਾਈਡਰ ਦੀ ਗੱਲ ਕਰਦੇ ਨੇ, ਆਊਟਸਾਈਡਰ ਜਦੋਂ ਇਹ ਆਪਣੇ BJP ਦੇ ਜਿਹੜੇ ਬੰਦਿਆਂ ਦੀਆਂ ਕਿਸੇ ਦੀ ਇੱਥੇ ਬਰਸੀ ਮਨਾਉਂਦੇ ਨੇ, ਉਹ ਵੀ ਆਊਟਸਾਈਡਰ ਨੇ, ਪੁਲਿਸ ਵਾਲੇ ਵੀ ਆਊਟਸਾਈਡਰ ਨੇ। ਪੁਲਿਸ ਦੀ ਐਂਟਰੀ ਯੂਨੀਵਰਸਿਟੀ 'ਚ ਨਹੀਂ ਹੁੰਦੀ ਹੈਗੀ, ਇੱਥੇ ਦੀ ਆਪਣੀ ਸਿਕਿਉਰਿਟੀ ਹੈਗੀ ਆ, ਸਿਕਿਉਰਿਟੀ ਕੰਟਰੋਲ ਨਹੀਂ ਕੀਤਾ ਜਾਂਦਾ ਤਾਂ ਹੋਰ ਨਵੀਂ ਚੇਂਜ ਕਰ ਦਿੱਤੀ ਜਾਵੇ। ਤੇ ਇਸ ਕਰਕੇ ਸਾਨੂੰ ਇਹ ਜਿਹੜੇ ਅਨਡੈਮੋਕ੍ਰੈਟਿਕ ਡਿਸੀਜਨ ਆ, ਇਹਨੂੰ ਅੱਜ ਇਮੀਡੀਏਟ ਇਫੈਕਟ ਤੋਂ ਇਹਨੂੰ ਕੈਂਸਲ ਕਰ ਦੇਣਾ ਚਾਹੀਦਾ, ਰਿਵੋਕ ਕਰ ਦੇਣਾ ਚਾਹੀਦਾ। ਤੇ ਦੂਜੀ ਗੱਲ ਇਸ ਤੋਂ ਇਲਾਵਾ, ਜੇ ਰਿਵੋਕ ਨਹੀਂ ਹੁੰਦੇ ਹੈਗੇ
ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਮੰਨ ਲਓ ਤੁਸੀਂ ਸਟੂਡੈਂਟ ਨੂੰ ਕਿਹਾ ਹੋਸਟਲ ਨਹੀਂ ਪੜੋਗੇ, ਅਸੀਂ ਹੋਸਟਲਾਂ ਦੇ ਕਿਸੇ ਨੇ ਲੋਕ ਲਾਏ ਆ, ਅਸੀਂ ਆਪ ਭੰਨ ਕੇ ਆਵਾਂਗੇ। ਫਿਰ ਇਹਨਾਂ ਨੇ ਇਹ ਕਿਹਾ ਕਿ ਐਗਜ਼ਾਮੀਨੇਸ਼ਨ 'ਚ ਨਹੀਂ ਐਂਟਰ ਕਰ ਦੇਣਾ, ਤਾਂ ਉਹ ਐਗਜ਼ਾਮੀਨੇਸ਼ਨ 'ਚ ਵੀ ਸਟੂਡੈਂਟ ਨੂੰ ਬਿਠਾ ਕੇ ਆਵਾਂਗੇ। ਤੇ ਇਹ ਸਾਡਾ ਜਿਹੜਾ ਹੈਗਾ, ਜਾਂ ਤਾਂ ਤੁਸੀਂ ਖੁਦ ਰਿਵੋਕ ਕਰ ਦਿਓ, ਨਹੀਂ ਫਿਰ ਗੱਲ ਵਧੂਗੀ। ਬਸ ਇੰਨੀ ਗੱਲ ਕਹਿੰਦਾ ਹੋਇਆ ਕਿ ਸਾਨੂੰ ਇੱਥੇ ਇਕੱਠੇ ਹੋਣਾ ਚਾਹੀਦਾ। ਕਦੇ ਅਸੀਂ ਖਤਮ ਨਹੀਂ ਹੋਵਾਂਗੇ। ਇੱਕ ਖਤਮ ਕਰੋਗੇ 10 ਹੋਰ ਆਉਣਗੇ, ਸਾਡੇ ਹੜ ਹੋਰ ਆਉਂਦੇ ਰਹਿਣਗੇ। ਤੇ ਮੈਂ ਦੂਜੀ ਗੱਲ ਇੱਕ ਥੋੜਾ ਹਿਸਟਰੀ ਰਿਮਾਈਂਡ ਕਰਾਉਣਾ ਚਾਹੂੰਗਾ ਆਪਦੀ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿੰਨੇ ਵੀ ਅੱਜ ਤੱਕ ਇੱਥੇ ਰਹੇ ਨੇ, ਸਾਡਾ ਇਤਿਹਾਸ ਰਿਹਾ ਪੁਰਾਣੇ ਟਾਈਮ ਦਾ। ਦੇਖ ਲਿਓ, ਭਾਵੇਂ 2014 ਦੇ ਪ੍ਰੋਟੈਸਟ ਸੀ, 16 ਦੇ ਸੀ, 17 ਦੇ ਸੀ, 18 ਦੇ ਸੀ, ਭਾਵੇਂ ਲੋਕਡਾਊਨ ਦੇ ਸੀਗੇ, ਭਾਵੇਂ ਲਾਇਬ੍ਰੇਰੀ ਟਾਈਮ ਦੇ ਸੀਗੇ, ਭਾਵੇਂ ਯੂਨੀਵਰਸਿਟੀ ਰੀਓਪਨਿੰਗ ਦੀ ਸੀਗੀ। ਹਰ ਵਾਰੀ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰ ਵਾਰੀ ਤੁਸੀਂ ਇਹ ਤੁਗਲਕੀ ਫਰਮਾਨ ਕੱਢੇ ਨੇ। ਅਸੀਂ ਯਾਦ ਕਰਾਉਣਾ ਚਾਹਾਂਗੇ ਤੁਹਾਨੂੰ, ਅਸੀਂ ਉਸ ਪੜ੍ਹੇ ਸੀਗੇ, ਅਸੀਂ ਉਦੋਂ ਤੁਹਾਡੇ ਜਿਹੜੇ ਫਰਮਾਨ ਸੀਗੇ ਅਸੀਂ ਪੜ੍ਹੇ ਸੀ। ਅੱਗੇ ਵੀ ਜਿਹੜੇ ਤੁਗਲਕੀ ਫਰਮਾਨ ਕੱਢੋਗੇ ਅਸੀਂ ਪੜ੍ਹਦੇ ਰਵਾਂਗੇ। ਤੇ ਲਾਸਟ 'ਚ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਇਹ ਸਮਝਦੇ ਨੇ ਜਿਹੜੇ ਇੱਥੇ ਬੈਠੇ ਨੇ ਤਲੇ ਚੱਟ ਕੇ ਜਿਹੜੇ ਇੱਥੇ ਆਏ ਹੋਏ ਨੇ, ਇਹਨਾਂ ਨੂੰ ਸਿਰਫ ਇੱਕ ਗੱਲ ਲੱਗਦੀ ਹੈ ਵੀ ਅਸੀਂ ਇੱਥੇ ਆ ਗਏ, ਸਾਡਾ ਕੋਈ ਕੁਝ ਨਹੀਂ ਉਖਾੜ ਸਕਦਾ। ਜਦੋਂ ਲੋਕਾਂ ਦਾ ਹੜ ਆਉਂਦਾ ਹੈ, ਤੁਹਾਡੇ ਵਰਗੇ ਛੱਡੋ, ਹਿਟਲਰ ਵਰਗੇ ਨਹੀਂ ਰਹੇ ਤੁਸੀਂ, ਤਾਂ ਚੀਜ਼ ਕੀ ਉਹਨਾਂ ਮੁਰੇ, ਜਦੋਂ ਉਹ ਨਹੀਂ ਰਹੇ, ਆਪਦੀ ਇੱਜ਼ਤ ਆਪਦੇ ਹੱਥ ਰੱਖੋ, ਵਿਦਿਆਰਥੀਆਂ ਨੂੰ ਮਜਬੂਰ ਨਾ ਕਰੋ। ਜੇ ਵਿਦਿਆਰਥੀ ਮਜਬੂਰ ਹੋ ਗਏ ਤਾਂ ਜਿੰਨੇ ਤੁਹਾਡੇ ਇੱਥੇ ਆਫਿਸ ਬੈਠੇ ਨੇ ਸਾਰੇ ਭੱਜੋਗੇ ਇੱਥੋਂ। ਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੂੰਗਾ ਲਾਸਟ 'ਚ, ਜਿੰਨੇ ਸਾਡੇ ਬੱਚੇ ਨੇ, ਜਿੰਨੇ ਸਾਡੇ ਸਟੂਡੈਂਟ, ਸਾਡੇ ਸਾਥੀ ਨੇ ਜਿਹੜੇ ਤੁਸੀਂ ਡਿਟੇਨ ਕੀਤੇ ਨੇ, ਜਲਦੀ ਰਿਵੋਕ ਕਰੋ। ਨਹੀਂ ਕਰੋਗੇ ਤਾਂ ਇਸ ਤੋਂ ਵੀ ਵੱਡਾ ਅਸੀਂ ਇੱਥੇ ਹੋਰ ਪ੍ਰੋਟੈਸਟ ਕਰਾਂਗੇ। ਤਾਂ ਮੈਂ ਚਾਹੁੰਦਾ, ਅਪੀਲ ਕਰਦਾ, ਜਿੰਨੇ ਇੱਥੇ ਸਾਰੇ ਪਹੁੰਚੇ ਹੋਏ ਸਾਡੇ ਸਾਥੀ ਨੇ, ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ, ਅਗਲੀ ਵਾਰੀ ਜਦੋਂ ਆਉਂਗੇ ਨਾ, ਇਕੱਲੇ ਨਹੀਂ ਆਉਣਾ, ਨਾਲ ਹੋਰ ਬੱਚੇ ਲੈ ਕੇ ਆਉਣਾ, ਹੋਰ ਸਟੂਡੈਂਟਸ ਨੂੰ ਪਤਾ ਲੱਗੇ ਵੀ ਉਹਨਾਂ ਨਾਲ, ਉਹਨਾਂ ਦੇ ਸਾਥੀਆਂ ਨਾਲ ਕਿਵੇਂ ਧੱਕਾ ਇੱਥੇ ਹੋ ਰਿਹਾ। ਤੇ ਆਹੀ ਗੱਲ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਐਵੇਂ ਹੀ ਅਸੀਂ ਆਪਦੇ ਜਿਹੜੇ ਹੱਕ ਨੇ ਬਚਾਉਂਦੇ ਰਹੀਏ, ਐਵੇਂ ਹੀ ਅਸੀਂ ਲੜਦੇ ਰਹੀਏ। ਜਿੱਤ ਲੜਦੇ ਲੋਕਾਂ ਦੀ ਹੋਊਗੀ, ਹਮੇਸ਼ਾ ਹੁੰਦੀ ਆਈ ਤੇ ਹੁੰਦੀ ਰਹੂਗੀ। ਵੀ ਆਊਟਸਾਈਡ ਦਾ ਵੀ ਉਹਨਾਂ ਨੇ ਐਜੂਕੇਸ਼ਨ ਕੀਤਾ ਸੀ, ਐ ਸਿਕਿਉਰਿਟੀ ਕੰਸਰਨ ਕਰਕੇ ਅਸੀਂ ਸਭ ਕੁਝ ਕਰ ਰਹੇ ਹਾਂ। ਪਰ ਇਹ ਸਿਕਿਉਰਿਟੀ ਕੰਸਰਨ ਸਿਰਫ ਸਟੂਡੈਂਟ ਨੂੰ ਲੈਤੀ, ਸਟੂਡੈਂਟ ਦਾ ਟਿਕਾਇਆ ਸੀ। ਅੰਦਰ ਜਦੋਂ ਆਰਐਸਐਸ ਦੇ ਪੂਰੇ ਇੱਥੇ ਆ ਕੇ ਮੀਟਿੰਗਾਂ ਕਰਾਉਂਦੇ ਆ, ਜਦੋਂ ਬੀਜੇਪੀ ਆਰਐਸਐਸ ਦੇ ਮੰਤਰ ਬਣਾਉਂਦੇ ਪ੍ਰੋਗਰਾਮ ਬਾਹਰੋਂ ਭੀੜ ਲੈ ਕੇ ਆਉਂਦੇ ਇੱਥੇ ਯਾਤਰਾਵਾਂ ਕੱਢਣ ਵਾਸਤੇ, ਉਦੋਂ ਇੰਨੇ ਸਿਕਿਉਰਿਟੀ ਕੰਸਰਨ ਦਿਖਦੇ ਨਹੀਂ। ਸਿਰਫ ਜਦੋਂ ਇੱਕ ਪੀਸਫੁਲ ਤੇ ਮੈਂ ਡੀਸੀ ਮੈਡਮ ਨੂੰ ਕਹਿਣਾ ਚਾਹੁੰਦਾ, ਜੇ ਉਹਨੂੰ ਭੁਲੇਖਾ ਵੀ ਇਹ ਯੂਨੀਵਰਸਿਟੀ ਤੇਰੇ ਘਰ ਤੋਂ ਚੱਲਦੀ ਆ ਜਾਂ ਕਿਸੇ ਸੈਨੇਟ ਮੈਂਬਰ ਦੇ ਘਰ ਤੋਂ ਚੱਲਦੀ ਆ, ਤਾਂ ਇਹ ਉਹਨਾਂ ਦਾ ਬਹੁਤ ਵੱਡਾ ਵਹਿਮ ਹੈ। ਇਹ ਯੂਨੀਵਰਸਿਟੀ ਸਟੂਡੈਂਟਸ ਦੀ ਹੈ, ਇਹ ਯੂਨੀਵਰਸਿਟੀ ਦੇ ਪੰਜਾਬ ਦੀ ਹੈ, ਤੇ ਯੂਨੀਵਰਸਿਟੀ ਸਾਡੀ ਹੈ। ਜੇ ਇਹਨਾਂ ਦਾ ਵੀ ਕੋਈ ਵੀ ਭੁਲੇਖਾ ਤਾਂ ਸਟੂਡੈਂਟ ਕੱਢਣ ਨੂੰ ਤਿਆਰ ਨੇ। ਅਸੀਂ ਵੀ ਪਹਿਲਾਂ ਵੀ ਇਹਨਾਂ ਨੂੰ ਕੁਰਸੀਆਂ ਤੋਂ ਲਾਇਆ ਏ। ਕਦੇ ਵੀ ਯੂਨੀਵਰਸਿਟੀ ਦਾ ਇਤਿਹਾਸ ਵੇਖ ਲਿਓ ਸਟੂਡੈਂਟਸ ਦਾ, ਜਦੋਂ ਵੀ ਇਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਏ ਤੇ ਇਹਨਾਂ ਨੂੰ ਝੁਕਣਾ ਪਿਆ ਏ। ਦੋਸਤੋ, ਪਹਿਲਾਂ ਵੀ ਸਾਰੇ ਮੇਰੇ ਭਰਾਵਾਂ ਨੇ ਗੱਲਾਂ ਤੁਹਾਨੂੰ ਦੱਸੀਆਂ ਹੀ ਨੇ। ਦਿੱਲੀ ਧਰਨਾ ਲੜਿਆ, ਧਰਨੇ 'ਚ ਬੈਠੀ 229 ਦਿਨ ਆਪਣੇ ਹੱਕਾਂ ਲਈ, ਅਧਿਕਾਰਾਂ ਲਈ। ਪਰ ਮੈਨੂੰ ਹੁਣ ਸੁਣਨ ਵਿੱਚ ਆਇਆ ਕਿ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਕਿ ਇਦਾਂ ਜੋ ਤੁਸੀਂ ਧਰਨੇ ਲਾਉਂਦੇ ਹੋ, ਪ੍ਰੋਟੈਸਟ ਕਰਦੇ ਹੋ, ਹੱਕ ਮੰਗਦੇ ਹੋ, ਤਾਂ ਯੂਨੀਵਰਸਿਟੀ ਦਾ ਨਾਮ ਖਰਾਬ ਹੁੰਦਾ ਹੈ। ਪਹਿਲਾਂ ਤਾਂ ਮੈਂ ਤੁਹਾਡੇ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿਦਾ, ਔਰ ਜੋ ਵੀ ਇਹਦੇ ਵਿੱਚ ਸਾਜ਼ਿਸ਼ ਵਿੱਚ ਸ਼ਾਮਿਲ ਹੈਗਾ, ਭਾਵੇਂ ਸਰਕਾਰ ਹੈਗੀ, ਭਾਵੇਂ ਪ੍ਰਸ਼ਾਸਨ ਸਰਕਾਰ ਵੱਲੋਂ ਜਾਂ ਚਾਹੇ ਪੁਲਿਸ ਪ੍ਰਸ਼ਾਸਨ ਵੱਲੋਂ, ਜਿਨ੍ਹਾਂ ਦੀ ਵੀ ਇਹ ਸਟ੍ਰੈਟਜੀ ਜਾਂ ਸ਼ਰਾਰਤ ਨਾਲ ਇਹ ਹੋ ਰਿਹਾ ਹੈ, ਉਹਨਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈਗਾ ਕਿ ਸਟੂਡੈਂਟ ਹੀ ਨਾ ਬਿਊਟੀਫਿਕੇਸ਼ਨ ਹੈਗੀ ਹੈ ਯੂਨੀਵਰਸਿਟੀ ਦੀ। ਜਿਸ ਯੂਨੀਵਰਸਿਟੀ ਦੇ ਵਿੱਚ ਡਿਸੈਂਟ ਨਹੀਂ ਹੋਊਗਾ, ਵਿਰੋਧ ਨਹੀਂ ਹੋਊਗਾ, ਹੱਕਾਂ ਦੀ ਮੰਗ ਨਹੀਂ ਹੋਗੀ, ਫਿਰ ਤਾਂ ਡਿਕਟੇਟਰਸ਼ਿਪ ਹੋਗੀ, ਫਿਰ ਤਾਂ ਯੂਨੀਵਰਸਿਟੀ ਵਿੱਚ ਯੂਨੀਵਰਸ ਰਿਹਾ ਹੀ ਨਹੀਂ। ਯੂਨੀਵਰਸ ਦਾ ਮਤਲਬ ਕੀ ਹੈ? ਹਰ ਵਿਚਾਰਧਾਰਾ, ਹਰ ਤਰੀਕੇ ਦੇ ਲੋਕ, ਉੱਪਰ ਦੇ ਥੱਲੇ, ਗਰੀਬ ਲੋਕ, ਪਿਛੜੇ ਲੋਕ, ਸਾਰੇ ਆ ਕੇ ਆਪਣੇ ਹੱਕ ਅਧਿਕਾਰਾਂ ਦੀ ਮੰਗ ਕਰਨ। ਔਰ ਮੈਂ ਇਨਸ਼ੋਰ ਕਰਦੀ ਹਾਂ ਤੁਹਾਨੂੰ ਕਿ ਮੈਂ ਜਿੱਦਾਂ ਆਪਣੀ ਲੜਾਈ ਲੜੀ, ਮੈਂ ਪ੍ਰਸ਼ਾਸਨ ਨੂੰ ਝੁਕਾਇਆ, ਮੈਂ ਉਹਨਾਂ ਦੇ ਅੱਗੇ ਗੋਡੇ ਨਹੀਂ ਟੇਕੇ, ਮੈਂ ਆਪਣੀ ਲੜਾਈ ਪੂਰੀ ਬੁਲੰਦੀਆਂ ਨਾਲ ਲੜੀ। ਔਰ ਉਹਦਾ ਇਹ ਹੋਇਆ ਐਂਡ 'ਚ ਸੋਲੂਸ਼ਨ ਕਿ ਜਿਹੜੀ ਪ੍ਰਿੰਸੀਪਲ ਸੀਗੀ ਜਿਹਨੇ ਮੇਰੇ ਨਾਲ ਧੱਕਾ ਕੀਤਾ ਸੀਗਾ, ਉਹਦੇ ਤੇ ਇੱਕ ਨਹੀਂ ਦੋ ਚਾਰਜ ਸ਼ੀਟ ਜਮਾ ਹੋਈ, ਉਹ ਵੀ ਸੈਂਟਰ ਸਰਕਾਰ ਨੇ ਕੀਤੀ। ਬਸ ਦੇਰੀ ਹੈਗੀ ਉਹਦੇ ਜੇਲ੍ਹ ਜਾਣ ਦੀ। ਤੁਹਾਡੀ ਜਿਹੜੀ ਮੰਗਾਂ ਹੈਗੀ ਹੈ, ਥੀਸ ਆਰ ਵੈਰੀ ਜੈਨੂਇਨ ਡਿਮਾਂਡਸ। ਔਰ ਮੈਨੂੰ ਲੱਗਦਾ ਹੈ ਕਿ ਆਪਣਾ ਹੱਕ ਮੰਗ ਰਹੇ ਹੋ ਔਰ ਤੁਸੀਂ ਕਨਸਟੀਟਿਊਸ਼ਨਲ ਚੀਜ਼ ਮੰਗ ਰਹੇ ਹੋ,
ਔਰ ਅੱਜ ਜਿਨ੍ਹਾਂ ਦੇ ਹੱਥ ਵਿੱਚ ਸੰਵਿਧਾਨ ਦੀ ਪਾਲਣਾ ਕਰਨਾ ਹੈ ਜਾਂ ਕਨਸਟੀਟਿਊਸ਼ਨ ਨੂੰ ਚਲਾਉਣਾ ਹੈ, ਜੇ ਉਹ ਸੰਵਿਧਾਨ ਦੇ ਅਗੇਂਸਟ ਜਾਂ ਕਨਸਟੀਟਿਊਸ਼ਨ ਦੇ ਅਗੇਂਸਟ ਕੰਮ ਕਰ ਰਹੇ ਹੈ, that is also unconstitutional. ਉਹ ਵੀ they also need to abide by the law. ਔਰ ਜੇ ਉਹ law ਨਹੀਂ ਮੰਨ ਰਹੇ, law ਨੂੰ ਤੋੜ ਰਹੇ ਨੇ, ਇਹੋ ਜਿਹੀ ਚੀਜ਼ਾਂ ਕਰ ਰਹੇ ਔਰ ਸਟੂਡੈਂਟ ਤੇ ਪਰਚੇ ਕਰ ਰਹੇ ਨੇ, ਇਹ ਬਹੁਤ ਵਧੀਆ ਸਟ੍ਰੈਟਜੀ ਹੁੰਦੀ ਹੈ ਯੂਨੀਵਰਸਿਟੀ ਦੀ ਡਰਾ ਪਾਉਣ ਲਈ ਤੇ ਸਟੂਡੈਂਟਸ ਨੂੰ ਤੋੜਨ ਲਈ। 2-3 ਸਟੂਡੈਂਟਸ ਤੇ ਪਰਚੇ ਕਰ ਦੋ ਜਾਂ ਡਿਟੇਨ ਕਰ ਲਓ, ਉਹਨਾਂ ਨੂੰ ਲੱਗਦਾ ਕਿ ਆਪਾਂ ਰੁਕ ਜਾਵਾਂਗੇ, ਆਪਾਂ ਹੱਕ ਨਹੀਂ ਮੰਗਾਂਗੇ। ਬਟ ਰੈਸਟ ਅਸ਼ੋਰਡ ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਨੇ, ਕਿਉਂਕਿ ਤੁਸੀਂ ਆਪਣਾ ਸੰਵਿਧਾਨਿਕ ਹੱਕ ਮੰਗ ਰਹੇ ਹੋ ਜੋ ਤੁਹਾਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ ਕਿ ਇੰਨੇ % ਰਿਜ਼ਰਵੇਸ਼ਨ ਤੁਹਾਡਾ ਹੋਣਾ ਚਾਹੀਦਾ। ਐਂਡ ਨੋਬਡੀ ਹੈਜ਼ ਦਿਸ ਪਾਵਰ ਕਿ ਕੋਈ ਇਹ ਗੱਲ ਕਹਿ ਸਕੇ ਕਿ ਅਸੀਂ ਤੁਹਾਨੂੰ ਰਿਜ਼ਰਵੇਸ਼ਨ ਹੁਣ ਨਹੀਂ ਨੈਕਸਟ ਵਿੱਚ ਦੇ ਦਾਂਗੇ, ਨੈਕਸਟ ਸੈਸ਼ਨ ਵਿੱਚ ਦੇ ਦਾਂਗੇ, ਹੁਣ ਤੋਂ ਇੰਪਲੀਮੈਂਟ ਨਹੀਂ ਕਰਾਂਗੇ। ਦਿਸ ਇਜ਼ ਅ ਕ੍ਰਿਮੀਨਲ ਐਕਟ ਐਂਡ ਇਹ ਕ੍ਰਾਈਮ ਹੈਗਾ ਹੈ। ਵੀ ਕੈਨ ਟੇਕ them to the court also। ਔਰ ਅੱਜ ਇਹ ਸਿਚੁਏਸ਼ਨ ਹੈਗੀ ਕਿ ਸਟੂਡੈਂਟ ਜਿੱਥੇ ਤੁਸੀਂ ਪੜ੍ਹਨਾ ਹੈ, ਆਪਣੀ ਕਲਾਸਾਂ ਲਾਉਣੀਆਂ ਹੈ, ਤੁਹਾਡੇ ਤੇ ਪਰਚੇ ਹੋ ਰਹੇ ਹੈ, ਤੁਹਾਨੂੰ ਡਿਟੇਨ ਕੀਤਾ ਜਾ ਰਿਹਾ ਔਰ ਤੁਸੀਂ ਇੱਥੇ ਆ ਕੇ ਧਰਨੇ ਤੇ ਬੈਠੇ ਹੋ। ਔਰ ਮੈਨੂੰ ਲੱਗਦਾ ਜੇ ਯੂਨੀਵਰਸਿਟੀ ਨੂੰ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੂੰ ਬਹੁਤ ਫਰਕ ਪੈ ਰਿਹਾ ਹੈ ਇੰਪ੍ਰੈਸ਼ਨ ਦਾ, ਕਿ ਯੂਨੀਵਰਸਿਟੀ ਦਾ ਇੰਪ੍ਰੈਸ਼ਨ ਖਰਾਬ ਹੋ ਰਿਹਾ ਹੈ, ਤੇ ਤੁਹਾਡੇ ਹੱਥ ਵਿੱਚ ਹੈ ਨਾ, ਟੇਕ ਆਊਟ ਦੈਟ ਪੈਨ, ਇਮੀਡੀਏਟਲੀ ਆਰਡੀਨੈਂਸ ਪਾਸ ਕਰੋ। ਤੁਹਾਨੂੰ ਮੈਨੂੰ ਲੱਗਾ 5 ਮਿੰਟ ਤੋਂ ਜ਼ਿਆਦਾ ਨਹੀਂ ਲੱਗਣੇ ਇਸ ਪ੍ਰਸ਼ਾਸਨ ਨੂੰ ਕਿ ਤੁਸੀਂ ਇੱਕ ਲਾਅ ਬਣਾ ਲਓ, ਪ੍ਰੋਪਰ ਇੰਪਲੀਮੈਂਟ ਕਰ ਦਿਓ। ਉਹਨਾਂ ਦਾ ਰਿਜ਼ਰਵੇਸ਼ਨ ਜਿੰਨਾ ਹੈਗਾ ਜੋ ਸੈਂਟਰ ਦੇ ਰਹੀ ਹੈ ਉਸ ਹਿਸਾਬ ਨਾਲ ਰਿਜ਼ਰਵੇਸ਼ਨ ਅਕੋਰਡਿੰਗ ਟੂ ਉਹਨਾਂ ਦੀ ਜਿੰਨੀ ਆਬਾਦੀ ਹੈਗੀ ਹੈ ਬੈਕਵਰਡ ਕਲਾਸ ਦੀ, ਉਹਨਾਂ ਨੂੰ ਰਿਜ਼ਰਵੇਸ਼ਨ ਦਿਓ। ਸਾਡੀ ਡਿਮਾਂਡ ਖਤਮ, ਅਸੀਂ ਆਪਣੇ ਘਰੇ ਆਪਣੀ ਕਲਾਸਾਂ 'ਚ ਜਾ ਕੇ ਆਈ ਥਿੰਕ ਬਹਿ ਕੇ ਪੜਾਂਗੇ, ਸਾਨੂੰ ਪ੍ਰਦਰਸ਼ਨ ਕਰਨ ਦੀ ਕੋਈ ਲੋੜ ਨਹੀਂ ਹੈ। ਐਂਡ ਤੁਸੀਂ ਇਸ ਮੁਹਿੰਮ ਵਿੱਚ ਬਿਲਕੁਲ ਵੀ ਇਕੱਲੇ ਨਹੀਂ। ਜਿਸ ਤਰੀਕੇ ਦਾ ਵੀ ਸਪੋਰਟ ਅੱਗੇ ਵੀ ਜੇ ਪ੍ਰਸ਼ਾਸਨ ਨਹੀਂ ਮੰਨਿਆ ਕਿਸੇ ਵੀ ਪੱਖੋਂ ਮੇਰੇ ਵੱਲੋਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਸਪੋਰਟ ਚਾਹੀਦਾ, ਮੈਂ ਇਹ ਕਹਿੰਨੀ ਹੈ ਕਿ ਆਪਾਂ ਟਵਿੱਟਰ ਦੇ ਰਾਹੀਂ ਵੀ ਸਰਕਾਰ ਨੂੰ, ਯੂਨੀਵਰਸਿਟੀ ਦੇ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀਆਂ ਨੇ ਇਹਨਾਂ ਨੂੰ ਐਕਸਪੋਜ਼ ਕਰਾਂਗੇ। ਆਈ ਕੈਨ ਫੁੱਲ ਸਟੇਟ ਵਿਦ ਫੁੱਲ ਅਸ਼ੋਰੈਂਸ ਕਿ ਮੈਂ ਪਰਸਨਲ ਕੈਪੈਸਿਟੀ ਵਿੱਚ ਇਸ ਚੀਜ਼ ਦਾ ਟ੍ਰੈਂਡ ਵੀ ਚਲਾਉਂਗੀ। ਜੇ ਸਰਕਾਰ ਨੇ ਜੋ ਵੀ ਤੁਸੀਂ ਟਾਈਮ ਬਾਉਂਡ ਸੈੱਟ ਕੀਤਾ ਹੈ ਯੂਨੀਵਰਸਿਟੀ ਲਈ ਜਾਂ ਸਰਕਾਰ ਐਡਮਿਨਿਸਟ੍ਰੇਸ਼ਨ ਲਈ, ਉਸ ਟਾਈਮ ਦੇ ਅੰਦਰ ਕੰਮ ਨਹੀਂ ਕੀਤਾ ਤੇ ਪ੍ਰੋਟੈਸਟ ਇੱਥੋਂ ਅੱਗੋਂ ਹੀ ਜਾਊਗਾ, ਪਿੱਛੇ ਨਹੀਂ ਜਾਊਗਾ। ਦੈਟ ਆਈ ਕੈਨ ਗਿਵ ਯੂ ਫੁੱਲ ਕਮਿਟਮੈਂਟ। ਔਰ ਪਿੱਛੇ ਨਹੀਂ ਹਟਣਾ ਤੁਸੀਂ ਬਿਲਕੁਲ ਵੀ, ਲੱਗੇ ਰਹੋ। ਪੂਰੀ ਟੀਮ ਮੇਰੀ, ਅਸੀਂ ਪੂਰੀ ਟੀਮ ਔਰ ਗੌਤਮ ਜੀ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ ਔਰ ਇਹ ਦੱਸਿਆ ਕਿ ਸਟੂਡੈਂਟ ਬਹੁਤ ਟਾਈਮ ਤੋਂ ਬੈਠੇ ਨੇ ਔਰ ਆਪਣੀ ਮੰਗਾਂ ਨੂੰ ਲੈ ਕੇ ਕਰ ਰਹੇ ਨੇ। ਇਹਨਾਂ ਦੀ ਆਵਾਜ਼ ਚੁੱਕਣਾ ਬਹੁਤ ਜ਼ਰੂਰੀ ਹੈਗੀ। ਤੁਸੀਂ ਬਿਲਕੁਲ ਇਕੱਲੇ ਨਹੀਂ ਹੋ ਔਰ ਡਰਨਾ ਨਹੀਂ ਹੈ। ਸੰਵਿਧਾਨਿਕ ਕੰਮ ਤੁਸੀਂ ਕਰ ਰਹੇ ਹੋ, ਉਹ ਗੈਰ ਕਾਨੂੰਨੀ ਕੰਮ ਕਰ ਰਹੇ ਨੇ, ਇਹ ਚੀਜ਼ ਸਮਝ ਲਓ। ਔਰ ਜਿੰਨੇ ਵੀ ਪੁਲਿਸ ਨੇ ਵੀ ਜੋ ਝੂਠੇ ਪਰਚੇ ਕੀਤੇ ਜਾਂ ਹੋਸਟਲ ਵਾਰਡਨਸ ਹੋ ਗਏ ਜਾਂ ਯੂਨੀਵਰਸਿਟੀ ਜੋ ਡਰਾ ਰਹੀ ਹੈ, ਅਸੀਂ ਬੈਠੇ ਫਿਰ ਅਸੀਂ ਦੇਖ ਲਾਂਗੇ, ਤੁਹਾਡੇ ਨਾਲ ਖੜੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਇੰਨੇ ਸ਼ਾਂਤਮਈ ਪ੍ਰੋਟੈਸਟ ਵਾਸਤੇ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸਰਕਾਰਾਂ ਦੀਆਂ, ਹੁਕਮਰਾਨਾਂ ਦੀਆਂ ਇਹ ਚਾਲਾਂ ਨੇ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਵਰਗ ਦੇ ਨਾਂ ਤੇ, ਸ਼ਹਿਰੀ ਪੇਂਡੂ ਦੇ ਨਾਂ ਤੇ, ਪੜ੍ਹੇ ਅਨਪੜ੍ਹ ਦੇ ਨਾਂ ਤੇ ਪਾੜ ਦਿੱਤਾ ਜਾਵੇ। ਤੁਸੀਂ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਈਆਂ, ਇਹ ਬਹੁਤ ਵੱਡੀ ਵਧਾਈ ਦੀ ਗੱਲ ਹੈ, ਕਿਉਂਕਿ ਇੱਕੇ 'ਚ ਹੀ ਬਰਕਤ ਹੁੰਦੀ ਹੈ। ਦੂਜੀ ਗੱਲ, ਜਿਹੜਾ ਇਹ ਕਹਿ ਰਹੇ ਨੇ ਵੀ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਸਾਡੀ ਯੂਨੀਵਰਸਿਟੀ ਦੀ ਸ਼ਾਨ ਜਾਂਦੀ ਹੈ, ਮੈਂ ਕਹਿੰਦਾ ਯੂਨੀਵਰਸਿਟੀ ਜਿਉਂਦੀ ਦਾ ਸਬੂਤ ਹੀ ਇਹ ਹੈ ਕਿ ਉੱਥੋਂ ਦੇ ਬੱਚੇ, ਉੱਥੋਂ ਦੇ ਸਟੂਡੈਂਟ, ਉੱਥੋਂ ਦੀਆਂ ਲੜਕੀਆਂ ਨੱਚ ਟੱਪ ਕੇ ਕਹਿੰਦੀਆਂ ਨੇ ਵੀ ਆਹ ਨਜਾਇਜ਼ ਹੋ ਰਿਹਾ ਹੈ, ਇਹ ਨਹੀਂ ਹੋਏਗਾ, ਅਸੀਂ ਇਹਨੂੰ ਰੋਕਾਂਗੇ, ਅਸੀਂ ਅਗਲੀ ਪੀੜ੍ਹੀਆਂ, ਤੁਹਾਡਾ ਸਮਾਂ ਵਿਆਹ ਚੁੱਕਿਆ, ਮੇਰੀ 76 ਸਾਲ ਦੀ ਉਮਰ ਹੋ ਗਈ, ਮੈਂ ਇੱਥੋਂ ਹੋਰ ਕੀ ਲੈਣਾ। ਪਰ ਸਾਡੀ ਪੀੜ੍ਹੀ ਨੂੰ ਜੇ ਅਸੀਂ ਕਿੱਲ ਕੱਢ ਕੇ ਜਾਵਾਂਗੇ, ਕਿਹੜਾ ਜਵਾਬ ਦੇਵਾਂਗੇ? ਜਿਹੜੇ ਰੱਬ ਨੂੰ ਇਹ ਮੰਨਦੇ ਨੇ, ਕੋਈ ਮੰਨੇ ਕੋਈ ਨਾ ਮੰਨੇ, ਜਿਹੜੇ ਰੱਬ ਨੂੰ ਮੰਨਦੇ ਨੇ ਉਹਨੂੰ ਕੀ ਜਵਾਬ ਦੇਣਗੇ ਵੀ ਅਗਲੀ ਪੀੜ੍ਹੀ ਦਾ ਕੀ ਕਰਕੇ ਆਇਆ? ਉਹਦਾ ਸਾਰਾ ਖਾ ਕੇ ਆ ਗਏ। ਆਹ ਜਿਹੜੀ ਵਾਈਸ ਚਾਂਸਲਰ ਹੈ ਇਹਦੀ ਜ਼ਿੰਮੇਵਾਰੀ ਹੈ। ਸਾਡੇ ਪੰਜਾਬ ਦੇ ਵਿੱਚ ਆਮ ਅਖਾਣ ਹੈ, ਜੇ ਰੁੱਸੇ ਨੂੰ ਬਣਾਈਏ ਨਾ, ਭੁੱਲੇ ਨੂੰ ਰਾਹ ਪਾਈਏ ਨਾ, ਤਾਂ ਦੁਨੀਆ ਚੱਲ ਨਹੀਂ ਸਕਦੀ। ਹੁਣ ਮੰਨ ਲਓ ਅਸੀਂ ਰੁੱਸੇ ਹੋਏ ਹਾਂ, ਫਿਰ ਮਨਾ ਰਹੇ ਨੇ ਇਹ। ਜੇ ਭੁੱਲੇ ਹੋਏ ਨੇ ਤਾਂ ਅਸੀਂ ਇਹਨਾਂ ਨੂੰ ਰਾਹ ਪਾ ਰਹੇ ਹਾਂ, ਫਿਰ ਉਹ ਰਾਹ ਦੇਖ ਲੈਣ, ਸਾਡਾ ਮੰਨ ਲੈਣ। ਸੋ ਭੁੱਲੇ ਹੋਏ ਨੇ, ਅਸੀਂ ਰੁੱਸੇ ਹੋਏ ਹਾਂ, ਗੱਲ ਤਾਂ ਇੰਨੀ ਹੈ। ਇਹਨਾਂ ਦੋਹਾਂ ਨੂੰ ਨੇੜੇ ਹੋਣਾ ਪਊਗਾ, ਉਹ ਕਰ ਨਹੀਂ ਰਹੇ, ਕਹਿੰਦੇ ਅਸੀਂ ਤਾਂ ਬੈਠਣਾ ਹੀ ਨਹੀਂ। ਬਾਬੇ ਨਾਨਕ ਨੇ ਆਖਿਆ, ਜਦ ਤੱਕ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਏ ਕਿਛ ਕਹੀਏ, ਜਾਂ ਉਹ ਸਾਡੀ ਸੁਣ ਲੈਣ ਜਾਂ ਆਪਣੀ ਕਹਿ ਲੈਣ। ਉਰੇ ਆ ਕੇ ਨਾ, ਉਰੇ ਆ ਕੇ ਕਹਿਣ ਨੂੰ ਤਿਆਰ ਨੇ ਤੇ ਨਾ ਸਾਡੀ ਸੁਣਨ ਨੂੰ ਤਿਆਰ ਨੇ। ਮੂੰਹ ਲੁਕਾਉਂਦੇ ਨੇ। ਜਿਹੜਾ ਬੰਦਾ ਕਹਿੰਦੇ ਚੋਰ ਦੀ ਮਾਂ ਕੋਠੀ 'ਚ ਮੂੰਹ, ਜਿਹੜਾ ਬੰਦਾ ਮੂੰਹ ਲੁਕਾਉਂਦਾ ਹੈ, ਜਿਹੜਾ ਅਧਿਕਾਰੀ ਮੂੰਹ ਲੁਕਾਉਂਦਾ ਲੋਕਾਂ ਦੀ ਕਚਹਿਰੀ 'ਚ ਆਉਣ ਤੋਂ, ਸਮਝ ਲਓ ਇਹ ਕਸੂਰਵਾਰ ਹੈ। ਹੁਣ ਮੈਂ ਦੂਜੀ ਗੱਲ ਦੱਸਦਾ। ਦੂਜੀ ਗੱਲ, ਇਹਨਾਂ ਬੱਚਿਆਂ ਨੇ, ਇਹਨਾਂ ਨੇ ਕਹਿਤਾ ਵੀ ਤੁਸੀਂ ਇਮਤਿਹਾਨ ਨਹੀਂ ਦੇਣੇ। ਆ ਸਾਹਮਣੇ PGI ਹੈ ਤੁਹਾਡੇ, ਮੈਂ ਇੱਥੇ ਵੀ ਰਿਹਾ, ਮੈਂ ਇੱਥੋਂ ਦੀ ਮੈਡੀਕਲ ਫੈਕਲਟੀ ਦਾ ਡੀਨ ਰਿਹਾ
ਤੇ ਮੇਰਾ ਫੈਸਲਾ ਸੀ ਵੀ ਕਿਸੇ ਬੱਚੇ ਦੇ ਥੀਸਿਸ ਤੇ ਪਲਾਨ ਤੇ ਕਿਤੇ ਕੋਈ ਦਿੱਕਤ ਨਾ ਆਵੇ। ਸਾਰੇ ਸਟਾਫ ਨੂੰ ਹੁਕਮ ਸੀਗੇ ਕਿ ਜਦ ਵੀ ਕੋਈ ਬੱਚਾ ਕੋਈ ਚੇਂਜ ਕੋਈ ਦਿੱਕਤ ਵਾਸਤੇ ਆਉਂਦਾ ਉਹਨੂੰ ਨਹੀਂ ਭੇਜਣਾ ਮੇਰੇ ਕੋਲੇ ਵੀ ਜਾ ਫਾਈਲ ਲੈ ਕੇ ਸਾਈਨ ਕਰਾ। ਮੈਨੂੰ ਫੋਨ ਤੇ ਗੱਲ ਕਰੋ, ਮੈਂ ਤੁਹਾਨੂੰ ਫੋਨ ਤੇ ਆਰਡਰ ਕਰ ਦਾਂਗਾ, ਉਹਦਾ ਕੰਮ ਕਰਕੇ ਉਹਨੂੰ ਤੋਰੋ, ਜਿੱਦੇ ਮੈਂ ਆਊਂਗਾ ਮੈਂ ਸਾਈਨ ਕਰ ਦੂੰਗਾ। ਸੋ ਜਿਹੜਾ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਵਾਈਸ ਚਾਂਸਲਰ ਤੋਂ ਯੂਨੀਵਰਸਿਟੀ ਚੱਲਦੀ ਨਹੀਂ। ਹੁਣ ਜੇ ਤੂੰ ਯੂਨੀਵਰਸਿਟੀ ਨਹੀਂ ਚੱਲਦੀ, ਇਹ ਧੱਕੇ ਨਾਲ ਕਾਹਨੂੰ ਬੈਠੀ ਹੈ, ਕਹਿੰਦੇ ਵੀ ਬਾਬਾ ਮੇਰੇ ਤੋਂ ਨਹੀਂ ਚੱਲਦੀ, ਮੇਰੇ ਵਾਸਤੇ ਨਹੀਂ ਹੈ ਰੋਗ, ਮੈਂ ਛੱਡਿਆ। ਛੱਡ ਦੇ, ਇਹਨੂੰ ਕਿਸੇ ਨੇ ਕਿਹਾ ਜ਼ਰੂਰ ਵੀ ਇਹਦੇ ਬਿਨਾਂ ਕੋਈ ਹੋਰ ਬੰਦਾ ਨਹੀਂ, ਜੇ ਚਲਾਉਣੀ ਹੈ ਤਾਂ ਸਿੱਧੀ ਤਰ੍ਹਾਂ ਚਲਾਵੇ। ਸੋ ਇਸ ਕਰਕੇ ਤਾਂ ਵੀ ਇਹ ਕਸੂਰਵਾਰ ਹੈ। ਹੁਣ ਇਸ ਤੋਂ ਅੱਗੇ ਇਹ ਕਹਿੰਦੇ ਨੇ ਵੀ ਬੱਚੇ ਸਾਨੂੰ ਤੰਗ ਕਰਦੇ ਨੇ। ਸਾਡਾ ਤਾਂ ਉਹ ਹਾਲ ਹੈ, ਕਿਸੇ ਨੇ ਸਾਹਿਲ ਨੂੰ ਪੁੱਛਿਆ, ਸਾਹ ਸਮਝਦੇ ਨਾ ਰੈਬਿਟ, ਸਾਹਿਲ ਨੂੰ ਪੁੱਛਿਆ ਸਾਹ ਮਾਸ ਖਾਣਾ, ਉਹ ਕਹਿੰਦਾ ਜੀ ਮੇਰਾ ਹੀ ਕੋਈ ਛੱਡ ਦੇ। ਬੱਚੇ ਤਾਂ ਇਸ ਗੱਲ ਦੀ ਸਟੂਡੈਂਟ ਲੜਾਈ ਕਰ ਰਹੇ ਨੇ, ਸਾਡੇ ਹੀ ਛੱਡ ਦਿਓ। ਇਸ ਤੋਂ ਅਗਲੀ ਗੱਲ ਮੈਂ ਕਹਿਣੀ ਚਾਹੁੰਦਾ, ਇਹ ਜਿਹੜੇ ਅਦਾਰੇ ਨੇ, ਇਹ ਅਦਾਰੇ ਆਜ਼ਾਦੀ ਦੀ ਲੜਾਈ ਤੋਂ ਪੰਜਾਬ ਦੀ ਧਰਤੀ ਤੇ ਬਣੀਆਂ। ਇਹ ਇੱਥੇ ਸ਼ਹੀਦ ਊਧਮ ਸਿੰਘ ਹੋਰੀ ਜਿਹੜੇ ਕਹਿੰਦੇ ਸੀ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਨਸਣਾ ਮੂਲ ਨਹੀਂ ਚਾਹੁੰਦਾ, ਕੋਈ ਮਾਰ ਉਡਾਰੀ, ਮੈਂ ਮੋੜੀ ਭਾਜੀ ਦੇਸ਼ ਕੀ ਕਰਕੇ ਹੁਸ਼ਿਆਰੀ, ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਕੋਈ ਅਖਲਾਕੀ ਮੁਜਰਮ ਨਹੀਂ, ਮੈਂ ਹਾਂ ਵਤਨ ਪੁਜਾਰੀ। ਇਹ ਉਹ ਬੱਚੇ ਨੇ ਜਿਹੜੇ ਵਤਨ ਪੁਜਾਰੀ ਨੇ, ਇਹ ਕੋਈ ਅਖਲਾਕੀ ਮੁਜਰਮ ਨਹੀਂ ਹੈਗੇ। ਇਹਨਾਂ ਨੇ ਕੋਈ ਚੋਰੀ ਨਹੀਂ ਕਰਨੀ ਉਰੇ, ਇਹਨਾਂ ਨੇ ਕੋਈ ਠੱਗੀ ਨਹੀਂ ਕਰਨੀ। ਤੁਸੀਂ ਝੂਠੇ ਕੇਸ ਬਣਾ ਕੇ ਇਹਨਾਂ ਨੂੰ ਫੜਨਾ ਚਾਹੁੰਦੇ ਹੋ। ਇਹ ਵਤਨ ਪੁਜਾਰੀ ਨੇ, ਇਹ ਸ਼ਹੀਦ ਊਧਮ ਸਿੰਘ ਦੇ ਵਾਰਸ ਨੇ। ਤੇ ਤੁਹਾਡੀ ਹਿੰਮਤ ਕਿਵੇਂ ਪੈ ਜੇ, ਤੁਸੀਂ ਤਾਂ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਫਾਂਸੀਆਂ ਦਵਾਈਆਂ ਨੇ, ਤੁਸੀਂ ਤਾਂ ਉਹ ਲੋਕ ਜਿਹਨਾਂ ਨੇ ਉਂਗਲ ਨਹੀਂ ਕਟਾਈ ਕਦੇ। ਸੋ ਤੁਹਾਨੂੰ ਆਪਣੇ ਆਪ ਨੂੰ ਸਮਝਣਾ ਪਏਗਾ। ਮੈਂ ਤਾਂ ਕਹਿੰਦਾ ਗੱਲਾਂ, ਕੋਈ ਇਹ ਨਹੀਂ ਹੈ ਵੀ ਚਲੋ ਇੱਥੇ ਆ ਕੇ ਕਹਿ ਕੇ ਚਲੇ ਗਏ। ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਰਿਹਾ, ਮੈਂ ਮੈਡੀਕਲ ਕਾਲਜਾਂ 'ਚ ਰਿਹਾ, ਮੈਂ ਡਾਇਰੈਕਟਰ ਰਿਹਾ। ਮੇਰੇ EMPLOYE ਨੇ, ਮੇਰੇ ਸਟੂਡੈਂਟ ਨੇ ਕਦੀ ਹੜਤਾਲ ਨਹੀਂ ਕਰਦੇ ਸੀ ਇਸ ਤਰ੍ਹਾਂ, ਕਿਉਂਕਿ ਜਦ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਮੇਰੇ ਕੋਲ ਜਦ ਮਰਜ਼ੀ ਆ ਜਾਣ, ਅਸੀਂ ਦੋ ਤੇਰੀ ਗੱਲ ਕਰਾਂਗੇ, ਜਿਹੜੀ ਉਹਨਾਂ ਨੂੰ ਸਮਝਾਂਗੇ ਉਹ ਮੇਰੀ ਸਮਝ ਲੈਣਗੇ। ਹੜਤਾਲ ਤਾਂ ਹੁੰਦੀ ਹੈ ਨਾ ਜੇ ਤੁਸੀਂ ਗੱਲ ਹੀ ਨਾ ਕਰੋ। ਅੱਛਾ, ਬੱਚਿਆਂ ਦੀ ਮੰਗ ਨਜਾਇਜ਼ ਹੈ, ਆਪਣੇ ਘਰਾਂ 'ਚ ਨਜਾਇਜ਼ ਮੰਗ ਹੁੰਦੀ ਆ ਕਈ ਵਾਰੀ, ਤੇ ਫਿਰ ਆਪਾਂ ਬੱਚੇ ਨੂੰ ਘਰੋਂ ਕੱਢ ਦਿੰਦੇ ਆ ਵੀ ਜਾਂ ਜਿੰਦਾ ਲਾਦਾ, ਹੁਣ ਤੂੰ ਅੰਦਰ ਨਹੀਂ ਆਉਣਾ, ਤੈਨੂੰ ਰੋਟੀ ਨਹੀਂ ਦੇਣੀ। ਉਹ ਭਾਈ ਇਹ ਯੂਨੀਵਰਸਿਟੀ ਇਮਤਿਹਾਨ ਲੈਣ ਵਾਸਤੇ ਬਣੀ ਹੈ, ਇਹ ਕਹਿੰਦੇ ਅਸੀਂ ਇਮਤਿਹਾਨ ਲੈਣੀ ਨਹੀਂ, ਅਸੀਂ ਤੁਹਾਨੂੰ ਇਮਤਿਹਾਨ ਹੀ ਨਹੀਂ ਦੇਣ ਦੇਣਾ। ਇਦੋਂ ਮਾੜੀ ਗੱਲ ਕੀ ਹੋਏਗੀ, ਜਿਹੜਾ ਤੁਹਾਡੀ ਡਿਊਟੀ ਹੈ, ਜਿਹੜੇ ਕੰਮ ਵਾਸਤੇ ਤੁਸੀਂ ਬੈਠੇ ਉਹੀ ਤੁਸੀਂ ਕਰ ਨਹੀਂ ਰਹੇ। ਜੇ ਤੁਸੀਂ ਉਹੀ ਨਹੀਂ ਕਰਨਾ ਫਿਰ ਯੂਨੀਵਰਸਿਟੀ ਬੰਦ ਹੀ ਹੋਗੀ। ਅਸਲ ਕਿੰਨਾ ਦਾ ਉਦੇਸ਼ ਇਹ ਹੈ, ਯੂਨੀਵਰਸਿਟੀ ਬੰਦ ਹੋ ਜੇ। ਇੱਥੇ ਜਿਹੜੀ ਸਸਤੀ ਮਾੜੀ ਮੋਟੀ ਪੜ੍ਹਾਈ ਮਿਲਦੀ ਉਹ ਨਾ ਹੋਵੇ, ਜਿੱਥੇ ਮਾੜੀ ਮੋਟੀ ਖੁੱਲ੍ਹਾ ਉਹ ਨਾ ਹੋਵੇ। ਆ ਜਿਹੜੀਆਂ ਮੁਹੱਲੇ 'ਚ ਖੁੱਲ੍ਹ ਰਹੀਆਂ ਨਾ ਯੂਨੀਵਰਸਿਟੀਆਂ, ਉਹਨਾਂ ਨਾਲ ਮੈਨੂੰ ਲੱਗਦਾ ਇਹਨਾਂ ਦਾ ਗਾਂ ਸਾਫ਼ ਗਿਆ, ਤੇ ਉਹ ਤਾਂ ਕਿ ਉੱਥੇ ਬੱਚੇ ਜਾ ਕੇ BA ਦੀ, ਮੈਨੂੰ ਕਿਸੇ ਨੇ ਦੱਸਿਆ 5-5 ਲੱਖ ਫੀਸ BA ਦੀ। ਇੱਥੇ SP ਸਿੰਘ ਜੀ ਖੜੇ ਹੋਣਗੇ, ਆ ਇਹ ਯੂਨੀਵਰਸਿਟੀ ਕਹੀ ਜੀ ਮਾੜੀ ਹੈ। ਮੈਡਮ ਤੁਹਾਡੇ ਵੀ ਧਿਆਨ 'ਚ ਦੱਸ ਦਿੰਦਾ ਮੈਂ, ਇੱਥੇ ਪ੍ਰੋਟੈਸਟ ਕਰਦੇ ਹੁੰਦੇ ਬੱਚੇ, ਉਹ ਇੱਥੇ ਟੋਏ ਪੱਟਦੇ। ਇੱਕ ਦਿਨ ਅਸੀਂ ਆਏ, ਉਹ SP ਸਿੰਘ ਨੇ ਤਾਂ ਸਾਰੀ ਦੁਨੀਆ 'ਚ ਘੁਮਾਤਾ ਲਿਖ ਕੇ ਪ੍ਰੋਟੈਸਟ ਸਾਈਟ। ਇਹ ਪ੍ਰੋਟੈਸਟ ਸਾਈਟ ਹੈ, ਇਹ ਕਿਆ ਮੇਨ ਸਕੋਰ ਹੈ, ਇਹ ਸਾਡੇ ਵਾਸਤੇ ਰਾਮਲੀਲਾ ਮੈਦਾਨ ਹੈ। ਅਸੀਂ ਰੋਜ਼ ਇੱਥੇ ਕਰਾਂਗੇ, ਇਹ ਸਾਡਾ ਹੱਕ ਹੈ। ਔਰ ਮੈਂ ਆਖਰੀ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ, ਰਿਜ਼ਰਵੇਸ਼ਨ ਕੋਈ ਬਖਸ਼ਿਸ਼ ਨਹੀਂ ਹੈ, ਰਿਜ਼ਰਵੇਸ਼ਨ ਸਾਡਾ ਅਧਿਕਾਰ ਹੈ, ਸਾਨੂੰ ਸੰਵਿਧਾਨ ਨੇ ਦਿੱਤਾ ਹੈ, ਅਸੀਂ ਕੋਈ ਮੰਗਤੇ ਨਹੀਂ ਹੈਗੇ, ਇਹ ਸਾਡਾ ਹੱਕ ਹੈ। ਮੈਂ ਇੱਕ ਹੋਰ ਬੇਨਤੀ ਕਰਾਂਗਾ, ਕਈ ਵਾਰ ਅਸੀਂ ਤੁਸੀਂ ਸਾਰੇ ਪੜ੍ਹਦੇ ਹੋ, PhDਆਂ ਕਰਦੇ ਹੋ, ਸ਼ਾਇਦ ਗੁਰੂ ਗ੍ਰੰਥ ਸਾਹਿਬ ਤੇ ਕਦੇ ਸੋਚ ਕੇ ਦੇਖਿਓ, ਬਾਬਾ ਨਾਨਕ ਨੇ ਆਖਿਆ ਪਹਿਲੋ ਦੇਤ ਹੈ ਜੰਤ ਪਾਹਾ, ਪਾਛੇ ਪਹਿਲੋ ਦੇਤ ਹੈ ਰਿਜ਼ਕ ਸਮਾਹਾ, ਪਾਛੇ ਦੇਤ ਹੈ ਜੰਤ ਪਾਹਾ। ਜਿੰਨੇ ਇੱਥੇ ਜੀਵ ਨੇ ਸਾਰਿਆਂ ਵਾਸਤੇ ਰਹਿਣਾ, ਖਾਣਾ, ਪੀਣਾ, ਸੌਣਾ ਕੁਝ ਨੇ ਪ੍ਰਬੰਧ ਕਰਿਆ। ਜੇ 80 ਕਰੋੜ ਲੋਕਾਂ ਦਾ ਖੋਲਿਆ ਤੇ ਉਹਨਾਂ ਨੂੰ 5 ਕਿਲੋ ਅਨਾਜ ਦੇ ਕੇ ਟਾਲਿਆ ਜਾ ਰਿਹਾ ਹੈ, ਇਹਦਾ ਮਤਲਬ ਤੁਸੀਂ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਉਹ ਖੋ ਕੇ ਤੁਸੀਂ ਦੂਜਿਆਂ ਨੂੰ ਦੇ ਦਿੰਦੇ ਹੋ, ਵੱਡੇ ਧੰਨਾ ਸੇਠਾਂ ਨੂੰ, ਤੇ ਸਾਨੂੰ ਕਹਿੰਦੇ ਤੁਸੀਂ ਰੌਲਾ ਪਾਉਂਦੇ ਹੋ। ਕਿਉਂ ਨਹੀਂ ਰੌਲਾ ਪਾਵਾਂਗੇ, ਆਪਦਾ ਹੱਕ ਮੰਗਾਂਗੇ ਅਸੀਂ। ਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹ ਜਿਹਾ ਮੈਂ ਪੰਜਾਬੀ ਯੂਨੀਵਰਸਿਟੀ ਪਿੱਛੇ ਸੀਗਾ, ਉਹ ਸਟੂਡੈਂਟ ਨੂੰ ਵੀ ਇੱਦਾਂ ਵੀ ਤੁਸੀਂ ਗੇਟ ਬੰਦ ਕਰ ਦਿਓ ਜੀ, ਫਲਾਣਾ ਕਰ ਦਿਓ ਜੀ। ਮੈਂ ਸਟੂਡੈਂਟ ਤੌਰ ਤੇ ਹੜਤਾਲ ਵੀ ਕਰਦਾ ਆ। 3 ਮਹੀਨੇ ਸਾਰੇ ਕਾਲਜ ਬੰਦ ਰਹੇ ਨੇ, ਮੈਡੀਕਲ ਕਾਲਜ BSU ਦੇ ਪਹਿਰੇ ਰਹੇ ਨੇ, ਪਰ ਫਿਰ ਕਿਹੜਾ ਮੈਂ ਸੁਪਰਸਟੇਸ਼ਨ, ਮੈਂ ਫਿਰ ਵੀ ਆ ਗਿਆ। ਇਹ ਸਜ਼ਾ ਦਿੰਦੀ ਹੈ, ਸਰਕਾਰਾਂ ਸਜ਼ਾ ਦੇਣਗੀਆਂ, ਆਪਾਂ ਲੜਨਾ ਹੈ। ਕਿਉਂ ਲੜਨਾ ਹੈ? ਆਪਾਂ ਆਪਣੇ ਵਾਸਤੇ ਨਹੀਂ ਲੜਦੇ, ਇਹ ਭੁਲੇਖਾ ਛੱਡ ਦਿਓ। ਅਸੀਂ ਪੂਰੇ ਇਨਸਾਫ ਵਾਸਤੇ ਮੰਗ ਰਹੇ ਹਾਂ। ਜਿੰਨਾ ਚਿਰ ਇਸ ਮੁਲਕ ਦੇ ਵਿੱਚ ਇੱਕ ਸਿਆਸੀ ਵੋਟ ਦਾ ਅਧਿਕਾਰ ਮਿਲਿਆ, ਨਾ ਸਾਨੂੰ ਸਮਾਜਿਕ ਬਰਾਬਰੀ ਮਿਲੀ ਹੈ, ਨਾ ਸਾਨੂੰ ਆਰਥਿਕ ਬਰਾਬਰੀ ਮਿਲੀ ਹੈ। ਜੇ ਅਸੀਂ ਸਮਾਜਿਕ ਤੇ ਆਰਥਿਕ ਬਰਾਬਰੀ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਜਿਹੜਾ ਕਮਜ਼ੋਰ ਹੈ ਉਹਨੂੰ ਅਸੀਂ ਡਾਕਟਰਾਂ ਨੇ ਅਸੀਂ ਉਹਨੂੰ ਜ਼ਿਆਦਾ ਦਵਾਈ ਦਿੰਦੇ ਹਾਂ,
ਉਹਨੂੰ ਛੇਤੀ ਧਿਆਨ ਨਾਲ ਦੇਖ ਲਿਆ, ਕਿਉਂਕਿ ਉਹਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਜੇ ਉਹ ਹੀ ਮਰ ਗਿਆ ਫਿਰ ਕੀ ਫਾਇਦਾ ਸਾਡਾ। ਸੋ ਇਸ ਕਰਕੇ ਜੋ ਅਸੀਂ ਮੰਗ ਕਰ ਰਹੇ ਹਾਂ ਇਹ ਕੁਦਰਤ ਨਾਲ ਮੇਲ ਖਾਂਦੀ ਹੈ, ਇਹ ਸਾਡੇ ਸੰਵਿਧਾਨ ਨਾਲ ਮੇਲ ਖਾਂਦੀ ਹੈ। ਜੋ ਅਸੀਂ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸ਼ਾਂਤਮਈ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮੈਂ ਇੱਥੇ ਕਹਿਣਾ, ਇਹ ਮੈਡਮ ਵੀ ਖੜੇ ਨੇ, ਇਹਨਾਂ ਸਿਰ ਕੈਂਡੀਡੇਟ ਵੀ ਨੇ ਇੱਥੋਂ ਦੇ, ਤੇ ਇਹ ਅਸੀਂ ਕਹਿੰਦੇ ਜਿਹੜੀ ਪੁਲਿਸ ਸਿਆਣੀ ਇਹ ਗੱਲ ਕਰੇਗੀ ਕਿ ਵਾਈਸ ਚਾਂਸਲਰ ਸਮਝਾਵੇ ਵੀ ਕਾਹਨੂੰ ਪੰਗਾ ਲੈਂਦੇ ਹੋ, ਇਹਨਾਂ ਦਾ ਸਮਝੌਤਾ ਕਰ ਲਓ। ਨਹੀਂ ਤਾਂ ਜੇ ਸਾਨੂੰ ਫੜਨਾ ਹੈ ਇਹ ਕਹਿ ਕੇ ਵੀ ਤੁਸੀਂ ਆਊਟਸਾਈਡਰ ਹੋ, ਇਹ ਹੁਣੀ ਫੜ ਲੈਣ। ਮੈਂ ਆ ਖੜਾ, ਜਿਹਨੇ ਆ ਮੇਰਾ ਹੱਥ ਹੈ, ਜਿਹਨੇ ਹੱਥ ਕਢੀ ਲਾਉਣੀ ਆ ਲਾ ਕੇ ਲੈ ਜੇ ਜਿੱਥੇ ਲੈ ਜਾਂਦੇ ਆ। ਸੋ ਇਸ ਕਰਕੇ ਬਿਲਕੁਲ ਪਰਵਾਹ ਨਾ ਕਰੋ, ਇਹ ਲੜਨਾ ਪੈਣਾ ਹੈ। ਆਖਰੀ ਗੱਲ ਕਹਿ ਕੇ ਗੱਲ ਖਤਮ ਕਰਦਾ, ਬਿਨਾਂ ਰੋਏ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਸਾਨੂੰ ਰੋਣਾ ਪਏਗਾ, ਇਹਨਾਂ ਸੁੱਚਿਆਂ ਨੂੰ ਜਗਾਉਣਾ ਪਏਗਾ, ਤੇ ਫਿਰ ਸਾਨੂੰ ਕਹਿਣਾ ਪਏਗਾ ਸਾਡਾ ਕਾਤਲ ਹੀ ਕੱਚਾ ਨਿਸ਼ਾਨ ਕੀ ਸੀ, ਅਸੀਂ ਗੋਲੀ ਤੋਂ ਕੰਧ ਪਵਾਈ। ਇੱਥੇ ਮਹੀਨੇ ਤੋਂ ਵੱਧ ਧਰਨਾ ਲਾ ਕੇ ਬੈਠੇ ਹੈਗੇ ਰਿਜ਼ਰਵੇਸ਼ਨ ਪਾਲਿਸੀਜ਼ ਲਈ, ਤੇ ਮੈਨੂੰ ਨਹੀਂ ਲੱਗਦਾ ਕਿ ਮਤਲਬ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਨੂੰ ਬਾਰ-ਬਾਰ ਇਹ ਕਹਿਣ ਦੀ ਲੋੜ ਨਹੀਂ ਹੋਣੀ ਚਾਹੀਦੀ ਕਿ ਸਾਡੀ ਪ੍ਰੋਟੈਸਟ ਜਿਹੜੀ ਹੈ ਡੈਮੋਕ੍ਰੈਟਿਕ ਆ, ਸਾਡੇ ਜਿਹੜੇ ਮੁੱਦੇ ਆ ਉਹ ਡੈਮੋਕ੍ਰੈਟਿਕ ਆ, ਤੇ ਜਿਹੜੀ ਸਾਡੀ ਲੜਾਈ ਆ, ਜਿਹੜੀ ਰਿਜ਼ਰਵੇਸ਼ਨ ਦੀ ਲੜਾਈ ਆ ਉਹ ਡੈਮੋਕ੍ਰੈਟਿਕ ਆ ਜਾਂ ਲਾਫੁਲ ਆ। ਕਿਉਂ ਸਾਨੂੰ ਜਵਾਬ ਦੇਣਾ ਪਏ ਕਿ ਰਿਜ਼ਰਵੇਸ਼ਨ ਪਾਲਿਸੀਜ਼ ਦੀ ਗੱਲ ਕਰਨ ਵਾਲੇ ਲੋਕ ਹੀ ਜਿਹੜੇ ਆ ਉਹ ਡੈਮੋਕ੍ਰੈਟਿਕ ਪ੍ਰੋਟੈਸਟ ਕਰਦੇ ਆ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਵਾਲੇ ਲੋਕ ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਜਾਂ ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰਨ ਵਾਲੇ ਲੋਕ ਡੈਮੋਕ੍ਰੈਟਿਕ ਗੱਲ ਕਰਦੇ ਆ। ਕਿਉਂ ਸਾਨੂੰ ਅਨਲॉफुल ਐਕਟੀਵਿਟੀਜ਼ ਦਾ ਜਵਾਬ ਸਾਨੂੰ ਨਹੀਂ ਦੇਣਾ, ਉਹਨਾਂ ਤੋਂ ਮੰਗੋ ਜਵਾਬ ਕਿ ਅਨਲॉफुल ਐਕਟੀਵਿਟੀਜ਼ ਹੁੰਦੀ ਕੀ ਆ। ਇਹਨਾਂ ਨੇ ਆਪਣੀ ਯੂਨੀਵਰਸਿਟੀ ਵਿੱਚ ਹਿਊਮਨ ਰਾਈਟਸ ਵਰਗੇ ਕੋਰਸਿਸ, ਲਾਅ ਵਰਗੇ ਕੋਰਸਿਸ ਕਿਉਂ ਖੋਲੇ ਹੋਏ ਆ ਜੇ ਇਹਨਾਂ ਨੂੰ ਆਪ ਨਹੀਂ ਪਤਾ ਕਿ ਅਨਲॉफुल ਐਕਟੀਵਿਟੀਜ਼ ਤੇ ਲਾਅਫੁਲ ਐਕਟੀਵਿਟੀਜ਼ ਦਾ ਫਰਕ ਕੀ ਆ। ਜਿਨ੍ਹਾਂ ਨੇ ਆਪ ਕਨਸਟੀਟਿਊਸ਼ਨ ਨਹੀਂ ਪੜ੍ਹਿਆ ਹੋਇਆ, ਜਿਨ੍ਹਾਂ ਨੇ ਆਪ ਨਹੀਂ ਕੁਝ ਪੜ੍ਹਾਈ ਤੋਂ ਸਿੱਖਿਆ। ਜਿਹੜੀ ਹਿਊਮਨ ਰਾਈਟਸ ਦੀ ਗੱਲ ਆਉਂਦੀ ਉਹ ਤੇ ਬਹੁਤ ਬਾਅਦ ਦੀ ਗੱਲ ਆ ਕਿ ਇੱਕ ਪੋਲੀਟੀਕਲ ਜਦੋਂ ਬੱਚਾ ਵੱਡਾ ਹੁੰਦਾ ਉੱਤੇ ਘਰ ਦੇ ਵੀ ਬਹੁਤ ਹਾਲਾਤ ਫਰਕ ਪਾਉਂਦੇ ਆ, ਉਹਨੇ ਜੋ ਸਿੱਖਿਆ ਹੁੰਦਾ ਤੇ ਉਹਦੀ ਇੰਡੀਵਿਜੂਅਲ ਕੈਪੈਸਿਟੀ ਵੀ ਬਹੁਤ ਅਸਰ ਕਰਦੀ ਆ। ਬਟ ਜੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵਾ ਆਰਟੀਕਲ 19 'ਚ ਕਿ ਕੋਈ ਵੀ ਇੱਥੇ ਇੰਡੀਆ ਦਾ ਸਿਟੀਜ਼ਨ ਹੋਏ ਉਹ ਅਸੈਂਬਲੀ ਕਰ ਸਕਦਾ ਵਾ, ਲਾਅਫੁਲ ਅਸੈਂਬਲੀ ਕਰ ਸਕਦਾ, ਪ੍ਰੋਟੈਸਟ ਕਰ ਸਕਦਾ, ਆਰਗੇਨਾਈਜੇਸ਼ਨਸ ਬਣਾ ਸਕਦਾ, ਫਿਰ ਕਿਉਂ ਇਹਨਾਂ ਨੂੰ ਅਕਲ ਨਹੀਂ ਆਉਂਦੀ? ਕਿਉਂ ਇਹਨਾਂ ਨੇ ਕਨਸਟੀਟਿਊਸ਼ਨ ਆਪ ਨਹੀਂ ਪੜ੍ਹੇ ਤੇ ਇੱਥੇ ਸਟੂਡੈਂਟਸ ਨੂੰ 300 ਸਟੂਡੈਂਟਸ ਨੂੰ 1 ਸਾਲ ਦਾ ਪੜ੍ਹਾ ਰਿਹਾ ਤੇ ਕਿੱਦਾਂ ਪੜ੍ਹਾ ਰਿਹਾ? ਇਹਨਾਂ ਨੂੰ ਪਹਿਲੇ ਆਪ ਪੜ੍ਹਨੇ ਚਾਹੀਦੇ ਆ। ਤੇ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗੀ ਕਿ ਇੱਥੇ ਰਿਵੋਕੇਸ਼ਨ ਦੀ ਗੱਲ ਹੋ ਰਹੀ ਆ ਕਿ ਜਿਹੜੇ ਸਟੂਡੈਂਟਸ ਦੇ ਡੀਵੀਆਰ ਦਾ ਆਰਡਰ ਆਇਆ, ਜਿਹਨਾਂ ਨੂੰ ਉਹਨਾਂ ਨੂੰ ਉਸ ਆਰਡਰ ਨੂੰ ਰਿਵੋਕ ਕੀਤਾ ਜਾਵੇ। ਬਟ ਸਿਰਫ ਉਹ ਆਰਡਰ ਵਾਪਸ ਲੈਣ ਦੀ ਗੱਲ ਨਹੀਂ ਆ, ਉਹ ਆਰਡਰ ਵਾਪਸ ਲੈ ਕੇ ਅੱਗੇ ਸਟੂਡੈਂਟ ਜਦੋਂ ਪੇਪਰ ਦੇਣਗੇ ਉਹਨਾਂ ਦੇ ਪੇਪਰ ਜਿਹੜੇ ਚੈੱਕ ਹੋਏ ਉਹ ਪੂਰਾ ਜਸਟਿਸ ਦੇ ਨਾਲ ਚੈੱਕ ਹੋਣ, ਉਹ ਸਟੂਡੈਂਟਸ ਹੌਸਟਲ ਜਾਣ ਤੇ ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਤੰਗ ਨਾ ਕੀਤਾ ਜਾਏ ਹੌਸਟਲਸ ਵਿੱਚ, ਉਹਨਾਂ ਨੂੰ ਅਟੈਂਡੈਂਸ ਲਈ ਅਗਲੇ ਸਮੈਸਟਰ ਤੋਂ ਤੰਗ ਨਾ ਕੀਤਾ ਜਾਣ। ਤੇ ਪਹਿਲੇ ਵੀ ਗੱਲ ਕੀਤੀ ਗਈ ਹੈ ਕਿ ਪੁਲਿਸ ਇਸ ਯੂਨੀਵਰਸਿਟੀ ਵਿੱਚ ਨਹੀਂ ਆਉਣੀ ਚਾਹੀਦੀ, ਇਹ ਸਟੂਡੈਂਟਸ ਦੀ ਯੂਨੀਵਰਸਿਟੀ ਆ। ਤੇ ਜੇ ਪ੍ਰਸ਼ਾਸਨ ਨੂੰ ਲੱਗਦਾ ਵਾ ਕਿ ਇੱਥੇ ਸਟੂਡੈਂਟਸ ਜੋ ਵੀ ਗੱਲ ਕਰਦੇ ਆ ਉਹ ਗਲਤ ਕਰਦੇ ਆ ਤੇ ਆਪਣੀ ਸਿਕਿਉਰਿਟੀ ਵਧਾਉਣ, ਫਿਰ ਕਿਉਂ ਇਹਨਾਂ ਕੋਲ ਸਿਕਿਉਰਿਟੀ ਫੋਰਸਿਸ ਨਹੀਂ ਹੈਗੀ? ਕਿਉਂ ਜਦੋਂ ਕੁੜੀਆਂ ਦੀ ਹਰਾਸਮੈਂਟ ਹੁੰਦੀ ਆ ਤੇ ਇਹਨਾਂ ਕੋਲ ਜਾਓ ਤੇ ਆ ਕਹਿੰਦੇ ਆ ਕਿ ਉੱਥੇ ਜੀ ਸਿਕਿਉਰਿਟੀ ਨਹੀਂ ਹੈਗੀ, ਉੱਥੇ ਕਿਸੇ ਨੂੰ ਪਤਾ ਨਹੀਂ ਲੱਗਾ ਕੀ ਹੋਇਆ, ਹੁਣ ਹੀ ਐਕਸ਼ਨਸ ਲਵਾਂਗੇ। ਜੇ ਇਹਨਾਂ ਨੂੰ ਸਟੂਡੈਂਟਸ ਨੂੰ ਜੇ ਰੋਕਣਾ ਵੀ ਆ, ਲਾਅਫੁਲੀ ਜੇ ਰੋਕਣਾ ਵਾ ਤੇ ਸਿਕਿਉਰਿਟੀ ਰੋਕ ਕੇ ਪੁਲਿਸ ਅਲਾਉਡ ਨਹੀਂ ਹੋਏਗੀ। ਆ ਸਟੂਡੈਂਟਸ ਦੀ ਯੂਨੀਵਰਸਿਟੀ ਆ, ਸਟੂਡੈਂਟ ਦੀ ਹੀ ਰਹੇਗੀ, ਸਟੂਡੈਂਟ ਚੂਜ਼ ਕਰਨਗੇ ਕਿ ਕਿਹੜਾ ਮੁੱਦਾ ਚੁੱਕਣਾ ਤੇ ਕਿਹੜਾ ਨਹੀਂ। ਤੇ ਸਭ ਤੋਂ ਇੰਪੋਰਟੈਂਟ ਗੱਲ ਜਿਹੜਾ ਅੱਜ ਇੱਥੇ ਗੁਰਦੁਆਰੇ ਤੇ ਲੌਗ ਲੱਗਾ ਵਾ, ਇਹ ਸਾਡੇ ਸਾਰੇ ਸਟੂਡੈਂਟਸ ਵੱਲੋਂ, ਭਾਵੇਂ ਕੋਈ ਸਿੱਖ ਹੋਵੇ ਭਾਵੇਂ ਨਾ ਹੋਵੇ, ਪੰਜਾਬ ਦਾ ਹੋਵੇ ਭਾਵੇਂ ਨਾ ਹੋਵੇ, ਇਹ ਸਿੱਖਾਂ ਦੇ ਜਿਹੜੇ ਹੱਕਾਂ ਨੂੰ ਪਹਿਲੇ ਵੀ ਟ੍ਰਿਗਰ ਕੀਤਾ ਗਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਸਾਨੂੰ ਯਾਦ ਨਾ ਦਿਵਾਉਣ। ਗੁਰਦੁਆਰੇ ਦਾ ਜਿੰਨਾ ਛੇਤੀ ਹੋ ਸਕੇ ਲੌਕ ਖੋਲਿਆ ਜਾਵੇ, ਨਹੀਂ ਤੇ ਆਪਾਂ ਸਾਰੇ ਸਟੂਡੈਂਟ ਮਿਲ ਕੇ ਐਕਸ਼ਨਸ ਲਵਾਂਗੇ। ਤੇ ਐਕਸ਼ਨ ਜਿਹੜਾ ਹੁੰਦਾ ਵਾ, ਫਿਰ ਤੁਸੀਂ ਕਹਿੰਦੇ ਹੋ ਕਿ ਸਟੂਡੈਂਟਸ ਇਕੱਠੇ ਹੋ ਕੇ ਸਟੂਡੈਂਟਸ ਨੇ ਪੱਥਰ ਸੁੱਟਦੇ ਜੀ, ਪੁਲਿਸ ਨੇ ਧੱਕਾ ਕੀਤਾ ਜੀ, ਇਹ ਕੀਤਾ ਉਹ ਕੀਤਾ, ਆਪਾਂ ਕਰਾਂਗੇ। ਸਾਨੂੰ ਹਿਸਟਰੀ ਨਾ ਯਾਦ ਦਿਵਾਈ ਜਾਵੇ, ਸਾਨੂੰ ਆ ਨਾ ਯਾਦ ਦਿਵਾਇਆ ਜਾਏ ਕਿ ਸਿੱਖਾਂ ਨਾਲ ਕੀ ਹੁੰਦਾ ਵਾ। ਆ ਦਿੱਲੀ, ਹਰਿਆਣਾ, ਯੂਪੀ, ਐਮਪੀ ਨਹੀਂ ਹੈਗਾ, ਪੰਜਾਬ ਆ। ਇੱਥੇ ਸਿੱਖਾਂ ਦੇ ਹੱਕਾਂ ਲਈ ਤੇ ਬਾਕੀ ਕਿਸੇ ਵੀ ਧਰਮ ਦੇ ਹੱਕਾਂ ਲਈ ਜ਼ਰੂਰ ਗੱਲ ਰੱਖੀ ਜਾਵੇਗੀ। ਤੇ
ਇਹ ਹੁਣ ਤਾਂ ਸਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਪ੍ਰੂਫ ਆ ਕਿ ਇਸ ਯੂਨੀਵਰਸਿਟੀ ਵਿੱਚ ਸੰਘ ਦੇ ਮੈਂਬਰ ਆ ਕੇ ਆਪਣਾ ਇਵੈਂਟ ਕਰਕੇ ਜਾਂਦੇ ਆ, ਪਰ ਇੱਥੇ ਗੁਰਦੁਆਰਿਆਂ ਦੇ ਅੱਗੇ ਤਾਲੇ ਲੱਗਦੇ ਆ। ਮੈਂ ਆਹੀ ਗੱਲ ਰੱਖ ਕੇ ਆਪਣੀ ਗੱਲ ਖਤਮ ਕਰਾਂਗੀ ਕਿ ਬਹੁਤ ਬਹੁਤ ਧੰਨਵਾਦ स्टूडेंट ऑर्गेनाइजेशन से ਇੱਥੇ ਆਉਣ ਦਾ ਤੇ PFES ਵੱਲੋਂ फुल सपोर्ट रहेगी। ये प्रोटेस्ट जो है वो किसी एक पार्टी का, एक ऑर्गेनाइजेशन का नहीं और ना ये कोई पॉलिटिकल प्रोटेस्ट है। ये जो प्रोटेस्ट है ये स्टूडेंट का प्रोटेस्ट है। इस प्रोटेस्ट में हमारे जो टीचर हैं, हमारे जो डॉक्टर रितु सिंह जी दिल्ली यूनिवर्सिटी से और दिल्ली यूनिवर्सिटी से हमारे साथी जो ऑर्गेनाइजेशन ए दिल्ली के ऑर्गेनाइजेशन के साथी है वो हमारे बीच में पहुंचे हैं। इस प्रोटेस्ट को करने का मकसद सिर्फ एक ही है कि जो मनुवादी सरकार है, जो केंद्र में बैठी सरकार है और उन सरकारों की सह से जो वाइस चांसलर जो हमारी पंजाब यूनिवर्सिटी की प्रोफेसर अनुविक, DSW और तमाम जो अथॉरिटी के बंदे हैं जो मनुवादी एजेंडे के तहत इस स्टूडेंट में जो सबसे बड़ा जो स्टेक होल्डर है उसको इस यूनिवर्सिटी से दूर रखना चाह रहा है, जिसमें ये कह रहा है कि 1 महीने के लिए SFS के संदीप कुमार को इसकी क्लास में जाने का कोई भी अधिकार नहीं बनता, जिसमें पंजाब यूनिवर्सिटी अथॉरिटी मनुवादी सरकार ये कह रही है कि सत्य ऑर्गेनाइजेशन के 3 स्टूडेंट्स को हॉस्टल नंबर 7 में जो इनको रेस्ट्रिकेट करने का काम कर रहे हैं। तो ये पंजाब यूनिवर्सिटी की अथॉरिटी क्या चाहती है कि इस यूनिवर्सिटी में स्टूडेंट ना रहे? ये पंजाब यूनिवर्सिटी की अथॉरिटी क्या चाहती है कि इस हॉस्टल में जो स्टूडेंट ना रहे? अगर इस यूनिवर्सिटी के हॉस्टल में स्टूडेंट नहीं रहेगा तो पंजाब यूनिवर्सिटी की वाइस चांसलर, पंजाब यूनिवर्सिटी के वाइस चांसलर के सलाहकार और तमाम अथॉरिटी के जो लोग हैं जो नहीं चाहते कि इस यूनिवर्सिटी में स्टूडेंट रहे, वो अपने घर वालों को, अपने रिश्तेदारों को यहाँ लेके आए और उनको यहाँ एडमिशन दिलाने का काम करे। जब इनके बच्चों के बारे में इनसे पूछा जाता है तो पता चलता है कि वो अमेरिका की किसी यूनिवर्सिटी में पढ़ाई कर रहे हैं। जब इनके बच्चों के बारे में पूछा जाता है तो लंदन की किसी यूनिवर्सिटी में पढ़ाई कर रहे होते हैं। तो जो बच्चा, जो इस देश का बच्चा, चाहे हरियाणा का, पंजाब, हिमाचल, चंडीगढ़ या देश का तमाम किसी भी क्षेत्र से संबंध रखने वाला बच्चा इस पंजाब यूनिवर्सिटी की खूबसूरती को बना के रखने का काम कर रहा है, तो यह पंजाब यूनिवर्सिटी की मनुवादी सोच का प्रशासन नहीं चाहता कि वो इस देश का बच्चा इस यूनिवर्सिटी में आए और इस यूनिवर्सिटी की जो सुंदरता है उसको बना के रखने का काम करे। इसी के साथ मैं ये भी कहना चाहूंगा कि जब तक जो नोटिस है पंजाब यूनिवर्सिटी की गंदी मानसिकता, मनुवादी मानसिकता की अथॉरिटी ने जो दिया कि जिसमें 3 स्टूडेंट को जो हॉस्टल में जाने से रोकने का काम किया, SFS के संदीप को 1 महीने के लिए क्लास और एग्जाम देने से रोकने का काम किया, जब तक पंजाब यूनिवर्सिटी वो नोटिस वापस नहीं लेती, ये जो हमारा कंबाइंड प्रोटेस्ट है, ज्वाइंट प्रोटेस्ट है, ये जारी रहेगा। आशुतोष दिल्ली यूनिवर्सिटी की तरफ से उन साथियों को अपनी सॉलिडारिटी पेश करता हूं और जो भी साथी लड़ रहे हैं उन सबको अपने ऐसे दिल्ली यूनिवर्सिटी की तरफ से और तमाम लड़ते हुए साथियों की तरफ से एक बार और उन सबको सलाम पेश करता हूं। जय भीम साथियों, उल जोहार। जिस तरीके से हर यूनिवर्सिटी में, हर कैंपस में और तमाम तरीके के जो स्टूडेंट्स हैं, जो एक ऐसा तबका जो यहाँ की सरकारी तमाम एजेंसियों को चैलेंज करता है, जो बताता है कि इस देश में इस देश की नीतियां कैसी बनेंगी, इस देश की नीतियों को, सरकारी नीतियों को जो क्रिटिकली देखता है, उनको ये लोग इन यूनिवर्सिटी, इन कैंपस से बाहर करने का बार बार चैलेंज करते हैं। लेकिन साथियों, तमाम स्टूडेंट्स कम्युनिटी, तमाम जो लोग लड़ रहे हैं, वो लोग इन तमाम सरकारी एजेंसियों को चैलेंज करते हैं और चैलेंज करके एक बात रखते हैं कि आप लोग लाठी चला लो, सस्पेंड कर दो या जो भी आपको करना है आप करो, लेकिन हम लोग, हमारी लड़ाई जिस तरह की एक समता मूलक समाज की लड़ाई है, जहां हम सब लोग बराबर रह सके, जहां SFS के जो साथियों को सस्पेंड किया गया है उनको ना किया जा सके, वो तमाम तरीके की जो गैर नीतियां, गैर स्टूडेंट, एंटी स्टूडेंट नीतियां पास हो रही है, उनके खिलाफ रह के लड़ सके। ऐसा कैंपस, एक ऐसी यूनिवर्सिटी बनाने का जो स्टूडेंट बार बार प्रॉमिस करते हैं, बार बार उस चीज पर लड़ रहे होते हैं, ये लोग उन लोगों को बाहर करने का काम कर रहे हैं। ऐसा ही हाल कुछ दिल्ली यूनिवर्सिटी का है, ऐसा ही कुछ JNU, जामिया, तमाम सेंट्रल यूनिवर्सिटी और स्टेट यूनिवर्सिटीज का है, जहां पर एक लेगेसी है। वो लेगेसी बड़ी खूबसूरत है कि हम स्टूडेंट्स मिलके गैदर होंगे, कुछ प्रोटेस्ट करेंगे, जो चीजें हमारे खिलाफ हो रही हैं, जो चीजें स्टूडेंट्स के खिलाफ हो रही है, उनके खिलाफ हम अपनी आवाज बुलंद करेंगे। क्योंकि ऐसा किसी प्राइवेट यूनिवर्सिटीज में नहीं होता, ऐसा कोई भी जो कॉर्पोरेट यूनिवर्सिटी होती है उनमें नहीं होता, ये स्टेट यूनिवर्सिटी और सेंट्रल यूनिवर्सिटी में ही होता है। तो वहां पर ये पुलिस, अब बताओ इस पुलिस का क्या काम है? यहाँ पर स्टूडेंट शांतिपूर्वक अपना प्रोटेस्ट कर रहे हैं, अपनी बात रख रहे हैं कि जो भी हमारे साथियों को निकाला गया, सस्पेंड किया गया, उनको वापस लिया जाए, उनको सस्पेंड ना किया जाए, वो तमाम ऐसी नीतियां जो है उनको बार बार हैरेस ना किया जाए। लेकिन
जिस तरीके से यूनिवर्सिटी पर स्टूडेंट्स का नहीं पुलिस का अधिकार ज़्यादा हो रहा है, ऐसा ही कुछ दिल्ली यूनिवर्सिटी है, तमाम ऐसी यूनिवर्सिटी का है। मैं बार बार आज एक केस और इससे जोड़ना चाहूँगा कि आज ही रोहित वेमुला का केस वहाँ की पुलिस ने उसकी फाइल बंद कर दी है, जस्ट बिकॉज कि वो भी हमारी तरह स्टूडेंट था, वो लड़ रहा था, लेकिन उसको मजबूर किया गया ऐसी पुलिस ने खड़े होकर और ऐसे एडमिनिस्ट्रेशन ने सस्पेंड करके कि वो उसको फांसी लगा दी जाए, और वो एट दी एंड उनका इंस्टीट्यूशनल मर्डर हुआ। और यही बात रिपीट आज पंजाब यूनिवर्सिटी में हुई, इस तरीके तमाम साथियों को सस्पेंड किया गया। तो मैं यहाँ से उन तमाम साथियों को, उन तमाम साथी जो जिनको सस्पेंड किया गया, जो लड़ रहे हैं, अपनी सॉलिडरिटी बार बार पेश करता हूँ, उनको अपना जय भीम हुल जोहार पेश करता हूँ। धन्यवाद। शासन मुर्दाबाद मुर्दाबाद मुर्दाबाद, तेरी तानाशाही नहीं चलेगी नहीं चलेगी नहीं चलेगी, प्रशासन तेरी तानाशाही नहीं चलेगी नहीं चलेगी नहीं चलेगी। वाइस चांसलर मुर्दाबाद मुर्दाबाद मुर्दाबाद, तख्त बदल दियो, ताज बदल दियो, पेंशन ऑर्डर रद्द करो रद्द करो रद्द करो। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਲਗਾਤਾਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕੀਤਾ ਜਾਵੇ ਤੇ ਪੰਜਾਬ ਦਾ ਦਾਅਵਾ ਇੱਥੋਂ ਖਤਮ ਕੀਤਾ ਜਾਵੇ। ਉਹਦੇ 'ਚ ਇੱਕ ਉਸੇ ਕਦਮ ਨੂੰ ਅੱਗੇ ਵਧਾਉਂਦਿਆਂ ਪਿਛਲੇ ਥੋੜ੍ਹੇ ਟਾਈਮ ਪਹਿਲੋਂ ਮਹੀਨਾ ਕੁ ਪਹਿਲੋਂ ਯੂਨੀਵਰਸਿਟੀ ਵਿੱਚ ਰਿਕਰੂਟਮੈਂਟ ਨਿਕਲੀਆਂ ਸੀ, ਜਿਹਦੇ 'ਚ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਨੂੰ ਛਿੱਕੇ ਟੰਗ ਕੇ ਸੈਂਟਰਲਾਈਜ਼ ਪਰ ਪਾਲਿਸੀ ਦੇ ਥਰੂ ਬਾਹਰ ਦੇ ਬੰਦੇ ਇੱਥੇ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਤੇ ਉਹਨੂੰ ਠੱਲ ਪਾਉਣ ਵਾਸਤੇ ਜਥੇਬੰਦੀ ਸੱਤ ਵੱਲੋਂ ਪਿਛਲੇ ਅਸੀਂ 18 ਦਿਨਾਂ ਤੋਂ VC ਚੌਂਕ ਦੇ ਬਾਹਰ ਧਰਨੇ 'ਤੇ ਬੈਠੇ ਹੋਏ ਸੀਗੇ। ਤੇ ਉਸ ਧਰਨੇ ਦੇ ਦੌਰਾਨ ਥੋੜ੍ਹੇ ਦਿਨ ਤੇ ਯੂਨੀਵਰਸਿਟੀ ਨੇ ਸਾਡੇ ਨਾਲ ਨੈਗੋਸ਼ੀਏਸ਼ਨ ਕੀਤੀ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਨੈਗੋਸ਼ੀਏਸ਼ਨ ਤੇ ਡਾਇਲੋਗ ਨੂੰ ਛੱਡ ਕੇ, ਜਿਹੜਾ ਕਿ ਇੱਕ ਡੈਮੋਕ੍ਰੈਟਿਕ ਵੇ ਹੁੰਦਾ ਆ, ਕਿ ਸਾਡੇ ਨਾਲ ਗੱਲਬਾਤ ਕਰਕੇ ਇੱਧਰ ਉੱਧਰ ਦਾ ਪ੍ਰੈਸ਼ਰਾਈਜ਼ ਵਾਲਾ ਜਿਹੜਾ ਟੈਕਟਿਕਸ ਆ ਉਹ ਚਲਾਉਣੇ ਸ਼ੁਰੂ ਕਰਤੇ। ਫਿਰ ਸਾਡੀ ਵਾਹ ਪੇਸ਼ ਨਾ ਜਾਂਦੇ ਹੋਏ ਵੇਖ ਕੇ ਅਸੀਂ ਇੱਕ ਪ੍ਰੋਗਰਾਮ ਦਿੱਤਾ ਸੀ 29 ਅਪ੍ਰੈਲ ਨੂੰ, ਜਿਹਦੇ ਵਿੱਚ ਅਸੀਂ ਇੱਕ ਵੱਡੀ ਕਾਲ ਦਿੱਤੀ ਸਾਂਝੇ ਤੌਰ 'ਤੇ ਕਿ ਜਿਹੜਾ ਇਹ ਮਸਲਾ ਆ ਰਿਜ਼ਰਵੇਸ਼ਨ ਪਾਲਿਸੀ ਵਾਲਾ, ਵੀ ਉਹ ਇੱਕ ਮਸਲਾ ਨਹੀਂ ਹੈ। ਪਾਲਿਸੀਆਂ ਇੱਥੇ ਬਹੁਤ ਹੌਲੀ ਹੌਲੀ ਪੰਜਾਬ ਦੀਆਂ ਜਿੰਨੀਆਂ ਵੀ ਪੰਜਾਬ ਦੇ ਹੱਕ ਦੀਆਂ ਇੱਥੇ ਪਾਲਿਸੀਆਂ ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ। ਤੇ ਅਸੀਂ ਸਾਰੀਆਂ ਜਿਹੜੀਆਂ ਪੰਜਾਬ ਪ੍ਰਸਤੀ ਸੁਹਿਰਦ ਪਾਰਟੀਆਂ ਸੀ ਉਹਨਾਂ ਨੂੰ ਅਸੀਂ ਸੱਦਾ ਲਾਇਆ ਸੀਗਾ ਵੀ ਇਸ ਵੱਡੀ ਕੋਲ 'ਤੇ ਆਓ ਤੇ ਅਸੀਂ ਇਹਦਾ ਵਿਰੋਧ ਕਰੀਏ। ਤੇ ਉਸ ਦਿਨ ਜਿਹੜਾ ਵਿਰੋਧ ਕੀਤਾ ਉਹਦੇ 'ਚ ਉਹ ਮਾਰਚ ਜਿਹੜਾ ਸੀਗਾ ਪੀਸਫੁਲ, ਅਸੀਂ VC ਚੌਂਕ ਦੇ ਘਰਾਓ ਦਾ ਅਸੀਂ ਉਹ ਦਿੱਤਾ ਸੀਗੀ ਕਾਲ, ਤੇ ਬੜੀ ਪੀਸਫੁਲ ਕਾਲ ਸੀਗੀ। ਔਰ ਉਹਦੇ 'ਚ ਇੱਕ ਜਿਹੜਾ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਯੂਨੀਵਰਸਿਟੀ ਵਿੱਚ ਇੱਕ ਕਲਚਰ ਬਣਾਇਆ ਹੋਇਆ, ਉਹਦੇ 'ਚ ਕੀ ਹੁੰਦਾ ਤੁਸੀਂ ਜਾਣਦੇ ਹੋ, ਤੁਹਾਡੇ ਕਿਸੇ ਕੋਈ ਰਾਈਟਸ 'ਤੇ ਕੋਈ ਹਮਲਾ ਹੁੰਦਾ ਤੁਸੀਂ ਉੱਥੇ ਜਾਂਦੇ ਹੋ, ਪ੍ਰੋਟੈਸਟ ਕਰਦੇ ਹੋ, ਅਥਾਰਟੀਜ਼ ਵੱਲੋਂ ਬੰਦੇ ਤੁਹਾਨੂੰ ਮਿਲਦੇ ਨੇ, ਫਿਰ ਤੁਸੀਂ ਆਪਦੀਆਂ ਡਿਮਾਂਡ ਰੱਖਦੇ ਹੋ। ਉੱਦਾਂ ਹੀ ਅਸੀਂ ਵੀ ਉਸ ਦਿਨ ਉਹਨੂੰ ਰੱਖਿਆ ਹੋਇਆ ਸੀਗਾ, ਪ੍ਰੋਟੈਸਟ ਰੱਖਿਆ ਸੀਗਾ। ਅਥਾਰਟੀਜ਼ ਈਵਨ ਅੰਦਰ ਬੈਠੀਆਂ ਹੋਈਆਂ ਸੀ, ਸਾਡੇ ਹੱਥ 'ਚ ਸਾਡੇ ਪੈਂਫਲੇਟ ਸੀਗੇ, ਡਿਮਾਂਡ ਅਸੀਂ ਜਿਹੜੀਆਂ ਸੀਗੀਆਂ ਉਹ ਲਈਆਂ ਹੋਈਆਂ। ਅਸੀਂ ਅਥਾਰਟੀ ਨੂੰ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜਾ ਸਲੋਗਨ, ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਆ ਵੀ ਧਰਨੇ 'ਚ ਜਾਣਾ, ਸਲੋਗਨ ਰੇਜ਼ ਕਰਨੇ, ਉਹ ਕੀਤੇ। ਅਥਾਰਟੀਜ਼ ਨਾ ਆਈਆਂ। ਫਿਰ ਅਸੀਂ 2 ਨੰਬਰ ਗੇਟ ਜਿਹੜਾ ਉਹਦੇ ਵੱਲ ਪਹੁੰਚ ਕੀਤੀ। ਔਰ ਤੁਸੀਂ ਮੰਨੋ ਕਿ ਗੇਟ 'ਤੇ ਪਹੁੰਚਣ ਤੋਂ 50 ਮੀਟਰ ਦੂਰੀ 'ਤੇ ਹੀ ਇੱਕ ਬੜੀ ਵੱਡੀ ਪੁਲਿਸ ਦੀ ਜਿਹੜੀ ਆ ਲੇਅਰਿੰਗ ਕੀਤੀ ਗਈ ਸੀ। ਉਹਨਾਂ ਨਾਲ ਅਸੀਂ ਡਾਇਲੋਗ ਕੀਤਾ ਵੀ ਸਾਡਾ ਰਾਈਟ ਬਣਦਾ ਆ, ਸਾਡੀ ਯੂਨੀਵਰਸਿਟੀ ਆ, ਇੱਕ ਤਾਂ ਪੁਲਿਸ ਦਾ ਇੱਥੇ ਯੂਨੀਵਰਸਿਟੀ ਵਿੱਚ ਕੋਈ ਕੰਮ ਨਹੀਂ ਹੈਗਾ, ਤੇ ਸਾਨੂੰ ਸਾਡੇ ਅਥਾਰਟੀਜ਼ ਨਾਲ ਗੱਲ ਕਰਨ ਦਿੱਤੀ ਜਾਵੇ। ਤੇ ਪੁਲਿਸ ਵੱਲੋਂ ਜਿਹੜਾ ਧੱਕਾ ਮੁੱਕੀ ਸ਼ੁਰੂ ਕੀਤੀ ਗਈ, ਅਸੀਂ ਉੱਥੇ ਰਜਿਸਟਰ ਕੀਤਾ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ, ਸਾਰੇ ਬੱਚਿਆਂ ਨੇ ਹੱਥ ਉੱਤੇ ਕਰਕੇ ਰਜਿਸਟਰ ਕੀਤਾ ਵੀ ਸਾਡੇ ਵੱਲੋਂ ਧੱਕਾ ਮੁੱਕੀ ਨਹੀਂ, ਪੁਲਿਸ ਵੱਲੋਂ ਕੀਤੀ ਜਾ ਰਹੀ। ਉਸ ਦਿਨ ਫਿਰ ਪੁਲਿਸ ਵੱਲੋਂ ਸਾਡੇ ਕੁਝ ਬੰਦੇ ਜਿਹੜੇ ਆ ਡਿਟੇਨ ਕੀਤੇ ਗਏ, ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਬਸ ਥੋੜ੍ਹੇ ਟਾਈਮ ਬਾਅਦ ਛੱਡ ਦਿੱਤਾ ਗਿਆ। ਪਰ ਉਸ ਇਨਸੀਡੈਂਟ ਨੂੰ, ਜਿਹਦੇ ਵਿੱਚ ਕੁਝ ਵੀ ਨਹੀਂ ਹੋਇਆ, ਉਹਨੂੰ ਆਧਾਰ ਬਣਾ ਕੇ ਕੱਲ੍ਹ ਯੂਨੀਵਰਸਿਟੀ ਨੇ ਜਥੇਬੰਦੀ 7 ਦੇ 7 ਮੈਂਬਰਾਂ ਨੂੰ ਡਿਟੇਨ ਕੀਤਾ। ਉਹਨਾਂ ਨੂੰ 1 ਮਹੀਨੇ ਵਾਸਤੇ ਜਿਹੜਾ ਆ ਕਿ ਯੂਨੀਵਰਸਿਟੀ ਵਿੱਚ ਦਖਲ ਹੋਣ ਤੋਂ ਮਨਾਹੀ ਆ, ਉਹਨਾਂ ਦੀ ਡਿਪਾਰਟਮੈਂਟ ਜਾਣ ਤੋਂ ਮਨਾਹੀ ਆ, ਉਹਨਾਂ ਦੀ ਹੋਸਟਲ ਨੂੰ ਵੀ 1 ਮਹੀਨੇ ਵਾਸਤੇ ਵਿਕੇਟ ਕਰਨ ਲਈ ਕਹਿ ਦਿੱਤਾ ਗਿਆ। ਈਵਨ ਕਿ ਮਈ ਦਾ ਮਹੀਨਾ ਸਾਰੇ ਬੱਚਿਆਂ ਦੇ ਪੇਪਰ ਆ, ਪੇਪਰ ਦੇਣ ਤੋਂ ਵੀ ਜਿਹੜਾ ਆ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ। ਆਹ ਡਾਕੂਮੈਂਟ ਆ ਜਿਹੜੇ ਸਾਰੇ ਬੱਚਿਆਂ ਨੂੰ ਮਿਲੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਜਿਹੜਾ ਵੀ ਡਿਕਟੇਟੋਰੀਅਲ ਜਿਹਨੂੰ ਕਹਾਂਗੇ ਆਪਾਂ, ਇੱਕ ਫਰਮਾਨ ਜਾਰੀ ਕੀਤਾ। ਔਰ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਆ ਵੀ ਇੱਕ ਪ੍ਰੋਟੈਸਟ ਹੋਵੇ, ਜਿਹੜਾ ਇੱਕ ਪੀਸਫੁਲ ਪ੍ਰੋਟੈਸਟ ਆ, ਉੱਥੇ ਡਾਇਲੋਗ ਕਰਨ ਦੀ ਬਜਾਏ ਯੂਨੀਵਰਸਿਟੀ ਨੇ ਬੱਚਿਆਂ ਨੂੰ ਪੇਪਰ ਦੇਣ ਤੋਂ ਵੀ ਮਨਾ ਕਰਤਾ।
ਪੇਪਰ ਮਨਾ ਕਰਨਾ ਇੱਕ ਬੜਾ ਵੱਡਾ ਸਟੈਪ ਆ। ਔਰ ਯੂਨੀਵਰਸਿਟੀ ਦਾ ਕੋਈ ਕੈਲੰਡਰ ਨਹੀਂ ਕਹਿੰਦਾ ਵੀ ਇਸ ਕੰਮ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਅਨਲੈਸ ਐਂਟਿਲ ਕੋਈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਵੇ। ਕੋਈ ਉਸ ਦਿਨ ਬੱਚਿਆਂ ਤੇ ਪਰਚਾ ਨਹੀਂ ਹੋਇਆ ਵੀ ਕੁਛ ਨਹੀਂ ਹੋਇਆ। ਬੇਸਲੈਸ ਤੇ ਫਾਲਸ ਜਿਹੜਾ ਕੇਸ ਬਣਾ ਕੇ ਬੱਚਿਆਂ ਦੇ ਵਿਰੁੱਧ ਐਡਾ ਵੱਡਾ ਸਟੈਪ ਲਿਆ ਗਿਆ ਆ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੋਂ, ਕਿ ਇਹ ਜਿਹੜਾ ਸਟੈਪ ਇਹ ਮਤਲਬ ਵੀ ਸਿਰਫ ਇੱਕ ਬੱਚਿਆਂ ਦੇ ਰਾਈਟ ਤੇ ਨਹੀਂ ਹਮਲਾ, ਇੱਕ ਸੁਸਾਇਟੀ ਦੇ ਡੈਮੋਕ੍ਰੈਟਿਕ ਰਾਈਟ ਤੇ ਵੀ ਹਮਲਾ ਆ। ਤੇ ਇੱਕ ਮਤਲਬ ਵੀ ਇੱਕ ਸੇਫ ਸਪੇਸ ਜਿਹਨੂੰ ਕਹਿੰਦੇ ਵੀ ਡਾਇਲੋਗ ਦੀ ਜਗ੍ਹਾ ਯੂਨੀਵਰਸਿਟੀ ਹੈ ਨਾ, ਉਹਨੂੰ ਖਤਮ ਕਰਕੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਨਾਲ ਜਿਹੜਾ ਵੀ ਖਿਲਵਾੜ ਕੀਤਾ ਜਾ ਰਿਹਾ। ਜੇ ਅੱਜ ਬੱਚੇ ਕਈ ਫਾਈਨਲ ਈਅਰ ਦੇ ਸਟੂਡੈਂਟ ਪੇਪਰ ਨਹੀਂ ਦੇ ਪਾਉਂਦੇ ਤੇ ਉਹਨਾਂ ਦੀ ਬੈਕਲੌਗ ਲੱਗਦੀ ਆ ਤੇ ਉਹਨਾਂ ਦਾ ਫਿਊਚਰ ਜਿਹੜਾ ਬਰਬਾਦ ਹੋ ਰਿਹਾ ਸਿਰਫ ਇੱਕ ਡਾਇਲੋਗ ਡਿਸਕਸ਼ਨ ਲਈ ਜਿਹੜੇ ਬੱਚੇ ਮੰਨ ਰਹੇ। ਔਰ ਇੱਕ ਬੜੀ ਜਸਟ ਪਾਲਿਸੀ ਵੀ ਜਿਹੜੀ ਡਿਮਾਂਡ ਆ ਉਹ ਵੀ ਤੁਹਾਨੂੰ ਮੈਂ ਕਲੀਅਰ ਕਰਦਾ ਕਾਇਦੇ ਨਾਲ। ਯੂਨੀਵਰਸਿਟੀ ਤੇ ਅਸੀਂ ਇਹ ਕਹਿੰਦੇ ਆ, ਬੜੇ ਦਾਅਵੇ ਨਾਲ ਕਹਿੰਦੇ ਆ ਵੀ ਹਿਸਟੋਰੀਕਲੀ ਯੂਨੀਵਰਸਿਟੀ ਜਿਹੜੀ ਆ ਪੰਜਾਬ ਨੂੰ ਬਿਲੋਂਗ ਕਰਦੀ ਆ। ਪਾਰਲੀਮੈਂਟ ਜਿਹੜਾ ਐਕਟ ਵੀ ਆ ਪੰਜਾਬ ਦਾ ਰੀਆਰਗੇਨਾਈਜੇਸ਼ਨ ਐਕਟ ਦੇ ਥਰੂ ਇਹ ਜਿਹੜੀ ਇੱਥੇ ਆਈ ਸੀਗੀ ਔਰ ਇਹਦਾ ਨਾਮ ਵੀ ਇੰਟਰਸਟੇਟ ਬੋਡੀ ਕੋਆਪਰੇਟ ਰੱਖਿਆ ਗਿਆ। ਔਰ ਉਹਦੇ ਤੇ ਵੀ ਅਸੀਂ ਆਬਜੈਕਸ਼ਨ ਕਰਦੇ ਹਾਂ ਵੀ ਇੰਟਰਸਟੇਟ ਬੋਡੀ ਕੋਆਪਰੇਟ ਤਾਂ ਹੋਵੇ ਵੀ ਇੱਕ ਤੋਂ ਵੱਧ ਸਟੇਟ ਇਹਦੇ 'ਚ ਭਾਈਵਾਲ ਹੋਵੇ। ਕਾਇਦੇ ਨਾਲ ਇਸ ਟਾਈਮ ਇੱਥੇ ਨਾ ਹਿਮਾਚਲ ਦਾ ਸਟੇਕ ਹੈਗਾ ਆ ਨਾ ਹਰਿਆਣੇ ਦਾ ਇੱਥੇ ਸਟੇਕ ਹੈਗਾ ਆ। ਉਸ ਤੋਂ ਬਾਅਦ ਜੇ ਸੈਂਟਰ ਦੀ ਇੱਥੇ ਗੱਲ ਹੁੰਦੀ ਆ, ਸੈਂਟਰ ਨਾਲ ਵੀ ਪੰਜਾਬ ਦੀ ਜਿਹੜੀ ਇੱਥੇ ਦੀ ਯੂਨੀਵਰਸਿਟੀ ਦੀ ਵੰਡ 60-40 ਦੀ ਜਿਹੜੀ ਵੰਡ ਉਹ ਮਤਲਬ ਫਾਈਨੈਂਸ਼ੀਅਲ ਤੌਰ ਤੇ ਆ ਵੀ ਜਿਹੜੀ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਆ ਜਾਂ ਉਹਦੇ 'ਚ ਸਟੇਕਸ ਦੀ ਗੱਲ ਆ ਉਹਦੇ ਤੇ ਪੰਜਾਬ ਦਾ ਪੂਰਾ ਦਾਵਾ, ਉਹਦੇ ਤੇ ਕਿਸੇ ਹੋਰ ਦੂਜੀ ਪਾਰਟੀ ਦਾ ਦਾਵਾ ਨਹੀਂ। ਈਵਨ ਕਿ ਜਿਹੜੇ ਗਵਰਨੈਂਸ ਰੂਲ ਆ ਵੀ ਪੰਜਾਬ ਸਿਵਲ ਸਰਵਿਸਿਜ਼ ਰੂਲ ਇੱਥੇ ਫੋਲੋ ਕੀਤੇ ਜਾਂਦੇ ਨੇ। ਉਹ ਚਾਹੇ ਟੀਚਰਾਂ ਦੀ ਉਹ ਇੰਪਲੋਈਜ਼ ਦੀ ਗੱਲ ਉਹਦੇ 'ਚ ਭਾਵੇਂ ਟੀਚਰ ਵੀ ਹੁੰਦੇ ਆ। ਇਹਦੇ ਤੇ ਬਾਰ-ਬਾਰ ਇਸ ਗੱਲ ਤੇ ਝੂਠ ਬੋਲਿਆ ਜਾਂਦਾ ਵੀ ਹਾਂਜੀ ਜੀ ਇਹ ਯੂਜੀਸੀ ਦੇ ਅਧੀਨ, ਯੂਜੀਸੀ ਇੱਕ ਮਤਲਬ ਗ੍ਰਾਂਟ ਕਮਿਸ਼ਨ ਆ, ਉਹਦਾ ਰੋਲ ਆ ਵੀ ਯੂਨੀਵਰਸਿਟੀ ਵਿੱਚ ਜਿਹੜੇ ਟੀਚਿੰਗ ਆ ਜਾਂ ਉਹਦੇ ਵਿੱਚ ਰਿਸਰਚ ਜਿਹੜੀ ਉਹਦੇ ਤੇ ਰეკਮੈਂਡੇਸ਼ਨ ਦੇਣਾ ਜਾਂ ਉਹਦੇ 'ਚ ਪਾਲਿਸੀ ਮੇਕਿੰਗ। ਹੁਣ ਯੂਜੀਸੀ ਨੇ ਇਹ ਕਿਹਾ ਹੋਇਆ ਕਿ ਜਿਹੜੇ ਟੀਚਰ ਆ ਉਹਨਾਂ ਦੀ 60 ਸਾਲ ਉਮਰ ਹੋਣੀ ਚਾਹੀਦੀ ਆ। ਉਹ ਯੂਜੀਸੀ ਵੱਲੋਂ ਆ, ਉਹ ਸੈਂਟਰ ਵੱਲੋਂ ਨਹੀਂ ਆ। ਸੈਂਟਰ ਦੀ ਜਿਹੜੀ ਪਾਲਿਸੀ ਉਹ 65 ਸਾਲ ਕਹਿੰਦੀ, ਪੰਜਾਬ ਦੀ ਜਿਹੜੀ 58 ਸਾਲ। ਉਸ ਨੂੰ ਆਧਾਰ ਬਣਾ ਕੇ ਇੱਥੇ ਦਾਅਵਾ ਕੀਤਾ ਜਾਂਦਾ ਵੀ ਹਾਂਜੀ ਜੀ ਇਹ ਸੈਂਟਰਲਾਈਜ਼ ਯੂਨੀਵਰਸਿਟੀ ਆ ਜਾਂ ਟੀਚਰ ਇੱਥੇ ਮੰਗ ਕਰਦੇ ਆ ਵੀ ਇਹਨੂੰ ਸੈਂਟਰਲਾਈਜ਼ ਕੀਤਾ ਜਾਵੇ। ਤੇ ਸਾਡੀ ਸਿੰਪਲ ਜੀ ਡਿਮਾਂਡ ਆ ਵੀ ਜਿਹੜੇ ਇੰਪਲੋਈਜ਼ ਨੇ ਇੱਥੇ ਜਦੋਂ ਗਵਰਨ ਹੋ ਰਹੇ ਨੇ ਉਹਨਾਂ ਤੇ ਜਿਹੜੇ ਰੂਲਸ ਲੱਗ ਰਹੇ ਨੇ ਉਹ ਪੰਜਾਬ ਸਿਵਲ ਸਰਵਿਸਿਜ਼ ਰੂਲ ਲੱਗ ਰਹੇ ਨੇ। ਉਸੇ ਰੂਲਸ ਦੇ ਅੰਡਰ ਹੀ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਹੁੰਦੀ ਆ ਵੀ ਜਦੋਂ ਓਵਰਆਲ ਪਾਲਿਸੀ ਉੱਥੇ ਡਿਕਟੇਸ਼ਨ ਉਹਨਾਂ ਦਾ ਪੇ ਕਮਿਸ਼ਨ ਹੋ ਗਿਆ, ਉਹਨਾਂ ਦੀ ਰਿਟਾਇਰਮੈਂਟ ਹੋ ਗਈ ਜਾਂ ਉਹਦੇ 'ਚ ਮੈਂ ਤੁਹਾਨੂੰ ਯੂਜੀਸੀ ਦੀ ਐਕਸੈਪਸ਼ਨ ਦੱਸੀ ਆ ਉਹ ਵੀ ਟੀਚਿੰਗ ਦੇ ਮਾਮਲੇ 'ਚ। ਹੋਰ ਸਾਰੀਆਂ ਜਿੰਨੀਆਂ ਸਹੂਲਤਾਂ ਜਿਹੜੀਆਂ ਜੋ ਵੀ ਆ ਜੇ ਪੰਜਾਬ ਸਿਵਲ ਸਰਵਿਸਿਜ਼ ਰੂਲ ਦੇ ਅੰਡਰ ਆਉਂਦੇ ਆ ਤੇ ਉਹਨਾਂ ਦੀ ਜਦੋਂ ਭਰਤੀ ਹੋ ਰਹੀ ਆ ਉਹ ਸੈਂਟਰਲਾਈਜ਼ ਕਿਉਂ ਹੋਵੇ। ਜਾਂ ਈਵਨ ਕਿ ਉਹਦੇ 'ਚ ਵੀ ਜਿਹੜੀ ਯੂਨੀਵਰਸਿਟੀ ਆ ਉਹਨੇ ਬੜੀ ਧਾਂਦਲੀ ਕੀਤੀ ਹੋਈ ਆ ਜਿੱਥੇ ਉਹ ਕੀ ਕਰ ਰਹੀ ਆ ਵੀ ਪਿਛੜੇ ਵਰਗ ਨੂੰ ਜਾਂ ਦਲਿਤ ਵਰਗ ਨੂੰ ਮਿਨੀਮਮ ਜਿਹੜੀ ਆ ਰਿਜ਼ਰਵੇਸ਼ਨ ਦਿੱਤੀ ਜਾ ਰਹੀ। ਉਹਦੇ 'ਚ ਕੀ ਕੀਤਾ ਜਾ ਰਿਹਾ ਵੀ ਜਿਹੜੀ ਜਿਵੇਂ ਪੰਜਾਬ 'ਚ ਕਿਸੇ ਭਾਈਚਾਰੇ ਨੂੰ ਘੱਟ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ ਤੇ ਸੈਂਟਰ 'ਚ ਵੱਧ ਦਿੱਤੀ ਜਾ ਰਹੀ ਹੈ ਤੇ ਉੱਥੇ ਪੰਜਾਬ ਦੀ ਲਾਗੂ ਹੋ ਰਹੀ ਆ। ਦੂਸਰੇ ਕਿਸੇ ਕੈਟੇਗਰੀ 'ਚ ਜੇ ਪੰਜਾਬ ਨੂੰ ਵੱਧ ਦਿੱਤੀ ਜਾ ਰਹੀ ਹੈ ਸੈਂਟਰ ਨੂੰ ਘੱਟ ਦਿੱਤੀ ਜਾ ਰਹੀ ਆ ਤੇ ਉੱਥੇ ਸੈਂਟਰ ਦੀ ਹੋ ਰਹੀ ਆ। ਸੋ ਇਹ ਮਤਲਬ ਸਾਡੀ ਡਿਮਾਂਡ ਵੀ ਆ ਯੂਨੀਵਰਸਿਟੀ ਅੱਗੇ ਵੀ ਇਹ ਜਿਹੜੀ ਪਾਲਿਸੀ ਉਹ ਯੂਨੀਫਾਰਮ ਹੋਣੀ ਚਾਹੀਦੀ ਆ। ਤੇ ਯੂਨੀਫਾਰਮ ਦਾ ਮਤਲਬ ਇਹ ਨਹੀਂ ਵੀ ਇਹ ਮਤਲਬ ਸੈਂਟਰਲਾਈਜ਼ ਹੋਵੇ। ਇਹ ਪੰਜਾਬ ਦਾ ਇਹਦੇ ਤੇ ਪੂਰਾ ਰਾਈਟ ਬਣਦਾ ਆ ਔਰ ਇਹ ਪੰਜਾਬ ਦੇ ਸਰਵਿਸ ਰੂਲ ਦੇ ਅਕੋਰਡਿੰਗ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਇੱਥੇ ਲੱਗਣੀ ਚਾਹੀਦੀ ਆ। ਬਾਕੀ ਪੰਜਾਬ ਦੇ ਆਪਾਂ ਬਾਕੀ ਜਿੰਨੇ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ ਉਹਦੇ 'ਚ ਜਿਹੜੇ ਨੌਨ ਟੀਚਿੰਗ ਇੰਪਲੋਈ ਵੀ ਹੁੰਦੇ ਨੇ, ਉਹਦੇ 'ਚ ਟੀਚਰ ਐਸੋਸੀਏਸ਼ਨ ਵੀ ਹੁੰਦੀਆਂ ਨੇ, ਉਹਦੇ 'ਚ ਹੋਰ ਆਰਗੇਨਾਈਜੇਸ਼ਨਾਂ ਵੀ ਜਿਵੇਂ ਹੈਗੀਆਂ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਵੀ ਅੱਜ ਜਿਹੜਾ ਇਹ ਨਿਕਲਿਆ ਆ ਵੀ ਇਹ ਸਿੱਧਾ ਜਿਹੜੀ ਡੈਮੋਕ੍ਰੈਟਿਕ ਵੋਇਸ ਨੂੰ ਉਹਨੂੰ ਕਰਬ ਕੀਤਾ ਜਾ ਰਿਹਾ। ਜੇ ਅੱਜ ਐਕਸ਼ਨ ਸਾਡੇ ਤੇ ਲਿੱਤਾ ਜਾਂਦਾ ਆ ਲੈ ਹੀ ਲਿਆ ਇਹਨਾਂ ਨੇ ਔਰ ਜੇ ਅਨਚੈੱਕਡ ਅਸੀਂ ਜਾਣ ਦਿੰਦੇ ਆ ਇਹਦੇ ਤੇ ਕੋਈ ਅਸੀਂ ਵੱਡੀ ਕਾਲ ਨਹੀਂ ਦਿੰਦੇ ਜਾਂ ਇਹ ਯੂਨੀਵਰਸਿਟੀ ਜੇ ਵਾਪਸ ਨਹੀਂ ਕਰਵਾਉਂਦੇ ਤੇ ਪ੍ਰੈਜ਼ੀਡੈਂਟ ਜਿਹੜਾ ਇਹੀ ਸੈੱਟ ਕੀਤਾ ਜਾਊਗਾ ਵੀ ਜਿਹੜਾ ਕੋਈ ਧਰਨੇ ਤੇ ਬੈਠਾ ਆ ਉਹਨੂੰ ਸਿੱਧਾ ਪੇਪਰਾਂ 'ਚੋਂ ਬਾਹਰ ਕਰ ਦਿਓ ਵੀ ਤਾਂ ਕਿ ਉਹ ਧਰਨਾ। ਹੁਣ ਸਾਡੇ ਤੇ ਨੈਗੋਸ਼ੀਏਸ਼ਨ ਕੀ ਕੀਤੀ ਜਾ ਰਹੀ ਆ ਵੀ ਤੁਸੀਂ ਧਰਨੇ ਤੋਂ ਉੱਠ ਜਾਓ, ਤੁਹਾਨੂੰ ਇਹ ਜਿਹੜਾ ਆ ਆਪਾਂ ਨੋਟਿਸ ਵਾਪਸ ਲੈ ਲੈਂਦੇ। ਯੂਨੀਵਰਸਿਟੀ ਨੂੰ ਅਸੀਂ ਸਿੱਧਾ ਮਤਲਬ ਵੀ ਕਲੈਰੀਫਾਈ ਕਰਨਾ ਚਾਹੁੰਦੇ ਹਾਂ। ਸਾਡੀ ਇੱਕੋ ਇੱਕ ਡਿਮਾਂਡ ਇਸ ਮਸਲੇ ਤੇ ਇਹ ਹੈਗੀ ਆ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਆ ਇਸ ਸਟੈਪ ਨੂੰ ਵਾਪਸ ਲਵੇ ਵੀ ਇਹਦੇ 'ਚ ਕੋਈ ਸਮਝੌਤਾ ਨਹੀਂ ਹੋਣਾ। ਜੇ ਸਮਝੌਤਾ ਅੱਜ ਕਰਦੇ ਆ ਤੇ ਕੱਲ੍ਹ ਨੂੰ ਇਹ ਪ੍ਰੈਜ਼ੀਡੈਂਟ ਸੈੱਟ ਹੋਊਗਾ ਇੱਥੇ ਵੀ ਸਮਝੌਤੇ ਇੱਦਾਂ ਕੀਤੇ ਜਾਊਗੇ ਵੀ ਕਦੇ ਵੀ ਕਿਸੇ ਦੇ ਮਤਲਬ ਵੀ ਬੰਦੂਕ ਰੱਖ ਕੇ ਸਿਰ ਤੇ ਤੁਸੀਂ ਸਮਝੌਤੇ ਨਹੀਂ ਹੁੰਦੇ। ਉਹ ਡਿਕਟੇਟਰਸ਼ਿਪ ਆ, ਉਹ ਤੁਹਾਡੇ ਨਾਲ ਧੱਕਾ ਹੋ ਰਿਹਾ। ਇੱਥੇ ਵੀ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸੋ ਇਹ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਹੈ ਇਹਨੂੰ ਵਾਪਸ ਲਵੇ ਵੀ। ਇਸ ਤੋਂ ਇਲਾਵਾ ਇੱਕ ਹੋਰ ਯੂਨੀਵਰਸਿਟੀ ਨੇ ਸਰਕੂਲਰ ਕੱਢਿਆ ਰਜਿਸਟਰਾਰ ਦੇ ਥਰੂ, ਜਿਹਦੇ 'ਚ ਇਹ ਡਿਕਟੇਟ ਕੀਤਾ ਗਿਆ ਆ ਵੀ ਧਰਨਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਕਿੱਥੇ ਲਾਉਣਾ ਉਹਦੀ ਪਰਮਿਸ਼ਨ ਲਈ ਜਾਵੇ, ਉਹਦੇ 'ਚ ਕਿੰਨੇ ਬੰਦੇ ਸ਼ਾਮਿਲ ਹੋਣੇ ਉਹਦੀ ਪਰਮਿਸ਼ਨ ਲਈ ਜਾਵੇ, ਉਹ ਮਾਰਚ ਕੱਢਣਾ ਉਹਦੀ ਪਰਮਿਸ਼ਨ ਲਈ ਜਾਵੇ। ਈਵਨ ਕਿ ਸਲੋਗਨ ਵੀ ਜਿਹੜੇ ਆ ਉਹ ਵੀ ਡਿਕਟੇਟ ਕੀਤੇ ਗਏ ਆ ਜੀ, ਐਂਟੀ ਉਹ ਨਹੀਂ ਹੋਣੇ ਚਾਹੀਦੇ, ਉਹਦੇ 'ਚ ਨਾਮ ਨਹੀਂ ਹੋਣਾ ਚਾਹੀਦਾ। ਜਦ ਕਿ ਅਸੀਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਸਲੋਗਨ ਜਦੋਂ ਵੀ ਅਸੀਂ ਕਦੀ ਲਾਈਦੇ ਆ ਉਹ ਅਹੁਦੇਦਾਰ 'ਤੇ ਲਾਈਦੇ, ਉਸ ਅਥਾਰਟੀ ਦੇ ਖਿਲਾਫ ਲਾਈ ਆ ਜਿਹਦੀ ਕੈਪੈਸਿਟੀ 'ਚ ਉਹ ਆਰਡਰ ਪਾਸ ਹੋਇਆ। ਨਾਮ ਅਸੀਂ ਪਹਿਲਾਂ ਵੀ ਕਦੀ ਨਹੀਂ ਲਏ। ਈਵਨ ਕਿ ਉਹਦੇ ਤੱਕ ਐਡਾ ਨਾਦਰਸ਼ਾਹੀ ਉਹ ਫਰਮਾਨ ਆ ਵੀ ਉਹਦੇ 'ਚ ਇਹ ਵੀ ਲਿਖਿਆ ਵੀ ਤੁਸੀਂ ਵੋਇਸ ਕਿੰਨੀ ਕੁ ਰੱਖਣੀ ਆ, ਧਰਨਾ ਲਾਉਣਾ ਆਸ-ਪਾਸ ਡਿਸਟਰਬੈਂਸ ਨਾ ਹੋਵੇ ਵੀ ਬੋਲਿਆਂ ਨੂੰ ਸੁਣਾਉਣ ਵਾਸਤੇ ਤਾਂ ਧਰਨੇ ਇੱਥੇ ਲਾਏ ਜਾਂਦੇ ਆ। ਜੇ ਉਹਦੀ ਆਵਾਜ਼ ਵੀ ਦੱਬਣੀ ਹੈ ਤਾਂ ਫਿਰ ਇੱਥੇ ਧਰਨੇ ਲਾਉਣ ਦਾ ਫਾਇਦਾ ਨਹੀਂ ਆ। ਇਹ ਯੂਨੀਵਰਸਿਟੀ ਸਿੱਧਾ ਲਿਖ ਕੇ ਦੇ ਦੇ ਵੀ ਇਹ ਡੈਮੋਕ੍ਰੈਟਿਕ ਰਾਈਟ 'ਚ ਨਹੀਂ ਹੁੰਦਾ, ਇਹ ਕਨਸਟੀਟਿਊਸ਼ਨ ਵਿੱਚ ਨਹੀਂ ਹੁੰਦਾ। ਔਰ ਇਹ ਸਿਰਫ ਬੱਚਿਆਂ ਲਈ ਨਹੀਂ ਕੱਢਿਆ ਗਿਆ ਆਰਡਰ, ਇਹ ਜਿੰਨੀਆਂ ਇੱਥੇ ਸਟੇਕ ਹੋਲਡਰ ਨੇ, ਇੰਪਲੋਈਜ਼ ਨੇ, ਪੁੱਟਾਂ ਨੇ, ਸਾਰਿਆਂ ਲਈ ਆਇਆ। ਤੇ ਜੇ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਤਾਂ ਸਿਰਫ ਸਟੂਡੈਂਟਸ 'ਤੇ ਨਹੀਂ ਸਾਰੇ ਬੱਚਿਆਂ 'ਤੇ ਹੋਣਾ ਚਾਹੀਦਾ ਹੈ। ਸੋ ਇਹ ਯੂਨੀਵਰਸਿਟੀ ਸਾਡੀ ਡਿਮਾਂਡਸ 'ਤੇ ਵੀ ਗੌਰ ਕਰੇ, ਬੜੀ ਜਸਟ ਲੀਗਲ ਤੌਰ 'ਤੇ ਵੀ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਵੀ ਬੜੀ ਲੀਗਲ ਤੌਰ 'ਤੇ ਵੀ ਰਾਈਟ ਡਿਮਾਂਡ ਹੈ, ਜਸਟ ਡਿਮਾਂਡ ਹੈ। ਤੇ ਦੂਜਾ ਇਹ ਜਿਹੜੀ ਆ ਨਾਦਰਸ਼ਾਹੀ ਫਰਮਾਨ ਆ ਵੀ ਜਿਹੜਾ ਬੱਚਿਆਂ ਨਾਲ ਧੱਕਾ ਕੀਤਾ ਜਾ ਰਿਹਾ ਇਹ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਹੋਊਗਾ, ਇਹਨੂੰ ਅਨਕੰਡੀਸ਼ਨਲੀ ਜਿਹੜਾ ਵਾਪਸ ਲਿਆ ਜਾਵੇ। ਨੰਬਰ 1 ਨੰਬਰ 2 ਤੁਸੀਂ ਪ੍ਰਧਾਨ ਹੋਇਆ ਸੀ ਉਹ ਕਿੱਥੇ ਹੋ ਇਸ ਸਾਰੇ ਮਸਲੇ ਦੀ ਰਾਏ? ਦੇਖੋ ਜਿਹੜਾ ਤੇ ਗੱਲ ਹੈਗਾ ਇਹਦੇ 'ਚ ਦੋ ਨੇ, ਜਿਹੜਾ ਤੇ ਇੱਕ ਆ ਲੇਟੈਸਟ ਆਰਡਰ ਆਇਆ ਆ ਜਿਹਦੇ ਵਿੱਚ ਵੀ ਬੱਚਿਆਂ ਨਾਲ ਧੱਕਾ ਹੋਇਆ, ਇਹਦੇ ਤੇ ਅੱਜ ਪ੍ਰੋਟੈਸਟ ਕਾਲ ਆ ਜਿਹੜੀ ਤੁਸੀਂ ਉਹ ਵੇਖੋ ਪੋਸਟਰ, ਤੁਸੀਂ ਸਾਰੇ ਜਥੀਆਂ ਬੰਦੀਆਂ ਆ ਰਹੀਆਂ ਨਾ ਐਕਸੈਪਟ ABVP। ਉਹ ਗੱਲ ਕਲੀਅਰ ਇੱਥੇ ਹੈਗੀ ਆ ਵੀ ਸੰਘ ਦਾ BJP ਦਾ ਇੱਥੇ ਜ਼ੋਰ ਆ, ਐਡਮਿਨਿਸਟ੍ਰੇਸ਼ਨ ਹੈਂਡ ਇਨ ਗਲਵ ਚੱਲਦੀ ABVP ਨਾਲ, ਉਹਨਾਂ ਨੇ ਕਿਤੇ ਵੀ ਇੱਥੇ ਸ਼ਾਮਿਲ ਨਹੀਂ ਹੋਣਾ ਹੁੰਦਾ। ਦੂਜੀ ਗੱਲ ਜਿਹੜਾ ਤੁਸੀਂ ਸਾਡੀ ਡਿਮਾਂਡ ਦੀ ਗੱਲ ਕਹਿ ਰਹੇ ਆ ਉਹਦੇ 'ਚ ਇਸ ਕਰਕੇ ਜਥੇਬੰਦੀਆਂ ਦਾ ਉਹ ਹੈ ਕਿ ਹਰ ਇੱਕ ਦਾ ਵਿਚਾਰ ਦਾ ਵਖਰੇਵਾਂ, ਅਸੀਂ ਤੇ ਉਹਨਾਂ ਨੂੰ ਇਨਵੀਟੇਸ਼ਨ ਵੀ ਦਿੱਤਾ ਹੋਇਆ ਵੀ ਇਸ 'ਤੇ ਤੁਸੀਂ ਡਾਇਲੋਗ ਰੱਖ ਸਕਦੇ ਆ, ਆਪਾਂ ਇਹਦੇ 'ਤੇ ਡਿਸਕਸ਼ਨ ਰੱਖ ਸਕਦੇ ਆ। ਪਰ ਜੇ ਕੋਈ ਬੰਦਾ ਇੱਥੇ ਆਵੇ ਮਤਲਬ ਪੰਜਾਬ ਦੇ ਉਹਦੇ ਤੋਂ ਚੁਣ ਕੇ ਆਉਂਦਾ ਆ, ਪੰਜਾਬ ਦੇ ਉਹਦੇ ਧਰਤੀ 'ਤੇ ਯੂਨੀਵਰਸਿਟੀ ਪੰਜਾਬ ਦੀ ਧਰਤੀ 'ਤੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਇਹ ਸ਼ਹਿਰ ਵੀ ਉਹ ਉਜਾੜ ਕੇ ਵਸਾਇਆ ਗਿਆ ਤੇ ਯੂਨੀਵਰਸਿਟੀ ਵੀ ਉਹਨਾਂ ਨੇ, ਤੇ ਯੂਨੀਵਰਸਿਟੀ ਵੀ ਜਿਹੜੀ ਸਿੱਖ ਸਰਦਾਰਾਂ ਵੱਲੋਂ 1900 ਮਤਲਬ ਲਾਹੌਰ ਦੇ ਵਿੱਚ ਸ਼ੁਰੂ ਕੀਤੀ ਸੀਗੀ 18 ਵੀ ਇਸ ਕਰਕੇ ਅਸੀਂ ਹਿਸਟੋਰੀਕਲੀ ਇਹਦੇ 'ਤੇ ਦਾਅਵਾ ਰੱਖਦੇ ਹਾਂ। ਹੁਣ ਕੱਲ੍ਹ ਦੇ ਬੱਚੇ ਬਾਹਰੋਂ ਆਣ ਕੇ ਜਾਂ ਬੰਦੇ ਬਾਹਰੋਂ ਆਣ ਕੇ ਜਿਨ੍ਹਾਂ ਨੂੰ ਫੈਸਿਲੀਟੇਟ ਇੱਥੇ ਕੀਤਾ ਜਾ ਰਿਹਾ, ਜਿਹੜੇ ਇੱਥੋਂ ਦੇ ਜਾਏ ਨਹੀਂ ਹੈਗੇ, ਔਰ ਉਹਨਾਂ ਨੇ ਤਾਂ ਇਹ ਗੱਲ ਕਹਿਣੀ ਆ। ਹੁਣ ਉਹਦੇ 'ਚ ਸਿਰਫ ਇੱਕ ਗੱਲ ਇਹ ਨਹੀਂ ਆ ਵੀ ਬਾਹਰੋਂ ਬੰਦੇ ਆਏ ਉਹਨਾਂ ਦਾ ਮੋਰਲ ਤੌਰ 'ਤੇ ਇਖਲਾਕੀ ਤੌਰ 'ਤੇ ਇਹਦੇ ਨਾਲ ਰਿਲੇਟ ਕਰਦੇ। ਦੂਜੀ ਗੱਲ ਇਹ ਆ ਵੀ ਟੀਚਰਸ ਜਿਹੜੇ ਆ ਵੀ ਬਾਹਲੇ ਬੰਦਿਆਂ ਦਾ ਇੱਥੇ ਜਿਹੜਾ ਆਪਣਾ ਨਿੱਜ ਵੀ ਹੈਗਾ। ਹੁਣ ਟੀਚਰ ਇੱਥੋਂ ਦਾ ਪੰਜਾਬ ਦਾ ਯੂਨੀਵਰਸਿਟੀ ਆ, ਇੱਥੋਂ ਦਾ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਇੱਥੋਂ ਦਾ ਸਾਰਾ ਕਰ ਕਰਾ ਕੇ ਉਹ ਅੱਜ ਇਹਦੇ ਐਂਟੀ ਕਿਉਂ ਭੁਗਤ ਰਹੇ ਆ ਕਿ ਸਿਰਫ ਉਹਨਾਂ ਦੀ ਉਮਰ ਜਿਹੜੀ ਆ 60 ਤੋਂ 65 ਸਾਲ ਹੋ ਜੇ। ਵੀ ਸਿਰਫ ਇੱਕ ਉਹਨਾਂ ਦੀ ਸੈਂਟਰਲਾਈਜ਼ ਕਰਨ ਦਾ ਕੀ ਇੱਕ ਕਾਰਨ ਆ ਵੀ ਸਾਡੀ ਤਨਖਾਹ ਜਿਹੜੀ ਉਹ ਵੱਧ ਜੂਗਾ, ਉਹਦੇ 'ਤੇ ਆਪਣਾ ਮੋਰਲ ਤੌਰ 'ਤੇ ਇਖਲਾਕੀ ਤੌਰ 'ਤੇ ਆਪਣੇ ਆਪ ਨਾਲ ਜਾਂ ਯੂਨੀਵਰਸਿਟੀ ਨਾਲ ਧਰੋਹ ਕਮਾ ਕੇ ਜਾਂ ਸਰਕਾਰ ਨਾਲ ਪੰਜਾਬ ਨਾਲ ਜਿਹਨੂੰ ਇਨ ਲਾਰਜਰ ਕੰਟੈਕਸਟ ਧਰੋਹ ਕਮਾ ਕੇ ਸਿਰਫ ਆਪਣਾ ਨਿੱਜ ਜਿਹੜਾ ਵੇਖ ਰਹੇ ਆ। ਪੰਜਾਬ ਸਰਕਾਰ ਦਾ ਪੰਜਾਬ ਸਰਕਾਰ ਦੀ ਤੁਸੀਂ ਗੱਲ ਕਰਦੇ ਪੰਜਾਬ ਦੀ ਗੱਲ ਕਰਦੇ ਫਿਰ ਉਹ ਕਿਉਂ ਨਹੀਂ ਇੰਟਰਫੇਰੈਂਸ ਲੈ ਰਹੀ? ਹਾਲਾਂਕਿ ਅੱਜ ਤੋਂ ਸਾਡਾ ਲਗਾਤਾਰ ਮਤਲਬ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਨਾਲ ਹੈ ਨਾ ਸਾਡਾ ਲਗਾਤਾਰ ਰਾਬਤਾ ਇਸ ਗੱਲ 'ਤੇ ਹੋ ਰਿਹਾ। ਤੇ ਜਿਹੜੀ ਗੱਲ ਵੀ ਸਾਡੀ ਨੈਗੋਸ਼ੀਏਸ਼ਨ ਵੀ ਇਸ ਟਾਈਮ ਯੂਨੀਵਰਸਿਟੀ ਨਾਲ ਚੱਲ ਰਹੀ ਆ, ਕਿਉਂਕਿ ਯੂਨੀਵਰਸਿਟੀ ਬੱਚਿਆਂ ਨੂੰ ਮਤਲਬ ਇੱਕ ਸਬਸਟੈਂਸ਼ੀਅਲ ਗਰਾਊਂਡ ਦੇਣ ਦੀ ਬਜਾਏ ਗੋਲ ਜੇ ਅਸੀਂ ਪੋਜ਼ਿਟਿਵ ਅਸ਼ੋਰੈਂਸ ਦਿੰਦੇ ਅਸੀਂ ਤੁਹਾਡੇ ਨਾਲ ਆ ਕਹਿ ਕੇ ਵਰਬਲੀ ਬੱਚਿਆਂ ਨੂੰ ਘੁਮਾ ਰਹੀ ਪਿਛਲੇ 20 ਦਿਨਾਂ ਤੋਂ, ਔਰ ਪਿੱਛੋਂ ਦੀ ਇਹ ਐਕਸ਼ਨ ਲੈ ਰਹੀ ਆ। ਸੋ ਅਸੀਂ ਸਾਡੀ ਜਿਹੜੀ ਮਤਲਬ ਨੈਗੋਸ਼ੀਏਸ਼ਨ 'ਤੇ ਵੀ ਐਂਡ ਜਿੱਥੇ ਖਤਮ ਹੋਈ ਹੈ ਉਹਦੇ 'ਚ ਵੀ ਅਸੀਂ ਇਹ ਕਿਹਾ ਸੀਗਾ ਵੀ ਪੰਜਾਬ ਗੌਰਮੈਂਟ ਨੂੰ ਵੀ ਇਹਦੇ 'ਚ ਧਿਰ ਬਣਾਇਆ ਜਾਵੇ। ਉਹ ਸਰਦਾਰ ਮਤਲਬ ਕੁਲਤਾਰ ਸਿੰਘ ਸੰਧਵਾ ਨਾਲ ਸਾਡੀ ਪਰਸਨਲ ਤੌਰ 'ਤੇ ਇਹ ਗੱਲ ਹੋਈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ 2 ਜਿਹੜੇ ਪੰਜਾਬ ਦੇ MLA ਆ ਜਿਹੜੇ ਰਿਪਰੈਜ਼ੈਂਟੇਟਿਵ ਹੁੰਦੇ ਆ ਸੈਨੇਟ 'ਚ ਇਹਦੇ ਵੀ ਉਹਨਾਂ 'ਤੇ ਮੈਂ ਡਿਊਟੀ ਲਾ ਦਿੰਦਾ ਆ ਵੀ ਜੇ ਉਹ ਉੱਥੇ ਯੂਨੀਵਰਸਿਟੀ ਆਵੇ। ਪਰ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਇਸ ਗੱਲ 'ਤੇ ਨਹੀਂ ਆ ਰਹੀ ਕਿ ਪੰਜਾਬ ਨੂੰ ਇੱਥੇ ਧਿਰ ਬਣਾਇਆ ਜਾਵੇ। ਉਹਦਾ ਵੱਡਾ ਕਾਰਨ ਆ ਉਹਨਾਂ ਨੂੰ ਇਹ ਆ ਕਿ ਹਾਂ ਕੱਲ੍ਹ ਨੂੰ ਬੱਚਿਆਂ ਨੂੰ ਤਾਂ ਅਸੀਂ ਧੋਖਾ ਦੇ ਸਕਦੇ ਹਾਂ ਤੇ ਪੰਜਾਬ ਸਰਕਾਰ ਨੂੰ ਫਿਰ ਇਹ ਧੋਖਾ ਦੇਣਾ ਇਹ ਮਤਲਬ ਮੋਰਲ ਤੌਰ 'ਤੇ ਵੀ ਗਲਤ ਆ। ਕਿਉਂਕਿ ਇੱਕ ਤਾਂ ਯੂਨੀਵਰਸਿਟੀ ਇਸ ਟਾਈਮ ਪੰਜਾਬ ਸਰਕਾਰ ਤੋਂ ਪੂਰਾ ਫੰਡ ਵੀ ਲੈ ਰਹੀ ਆ। ਪੰਜਾਬ ਸਰਕਾਰ ਉਹਦੇ ਐਕਸ਼ਨ ਤਾਂ ਲੈ ਸਕਦੀ ਹੈ ਨਾ, ਕਿਉਂਕਿ ਜੇਕਰ ਪੰਜਾਬ ਦੇ ਸਰਵਿਸ ਰੂਲ ਨਹੀਂ ਮੰਨਦੀ ਯੂਨੀਵਰਸਿਟੀ ਤੇ ਫੰਡ ਲੈ ਰਹੀ ਹੈ ਫਿਰ ਘਰ ਕੀ ਅਸੀਂ ਇਹ ਗੱਲ ਰੱਖੀ ਹੋਈ ਹੈ ਸਰਕਾਰ ਦੇ ਅੱਗੇ ਤੇ ਸਰਕਾਰ ਨੂੰ ਮਤਲਬ ਸੁਣਨੀ ਚਾਹੀਦੀ ਹੈ ਗੱਲ। ਅਸੀਂ ਤੇ ਬਾਰ-ਬਾਰ ਹਰ ਇੱਕ ਪਲੇਟਫਾਰਮ 'ਤੇ ਇਹ ਗੱਲ ਕਰ ਰਹੇ ਹਾਂ ਕਿ ਜਦੋਂ ਤੁਸੀਂ ਫੰਡ ਵੀ ਪੂਰਾ ਦੇ ਰਹੇ ਹੋ
ਬਿਲਕੁਲ ਫੇਲੀਅਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਹਾਂ ਵੀ ਸਰਕਾਰਾਂ ਤੋਂ ਅਸੀਂ ਬਹੁਤੀ ਉਮੀਦ ਨਹੀਂ ਰੱਖਦੇ, ਭਾਵੇਂ ਪ੍ਰੈਸ਼ਰਾਈਜ਼ ਅਸੀਂ ਕਰ ਰਹੇ ਹਾਂ। ਇਹ ਉਹੀ ਸਰਕਾਰਾਂ ਨੇ ਕਿਸੇ ਟਾਈਮ ਜਿਨ੍ਹਾਂ ਨੇ NOC ਲਿਖ ਕੇ ਦੇਤੀ ਸੀਗੀ ਜੀ ਸਾਡੇ ਕੋਲ ਫੰਡ ਨਹੀਂ ਦਿੱਤਾ ਜਾਂਦਾ, ਤੁਸੀਂ ਇਹਨੂੰ ਸੈਂਟਰਲਾਈਜ਼ ਕਰ ਲਓ। ਜੇ ਸਿਰਫ ਯੂਨੀਵਰਸਿਟੀ ਇਕੱਲਾ ਸੈਂਟਰ ਨਹੀਂ ਇਹਦੇ 'ਚ ਜ਼ਿੰਮੇਦਾਰ, ਜਿਹੜੇ ਅਹੁਦੇਦਾਰ ਆਏ ਅਸੀਂ ਬਾਰ-ਬਾਰ ਕਹਿੰਦੇ ਹੁੰਦੇ ਹਾਂ, ਜਿਹੜੇ ਪੰਜਾਬ ਦੇ ਅਹੁਦੇਦਾਰ ਇੱਥੇ ਬੈਠੇ ਉਹਨਾਂ ਨੇ ਵੀ ਇਹਨਾਂ ਨੂੰ ਵੇਚਿਆ, ਤੇ ਜਿਹੜੇ ਇੱਥੇ ਖੈਰ ਖਵਾ ਬੰਦੇ ਸੀ ਯੂਨੀਵਰਸਿਟੀਆਂ ਦੇ, ਜਿਹੜੇ ਕਹਿਣ ਨੂੰ ਤਾਂ ਪੰਜਾਬ ਤੋਂ ਜਾਏ ਸੀਗੇ, ਪੰਜਾਬ ਤੋਂ ਆਏ ਸੀ, ਉਹਨਾਂ ਨੇ ਵੀ ਇੱਥੋਂ ਦਾ ਖਾਧਾ ਤੇ ਜ਼ਰੂਰ, ਪਰ ਉਹਨਾਂ ਨੇ ਯੂਨੀਵਰਸਿਟੀ ਨੂੰ ਵੇਚਿਆ। ਜਦੋਂ ਅੱਜ ਵੀ ਵਾਈਸ ਚਾਂਸਲਰ ਪੰਜਾਬ ਤੋਂ ਬਿਲੋਂਗ ਕਰਦੇ ਨੇ ਜਿਹੜੇ ਇੱਥੇ ਦੇ ਹੈਗੇ ਨੇ, ਪਰ ਉਹਨਾਂ ਦੇ ਜਿੰਨੇ ਵੀ ਫਰਮਾਨ ਆ ਰਹੇ ਨੇ ਉਹ ਸੰਘ ਦੇ ਅਧੀਨ ਆ ਰਹੇ ਨੇ ਤੇ ਐਂਟੀ ਪੰਜਾਬ ਆ ਰਹੇ ਨੇ। ਪਿਛਲੇ ਦਿਨਾਂ ਤੋਂ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ, ਜਥੇਬੰਦੀਆਂ ਦੀ ਸਮਰਥਨ ਤੋਂ ਹੋ ਰਹੀ ਹੈ, ਤੇ ਤੁਹਾਡੇ ਵਾਸਤੇ ਪਨਿਸ਼ਮੈਂਟ ਜੋ ਲਾਈ ਗਈ ਹੈ? ਇੱਕ ਵੇਖੋ ਇਹਦੇ 'ਚ ਅਸੀਂ ਇਹਨੂੰ ਜੇ ਲਾਰਜਰ ਕੰਟੈਕਸਟ 'ਚ ਵੇਖੀਏ, ਅਸੀਂ ਇਹਨੂੰ ਮੰਨਦੇ ਹਾਂ ਵੀ ਇਹ ਸਿਰਫ ਜਿਹੜੀ ਇਹ ਸਾਡੇ ਵਿਰੁੱਧ ਉਹ ਕੀਤਾ ਜਾ ਰਿਹਾ, ਰਿਪਰੈਸ਼ਨ ਕੀਤਾ ਜਾ ਰਿਹਾ, ਇਹ ਸਿਰਫ ਇੱਕ ਜਥੇਬੰਦੀ ਦੀ ਨਹੀਂ, ਉਹਨਾਂ ਦੀ ਆਈਡੀਓਲੋਜੀਕਲ ਲੈਵਲ ਤੇ ਵੀ ਸਾਡੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਉਹਦੇ 'ਚ ਤੁਹਾਨੂੰ ਮੈਂ ਮਤਲਬ ਜਾਣਕਾਰੀ ਦੇਣਾ ਚਾਹਾਂਗਾ, ਪਿਛਲੇ ਪ੍ਰੋਟੈਸਟ ਤੇ ਵੀ ਅਸੀਂ ਗੱਲ ਕੀਤੀ ਸੀ, ਜਦੋਂ ਜਥੇਬੰਦੀ ਸੱਥ ਕੌਲ ਦਿੰਦੀ ਆ ਤੇ ਗੁਰਦੁਆਰਾ ਸਾਹਿਬ ਦੇ ਗੇਟ ਵੀ ਬੰਦ ਕਰ ਦਿੱਤੇ ਜਾਂਦੇ ਨੇ। ਉਹਦੀ ਵੀਡੀਓ ਵੀ ਅਸੀਂ ਤੁਹਾਨੂੰ ਨਸ਼ਰ ਕਰਾਂਗੇ, ਇਹਦੇ ਨਾਲ ਭਾਵੇਂ ਲਾ ਦਿਓ ਪੈਰਲਲ, ਮਤਲਬ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਤਾਲੇ ਲੱਗੇ ਹੋਏ ਨੇ ਤੇ ਬਕਾਇਦਾ ਉੱਥੇ ਪੁਲਿਸ ਖੜੀ ਹੋਈ ਆ ਵੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਤੇ ਮਤਲਬ ਸਾਂਝਾ, ਸਾਰਿਆਂ ਦਾ ਸਾਂਝਾ ਆ। ਗੁਰਦੁਆਰੇ ਦੇ ਮਤਲਬ ਦਰਵਾਜ਼ੇ ਜਿਹੜੇ ਸਾਰੇ ਉਹਦੇ ਵਾਸਤੇ ਖੁੱਲ੍ਹੇ ਆ, 24 ਘੰਟੇ ਖੁੱਲ੍ਹੇ ਹੁੰਦੇ, ਜਦੋਂ ਮਰਜ਼ੀ ਕੋਈ ਜਾ ਕੇ ਦਰਸ਼ਨ ਦਿਦਾਰੇ। ਪਰ ਕਿਸੇ ਇਸ ਕਰਕੇ ਕਿਸੇ ਇੱਕ ਸਪੈਸੀਫਿਕ ਉਹਦੇ ਕਰਕੇ ਵੀ ਜਿਵੇਂ ਹੁਣ ਸੱਥ ਦਾ ਧਰਨਾ ਇੱਥੇ ਲੱਗਾ ਹੋਇਆ, ਉੱਦਣ ਇਹ ਬੰਦ ਕੀਤੇ ਜਾਂਦੇ ਆ। ਔਰ ਦੂਜਾ ਗੱਲ, ਅਸੀਂ ਵੇਖੋ ਕਿਸੇ ਧਰਮ ਦਾ, ਕਿਸੇ ਜਾਤ ਦਾ, ਪਾਤ ਦਾ, ਕ੍ਰੀਡ ਦਾ ਅਸੀਂ ਕੋਈ ਫਰਕ ਨਹੀਂ ਕਰਦੇ, ਪਰ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਜਿਹੜੀ ਆ ਫਰਕ ਕਰ ਰਹੀ, ਉਹਦਾ ਸਬੂਤ ਹੈਗਾ ਵੀ ਨਾਲ ਗੁਰਦੁਆਰਾ ਸਾਹਿਬ ਦੇ ਮੰਦਿਰ ਵੀ ਹੈਗੇ, ਉਹਦੇ ਗੇਟ ਵੀ ਖੁੱਲ੍ਹੇ ਹੋਏ ਨੇ, ਔਰ ਉੱਥੇ ਕੋਈ ਪੁਲਿਸ ਵੀ ਤਾਇਨਾਤ ਨਹੀਂ ਹੈਗੀ ਆ। ਉਹ ਤੁਹਾਨੂੰ ਵੀਡੀਓ ਵੀ ਨਸ਼ਰ ਜਥੇਬੰਦੀਆਂ ਦੀ ਸਪੋਰਟ ਹੈ ਤੁਹਾਨੂੰ ਇਸ ਵਧੀਕੀ ਨਾਲ? ਹਾਂਜੀ, ਇਸ ਵਧੀਕੀ ਦੇ ਵਿਰੋਧ 'ਚ ਦੂਜੀਆਂ ਜਥੇਬੰਦੀਆਂ ਦੀ ਸਪੋਰਟ ਹੈ? ਅੱਜ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਇਹ ਕਾਲ ਦਿੱਤੀ ਹੋਈ ਆ, ਜਿਹੜੀ ਆ ਵਧੀਕੀ ਹੋਈ ਆ, ਇਹਦੇ 'ਚ ਸਾਰੀਆਂ ਜਥੇਬੰਦੀਆਂ ਨੇ, ਲਗਭਗ 12 ਦੇ ਕਰੀਬ ਜਥੇਬੰਦੀਆਂ ਨੇ। ਯੂਨੀਵਰਸਿਟੀ ਦੀ ਕੋਈ ਇੱਕ ਸਿਰਫ ABVP ਨੂੰ ਛੱਡ ਕੇ, ਸੰਘ ਦੀ ਜਿਹੜੀ ਇੱਥੇ ਉਹ ਹੈਗੀ ਸਟੂਡੈਂਟ ਵਿੰਗ ਹੈਗਾ, ਉਹਨੂੰ ਛੱਡ ਕੇ ਸਾਰੀ ਜਥੇਬੰਦੀਆਂ ਨੇ ਇਸ ਫੈਸਲੇ ਦਾ ਜਿਹੜਾ ਵਿਰੋਧ ਕੀਤਾ ਆ ਤੇ ਸਾਡੇ ਹਮਾਇਤ 'ਚ ਅੱਜ ਉੱਥੇ ਖੜੇ ਨੇ। ਜਿਹੜਾ ਆਪਣਾ ਪ੍ਰੋਟੈਸਟ ਚੱਲ ਰਿਹਾ ਉਹ ਸਿਰਫ ਜਨਰੇਸ਼ਨ ਲੈ ਕੇ ਜਾਂਦਾ ਹੈ ਨਾ, ਜਿਹੜਾ ਪ੍ਰੋਟੈਸਟ ਚੱਲ ਰਿਹਾ ਆ ਅੱਜ, ਜਿਹੜੀ ਕਾਲ ਆ ਉਹ ਪ੍ਰੋਟੈਸਟ ਨੂੰ ਲੈ ਕੇ ਨਹੀਂ ਆ, ਅੱਜ ਦੀ ਕਾਲ ਇਹਦੇ ਪ੍ਰੋਟੈਸਟ ਚੱਲ ਰਿਹਾ ਉਹ ਰਿਜ਼ਰਵੇਸ਼ਨ ਨੂੰ ਲੈ ਕੇ ਚੱਲ ਰਿਹਾ। ਥੋੜੀ ਜਿਹੀ ਗੱਲ ਉੱਠ ਰਹੀ ਹੈ ਵੀ ਜਦੋਂ ਸੈਨੇਟ ਚੋਣਾਂ ਹੋਈਆਂ ਨਾ, ਉਦੋਂ ਸੱਥ ਨੇ ਸੈਨੇਟ ਚੋਣਾਂ ਤੇ ਰਿਜ਼ਰਵੇਸ਼ਨ ਦਾ ਵਿਰੋਧ ਕਰਿਆ ਜਾਂ ਸਾਇਲੈਂਟ ਰਹੀ ਹੈ? ਇਹ ਬੜੀ ਝੂਠੀ ਗੱਲ ਆ। ਦੇਖੋ ਇਸ ਗੱਲ ਤੇ ਅਸੀਂ ਪਹਿਲਾਂ ਵੀ ਕਲੈਰੀਫਿਕੇਸ਼ਨ ਦਿੱਤੀ ਸੀਗੀ ਵੀ ਜਿਹੜੀ ਇੱਥੇ ਭਰਤੀ ਅੱਜ ਹੋ ਰਹੀ ਆ ਉਹ 12 ਸਾਲਾਂ ਬਾਅਦ ਹੋ ਰਹੀ ਹੈ, ਇੱਕ ਦਹਾਕੇ ਤੋਂ ਉੱਪਰ ਦੇ ਬਾਅਦ ਹੋ ਰਹੀ ਆ, ਔਰ ਜਿੱਦਣ ਇਹ ਭਰਤੀ ਹੋਣ ਜਾ ਰਹੀ ਆ ਉਸ ਦਿਨ ਸੱਤ ਉੱਥੇ ਤੇ ਬੈਠੀ ਆ। ਅੱਜ ਜੇ ਸਾਡਾ ਸਟੈਂਡ ਵੀ ਹੈ ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਪਹਿਲਾਂ ਉਸ ਰਿਜ਼ਰਵੇਸ਼ਨ ਪਾਲਿਸੀ ਨੂੰ ਲਾਗੂ ਕੀਤਾ ਜਾਵੇ, ਉਸ ਤੋਂ ਬਾਅਦ ਇਹ ਇੰਟਰਵਿਊ ਜਿਹੜੇ ਕੰਡਕਟ ਕੀਤੇ ਜਾਣ ਵੀ। ਮਤਲਬ ਜੇ ਅੱਜ ਅਸੀਂ ਉਹ ਖੜ ਰਹੇ ਹਾਂ, ਜਾਂ ਤੇ ਧੱਕਾ ਹੋ ਜਾਂਦਾ ਤੇ ਅਸੀਂ ਸਾਇਲੈਂਟ ਹੁੰਦੇ, ਫਿਰ ਤੇ ਅਸੀਂ ਦੋਸ਼ੀ ਹੁੰਦੇ, ਪਰ ਅਸੀਂ ਉਸ ਤਬਕੇ ਦੇ 12 ਸਾਲ ਵੀ ਬਚਾ ਰਹੇ ਹਾਂ। ਮਤਲਬ ਉਸ 12 ਸਾਲ ਦੀ ਵੋਇਸ ਬਣ ਕੇ ਅੱਜ ਖੜੇ ਹਾਂ ਵੀ ਇਹ ਧੱਕਾ ਨਹੀਂ ਹੋਣ ਦਿੱਤਾ। ਈਵਨ ਕਿ ਯੂਨੀਵਰਸਿਟੀ ਵੱਲੋਂ ਸਾਨੂੰ ਇਹ ਅਸ਼ੋਰੈਂਸ ਦਿੱਤੀ ਜਾ ਰਹੀ ਆ ਵੀ ਤੁਸੀਂ ਇਹ ਭਰਤੀਆਂ ਜਾਣ ਲੈਣ ਦਿਓ, ਕਿਉਂਕਿ ਇੰਟਰਵਿਊ ਹੋ ਚੁੱਕੇ, ਐਡਵਰਟੀਜ਼ਮੈਂਟ ਹੋ ਚੁੱਕੀ ਆ, ਕੈਂਡੀਡੇਟਸ ਨੂੰ ਕਾਲ ਲੈਟਰ ਜਾ ਚੁੱਕੇ ਆ। ਅਗਲੀ ਵਾਰ ਜਿਹੜਾ ਆਪਾਂ ਇਹਦੇ ਤੇ ਉਹ ਕਰ ਲਾਂਗੇ, ਰਿਜ਼ਰਵੇਸ਼ਨ ਜਿਹੜੀ ਆ ਉਹ ਇੰਪਲੀਮੈਂਟ ਕਰ ਦਾਂਗੇ, ਇਸ ਭਰਤੀਆਂ ਨੂੰ ਰੱਖਣ ਦਿਓ। ਪਰ ਉਸ ਕਰਕੇ ਸਾਨੂੰ ਰਿਪਰੈਸ਼ਨ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਦੇਖੋ ਅੱਜ ਸਾਡੇ ਤੇ ਕੀ ਐਕਸ਼ਨ ਹੋ ਰਿਹਾ। ਮੈਂ ਰਿਸਰਚ ਸਕਾਲਰ ਆ, ਬਾਇਓਫਿਜ਼ਿਕਸ ਡਿਪਾਰਟਮੈਂਟ ਦਾ, ਫੈਗ ਐਂਡ ਤੇ ਮੇਰੀ PhD ਆ, ਪਰ ਅਸੀਂ ਇਹ ਝੱਲਣ ਨੂੰ ਤਿਆਰ ਬੈਠੇ ਹੋਏ ਆ, ਉਸ ਕਮਿਊਨਿਟੀਆਂ ਕਰਕੇ ਬੈਠੇ ਹੋਏ ਆ। ਇਹਦੇ 'ਚ ਸਾਡਾ ਕਿਸੇ ਬੰਦੇ ਦਾ ਕੋਈ ਨਿੱਜ ਨਹੀਂ ਹੈਗਾ, ਨਾ ਜਥੇਬੰਦੀ ਦਾ ਇਹਦੇ 'ਚ ਕੋਈ ਨਿੱਜ ਹੈਗਾ, ਨਾ ਇਹਦੇ 'ਤੇ ਸਾਨੂੰ ਕੋਈ ਪੋਲੀਟੀਕਲ ਉਹ ਮਿਲਣਾ। ਇੱਕ ਜਿਹੜਾ ਹੁਣ ਪਿਛਲੇ 2 ਦਿਨ ਪਹਿਲਾਂ ਪ੍ਰੋਟੈਸਟ ਹੋਇਆ, ਪੁਲਿਸ ਤੋਂ ਫੜ ਕੇ ਲੈ ਗਈ ਹੈ ਨਾ, ਤੁਸੀਂ ਉਹਦੇ ਵਿੱਚ ਸੀਗੇ। ਬਾਕੀ ਜਥੇਬੰਦੀਆਂ ਜਿਹੜੀਆਂ ਸਪੋਰਟ ਦੇ ਵਾਸਤੇ ਖੜਦੀਆਂ ਨਾਲ, ਉਹ ਸਾਰੇ ਜਦੋਂ ਦੇਖਿਆ ਵੀ ਚਾਰ ਬੰਦੇ ਪੁਲਿਸ ਨੇ ਬਿਠਾ ਲਏ, ਸਾਰੇ ਇੱਕਦਮ ਸ਼ਾਂਤ ਹੋ ਗਏ। ਤੇ ਕਿਆ ਮਤਲਬ ਇਹਨੂੰ ਆਪਾਂ ਸਮਰਥਨ ਜਾਂ ਸਹਿਯੋਗ ਮੰਨਦੇ ਆ? ਇਹਨਾਂ ਨੂੰ ਡਟਣਾ ਚਾਹੀਦਾ ਸੀਗਾ। ਇਹ ਤਾਂ ਵੇਖੋ ਇਸ ਗੱਲ ਦੀ ਤੁਸੀਂ ਲੱਗ ਰਿਹਾ ਸੀ ਜਿਵੇਂ ਨਾ ਪਹਿਲਾਂ ਪਲਾਨ ਹੈ ਕਿ ਵੀ ਉਹ ਪੁਲਿਸ ਖੜੀ ਹੈ, ਤੁਸੀਂ ਆ ਰਹੇ ਹੋ ਅੰਦਰ, PSW ਉਹ ਵੀ ਖੜੇ ਸੀਗੇ ਨਾ, ਤੇ ਉਹ ਬਾਹਰੋਂ ਆਏ ਤੇ ਪੁਲਿਸ ਨੇ 4 ਬੰਦੇ ਚੱਕੇ, ਉਸ ਦੂਜੇ ਬੰਦੇ ਸਾਰੇ ਪਾਸੇ ਹੋ ਕੇ ਖੜ ਗਏ ਤੇ ਤੁਹਾਨੂੰ ਲੈ ਗਏ, ਚਲੋ ਜੀ। ਨਹੀਂ ਇਹਦੇ 'ਚ ਵੇਖੋ ਪ੍ਰੀ ਪਲਾਨਡ ਵਾਲਾ ਕੋਈ ਸਾਥ, ਕੋਈ ਆਰਗੇਨਾਈਜੇਸ਼ਨ ਇਦਾਂ ਦੀ ਨਹੀਂ ਸਾਡਾ ਕੋਈ। ਹਾਂਜੀ, ਉਹ ਸਾਰੀਆਂ ਜਥੇਬੰਦੀਆਂ ਤੁਹਾਡੀਆਂ ਇੰਪਲੀਮੈਂਟ ਹੈ ਜਾਂ ਕਿਵੇਂ? ਦੇਖੋ ਪਹਿਲੀ ਗੱਲ ਦਾ ਤੁਹਾਡੀ ਦਾ ਜਵਾਬ ਦਿੰਦੇ ਆ। ਜਿਸ ਦਿਨ ਅਸੀਂ ਉਹਦਾ ਪੋਸਟਰ ਰਿਲੀਜ਼ ਕੀਤਾ ਸੀ ਨਾ, ਉਸ ਦਿਨ ਸਾਨੂੰ ਬੜੀਆਂ ਜਥੇਬੰਦੀਆਂ ਨੇ ਹਾਮੀ ਭਰੀ ਸੀਗੀ ਵੀ ਅਸੀਂ ਆਵਾਂਗੇ।
ਉਸ ਤੋਂ ਬਾਅਦ DSW ਵੂਮਨ ਜਿਹੜੇ ਇੱਥੇ ਵੀ ਜਿਨ੍ਹਾਂ ਦੀ ਕੋਈ ਜੂਰਿਡਿਕਸ਼ਨ ਨਹੀਂ ਬਣਦੀ ਹੈ ਕਿ ਪਾਲਿਸੀ ਮੇਕਿੰਗ ਦਾ ਇਹ ਮੁੱਦਾ ਵੈਸੇ ਵੀ DSW ਸਟੂਡੈਂਟਸ ਕਰਕੇ ਇਨਵੋਲਵ ਤੇ ਹੁੰਦਾ ਆ। ਗਰਲਸ ਜਿਹੜੇ ਵੂਮਨ ਹੈਗੇ ਨੇ DSW ਵੂਮਨ ਉਹਨਾਂ ਦਾ ਮਸਲਾ ਹੁੰਦਾ ਕਿ ਕੁੜੀਆਂ ਦੇ ਰਿਲੇਟਿਡ ਜੋ ਵੀ ਹੋਸਟਲ ਦਾ ਉਹ ਹੈਗਾ, ਪਰ ਉਹਨਾਂ ਨੇ ਬਕਾਇਦਾ ਸਪੈਸ਼ਲ ਇਸ ਮਸਲੇ 'ਚ ਇੰਟਰਵੀਨ ਕਰਕੇ ਉਸ ਦਿਨ ਹਰ ਇੱਕ ਬੰਦੇ ਨੂੰ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਸੀ ਉਹਨਾਂ ਦੇ ਜਿੰਨੇ ਵੀ ਮੇਨ ਲੀਡਰ ਉਹਨਾਂ ਨੂੰ ਪਰਸਨਲੀ ਫੋਨ ਕੀਤਾ। ਉਹਨਾਂ ਦੇ ਪਿੱਛੋਂ ਕੋਈ ਸੈਨੇਟਰ ਵੀ ਆ ਜਿਹੜੇ ਉਹਨਾਂ ਨੂੰ ਹਮਾਇਤ ਕਰਦੇ, ਉਹਨਾਂ ਤੱਕ ਫੋਨ ਕੀਤੇ ਗਏ ਵੀ ਇਹਨਾਂ ਨੂੰ ਰੋਕਿਆ ਜਾਵੇ। ਹੁਣ ਪਹਿਲੇ ਬੰਦੇ ਅੱਧੇ ਬੰਦੇ ਤਾਂ ਉੱਥੇ ਉਸ ਰਿਪਰੈਸ਼ਨ ਤੋਂ ਹੀ ਡਰ ਗਏ ਜੀ, ਹਾਂਜੀ ਜੀ ਅਥਾਰਟੀ ਦਾ ਫੋਨ ਆਉਣ ਡਿਆ ਨਹੀਂ ਆਉਣ ਡਿਆ। ਉਸ ਤੋਂ ਬਾਅਦ ਜਿਨ੍ਹਾਂ ਨੇ ਇੰਨੀ ਕੁ ਦਲੇਰੀ ਵੀ ਵਿਖਾਈ ਵੀ ਹਾਂਜੀ ਜੀ ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਉੱਥੇ ਉਹਨਾਂ ਨੇ ਵੇਖੋ ਸਮਰਥਨ ਇੱਕ ਹੁੰਦਾ, ਇੱਕ ਤਾਂ ਹੁੰਦਾ ਕੋਜ਼ਲੀ ਬੰਦੇ ਲੜ ਰਹੇ, ਇੱਕ ਸਾਨੂੰ ਸਮਰਥਨ ਤੁਹਾਨੂੰ ਬਾਹਰੋਂ ਸਮਰਥਨ ਮਿਲ ਰਿਹਾ। ਉਹ ਹੁਣ ਤੁਸੀਂ ਇਹ ਕਹਿ ਲਓ ਵੀ ਉਹ ਸਮਰਥਨ ਫਿਰ ਬਾਹਰੋਂ ਹੀ ਆ ਸਾਨੂੰ ਵੀ ਅਸੀਂ ਜਿੱਦਣ ਪਹਿਲੇ ਦਿਨ ਤੋਂ ਬੈਠੇ ਹਾਂ ਅਸੀਂ ਲਗਾਤਾਰ ਜਥੇਬੰਦੀਆਂ ਨਾਲ ਰਾਬਤਾ ਕੀਤਾ ਵੀ ਇਹਦੇ ਤੇ ਆਓ ਵੀ ਆਪਾਂ ਜੁਆਇੰਟ ਪ੍ਰੋਟੈਸਟ ਕਰੀਏ ਵੀ। ਅੱਜ ਵੀ ਭਾਵੇਂ ਇਸ ਗੱਲ ਤੇ ਜੁਆਇੰਟ ਹੋ ਰਹੇ, ਪੰਜਾਬ ਵਾਲੀ ਕੋਲ ਵੀ ਉਸ ਦਿਨ ਜੁਆਇੰਟ ਸੀਗੀ, ਉਹਦੇ 'ਚ ਇਸੇ ਕਰਕੇ ਦੇ ਰਹੇ ਹਾਂ ਵੀ ਸਪੇਸ ਇਹ ਓਪਨ ਆ, ਸਾਰੇ ਬੰਦੇ ਜੁਆਇੰਟ ਹੋ ਕੇ ਇਸ ਮਸਲੇ ਤੇ ਲੜੀਏ ਵੀ। ਪਰ ਨਹੀਂ ਕੋਈ ਬੰਦੇ ਨਿੱਜ ਤੋਂ ਕੋਈ ਉੱਠਣਾ ਚਾਹੁੰਦਾ, ਕਈਆਂ ਦੀ ਆਪਦੀ ਪੋਲੀਟਿਕਸ ਆ, ਕਈਆਂ ਦੇ ਨੈਕਸਸ ਏਡੇ ਆ ਕਿ ਪਿੱਛੋਂ ਕਾਲ ਆ ਜਾਂਦੀ ਅਗਲੇ ਬਹਿ ਜਾਂਦੇ ਆ। ਸਾਡੀ ਇੰਡੀਪੈਂਡੈਂਟ ਜਥੇਬੰਦੀ ਹੈ, ਇਹਦੇ ਤੋਂ ਇਹ ਵੀ ਵੇਖੋ ਇੰਡੀਪੈਂਡੈਂਟ ਜਥੇਬੰਦੀ ਕਿਸੇ ਪਿੱਛੋਂ ਚੱਲਦੀ ਨਹੀਂ ਆ, ਕੋਈ ਫੋਨ ਨਹੀਂ ਸਾਨੂੰ ਆਉਂਦਾ ਰਾਤ ਬਰਾਤੇ ਵੀ ਆ ਜਾਓ ਜੀ ਬਹਿ ਜਾਓ ਤੇ ਬਹਿ ਜਾਣਾ। ਅਸੀਂ ਲੜੇ ਡਟੇ ਹੋਏ ਹਾਂ ਤੇ ਲੜੇ ਹੋਏ ਅੱਜ ਵੀ। ਅਸੀਂ ਜੇ ਸਾਡੇ ਤੇ ਜਿਹੜਾ ਪ੍ਰੋਟੈਸਟ ਹੈ ਇਹਦੇ ਵਿੱਚ ਵੀ 7 ਬੱਚੇ ਤੁਹਾਡੇ ਸਟੂਡੈਂਟ ਹੈ ਨਾ ਜਿਹੜੇ ਡਿਟੇਨ ਕੀਤੇ ਹੋਏ ਹਾਂਜੀ ਇੱਕ ਸੰਦੀਪ ਐ ਸਰ। ਕਿਆ ਅੱਜ ਦਾ ਜਿਹੜਾ ਕਿੰਨਾ ਕੁ ਲੋਡ ਹੋਊਗਾ ਜੇ ਅੱਜ ਤੁਹਾਨੂੰ ਫਿਰ ਅਰੈਸਟ ਕਰਨ ਦੀ ਕੋਸ਼ਿਸ਼ ਹੈ, ਕਿੰਨਾ ਕੁ ਲੰਬਾ ਚੱਲੂਗਾ? ਦੇਖੋ ਜੇ ਤਾਂ ਧੱਕਾ ਕਰਨਾ ਹੈ ਅਸੀਂ ਧੱਕੇ ਕਿਸੇ ਤੋਂ ਨਹੀਂ ਡਰਦੇ। ਇਹ ਜੇ ਅੱਜ ਅਸੀਂ ਇਹ ਗੱਲ ਕਰ ਰਹੀ ਹੈ ਇਹਦੇ 'ਚ ਸੰਦੀਪ ਵੀ ਹੈਗਾ ਆ, ਜੇ ਇਹਦੇ 'ਚ ਹੋਰ ਵੀ ਬੱਚੇ ਹੁੰਦੇ ਤੇ ਤਾਂ ਵੀ ਅਸੀਂ ਉਹਨਾਂ ਦੇ ਹੱਕ ਦੀ ਗੱਲ ਕਰਨੀ, ਕਿਉਂਕਿ ਬੱਚਿਆਂ ਦੇ ਖਿਲਾਫ ਉਹ ਆ। ਨਹੀਂ ਮੈਂ ਕਹਿ ਰਿਹਾ ਕਿ ਜੇਕਰ ਅੱਜ ਵੀ ਪੁਲਿਸ ਅਰੈਸਟ ਕਰ ਲਈ ਜਾਂਦੀ ਹੈ ਤਾਂ ਫਿਰ ਤੁਸੀਂ ਇਹਨੂੰ ਕਿੱਥੋਂ ਤੱਕ ਲੈ ਕੇ ਜਾਓਗੇ ਪ੍ਰੋਟੈਸਟ? ਇਹ ਤਾਂ ਯੂਨੀਵਰਸਿਟੀ ਹੱਕ ਲੈਵਾਂਗੇ ਜਿੰਨਾ ਸਮਾਂ ਜਿੱਥੇ ਤੱਕ ਵੀ ਸਾਨੂੰ ਜਾਣਾ। ਕੈਰੀਅਰ ਦਾ ਸਵਾਲ ਆ, ਫਿਊਚਰ ਦਾ ਸਵਾਲ ਹੈ ਜਿਹੜਾ ਉਹਨਾਂ ਨੇ ਕਰਦਾ। ਦੇਖੋ ਇਹ ਫਿਊਚਰ ਦੀ ਗੱਲ ਹੈ ਨਾ, ਇਦਾਂ ਹੀ ਟੀਚਰ ਡਰਾਉਂਦੇ ਨੇ ਬੱਚਿਆਂ ਨੂੰ, ਇਦਾਂ ਹੀ ਜਿਹੜਾ ਪਿੱਛੋਂ ਡਿਕਟੇਟ ਹੁੰਦਾ ਬਿਠਾਉਣ ਦਾ ਸਭ ਤੋਂ ਪਹਿਲਾਂ ਤਰੀਕਾ ਕੀ ਹੁੰਦਾ ਆ, ਤੁਹਾਡਾ ਕੈਰੀਅਰ ਜੀ, ਤੁਹਾਡਾ ਫਿਊਚਰ ਆ। ਜੇ ਤਾਂ ਇੱਥੇ ਮਤਲਬ ਤੁਸੀਂ ਸੀਰੀਅਸ ਪੋਲੀਟਿਕਸ ਕਰਨੀ ਆ, ਜੇ ਤੁਸੀਂ ਸੱਚੇ ਰਹਿ ਕੇ ਹੱਕ ਸੱਚ ਲਈ ਲੜਨਾ ਹੈ ਤਾਂ ਰਿਪਰੈਸ਼ਨ ਤੁਹਾਨੂੰ ਝੱਲਣਾ ਪੈਣਾ। ਅਸੀਂ ਉਹਦੇ ਝੱਲਣ ਨੂੰ ਵੀ ਤਿਆਰ ਬੈਠੇ ਹੋਏ ਹਾਂ, ਪਰ ਜਿਹੜਾ ਮਤਲਬ ਜੇ ਧੱਕਾ ਦੇਣਾ ਜਦੋਂ ਅਸੀਂ ਬੈਠੇ ਹੀ ਆ ਲੜਨ ਵਾਸਤੇ ਤੇ ਫਿਰ ਧੱਕੇ ਦੇ ਖਿਲਾਫ ਤੇ ਅਸੀਂ ਬੋਲਣਾ ਨਾ। ਬਾਕੀ ਉਹ ਕੇਸ ਐਂਡ ਤੱਕ ਲੈ ਕੇ ਜਾਂਦੇ ਉਹਦਾ ਸਾਨੂੰ ਕੋਈ ਡਰ ਨਹੀਂ ਹੈਗਾ ਵੀ ਜੇ ਇਸ ਐਂਡ ਤੱਕ ਉਹ ਲੈ ਕੇ ਜਾਣਗੇ ਧਰਨਾ ਓਨਾ ਹੀ ਵਧੂਗਾ ਜਿੰਨਾ ਕੋਈ ਦਬਾਉਂਦਾ ਹੁੰਦਾ। ਇਹ ਮਤਲਬ ਇਤਿਹਾਸ ਰਿਹਾ ਓਪਰੈਸਰ ਜਿੰਨਾ ਵੀ ਆਪਰੇਸ਼ਨ ਕਰਦਾ ਹੁੰਦਾ ਉਹਨੇ ਲੋਕ ਉੱਠ ਕੇ ਅੱਗੇ ਹੁੰਦੇ ਆ। ਇੱਕ ਹੋਰ ਗੱਲ ਅਹਿਮ ਗੱਲ ਦੱਸਣੀ ਚਾਹੁੰਦੇ ਆ ਅਸੀਂ, ਜਿਹੜੀ ਗੁਰਦੁਆਰਾ ਸਾਹਿਬ ਵਾਲੀ ਆ, ਜੇ ਯੂਨੀਵਰਸਿਟੀ ਦਾ ਵਤੀਰਾ ਅੱਗੇ ਤੋਂ ਵੀ ਇਹੀ ਰਿਹਾ, ਕਿਉਂਕਿ ਅਬਦਾਲੀ ਵੀ ਆਇਆ ਤੇ ਇੰਦਰਾ ਵੀ ਆਈ, ਪਰ ਗੁਰੂ ਘਰ ਦੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੋਏ। ਜੇ ਅੱਗੇ ਤੋਂ ਯੂਨੀਵਰਸਿਟੀ ਨੇ ਗੁਰੂ ਘਰ ਦੇ ਦਰਵਾਜ਼ੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਮਸਲਾ ਅਸੀਂ ਖਾਲਸਾ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ। ਬਿਲਕੁਲ। ਵਾਈਸ ਚਾਂਸਲਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਵਾਈਸ ਚਾਂਸਲਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਦੋਸਤੋ ਅੱਜ ਦਾ ਜਿਹੜਾ ਆਪਣਾ ਪ੍ਰੋਟੈਸਟ ਹੈ ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਉਹਦੇ ਖਿਲਾਫ ਪ੍ਰੋਟੈਸਟ ਹੈ। ਮਤਲਬ ਪੰਜਾਬ ਯੂਨੀਵਰਸਿਟੀ ਅਗਰ ਇਹ ਚਾਹੁੰਦੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਨਾ ਲਾਗੂ ਹੋਵੇ, ਉਸ ਮੁੱਦੇ ਤੋਂ ਭਟਕਾਉਣ ਦੇ ਲਈ ਯੂਨੀਵਰਸਿਟੀ ਦੇ ਵਿੱਚ ਐਡਾ ਤਾਨਾਸ਼ਾਹੀ ਰਵੱਈਆ ਕੀਤਾ ਜਾ ਰਿਹਾ। ਮੈਂ ਲਗਾਤਾਰ ਚੰਡੀਗੜ੍ਹ ਪੁਲਿਸ ਨੂੰ ਬੁਲਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ। ਤਾਂ ਇਸ ਤੋਂ ਪਹਿਲਾਂ ਮਤਲਬ ਸਾਨੂੰ ਸਮਝਣ ਦੀ ਲੋੜ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਹੜੀ ਸੱਤਾ ਕਾਬਜ਼ ਆ। ਪੰਜਾਬ ਯੂਨੀਵਰਸਿਟੀ ਦੇ ਵਿੱਚ BJP RSS ਦੀ ਸੱਤਾ ਕਾਬਜ਼ ਆ। ਜਿਹੜੀ ਵਾਈਸ ਚਾਂਸਲਰ ਪਿੱਛੇ ਬੈਠੀ ਆ ਆਪਣੇ, ਉਹ ਵਾਈਸ ਚਾਂਸਲਰ ਦੀ ਜਿਹੜੀ ਐਫੀਲੀਏਸ਼ਨ ਆ ਉਹ BJP RSS ਤੋਂ ਆ। ਤਾਂ BJP RSS ਲਗਾਤਾਰ ਮੋਦੀ ਦੀ ਅਗਵਾਈ ਦੇ ਵਿੱਚ ਯੂਨੀਵਰਸਿਟੀਆਂ ਦੇ ਉੱਪਰ ਉਹਨੇ ਵੱਡੇ ਹਮਲੇ ਕਰ ਰਹੀ ਆ ਤੇ ਮੋਦੀ ਦੀ ਸਰਕਾਰ ਲਗਾਤਾਰ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੇ ਲਈ ਪੂਰਾ ਜ਼ੋਰ ਲਾ ਰਹੀ ਆ। ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਕਿ ਮੋਦੀ ਸਰਕਾਰ ਉਹ BJP ਨੇ ਕਿਹਾ ਕਿ ਇਹ ਵੀਡੀਓ ਫੇਕ ਸੀ ਕਿ ਅਸੀਂ ਰਿਜ਼ਰਵੇਸ਼ਨ ਖਤਮ ਨਹੀਂ ਕਰ ਰਹੇ। ਅਸੀਂ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਿਜ਼ਰਵੇਸ਼ਨ ਕੌਣ ਖਤਮ ਕਰ ਰਿਹਾ? ਤਾਂ ਪੰਜਾਬ ਯੂਨੀਵਰਸਿਟੀ ਵਿੱਚੋਂ ਰਿਜ਼ਰਵੇਸ਼ਨ ਨੂੰ ਖਤਮ ਕਰਨ ਦਾ ਪੂਰਾ ਜ਼ੋਰ BJP RSS ਦੇ ਨੁਮਾਇੰਦੇ ਇਸ ਯੂਨੀਵਰਸਿਟੀ ਦੇ ਵਿੱਚ ਕਰ ਰਹੇ ਨੇ। ਤਾਂ ਸਾਡਾ ਸਾਰਿਆਂ ਦਾ ਫਰਜ਼ ਨਹੀਂ ਬਣਦਾ ਕਿ ਯੂਨੀਵਰਸਿਟੀ ਇਹ ਸਾਡੀ ਆ। ਇਹ ਯੂਨੀਵਰਸਿਟੀ ਦੇ ਵਿੱਚ ਤਾਨਾਸ਼ਾਹ ਬਹੁਤ ਆਉਂਦੇ ਰਹੇ ਨੇ। ਇਸ ਤੋਂ ਪਹਿਲਾਂ ਇੱਕ ਵੱਡਾ ਤਾਨਾਸ਼ਾਹ ਰਾਜਕੁਮਾਰ ਆਇਆ ਸੀ, ਉਹ ਇਹ ਦਾਅਵਾ ਕਰਦਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਸਿਰਫ ਉਹਦੀ ਚੱਲੂਗੀ, ਲੇਕਿਨ ਇੱਥੇ ਦੀਆਂ ਵਿਦਿਆਰਥੀ ਜਥੇਬੰਦੀਆਂ, ਇੱਥੇ ਦੇ ਟੀਚਰ, ਇੱਥੇ ਦੀ ਸਿਵਲ ਸੁਸਾਇਟੀ ਨੇ ਜ਼ੋਰ ਲਾਇਆ, ਇਕੱਠੇ ਹੋਏ ਤੇ ਉਹ ਸਾਰੇ ਦਾ ਸਾਰਾ ਵਾਈਸ ਚਾਂਸਲਰ ਦਾ ਜਿਹੜਾ ਪੂਰਾ ਸਾਮਰਾਜ ਸੀ ਉਹ 2 ਮਿੰਟਾਂ 'ਚ ਖਿਲਾਰ ਕੇ ਰੱਖਤਾ।
ਤਾਂ ਅੱਜ ਅਸੀਂ ਇੱਥੇ ਸਿਵਲ ਸੁਸਾਇਟੀ ਵੀ ਇਕੱਠੀ ਹੋਈ ਆ, ਅੱਜ ਇੱਥੇ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਵੀ ਇਕੱਠੀਆਂ ਹੋਈਆਂ। ਵਾਪਸ ਲਓ, ਵਾਪਸ ਲਓ, ਸਸਪੈਂਸ਼ਨ ਆਰਡਰ ਵਾਪਸ ਲਓ, ਵਾਪਸ ਲਓ, ਵਾਪਸ ਲਓ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਚੰਡੀਗੜ੍ਹ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਅਤੇ ਉਸ ਡਿਟੈਂਸ਼ਨ ਦੇ ਚੱਲਦੇ ਹੀ ਕੱਲ ਵਾਈਸ ਚਾਂਸਲਰ ਆਫਿਸ ਤੇ ਸਾਡੇ ਡਿਪਾਰਟਮੈਂਟਸ ਦੇ ਵੱਲੋਂ ਸਾਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ 1 ਮਹੀਨੇ ਲਈ ਪੇਪਰ ਨਹੀਂ ਦੇ ਸਕਦੇ, ਡਿਪਾਰਟਮੈਂਟ ਨਹੀਂ ਆ ਸਕਦੇ ਤੇ ਅਗਰ ਤੁਹਾਡੇ ਕੋਲੇ ਹੋਸਟਲ ਲੈਤੇ ਹੋਏ ਆ ਤੁਸੀਂ ਆਪਣੇ ਹੋਸਟਲ ਖਾਲੀ ਕਰ ਦਿਓ। ਇਹ ਜਿਹੜਾ ਨਾਦਰਸ਼ਾਹੀ ਫਰਮਾਨ ਆ ਇਹ ਵਾਈਸ ਚਾਂਸਲਰ ਆਫਿਸ ਦੇ ਵੱਲੋਂ ਦਿੱਤਾ ਗਿਆ। ਮੈਂ ਵਾਈਸ ਚਾਂਸਲਰ ਮੈਡਮ ਨੂੰ ਪੁੱਛਣਾ ਚਾਹੂੰਗਾ ਕਿ ਅਸੀਂ ਕੀ ਇੱਥੇ ਕਿਸੇ ਤੇ ਗੋਲੀ ਮਾਰਤੀ ਸੀ ਕਿ ਸਾਨੂੰ ਇੱਥੋਂ ਡਿਟੇਨ ਕਰ ਦਿੱਤਾ ਗਿਆ? ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਹਾਂ। ਸਾਨੂੰ ਇਹ ਯੂਨੀਵਰਸਿਟੀ ਇੱਕ ਸੇਫ ਡੈਮੋਕ੍ਰੈਟਿਕ ਸਪੇਸ ਪ੍ਰੋਵਾਈਡ ਕਰਦੀ ਹੈ ਤਾਂ ਕਿ ਅਸੀਂ ਇੱਥੇ ਆਪਣੀ ਗੱਲ ਕਰ ਸਕੀਏ। ਤੇ ਹੁਣ ਮੈਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦੇ ਇੱਥੇ ਆਈਆਂ ਤੇ ਧੰਨਵਾਦ ਕਰਦਾ ਕਿ ਅਸੀਂ ਇੱਕ ਕਾਮਨ ਕਾਜ਼ ਲਈ, ਅਸੀਂ ਵਿਦਿਆਰਥੀਆਂ ਦੇ ਹੱਕਾਂ ਦੇ ਲਈ ਇੱਥੇ ਇਕੱਠੇ ਹੋਏ ਆ। ਤੇ ਸਭ ਤੋਂ ਪਹਿਲਾਂ ਮੈਂ ਵਿਦਿਆਰਥੀ ਜਥੇਬੰਦੀ ਸੱਥ ਤੋਂ ਦਰਸ਼ਪ੍ਰੀਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਨ। ਲਗਾਤਾਰ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਇੱਥੇ ਆਏ ਵਿਦਿਆਰਥੀਆਂ ਨੂੰ, ਸਟੂਡੈਂਟ ਲੀਡਰਾਂ ਨੂੰ ਤੇ ਬਾਹਰੋਂ ਆਏ ਕਾਰਕੁਨਾਂ ਦਾ ਧੰਨਵਾਦ ਕਿ ਉਹਨਾਂ ਨੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਹੱਕਾਂ ਵਾਸਤੇ ਇੱਥੇ ਇਕੱਠੇ ਹੋਣ ਦਾ, ਇੱਥੇ ਉਹਨਾਂ ਦੇ ਹੱਕ 'ਚ ਖੜਨ ਦਾ ਆਪਣਾ ਫਰਜ਼ ਪਛਾਣਿਆ ਤੇ ਆਪ ਮੁਹਾਰੇ ਮੂਹਰੇ ਹੋ ਕੇ ਇੱਥੇ ਆਏ ਨੇ। ਸਭ ਤੋਂ ਪਹਿਲੀ ਗੱਲ ਕਿ ਇੱਥੇ ਵਿਦਿਆਰਥੀ ਜਥੇਬੰਦੀ ਸਾਥ ਪਿਛਲੇ 18 ਦਿਨਾਂ ਤੋਂ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਇੱਥੇ ਸ਼ਾਂਤਮਈ ਧਰਨਾ ਦੇ ਕੇ ਬੈਠੀ ਹੈ, ਜਿਹਦੀ ਨੈਗੋਸੀਏਸ਼ਨ ਚੱਲਦੀ ਹੋਈ ਯੂਨੀਵਰਸਿਟੀ ਅਥਾਰਟੀ ਨੇ ਬੰਦ ਕੀਤੀ। ਜਿਹੜੀ ਡੈਮੋਕ੍ਰੈਟਿਕ ਸਪੇਸ ਸੀ ਉਹ ਖਤਮ ਕਰਨ ਨੂੰ ਇਹਨਾਂ ਨੇ ਸਾਡੇ ਨਾਲ ਨੈਗੋਸੀਏਸ਼ਨ ਬੰਦ ਕੀਤੀ। ਨੈਗੋਸੀਏਸ਼ਨ ਸ਼ੁਰੂ ਕਰਨ ਵਾਸਤੇ ਵਿਦਿਆਰਥੀ ਜਥੇਬੰਦੀ ਸਾਥ ਨੇ 29 ਤਰੀਕ ਨੂੰ ਸੋਮਵਾਰੀ ਸਾਰੀ ਪਾਰਟੀਆਂ ਨੂੰ, ਯੂਨੀਵਰਸਿਟੀ ਦੀ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਕਾਲ ਦਿੱਤੀ ਕਿ ਵੀਸੀ ਆਫਿਸ ਦਾ ਘਿਰਾਓ ਕਰਨਾ ਹੈ। ਪਰ ਯੂਨੀਵਰਸਿਟੀ ਅਥਾਰਟੀ ਦੇ ਇੰਨੇ ਹੱਕ ਤੇ ਡੰਡਾ ਆਇਆ ਕਿ ਇਹਨਾਂ ਨੇ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੇ ਸਟੂਡੈਂਟਾਂ ਨੂੰ, ਸਾਰੀਆਂ ਪਾਰਟੀਆਂ ਨੂੰ ਪਰਸਨਲੀ ਅਥਾਰਟੀ ਨੇ ਫੋਨ ਲਾ ਕੇ ਦਬਕਾਇਆ ਹੈ ਕਿ ਧਰਨੇ ਤੇ ਜਾਣ ਦੀ ਲੋੜ ਨਹੀਂ ਹੈ, ਇਹਨਾਂ ਮੁੱਦਿਆਂ ਨੂੰ ਪੁਲਿਸ ਨੂੰ ਚੁਕਾ ਦੇਣਾ। ਇਹ ਇੰਨੀ ਕਿ ਡੈਮੋਕ੍ਰੈਟਿਕ ਸਪੇਸ ਦੇ ਰਹੇ ਨੇ ਇੱਥੇ ਯੂਨੀਵਰਸਿਟੀ ਦੀ ਅਥਾਰਟੀ ਤੇ ਉਦਣ ਘਿਰਾਓ ਕਰਦੇ ਹੋਏ, ਸ਼ਾਂਤਮਈ ਪੀਸਫੁਲੀ ਪ੍ਰੋਟੈਸਟ ਕਰਦੇ ਹੋਏ ਵਿਦਿਆਰਥੀ ਜਥੇਬੰਦੀ 7 ਦੇ 7 ਬੰਦੇ ਡਿਟੇਨ ਕੀਤੇ ਪੁਲਿਸ ਨੇ ਧੱਕੇ ਨਾਲ ਤੇ ਝੂਠੀ DDR ਦਰਜ ਕਰਨ ਦਾ ਇਹਨਾਂ ਨੇ ਦਾਅਵਾ ਕੀਤਾ ਸਾਡੇ ਤੇ ਉਸ ਤੋਂ ਬਾਅਦ ਇਹਨਾਂ ਨੇ ਜੈ ਕਮੇਟੀ ਬਿਠਾਈ। ਹਰੇਕ ਡਿਪਾਰਟਮੈਂਟ 'ਚ ਜਿੱਥੋਂ ਦੇ ਵਿਦਿਆਰਥੀ ਸੀ ਉੱਥੇ ਇਹਨਾਂ ਨੇ ਐਕਸ਼ਨ ਲੈਣ ਦੀ ਗੱਲ ਕੀਤੀ। ਜੇ ਡਿਪਾਰਟਮੈਂਟਾਂ ਨੇ ਸਾਨੂੰ ਸਾਰਿਆਂ ਨੂੰ ਕਲੀਨ ਚਿੱਟ ਦਿੱਤੀ ਕਿ ਵਿਦਿਆਰਥੀਆਂ ਦਾ ਸਾਰਾ ਏਜੰਡਾ ਸਾਰਾ ਕਲੀਅਰ ਹੈ, ਸਾਰਾ ਕੁਝ ਪੀਸਫੁਲੀ ਹੈ, ਅਥਾਰਟੀ ਨੇ ਦੁਆਰਾ ਕਮੇਟੀਆਂ ਨੂੰ ਸੱਦ ਕੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ ਕਿ ਜਿੰਨੇ ਵਿਦਿਆਰਥੀ ਇੱਥੇ ਡਿਟੇਨ ਹੋਏ ਨੇ, ਜਿੰਨੇ ਧਰਨੇ ਨੂੰ ਚਲਾ ਰਹੇ ਨੇ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ 1 ਮਹੀਨੇ ਵਾਸਤੇ ਡਿਟੇਨ ਕਰਿਆ। ਨਾ ਡਿਪਾਰਟਮੈਂਟ ਆ ਸਕਦੇ ਆ, ਜੇ ਉਹਨਾਂ ਦੇ 1 ਮਹੀਨੇ ਦੇ ਨੋਟਿਸ 'ਚ ਪੇਪਰ ਆ ਰਹੇ ਆ, ਪੇਪਰ ਨਹੀਂ ਦੇ ਸਕਦੇ। ਇਹ ਗੱਲ ਇਹਨਾਂ ਨੂੰ ਬੜੀ ਅਥਾਰਟੀ ਨੂੰ ਕਲੀਅਰ ਹੈ ਕਿ 1 ਜੂਨ ਤੋਂ ਪਹਿਲਾਂ ਸਾਰੇ ਪੇਪਰ ਖਤਮ ਕਰਨੇ ਨੇ ਇਲੈਕਸ਼ਨਾਂ ਕਰਕੇ। ਤੇ ਇਹਨਾਂ ਨੇ ਬੜੀ ਚਲਾਕੀ ਨਾਲ 30 ਤਰੀਕ ਤੱਕ ਇਹਨਾਂ ਨੇ ਡਿਟੇਨ ਕਰੀ ਰੱਖਿਆ ਕਿ ਸਾਰੇ ਬੱਚਿਆਂ ਦੇ ਪੇਪਰ ਰੁਲ ਜਾਣ, ਬੱਚਿਆਂ ਦਾ ਫਿਊਚਰ ਖਰਾਬ ਕਰਨ ਨੂੰ। ਸਾਡੇ 'ਚ ਕਈ ਫਾਈਨਲ ਈਅਰ ਦੇ ਸਟੂਡੈਂਟ ਨੇ, ਕੋਈ ਲਾਅ ਦਾ ਫਾਈਨਲ ਈਅਰ ਦਾ ਸਟੂਡੈਂਟ ਹੈ, ਕੋਈ BSc ਦਾ ਫਾਈਨਲ ਈਅਰ ਦਾ ਸਟੂਡੈਂਟ ਹੈ। ਸਾਰਿਆਂ ਦੇ ਫਿਊਚਰ ਨੂੰ ਤਬਾਹ ਕਰਨ ਵਾਸਤੇ ਇਹਨਾਂ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰੇ। ਜਿਹੜੇ ਬੱਚੇ 100 150 ਕਿਲੋਮੀਟਰ ਤੋਂ ਪਿੰਡਾਂ ਤੋਂ ਆ ਕੇ ਇੱਥੇ ਯੂਨੀਵਰਸਿਟੀ 'ਚ ਰਹਿ ਰਹੇ ਨੇ ਪੜ੍ਹਨ ਵਾਸਤੇ, ਉਹਨਾਂ ਦੇ ਕਮਰਿਆਂ ਨੂੰ ਜਿੰਦੇ ਮਾਰੇ ਗਏ। ਯੂਨੀਵਰਸਿਟੀ ਦੀ ਅਥਾਰਟੀ ਹੋਸਟਲਾਂ ਨੂੰ ਇਹ ਨੋਟਿਸ ਗਏ ਨੇ ਕਿ ਉੱਥੇ ਕਿਸੇ ਨੂੰ ਐਂਟਰੀ ਨਹੀਂ ਕਰਨ ਦੇਣੀ। ਉਹ ਰਹਿਣ ਨੂੰ ਹੁਣ ਉੱਥੇ ਜਿਹੜੇ ਬੱਚੇ ਜਿਹੜੇ ਮਾਪਿਆਂ ਨੇ ਐਡੀ ਦੂਰ ਭੇਜਿਆ ਪੜ੍ਹਨ ਵਾਸਤੇ, ਉਹਨਾਂ ਨੂੰ ਰਹਿਣ ਨੂੰ ਥਾਂ ਹੁਣ ਕਿੱਥੇ ਦਊਗੀ ਯੂਨੀਵਰਸਿਟੀ? ਜਾਂ ਤਾਂ ਹੁਣ ਇੱਥੇ ਵੀ ਕਰਨ। ਇੱਥੇ ਇਹਨਾਂ ਨੇ ਹੁਣ ਧੱਕੇ ਨਾਲ, ਜੇ ਅੱਜ ਇਹ ਵਿਦਿਆਰਥੀ ਜਥੇਬੰਦੀਆਂ ਨਾਲ ਜੋ ਧੱਕਾ ਹੋਇਆ ਏ, ਭਾਵੇਂ ਉਹ ਸਾਥ ਹੈ ਚਾਹੇ ਉਹ SFS ਹੈ, ਉਹ ਇਸ ਗੱਲ ਕਰਕੇ ਹੋਇਆ ਏ ਉਹ ਡੈਮੋਕ੍ਰੈਟਿਕ ਸਪੇਸ ਜੋ ਬੱਚਿਆਂ ਦੀ, ਜੋ ਵਿਦਿਆਰਥੀਆਂ ਦੀ ਪੀਸਫੁਲੀ ਰਹਿ ਕੇ ਇੱਥੇ ਕਰਦੇ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਹੋਇਆ ਏ। ਤੇ ਇਹ ਗੱਲ ਹੁਣ ਧਰਨੇ ਦੀ ਇਸਦੀ ਨਹੀਂ ਰਹੇਗੀ, ਇਹ ਤੋਂ ਉੱਪਰ ਉੱਠ ਕੇ ਨੀਚੀਕਰਨ ਹੋਇਆ ਇਹਨਾਂ ਦਾ। ਤੇ ਇਹ ਗੱਲ ਹਰੇਕ ਸਟੂਡੈਂਟ ਦੇ ਵਾਸਤੇ ਹੈ, ਹਰੇਕ ਪੋਲੀਟੀਕਲ ਲੀਡਰ ਵਾਸਤੇ ਹੈ, ਹਰੇਕ ਪਾਰਟੀ ਵਾਸਤੇ ਹੈ, ਹਰੇਕ ਸਟੂਡੈਂਟ ਆਰਗੇਨਾਈਜੇਸ਼ਨ ਵਾਸਤੇ ਹੈ ਵੀ ਇਹ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਆ ਵੀ ਜੇ ਇੱਕ ਵਾਰ ਧਰਨਾ ਲਾਉਣ ਦੀ ਸੋਚੋ, ਅਸੀਂ ਸਸਪੈਂਸ਼ਨ ਲੈਟਰ ਦੇ ਦਾਂਗੇ, ਤੁਸੀਂ ਐਗਜ਼ਾਮ ਨਹੀਂ ਦੇ ਸਕਦੇ। ਜੇ ਇੱਕ ਵਾਰ ਇਹਨਾਂ ਨੇ ਗੱਲ ਕਰਤੀ, ਅੱਗੇ ਵਾਸਤੇ ਸਾਰਿਆਂ ਨੂੰ ਕੰਨ ਹੋ ਜਾਣੇ ਵੀ ਹਾਂ ਵੀ ਇਹਨਾਂ ਤੇ ਸਸਪੈਂਸ਼ਨ ਲੈਟਰ ਦੇ ਦਿਓ ਇਹਨਾਂ ਨੂੰ, ਤੇ ਕੋਈ ਵਿਦਿਆਰਥੀ, ਕੋਈ ਸਟੂਡੈਂਟ ਲੀਡਰ ਕੋਈ ਹੱਕਾਂ ਦੀ ਗੱਲ ਨਹੀਂ ਕਰੂਗਾ ਇੱਥੇ।
ਸੋ ਇਸ ਵਾਸਤੇ ਸਾਰੀ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੀ ਸਟੂਡੈਂਟ ਪੋਲੀਟੀਕਲ ਲੀਡਰਸ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਹੰਬਲਾ ਮਾਰਨਾ ਪੈਣਾ ਹੈ। ਜੇ ਅੱਜ ਇਹ ਨਾਦਰਸ਼ਾਹੀ ਫਰਮਾਨ ਨਾ ਵਾਪਸ ਲਏ, ਨਾ ਇਹਨਾਂ ਨੇ ਵਾਪਸ ਲਏ ਇਹ ਗੱਲ, ਤਾਂ ਫਿਰ ਇਹ ਸਾਰਾ ਪ੍ਰੈਜ਼ੀਡੈਂਟ ਅਥਾਰਟੀ ਨੇ ਮੰਨ ਲੈਣਾ ਹੈ। ਜਿਹੜਾ ਡਿਕਟੋਰੀਅਲ ਇਹਨਾਂ ਨੇ ਫੈਕਟਰ ਚਲਾਇਆ ਹੈ, ਜੋ ਡਿਕਟੋਰੀਅਲ ਰਵੱਈਆ ਇਹਨਾਂ ਨੇ ਅਪਣਾਇਆ ਹੈ, ਉਸ ਨੂੰ ਇਹ ਜਾਰੀ ਅੱਗੇ ਵੀ ਰੱਖਣਗੇ। ਜੇ ਅੱਜ ਸਾਡੇ ਤੇ ਹੀ ਹੈ, ਕੱਲ ਨੂੰ ਕਿਸੇ ਹੋਰ ਤੇ ਆ ਜਾਊਗੀ। ਸੋ ਇਹ ਅੜੀ ਜੋ ਯੂਨੀਵਰਸਿਟੀ ਨੇ ਪਕਾਣੀ ਸ਼ੁਰੂ ਕਰੀ ਹੈ, ਇਹਨਾਂ ਨੂੰ ਭਾਜੀ ਮੋੜ ਕੇ ਹਟਾਂਗੇ ਤੇ ਅੱਜ ਹੀ ਇਹਨਾਂ ਦਾ ਲੱਕ ਤੋੜ ਕੇ ਹਟਾਂਗੇ। ਵਿਦਿਆਰਥੀ ਏਕਤਾ ਜਿੰਦਾਬਾਦ, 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 ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ यूनिवर्सिटी के अंदर यूनिवर्सिटी जो शब्द पैदा होया यूनिवर्स, और उतो यूनिवर्सिटी निकली, पूरी दुनिया की गल्लां तुसीं यूनिवर्सिटी च कर सकते हो, मगर यूनिवर्सिटी के अंदर तुहाडी अपने स्टूडेंट्स की एक बारी मांग करनी मुश्किल हो गई। और इन्नी मुश्किल हो गई है, अगर तुसीं प्रॉपर रिप्रेजेंटेशन की गल करते हो स्टूडेंट्स की, तो तुहाडे 1 महीने लिए स्टूडेंट्स को सस्पेंड किया गया, ये कह के कि तुसी कोई अंदोलन नहीं करोगे, तुसी कोई अगे लामबंदी नहीं करोगे, अगर अगे भी कुछ करोगे तो अगे सख्त एक्शन लिते जाएंगे। इस तो वड्डी बेशर्मी की कोई गल किसी वीसी वास्ते हो नहीं सकती कि उन्हें अपने स्टूडेंट्स को सस्पेंड करना पे, इस करके क्योंकि वो अपने हक्कां की आवाज उठाते। दोस्तों, यूनिवर्सिटीज़ के अंदर तो इन्ना स्पेस होना चाहिए कि दुनिया के किसी जगह की गल की जा सके। अज तुसी अगर देखते हो अमरीका की यूनिवर्सिटी के अंदर की प्रोटेस्ट हो रहे हैं, वो गाजा के फेवर च, इजराइल और गाजा की लड़ाई के उपर प्रोटेस्ट हो रहे हैं कि नहीं उत्थे जिहड़े लोगों का कतलेआम हो रहा गलत हो रहा है। मगर इस यूनिवर्सिटी के अंदर तुसी अपने हक्कां की गल करो तो नाजायज हो। और शर्म आनी चाहिए। मैं तो बार बार कहूँगा वीसी नूं कि चाहिए तो ऐसा है कि यूनिवर्सिटी के अंदर पूरा डेमोक्रेटिक माहौल बने। अगर कोई स्टूडेंट्स अगर कोई गलत आवाज भी उठाते हैं, गलत मंग भी रखते हैं, तो अथॉरिटीज़ नूं चाहिए कि उन्होंने बुलाए, गलबात करे, समझाए। मगर यूनिवर्सिटी नूं पता है कि स्टूडेंट्स बिल्कुल जायज़ मंग उठा रहे हैं, उन्होंने समझाया नहीं जा सकता, तो वह हुण पुनिटिव एक्शन ले रहे हैं कि इन्होंने सज़ा देनी शुरू कर दो। और ये सोच रहे हैं ये सज़ा दे के स्टूडेंट्स नूं डरा लैणगे। इन्होंने यह नहीं पता कि ये पंजाब यूनिवर्सिटी के अंदर जिन्ना तुसीं सज़ा दोगे उन्हें ज़्यादा स्टूडेंट्स लामबंद होंगे। और ना सिर्फ स्टूडेंट्स लामबंद होंगे, सिविल सोसाइटी भी नाल लामबंद होएगी, वो भी नाल आएगी, मोटे से मोटे लगा के वो भी इस अंदोलन में पार्टिसिपेट करेगी। तो दोस्तों, मैं ज़्यादा लंबी गल ना करांगा क्योंकि और बहुत बुलारे ने। मैं एको गल कहांगा कि अगर वीसी थोड़ी भी शर्म बाकी है, इमीडिएटली अपने एक्शन को रिवोक करन और जिहड़ी स्टूडेंट्स की मंगा ने, जायज़ मंगा ने, उन्होंने मनन ताकि स्टूडेंट्स अपनी पढ़ाई कंटिन्यू कर सकन। दोस्तों, ਜਦੋਂ ਲੋਕਡਾਊਨ ਲੱਗਿਆ ਸੀ ਅਸੀਂ ਉਦੋਂ ਵੀ ਇਹ ਗੱਲ ਕਰਦੇ ਸੀ ਕਿ ਇਹ ਇੱਕ ਸਾਜ਼ਿਸ਼ ਆ, ਇਹ ਸਾਜ਼ਿਸ਼ ਦੇ ਤਹਿਤ ਤੁਹਾਡੇ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਉਦੋਂ ਅਸੀਂ ਕੁਝ ਸਟੂਡੈਂਟ ਸੀ ਜਿਨ੍ਹਾਂ ਨੇ ਹੋਸਟਲ ਨਹੀਂ ਛੱਡੇ ਸੀ। ਹੋਸਟਲ ਨਾ ਛੱਡਣ ਕਰਕੇ ਵੀ ਇੱਥੇ ਕਦੇ ਰੋਟੀ, ਕਦੇ ਮੈਸ ਬੰਦ ਕਰ ਦਿੱਤੀ ਜਾਂਦੀ ਸੀ, ਕਦੇ ਹੋਰ ਨੋਟਿਸ ਭੇਜੇ ਜਾਂਦੇ ਸੀ ਕਿ ਤੁਹਾਡੇ ਘਰੇ ਨੋਟਿਸ ਭੇਜਾਂਗੇ ਤੇ ਤੁਹਾਨੂੰ ਜਿਹੜਾ ਇੱਥੋਂ ਬਾਹਰ ਕੱਢਿਆ ਜਾਵੇਗਾ। ਉਸ ਤੋਂ ਬਾਅਦ ਜਦੋਂ ਇੱਕਦਮ ਯੂਨੀਵਰਸਿਟੀ ਖੁੱਲੀ, ਉਦੋਂ ਅਸੀਂ ਸਟੂਡੈਂਟ ਨੂੰ, ਜਦੋਂ ਪਾਰਸ਼ੀਅਲੀ ਖੁੱਲ ਗਈ ਸੀ ਯੂਨੀਵਰਸਿਟੀ, ਉਦੋਂ ਅਸੀਂ ਸਟੂਡੈਂਟ ਨੂੰ ਕਹਿ ਰਹੇ ਸੀ ਕਿ ਤੁਸੀਂ ਘਰਾਂ ਚੋਂ ਬਾਹਰ ਆ ਜਾਓ। ਇਹਨਾਂ ਦਾ ਇੱਕੋ ਇੱਕ ਜਿਹੜਾ, ਜਿਵੇਂ ਮੋਦੀ ਸਰਕਾਰ ਨੇ ਵੀ ਕੀਤਾ ਤੇ ਇੱਥੇ ਵੀ ਹੋ ਰਿਹਾ, ਕਿ ਇੱਕੋ ਇੱਕ ਏਜੰਡਾ ਸੀ ਕਿ ਜਿਹੜੀ ਲੈਗੇਸੀ ਪਿੱਛੋਂ ਚੱਲਦੀ ਆ ਰਹੀ ਸੀ, ਮੰਨ ਲਓ ਪਹਿਲਾਂ ਸਟੂਡੈਂਟਸ ਐਕਟਿਵਿਜ਼ਮ ਹੁੰਦਾ ਸੀ, ਅੱਗੇ ਦੀ ਅੱਗੇ ਸਟੂਡੈਂਟ ਇੱਕ ਦੂਜੇ ਤੋਂ ਸਿੱਖਦੇ ਸੀ, ਉਹ ਤੋੜਨਾ, ਇੱਕ ਤਰ੍ਹਾਂ ਦਾ ਸੁਹਾਗਾ ਫੇਰ ਕੇ ਇੱਕ ਨਵੀਂ ਪਨੀਰੀ ਲੈ ਕੇ ਆਉਣੀ ਆ। ਉਹ ਜਿਹੜੀ ਨਵੀਂ ਪਨੀਰੀ ਆਊਗੀ ਉਹਨਾਂ ਦੇ ਦਿਮਾਗਾਂ 'ਚ ਡਰ ਇਸ ਤਰੀਕੇ ਨਾਲ ਪਾਉਣੇ ਨੇ। ਅੱਜ ਇਹ ਰਿਜ਼ਰਵੇਸ਼ਨ ਪਾਲਿਸੀ ਦਾ ਮੁੱਦਾ, ਕੱਲ੍ਹ ਨੂੰ ਕੋਈ ਮੁੱਦਾ ਹੋਰ ਹੋ ਸਕਦਾ। ਸਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ 3 ਨੰਬਰ ਹੋਸਟਲ ਕੁੜੀਆਂ ਦਾ ਹੋਸਟਲ ਆ, ਜਿੱਥੇ ਜਿਹੜਾ ਕਿ ਖਾਣਾ ਗਲਤ ਪਰੋਸਣ ਦੇ ਕਰਕੇ ਕਈ ਕੁੜੀਆਂ ਨੇ ਜਿਹੜੀਆਂ ਬਿਮਾਰ ਹੋ ਗਈਆਂ ਸੀ। ਜੇ ਉਹ ਧਰਨਾ ਲਾਉਣ ਆਉਂਦੀਆਂ, ਉਹਨਾਂ ਦੇ ਉੱਤੇ ਜੇ ਕੁਝ ਹੁੰਦਾ, ਕਈ ਵਾਰ ਕੀ ਹੁੰਦਾ, ਆਪਾਂ ਗੈਸਟ ਚਾਰजेस ਤੇ ਹੋਸਟਲ ਵਗੈਰਾ ਕਈ ਵਾਰ ਅਪਲਾਈ ਕਰਦੇ ਨੇ, ਕਿਸੇ ਨੂੰ ਮਿਲ ਜਾਂਦਾ, ਕਿਸੇ ਨੂੰ ਨਹੀਂ ਮਿਲਦਾ। ਕਈ ਵਾਰ ਹੁੰਦਾ ਕਿ ਤੁਹਾਡੇ ਤੋਂ ਪਹਿਲਾਂ ਕਿਸੇ ਘੱਟ ਮੈਰਿਟ ਵਾਲੇ ਨੂੰ ਹੋਸਟਲ ਮਿਲ ਜਾਂਦਾ। ਕਈ ਵਾਰ ਐਡਮਿਸ਼ਨਾਂ 'ਚ ਇਦਾਂ ਹੁੰਦਾ, ਕਈ ਇਦਾਂ ਦੇ ਜਿਹੜੇ ਰੈਗੂਲੇਸ਼ਨ ਹੁੰਦੇ ਨੇ, ਤੁਹਾਡੀ ਡਿਗਰੀ ਆਈ ਹੁੰਦੀ ਹੈ, ਤੁਹਾਨੂੰ ਨਹੀਂ ਰਿਲੀਜ਼ ਕਰਦੇ। ਕਈ ਇਹੋ ਜਿਹੇ ਇਸ਼ੂ ਨੇ ਸਟੂਡੈਂਟਸ ਦੇ, ਜਿਹਦੇ ਕਰਕੇ ਸਾਨੂੰ ਇੱਥੇ ਧਰਨਾ ਲਾਉਣਾ ਪੈਂਦਾ। ਜਿਹੜੇ ਆਹ ਆਰਡਰ ਨੇ, ਇਹ ਆਰਡਰ ਸਿਰਫ ਤੇ ਸਿਰਫ ਡਰਾਉਣ ਲਈ ਨੇ। ਹੁਣ ਐਨ ਮੌਕੇ ਤੇ ਜਦੋਂ ਪੇਪਰ ਆ ਗਏ, ਪੇਪਰਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਡਰਾਇਆ ਜਾਵੇਗਾ ਕਿ ਜਿਹੜੇ ਨਵੇਂ ਸਟੂਡੈਂਟ ਨੇ ਉਹ ਸ਼ਾਇਦ ਭੱਜ ਜਾਣਗੇ।
ਇਹਨਾਂ ਨੂੰ ਦੱਸ ਦਈਏ ਕਿ ਹਾਥੀ ਜਿੰਦਾ ਲੱਖ ਦਾ ਹੁੰਦਾ ਤੇ ਮਰਿਆ 1.25 ਲੱਖ ਦਾ ਹੁੰਦਾ। ਜੇ ਇਹ ਇਦਾਂ ਦੀਆਂ ਗੱਲਾਂ ਕਰਨਗੇ, ਮਨਦੀਪ ਵੀਰੇ ਨੇ ਵੀ ਕਿਹਾ, ਤੇ ਅਗਰ ਇਹੋ ਜਿਹਾ ਕੁਝ ਹੋਵੇਗਾ, ਸਾਡੀ ਅੱਜ ਦੀ ਡਿਮਾਂਡ ਇਹੀ ਆ ਕਿ ਇਮੀਡੀਏਟ ਇਫੈਕਟ ਜਿਹੜੇ ਆਰਡਰ ਨੇ, ਸਸਪੈਂਸ਼ਨ ਆਰਡਰ ਨੇ, 7 ਸਟੂਡੈਂਟ 7 ਦੇ ਨੇ, ਇੱਕ ਐਸਐਸ ਦਾ ਸੰਦੀਪ ਆ, ਇਹਨਾਂ ਨੂੰ ਰਿਵੋਕ ਕੀਤਾ ਜਾਵੇ। ਤੇ ਦੂਜੀ ਗੱਲ ਇਹ ਵੀ ਦੱਸੀ ਜਾਵੇ ਕਿਹੜਾ ਅਥਾਰਟੀ 'ਚ ਇਹੋ ਜਿਹਾ ਬੰਦਾ ਬੈਠਾ, ਕੀ ਮਜਬੂਰੀ ਆ ਜਿਹਨੂੰ ਇਹ ਸਸਪੈਂਸ਼ਨ ਆਰਡਰ ਦੇਣੇ ਪਏ ਸਟੂਡੈਂਟਸ ਦੇ। ਇਹੀ ਜੀ ਅੱਜ ਤੱਕ ਇਤਿਹਾਸ ਕਦੇ ਨਹੀਂ ਹੋਇਆ ਹੈਗਾ। ਇੱਥੋਂ ਤੱਕ ਕਿ ਜਦੋਂ 11 ਅਪ੍ਰੈਲ 2017 ਨੂੰ ਇਨਸੀਡੈਂਟ ਹੋਇਆ ਸੀ, ਇੱਥੇ ਪੁਲਿਸ ਵਾਲਿਆਂ ਵੱਲੋਂ ਵੀ ਸਟੂਡੈਂਟ ਦੀ ਕੁੱਟਮਾਰ ਕੀਤੀ ਗਈ ਸੀ ਤੇ ਰਿਐਕਸ਼ਨ ਤੇ ਸਟੂਡੈਂਟ ਤੋਂ ਵੀ ਜਿਹੜਾ ਪੱਥਰ ਚਲਾਏ ਗਏ ਸੀ। ਉਦੋਂ ਵੀ ਇਹ ਹੋਇਆ ਸੀ ਕਿ ਉਦੋਂ ਵੀ ਯੂਨੀਵਰਸਿਟੀ ਨੇ ਪੁਲਿਸ ਦੀ ਇੰਟਰਫੇਰੈਂਸ ਹੋਈ ਸੀ, FIR ਹੋਈ ਸੀ। ਉਦੋਂ ਵੀ ਇਹ ਨਹੀਂ ਹੋਇਆ ਕਿ ਸਟੂਡੈਂਟ ਨੂੰ ਸਸਪੈਂਡ ਕੀਤਾ ਜਾਵੇ। ਇਹ ਜਿਹੜੇ ਆਰਡਰ ਨੇ ਇਹ ਅੱਜ ਦੇ ਨਹੀਂ ਹੈਗੇ। ਗੱਲ ਕਰੀਏ ਜਦੋਂ ਮੋਦੀ ਸਰਕਾਰ ਆਈ ਆ, ਅੰਬੇਡਕਰ ਪੇਰੀਅਰ ਸਰਕਲ ਪੂਨੇ IIT ਦੇ ਵਿੱਚ ਸੀ ਜਿਹੜਾ, ਉੱਥੇ ਜਦੋਂ ਸਟੂਡੈਂਟਸ ਦੀ ਜਿਹੜੀ ਆਰਗੇਨਾਈਜੇਸ਼ਨ ਬੈਨ ਕੀਤੀ ਗਈ ਸੀ, ਉਸ ਤੋਂ ਬਾਅਦ ਰੋਹਿਤ ਵੇਮੁਲਾ ਇੰਸੀਡੈਂਟ ਹੋਇਆ, ਫਿਰ JNU ਦੇ ਵਿੱਚ ਆਏ, ਤੇ ਜਦੋਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਨਹੀਂ ਹੋਈਆਂ ਸੈਨੇਟ ਦੀਆਂ ਲੋਕਡਾਊਨ ਤੋਂ ਬਾਅਦ ਇੱਕਦਮ, ਕਿਉਂਕਿ ਇਹਨਾਂ ਨੂੰ ਪਤਾ ਸੀ ਲੋਕ ਘਰਾਂ 'ਚ ਨੇ, ਸਟੂਡੈਂਟ ਆ ਨਹੀਂ ਰਹੇ ਹੈਗੇ, ਤਾਂ ਉਹਨਾਂ ਦੀਆਂ ਹੈਬਿਟਸ ਵੀ ਚੇਂਜ ਹੋ ਗਈਆਂ ਨੇ, ਆ ਸੋਸ਼ਲ ਮੀਡੀਆ, ਨੈਟਫਲਿਕਸ, ਵਾਟਐਵਰ ਜੋ ਵੀ ਹੈਗਾ ਨੇ, ਕਿ ਸਟੂਡੈਂਟਸ ਆ ਨਹੀਂ ਰਹੇ, ਉਹਨਾਂ ਨੂੰ ਡਰਾਵਾਂਗੇ। ਉਦੋਂ ਹੀ ਅਸੀਂ ਗੱਲ ਕਰਦੇ ਹੁੰਦੇ ਸੀ ਸੈਨੇਟ ਦੀਆਂ, ਜਦੋਂ ਇਲੈਕਸ਼ਨ ਨਹੀਂ ਹੋ ਰਹੀਆਂ ਸੀ, ਕਿ ਵੀ ਇਹ ਕੁਛ ਨਾ ਕੁਛ ਇਦਾਂ ਦਾ ਹੀ ਸੋਚ ਰਹੇ ਨੇ, ਅਗਲੀ ਵਾਰੀ ਪੰਜਾਬ ਦੀ ਆ, ਪੰਜਾਬ ਯੂਨੀਵਰਸਿਟੀ ਦੀ ਆ। 28 ਅਗਸਤ 2019 ਨੂੰ ਜਿਹੜੇ ਪ੍ਰੋਫੈਸਰ ਨੇ, ਪ੍ਰੋਫੈਸਰਾਂ ਦੇ ਦਿਮਾਗਾਂ ਤੇ ਇੱਕ ਗੱਲ ਜਾਣੀ ਚਾਹੀਦੀ ਆ ਕਿ ਤੁਹਾਡੇ ਵੀ ਡੈਮੋਕ੍ਰੈਟਿਕ ਰਾਈਟ ਦਾ ਜਿਹੜਾ ਮਸਲਾ ਹੈਗਾ। 28 ਅਗਸਤ 2018 ਸੀ ਜਾਂ 19 ਸੀ, ਜਦੋਂ ਪ੍ਰੋਫੈਸਰ ਐਮਨੂਅਲ ਲਾਹਰ DSW ਸੀ, ਉਹਨਾਂ ਨੂੰ ਅਨਡੈਮੋਕ੍ਰੈਟਿਕ ਤਰੀਕੇ ਨਾਲ ਉਤਾਰਿਆ ਗਿਆ ਸੀ। ਉਦੋਂ ਵੀ ਸਾਰੇ ਸਟੂਡੈਂਟਸ ਨੇ ਇਕੱਠੇ ਹੋ ਕੇ DSW ਦਾ ਜਿਹੜਾ ਦਫ਼ਤਰ ਆ ਬੰਦ ਕਰਕੇ 3 ਦਿਨਾਂ ਤੱਕ ਨਵਾਂ ਜਿਹੜਾ DSW ਅਪਾਇੰਟ ਕੀਤਾ ਸੀ ਗੈਰ ਕਾਨੂੰਨੀ ਤਰੀਕੇ ਨਾਲ, ਉਹ ਦਫ਼ਤਰ ਘੇਰ ਕੇ ਉਹਨੂੰ ਉੱਥੇ ਐਂਟਰ ਨਹੀਂ ਕਰਨ ਦਿੱਤਾ ਗਿਆ ਸੀ। ਤੇ ਉਦੋਂ ਵੀ ਅਸੀਂ ਉਹਨਾਂ ਦੇ ਪ੍ਰੋਫੈਸਰ ਸਾਹਿਬ ਦੇ ਨਾਲ ਵੀ ਖੜੇ ਸੀ, ਕਿਉਂਕਿ ਅਨਡੈਮੋਕ੍ਰੈਟਿਕ ਡਿਸੀਜਨ ਸੀ। ਜਿਹੜਾ ਇੱਕ ਨੋਟਿਸ ਰਜਿਸਟਰ ਵੱਲੋਂ ਕੱਢਿਆ ਗਿਆ ਪਰਸੋਂ, ਉਹ ਲੱਗਿਆ ਹੋਇਆ ਨੋਟਿਸ ਦੀਆਂ ਤੁਸੀਂ ਲਾਈਨਾਂ ਦੇਖ ਲਓ। ਪਹਿਲੀ ਲਾਈਨ ਆ ਕਿ ਤੁਹਾਨੂੰ ਪਰਮਿਸ਼ਨ ਲੈਣੀ ਪਵੇਗੀ ਧਰਨਾ ਦੇਣ ਦੇ ਲਈ, ਫਿਰ ਤਾਂ ਅਸੀਂ ਘਰੀ ਬੈਠ ਕੇ ਆਪਣਾ ਇਤਰਾਜ਼ ਜਿਹੜਾ ਕਰ ਲਿਆ ਕਰਾਂਗੇ ਵੀ ਹਾਂ ਸਾਨੂੰ ਤੁਹਾਡੇ ਨਾਲ ਨਾਰਾਜ਼ਗੀ ਆ। ਦੂਜਾ ਕਿ ਜਿਹੜੇ ਸਲੋਗਨ ਨੇ ਉਹ ਵੀ ਤੁਸੀਂ ਸਾਡੇ ਹਿਸਾਬ ਨਾਲ, ਇਹਦਾ ਮਤਲਬ ਕਿ ਯੂਨੀਵਰਸਿਟੀ ਕੋਈ ਵਰਕਸ਼ਾਪ ਕਰਾਇਆ ਕਰੂਗੀ ਸਲੋਗਨ ਦੀ, ਕਿ ਵੀ ਆਹ ਸਲੋਗਨ ਹੋਣੇ ਚਾਹੀਦੇ ਨੇ, ਕਿ ਅਸੀਂ ਫਿਰ ਇੱਥੇ ਅਪਲਾਈ ਕਰਿਆ ਕਰਾਂਗੇ ਜੀ ਅੱਜ ਅਸੀਂ ਜਿਹੜਾ ਧਰਨਾ ਲਾਉਣਾ BC ਦੇ ਖਿਲਾਫ ਲਾਉਣਾ, ਫਿਰ BC ਵਾਲੇ ਨੋਟਿਸ ਸਾਨੂੰ ਦਿਆ ਕਰਨਗੇ, ਅਸੀਂ ਅੱਜ ਡੀਨ ਦੇ ਖਿਲਾਫ ਲਾਉਣਾ। ਇਹੋ ਜਿਹੇ ਸਲੋਗਨ ਵੀ ਇਹਨਾਂ ਦੇ ਹਿਸਾਬ ਨਾਲ। ਤੇ ਉਹ ਜਿਹੜਾ ਨੋਟਿਸ ਆ ਇਕੱਲਾ ਸਟੂਡੈਂਟਸ ਵਾਸਤੇ ਨਹੀਂ ਹੈਗਾ, ਇੰਪਲੋਈਜ਼ ਨੇ, ਚਾਹੇ ਉਹ ਟੀਚਰਸ ਹੋ ਗਏ, ਨੌਨ ਟੀਚਿੰਗ ਵਾਲੇ ਹੋ ਗਏ, ਉਹਨਾਂ ਦੇ ਖਿਲਾਫ ਹੀ ਹੋਊਗਾ, ਕਿਉਂਕਿ ਸਿਕਿਉਰਿਟੀ ਵਾਲੇ ਵੀ ਕਈ ਵਾਰ ਇੱਥੇ ਧਰਨੇ ਦੇਣ ਲਈ ਆਏ ਨੇ, ਹੋਰ ਜਿਹੜੇ ਨੇ ਸਾਰੇ ਧਰਨੇ ਦੇਣ ਲਈ ਆਏ ਨੇ, ਉਹ ਸਾਰਿਆਂ ਦੇ ਖਿਲਾਫ ਹੋਊਗਾ। ਇਸ ਕਰਕੇ ਸਾਰਿਆਂ ਨੂੰ ਡਟ ਕੇ ਇੱਥੇ ਖੜਨ ਦੀ ਲੋੜ ਆ। ਜਦੋਂ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ ਸੀ, ਜਿਹੜੇ ਅੱਜ ਵੀ ਸੈਨੇਟ ਦੇ ਮੈਂਬਰ ਨੇ ਕਈ ਵਾਰ ਇੱਥੇ ਕਹਿ ਕੇ ਜਾਂਦੇ ਨੇ, ਉਸ ਦਾ ਰਿਮਲ ਦੱਸ ਰਿਹਾ ਸੀ ਕਿ ਸਾਨੂੰ ਮੀਟਿੰਗ 'ਚ ਕਿਹਾ ਵੀ ਤੁਸੀਂ ਤਾਂ 4 ਕੇ ਜਾਣੇ ਹੋ। ਉਹ ਪਹਿਲਾਂ ਵੀ ਇਤਿਹਾਸ 'ਚ ਹੋਏ ਸੀ, ਜਦੋਂ ਜ਼ਕਰੀਆ ਖਾਨ ਨੇ ਕਿਹਾ ਸੀ ਕਿ ਥੋੜੀ ਰਹਿ ਗਏ ਨੇ, ਮੁੱਕ ਗਏ ਨੇ, ਉਦੋਂ ਵੀ ਬੰਦੇ ਆਏ ਸੀ। ਉਹ ਆ ਕਿ ਇੱਥੇ ਮੁੱਕੇ ਨਹੀਂ ਹੈਗੇ, ਬੰਦੇ ਆਉਣਗੇ, ਹੋਰ ਵੀ ਪੰਜਾਬ ਤੋਂ ਹੋਣਗੇ, ਹੋਰ ਵੀ ਦਾਖਲੇ ਹੋਣਗੇ, ਅਸੀਂ ਕੰਪੇਅਰ ਕਰ ਕਰਕੇ ਲੈ ਕੇ ਆਵਾਂਗੇ। ਜਿਹੜੀ ਗੱਲ ਆਊਟਸਾਈਡਰ ਦੀ ਗੱਲ ਕਰਦੇ ਨੇ, ਆਊਟਸਾਈਡਰ ਜਦੋਂ ਇਹ ਆਪਣੇ BJP ਦੇ ਜਿਹੜੇ ਬੰਦਿਆਂ ਦੀਆਂ ਕਿਸੇ ਦੀ ਇੱਥੇ ਬਰਸੀ ਮਨਾਉਂਦੇ ਨੇ, ਉਹ ਵੀ ਆਊਟਸਾਈਡਰ ਨੇ, ਪੁਲਿਸ ਵਾਲੇ ਵੀ ਆਊਟਸਾਈਡਰ ਨੇ। ਪੁਲਿਸ ਦੀ ਐਂਟਰੀ ਯੂਨੀਵਰਸਿਟੀ 'ਚ ਨਹੀਂ ਹੁੰਦੀ ਹੈਗੀ, ਇੱਥੇ ਦੀ ਆਪਣੀ ਸਿਕਿਉਰਿਟੀ ਹੈਗੀ ਆ, ਸਿਕਿਉਰਿਟੀ ਕੰਟਰੋਲ ਨਹੀਂ ਕੀਤਾ ਜਾਂਦਾ ਤਾਂ ਹੋਰ ਨਵੀਂ ਚੇਂਜ ਕਰ ਦਿੱਤੀ ਜਾਵੇ। ਤੇ ਇਸ ਕਰਕੇ ਸਾਨੂੰ ਇਹ ਜਿਹੜੇ ਅਨਡੈਮੋਕ੍ਰੈਟਿਕ ਡਿਸੀਜਨ ਆ, ਇਹਨੂੰ ਅੱਜ ਇਮੀਡੀਏਟ ਇਫੈਕਟ ਤੋਂ ਇਹਨੂੰ ਕੈਂਸਲ ਕਰ ਦੇਣਾ ਚਾਹੀਦਾ, ਰਿਵੋਕ ਕਰ ਦੇਣਾ ਚਾਹੀਦਾ। ਤੇ ਦੂਜੀ ਗੱਲ ਇਸ ਤੋਂ ਇਲਾਵਾ, ਜੇ ਰਿਵੋਕ ਨਹੀਂ ਹੁੰਦੇ ਹੈਗੇ ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਮੰਨ ਲਓ ਤੁਸੀਂ ਸਟੂਡੈਂਟ ਨੂੰ ਕਿਹਾ ਹੋਸਟਲ ਨਹੀਂ ਪੜੋਗੇ, ਅਸੀਂ ਹੋਸਟਲਾਂ ਦੇ ਕਿਸੇ ਨੇ ਲੋਕ ਲਾਇਆ, ਅਸੀਂ ਆਪ ਭੰਨ ਕੇ ਆਵਾਂਗੇ। ਫਿਰ ਇਹਨਾਂ ਨੇ ਇਹ ਕਿਹਾ ਕਿ ਐਗਜ਼ਾਮੀਨੇਸ਼ਨ 'ਚ ਨਹੀਂ ਐਂਟਰ ਕਰ ਦੇਣਾ, ਤਾਂ ਉਹ ਐਗਜ਼ਾਮੀਨੇਸ਼ਨ 'ਚ ਵੀ ਸਟੂਡੈਂਟ ਨੂੰ ਬਿਠਾ ਕੇ ਆਵਾਂਗੇ। ਤੇ ਇਹ ਸਾਡਾ ਜਿਹੜਾ ਹੈਗਾ, ਜਾਂ ਤਾਂ ਤੁਸੀਂ ਖੁਦ ਰਿਵੋਕ ਕਰ ਦਿਓ, ਨਹੀਂ ਫਿਰ ਗੱਲ ਵਧੂਗੀ। ਬਸ ਇੰਨੀ ਗੱਲ ਕਹਿੰਦਾ ਹੋਇਆ ਕਿ ਸਾਨੂੰ ਇੱਥੇ ਇਕੱਠੇ ਹੋਣਾ ਚਾਹੀਦਾ। ਕਦੇ ਅਸੀਂ ਖਤਮ ਨਹੀਂ ਹੋਵਾਂਗੇ। ਇੱਕ ਖਤਮ ਕਰੋਗੇ 10 ਹੋਰ ਆਉਣਗੇ, ਸਾਡੇ ਹੜ ਹੋਰ ਆਉਂਦੇ ਰਹਿਣਗੇ। ਤੇ ਮੈਂ ਦੂਜੀ ਗੱਲ ਇੱਕ ਥੋੜਾ ਹਿਸਟਰੀ ਰਿਮਾਈਂਡ ਕਰਾਉਣਾ ਚਾਹੂੰਗਾ ਆਪਦੀ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿੰਨੇ ਵੀ ਅੱਜ ਤੱਕ ਇੱਥੇ ਰਹੇ ਨੇ, ਸਾਡਾ ਇਤਿਹਾਸ ਰਿਹਾ ਪੁਰਾਣੇ ਟਾਈਮ ਦਾ ਦੇਖ ਲਿਓ, ਭਾਵੇਂ 2014 ਦੇ ਪ੍ਰੋਟੈਸਟ ਸੀ, 16 ਦੇ ਸੀ, 17 ਦੇ ਸੀ, 18 ਦੇ ਸੀ, ਭਾਵੇਂ ਲੋਕਡਾਊਨ ਦੇ ਸੀਗੇ, ਭਾਵੇਂ ਲਾਇਬ੍ਰੇਰੀ ਟਾਈਮ ਦੇ ਸੀਗੇ, ਭਾਵੇਂ ਯੂਨੀਵਰਸਿਟੀ ਰੀਓਪਨਿੰਗ ਦੀ ਸੀਗੀ। ਹਰ ਵਾਰੀ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰ ਵਾਰੀ ਤੁਸੀਂ ਇਹ ਤੁਗਲਕੀ ਫਰਮਾਨ ਕੱਢੇ ਨੇ। ਅਸੀਂ ਯਾਦ ਕਰਾਉਣਾ ਚਾਹਾਂਗੇ ਤੁਹਾਨੂੰ, ਅਸੀਂ ਉਹ ਸਭ ਪੜ੍ਹੇ ਸੀਗੇ, ਅਸੀਂ ਉਦੋਂ ਤੁਹਾਡੇ ਜਿਹੜੇ ਫਰਮਾਨ ਸੀਗੇ ਅਸੀਂ ਪੜ੍ਹੇ ਸੀ। ਅੱਗੇ ਵੀ ਜਿਹੜੇ ਤੁਗਲਕੀ ਫਰਮਾਨ ਕੱਢੋਗੇ ਅਸੀਂ ਪੜ੍ਹਦੇ ਰਵਾਂਗੇ। ਤੇ ਲਾਸਟ 'ਚ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ
ਇਹ ਸਮਝਦੇ ਨੇ ਜਿਹੜੇ ਇੱਥੇ ਬੈਠੇ ਨੇ ਤਲੇ ਚੱਟ ਕੇ ਜਿਹੜੇ ਇੱਥੇ ਆਏ ਹੋਏ ਨੇ, ਇਹਨਾਂ ਨੂੰ ਸਿਰਫ ਇੱਕ ਗੱਲ ਲੱਗਦੀ ਹੈ ਵੀ ਅਸੀਂ ਇੱਥੇ ਆ ਗਏ ਸਾਡਾ ਕੋਈ ਕੁਝ ਨਹੀਂ ਉਖਾੜ ਸਕਦਾ। ਜਦੋਂ ਲੋਕਾਂ ਦਾ ਹੜ ਆਉਂਦਾ ਹੈ, ਤੁਹਾਡੇ ਵਰਗੇ ਛੱਡੋ, ਹਿਟਲਰ ਵਰਗੇ ਨਹੀਂ ਰਹੇ, ਤੁਸੀਂ ਤਾਂ ਚੀਜ਼ ਕੀ ਉਹਨਾਂ ਮੁਰੇ, ਜਦੋਂ ਉਹ ਨਹੀਂ ਰਹੇ, ਆਪਦੀ ਇੱਜ਼ਤ ਆਪਦੇ ਹੱਥ ਰੱਖੋ, ਵਿਦਿਆਰਥੀਆਂ ਨੂੰ ਮਜਬੂਰ ਨਾ ਕਰੋ। ਜੇ ਵਿਦਿਆਰਥੀ ਮਜਬੂਰ ਹੋ ਗਏ ਤਾਂ ਜਿੰਨੇ ਤੁਹਾਡੇ ਇੱਥੇ ਆਫਿਸ ਬੈਠੇ ਨੇ ਸਾਰੇ ਭੱਜੋਗੇ ਇੱਥੋਂ। ਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੂੰਗਾ ਲਾਸਟ 'ਚ, ਜਿੰਨੇ ਸਾਡੇ ਬੱਚੇ ਨੇ, ਜਿੰਨੇ ਸਾਡੇ ਸਟੂਡੈਂਟ, ਸਾਡੇ ਸਾਥੀ ਨੇ ਜਿਹੜੇ ਤੁਸੀਂ ਡਿਟੇਨ ਕੀਤੇ ਨੇ, ਜਲਦੀ ਰਿਵੋਕ ਕਰੋ। ਨਹੀਂ ਕਰੋਗੇ ਤਾਂ ਇਸ ਤੋਂ ਵੀ ਵੱਡਾ ਅਸੀਂ ਇੱਥੇ ਹੋਰ ਪ੍ਰੋਟੈਸਟ ਕਰਾਂਗੇ। ਤਾਂ ਮੈਂ ਚਾਹੁੰਦਾ, ਅਪੀਲ ਕਰਦਾ, ਜਿੰਨੇ ਇੱਥੇ ਸਾਰੇ ਪਹੁੰਚੇ ਹੋਏ ਸਾਡੇ ਸਾਥੀ ਨੇ, ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ, ਅਗਲੀ ਵਾਰੀ ਜਦੋਂ ਆਉਂਗੇ ਨਾ, ਇਕੱਲੇ ਨਹੀਂ ਆਉਣਾ, ਨਾਲ ਹੋਰ ਬੱਚੇ ਲੈ ਕੇ ਆਉਣਾ, ਹੋਰ ਸਟੂਡੈਂਟਸ ਨੂੰ ਪਤਾ ਲੱਗੇ ਵੀ ਉਹਨਾਂ ਨਾਲ, ਉਹਨਾਂ ਦੇ ਸਾਥੀਆਂ ਨਾਲ ਕਿਵੇਂ ਧੱਕਾ ਇੱਥੇ ਹੋ ਰਿਹਾ। ਤੇ ਆਹੀ ਗੱਲ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਐਵੇਂ ਹੀ ਅਸੀਂ ਆਪਦੇ ਜਿਹੜੇ ਹੱਕ ਨੇ ਬਚਾਉਂਦੇ ਰਹੀਏ, ਐਵੇਂ ਹੀ ਅਸੀਂ ਲੜਦੇ ਰਹੀਏ। ਜਿੱਤ ਲੜਦੇ ਲੋਕਾਂ ਦੀ ਹੋਊਗੀ, ਹਮੇਸ਼ਾ ਹੁੰਦੀ ਆਈ ਤੇ ਹੁੰਦੀ ਰਹੂਗੀ। ਵੀ ਆਊਟਸਾਈਡ ਤੱਕ ਆ ਗਈ, ਉਹਨਾਂ ਨੇ ਐਜੂਕੇਸ਼ਨ ਕੀਤਾ ਸੀ, ਇਹ ਸਿਕਿਉਰਿਟੀ ਕੰਸਰਨ ਦਾ ਅਸੀਂ ਸਭ ਕੁਝ ਕਰ ਰਹੇ ਹਾਂ। ਪਰ ਸਿਕਿਉਰਿਟੀ ਕੰਸਰਨ ਸਿਰਫ ਸਟੂਡੈਂਟ ਨੂੰ ਲੈ ਕੇ ਚੁਕਾਇਆ ਸੀ। ਅੰਦਰ ਜਦੋਂ ਆਰਐਸਐਸ ਦੇ ਪੂਰੇ ਇੱਥੇ ਆ ਕੇ ਮੀਟਿੰਗਾਂ ਕਰਾਉਂਦੇ ਆ, ਜਦੋਂ ਬੀਜੇਪੀ ਆਰਐਸਐਸ ਦੇ ਮੰਤਰ ਬਣਾ ਕੇ ਪ੍ਰੋਗਰਾਮ ਬਾਹਰੋਂ ਭੀੜ ਲੈ ਕੇ ਆਉਂਦੇ ਆ ਯਾਤਰਾਵਾਂ ਕੱਢਣ ਵਾਸਤੇ, ਉਦੋਂ ਇੰਨੇ ਸਿਕਿਉਰਿਟੀ ਕੰਸਰਨ ਦਿਖਦੇ ਨਹੀਂ। ਸਿਰਫ ਜਦੋਂ ਇੱਕ ਪੀਸਫੁਲ ਤੇ ਮੈਂ ਡੀਸੀ ਮੈਡਮ ਨੂੰ ਕਹਿਣਾ ਚਾਹੁੰਦਾ, ਜੇ ਉਹਨੂੰ ਭੁਲੇਖਾ ਵੀ ਇਹ ਯੂਨੀਵਰਸਿਟੀ ਤੇਰੇ ਘਰ ਤੋਂ ਚੱਲਦੀ ਆ ਜਾਂ ਕਿਸੇ ਸੈਨੇਟ ਮੈਂਬਰ ਦੇ ਘਰ ਤੋਂ ਚੱਲਦੀ ਆ, ਤਾਂ ਇਹ ਉਹਨਾਂ ਦਾ ਬਹੁਤ ਵੱਡਾ ਵਹਿਮ ਹੈ। ਇਹ ਯੂਨੀਵਰਸਿਟੀ ਸਟੂਡੈਂਟਸ ਦੀ ਹੈ, ਇਹ ਯੂਨੀਵਰਸਿਟੀ ਦੇ ਪੰਜਾਬ ਦੀ ਹੈ ਤੇ ਯੂਨੀਵਰਸਿਟੀ ਸਾਡੀ ਹੈ। ਜੇ ਇਹਨਾਂ ਦਾ ਵੀ ਕੋਈ ਵੀ ਭੁਲੇਖਾ ਤਾਂ ਸਟੂਡੈਂਟ ਕੱਢਣ ਨੂੰ ਤਿਆਰ ਨੇ। ਅਸੀਂ ਵੀ ਪਹਿਲਾਂ ਵੀ ਇਹਨਾਂ ਨੂੰ ਕੁਰਸੀਆਂ ਤੋਂ ਲਾਇਆ ਏ। ਕਦੇ ਵੀ ਯੂਨੀਵਰਸਿਟੀ ਦਾ ਇਤਿਹਾਸ ਵੇਖ ਲਿਓ ਸਟੂਡੈਂਟਸ ਦਾ, ਜਦੋਂ ਵੀ ਇਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਏ ਤੇ ਇਹਨਾਂ ਨੂੰ ਝੁਕਣਾ ਪਿਆ ਏ। ਦੋਸਤੋ, ਪਹਿਲਾਂ ਵੀ ਸਾਰੇ ਮੇਰੇ ਭਰਾਵਾਂ ਨੇ ਗੱਲਾਂ ਤੁਹਾਨੂੰ ਦੱਸੀਆਂ ਹੀ ਨੇ। ਮੈਂ ਦਿੱਲੀ ਧਰਨਾ ਲੜਿਆ, ਧਰਨੇ 'ਚ ਬੈਠੀ 229 ਦਿਨ ਆਪਣੇ ਹੱਕਾਂ ਲਈ, ਅਧਿਕਾਰਾਂ ਲਈ। ਪਰ ਮੈਨੂੰ ਹੁਣ ਸੁਣਨ ਵਿੱਚ ਆਇਆ ਕਿ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਕਿ ਇਦਾਂ ਜੋ ਤੁਸੀਂ ਧਰਨੇ ਲਾਉਂਦੇ ਹੋ, ਪ੍ਰੋਟੈਸਟ ਕਰਦੇ ਹੋ, ਹੱਕ ਮੰਗਦੇ ਹੋ, ਤਾਂ ਯੂਨੀਵਰਸਿਟੀ ਦਾ ਨਾਮ ਖਰਾਬ ਹੁੰਦਾ ਹੈ। ਪਹਿਲਾਂ ਤਾਂ ਮੈਂ ਤੁਹਾਡੇ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿਦਾ, ਔਰ ਜੋ ਵੀ ਇਹਦੇ ਵਿੱਚ ਸਾਜ਼ਿਸ਼ ਵਿੱਚ ਸ਼ਾਮਿਲ ਹੈਗਾ, ਭਾਵੇਂ ਸਰਕਾਰ ਹੈਗੀ, ਭਾਵੇਂ ਪ੍ਰਸ਼ਾਸਨ ਸਰਕਾਰ ਵੱਲੋਂ ਜਾਂ ਚਾਹੇ ਪੁਲਿਸ ਪ੍ਰਸ਼ਾਸਨ ਵੱਲੋਂ, ਜਿਨ੍ਹਾਂ ਦੀ ਵੀ ਇਹ ਸਟ੍ਰੈਟਜੀ ਜਾਂ ਸ਼ਰਾਰਤ ਨਾਲ ਇਹ ਹੋ ਰਿਹਾ ਹੈ, ਉਹਨਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈਗਾ ਕਿ ਸਟੂਡੈਂਟ ਹੀ ਨਾ ਬਿਊਟੀਫਿਕੇਸ਼ਨ ਹੈਗੀ ਯੂਨੀਵਰਸਿਟੀ ਦੀ। ਜੇ ਯੂਨੀਵਰਸਿਟੀ ਦੇ ਵਿੱਚ ਡਿਸੈਂਟ ਨਹੀਂ ਹੋਊਗਾ, ਵਿਰੋਧ ਨਹੀਂ ਹੋਊਗਾ, ਹੱਕਾਂ ਦੀ ਮੰਗ ਨਹੀਂ ਹੋਗੀ, ਫਿਰ ਤਾਂ ਡਿਕਟੇਟਰਸ਼ਿਪ ਹੋਗੀ, ਫਿਰ ਤਾਂ ਯੂਨੀਵਰਸਿਟੀ ਵਿੱਚ ਯੂਨੀਵਰਸ ਰਿਹਾ ਹੀ ਨਹੀਂ। ਯੂਨੀਵਰਸ ਦਾ ਮਤਲਬ ਕੀ ਹੈ? ਹਰ ਵਿਚਾਰਧਾਰਾ, ਹਰ ਤਰੀਕੇ ਦੇ ਲੋਕ, ਉੱਪਰ ਦੇ ਥੱਲੇ, ਗਰੀਬ ਲੋਕ, ਪਿਛੜੇ ਲੋਕ, ਸਾਰੇ ਆ ਕੇ ਆਪਣੇ ਹੱਕ ਅਧਿਕਾਰਾਂ ਦੀ ਮੰਗ ਕਰਨ। ਔਰ ਮੈਂ ਇਨਸ਼ੋਰ ਕਰਦੀ ਹਾਂ ਤੁਹਾਨੂੰ ਕਿ ਮੈਂ ਜਿੱਦਾਂ ਆਪਣੀ ਲੜਾਈ ਲੜੀ, ਮੈਂ ਪ੍ਰਸ਼ਾਸਨ ਨੂੰ ਝੁਕਾਇਆ, ਮੈਂ ਉਹਨਾਂ ਦੇ ਅੱਗੇ ਗੋਡੇ ਨਹੀਂ ਟੇਕੇ, ਮੈਂ ਆਪਣੀ ਲੜਾਈ ਪੂਰੀ ਬੁਲੰਦੀਆਂ ਨਾਲ ਲੜੀ। ਔਰ ਉਹਦਾ ਇਹ ਹੋਇਆ ਐਂਡ 'ਚ ਸੋਲੂਸ਼ਨ ਕਿ ਜਿਹੜੀ ਪ੍ਰਿੰਸੀਪਲ ਸੀਗੀ ਜਿਹਨੇ ਮੇਰੇ ਨਾਲ ਧੱਕਾ ਕੀਤਾ ਸੀਗਾ, ਉਹਦੇ ਤੇ ਇੱਕ ਨਹੀਂ ਦੋ ਚਾਰਜਸ਼ੀਟ ਜਮਾ ਹੋਈ, ਉਹ ਵੀ ਸੈਂਟਰ ਸਰਕਾਰ ਨੇ ਕੀਤੀ। ਬਸ ਦੇਰੀ ਹੈਗੀ ਉਹਦੇ ਜੇਲ੍ਹ ਜਾਣ ਦੀ। ਤੁਹਾਡੀ ਜਿਹੜੀ ਮੰਗਾਂ ਹੈਗੀ ਹੈ, ਥੀਸ ਆਰ ਵੈਰੀ ਜੈਨੂਇਨ ਡਿਮਾਂਡਸ। ਔਰ ਮੈਨੂੰ ਲੱਗਦਾ ਹੈ ਕਿ ਆਪਣਾ ਹੱਕ ਮੰਗ ਰਹੇ ਹੋ ਔਰ ਤੁਸੀਂ ਕਨਸਟੀਟਿਊਸ਼ਨਲ ਚੀਜ਼ ਮੰਗ ਰਹੇ ਹੋ। ਔਰ ਅੱਜ ਜਿਨ੍ਹਾਂ ਦੇ ਹੱਥ ਵਿੱਚ ਸੰਵਿਧਾਨ ਦੀ ਪਾਲਣਾ ਕਰਨਾ ਹੈ ਜਾਂ ਕਨਸਟੀਟਿਊਸ਼ਨ ਨੂੰ ਚਲਾਉਣਾ ਹੈ, ਜੇ ਉਹ ਸੰਵਿਧਾਨ ਦੇ ਅਗੇਂਸਟ ਜਾਂ ਕਨਸਟੀਟਿਊਸ਼ਨ ਦੇ ਅਗੇਂਸਟ ਕੰਮ ਕਰ ਰਹੇ ਹੈ, that is also unconstitutional। ਉਹ ਵੀ they also need to abide by the law। ਔਰ ਜੇ ਉਹ ਲਾਅ ਨਹੀਂ ਮੰਨ ਰਹੇ, ਲਾਅ ਨੂੰ ਤੋੜ ਰਹੇ ਨੇ, ਇਹੋ ਜਿਹੀ ਚੀਜ਼ਾਂ ਕਰ ਰਹੇ ਔਰ ਸਟੂਡੈਂਟ ਤੇ ਪਰਚੇ ਕਰ ਰਹੇ ਨੇ, ਇਹ ਬਹੁਤ ਵਧੀਆ ਸਟ੍ਰੈਟਜੀ ਹੁੰਦੀ ਹੈ ਯੂਨੀਵਰਸਿਟੀ ਦੀ, ਡਰਾ ਪਾਉਣ ਲਈ ਤੇ ਸਟੂਡੈਂਟਸ ਨੂੰ ਤੋੜਨ ਲਈ। 2-3 ਸਟੂਡੈਂਟਸ ਤੇ ਪਰਚੇ ਕਰ ਦੋ ਜਾਂ ਡਿਟੇਨ ਕਰ ਲਓ, ਉਹਨਾਂ ਨੂੰ ਲੱਗਦਾ ਕਿ ਆਪਾਂ ਰੁਕ ਜਾਵਾਂਗੇ, ਆਪਾਂ ਹੱਕ ਨਹੀਂ ਮੰਗਾਂਗੇ। ਬਟ ਰੈਸਟ ਅਸ਼ੋਰਡ, ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਨੇ, ਕਿਉਂਕਿ ਤੁਸੀਂ ਆਪਣਾ ਸੰਵਿਧਾਨਿਕ ਹੱਕ ਮੰਗ ਰਹੇ ਹੋ ਜੋ ਤੁਹਾਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ ਕਿ ਇੰਨੇ % ਰਿਜ਼ਰਵੇਸ਼ਨ ਤੁਹਾਡਾ ਹੋਣਾ ਚਾਹੀਦਾ। ਐਂਡ ਨੋਬਡੀ ਹੈਜ਼ ਦਿਸ ਪਾਵਰ ਕਿ ਕੋਈ ਇਹ ਗੱਲ ਕਹਿ ਸਕੇ ਕਿ ਅਸੀਂ ਤੁਹਾਨੂੰ ਰਿਜ਼ਰਵੇਸ਼ਨ ਹੁਣ ਨਹੀਂ, ਨੈਕਸਟ ਵਿੱਚ ਦੇ ਦਾਂਗੇ, ਨੈਕਸਟ ਸੈਸ਼ਨ ਵਿੱਚ ਦੇ ਦਾਂਗੇ, ਹੁਣ ਤੋਂ ਇੰਪਲੀਮੈਂਟ ਨਹੀਂ ਕਰਾਂਗੇ। ਦਿਸ ਇਜ਼ ਅ ਕ੍ਰਿਮੀਨਲ ਐਕਟ ਐਂਡ ਇਹ ਕ੍ਰਾਈਮ ਹੈਗਾ ਹੈ। ਵੀ ਕੈਨ ਟੇਕ them ਟੂ ਦ ਕੋਰਟ ਆਲਸੋ। ਔਰ ਅੱਜ ਇਹ ਸਿਚੁਏਸ਼ਨ ਹੈਗੀ ਕਿ ਸਟੂਡੈਂਟ ਜਿੱਥੇ ਤੁਸੀਂ ਪੜ੍ਹਨਾ ਹੈ, ਆਪਣੀ ਕਲਾਸਾਂ ਲਾਉਣੀਆਂ ਹੈ, ਤੁਹਾਡੇ ਤੇ ਪਰਚੇ ਹੋ ਰਹੇ ਹੈ, ਤੁਹਾਨੂੰ ਟ੍ਰੇਨ ਕੀਤਾ ਜਾ ਰਿਹਾ ਔਰ ਤੁਸੀਂ ਇੱਥੇ ਆ ਕੇ ਧਰਨੇ ਤੇ ਬੈਠੇ ਹੋ। ਔਰ ਮੈਨੂੰ ਲੱਗਦਾ ਜੇ ਯੂਨੀਵਰਸਿਟੀ ਨੂੰ, ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੂੰ ਬਹੁਤ ਫਰਕ ਪੈ ਰਿਹਾ ਹੈ ਇੰਪ੍ਰੈਸ਼ਨ ਦਾ, ਕਿ ਯੂਨੀਵਰਸਿਟੀ ਦਾ ਇੰਪ੍ਰੈਸ਼ਨ ਖਰਾਬ ਹੋ ਰਿਹਾ ਹੈ, ਤੇ ਤੁਹਾਡੇ ਹੱਥ ਵਿੱਚ ਹੈ ਨਾ, ਟੇਕ ਆਊਟ ਦੈਟ ਪੈਨ।
ਇਮੀਡੀਏਟਲੀ ਆਰਡੀਨੈਂਸ ਪਾਸ ਕਰੋ। ਤੁਹਾਨੂੰ ਮੈਨੂੰ ਲੱਗਦਾ 5 ਮਿੰਟ ਤੋਂ ਜ਼ਿਆਦਾ ਨਹੀਂ ਲੱਗਣੇ ਇਸ ਪ੍ਰਸ਼ਾਸਨ ਨੂੰ ਕਿ ਤੁਸੀਂ ਇੱਕ ਲਾਅ ਬਣਾ ਲਓ, ਪ੍ਰੋਪਰ ਇੰਪਲੀਮੈਂਟ ਕਰ ਦਿਓ। ਉਹਨਾਂ ਦਾ ਰਿਜ਼ਰਵੇਸ਼ਨ ਜਿੰਨਾ ਹੈਗਾ ਜੋ ਸੈਂਟਰ ਦੇ ਰਹੀ ਹੈ ਉਸ ਹਿਸਾਬ ਨਾਲ ਰਿਜ਼ਰਵੇਸ਼ਨ ਅਕੋਰਡਿੰਗ ਟੂ ਉਹਨਾਂ ਦੀ ਜਿੰਨੀ ਆਬਾਦੀ ਹੈਗੀ ਹੈ ਬੈਕਵਰਡ ਕਲਾਸ ਦੀ, ਉਹਨਾਂ ਨੂੰ ਰਿਜ਼ਰਵੇਸ਼ਨ ਦਿਓ। ਸਾਡੀ ਡਿਮਾਂਡ ਖਤਮ। ਅਸੀਂ ਆਪਣੇ ਘਰੇ ਆਪਣੀ ਕਲਾਸਾਂ 'ਚ ਜਾ ਕੇ ਆਈ ਥਿੰਕ ਬਹਿ ਕੇ ਪੜਾਂਗੇ। ਸਾਨੂੰ ਪ੍ਰਦਰਸ਼ਨ ਕਰਨ ਦੀ ਕੋਈ ਲੋੜ ਨਹੀਂ ਹੈ। ਐਂਡ ਤੁਸੀਂ ਇਸ ਮੁਹਿੰਮ ਵਿੱਚ ਬਿਲਕੁਲ ਵੀ ਇਕੱਲੇ ਨਹੀਂ। ਜਿਸ ਤਰੀਕੇ ਦਾ ਵੀ ਸਪੋਰਟ ਅੱਗੇ ਵੀ ਜੇ ਪ੍ਰਸ਼ਾਸਨ ਨਹੀਂ ਮੰਨਿਆ ਕਿਸੇ ਵੀ ਪੱਖੋਂ ਮੇਰੇ ਵੱਲੋਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਸਪੋਰਟ ਚਾਹੀਦਾ, ਮੈਂ ਇਹ ਕਹਿੰਨੀ ਹੈ ਕਿ ਆਪਾਂ ਟਵਿੱਟਰ ਦੇ ਰਾਹੀਂ ਵੀ ਸਰਕਾਰ ਨੂੰ, ਯੂਨੀਵਰਸਿਟੀ ਦੇ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀਆਂ ਨੇ ਇਹਨਾਂ ਨੂੰ ਐਕਸਪੋਜ਼ ਕਰਾਂਗੇ। ਆਈ ਕੈਨ ਫੁੱਲ ਸਟੇਟ ਵਿਦ ਫੁੱਲ ਅਸ਼ੋਰੈਂਸ ਕਿ ਮੈਂ ਪਰਸਨਲ ਕੈਪੈਸਿਟੀ ਵਿੱਚ ਇਸ ਚੀਜ਼ ਦਾ ਟ੍ਰੈਂਡ ਵੀ ਚਲਾਉਂਗੀ। ਜੇ ਸਰਕਾਰ ਨੇ ਜੋ ਵੀ ਤੁਸੀਂ ਟਾਈਮ ਬਾਉਂਡ ਸੈੱਟ ਕੀਤਾ ਹੈ ਯੂਨੀਵਰਸਿਟੀ ਲਈ ਜਾਂ ਸਰਕਾਰ ਐਡਮਿਨਿਸਟ੍ਰੇਸ਼ਨ ਲਈ ਉਸ ਟਾਈਮ ਦੇ ਅੰਦਰ ਕੰਮ ਨਹੀਂ ਕੀਤਾ ਤੇ ਪ੍ਰੋਟੈਸਟ ਇੱਥੋਂ ਅੱਗੋਂ ਹੀ ਜਾਊਗਾ, ਪਿੱਛੇ ਨਹੀਂ ਜਾਊਗਾ। ਦੈਟ ਆਈ ਕੈਨ ਗਿਵ ਯੂ ਫੁੱਲ ਕਮਿਟਮੈਂਟ। ਔਰ ਪਿੱਛੇ ਨਹੀਂ ਹਟਣਾ ਤੁਸੀਂ ਬਿਲਕੁਲ ਵੀ, ਲੱਗੇ ਰਹੋ। ਪੂਰੀ ਟੀਮ ਮੇਰੀ, ਅਸੀਂ ਪੂਰੀ ਟੀਮ ਔਰ ਗੌਤਮ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ ਔਰ ਇਹ ਦੱਸਿਆ ਕਿ ਸਟੂਡੈਂਟ ਬਹੁਤ ਟਾਈਮ ਤੋਂ ਬੈਠੇ ਨੇ ਔਰ ਆਪਣੀ ਮੰਗਾਂ ਨੂੰ ਲੈ ਕੇ ਕਰ ਰਹੇ ਨੇ। ਇਹਨਾਂ ਦੀ ਆਵਾਜ਼ ਚੁੱਕਣਾ ਬਹੁਤ ਜ਼ਰੂਰੀ ਹੈਗੀ। ਤੁਸੀਂ ਬਿਲਕੁਲ ਇਕੱਲੇ ਨਹੀਂ ਹੋ ਔਰ ਡਰਨਾ ਨਹੀਂ ਹੈ। ਸੰਵਿਧਾਨਿਕ ਕੰਮ ਤੁਸੀਂ ਕਰ ਰਹੇ ਹੋ, ਉਹ ਗੈਰ ਕਾਨੂੰਨੀ ਕੰਮ ਕਰ ਰਹੇ ਨੇ। ਇਹ ਚੀਜ਼ ਸਮਝ ਲਓ। ਔਰ ਜਿੰਨੇ ਵੀ ਪੁਲਿਸ ਨੇ ਵੀ ਜੋ ਝੂਠੇ ਪਰਚੇ ਕੀਤੇ ਜਾਂ ਹੋਸਟਲ ਵਾਰਡਨਸ ਹੋ ਗਏ ਜਾਂ ਯੂਨੀਵਰਸਿਟੀ ਜੋ ਡਰਾ ਰਹੀ ਹੈ, ਅਸੀਂ ਬੈਠੇ ਫਿਰ ਅਸੀਂ ਦੇਖ ਲਾਂਗੇ, ਤੁਹਾਡੇ ਨਾਲ ਖੜੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਇੰਨੇ ਸ਼ਾਂਤਮਈ ਪ੍ਰੋਟੈਸਟ ਵਾਸਤੇ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸਰਕਾਰਾਂ ਦੀਆਂ, ਹੁਕਮਰਾਨਾਂ ਦੀਆਂ ਇਹ ਚਾਲਾਂ ਨੇ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਵਰਗ ਦੇ ਨਾਂ ਤੇ, ਸ਼ਹਿਰੀ ਪੇਂਡੂ ਦੇ ਨਾਂ ਤੇ, ਪੜ੍ਹੇ ਅਨਪੜ੍ਹ ਦੇ ਨਾਂ ਤੇ ਪਾੜ ਦਿੱਤਾ ਜਾਵੇ। ਤੁਸੀਂ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਈਆਂ, ਇਹ ਬਹੁਤ ਵੱਡੀ ਵਧਾਈ ਦੀ ਗੱਲ ਹੈ ਕਿਉਂਕਿ ਇੱਕੇ 'ਚ ਹੀ ਬਰਕਤ ਹੁੰਦੀ ਹੈ। ਦੂਜੀ ਗੱਲ, ਜਿਹੜਾ ਇਹ ਕਹਿ ਰਹੇ ਨੇ ਵੀ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਸਾਡੀ ਯੂਨੀਵਰਸਿਟੀ ਦੀ ਸ਼ਾਨ ਜਾਂਦੀ ਹੈ, ਮੈਂ ਕਹਿੰਦਾ ਯੂਨੀਵਰਸਿਟੀ ਜਿਉਂਦੀ ਦਾ ਸਬੂਤ ਹੀ ਇਹ ਹੈ ਕਿ ਉੱਥੋਂ ਦੇ ਬੱਚੇ, ਉੱਥੋਂ ਦੇ ਸਟੂਡੈਂਟ, ਉੱਥੋਂ ਦੀਆਂ ਲੜਕੀਆਂ ਨੱਚ ਟੱਪ ਕੇ ਕਹਿੰਦੀਆਂ ਨੇ ਵੀ ਆਹ ਨਜਾਇਜ਼ ਹੋ ਰਿਹਾ ਹੈ, ਇਹ ਨਹੀਂ ਹੋਏਗਾ, ਅਸੀਂ ਇਹਨੂੰ ਰੋਕਾਂਗੇ, ਅਸੀਂ ਅਗਲੀ ਪੀੜ੍ਹੀਆਂ। ਤੁਹਾਡਾ ਸਮਾਂ ਵਿਆਹ ਚੁੱਕਿਆ, ਮੇਰੀ 76 ਸਾਲ ਦੀ ਉਮਰ ਹੋ ਗਈ, ਮੈਂ ਇਹ ਤੋਂ ਹੋਰ ਕੀ ਲੈਣਾ ਹੈ? ਪਰ ਸਾਡੀ ਪੀੜ੍ਹੀ ਨੂੰ ਜੇ ਅਸੀਂ ਕਿੱਲ ਕੱਢ ਕੇ ਜਾਵਾਂਗੇ, ਕਿਹੜਾ ਜਵਾਬ ਦੇਵਾਂਗੇ? ਜਿਹੜੇ ਰੱਬ ਨੂੰ ਇਹ ਮੰਨਦੇ ਨੇ, ਕੋਈ ਮੰਨੇ ਕੋਈ ਨਾ ਮੰਨੇ, ਜਿਹੜੇ ਰੱਬ ਨੂੰ ਮੰਨਦੇ ਨੇ ਉਹਨੂੰ ਕੀ ਜਵਾਬ ਦੇਣਗੇ ਵੀ ਅਗਲੀ ਪੀੜ੍ਹੀ ਦਾ ਕੀ ਕਰਕੇ ਆਇਆ? ਉਹਦਾ ਸਾਰਾ ਖਾ ਕੇ ਆ ਗਏ। ਆਹ ਜਿਹੜੀ ਵਾਈਸ ਚਾਂਸਲਰ ਹੈ ਇਹਦੀ ਜ਼ਿੰਮੇਵਾਰੀ ਹੈ। ਸਾਡੇ ਪੰਜਾਬ ਦੇ ਵਿੱਚ ਆਮ ਅਖਾਣ ਹੈ, ਜੇ ਰੁੱਸੇ ਨੂੰ ਬਣਾਈਏ ਨਾ, ਭੁੱਲੇ ਨੂੰ ਰਾਹ ਪਾਈਏ ਨਾ, ਤਾਂ ਦੁਨੀਆ ਚੱਲ ਨਹੀਂ ਸਕਦੀ। ਹੁਣ ਮੰਨ ਲਓ ਅਸੀਂ ਰੁੱਸੇ ਹੋਏ ਹਾਂ, ਫਿਰ ਬਣਾ ਰਹੇ ਨੇ ਇਹ। ਜੇ ਭੁੱਲੇ ਹੋਏ ਨੇ ਤਾਂ ਅਸੀਂ ਇਹਨਾਂ ਨੂੰ ਰਾਹ ਪਾ ਰਹੇ ਹਾਂ, ਫਿਰ ਉਹ ਰਾਹ ਦੇਖ ਲੈਣ, ਸਾਡਾ ਮੰਨ ਲੈਣਾ। ਸੋ ਭੁੱਲੇ ਹੋਏ ਨੇ, ਅਸੀਂ ਰੁੱਸੇ ਹੋਏ ਹਾਂ, ਗੱਲ ਤਾਂ ਇੰਨੀ ਹੈ। ਇਹਨਾਂ ਦੋਹਾਂ ਨੂੰ ਨੇੜੇ ਹੋਣਾ ਪਊਗਾ, ਉਹ ਕਰ ਨਹੀਂ ਰਹੇ, ਕਹਿੰਦੇ ਅਸੀਂ ਤਾਂ ਬੈਠਣਾ ਹੀ ਨਹੀਂ। ਬਾਬੇ ਨਾਨਕ ਨੇ ਆਖਿਆ, ਜਦ ਤੱਕ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ, ਜਾਂ ਉਹ ਸਾਡੀ ਸੁਣ ਲੈਣ ਜਾਂ ਆਪਣੀ ਕਹਿ ਲੈਣ ਉਰੇ ਆ ਕੇ। ਨਾ ਉਰੇ ਆ ਕੇ ਕਹਿਣ ਨੂੰ ਤਿਆਰ ਨੇ ਤੇ ਨਾ ਸਾਡੀ ਸੁਣਨ ਨੂੰ ਤਿਆਰ ਨੇ। ਮੂੰਹ ਲੁਕਾਉਂਦੇ ਨੇ। ਜਿਹੜਾ ਬੰਦਾ ਕਹਿੰਦੇ ਚੋਰ ਦੀ ਮਾਂ ਕੋਠੀ 'ਚ ਮੂੰਹ, ਜਿਹੜਾ ਬੰਦਾ ਮੂੰਹ ਲੁਕਾਉਂਦਾ ਹੈ, ਜਿਹੜਾ ਅਧਿਕਾਰੀ ਮੂੰਹ ਲੁਕਾਉਂਦਾ ਲੋਕਾਂ ਦੀ ਕਚਹਿਰੀ 'ਚ ਆਉਣ ਤੋਂ, ਸਮਝ ਲਓ ਵੀ ਇਹ ਕਸੂਰਵਾਰ ਹੈ। ਹੁਣ ਮੈਂ ਦੂਜੀ ਗੱਲ ਦੱਸਦਾ। ਦੂਜੀ ਗੱਲ, ਇਹਨਾਂ ਬੱਚਿਆਂ ਨੇ, ਇਹਨਾਂ ਨੇ ਕਹਿਤਾ ਵੀ ਤੁਸੀਂ ਇਮਤਿਹਾਨ ਨਹੀਂ ਦੇਣੇ। ਆ ਸਾਹਮਣੇ PGI ਹੈ ਤੁਹਾਡੇ, ਮੈਂ ਇੱਥੇ ਵੀ ਰਿਹਾ, ਮੈਂ ਇੱਥੋਂ ਦੀ ਮੈਡੀਕਲ ਫੈਕਲਟੀ ਦਾ ਡੀਨ ਰਿਹਾ ਤੇ ਮੇਰਾ ਫੈਸਲਾ ਸੀ ਵੀ ਕਿਸੇ ਬੱਚੇ ਦੇ ਥੀਸਿਸ ਤੇ, ਪਲਾਨ ਤੇ ਕਿਤੇ ਕੋਈ ਦਿੱਕਤ ਨਾ ਆਵੇ। ਸਾਰੇ ਸਟਾਫ ਨੂੰ ਹੁਕਮ ਸੀਗੇ ਕਿ ਜਦ ਵੀ ਕੋਈ ਬੱਚਾ ਕੋਈ ਚੇਂਜ, ਕੋਈ ਦਿੱਕਤ ਵਾਸਤੇ ਆਉਂਦਾ, ਉਹਨੂੰ ਨਹੀਂ ਭੇਜਣਾ ਮੇਰੇ ਕੋਲੇ ਵੀ ਜਾ ਫਾਈਲ ਲੈ ਕੇ ਸਾਈਨ ਕਰਾ। ਮੈਨੂੰ ਫੋਨ ਤੇ ਗੱਲ ਕਰੋ, ਮੈਂ ਤੁਹਾਨੂੰ ਫੋਨ ਤੇ ਆਰਡਰ ਕਰ ਦਾਂਗਾ, ਉਹਦਾ ਕੰਮ ਕਰਕੇ ਉਹਨੂੰ ਤੋਰੋ, ਜਿੱਦੇ ਮੈਂ ਆਊਂਗਾ ਮੈਂ ਸਾਈਨ ਕਰ ਦੂੰਗਾ। ਸੋ ਜਿਹੜਾ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਵਾਈਸ ਚਾਂਸਲਰ ਤੋਂ ਯੂਨੀਵਰਸਿਟੀ ਚੱਲਦੀ ਨਹੀਂ। ਹੁਣ ਜੇ ਤੂੰ ਯੂਨੀਵਰਸਿਟੀ ਨਹੀਂ ਚੱਲਦੀ, ਇਹ ਧੱਕੇ ਨਾਲ ਕਾਹਨੂੰ ਬੈਠੀ ਹੈ? ਕਹਿ ਰਹੇ ਵੀ ਬਾਬਾ ਮੇਰੇ ਤੋਂ ਨਹੀਂ ਚੱਲਦੀ, ਮੇਰੇ ਵਾਸਤੇ ਨਹੀਂ ਹੈ ਇਹ ਰੋਗ, ਮੈਂ ਛੱਡਿਆ। ਛੱਡ ਦੇ, ਇਹਨੂੰ ਕਿਸੇ ਨੇ ਕਿਹਾ ਜ਼ਰੂਰ ਵੀ ਇਹਦੇ ਬਿਨਾਂ ਕੋਈ ਹੋਰ ਬੰਦਾ ਨਹੀਂ। ਜੇ ਚਲਾਉਣੀ ਹੈ ਤਾਂ ਸਿੱਧੀ ਤਰ੍ਹਾਂ ਚਲਾਵੇ। ਸੋ ਇਸ ਕਰਕੇ ਤਾਂ ਵੀ ਇਹ ਕਸੂਰਵਾਰ ਹੈ। ਹੁਣ ਇਸ ਤੋਂ ਅੱਗੇ ਇਹ ਕਹਿੰਦੇ ਨੇ ਵੀ ਬੱਚੇ ਸਾਨੂੰ ਤੰਗ ਕਰਦੇ ਨੇ। ਸਾਡਾ ਤਾਂ ਉਹ ਹਾਲ ਹੈ, ਕਿਸੇ ਨੇ ਸਾਹਿਲ ਨੂੰ ਪੁੱਛਿਆ, ਸਾਹ ਸਮਝਦੇ ਨਾ ਰੈਬਿਟ, ਸਾਹਿਲ ਨੂੰ ਪੁੱਛਿਆ ਸਾਹਿਲ ਮਾਸ ਖਾਣਾ, ਉਹ ਕਹਿੰਦਾ ਜੀ ਮੇਰਾ ਹੀ ਕੋਈ ਛੱਡ ਦੇ। ਬੱਚੇ ਤਾਂ ਇਸ ਗੱਲ ਦੀ ਸਟੂਡੈਂਟ ਲੜਾਈ ਕਰ ਰਹੇ ਵੀ ਸਾਡੇ ਹੀ ਛੱਡ ਦਿਓ। ਇਸ ਤੋਂ ਅਗਲੀ ਗੱਲ ਮੈਂ ਕਹਿਣੀ ਚਾਹੁੰਦਾ, ਇਹ ਜਿਹੜੇ ਅਦਾਰੇ ਨੇ, ਇਹ ਅਦਾਰੇ ਆਜ਼ਾਦੀ ਦੀ ਲੜਾਈ ਤੋਂ ਪੰਜਾਬ ਦੀ ਧਰਤੀ ਤੇ ਬਣੀਆਂ। ਇਹ ਇੱਥੇ ਸ਼ਹੀਦ ਊਧਮ ਸਿੰਘ ਹੋਰੀ ਜਿਹੜੇ ਕਹਿੰਦੇ ਸੀ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ
ਮੈਂ ਕਾਤਲ ਉਡਵਾਰ ਦਾ ਮੈਂ ਗੋਲੀ ਮਾਰੀ ਮੈਂ ਨਸਣਾ ਮੂਲ ਨਹੀਂ ਚਾਹੁੰਦਾ ਕੋਈ ਮਾਰ ਉਡਾਰੀ ਮੈਂ ਮੋੜੀ ਭਾਜੀ ਦੇਸ਼ ਕੀ ਕਰਕੇ ਹੁਸ਼ਿਆਰੀ ਮੈਨੂੰ ਫੜ ਲਓ ਲੰਡਨ ਵਾਸੀਓ ਮੈਂ ਖੜਾ ਪਕਾਰਾਂ ਮੈਂ ਕਾਤਲ ਉਡਵਾਰ ਦਾ ਮੈਂ ਗੋਲੀ ਮਾਰੀ ਮੈਂ ਕੋਈ ਖੜਾਕੀ ਮੁਜਰਮ ਨਹੀਂ ਮੈਂ ਹਾਂ ਵਤਨ ਪੁਜਾਰੀ। ਇਹ ਉਹ ਬੱਚੇ ਨੇ ਜਿਹੜੇ ਵਤਨ ਪੁਜਾਰੀ ਨੇ, ਇਹ ਕੋਈ ਖੜਾਕੀ ਮੁਜਰਮ ਨਹੀਂ ਹੈਗੇ। ਇਹਨਾਂ ਨੇ ਕੋਈ ਚੋਰੀ ਨਹੀਂ ਕਰਨੀ ਉਰੇ, ਇਹਨਾਂ ਨੇ ਕੋਈ ਠੱਗੀ ਨਹੀਂ ਕਰਨੀ। ਤੁਸੀਂ ਝੂਠੇ ਕੇਸ ਬਣਾ ਕੇ ਇਹਨਾਂ ਨੂੰ ਫੜਨਾ ਚਾਹੁੰਦੇ ਹੋ। ਇਹ ਵਤਨ ਪੁਜਾਰੀ ਨੇ, ਇਹ ਸ਼ਹੀਦ ਊਧਮ ਸਿੰਘ ਦੇ ਵਾਰਸ ਨੇ। ਤੇ ਤੁਹਾਡੀ ਹਿੰਮਤ ਕਿਵੇਂ ਪੈ ਜੇ? ਤੁਸੀਂ ਤਾਂ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਫਾਂਸੀਆਂ ਦਵਾਈਆਂ ਨੇ। ਤੁਸੀਂ ਤਾਂ ਉਹ ਲੋਕ ਜਿਹਨਾਂ ਨੇ ਉਂਗਲ ਨਹੀਂ ਕਟਾਈ ਕਦੇ। ਸੋ ਤੁਹਾਨੂੰ ਆਪਣੇ ਆਪ ਨੂੰ ਸਮਝਣਾ ਪਏਗਾ। ਮੈਂ ਤਾਂ ਕਹਿਣਾ ਇਹ ਗੱਲਾਂ, ਕੋਈ ਇਹ ਨਹੀਂ ਹੈ ਵੀ ਚਲੋ ਇੱਥੇ ਆ ਕੇ ਕਹਿ ਕੇ ਚਲੇ ਗਏ। ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਹਾਂ, ਮੈਂ ਮੈਡੀਕਲ ਕਾਲਜਾਂ 'ਚ ਹਾਂ, ਮੈਂ ਡਾਇਰੈਕਟਰ ਹਾਂ। ਮੇਰੇ EMPLOYEE ਨੇ, ਮੇਰੇ ਸਟੂਡੈਂਟ ਨੇ ਕਦੀ ਹੜਤਾਲ ਨਹੀਂ ਕਰਦੇ ਸੀ ਇਸ ਤਰ੍ਹਾਂ, ਕਿਉਂਕਿ ਜਦ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਮੇਰੇ ਕੋਲ ਜਦ ਮਰਜ਼ੀ ਆ ਜਾਣ। ਅਸੀਂ ਦੋ ਤਰੀ ਗੱਲ ਕਰਾਂਗੇ, ਜਿਹੜੀ ਉਹਨਾਂ ਨੂੰ ਸਮਝਾਂਗੇ ਉਹ ਮੇਰੀ ਸਮਝ ਲੈਣਗੇ। ਹੜਤਾਲ ਤਾਂ ਹੁੰਦੀ ਹੈ ਨਾ ਜੇ ਤੁਸੀਂ ਗੱਲ ਹੀ ਨਾ ਕਰੋ। ਅੱਛਾ, ਬੱਚਿਆਂ ਦੀ ਮੰਗ ਨਜਾਇਜ਼ ਹੈ, ਆਪਣੇ ਘਰਾਂ 'ਚ ਨਜਾਇਜ਼ ਮੰਗ ਹੁੰਦੀ ਆ ਕਈ ਵਾਰੀ, ਤੇ ਫਿਰ ਆਪਾਂ ਬੱਚੇ ਨੂੰ ਘਰੋਂ ਕੱਢ ਦਿੰਦੇ ਆ ਵੀ ਜਾਂ ਜਿੰਦਾ ਲਾਦਾ ਹੁਣ ਤੂੰ ਅੰਦਰ ਨਹੀਂ ਆਉਣਾ, ਤੈਨੂੰ ਰੋਟੀ ਨਹੀਂ ਦੇਣੀ। ਉਹ ਭਾਈ ਇਹ ਯੂਨੀਵਰਸਿਟੀ ਇਮਤਿਹਾਨ ਲੈਣ ਵਾਸਤੇ ਬਣੀ ਹੈ, ਇਹ ਕਹਿੰਦੇ ਅਸੀਂ ਇਮਤਿਹਾਨ ਲੈਣੀ ਨਹੀਂ, ਅਸੀਂ ਤੁਹਾਨੂੰ ਇਮਤਿਹਾਨ ਹੀ ਨਹੀਂ ਦੇਣ ਦੇਣਾ। ਇਦੋਂ ਮਾੜੀ ਗੱਲ ਕੀ ਹੋਏਗੀ? ਜਿਹੜਾ ਤੁਹਾਡੀ ਡਿਊਟੀ ਹੈ, ਜਿਹੜੇ ਕੰਮ ਵਾਸਤੇ ਤੁਸੀਂ ਬੈਠੇ ਉਹੀ ਤੁਸੀਂ ਕਰ ਨਹੀਂ ਰਹੇ। ਜੇ ਤੁਸੀਂ ਉਹੀ ਨਹੀਂ ਕਰਨਾ ਫਿਰ ਯੂਨੀਵਰਸਿਟੀ ਬੰਦ ਹੀ ਹੋਊਗੀ। ਅਸਲ ਕਿੰਨਾ ਦਾ ਉਦੇਸ਼ ਇਹ ਹੈ ਯੂਨੀਵਰਸਿਟੀ ਬੰਦ ਹੋ ਜੇ। ਇੱਥੇ ਜਿਹੜੀ ਸਸਤੀ ਮਾੜੀ ਮੋਟੀ ਪੜ੍ਹਾਈ ਮਿਲਦੀ ਉਹ ਨਾ ਹੋਵੇ, ਜਿੱਥੇ ਮਾੜੀ ਮੋਟੀ ਖੁੱਲ੍ਹਾ ਉਹ ਨਾ ਹੋਵੇ। ਅੱਜ ਜਿਹੜੀਆਂ ਮੁਹੱਲੀ 'ਚ ਖੁੱਲ੍ਹ ਰਹੀਆਂ ਨਾ ਯੂਨੀਵਰਸਿਟੀਆਂ, ਉਹਨਾਂ ਨਾਲ ਮੈਨੂੰ ਲੱਗਦਾ ਇਹਨਾਂ ਦਾ ਗਾਂ ਸਾਫ਼ ਗਿਆ ਤੇ ਉਹ ਤਾਂ ਕਿ ਉੱਥੇ ਬੱਚੇ ਜਾ ਕੇ BA ਦੀ, ਮੈਨੂੰ ਕਿਸੇ ਨੇ ਦੱਸਿਆ 5-5 ਲੱਖ ਫੀਸ BA ਦੀ। HSP ਸਿੰਘ ਜੀ ਖੜੇ ਹੋਣਗੇ, ਆਏ ਯੂਨੀਵਰਸਿਟੀ ਕਹੇ ਜੀ ਮਾੜੀ ਹੈ। ਮੈਡਮ ਤੁਹਾਡੇ ਵੀ ਧਿਆਨ 'ਚ ਦੱਸ ਦਿੰਦਾ ਮੈਂ, ਇੱਥੇ ਪ੍ਰੋਟੈਸਟ ਕਰਦੇ ਹੁੰਦੇ ਬੱਚੇ, ਉਹ ਇੱਥੇ ਟੋਏ ਪੱਟਦੇ। ਇੱਕ ਦਿਨ ਅਸੀਂ ਆਏ, ਉਹ ਐਸਪੀ ਸਿੰਘ ਨੇ ਤਾਂ ਸਾਰੀ ਦੁਨੀਆ 'ਚ ਘੁਮਾਤਾ ਲਿਖ ਕੇ ਪ੍ਰੋਟੈਸਟ ਸਾਈਟ। ਇਹ ਪ੍ਰੋਟੈਸਟ ਸਾਈਟ ਹੈ, ਇਹ ਕਿਆ ਮੇਨ ਸਕੋਰ ਹੈ। ਇਹ ਸਾਡੇ ਵਾਸਤੇ ਰਾਮਲੀਲਾ ਮੈਦਾਨ ਹੈ। ਅਸੀਂ ਰੋਜ਼ ਇੱਥੇ ਕਰਾਂਗੇ, ਇਹ ਸਾਡਾ ਹੱਕ ਹੈ। ਔਰ ਮੈਂ ਆਖਰੀ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ, ਰਿਜ਼ਰਵੇਸ਼ਨ ਕੋਈ ਬਖਸ਼ਿਸ਼ ਨਹੀਂ ਹੈ। ਰਿਜ਼ਰਵੇਸ਼ਨ ਸਾਡਾ ਅਧਿਕਾਰ ਹੈ, ਸਾਨੂੰ ਸੰਵਿਧਾਨ ਨੇ ਦਿੱਤਾ ਹੈ। ਅਸੀਂ ਕੋਈ ਮੰਗਤੇ ਨਹੀਂ ਹੈਗੇ, ਇਹ ਸਾਡਾ ਹੱਕ ਹੈ। ਮੈਂ ਇੱਕ ਹੋਰ ਬੇਨਤੀ ਕਰਾਂਗਾ, ਕਈ ਵਾਰ ਤੁਸੀਂ ਸਾਰੇ ਪੜ੍ਹਦੇ ਹੋ, PhDਆਂ ਕਰਦੇ ਹੋ, ਸ਼ਾਇਦ ਗੁਰੂ ਗ੍ਰੰਥ ਸਾਹਿਬ ਤੇ ਕਦੇ ਸੋਚ ਕੇ ਦੇਖਿਓ। ਬਾਬਾ ਨਾਨਕ ਨੇ ਆਖਿਆ, ਪਹਿਲੋ ਦੇਤ ਹੈ ਜੰਤ ਪਾਹਾ, ਪਾਛੇ ਪਹਿਲੋ ਦੇਤ ਹੈ ਰਿਜ਼ਕ ਸਮਾਹਾ, ਪਾਛੇ ਦੇਤ ਹੈ ਜੰਤ ਪਾਹਾ। ਜਿੰਨੇ ਇੱਥੇ ਜੀਵ ਨੇ ਸਾਰਿਆਂ ਵਾਸਤੇ ਰਹਿਣਾ, ਖਾਣਾ, ਪੀਣਾ, ਸੌਣਾ ਕੁਝ ਨੇ ਪ੍ਰਬੰਧ ਕਰਿਆ। ਜੇ 80 ਕਰੋੜ ਲੋਕਾਂ ਦਾ ਖੋਲਿਆ ਤੇ ਉਹਨਾਂ ਨੂੰ 5 ਕਿਲੋ ਅਨਾਜ ਦੇ ਕੇ ਟਾਲਿਆ ਜਾ ਰਿਹਾ ਹੈ, ਇਹਦਾ ਮਤਲਬ ਤੁਸੀਂ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਉਹ ਖੋ ਕੇ ਤੁਸੀਂ ਦੂਜਿਆਂ ਨੂੰ ਦੇ ਦਿੰਦੇ ਹੋ, ਵੱਡੇ ਧੰਨਾ ਸੇਠਾਂ ਨੂੰ, ਤੇ ਸਾਨੂੰ ਕਹਿੰਦੇ ਤੁਸੀਂ ਰੌਲਾ ਪਾਉਂਦੇ ਹੋ। ਕਿਉਂ ਨਹੀਂ ਰੌਲਾ ਪਾਵਾਂਗੇ? ਆਪਦਾ ਹੱਕ ਮੰਗਾਂਗੇ ਅਸੀਂ। ਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹੋ ਜਿਹਾ ਮੈਂ ਪੰਜਾਬੀ ਯੂਨੀਵਰਸਿਟੀ ਪਿੱਛੇ ਸੀਗਾ, ਉਹ ਸਟੂਡੈਂਟ ਨੂੰ ਵੀ ਇੱਦਾਂ ਵੀ ਤੁਸੀਂ ਗੇਟ ਬੰਦ ਕਰ ਦਿਓ ਜੀ, ਫਲਾਣਾ ਕਰ ਦਿਓ ਜੀ। ਮੈਂ ਸਟੂਡੈਂਟ ਤੌਰ ਤੇ ਹੜਤਾਲ ਵੀ ਕਰਦਾ ਆ। 3 ਮਹੀਨੇ ਸਾਰੇ ਕਾਲਜ ਬੰਦ ਰਹੇ ਨੇ, ਮੈਡੀਕਲ ਕਾਲਜ BSO ਦੇ ਪਹਿਰੇ ਰਹੇ ਨੇ, ਪਰ ਫਿਰ ਕਿਹੜਾ ਮੈਂ ਸਟੂਡੈਂਟ ਮੈਂ ਫਿਰ ਵੀ ਆ ਗਿਆ। ਇਹ ਸਜ਼ਾ ਦਿੰਦੀ ਹੈ, ਸਰਕਾਰਾਂ ਸਜ਼ਾ ਦੇਣਗੀਆਂ, ਆਪਾਂ ਲੜਨਾ ਹੈ। ਕਿਉਂ ਲੜਨਾ ਹੈ? ਆਪਾਂ ਆਪਣੇ ਵਾਸਤੇ ਨਹੀਂ ਲੜਦੇ। ਇਹ ਭੁਲੇਖਾ ਛੱਡ ਦਿਓ। ਅਸੀਂ ਪੂਰੇ ਇਨਸਾਫ ਵਾਸਤੇ ਮੰਗ ਰਹੇ ਹਾਂ। ਜਿੰਨਾ ਚਿਰ ਇਸ ਮੁਲਕ ਦੇ ਵਿੱਚ ਇੱਕ ਸਿਆਸੀ ਵੋਟ ਦਾ ਅਧਿਕਾਰ ਮਿਲਿਆ, ਨਾ ਸਾਨੂੰ ਸਮਾਜਿਕ ਬਰਾਬਰੀ ਮਿਲੀ ਹੈ, ਨਾ ਸਾਨੂੰ ਆਰਥਿਕ ਬਰਾਬਰੀ ਮਿਲੀ ਹੈ। ਜੇ ਅਸੀਂ ਸਮਾਜਿਕ ਤੇ ਆਰਥਿਕ ਬਰਾਬਰੀ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਜਿਹੜਾ ਕਮਜ਼ੋਰ ਹੈ ਉਹਨੂੰ ਅਸੀਂ ਡਾਕਟਰਾਂ ਨੇ, ਅਸੀਂ ਉਹਨੂੰ ਜ਼ਿਆਦਾ ਦਵਾਈ ਦਿੰਦੇ ਹਾਂ, ਉਹਨੂੰ ਛੇਤੀ ਧਿਆਨ ਨਾਲ ਦੇਖਦੇ ਹਾਂ, ਕਿਉਂਕਿ ਉਹਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਜੇ ਉਹ ਹੀ ਮਰ ਗਿਆ ਫਿਰ ਕੀ ਫਾਇਦਾ ਸਾਡਾ? ਸੋ ਇਸ ਕਰਕੇ ਜੋ ਅਸੀਂ ਮੰਗ ਕਰ ਰਹੇ ਹਾਂ ਇਹ ਕੁਦਰਤ ਨਾਲ ਮੇਲ ਖਾਂਦੀ ਹੈ, ਇਹ ਸਾਡੇ ਸੰਵਿਧਾਨ ਨਾਲ ਮੇਲ ਖਾਂਦੀ ਹੈ। ਜੋ ਅਸੀਂ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸ਼ਾਂਤਮਈ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮੈਂ ਇੱਥੇ ਕਹਿਣਾ, ਇਹ ਮੈਡਮ ਵੀ ਖੜੇ ਨੇ, ਇਹਨਾਂ ਸਿਰ ਕੈਂਡੀਡੇਟ ਵੀ ਨੇ ਇੱਥੋਂ ਦੇ, ਤੇ ਇਹ ਅਸੀਂ ਕਹਿਣਾ ਜਿਹੜੀ ਪੁਲਿਸ ਸਿਆਣੀ ਇਹ ਗੱਲ ਕਰੇਗੀ ਕਿ ਵਾਈਸ ਚਾਂਸਲਰ ਸਮਝਾਓ ਵੀ ਕਾਹਨੂੰ ਪੰਗਾ ਲੈਂਦੇ ਹੋ, ਇਹਨਾਂ ਦਾ ਸਮਝੌਤਾ ਕਰ ਲਓ। ਨਹੀਂ ਤਾਂ ਜੇ ਸਾਨੂੰ ਫੜਨਾ ਹੈ ਇਹ ਕਹਿ ਕੇ ਵੀ ਤੁਸੀਂ ਆਊਟਸਾਈਡਰ ਹੋ, ਇਹ ਹੁਣੀ ਫੜਦੇ ਨੇ। ਮੈਂ ਆ ਖੜਾ, ਜਿਹਨੇ ਆ ਮੇਰਾ ਹੱਥ ਹੈ, ਜਿਹਨੇ ਹੱਥ ਕੱਢੀ ਲਾਉਣੀ ਆ ਲਾ ਕੇ ਲੈ ਜੇ ਜਿੱਥੇ ਲੈ ਜਾਣੀ ਹੈ। ਸੋ ਇਸ ਕਰਕੇ ਬਿਲਕੁਲ ਪਰਵਾਹ ਨਾ ਕਰੋ, ਇਹ ਲੜਨਾ ਪੈਣਾ। ਆਖਰੀ ਗੱਲ ਕਹਿ ਕੇ ਗੱਲ ਖਤਮ ਕਰਦਾ, ਬਿਨਾਂ ਰੋਏ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਸਾਨੂੰ ਰੋਣਾ ਪਏਗਾ, ਇਹਨਾਂ ਸੁੱਚਿਆਂ ਨੂੰ ਜਗਾਉਣਾ ਪਏਗਾ, ਤੇ ਫਿਰ ਸਾਨੂੰ ਕਹਿਣਾ ਪਏਗਾ ਸਾਡਾ ਕਾਤਲ ਹੀ ਕੱਚਾ ਨਿਸ਼ਾਨ ਕੀ ਸੀ, ਅਸੀਂ ਗੋਲੀ ਤੋਂ ਕੰਨ ਪਵਾਈ। ਇੱਥੇ ਮਹੀਨੇ ਤੋਂ ਵੱਧ ਧਰਨਾ ਲਾ ਕੇ ਬੈਠੇ ਹੈਗੇ ਰਿਜ਼ਰਵੇਸ਼ਨ ਪਾਲਿਸੀਜ਼ ਲਈ, ਤੇ ਮੈਨੂੰ ਨਹੀਂ ਲੱਗਦਾ ਕਿ ਮਤਲਬ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਨੂੰ ਬਾਰ-ਬਾਰ ਇਹ ਕਹਿਣ ਦੀ ਲੋੜ ਨਹੀਂ ਹੋਣੀ ਚਾਹੀਦੀ ਕਿ
ਕਿ ਸਾਡੀ ਪ੍ਰੋਟੈਸਟ ਜਿਹੜੀ ਹੈ ਡੈਮੋਕ੍ਰੈਟਿਕ ਆ, ਸਾਡੇ ਜਿਹੜੇ ਮੁੱਦੇ ਆ ਉਹ ਡੈਮੋਕ੍ਰੈਟਿਕ ਆ, ਤੇ ਜਿਹੜੀ ਸਾਡੀ ਲੜਾਈ ਆ, ਜਿਹੜੀ ਰਿਜ਼ਰਵੇਸ਼ਨ ਦੀ ਲੜਾਈ ਆ ਉਹ ਡੈਮੋਕ੍ਰੈਟਿਕ ਆ ਜਾਂ ਲਾਫੁਲ ਆ। ਕਿਉਂ ਸਾਨੂੰ ਜਵਾਬ ਦੇਣਾ ਪਏ ਕਿ ਰਿਜ਼ਰਵੇਸ਼ਨ ਪਾਲਿਸੀਜ਼ ਦੀ ਗੱਲ ਕਰਨ ਵਾਲੇ ਲੋਕ ਹੀ ਜਿਹੜੇ ਆ ਉਹ ਡੈਮੋਕ੍ਰੈਟਿਕ ਪ੍ਰੋਟੈਸਟ ਕਰਦੇ ਆ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਵਾਲੇ ਲੋਕ ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਜਾਂ ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰਨ ਵਾਲੇ ਲੋਕ ਡੈਮੋਕ੍ਰੈਟਿਕ ਗੱਲ ਕਰਦੇ ਆ। ਕਿਉਂ ਸਾਨੂੰ ਅਨਲੌਫੁਲ ਐਕਟੀਵਿਟੀਜ਼ ਦਾ ਜਵਾਬ ਸਾਨੂੰ ਨਹੀਂ ਦੇਣਾ? ਉਹਨਾਂ ਤੋਂ ਮੰਗੋ ਜਵਾਬ ਕਿ ਅਨਲੌਫੁਲ ਐਕਟੀਵਿਟੀਜ਼ ਹੁੰਦੀ ਕੀ ਆ। ਇਹਨਾਂ ਨੇ ਆਪਣੀ ਯੂਨੀਵਰਸਿਟੀ ਵਿੱਚ ਹਿਊਮਨ ਰਾਈਟਸ ਵਰਗੇ ਕੋਰਸਿਸ, ਲਾਅ ਵਰਗੇ ਕੋਰਸਿਸ ਕਿਉਂ ਖੋਲੇ ਹੋਏ ਆ ਜੇ ਇਹਨਾਂ ਨੂੰ ਆਪ ਨਹੀਂ ਪਤਾ ਕਿ ਅਨਲੌਫੁਲ ਐਕਟੀਵਿਟੀਜ਼ ਤੇ ਲਾਅਫੁਲ ਐਕਟੀਵਿਟੀਜ਼ ਦਾ ਫਰਕ ਕੀ ਆ। ਜਿਨ੍ਹਾਂ ਨੇ ਆਪ ਕਨਸਟੀਟਿਊਸ਼ਨ ਨਹੀਂ ਪੜ੍ਹਿਆ ਹੋਇਆ, ਜਿਨ੍ਹਾਂ ਨੇ ਆਪ ਨਹੀਂ ਕੁਝ ਪੜ੍ਹਾਈ ਤੋਂ ਸਿੱਖਿਆ। ਜਿਹੜੀ ਹਿਊਮਨ ਰਾਈਟਸ ਦੀ ਗੱਲ ਆਉਂਦੀ ਆ ਉਹ ਤੇ ਬਹੁਤ ਬਾਅਦ ਦੀ ਗੱਲ ਆ ਕਿ ਇੱਕ ਪੋਲੀਟੀਕਲ ਜਦੋਂ ਬੱਚਾ ਵੱਡਾ ਹੁੰਦਾ ਉੱਤੇ ਘਰ ਦੇ ਵੀ ਬਹੁਤ ਹਾਲਾਤ ਫਰਕ ਪਾਉਂਦੇ ਆ, ਉਹਨੇ ਜੋ ਸਿੱਖਿਆ ਹੁੰਦਾ ਤੇ ਉਹਦੀ ਇੰਡੀਵਿਜੂਅਲ ਕੈਪੈਸਿਟੀ ਵੀ ਬਹੁਤ ਅਸਰ ਕਰਦੀ ਆ। ਬਟ ਜੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵਾ ਆਰਟੀਕਲ 19 'ਚ ਕਿ ਕੋਈ ਵੀ ਇੱਥੇ ਇੰਡੀਆ ਦਾ ਸਿਟੀਜ਼ਨ ਹੋਏ ਉਹ ਅਸੈਂਬਲੀ ਕਰ ਸਕਦਾ ਵਾ, ਲਾਫੁਲ ਅਸੈਂਬਲੀ ਕਰ ਸਕਦਾ, ਪ੍ਰੋਟੈਸਟ ਕਰ ਸਕਦਾ, ਆਰਗੇਨਾਈਜੇਸ਼ਨਸ ਬਣਾ ਸਕਦਾ। ਫਿਰ ਕਿਉਂ ਇਹਨਾਂ ਨੂੰ ਅਕਲ ਨਹੀਂ ਆਉਂਦੀ? ਕਿਉਂ ਇਹਨਾਂ ਨੇ ਕਨਸਟੀਟਿਊਸ਼ਨ ਆਪ ਨਹੀਂ ਪੜ੍ਹੇ ਤੇ ਇੱਥੇ ਸਟੂਡੈਂਟਸ ਨੂੰ 300 ਸਟੂਡੈਂਟਸ ਨੂੰ 1 ਸਾਲ ਦਾ ਪੜ੍ਹਾ ਰਹੇ ਆ ਤੇ ਕਿੱਦਾਂ ਪੜ੍ਹਾ ਰਹੇ ਆ? ਇਹਨਾਂ ਨੂੰ ਪਹਿਲੇ ਆਪ ਪੜ੍ਹਨੇ ਚਾਹੀਦੇ ਆ। ਤੇ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗੀ ਕਿ ਇੱਥੇ ਰਿਵੋਕੇਸ਼ਨ ਦੀ ਗੱਲ ਹੋ ਰਹੀ ਆ ਕਿ ਜਿਹੜੇ ਸਟੂਡੈਂਟਸ ਦੇ ਡੀਵੀਆਰ ਦਾ ਆਰਡਰ ਆਇਆ, ਜਿਹਨਾਂ ਨੂੰ ਉਹਨਾਂ ਨੂੰ ਉਸ ਆਰਡਰ ਨੂੰ ਰਿਵੋਕ ਕੀਤਾ ਜਾਵੇ। ਬਟ ਸਿਰਫ ਉਹ ਆਰਡਰ ਵਾਪਸ ਲੈਣ ਦੀ ਗੱਲ ਨਹੀਂ ਆ, ਉਹ ਆਰਡਰ ਵਾਪਸ ਲੈ ਕੇ ਅੱਗੇ ਸਟੂਡੈਂਟ ਜਦੋਂ ਪੇਪਰ ਦੇਣਗੇ ਉਹਨਾਂ ਦੇ ਪੇਪਰ ਜਿਹੜੇ ਚੈੱਕ ਹੋਏ ਉਹ ਪੂਰਾ ਜਸਟਿਸ ਦੇ ਨਾਲ ਚੈੱਕ ਹੋਣ, ਉਹ ਸਟੂਡੈਂਟਸ ਹੌਸਟਲ ਜਾਣ ਤੇ ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਤੰਗ ਨਾ ਕੀਤਾ ਜਾਏ ਹੌਸਟਲਸ ਵਿੱਚ, ਉਹਨਾਂ ਨੂੰ ਅਟੈਂਡੈਂਸ ਵੀ ਅਗਲੇ ਸਮੈਸਟਰ ਤੋਂ ਤੰਗ ਨਾ ਕੀਤਾ ਜਾਣ। ਤੇ ਪਹਿਲੇ ਵੀ ਗੱਲ ਕੀਤੀ ਗਈ ਹੈ ਕਿ ਪੁਲਿਸ ਇਸ ਯੂਨੀਵਰਸਿਟੀ ਵਿੱਚ ਨਹੀਂ ਆਉਣੀ ਚਾਹੀਦੀ, ਇਹ ਸਟੂਡੈਂਟਸ ਦੀ ਯੂਨੀਵਰਸਿਟੀ ਆ। ਤੇ ਜੇ ਪ੍ਰਸ਼ਾਸਨ ਨੂੰ ਲੱਗਦਾ ਵਾ ਕਿ ਇੱਥੇ ਸਟੂਡੈਂਟਸ ਜੋ ਵੀ ਗੱਲ ਕਰਦੇ ਆ ਉਹ ਗਲਤ ਕਰਦੇ ਆ ਤੇ ਆਪਣੀ ਸਿਕਿਉਰਿਟੀ ਵਧਾਉਣ, ਫਿਰ ਕਿਉਂ ਇਹਨਾਂ ਕੋਲ ਸਿਕਿਉਰਿਟੀ ਫੋਰਸਿਸ ਨਹੀਂ ਹੈਗੀ? ਕਿਉਂ ਜਦੋਂ ਕੁੜੀਆਂ ਦੀ ਹਰਾਸਮੈਂਟ ਹੁੰਦੀ ਆ ਤੇ ਇਹਨਾਂ ਕੋਲ ਜਾਓ ਤੇ ਆ ਕਹਿੰਦੇ ਆ ਕਿ ਉੱਥੇ ਜੀ ਸਿਕਿਉਰਿਟੀ ਨਹੀਂ ਹੈਗੀ, ਉੱਥੇ ਕਿਸੇ ਨੂੰ ਪਤਾ ਨਹੀਂ ਲੱਗਾ ਕੀ ਹੋਇਆ, ਹੁਣ ਅਸੀਂ ਐਕਸ਼ਨਸ ਲਵਾਂਗੇ। ਜੇ ਇਹਨਾਂ ਨੂੰ ਸਟੂਡੈਂਟਸ ਨੂੰ ਜੇ ਰੋਕਣਾ ਵੀ ਆ, ਲਾਫੁਲੀ ਜੇ ਰੋਕਣਾ ਵਾ ਤੇ ਸਿਕਿਉਰਿਟੀ ਰੋਕੇ ਪੁਲਿਸ ਅਲਾਉਡ ਨਹੀਂ ਹੋਏਗੀ। ਆ ਸਟੂਡੈਂਟ ਦੀ ਯੂਨੀਵਰਸਿਟੀ ਆ, ਸਟੂਡੈਂਟ ਦੀ ਹੀ ਰਹੇਗੀ, ਸਟੂਡੈਂਟ ਚੂਜ਼ ਕਰਨਗੇ ਕਿ ਕਿਹੜਾ ਮੁੱਦਾ ਚੁੱਕਣਾ ਤੇ ਕਿਹੜਾ ਨਹੀਂ। ਤੇ ਸਭ ਤੋਂ ਇੰਪੋਰਟੈਂਟ ਗੱਲ, ਜਿਹੜਾ ਅੱਜ ਇੱਥੇ ਗੁਰਦੁਆਰੇ ਤੇ ਲੌਗ ਲੱਗਾ ਵਾ, ਇਹ ਸਾਡੇ ਸਾਰੇ ਸਟੂਡੈਂਟਸ ਵੱਲੋਂ, ਭਾਵੇਂ ਕੋਈ ਸਿੱਖ ਹੋਵੇ ਭਾਵੇਂ ਨਾ ਹੋਵੇ, ਪੰਜਾਬ ਦਾ ਹੋਵੇ ਭਾਵੇਂ ਨਾ ਹੋਵੇ, ਇਹ ਸਿੱਖਾਂ ਦੇ ਜਿਹੜੇ ਹੱਕਾਂ ਨੂੰ ਪਹਿਲੇ ਵੀ ਟ੍ਰਿਗਰ ਕੀਤਾ ਗਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਸਾਨੂੰ ਯਾਦ ਨਾ ਦਿਵਾਉਣ। ਗੁਰਦੁਆਰੇ ਦਾ ਜਿੰਨਾ ਛੇਤੀ ਹੋ ਸਕੇ ਲੌਕ ਖੋਲਿਆ ਜਾਵੇ, ਨਹੀਂ ਤੇ ਆਪਾਂ ਸਾਰੇ ਸਟੂਡੈਂਟ ਮਿਲ ਕੇ ਐਕਸ਼ਨਸ ਲਵਾਂਗੇ। ਤੇ ਐਕਸ਼ਨ ਜਿਹੜਾ ਹੁੰਦਾ ਵਾ, ਫਿਰ ਤੁਸੀਂ ਕਹਿੰਦੇ ਹੋ ਕਿ ਸਟੂਡੈਂਟਸ ਇਕੱਠੇ ਹੋ ਕੇ ਸਟੂਡੈਂਟਸ ਨੇ ਪੱਥਰ ਸੁੱਟਦੇ ਜੀ, ਪੁਲਿਸ ਨੇ ਧੱਕਾ ਕੀਤਾ ਜੀ, ਇਹ ਕੀਤਾ ਉਹ ਕੀਤਾ। ਆਪਾਂ ਕਰਾਂਗੇ, ਸਾਨੂੰ ਹਿਸਟਰੀ ਨਾ ਯਾਦ ਦਿਵਾਈ ਜਾਵੇ, ਸਾਨੂੰ ਆ ਨਾ ਯਾਦ ਦਿਵਾਇਆ ਜਾਏ ਕਿ ਸਿੱਖਾਂ ਨਾਲ ਕੀ ਹੁੰਦਾ ਵਾ। ਆ ਦਿੱਲੀ, ਹਰਿਆਣਾ, ਯੂਪੀ, ਐਮਪੀ ਨਹੀਂ ਹੈਗਾ, ਪੰਜਾਬ ਆ। ਇੱਥੇ ਸਿੱਖਾਂ ਦੇ ਹੱਕਾਂ ਲਈ ਤੇ ਬਾਕੀ ਕਿਸੇ ਵੀ ਧਰਮ ਦੇ ਹੱਕਾਂ ਲਈ ਜ਼ਰੂਰ ਗੱਲ ਰੱਖੀ ਜਾਵੇਗੀ। ਤੇ ਇਹ ਹੁਣ ਤਾਂ ਸਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਪ੍ਰੂਫ ਆ ਕਿ ਇਸ ਯੂਨੀਵਰਸਿਟੀ ਵਿੱਚ ਸੰਘ ਦੇ ਮੈਂਬਰ ਆ ਕੇ ਆਪਣਾ ਇਵੈਂਟ ਕਰਕੇ ਜਾਂਦੇ ਆ, ਪਰ ਇੱਥੇ ਗੁਰਦੁਆਰਿਆਂ ਦੇ ਅੱਗੇ ਤਾਲੇ ਲੱਗਦੇ ਆ। ਮੈਂ ਆਹੀ ਗੱਲ ਰੱਖ ਕੇ ਆਪਣੀ ਗੱਲ ਖਤਮ ਕਰਾਂਗੀ ਕਿ ਬਹੁਤ ਧੰਨਵਾਦ ਸਟੂडेंट ऑर्गेनाइजेशन से ਇੱਥੇ ਆਉਣ ਦਾ ਤੇ PFES ਵੱਲੋਂ ਫੁੱਲ ਸਪੋर्ट रहेगी। ये प्रोटेस्ट जो है वो किसी एक पार्टी का, एक ऑर्गेनाइजेशन का नहीं और ना ये कोई पॉलिटिकल प्रोटेस्ट है। ये जो प्रोटेस्ट है ये स्टूडेंट का प्रोटेस्ट है। इस प्रोटेस्ट में हमारे जो टीचर है, हमारे जो डॉक्टर रितु सिंह जी दिल्ली यूनिवर्सिटी से, और दिल्ली यूनिवर्सिटी से हमारे साथी जो ऑर्गेनाइजेशन ASA दिल्ली के ऑर्गेनाइजेशन के साथी है, वो हमारे बीच में पहुंचे हैं। इस प्रोटेस्ट को करने का मकसद सिर्फ एक ही है कि जो मनुवादी सरकार है, जो केंद्र में बैठी सरकार है, और उन सरकारों की सह से जो वाइस चांसलर जो हमारी पंजाब यूनिवर्सिटी की प्रोफेसर अनुविक, DSW और तमाम जो अथॉरिटी के बंदे हैं,
जो मनुवादी एजेंडे के तहत इस स्टूडेंट में जो सबसे बड़ा जो स्टेक होल्डर है उसको इस यूनिवर्सिटी से दूर रखना चाह रहा है, जिसमें ये कह रहा है कि 1 महीने के लिए एसएफएस के संदीप कुमार को इसकी क्लास में जाने का कोई भी अधिकार नहीं बनता, जिसमें पंजाब यूनिवर्सिटी अथॉरिटी मनुवादी सरकार ये कह रही है कि सख्त ऑर्गेनाइजेशन के 3 स्टूडेंट्स को हॉस्टल नंबर 7 में जो इनको रेस्ट्रिकेट करने का काम कर रहे हैं। तो ये पंजाब यूनिवर्सिटी की अथॉरिटी क्या चाहती है कि इस यूनिवर्सिटी में स्टूडेंट ना रहे? ये पंजाब यूनिवर्सिटी की अथॉरिटी क्या चाहती है कि इस हॉस्टल में जो स्टूडेंट ना रहे? अगर इस यूनिवर्सिटी के हॉस्टल में स्टूडेंट नहीं रहेगा तो पंजाब यूनिवर्सिटी की वाइस चांसलर, पंजाब यूनिवर्सिटी के वाइस चांसलर के सलाहकार और तमाम अथॉरिटी के जो लोग हैं जो नहीं चाहते कि इस यूनिवर्सिटी में स्टूडेंट रहे, वो अपने घर वालों को, अपने रिश्तेदारों को यहाँ लेके आए और उनको यहाँ एडमिशन दिलाने का काम करे। जब इनके बच्चों के बारे में इनसे पूछा जाता है तो पता चलता है कि वो अमेरिका की किसी यूनिवर्सिटी में पढ़ाई कर रहे हैं। जब इनके बच्चों के बारे में पूछा जाता है तो लंदन की किसी यूनिवर्सिटी में पढ़ाई कर रहे होते हैं। तो जो बच्चा, जो इस देश का बच्चा, चाहे हरियाणा का, पंजाब, हिमाचल, चंडीगढ़ या देश का तमाम किसी भी क्षेत्र से संबंध रखने वाला बच्चा इस पंजाब यूनिवर्सिटी की खूबसूरती को बना के रखने का काम कर रहा है, तो यह पंजाब यूनिवर्सिटी की मनुवादी सोच का प्रशासन नहीं चाहता कि वो इस देश का बच्चा इस यूनिवर्सिटी में आए और इस यूनिवर्सिटी की जो सुंदरता है उसको बना के रखने का काम करे। इसी के साथ मैं ये भी कहना चाहूंगा कि जब तक जो नोटिस है पंजाब यूनिवर्सिटी की गंदी मानसिकता, मनुवादी मानसिकता की अथॉरिटी ने जो दिया कि जिसमें 3 स्टूडेंट को जो हॉस्टल में जाने से रोकने का काम किया, एसएफएस के संदीप को 1 महीने के लिए क्लास और एग्जाम देने से रोकने का काम किया, जब तक पंजाब यूनिवर्सिटी वो नोटिस वापस नहीं लेती, ये जो हमारा कंबाइंड प्रोटेस्ट है, ज्वाइंट प्रोटेस्ट है, ये जारी रहेगा। आशुतोष, दिल्ली यूनिवर्सिटी की तरफ से उन साथियों को अपनी सॉलिडारिटी पेश करता हूं और जो भी साथी लड़ रहे हैं उन सबको अपने ऐसे दिल्ली यूनिवर्सिटी की तरफ से और तमाम लड़ते हुए साथियों की तरफ से एक बार और उन सबको सलाम पेश करता हूं। जय भीम साथियों, उल जोहार। जिस तरीके से हर यूनिवर्सिटी में, हर कैंपस में और तमाम तरीके के जो स्टूडेंट्स हैं, जो एक ऐसा तबका जो यहाँ की सरकारी तमाम एजेंसियों को चैलेंज करता है, जो बताता है कि इस देश में इस देश की नीतियां कैसी बनेंगी, इस देश की नीतियों को, सरकारी नीतियों को जो क्रिटिकली देखता है, उनको ये लोग इन यूनिवर्सिटी, इन कैंपस से बाहर करने का बार बार चैलेंज करते हैं। लेकिन साथियों, तमाम स्टूडेंट्स कम्युनिटी, तमाम जो लोग लड़ रहे हैं, वो लोग इन तमाम सरकारी एजेंसियों को चैलेंज करते हैं और चैलेंज करके एक बात रखते हैं कि आप लोग लाठी चला लो, सस्पेंड कर दो या जो भी आपको करना है आप करो। लेकिन हम लोग, हमारी लड़ाई जिस तरह की एक समता मूलक समाज की लड़ाई है, जहां हम सब लोग बराबर रह सके, जहां एसएफएस के जो साथियों को सस्पेंड किया गया है उनको ना किया जा सके, वो तमाम तरीके की जो गैर नीतियां, गैर स्टूडेंट, एंटी स्टूडेंट नीतियां पास हो रही उनके खिलाफ रह के लड़ सके। ऐसा कैंपस, एक ऐसी यूनिवर्सिटी बनाने का जो स्टूडेंट बार बार प्रॉमिस करते हैं, बार बार उस चीज पर लड़ रहे होते हैं, ये लोग उन लोगों को बाहर करने का काम कर रहे हैं। ऐसा ही हाल कुछ दिल्ली यूनिवर्सिटी का है, ऐसा ही कुछ जेएनयू, जामिया, तमाम सेंट्रल यूनिवर्सिटी और स्टेट यूनिवर्सिटीज का है, जहां पर एक लेगेसी है। वो लेगेसी बड़ी खूबसूरत है कि हम स्टूडेंट्स मिलके गैदर होंगे, कुछ प्रोटेस्ट करेंगे, जो चीजें हमारे खिलाफ हो रही है, जो चीजें स्टूडेंट्स के खिलाफ हो रही है, उनके खिलाफ हम अपनी आवाज बुलंद करेंगे। क्योंकि ऐसा किसी प्राइवेट यूनिवर्सिटीज में नहीं होता, ऐसा कोई भी जो कॉर्पोरेट यूनिवर्सिटी होती है उनमें नहीं होता, ये स्टेट यूनिवर्सिटी और सेंट्रल यूनिवर्सिटी में ही होता है। तो वहां पर ये पुलिस, अब बताओ इस पुलिस का क्या काम है? यहाँ पर स्टूडेंट शांतिपूर्वक अपना प्रोटेस्ट कर रहे हैं, अपनी बात रख रहे हैं कि जो भी हमारे साथियों को निकाला गया, सस्पेंड किया गया, उनको वापस लिया जाए, उनको सस्पेंड ना किया जाए, वो तमाम ऐसी नीतियां जो है उनको बार बार हैरेस ना किया जाए। लेकिन जिस तरीके से यूनिवर्सिटी पर स्टूडेंट्स का नहीं, पुलिस का अधिकार ज्यादा हो रहा है, ऐसा ही कुछ दिल्ली यूनिवर्सिटी है, तमाम ऐसी यूनिवर्सिटी का है। मैं बार बार आज एक केस और इससे जोड़ना चाहूंगा कि आज ही रोहित वेमुला का केस, वहां की पुलिस ने उसकी फाइल बंद कर दी है, जस्ट बिकॉज कि वो भी हमारी तरह स्टूडेंट था, वो लड़ रहा था, लेकिन उसको मजबूर किया गया ऐसी पुलिस ने खड़े होकर और ऐसे एडमिनिस्ट्रेशन ने सस्पेंड करके कि वो उसको फांसी लगा दी जाए, और वो एट द एंड उनका इंस्टीट्यूशनल मर्डर हुआ। और यही बात रिपीट आज पंजाब यूनिवर्सिटी में हुई, जिस तरीके तमाम साथियों को सस्पेंड किया गया। तो मैं यहाँ से उन तमाम साथियों को, उन तमाम साथी जो जिनको सस्पेंड किया गया, जो लड़ रहे हैं, अपनी सॉलिडरिटी बार बार पेश करता हूँ, उनको अपना जय भीम, उल जोहार पेश करता हूँ। धन्यवाद। शासन मुर्दाबाद, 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 तेरी तानाशाही नहीं
नहीं चलेगी, नहीं चलेगी, नहीं चलेगी, प्रशासन तेरी तानाशाही नहीं चलेगी, नहीं चलेगी, नहीं चलेगी। वाइस चांसलर मुर्दाबाद, मुर्दाबाद, मुर्दाबाद। तख्त बदल दियो, ताज बदल दियो, पेंशन ऑर्डर रद्द करो, रद्द करो, रद्द करो। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਲਗਾਤਾਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕੀਤਾ ਜਾਵੇ ਤੇ ਪੰਜਾਬ ਦਾ ਦਾਅਵਾ ਇੱਥੋਂ ਖਤਮ ਕੀਤਾ ਜਾਵੇ। ਉਹਦੇ 'ਚ ਇੱਕ ਉਸੇ ਕਦਮ ਨੂੰ ਅੱਗੇ ਵਧਾਉਂਦਿਆਂ ਪਿਛਲੇ ਥੋੜ੍ਹੇ ਟਾਈਮ ਪਹਿਲਾਂ ਮਹੀਨਾ ਕੁ ਪਹਿਲਾਂ ਯੂਨੀਵਰਸਿਟੀ ਵਿੱਚ ਰਿਕਰੂਟਮੈਂਟ ਨਿਕਲੀਆਂ ਸੀ, ਜਿਹਦੇ 'ਚ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਨੂੰ ਛਿੱਕੇ ਟੰਗ ਕੇ ਸੈਂਟਰਲਾਈਜ਼ ਪਾਲਿਸੀ ਦੇ ਥਰੂ ਬਾਹਰ ਦੇ ਬੰਦੇ ਇੱਥੇ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਤੇ ਉਹਨੂੰ ਠੱਲ ਪਾਉਣ ਵਾਸਤੇ ਜਥੇਬੰਦੀ ਸੱਤ ਵੱਲੋਂ ਪਿਛਲੇ ਅਸੀਂ 18 ਦਿਨਾਂ ਤੋਂ ਵੀਸੀ ਚੌਂਕ ਦੇ ਬਾਹਰ ਧਰਨੇ ਤੇ ਬੈਠੇ ਹੋਏ ਸੀਗੇ। ਤੇ ਉਸ ਧਰਨੇ ਦੇ ਦੌਰਾਨ ਥੋੜ੍ਹੇ ਦਿਨ ਤੇ ਯੂਨੀਵਰਸਿਟੀ ਨੇ ਸਾਡੇ ਨਾਲ ਨੈਗੋਸ਼ੀਏਸ਼ਨ ਕੀਤੀ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਨੈਗੋਸ਼ੀਏਸ਼ਨ ਤੇ ਡਾਇਲੋਗ ਨੂੰ ਛੱਡ ਕੇ, ਜਿਹੜਾ ਕਿ ਇੱਕ ਡੈਮੋਕ੍ਰੈਟਿਕ ਵੇ ਹੁੰਦਾ ਆ, ਕਿ ਸਾਡੇ ਨਾਲ ਗੱਲਬਾਤ ਕਰਕੇ ਇੱਧਰ ਉੱਧਰ ਦਾ ਪ੍ਰੈਸ਼ਰਾਈਜ਼ ਵਾਲਾ ਜਿਹੜਾ ਟੈਕਟਿਕਸ ਆ ਉਹ ਚਲਾਉਣੇ ਸ਼ੁਰੂ ਕਰਤੇ। ਫਿਰ ਸਾਡੀ ਵਾਹ ਪੇਸ਼ ਨਾ ਜਾਂਦੇ ਹੋਏ ਵੇਖ ਕੇ ਅਸੀਂ ਇੱਕ ਪ੍ਰੋਗਰਾਮ ਦਿੱਤਾ ਸੀ 29 ਅਪ੍ਰੈਲ ਨੂੰ, ਜਿਹਦੇ ਵਿੱਚ ਅਸੀਂ ਇੱਕ ਵੱਡੀ ਕਾਲ ਦਿੱਤੀ ਸਾਂਝੇ ਤੌਰ ਤੇ ਕਿ ਜਿਹੜਾ ਇਹ ਮਸਲਾ ਆ ਰਿਜ਼ਰਵੇਸ਼ਨ ਪਾਲਿਸੀ ਵਾਲਾ, ਵੀ ਉਹ ਇੱਕ ਮਸਲਾ ਨਹੀਂ ਹੈ। ਪਾਲਿਸੀਆਂ ਇੱਥੇ ਬਹੁਤ ਹੌਲੀ ਹੌਲੀ ਪੰਜਾਬ ਦੀਆਂ ਜਿੰਨੀਆਂ ਵੀ ਪੰਜਾਬ ਦੇ ਹੱਕ ਦੀਆਂ ਇੱਥੇ ਪਾਲਿਸੀਆਂ ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ। ਤੇ ਅਸੀਂ ਸਾਰੀਆਂ ਜਿਹੜੀਆਂ ਪੰਜਾਬ ਪ੍ਰਸਤੀ ਸੁਹਿਰਦ ਪਾਰਟੀਆਂ ਸੀ ਉਹਨਾਂ ਨੂੰ ਅਸੀਂ ਸੱਦਾ ਲਾਇਆ ਸੀਗਾ ਵੀ ਇਸ ਵੱਡੀ ਕੋਲ ਤੇ ਆਓ ਤੇ ਅਸੀਂ ਇਹਦਾ ਵਿਰੋਧ ਕਰੀਏ। ਤੇ ਉਸ ਦਿਨ ਜਿਹੜਾ ਵਿਰੋਧ ਕੀਤਾ ਉਹਦੇ 'ਚ ਉਹ ਮਾਰਚ ਜਿਹੜਾ ਸੀਗਾ ਪੀਸਫੁਲ, ਅਸੀਂ ਵੀਸੀ ਚੌਂਕ ਦੇ ਘਰਾਓ ਦਾ ਅਸੀਂ ਉਹ ਦਿੱਤਾ ਸੀਗੀ ਕਾਲ, ਤੇ ਬੜੀ ਪੀਸਫੁਲ ਕਾਲ ਸੀਗੀ। ਔਰ ਉਹਦੇ 'ਚ ਇੱਕ ਜਿਹੜਾ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਯੂਨੀਵਰਸਿਟੀ ਵਿੱਚ ਇੱਕ ਕਲਚਰ ਬਣਾਇਆ ਹੋਇਆ, ਉਹਦੇ 'ਚ ਕੀ ਹੁੰਦਾ ਤੁਸੀਂ ਜਾਣਦੇ ਹੋ, ਤੁਹਾਡੇ ਕਿਸੇ ਕੋਈ ਰਾਈਟਸ 'ਤੇ ਕੋਈ ਹਮਲਾ ਹੁੰਦਾ ਤੁਸੀਂ ਉੱਥੇ ਜਾਂਦੇ ਹੋ, ਪ੍ਰੋਟੈਸਟ ਕਰਦੇ ਹੋ, ਅਥਾਰਟੀਜ਼ ਵੱਲੋਂ ਬੰਦੇ ਤੁਹਾਨੂੰ ਮਿਲਦੇ ਨੇ, ਫਿਰ ਤੁਸੀਂ ਆਪਦੀਆਂ ਡਿਮਾਂਡ ਰੱਖਦੇ ਹੋ। ਉੱਦਾਂ ਹੀ ਅਸੀਂ ਵੀ ਉਸ ਦਿਨ ਉਹਨੂੰ ਰੱਖਿਆ ਹੋਇਆ ਸੀਗਾ, ਪ੍ਰੋਟੈਸਟ ਰੱਖਿਆ ਸੀਗਾ। ਅਥਾਰਟੀਜ਼ ਈਵਨ ਅੰਦਰ ਬੈਠੀਆਂ ਹੋਈਆਂ ਸੀ, ਸਾਡੇ ਹੱਥ 'ਚ ਸਾਡੇ ਪੈਂਫਲੇਟ ਸੀਗੇ, ਡਿਮਾਂਡ ਅਸੀਂ ਜਿਹੜੀਆਂ ਸੀਗੀਆਂ ਉਹ ਲਈਆਂ ਹੋਈਆਂ। ਅਸੀਂ ਅਥਾਰਟੀ ਨੂੰ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜਾ ਸਲੋਗਨ, ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਆ ਵੀ ਧਰਨੇ 'ਚ ਜਾਣਾ, ਸਲੋਗਨ ਰੇਜ਼ ਕਰਨੇ, ਉਹ ਕੀਤੇ। ਅਥਾਰਟੀਜ਼ ਨਾ ਆਈਆਂ। ਫਿਰ ਅਸੀਂ 2 ਨੰਬਰ ਗੇਟ ਜਿਹੜਾ ਉਹਦੇ ਵੱਲ ਪਹੁੰਚ ਕੀਤੀ। ਔਰ ਤੁਸੀਂ ਮੰਨੋ ਕਿ ਗੇਟ 'ਤੇ ਪਹੁੰਚਣ ਤੋਂ 50 ਮੀਟਰ ਦੂਰੀ 'ਤੇ ਹੀ ਇੱਕ ਬੜੀ ਵੱਡੀ ਪੁਲਿਸ ਦੀ ਜਿਹੜੀ ਆ ਲੇਅਰਿੰਗ ਕੀਤੀ ਗਈ ਸੀ। ਉਹਨਾਂ ਨਾਲ ਅਸੀਂ ਡਾਇਲੋਗ ਕੀਤਾ ਵੀ ਸਾਡਾ ਰਾਈਟ ਬਣਦਾ ਆ, ਸਾਡੀ ਯੂਨੀਵਰਸਿਟੀ ਆ, ਇੱਕ ਤਾਂ ਪੁਲਿਸ ਦਾ ਇੱਥੇ ਯੂਨੀਵਰਸਿਟੀ ਵਿੱਚ ਕੋਈ ਕੰਮ ਨਹੀਂ ਹੈਗਾ, ਤੇ ਸਾਨੂੰ ਸਾਡੇ ਅਥਾਰਟੀਜ਼ ਨਾਲ ਗੱਲ ਕਰਨ ਦਿੱਤੀ ਜਾਵੇ। ਤੇ ਪੁਲਿਸ ਵੱਲੋਂ ਜਿਹੜਾ ਧੱਕਾ ਮੁੱਕੀ ਸ਼ੁਰੂ ਕੀਤੀ ਗਈ, ਅਸੀਂ ਉੱਥੇ ਰਜਿਸਟਰ ਕੀਤਾ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ, ਸਾਰੇ ਬੱਚਿਆਂ ਨੇ ਹੱਥ ਉੱਤੇ ਕਰਕੇ ਰਜਿਸਟਰ ਕੀਤਾ ਵੀ ਸਾਡੇ ਵੱਲੋਂ ਧੱਕਾ ਮੁੱਕੀ ਨਹੀਂ, ਪੁਲਿਸ ਵੱਲੋਂ ਕੀਤੀ ਜਾ ਰਹੀ। ਉਸ ਦਿਨ ਫਿਰ ਪੁਲਿਸ ਵੱਲੋਂ ਸਾਡੇ ਕੁਝ ਬੰਦੇ ਜਿਹੜੇ ਆ ਡਿਟੇਨ ਕੀਤੇ ਗਏ, ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਬਸ ਥੋੜ੍ਹੇ ਟਾਈਮ ਬਾਅਦ ਛੱਡ ਦਿੱਤਾ ਗਿਆ। ਪਰ ਉਸ ਇਨਸੀਡੈਂਟ ਨੂੰ, ਜਿਹਦੇ ਵਿੱਚ ਕੁਝ ਵੀ ਨਹੀਂ ਹੋਇਆ, ਉਹਨੂੰ ਆਧਾਰ ਬਣਾ ਕੇ ਕੱਲ ਯੂਨੀਵਰਸਿਟੀ ਨੇ ਜਥੇਬੰਦੀ 7 ਦੇ 7 ਮੈਂਬਰਾਂ ਨੂੰ ਡਿਟੇਨ ਕੀਤਾ। ਉਹਨਾਂ ਨੂੰ 1 ਮਹੀਨੇ ਵਾਸਤੇ ਜਿਹੜਾ ਆ ਕਿ ਯੂਨੀਵਰਸਿਟੀ ਵਿੱਚ ਦਖਲ ਹੋਣ ਤੋਂ ਮਨਾਹੀ ਆ, ਉਹਨਾਂ ਦੀ ਡਿਪਾਰਟਮੈਂਟ ਜਾਣ ਤੋਂ ਮਨਾਹੀ ਆ, ਉਹਨਾਂ ਦੀ ਹੋਸਟਲ ਨੂੰ ਵੀ 1 ਮਹੀਨੇ ਵਾਸਤੇ ਵਕੇਟ ਕਰਨ ਲਈ ਕਹਿ ਦਿੱਤਾ ਗਿਆ। ਈਵਨ ਕਿ ਮਈ ਦਾ ਮਹੀਨਾ ਸਾਰੇ ਬੱਚਿਆਂ ਦੇ ਪੇਪਰ ਆ, ਪੇਪਰ ਦੇਣ ਤੋਂ ਵੀ ਜਿਹੜਾ ਆ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ। ਆਹ ਡਾਕੂਮੈਂਟ ਆ ਜਿਹੜੇ ਸਾਰੇ ਬੱਚਿਆਂ ਨੂੰ ਮਿਲੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਜਿਹੜਾ ਵੀ ਡਿਕਟੇਟੋਰੀਅਲ ਜਿਹਨੂੰ ਕਹਾਂਗੇ ਆਪਾਂ, ਇੱਕ ਫਰਮਾਨ ਜਾਰੀ ਕੀਤਾ। ਔਰ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਆ ਵੀ ਇੱਕ ਪ੍ਰੋਟੈਸਟ ਹੋਵੇ, ਜਿਹੜਾ ਇੱਕ ਪੀਸਫੁਲ ਪ੍ਰੋਟੈਸਟ ਆ, ਉੱਥੇ ਡਾਇਲੋਗ ਕਰਨ ਦੀ ਬਜਾਏ ਯੂਨੀਵਰਸਿਟੀ ਨੇ ਬੱਚਿਆਂ ਨੂੰ ਪੇਪਰ ਦੇਣ ਤੋਂ ਵੀ ਮਨਾ ਕਰਤਾ। ਪੇਪਰ ਮਨਾ ਕਰਨਾ ਇੱਕ ਬੜਾ ਵੱਡਾ ਸਟੈਪ ਆ। ਔਰ ਯੂਨੀਵਰਸਿਟੀ ਦਾ ਕੋਈ ਕੈਲੰਡਰ ਨਹੀਂ ਕਹਿੰਦਾ ਵੀ ਇਸ ਕੰਮ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਅਨਲੈਸ ਐਂਟਿਲ ਕੋਈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਵੇ। ਕੋਈ ਉਸ ਦਿਨ ਬੱਚਿਆਂ ਦੇ ਪਰਚਾ ਨਹੀਂ ਹੋਇਆ, ਵੀ ਕੁਛ ਨਹੀਂ ਹੋਇਆ। ਬੇਸਲੈਸ ਤੇ ਫਾਲਸ ਜਿਹੜਾ ਕੇਸ ਬਣਾ ਕੇ ਬੱਚਿਆਂ ਦੇ ਵਿਰੁੱਧ ਐਡਾ ਵੱਡਾ ਸਟੈਪ ਲਿਆ ਗਿਆ ਆ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੋਂ, ਕਿ ਇਹ ਜਿਹੜਾ ਸਟੈਪ ਇਹ ਮਤਲਬ ਵੀ ਸਿਰਫ ਇੱਕ ਬੱਚਿਆਂ ਦੇ ਰਾਈਟ ਤੇ ਨਹੀਂ ਹਮਲਾ, ਇੱਕ ਸੁਸਾਇਟੀ ਦੇ ਡੈਮੋਕ੍ਰੈਟਿਕ ਰਾਈਟ ਤੇ ਵੀ ਹਮਲਾ ਆ, ਤੇ ਇੱਕ ਮਤਲਬ ਵੀ ਇੱਕ ਸੇਫ ਸਪੇਸ ਜਿਹਨੂੰ ਕਹਿੰਦੇ ਵੀ ਡਾਇਲੋਗ ਦੀ ਜਗ੍ਹਾ ਯੂਨੀਵਰਸਿਟੀ ਹੈ ਨਾ, ਉਹਨੂੰ ਖਤਮ ਕਰਕੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਨਾਲ ਜਿਹੜਾ ਵੀ ਖਿਲਵਾੜ ਕੀਤਾ ਜਾ ਰਿਹਾ। ਜੇ ਅੱਜ ਬੱਚੇ ਕਈ ਫਾਈਨਲ ਈਅਰ ਦੇ ਸਟੂਡੈਂਟ ਆ, ਪੇਪਰ ਨਹੀਂ ਦੇ ਪਾਉਂਦੇ ਤੇ ਉਹਨਾਂ ਦੀ ਬੈਕਲੌਗ ਲੱਗਦੀ ਆ ਤੇ ਉਹਨਾਂ ਦਾ ਫਿਊਚਰ ਜਿਹੜਾ ਬਰਬਾਦ ਹੋ ਰਿਹਾ, ਸਿਰਫ ਇੱਕ ਡਾਇਲੋਗ ਡਿਸਕਸ਼ਨ ਲਈ ਜਿਹੜੇ ਬੱਚੇ ਮੰਨ ਰਹੇ। ਔਰ ਇੱਕ ਬੜੀ ਜਸਟ ਪਾਲਿਸੀ ਵੀ ਜਿਹੜੀ ਡਿਮਾਂਡ ਆ ਉਹ ਵੀ ਤੁਹਾਨੂੰ ਮੈਂ ਕਲੀਅਰ ਕਰਦਾ,
ਕਾਇਦੇ ਨਾਲ ਯੂਨੀਵਰਸਿਟੀ ਤੇ ਅਸੀਂ ਇਹ ਕਹਿੰਦੇ ਆ, ਬੜੇ ਦਾਅਵੇ ਨਾਲ ਕਹਿੰਦੇ ਆ ਵੀ ਹਿਸਟੋਰੀਕਲੀ ਯੂਨੀਵਰਸਿਟੀ ਜਿਹੜੀ ਆ ਪੰਜਾਬ ਨੂੰ ਬਿਲੋਂਗ ਕਰਦੀ ਆ। ਪਾਰਲੀਮੈਂਟ ਜਿਹੜਾ ਐਕਟ ਵੀ ਆ ਪੰਜਾਬ ਦਾ ਰੀਆਰਗੇਨਾਈਜੇਸ਼ਨ ਐਕਟ ਦੇ ਥਰੂ ਇਹ ਜਿਹੜੀ ਇੱਥੇ ਆਈ ਸੀਗੀ, ਔਰ ਇਹਦਾ ਨਾਮ ਵੀ ਇੰਟਰਸਟੇਟ ਬੋਡੀ ਕੋਆਪਰੇਟ ਰੱਖਿਆ ਗਿਆ। ਔਰ ਉਹਦੇ ਤੇ ਵੀ ਅਸੀਂ ਆਬਜੈਕਸ਼ਨ ਕਰਦੇ ਹਾਂ ਵੀ ਇੰਟਰਸਟੇਟ ਬੋਡੀ ਕੋਆਪਰੇਟ ਤਾਂ ਹੋਵੇ ਵੀ ਇੱਕ ਤੋਂ ਵੱਧ ਸਟੇਟ ਇਹਦੇ 'ਚ ਭਾਈਵਾਲ ਹੋਵੇ। ਕਾਇਦੇ ਨਾਲ ਇਸ ਟਾਈਮ ਇੱਥੇ ਨਾ ਹਿਮਾਚਲ ਦਾ ਸਟੇਕ ਹੈਗਾ ਆ, ਨਾ ਹਰਿਆਣੇ ਦਾ ਇੱਥੇ ਸਟੇਕ ਹੈਗਾ ਆ। ਉਸ ਤੋਂ ਬਾਅਦ ਜੇ ਸੈਂਟਰ ਦੀ ਇੱਥੇ ਗੱਲ ਹੁੰਦੀ ਆ, ਸੈਂਟਰ ਨਾਲ ਵੀ ਪੰਜਾਬ ਦੀ ਜਿਹੜੀ ਇੱਥੇ ਦੀ ਯੂਨੀਵਰਸਿਟੀ ਦੀ ਵੰਡ 60-40 ਦੀ ਜਿਹੜੀ ਵੰਡ ਆ ਉਹ ਮਤਲਬ ਫਾਈਨੈਂਸ਼ੀਅਲ ਤੌਰ ਤੇ ਆ ਵੀ ਜਿਹੜੀ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਆ ਜਾਂ ਉਹਦੇ 'ਚ ਸਟੇਕਸ ਦੀ ਗੱਲ ਆ, ਉਹਦੇ ਤੇ ਪੰਜਾਬ ਦਾ ਪੂਰਾ ਦਾਵਾ, ਉਹਦੇ ਤੇ ਕਿਸੇ ਹੋਰ ਦੂਜੀ ਪਾਰਟੀ ਦਾ ਦਾਵਾ ਨਹੀਂ। ਈਵਨ ਕਿ ਜਿਹੜੇ ਗਵਰਨੈਂਸ ਰੂਲ ਆ ਵੀ ਪੰਜਾਬ ਸਿਵਲ ਸਰਵਿਸਿਜ਼ ਰੂਲ ਇੱਥੇ ਫੋਲੋ ਕੀਤੇ ਜਾਂਦੇ ਨੇ, ਉਹ ਚਾਹੇ ਟੀਚਰਾਂ ਦੀ ਉਹ ਇੰਪਲੋਈਜ਼ ਦੀ ਗੱਲ, ਉਹਦੇ 'ਚ ਭਾਵੇਂ ਟੀਚਰ ਵੀ ਹੁੰਦੇ ਆ। ਇਹਦੇ ਤੇ ਬਾਰ-ਬਾਰ ਇਸ ਗੱਲ ਤੇ ਝੂਠ ਬੋਲਿਆ ਜਾਂਦਾ ਵੀ ਹਾਂਜੀ ਜੀ ਇਹ UGC ਦੇ ਅਧੀਨ, UGC ਇੱਕ ਮਤਲਬ ਗ੍ਰਾਂਟ ਕਮਿਸ਼ਨ ਆ, ਉਹਦਾ ਰੋਲ ਆ ਵੀ ਯੂਨੀਵਰਸਿਟੀ ਵਿੱਚ ਜਿਹੜੇ ਟੀਚਿੰਗ ਆ ਜਾਂ ਉਹਦੇ ਵਿੱਚ ਰਿਸਰਚ ਜਿਹੜੀ ਉਹਦੇ ਤੇ ਰეკਮੈਂਡੇਸ਼ਨ ਦੇਣਾ ਜਾਂ ਉਹਦੇ 'ਚ ਪਾਲਿਸੀ ਮੇਕਿੰਗ। ਹੁਣ UGC ਨੇ ਇਹ ਕਿਹਾ ਹੋਇਆ ਕਿ ਜਿਹੜੇ ਟੀਚਰ ਆ ਉਹਨਾਂ ਦੀ 60 ਸਾਲ ਉਮਰ ਹੋਣੀ ਚਾਹੀਦੀ ਆ, ਉਹ UGC ਵੱਲੋਂ ਆ, ਉਹ ਸੈਂਟਰ ਵੱਲੋਂ ਨਹੀਂ ਆ। ਸੈਂਟਰ ਦੀ ਜਿਹੜੀ ਪਾਲਿਸੀ ਉਹ 65 ਸਾਲ ਕਹਿੰਦੀ, ਪੰਜਾਬ ਦੀ ਜਿਹੜੀ 58 ਸਾਲ। ਉਸ ਨੂੰ ਆਧਾਰ ਬਣਾ ਕੇ ਇੱਥੇ ਦਾਅਵਾ ਕੀਤਾ ਜਾਂਦਾ ਵੀ ਹਾਂਜੀ ਜੀ ਇਹ ਸੈਂਟਰਲਾਈਜ਼ ਯੂਨੀਵਰਸਿਟੀ ਆ, ਜਾਂ ਟੀਚਰ ਇੱਥੇ ਮੰਗ ਕਰਦੇ ਆ ਵੀ ਇਹਨੂੰ ਸੈਂਟਰਲਾਈਜ਼ ਕੀਤਾ ਜਾਵੇ। ਤੇ ਸਾਡੀ ਸਿੰਪਲ ਜੀ ਡਿਮਾਂਡ ਆ ਵੀ ਜਿਹੜੇ ਇੰਪਲੋਈਜ਼ ਨੇ ਇੱਥੇ ਜਦੋਂ ਗਵਰਨ ਹੋ ਰਹੇ ਨੇ, ਉਹਨਾਂ ਤੇ ਜਿਹੜੇ ਰੂਲਸ ਲੱਗ ਰਹੇ ਨੇ ਉਹ ਪੰਜਾਬ ਸਿਵਲ ਸਰਵਿਸਿਜ਼ ਰੂਲ ਲੱਗ ਰਹੇ ਨੇ। ਉਸੇ ਰੂਲਸ ਦੇ ਅੰਡਰ ਹੀ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਹੁੰਦੀ ਆ ਵੀ ਜਦੋਂ ਓਵਰਆਲ ਪਾਲਿਸੀ ਉੱਥੇ ਡਿਕਟੇਸ਼ਨ ਉਹਨਾਂ ਦਾ ਪੇ ਕਮਿਸ਼ਨ ਹੋ ਗਿਆ, ਉਹਨਾਂ ਦੀ ਰਿਟਾਇਰਮੈਂਟ ਹੋ ਗਈ, ਜਾਂ ਉਹਦੇ 'ਚ ਮੈਂ ਤੁਹਾਨੂੰ UGC ਦੀ ਐਕਸੈਪਸ਼ਨ ਦੱਸੀ ਆ ਉਹ ਵੀ ਟੀਚਿੰਗ ਦੇ ਮਾਮਲੇ 'ਚ। ਹੋਰ ਸਾਰੀਆਂ ਜਿੰਨੀਆਂ ਸਹੂਲਤਾਂ ਜਿਹੜੀਆਂ ਜੋ ਵੀ ਆ ਜੇ ਪੰਜਾਬ ਸਿਵਲ ਸਰਵਿਸਿਜ਼ ਰੂਲ ਦੇ ਅੰਡਰ ਆਉਂਦੇ ਆ, ਤੇ ਉਹਨਾਂ ਦੀ ਜਦੋਂ ਭਰਤੀ ਹੋ ਰਹੀ ਆ ਉਹ ਸੈਂਟਰਲਾਈਜ਼ ਕਿਉਂ ਹੋਵੇ? ਜਾਂ ਈਵਨ ਕਿ ਉਹਦੇ 'ਚ ਵੀ ਜਿਹੜੀ ਯੂਨੀਵਰਸਿਟੀ ਆ ਉਹਨੇ ਬੜੀ ਧਾਂਦਲੀ ਕੀਤੀ ਹੋਈ ਆ, ਜਿੱਥੇ ਉਹ ਕੀ ਕਰ ਰਹੀ ਆ ਵੀ ਪਿਛੜੇ ਵਰਗ ਨੂੰ ਜਾਂ ਦਲਿਤ ਵਰਗ ਨੂੰ ਮਿਨੀਮਮ ਜਿਹੜੀ ਆ ਰਿਜ਼ਰਵੇਸ਼ਨ ਦਿੱਤੀ ਜਾ ਰਹੀ। ਉਹਦੇ 'ਚ ਕੀ ਕੀਤਾ ਜਾ ਰਿਹਾ ਵੀ ਜਿਹੜੀ ਜਿਵੇਂ ਪੰਜਾਬ 'ਚ ਕਿਸੇ ਭਾਈਚਾਰੇ ਨੂੰ ਘੱਟ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ ਤੇ ਸੈਂਟਰ 'ਚ ਵੱਧ ਦਿੱਤੀ ਜਾ ਰਹੀ ਹੈ, ਤੇ ਉੱਥੇ ਪੰਜਾਬ ਦੀ ਲਾਗੂ ਹੋ ਰਹੀ ਆ। ਦੂਸਰੇ ਕਿਸੇ ਕੈਟੇਗਰੀ 'ਚ ਜੇ ਪੰਜਾਬ ਨੂੰ ਵੱਧ ਦਿੱਤੀ ਜਾ ਰਹੀ ਹੈ, ਸੈਂਟਰ ਨੂੰ ਘੱਟ ਦਿੱਤੀ ਜਾ ਰਹੀ ਆ, ਤੇ ਉੱਥੇ ਸੈਂਟਰ ਦੀ ਹੋ ਰਹੀ ਆ। ਸੋ ਇਹ ਮਤਲਬ ਸਾਡੀ ਡਿਮਾਂਡ ਵੀ ਹੈ ਯੂਨੀਵਰਸਿਟੀ ਅੱਗੇ ਵੀ ਇਹ ਜਿਹੜੀ ਪਾਲਿਸੀ ਉਹ ਯੂਨੀਫਾਰਮ ਹੋਣੀ ਚਾਹੀਦੀ ਆ। ਤੇ ਯੂਨੀਫਾਰਮ ਦਾ ਮਤਲਬ ਇਹ ਨਹੀਂ ਵੀ ਇਹ ਮਤਲਬ ਸੈਂਟਰਲਾਈਜ਼ ਹੋਵੇ, ਇਹ ਪੰਜਾਬ ਦਾ ਇਹਦੇ ਤੇ ਪੂਰਾ ਰਾਈਟ ਬਣਦਾ ਆ। ਔਰ ਇਹ ਪੰਜਾਬ ਦੇ ਸਰਵਿਸ ਰੂਲ ਦੇ ਅਕੋਰਡਿੰਗ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਇੱਥੇ ਲੱਗਣੀ ਚਾਹੀਦੀ ਆ। ਬਾਕੀ ਪੰਜਾਬ ਦੇ ਆਪਾਂ ਬਾਕੀ ਜਿੰਨੇ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ ਉਹਦੇ 'ਚ ਜਿਹੜੇ ਨੋਨ ਟੀਚਿੰਗ ਇੰਪਲੋਈ ਵੀ ਹੁੰਦੇ ਨੇ, ਉਹਦੇ ਟੀਚਰ ਐਸੋਸੀਏਸ਼ਨ ਵੀ ਹੁੰਦੀਆਂ ਨੇ, ਉਹਦੇ 'ਚ ਹੋਰ ਆਰਗੇਨਾਈਜੇਸ਼ਨਾਂ ਵੀ ਜਿਵੇਂ ਹੈਗੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਵੀ ਅੱਜ ਜਿਹੜਾ ਇਹ ਨਿਕਲਿਆ ਆ ਵੀ ਇਹ ਸਿੱਧਾ ਜਿਹੜੀ ਡੈਮੋਕ੍ਰੈਟਿਕ ਵੋਇਸ ਨੂੰ ਉਹਨੂੰ ਕਰਬ ਕੀਤਾ ਜਾ ਰਿਹਾ। ਜੇ ਅੱਜ ਐਕਸ਼ਨ ਸਾਡੇ ਤੇ ਲਿੱਤਾ ਜਾਂਦਾ ਆ, ਲੈ ਹੀ ਲਿਆ ਇਹਨਾਂ ਨੇ, ਔਰ ਜੇ ਅਨਚੈੱਕਡ ਅਸੀਂ ਜਾਣ ਦਿੰਦੇ ਆ, ਇਹਦੇ ਤੇ ਕੋਈ ਅਸੀਂ ਵੱਡੀ ਕਾਲ ਨਹੀਂ ਦਿੰਦੇ ਜਾਂ ਇਹ ਯੂਨੀਵਰਸਿਟੀ ਜੇ ਵਾਪਸ ਨਹੀਂ ਕਰਵਾਉਂਦੇ, ਤੇ ਪ੍ਰੈਜ਼ੀਡੈਂਟ ਜਿਹੜਾ ਇਹੀ ਸੈੱਟ ਕੀਤਾ ਜਾਊਗਾ ਵੀ ਜਿਹੜਾ ਕੋਈ ਧਰਨੇ ਤੇ ਬੈਠਾ ਆ ਉਹਨੂੰ ਸਿੱਧਾ ਪੇਪਰਾਂ 'ਚੋਂ ਬਾਹਰ ਕਰ ਦਿਓ ਵੀ ਤਾਂ ਕਿ ਉਹ ਧਰਨਾ। ਹੁਣ ਸਾਡੇ ਤੇ ਨੈਗੋਸ਼ੀਏਸ਼ਨ ਕੀ ਕੀਤੀ ਜਾ ਰਹੀ ਆ ਵੀ ਤੁਸੀਂ ਧਰਨੇ ਤੋਂ ਉੱਠ ਜਾਓ, ਤੁਹਾਨੂੰ ਇਹ ਜਿਹੜਾ ਆ ਆਪਾਂ ਨੋਟਿਸ ਵਾਪਸ ਲੈ ਲੈਂਦੇ। ਯੂਨੀਵਰਸਿਟੀ ਨੂੰ ਅਸੀਂ ਸਿੱਧਾ ਮਤਲਬ ਵੀ ਕਲੈਰੀਫਾਈ ਕਰਨਾ ਚਾਹੁੰਦੇ ਆ। ਸਾਡੀ ਇੱਕੋ ਇੱਕ ਡਿਮਾਂਡ ਇਸ ਮਸਲੇ ਤੇ ਇਹ ਹੈਗੀ ਆ, ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਆ ਇਸ ਸਟੈਪ ਨੂੰ ਵਾਪਸ ਲਵੇ ਵੀ ਇਹਦੇ 'ਚ ਕੋਈ ਸਮਝੌਤਾ ਨਹੀਂ ਹੋਣਾ। ਜੇ ਸਮਝੌਤਾ ਅੱਜ ਕਰਦੇ ਆ ਤੇ ਕੱਲ੍ਹ ਨੂੰ ਇਹ ਪ੍ਰੈਜ਼ੀਡੈਂਟ ਸੈੱਟ ਹੋਊਗਾ ਇੱਥੇ ਵੀ ਸਮਝੌਤੇ ਇੱਦਾਂ ਕੀਤੇ ਜਾਊਗੇ ਵੀ ਇਹਨਾਂ ਕਦੇ ਵੀ ਕਿਸੇ ਦੇ ਮਤਲਬ ਵੀ ਬੰਦੂਕ ਰੱਖ ਕੇ ਸਿਰ ਤੇ ਤੁਸੀਂ ਸਮਝੌਤੇ ਨਹੀਂ ਹੁੰਦੇ। ਉਹ ਡਿਕਟੇਟਰਸ਼ਿਪ ਆ, ਉਹ ਤੁਹਾਡੇ ਨਾਲ ਧੱਕਾ ਹੋ ਰਿਹਾ। ਇੱਥੇ ਵੀ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਅਨਕੰਡੀਸ਼ਨਲ ਯੂਨੀਵਰਸਿਟੀ ਜਿਹੜੀ ਹੈ ਇਹਨੂੰ ਵਾਪਸ ਲਵੇ ਵੀ। ਇਸ ਤੋਂ ਇਲਾਵਾ ਇੱਕ ਹੋਰ ਯੂਨੀਵਰਸਿਟੀ ਨੇ ਸਰਕੂਲਰ ਕੱਢਿਆ ਰਜਿਸਟਰਾਰ ਦੇ ਥਰੂ, ਜਿਹਦੇ 'ਚ ਇਹ ਡਿਕਟੇਟ ਕੀਤਾ ਗਿਆ ਆ ਵੀ ਧਰਨਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਕਿੱਥੇ ਲਾਉਣਾ ਉਹਦੀ ਪਰਮਿਸ਼ਨ ਲਈ ਜਾਵੇ, ਉਹਦੇ 'ਚ ਕਿੰਨੇ ਬੰਦੇ ਸ਼ਾਮਿਲ ਹੋਣੇ ਉਹਦੀ ਪਰਮਿਸ਼ਨ ਲਈ ਜਾਵੇ, ਉਹ ਮਾਰਚ ਕੱਢਣਾ ਉਹਦੀ ਪਰਮਿਸ਼ਨ ਲਈ ਜਾਵੇ। ਈਵਨ ਕਿ ਸਲੋਗਨ ਵੀ ਜਿਹੜੇ ਆ ਉਹ ਵੀ ਡਿਕਟੇਟ ਕੀਤੇ ਗਏ ਆ ਜੀ, NTO ਨਹੀਂ ਹੋਣੇ ਚਾਹੀਦੇ, ਉਹਦੇ 'ਚ ਨਾਮ ਨਹੀਂ ਹੋਣਾ ਚਾਹੀਦਾ। ਜਦ ਕਿ ਅਸੀਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਸਲੋਗਨ ਜਦੋਂ ਵੀ ਅਸੀਂ ਕਦੀ ਲਾਈਦੇ ਆ ਉਹ ਅਹੁਦੇਦਾਰ ਤੇ ਲਾਈਦੇ, ਉਸ ਅਥਾਰਟੀ ਦੇ ਖਿਲਾਫ ਲਾਈ ਆ ਜਿਹਦੀ ਕੈਪੈਸਿਟੀ 'ਚ ਉਹ ਆਰਡਰ ਪਾਸ ਹੋਇਆ। ਨਾਮ ਅਸੀਂ ਪਹਿਲਾਂ ਵੀ ਕਦੀ ਨਹੀਂ ਲਏ। ਈਵਨ ਕਿ ਉਹਦੇ ਤੱਕ ਐਡਾ ਨਾਦਰਸ਼ਾਹੀ ਉਹ ਫਰਮਾਨ ਆ ਵੀ ਉਹਦੇ 'ਚ ਇਹ ਵੀ ਲਿਖਿਆ ਵੀ ਤੁਸੀਂ ਵੋਇਸ ਕਿੰਨੀ ਕੁ ਰੱਖਣੀ ਆ, ਧਰਨਾ ਲਾਉਣਾ ਆਸ-ਪਾਸ ਡਿਸਟਰਬੈਂਸ ਨਾ ਹੋਵੇ ਵੀ
ਵੀ ਬੋਲਿਆਂ ਨੂੰ ਸੁਣਾਉਣ ਵਾਸਤੇ ਤੇ ਧਰਨੇ ਇੱਥੇ ਲਾਏ ਜਾਂਦੇ ਆ। ਜੇ ਉਹਦੀ ਆਵਾਜ਼ ਵੀ ਦੱਬਣੀ ਆ ਤੇ ਫਿਰ ਇੱਥੇ ਧਰਨੇ ਲਾਉਣ ਦਾ ਫਾਇਦਾ ਨਹੀਂ ਆ। ਇਹ ਯੂਨੀਵਰਸਿਟੀ ਸਿੱਧਾ ਲਿਖ ਕੇ ਦੇ ਦੇ ਵੀ ਇਹ ਡੈਮੋਕ੍ਰੈਟਿਕ ਰਾਈਟ 'ਚ ਨਹੀਂ ਹੁੰਦਾ, ਇਹ ਕਨਸਟੀਟਿਊਸ਼ਨ ਵਿੱਚ ਨਹੀਂ ਹੁੰਦਾ। ਔਰ ਇਹ ਸਿਰਫ ਬੱਚਿਆਂ ਲਈ ਨਹੀਂ ਕੱਢਿਆ ਗਿਆ ਆਰਡਰ, ਇਹ ਜਿੰਨੀਆਂ ਇੱਥੇ ਸਟੇਕ ਹੋਲਡਰ ਨੇ, ਇੰਪਲੋਈਜ਼ ਨੇ, ਪੁੱਟਾਂ ਨੇ, ਸਾਰਿਆਂ ਲਈ ਆਇਆ। ਤੇ ਜੇ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਤੇ ਸਿਰਫ ਸਟੂਡੈਂਟਸ ਤੇ ਨਹੀਂ, ਸਾਰੇ ਬੱਚਿਆਂ ਤੇ ਹੋਣਾ ਚਾਹੀਦਾ ਆ। ਸੋ ਇਹ ਯੂਨੀਵਰਸਿਟੀ ਸਾਡੀ ਡਿਮਾਂਡਸ ਤੇ ਵੀ ਗੌਰ ਕਰੇ, ਬੜੀ ਜਸਟ ਲੀਗਲ ਤੌਰ ਤੇ ਵੀ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਬੜੀ ਲੀਗਲ ਤੌਰ ਤੇ ਵੀ ਰਾਈਟ ਡਿਮਾਂਡ ਹੈ, ਜਸਟ ਡਿਮਾਂਡ ਹੈ। ਤੇ ਦੂਜਾ ਇਹ ਜਿਹੜੀ ਆ ਨਾਦਰਸ਼ਾਹੀ ਫਰਮਾਨ ਆ ਵੀ ਜਿਹੜਾ ਬੱਚਿਆਂ ਨਾਲ ਧੱਕਾ ਕੀਤਾ ਜਾ ਰਿਹਾ, ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਹੋਊਗਾ। ਇਹਨੂੰ ਅਨਕੰਡੀਸ਼ਨਲੀ ਜਿਹੜਾ ਵਾਪਸ ਲਿਆ ਜਾਵੇ। ਨੰਬਰ 1 ਤੇ ਨੰਬਰ 2 ਤੁਸੀਂ ਪ੍ਰਧਾਨ ਹੋਇਆ ਸੀ ਉਹ ਕਿੱਥੇ ਆ, ਸਾਰੇ ਮਸਲੇ ਦੀ ਰਾਏ। ਦੇਖੋ ਜਿਹੜਾ ਤੇ ਗੱਲ ਹੈਗਾ ਇਹਦੇ 'ਚ ਦੋ ਨੇ। ਜਿਹੜਾ ਤੇ ਇੱਕ ਆ ਲੇਟੈਸਟ ਆਰਡਰ ਆਇਆ ਆ ਜਿਹਦੇ ਵਿੱਚ ਵੀ ਬੱਚਿਆਂ ਨਾਲ ਧੱਕਾ ਹੋਇਆ, ਇਹਦੇ ਤੇ ਅੱਜ ਪ੍ਰੋਟੈਸਟ ਕਾਲ ਆ ਜਿਹੜੀ ਤੁਸੀਂ ਉਹ ਵੇਖੋ ਪੋਸਟਰ, ਉਹਦੇ 'ਚ ਸਾਰੇ ਜਥੀਆਂ ਬੰਦੀਆਂ ਆ ਰਹੀਆਂ ਨਾ ਐਕਸੈਪਟ ABVP। ਉਹ ਗੱਲ ਕਲੀਅਰ ਇੱਥੇ ਹੈਗੀ ਆ ਵੀ ਸੰਘ ਦਾ BJP ਦਾ ਇੱਥੇ ਜ਼ੋਰ ਆ, ਐਡਮਿਨਿਸਟ੍ਰੇਸ਼ਨ ਹੈਂਡ ਇਨ ਗਲਵ ਚੱਲਦੀ ਹੈ ABVP ਨਾਲ, ਉਹਨਾਂ ਨੇ ਕਿਤੇ ਵੀ ਇੱਥੇ ਸ਼ਾਮਿਲ ਨਹੀਂ ਹੋਣਾ ਹੁੰਦਾ। ਦੂਜੀ ਗੱਲ ਜਿਹੜਾ ਤੁਸੀਂ ਸਾਡੀ ਡਿਮਾਂਡ ਦੀ ਗੱਲ ਕਹਿ ਰਹੇ ਆ, ਉਹਦੇ 'ਚ ਇਸ ਕਰਕੇ ਜਥੇਬੰਦੀਆਂ ਦਾ ਉਹ ਹੈ ਕਿ ਹਰ ਇੱਕ ਦਾ ਵਿਚਾਰ ਦਾ ਵਖਰੇਵਾਂ। ਅਸੀਂ ਤੇ ਉਹਨਾਂ ਨੂੰ ਇਨਵੀਟੇਸ਼ਨ ਵੀ ਦਿੱਤਾ ਹੋਇਆ ਵੀ ਇਸ 'ਤੇ ਤੁਸੀਂ ਡਾਇਲੋਗ ਰੱਖ ਸਕਦੇ ਆ, ਆਪਾਂ ਇਹਦੇ 'ਤੇ ਡਿਸਕਸ਼ਨ ਰੱਖ ਸਕਦੇ ਆ। ਪਰ ਜੇ ਕੋਈ ਬੰਦਾ ਇੱਥੇ ਆਵੇ, ਮਤਲਬ ਪੰਜਾਬ ਦੇ ਉਹਦੇ ਤੋਂ ਚੁਣ ਕੇ ਆਉਂਦਾ ਆ, ਪੰਜਾਬ ਦੇ ਉਹਦੇ ਧਰਤੀ 'ਤੇ, ਯੂਨੀਵਰਸਿਟੀ ਪੰਜਾਬ ਦੀ ਧਰਤੀ 'ਤੇ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਹ ਸ਼ਹਿਰ ਵੀ ਉਹ ਉਜਾੜ ਕੇ ਵਸਾਇਆ ਗਿਆ ਤੇ ਯੂਨੀਵਰਸਿਟੀ ਵੀ ਉਹਨਾਂ ਨੇ, ਤੇ ਯੂਨੀਵਰਸਿਟੀ ਵੀ ਜਿਹੜੀ ਸਿੱਖ ਸਰਦਾਰਾਂ ਵੱਲੋਂ 1900 ਮਤਲਬ ਲਾਹੌਰ ਦੇ ਵਿੱਚ ਸ਼ੁਰੂ ਕੀਤੀ ਸੀਗੀ 18 ਵੀ ਇਹਦੇ ਇਸ ਕਰਕੇ ਅਸੀਂ ਹਿਸਟੋਰੀਕਲੀ ਇਹਦੇ 'ਤੇ ਦਾਅਵਾ ਰੱਖਦੇ ਹਾਂ। ਹੁਣ ਕੱਲ੍ਹ ਦੇ ਬੱਚੇ ਬਾਹਰੋਂ ਆਣ ਕੇ ਜਾਂ ਬੰਦੇ ਬਾਹਰੋਂ ਆਣ ਕੇ ਜਿਨ੍ਹਾਂ ਨੂੰ ਫੈਸਿਲੀਟੇਟ ਇੱਥੇ ਕੀਤਾ ਜਾ ਰਿਹਾ, ਜਿਹੜੇ ਇੱਥੋਂ ਦੇ ਜਾਏ ਨਹੀਂ ਹੈਗੇ, ਔਰ ਉਹਨਾਂ ਨੇ ਤਾਂ ਇਹ ਗੱਲ ਕਹਿਣੀ ਆ। ਹੁਣ ਉਹਦੇ 'ਚ ਸਿਰਫ ਇੱਕ ਗੱਲ ਇਹ ਨਹੀਂ ਹੈ ਵੀ ਬਾਹਰੋਂ ਬੰਦੇ ਆਏ ਉਹਨਾਂ ਦਾ ਮੋਰਲ ਤੌਰ 'ਤੇ, ਇਖਲਾਕੀ ਤੌਰ 'ਤੇ ਇਹਦੇ ਨਾਲ ਰਿਲੇਟ ਕਰਦੇ। ਦੂਜੀ ਗੱਲ ਇਹ ਆ ਵੀ ਟੀਚਰਸ ਜਿਹੜੇ ਆ ਵੀ ਬਾਹਲੇ ਬੰਦਿਆਂ ਦਾ ਇੱਥੇ ਜਿਹੜਾ ਆਪਣਾ ਨਿੱਜ ਵੀ ਹੈਗਾ। ਹੁਣ ਟੀਚਰ ਇੱਥੋਂ ਦਾ ਪੰਜਾਬ ਦਾ ਯੂਨੀਵਰਸਿਟੀ ਆ, ਇੱਥੋਂ ਦਾ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਇੱਥੋਂ ਦਾ ਸਾਰਾ ਕਰ ਕਰਾ ਕੇ ਉਹ ਅੱਜ ਇਹਦੇ ਐਂਟੀ ਕਿਉਂ ਭੁਗਤ ਰਹੇ ਆ ਕਿ ਸਿਰਫ ਉਹਨਾਂ ਦੀ ਉਮਰ ਜਿਹੜੀ ਆ 60 ਤੋਂ 65 ਸਾਲ ਹੋ ਜੇ। ਵੀ ਸਿਰਫ ਇੱਕ ਉਹਨਾਂ ਦੀ ਸੈਂਟਰਲਾਈਜ਼ ਕਰਨ ਦਾ ਕੀ ਇੱਕ ਕਾਰਨ ਆ ਵੀ ਸਾਡੀ ਤਨਖਾਹ ਜਿਹੜੀ ਉਹ ਵੱਧ ਜੂਗਾ। ਉਹਦੇ 'ਤੇ ਆਪਣਾ ਮੋਰਲ ਤੌਰ 'ਤੇ, ਇਖਲਾਕੀ ਤੌਰ 'ਤੇ ਆਪਣੇ ਆਪ ਨਾਲ ਜਾਂ ਯੂਨੀਵਰਸਿਟੀ ਨਾਲ ਧਰੋਕ ਮਾ ਕੇ ਜਾਂ ਸਰਕਾਰ ਨਾਲ, ਪੰਜਾਬ ਨਾਲ, ਜਿਹਨੂੰ ਇਨ ਲਾਰਜਰ ਕੰਟੈਕਸਟ ਧਰੋਕ ਮਾ ਕੇ ਸਿਰਫ ਆਪਣਾ ਨਿੱਜ ਜਿਹੜਾ ਵੇਖ ਰਹੇ ਆ। ਪੰਜਾਬ ਸਰਕਾਰ ਦਾ ਲੋਕਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਫਿਰ ਉਹ ਕਿਉਂ ਨਹੀਂ ਜਿਹੜੇ ਸੈਲਰੀ ਹਾਲਾਤ ਸਾਡਾ ਲਗਾਤਾਰ ਮਤਲਬ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਨਾਲ ਹੈ ਨਾ ਸਾਡਾ ਲਗਾਤਾਰ ਰਾਬਤਾ ਇਸ ਗੱਲ 'ਤੇ ਹੋ ਰਿਹਾ। ਤੇ ਜਿਹੜੀ ਗੱਲ ਵੀ ਸਾਡੀ ਨੈਗੋਸ਼ੀਏਸ਼ਨ ਵੀ ਇਸ ਟਾਈਮ ਯੂਨੀਵਰਸਿਟੀ ਨਾਲ ਚੱਲ ਰਹੀ ਆ, ਕਿਉਂਕਿ ਯੂਨੀਵਰਸਿਟੀ ਬੱਚਿਆਂ ਨੂੰ ਮਤਲਬ ਇੱਕ ਸਬਸਟੈਂਸ਼ੀਅਲ ਗਰਾਊਂਡ ਦੇਣ ਦੀ ਬਜਾਏ ਗੋਲ ਜੇ ਅਸੀਂ ਪੋਜ਼ਿਟਿਵ ਅਸ਼ੋਰੈਂਸ ਦਿੰਦੇ, ਅਸੀਂ ਤੁਹਾਡੇ ਨਾਲ ਆ ਕਹਿ ਕੇ ਵਰਬਲੀ ਬੱਚਿਆਂ ਨੂੰ ਘੁਮਾ ਰਹੀ ਪਿਛਲੇ 20 ਦਿਨਾਂ ਤੋਂ, ਔਰ ਪਿੱਛੋਂ ਦੀ ਇਹ ਐਕਸ਼ਨ ਲੈ ਰਹੀ ਆ। ਸੋ ਅਸੀਂ ਸਾਡੀ ਜਿਹੜੀ ਮਤਲਬ ਨੈਗੋਸ਼ੀਏਸ਼ਨ 'ਤੇ ਵੀ ਐਂਡ ਜਿੱਥੇ ਖਤਮ ਹੋਈ ਹੈ ਉਹਦੇ 'ਚ ਵੀ ਅਸੀਂ ਇਹ ਕਿਹਾ ਸੀਗਾ ਵੀ ਪੰਜਾਬ ਗੌਰਮੈਂਟ ਨੂੰ ਵੀ ਇਹਦੇ 'ਚ ਧਿਰ ਬਣਾਇਆ ਜਾਵੇ। ਉਹ ਸਰਦਾਰ ਮਤਲਬ ਕੁਲਤਾਰ ਸਿੰਘ ਸੰਧਵਾ ਨਾਲ ਸਾਡੀ ਪਰਸਨਲ ਤੌਰ 'ਤੇ ਇਹ ਗੱਲ ਹੋਈ, ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ 2 ਜਿਹੜੇ ਪੰਜਾਬ ਦੇ MLA ਆ, ਜਿਹੜੇ ਰਿਪਰੈਜ਼ੈਂਟੇਟਿਵ ਹੁੰਦੇ ਆ ਸੈਨੇਟ 'ਚ ਇਹਦੇ, ਵੀ ਉਹਨਾਂ ਦੀ ਮੈਂ ਡਿਊਟੀ ਲਾ ਦਿੰਦਾ ਆ ਵੀ ਜੇ ਉਹ ਉੱਥੇ ਯੂਨੀਵਰਸਿਟੀ ਆਵੇ। ਪਰ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਇਸ ਗੱਲ 'ਤੇ ਨਹੀਂ ਆ ਰਹੀ ਕਿ ਪੰਜਾਬ ਨੂੰ ਇੱਥੇ ਧਿਰ ਬਣਾਇਆ ਜਾਵੇ। ਉਹਦਾ ਵੱਡਾ ਕਾਰਨ ਆ ਉਹਨਾਂ ਨੂੰ ਇਹ ਆ ਕਿ ਹਾਂ ਕੱਲ੍ਹ ਨੂੰ ਬੱਚਿਆਂ ਨੂੰ ਤਾਂ ਅਸੀਂ ਧੋਖਾ ਦੇ ਸਕਦੇ ਹਾਂ, ਤੇ ਪੰਜਾਬ ਸਰਕਾਰ ਨੂੰ ਫਿਰ ਇਹ ਧੋਖਾ ਦੇਣਾ ਇਹ ਮਤਲਬ ਮੋਰਲ ਤੌਰ 'ਤੇ ਵੀ ਗਲਤ ਆ। ਕਿਉਂਕਿ ਇੱਕ ਤਾਂ ਯੂਨੀਵਰਸਿਟੀ ਇਸ ਟਾਈਮ ਪੰਜਾਬ ਸਰਕਾਰ ਤੋਂ ਪੂਰਾ ਫੰਡ ਵੀ ਲੈ ਰਹੀ ਆ। ਪੰਜਾਬ ਸਰਕਾਰ ਉਹ ਐਕਸ਼ਨ ਤਾਂ ਲੈ ਸਕਦੀ ਹੈ ਨਾ, ਕਿਉਂਕਿ ਜੇਕਰ ਪੰਜਾਬ ਦੇ ਸਰਵਿਸ ਰੂਲ ਨਹੀਂ ਮੰਨਦੀ ਯੂਨੀਵਰਸਿਟੀ ਤੇ ਫੰਡ ਲੈ ਰਹੀ ਹੈ ਫਿਰ ਘਰ ਕੀ। ਅਸੀਂ ਇਹ ਗੱਲ ਰੱਖੀ ਹੋਈ ਹੈ ਸਰਕਾਰ ਦੇ ਅੱਗੇ, ਤੇ ਸਰਕਾਰ ਨੂੰ ਮਤਲਬ ਸੁਣਨੀ ਚਾਹੀਦੀ ਹੈ ਗੱਲ। ਅਸੀਂ ਤੇ ਬਾਰ-ਬਾਰ ਹਰ ਇੱਕ ਪਲੇਟਫਾਰਮ 'ਤੇ ਇਹ ਗੱਲ ਕਰ ਰਹੇ ਹਾਂ ਵੀ ਜਦੋਂ ਤੁਸੀਂ ਫੰਡ ਵੀ ਪੂਰਾ ਦੇ ਰਹੇ ਹੋ, ਬਿਲਕੁਲ ਫੇਲੀਅਰ ਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਹਾਂ ਵੀ ਸਰਕਾਰਾਂ ਤੋਂ ਅਸੀਂ ਬਹੁਤੀ ਉਮੀਦ ਨਹੀਂ ਰੱਖਦੇ, ਭਾਵੇਂ ਪ੍ਰੈਸ਼ਰਾਈਜ਼ ਅਸੀਂ ਕਰ ਰਹੇ ਹਾਂ। ਇਹ ਉਹੀ ਸਰਕਾਰਾਂ ਨੇ ਕਿਸੇ ਟਾਈਮ ਜਿਨ੍ਹਾਂ ਨੇ NOC ਲਿਖ ਕੇ ਦੇ ਦਿੱਤੀ ਸੀਗੀ ਜੀ ਸਾਡੇ ਕੋਲ ਫੰਡ ਨਹੀਂ ਦਿੱਤਾ ਜਾਂਦਾ, ਤੁਸੀਂ ਇਹਨੂੰ ਸੈਂਟਰਲਾਈਜ਼ ਕਰ ਲਓ। ਜੇ ਸਿਰਫ ਯੂਨੀਵਰਸਿਟੀ ਇਕੱਲਾ ਸੈਂਟਰ ਨਹੀਂ ਇਹਦੇ 'ਚ ਜ਼ਿੰਮੇਦਾਰ, ਜਿਹੜੇ ਅਹੁਦੇਦਾਰ ਆਏ ਅਸੀਂ ਬਾਰ-ਬਾਰ ਕਹਿੰਦੇ ਹੁੰਦੇ ਹਾਂ, ਜਿਹੜੇ ਪੰਜਾਬ ਦੇ ਅਹੁਦੇਦਾਰ ਇੱਥੇ ਬੈਠੇ ਉਹਨਾਂ ਨੇ ਵੀ ਇਹਨਾਂ ਨੂੰ ਵੇਚਿਆ, ਤੇ ਜਿਹੜੇ ਇੱਥੇ ਖੈਰ ਖਵਾ ਬੰਦੇ ਸੀ ਯੂਨੀਵਰਸਿਟੀਆਂ ਦੇ, ਜਿਹੜੇ ਕਹਿਣ ਨੂੰ ਤਾਂ ਪੰਜਾਬ ਤੋਂ ਜਾਏ ਸੀਗੇ, ਪੰਜਾਬ ਤੋਂ ਆਏ ਸੀ, ਉਹਨਾਂ ਨੇ ਵੀ ਇੱਥੋਂ ਦਾ ਖਾਧਾ ਤੇ ਜ਼ਰੂਰ, ਪਰ ਉਹਨਾਂ ਨੇ ਯੂਨੀਵਰਸਿਟੀ ਨੂੰ ਵੇਚਿਆ। ਜਦੋਂ ਅੱਜ ਵੀ ਵਾਈਸ ਚਾਂਸਲਰ ਪੰਜਾਬ ਤੋਂ ਬਿਲੋਂਗ ਕਰਦੇ ਨੇ ਜਿਹੜੇ ਇੱਥੇ ਦੇ ਹੈਗੇ ਨੇ, ਪਰ ਉਹਨਾਂ ਦੇ ਜਿੰਨੇ ਵੀ ਫਰਮਾਨ ਆ ਰਹੇ ਨੇ ਉਹ ਸੰਘ ਦੇ ਅਧੀਨ ਆ ਰਹੇ ਨੇ ਤੇ ਐਂਟੀ ਪੰਜਾਬ ਆ ਰਹੇ ਨੇ। ਪਿਛਲੇ ਦਿਨਾਂ ਤੋਂ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ, ਦੂਜੀਆਂ ਜਥੇਬੰਦੀਆਂ
ਇੱਕ ਵੇਖੋ ਇਹਦੇ 'ਚ ਅਸੀਂ ਇਹਨੂੰ ਜੇ ਲਾਰਜਰ ਕੰਟੈਕਸਟ 'ਚ ਵੇਖੀਏ ਅਸੀਂ ਇਹਨੂੰ ਮੰਨਦੇ ਹਾਂ ਵੀ ਇਹ ਸਿਰਫ ਜਿਹੜੀ ਇਹ ਸਾਡੇ ਵਿਰੁੱਧ ਉਹ ਕੀਤਾ ਜਾ ਰਿਹਾ ਰਿਪਰੈਸ਼ਨ ਕੀਤਾ ਜਾ ਰਿਹਾ ਇਹ ਸਿਰਫ ਇੱਕ ਜਥੇਬੰਦੀ ਦੀ ਨਹੀਂ ਉਹਨਾਂ ਦੀ ਆਈਡੀਓਲੋਜੀਕਲ ਲੈਵਲ ਤੇ ਵੀ ਸਾਡੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ ਉਹਦੇ 'ਚ ਤੁਹਾਨੂੰ ਮੈਂ ਮਤਲਬ ਜਾਣਕਾਰੀ ਦੇਣਾ ਚਾਹਾਂਗਾ। ਪਿਛਲੇ ਪ੍ਰੋਟੈਸਟ ਤੇ ਵੀ ਅਸੀਂ ਗੱਲ ਕੀਤੀ ਸੀ ਜਦੋਂ ਜਥੇਬੰਦੀ ਸੱਥ ਕਾਲ ਦਿੰਦੀ ਆ ਤੇ ਗੁਰਦੁਆਰਾ ਸਾਹਿਬ ਦੇ ਗੇਟ ਵੀ ਬੰਦ ਕਰ ਦਿੱਤੇ ਜਾਂਦੇ ਨੇ। ਉਹਦੀ ਵੀਡੀਓ ਵੀ ਅਸੀਂ ਤੁਹਾਨੂੰ ਨਸ਼ਰ ਕਰਾਂਗੇ ਇਹਦੇ ਨਾਲ ਭਾਵੇਂ ਲਾ ਦਿਓ ਪੈਰਲਲ ਮਤਲਬ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਤਾਲੇ ਲੱਗੇ ਹੋਏ ਨੇ ਤੇ ਬਕਾਇਦਾ ਉੱਥੇ ਪੁਲਿਸ ਖੜੀ ਹੋਈ ਆ ਵੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਤੇ ਮਤਲਬ ਸਾਂਝਾ ਸਾਰਿਆਂ ਦਾ ਸਾਂਝਾ ਆ ਗੁਰਦੁਆਰੇ ਦੇ ਮਤਲਬ ਦਰਵਾਜ਼ੇ ਜਿਹੜੇ ਸਾਰੇ ਉਹਦੇ ਵਾਸਤੇ ਖੁੱਲੇ ਆ 24 ਘੰਟੇ ਖੁੱਲੇ ਹੁੰਦੇ ਜਦੋਂ ਮਰਜ਼ੀ ਕੋਈ ਜਾ ਕੇ ਦਰਸ਼ਨ ਦੀਦਾਰੇ ਪਰ ਕਿਸੇ ਇਸ ਕਰਕੇ ਕਿਸੇ ਇੱਕ ਸਪੈਸੀਫਿਕ ਉਹਦੇ ਕਰਕੇ ਵੀ ਜਿਵੇਂ ਹੁਣ ਸੱਥ ਦਾ ਧਰਨਾ ਇੱਥੇ ਲੱਗਾ ਹੋਇਆ ਉਦੋਂ ਇਹ ਬੰਦ ਕੀਤੇ ਜਾਂਦੇ ਆ। ਔਰ ਦੂਜਾ ਗੱਲ ਅਸੀਂ ਵੇਖੋ ਕਿਸੇ ਧਰਮ ਦਾ ਕਿਸੇ ਜਾਤ ਦਾ ਪਾਤ ਦਾ ਕ੍ਰੀਡ ਦਾ ਅਸੀਂ ਕੋਈ ਫਰਕ ਨਹੀਂ ਕਰਦੇ ਪਰ ਐਡਮਿਨਿਸਟ੍ਰੇਸ਼ਨ ਜਿਹੜੀ ਆ ਫਰਕ ਕਰ ਰਹੀ ਉਹਦਾ ਸਬੂਤ ਹੈਗਾ ਵੀ ਨਾਲ ਗੁਰਦੁਆਰਾ ਸਾਹਿਬ ਦੇ ਮੰਦਿਰ ਵੀ ਹੈਗੇ ਉਹਦੇ ਗੇਟ ਵੀ ਖੁੱਲੇ ਹੋਏ ਨੇ ਔਰ ਉੱਥੇ ਕੋਈ ਪੁਲਿਸ ਵੀ ਤਾਇਨਾਤ ਨਹੀਂ ਹੈਗੀ ਆ। ਉਹ ਤੁਹਾਨੂੰ ਵੀਡੀਓ ਵੀ ਹਾਂਜੀ ਅੱਜ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਇਹ ਕਾਲ ਦਿੱਤੀ ਹੋਈ ਆ ਜਿਹੜੀ ਆ ਵਧੀਕੀ ਹੋਈ ਆ ਇਹਦੇ 'ਚ ਸਾਰੀਆਂ ਜਥੇਬੰਦੀਆਂ ਨੇ ਲਗਭਗ 12 ਦੇ ਕਰੀਬ ਜਥੇਬੰਦੀਆਂ ਨੇ ਯੂਨੀਵਰਸਿਟੀ ਦੀ ਕੋਈ ਇੱਕ ਸਿਰਫ ABVP ਨੂੰ ਛੱਡ ਕੇ ਸੰਘ ਦੀ ਜਿਹੜੀ ਇੱਥੇ ਉਹ ਹੈਗੀ ਸਟੂਡੈਂਟ ਵਿੰਗ ਹੈਗਾ ਉਹਨੂੰ ਛੱਡ ਕੇ ਸਾਰੀ ਜਥੇਬੰਦੀਆਂ ਨੇ ਇਸ ਫੈਸਲੇ ਦਾ ਜਿਹੜਾ ਵਿਰੋਧ ਕੀਤਾ ਆ ਤੇ ਸਾਡੇ ਹਮਾਇਤ 'ਚ ਅੱਜ ਉੱਥੇ ਖੜੇ ਨੇ। ਜਿਹੜਾ ਪ੍ਰੋਟੈਸਟ ਚੱਲ ਰਿਹਾ ਆ ਅੱਜ ਜਿਹੜੀ ਕਾਲ ਆ ਉਹ ਪ੍ਰੋਟੈਸਟ ਨੂੰ ਲੈ ਕੇ ਨਹੀਂ ਆ ਅੱਜ ਦੀ ਕਾਲ ਇਹਦੇ ਪ੍ਰੋਟੈਸਟ ਚੱਲ ਰਿਹਾ ਉਹ ਰਿਜ਼ਰਵੇਸ਼ਨ ਨੂੰ ਲੈ ਕੇ ਚੱਲ ਰਿਹਾ। ਇਹ ਬੜੀ ਝੂਠੀ ਗੱਲ ਆ। ਦੇਖੋ ਇਸ ਗੱਲ ਤੇ ਅਸੀਂ ਪਹਿਲਾਂ ਵੀ ਕਲੈਰੀਫਿਕੇਸ਼ਨ ਦਿੱਤੀ ਸੀਗੀ ਵੀ ਜਿਹੜੀ ਇੱਥੇ ਭਰਤੀ ਅੱਜ ਹੋ ਰਹੀ ਆ ਉਹ 12 ਸਾਲਾਂ ਬਾਅਦ ਹੋ ਰਹੀ ਹੈ ਇੱਕ ਦਹਾਕੇ ਤੋਂ ਉੱਪਰ ਦੇ ਬਾਅਦ ਹੋ ਰਹੀ ਆ ਔਰ ਜਿੱਦਣ ਇਹ ਭਰਤੀ ਹੋਣ ਜਾ ਰਹੀ ਆ ਉਸ ਦਿਨ ਸੱਤ ਉੱਥੇ ਤੇ ਬੈਠੀ ਆ। ਅੱਜ ਜੇ ਸਾਡਾ ਸਟੈਂਡ ਵੀ ਹੈ ਤੇ ਅਸੀਂ ਇਹ ਕਹਿ ਰਹੇ ਹਾਂ ਵੀ ਪਹਿਲਾਂ ਉਸ ਰਿਜ਼ਰਵੇਸ਼ਨ ਪੋਲਿਸੀ ਨੂੰ ਲਾਗੂ ਕੀਤਾ ਜਾਵੇ ਉਸ ਤੋਂ ਬਾਅਦ ਇਹ ਇੰਟਰਵਿਊ ਜਿਹੜੇ ਕੰਡਕਟ ਕੀਤੇ ਜਾਣ ਵੀ ਮਤਲਬ ਜੇ ਅੱਜ ਅਸੀਂ ਉਹ ਖੜ ਰਹੇ ਹਾਂ ਜਾਂ ਤੇ ਧੱਕਾ ਹੋ ਜਾਂਦਾ ਤੇ ਅਸੀਂ ਸਾਇਲੈਂਟ ਹੁੰਦੇ ਫਿਰ ਤੇ ਅਸੀਂ ਦੋਸ਼ੀ ਹੁੰਦੇ ਪਰ ਅਸੀਂ ਉਸ ਤਬਕੇ ਦੇ 12 ਸਾਲ ਵੀ ਬਚਾ ਰਹੇ ਹਾਂ ਮਤਲਬ ਉਸ 12 ਸਾਲ ਦੀ ਵੋਇਸ ਬਣ ਕੇ ਅੱਜ ਖੜੇ ਹਾਂ ਵੀ ਇਹ ਧੱਕਾ ਨਹੀਂ ਹੋਣ ਦਿੱਤਾ। ਈਵਨ ਕਿ ਯੂਨੀਵਰਸਿਟੀ ਵੱਲੋਂ ਸਾਨੂੰ ਇਹ ਅਸ਼ੋਰੈਂਸ ਦਿੱਤੀ ਜਾ ਰਹੀ ਆ ਵੀ ਤੁਸੀਂ ਇਹ ਭਰਤੀਆਂ ਜਾਣ ਲੈਣ ਦਿਓ ਕਿਉਂਕਿ ਇੰਟਰਵਿਊ ਹੋ ਚੁੱਕੇ ਐਡਵਰਟੀਜ਼ਮੈਂਟ ਹੋ ਚੁੱਕੀ ਆ ਕੈਂਡੀਡੇਟਸ ਨੂੰ ਕਾਲ ਲੈਟਰ ਜਾ ਚੁੱਕੇ ਆ। ਅਗਲੀ ਵਾਰ ਜਿਹੜਾ ਆਪਾਂ ਇਹਦੇ ਤੇ ਉਹ ਕਰ ਲਾਂਗੇ ਰਿਜ਼ਰਵੇਸ਼ਨ ਜਿਹੜੀ ਆ ਉਹ ਇੰਪਲੀਮੈਂਟ ਕਰ ਦਾਂਗੇ ਇਸ ਭਰਤੀਆਂ ਨੂੰ ਰੱਖਣ ਦਿਓ ਪਰ ਉਸ ਕਰਕੇ ਸਾਨੂੰ ਰਿਪਰੈਸ਼ਨ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਦੇਖੋ ਅੱਜ ਸਾਡੇ ਤੇ ਕੀ ਐਕਸ਼ਨ ਹੋ ਰਿਹਾ। ਮੈਂ ਰਿਸਰਚ ਸਕਾਲਰ ਆ ਬਾਇਓਫਿਜ਼ਿਕਸ ਡਿਪਾਰਟਮੈਂਟ ਦਾ ਫੈਗ ਐਂਡ ਤੇ ਮੇਰੀ PhD ਆ ਪਰ ਅਸੀਂ ਇਹ ਝੱਲਣ ਨੂੰ ਤਿਆਰ ਬੈਠੇ ਹੋਏ ਆ ਉਸ ਕਮਿਊਨਿਟੀਆਂ ਕਰਕੇ ਬੈਠੇ ਹੋਏ ਆ। ਇਹਦੇ 'ਚ ਸਾਡਾ ਕਿਸੇ ਬੰਦੇ ਦਾ ਕੋਈ ਨਿੱਜ ਨਹੀਂ ਹੈਗਾ ਨਾ ਜਥੇਬੰਦੀ ਦਾ ਇਹਦੇ 'ਚ ਕੋਈ ਨਿੱਜ ਹੈਗਾ ਨਾ ਇਹਦੇ 'ਤੇ ਸਾਨੂੰ ਕੋਈ ਪੋਲੀਟੀਕਲ ਉਹ ਮਿਲਣਾ। ਇੱਕ ਜਿਹੜਾ ਹੁਣ ਪਿਛਲੇ 2 ਦਿਨ ਪਹਿਲਾਂ ਪ੍ਰੋਟੈਸਟ ਹੋਇਆ ਪੁਲਿਸ ਤੋਂ ਫੜ ਕੇ ਲੈ ਗਈ ਹੈ ਨਾ ਤੁਸੀਂ ਉਹਦੇ ਵਿੱਚ ਸੀਗੇ ਬਾਕੀ ਜਥੇਬੰਦੀਆਂ ਜਿਹੜੀਆਂ ਸਪੋਰਟ ਦੇ ਵਾਸਤੇ ਖੜਦੀਆਂ ਨਾਲ ਉਹ ਸਾਰੇ ਜਦੋਂ ਦੇਖਿਆ ਵੀ ਚਾਰ ਬੰਦੇ ਪੁਲਿਸ ਨੇ ਬਿਠਾ ਲਏ ਸਾਰੇ ਇੱਕਦਮ ਸ਼ਾਂਤ ਹੋ ਗਏ ਤੇ ਕਿਆ ਮਤਲਬ ਇਹਨੂੰ ਆਪਾਂ ਸਮਰਥਨ ਜਾਂ ਸਹਿਯੋਗ ਮੰਨਦੇ ਆ ਇਹਨਾਂ ਨੂੰ ਡਟਣਾ ਚਾਹੀਦਾ ਸੀਗਾ। ਇਹ ਤਾਂ ਵੇਖੋ ਇਹ ਇਸ ਗੱਲ ਦੀ ਤੁਸੀਂ ਲੱਗ ਰਿਹਾ ਸੀ ਜਿਵੇਂ ਨਾ ਪਹਿਲਾ ਪਲਾਨ ਕੀ ਪਲਾਨ ਹੈ ਕਿ ਵੀ ਉਹ ਪੁਲਿਸ ਖੜੀ ਹੈ ਤੁਸੀਂ ਆ ਰਹੇ ਹੋ ਅੰਦਰ DSW ਉਹ ਵੀ ਖੜੇ ਸੀਗੇ ਨਾ ਤੇ ਉਹ ਬਾਹਰੋਂ ਆਏ ਤੇ ਪੁਲਿਸ ਨੇ ਚਾਰ ਬੰਦੇ ਚੱਕੇ ਉਸ ਦੂਜੇ ਬੰਦੇ ਸਾਰੇ ਪਾਸੇ ਹੋ ਕੇ ਖੜ ਗਏ ਤੇ ਤੁਹਾਨੂੰ ਲੈ ਕੇ ਚਲੋ ਜੀ। ਨਹੀਂ ਇਹਦੇ 'ਚ ਵੇਖੋ ਪ੍ਰੀ ਪਲਾਨਡ ਵਾਲਾ ਕੋਈ ਸਾਥ ਕੋਈ ਆਰਗੇਨਾਈਜੇਸ਼ਨ ਇਦਾਂ ਦੀ ਨਹੀਂ ਸਾਡਾ ਕੋਈ ਹਾਂਜੀ ਉਹ ਸਾਰੀਆਂ ਜਥੇਬੰਦੀਆਂ ਤੁਹਾਡੇ ਇੰਪਲੀਮੈਂਟ ਹੈ ਜਾਂ ਕਿਵੇਂ? ਦੇਖੋ ਪਹਿਲੀ ਗੱਲ ਦਾ ਤੁਹਾਡੀ ਦਾ ਜਵਾਬ ਦਿੰਨੇ ਆ ਜਿਸ ਦਿਨ ਅਸੀਂ ਉਹਦਾ ਪੋਸਟਰ ਰਿਲੀਜ਼ ਕੀਤਾ ਸੀ ਨਾ ਉਸ ਦਿਨ ਸਾਨੂੰ ਬੜੀਆਂ ਜਥੇਬੰਦੀਆਂ ਨੇ ਹਾਮੀ ਭਰੀ ਸੀਗੀ ਕਿ ਅਸੀਂ ਆਵਾਂਗੇ। ਉਸ ਤੋਂ ਬਾਅਦ DSW ਵੂਮਨ ਜਿਹੜੇ ਇੱਥੇ ਵੀ ਜਿਨ੍ਹਾਂ ਦੀ ਕੋਈ ਜੂਰਿਡਿਕਸ਼ਨ ਨਹੀਂ ਬਣਦੀ ਹੈ ਕਿ ਪਾਲਿਸੀ ਮੇਕਿੰਗ ਦਾ ਮੁੱਦਾ ਵੈਸੇ ਵੀ DSW ਸਟੂਡੈਂਟਸ ਕਰਕੇ ਇਨਵੋਲਵ ਤੇ ਹੁੰਦਾ ਆ। ਗਰਲਸ ਜਿਹੜੇ ਵੂਮਨ ਹੈਗੇ ਨੇ DSW ਵੂਮਨ ਉਹਨਾਂ ਦਾ ਮਸਲਾ ਹੁੰਦਾ ਕਿ ਕੁੜੀਆਂ ਦੇ ਰਿਲੇਟਿਡ ਜੋ ਵੀ ਹੋਸਟਲ ਦਾ ਉਹ ਹੈਗਾ ਪਰ ਉਹਨਾਂ ਨੇ ਬਕਾਇਦਾ ਸਪੈਸ਼ਲ ਇਸ ਮਸਲੇ 'ਚ ਇੰਟਰਵੀਨ ਕਰਕੇ ਉਸ ਦਿਨ ਹਰ ਇੱਕ ਬੰਦੇ ਨੂੰ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਸੀ ਉਹਨਾਂ ਦੇ ਜਿੰਨੇ ਵੀ ਮੇਨ ਲੀਡਰ ਉਹਨਾਂ ਨੂੰ ਪਰਸਨਲੀ ਫੋਨ ਕੀਤਾ। ਉਹਨਾਂ ਦੇ ਪਿੱਛੋਂ ਕੋਈ ਸੈਨੇਟਰ ਵੀ ਆ ਜਿਹੜੇ ਉਹਨਾਂ ਨੂੰ ਹਮਾਇਤ ਕਰਦੇ ਉਹਨਾਂ ਤੱਕ ਫੋਨ ਕੀਤੇ ਗਏ ਵੀ ਇਹਨਾਂ ਨੂੰ ਰੋਕਿਆ ਜਾਵੇ। ਹੁਣ ਪਹਿਲੇ ਬੰਦੇ ਅੱਧੇ ਬੰਦੇ ਤੇ ਉੱਥੇ ਉਸ ਰਿਪਰੈਸ਼ਨ ਤੋਂ ਹੀ ਡਰ ਗਏ ਜੀ ਹਾਂਜੀ ਜੀ ਅਥਾਰਟੀ ਦਾ ਫੋਨ ਆਉਣ ਡਿਆ ਨਹੀਂ ਆਉਣ ਡਿਆ। ਉਸ ਤੋਂ ਬਾਅਦ ਜਿਨ੍ਹਾਂ ਨੇ ਇੰਨੀ ਕੁ ਦਲੇਰੀ ਵੀ ਵਿਖਾਈ ਵੀ ਹਾਂਜੀ ਜੀ ਅਸੀਂ ਤੁਹਾਡੇ ਨਾਲ ਚੱਲਦੇ ਹਾਂ ਉੱਥੇ ਉਹਨਾਂ ਨੇ ਵੇਖੋ ਸਮਰਥਨ ਇੱਕ ਹੁੰਦਾ ਇੱਕ ਤੇ ਹੁੰਦਾ ਕੋਜ਼ਲੀ ਬੰਦੇ ਲੜ ਰਹੇ ਇੱਕ ਸਾਨੂੰ ਸਮਰਥਨ ਤੁਹਾਨੂੰ ਬਾਹਰੋਂ ਸਮਰਥਨ ਮਿਲ ਰਿਹਾ
ਉਹ ਹੁਣ ਤੁਸੀਂ ਇਹ ਕਹਿ ਲਓ ਵੀ ਉਹ ਸਮਰਥਨ ਫਿਰ ਬਾਹਰੋਂ ਹੀ ਆ ਸਾਨੂੰ ਵੀ ਅਸੀਂ ਜਿੱਦਣ ਪਹਿਲੇ ਦਿਨ ਤੇ ਬੈਠੇ ਹਾਂ ਅਸੀਂ ਲਗਾਤਾਰ ਜਥੇਬੰਦੀਆਂ ਨਾਲ ਰਾਬਤਾ ਕੀਤਾ ਵੀ ਇਹਦੇ ਤੇ ਆਓ ਵੀ ਆਪਾਂ ਜੁਆਇੰਟ ਪ੍ਰੋਟੈਸਟ ਕਰੀਏ ਵੀ ਅੱਜ ਵੀ ਭਾਵੇਂ ਇਸ ਗੱਲ ਤੇ ਜੁਆਇੰਟ ਹੋ ਰਹੇ ਪੰਜਾਬ ਵਾਲੀ ਕੋਲ ਵੀ ਉਸ ਦਿਨ ਜੁਆਇੰਟ ਹੀਗੀ ਉਹਦੇ 'ਚ ਇਸੇ ਕਰਕੇ ਦੇ ਰਹੇ ਹਾਂ ਵੀ ਸਪੇਸ ਇਹ ਓਪਨ ਆ ਸਾਰੇ ਬੰਦੇ ਜੁਆਇੰਟ ਹੋ ਕੇ ਇਸ ਮਸਲੇ ਤੇ ਲੜੀਏ ਵੀ ਪਰ ਨਹੀਂ ਕੋਈ ਬੰਦੇ ਨਿੱਜ ਤੋਂ ਕੋਈ ਉੱਠਣਾ ਚਾਹੁੰਦਾ ਕਈਆਂ ਦੀ ਆਪਦੀ ਪੋਲੀਟਿਕਸ ਆ ਕਈਆਂ ਦੇ ਨੈਕਸਸ ਏਡੇ ਆ ਕਿ ਪਿੱਛੋਂ ਕਾਲ ਆ ਜਾਂਦੀ ਅਗਲੇ ਬਹਿ ਜਾਂਦੇ ਆ ਸਾਡੀ ਇੰਡੀਪੈਂਡੈਂਟ ਜਥੇਬੰਦੀ ਆ ਇਹਦੇ ਤੋਂ ਇਹ ਵੀ ਵੇਖੋ ਇੰਡੀਪੈਂਡੈਂਟ ਜਥੇਬੰਦੀ ਕਿਸੇ ਪਿੱਛੋਂ ਚੱਲਦੀ ਨਹੀਂ ਆ ਕੋਈ ਫੋਨ ਨਹੀਂ ਸਾਨੂੰ ਆਉਂਦਾ ਰਾਤ ਬਰਾਤੇ ਵੀ ਆ ਜਾਓ ਜੀ ਬਹਿ ਜਾਓ ਤੇ ਬਹਿ ਜਾਣਾ ਅਸੀਂ ਲੜੇ ਡਟੇ ਹੋਏ ਆ ਤੇ ਲੜੇ ਹੋਏ ਅੱਜ ਵੀ ਅਸੀਂ ਜੇ ਸਾਡੇ ਤੇ ਜਿਹੜਾ ਪ੍ਰੋਟੈਸਟ ਹੈ ਇਹਦੇ ਵਿੱਚ ਵੀ ਸੱਤ ਬੱਚੇ ਛੋਟੇ ਸਟੂਡੈਂਟ ਹੈ ਨਾ ਜਿਹੜੇ ਡਿਟੇਨ ਕੀਤੇ ਹੋਏ ਹਾਂਜੀ ਛੋਟੇ ਆ ਇੱਕ ਸੰਦੀਪ ਐ ਸਰ ਕਿਆ ਅੱਜ ਦਾ ਜਿਹੜਾ ਕਿੰਨਾ ਕੁ ਲੋਡ ਹੋਊਗਾ ਜੇ ਅੱਜ ਤੁਹਾਨੂੰ ਫਿਰ ਅਰੈਸਟ ਕਰਨ ਦੀ ਕੋਸ਼ਿਸ਼ ਹੈ ਕਿੰਨਾ ਕੁ ਲੰਬਾ ਚੱਲੂਗਾ ਦੇਖੋ ਜੇ ਤੇ ਧੱਕਾ ਕਰਨਾ ਹੈ ਅਸੀਂ ਧੱਕੇ ਕਿਸੇ ਤੋਂ ਨਹੀਂ ਡਰਦੇ ਇਹ ਜੇ ਅੱਜ ਅਸੀਂ ਇਹ ਗੱਲ ਕਰ ਰਹੀ ਹੈ ਇਹਦੇ 'ਚ ਸੰਦੀਪ ਵੀ ਹੈਗਾ ਆ ਜੇ ਇਹਦੇ 'ਚ ਹੋਰ ਵੀ ਬੱਚੇ ਹੁੰਦੇ ਤੇ ਤਾਂ ਵੀ ਅਸੀਂ ਉਹਨਾਂ ਦੇ ਹੱਕ ਦੀ ਗੱਲ ਕਰਨੀ ਕਿਉਂਕਿ ਬੱਚਿਆਂ ਦੇ ਖਿਲਾਫ ਉਹ ਆ ਨਹੀਂ ਮੈਂ ਕਹਿ ਰਿਹਾ ਕਿ ਜੇਕਰ ਅੱਜ ਵੀ ਪੁਲਿਸ ਅਰੈਸਟ ਕਰ ਲਈ ਜਾਂਦੀ ਹੈ ਤਾਂ ਫਿਰ ਤੁਸੀਂ ਇਹਨੂੰ ਕਿੱਥੋਂ ਤੱਕ ਲੈ ਕੇ ਜਾਓਗੇ ਪ੍ਰੋਟੈਸਟ ਇਹ ਤਾਂ ਯੂਨੀਵਰਸਿਟੀ ਹੱਕ ਲੈਵਾਂਗੇ ਜਿੰਨਾ ਸਮਾਂ ਜਿੱਥੇ ਤੱਕ ਵੀ ਸਾਨੂੰ ਜਾਣਾ ਕੈਰੀਅਰ ਦਾ ਸਵਾਲ ਆ ਫਿਊਚਰ ਦਾ ਸਵਾਲ ਹੈ ਜਿਹੜਾ ਉਹਨਾਂ ਨੇ ਕਰਦਾ ਦੇਖੋ ਇਹ ਫਿਊਚਰ ਦੀ ਗੱਲ ਹੈ ਨਾ ਇਦਾਂ ਹੀ ਟੀਚਰ ਡਰਾਉਂਦੇ ਨੇ ਬੱਚਿਆਂ ਨੂੰ ਇਦਾਂ ਹੀ ਜਿਹੜਾ ਪਿੱਛੋਂ ਡਿਕਟੇਟ ਹੁੰਦਾ ਬਿਠਾਉਣ ਦਾ ਸਭ ਤੋਂ ਪਹਿਲਾਂ ਤਰੀਕਾ ਕੀ ਹੁੰਦਾ ਆ ਤੁਹਾਡਾ ਕੈਰੀਅਰ ਜੀ ਤੁਹਾਡਾ ਫਿਊਚਰ ਆ ਜੇ ਤਾਂ ਇੱਥੇ ਮਤਲਬ ਤੁਸੀਂ ਸੀਰੀਅਸ ਪੋਲੀਟਿਕਸ ਕਰਨੀ ਆ ਜੇ ਤੁਸੀਂ ਸੱਚੇ ਰਹਿ ਕੇ ਹੱਕ ਸੱਚ ਲਈ ਲੜਨਾ ਹੈ ਤਾਂ ਰਿਪਰੈਸ਼ਨ ਤੁਹਾਨੂੰ ਝੱਲਣਾ ਪੈਣਾ ਅਸੀਂ ਉਹਦੇ ਝੱਲਣ ਨੂੰ ਵੀ ਤਿਆਰ ਬੈਠੇ ਹੋਏ ਆ ਪਰ ਜਿਹੜਾ ਮਤਲਬ ਜੇ ਧੱਕਾ ਨਾ ਜਦੋਂ ਅਸੀਂ ਬੈਠੇ ਹੀ ਆ ਲੜਨ ਵਾਸਤੇ ਤੇ ਫਿਰ ਧੱਕੇ ਦੇ ਖਿਲਾਫ ਤੇ ਅਸੀਂ ਬੋਲਣਾ ਨਾ ਬਾਕੀ ਉਹ ਕੇਸ ਐਂਡ ਤੱਕ ਲੈ ਕੇ ਜਾਂਦੇ ਉਹਦਾ ਸਾਨੂੰ ਕੋਈ ਡਰ ਨਹੀਂ ਹੈਗਾ ਵੀ ਜੇ ਇਸ ਐਂਡ ਤੱਕ ਉਹ ਲੈ ਕੇ ਜਾਣਗੇ ਧਰਨਾ ਓਨਾ ਹੀ ਵਧੂਗਾ ਜਿੰਨਾ ਕੋਈ ਦਬਾਉਂਦਾ ਹੁੰਦਾ ਇਹ ਮਤਲਬ ਇਤਿਹਾਸ ਰਿਹਾ ਓਪਰੈਸਰ ਜਿੰਨਾ ਵੀ ਆਪਰੇਸ਼ਨ ਕਰਦਾ ਹੁੰਦਾ ਉਹਨੇ ਲੋਕ ਉੱਠ ਕੇ ਅੱਗੇ ਹੁੰਦੇ ਆ ਇੱਕ ਹੋਰ ਗੱਲ ਅਹਿਮ ਗੱਲ ਦੱਸਣੀ ਚਾਹੁੰਦੇ ਆ ਅਸੀਂ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਆ ਜੇ ਯੂਨੀਵਰਸਿਟੀ ਦਾ ਵਤੀਰਾ ਅੱਗੇ ਤੋਂ ਵੀ ਇਹੀ ਰਿਹਾ ਕਿਉਂਕਿ ਅਬਦਾਲੀ ਵੀ ਆਇਆ ਤੇ ਇੰਦਰਾ ਵੀ ਆਈ ਪਰ ਗੁਰੂ ਘਰ ਦੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੋਏ ਜੇ ਅੱਗੇ ਤੋਂ ਯੂਨੀਵਰਸਿਟੀ ਨੇ ਗੁਰੂ ਘਰ ਦੇ ਦਰਵਾਜ਼ੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਮਸਲਾ ਅਸੀਂ ਖਾਲਸਾ ਸਾਹਿਬ ਤੱਕ ਵੀ ਲੈ ਕੇ ਜਾਵਾਂਗੇ ਬਿਲਕੁਲ ਵਾਈਸ ਚਾਂਸਲਰ ਮੁਰਦਾਬਾਦ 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 ਵਾਈਸ ਚਾਂਸਲਰ ਮੁਰਦਾਬਾਦ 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 ਦੋਸਤੋ ਅੱਜ ਦਾ ਜਿਹੜਾ ਆਪਣਾ ਪ੍ਰੋਟੈਸਟ ਹੈ ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਤਾਨਾਸ਼ਾਹੀ ਰਵੱਈਆ ਉਹਦੇ ਖਿਲਾਫ ਪ੍ਰੋਟੈਸਟ ਹੈ ਮਤਲਬ ਪੰਜਾਬ ਯੂਨੀਵਰਸਿਟੀ ਅਗਰ ਇਹ ਚਾਹੁੰਦੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਨਾ ਲਾਗੂ ਹੋਵੇ ਉਸ ਮੁੱਦੇ ਤੋਂ ਭਟਕਾਉਣ ਦੇ ਲਈ ਯੂਨੀਵਰਸਿਟੀ ਦੇ ਵਿੱਚ ਐਡਾ ਤਾਨਾਸ਼ਾਹੀ ਰਵੱਈਆ ਕੀਤਾ ਜਾ ਰਿਹਾ ਮੈਂ ਲਗਾਤਾਰ ਚੰਡੀਗੜ੍ਹ ਪੁਲਿਸ ਨੂੰ ਬੁਲਾ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਤਾਂ ਇਸ ਤੋਂ ਪਹਿਲਾਂ ਮਤਲਬ ਸਾਨੂੰ ਸਮਝਣ ਦੀ ਲੋੜ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਹੜੀ ਸੱਤਾ ਕਾਬਜ਼ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਜੇਪੀ ਆਰਐਸਐਸ ਦੀ ਸੱਤਾ ਕਾਬਜ਼ ਆ ਜਿਹੜੀ ਵਾਈਸ ਚਾਂਸਲਰ ਪਿੱਛੇ ਬੈਠੀ ਆਪਣੇ ਉਹ ਵਾਈਸ ਚਾਂਸਲਰ ਦੀ ਜਿਹੜੀ ਐਫੀਲੀਏਸ਼ਨ ਆ ਉਹ ਬੀਜੇਪੀ ਆਰਐਸਐਸ ਤੋਂ ਆ ਤਾਂ ਬੀਜੇਪੀ ਆਰਐਸਐਸ ਲਗਾਤਾਰ ਮੋਦੀ ਦੀ ਅਗਵਾਈ ਦੇ ਵਿੱਚ ਯੂਨੀਵਰਸਿਟੀਆਂ ਦੇ ਉੱਪਰ ਉਹਨੇ ਵੱਡੇ ਹਮਲੇ ਕਰ ਰਹੀ ਆ ਤੇ ਮੋਦੀ ਦੀ ਸਰਕਾਰ ਲਗਾਤਾਰ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੇ ਲਈ ਪੂਰਾ ਜ਼ੋਰ ਲਾ ਰਹੀ ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਕਿ ਮੋਦੀ ਸਰਕਾਰ ਉਹ ਬੀਜੇਪੀ ਨੇ ਕਿਹਾ ਕਿ ਇਹ ਵੀਡੀਓ ਫੇਕ ਸੀ ਕਿ ਅਸੀਂ ਰਿਜ਼ਰਵੇਸ਼ਨ ਖਤਮ ਨਹੀਂ ਕਰ ਰਹੇ ਅਸੀਂ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਿਜ਼ਰਵੇਸ਼ਨ ਕੌਣ ਖਤਮ ਕਰ ਰਿਹਾ ਤਾਂ ਪੰਜਾਬ ਯੂਨੀਵਰਸਿਟੀ ਵਿੱਚੋਂ ਰਿਜ਼ਰਵੇਸ਼ਨ ਨੂੰ ਖਤਮ ਕਰਨ ਦਾ ਪੂਰਾ ਜ਼ੋਰ ਬੀਜੇਪੀ ਆਰਐਸਐਸ ਦੇ ਨੁਮਾਇੰਦੇ ਇਸ ਯੂਨੀਵਰਸਿਟੀ ਦੇ ਵਿੱਚ ਕਰ ਰਹੇ ਨੇ ਤਾਂ ਸਾਡਾ ਸਾਰਿਆਂ ਦਾ ਫਰਜ਼ ਨਹੀਂ ਬਣਦਾ ਕਿ ਯੂਨੀਵਰਸਿਟੀ ਇਹ ਸਾਡੀ ਆ ਇਹ ਯੂਨੀਵਰਸਿਟੀ ਦੇ ਵਿੱਚ ਤਾਨਾਸ਼ਾਹ ਬਹੁਤ ਆਉਂਦੇ ਰਹੇ ਨੇ ਇਸ ਤੋਂ ਪਹਿਲਾਂ ਇੱਕ ਵੱਡਾ ਤਾਨਾਸ਼ਾਹ ਰਾਜਕੁਮਾਰ ਆਇਆ ਸੀ ਉਹ ਇਹ ਦਾਅਵਾ ਕਰਦਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਸਿਰਫ ਉਹਦੀ ਚੱਲੂਗੀ ਲੇਕਿਨ ਇੱਥੇ ਦੇ ਵਿਦਿਆਰਥੀ ਜਥੇਬੰਦੀਆਂ ਇੱਥੇ ਦੇ ਟੀਚਰ ਇੱਥੇ ਦੀ ਸਿਵਲ ਸੁਸਾਇਟੀ ਨੇ ਜ਼ੋਰ ਲਾਇਆ ਇਕੱਠੇ ਹੋਏ ਤੇ ਉਹ ਸਾਰੇ ਦਾ ਸਾਰਾ ਵਾਈਸ ਚਾਂਸਲਰ ਦਾ ਜਿਹੜਾ ਪੂਰਾ ਸਾਮਰਾਜ ਸੀ ਉਹ 2 ਮਿੰਟਾਂ 'ਚ ਖਿਲਾਫ ਕੇ ਰੱਖਤਾ ਤਾਂ ਅੱਜ ਅਸੀਂ ਇੱਥੇ ਸਿਵਲ ਸੁਸਾਇਟੀ ਵੀ ਇਕੱਠੀ ਹੋਈ ਆ ਅੱਜ ਇੱਥੇ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਵੀ ਇਕੱਠੀਆਂ ਹੋਈਆਂ ਵਾਪਸ ਲਓ ਵਾਪਸ ਲਓ ਸਸਪੈਂਸ਼ਨ ਆਰਡਰ ਵਾਪਸ ਲਓ ਵਾਪਸ ਲਓ ਵਾਪਸ ਲਓ ਸ਼ਰਮ ਕਰੋ ਚੰਡੀਗੜ੍ਹ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਅਤੇ ਉਸ ਡਿਟੈਂਸ਼ਨ ਦੇ ਚੱਲਦੇ ਹੀ ਕੱਲ ਵਾਈਸ ਚਾਂਸਲਰ ਆਫਿਸ ਤੇ ਸਾਡੇ ਡਿਪਾਰਟਮੈਂਟਸ ਦੇ ਵੱਲੋਂ ਸਾਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ 1 ਮਹੀਨੇ ਲਈ ਪੇਪਰ ਨਹੀਂ ਦੇ ਸਕਦੇ ਡਿਪਾਰਟਮੈਂਟ ਨਹੀਂ ਆ ਸਕਦੇ ਤੇ ਅਗਰ ਤੁਹਾਡੇ ਕੋਲੇ ਹੋਸਟਲ ਲੈਤੇ ਹੋਏ ਆ ਤੁਸੀਂ ਆਪਣੇ ਹੋਸਟਲ ਖਾਲੀ ਕਰ ਦਿਓ ਇਹ ਜਿਹੜਾ ਨਾਦਰਸ਼ਾਹੀ ਫਰਮਾਨ ਆ ਇਹ ਵਾਈਸ ਚਾਂਸਲਰ ਆਫਿਸ ਦੇ ਵੱਲੋਂ ਦਿੱਤਾ ਗਿਆ ਮੈਂ ਵਾਈਸ ਚਾਂਸਲਰ ਮੈਡਮ ਨੂੰ ਪੁੱਛਣਾ ਚਾਹੂੰਗਾ ਕਿ ਅਸੀਂ ਕੀ ਇੱਥੇ ਕਿਸੇ ਤੇ ਗੋਲੀ ਮਾਰਤੀ ਸੀ ਕਿ ਸਾਨੂੰ ਇੱਥੋਂ ਡਿਟੇਨ ਕਰ ਦਿੱਤਾ ਗਿਆ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਆ
ਸਾਨੂੰ ਇਹ ਯੂਨੀਵਰਸਿਟੀ ਇੱਕ ਸੇਫ ਡੈਮੋਕ੍ਰੈਟਿਕ ਸਪੇਸ ਪ੍ਰੋਵਾਈਡ ਕਰਦੀ ਹੈ ਤਾਂ ਕਿ ਅਸੀਂ ਇੱਥੇ ਆਪਣੀ ਗੱਲ ਕਰ ਸਕੀਏ। ਤੇ ਹੁਣ ਮੈਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਦੇ ਇੱਥੇ ਆਈਆਂ ਤੇ ਧੰਨਵਾਦ ਕਰਦਾ ਕਿ ਅਸੀਂ ਇੱਕ ਕਾਮਨ ਕਾਜ਼ ਲਈ, ਅਸੀਂ ਵਿਦਿਆਰਥੀਆਂ ਦੇ ਹੱਕਾਂ ਦੇ ਲਈ ਇੱਥੇ ਇਕੱਠੇ ਹੋਏ ਆ। ਤੇ ਸਭ ਤੋਂ ਪਹਿਲਾਂ ਮੈਂ ਵਿਦਿਆਰਥੀ ਜਥੇਬੰਦੀ ਸੱਥ ਤੋਂ ਦਰਸ਼ਪ੍ਰੀਤ ਸਿੰਘ ਨੂੰ ਬੇਨਤੀ ਕਰੂੰਗਾ ਕਿ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਨ। ਲਗਾਤਾਰ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਇੱਥੇ ਆਏ ਵਿਦਿਆਰਥੀਆਂ ਨੂੰ, ਸਟੂਡੈਂਟ ਲੀਡਰਾਂ ਨੂੰ ਤੇ ਬਾਹਰੋਂ ਆਏ ਕਾਰਕੁਨਾਂ ਦਾ ਧੰਨਵਾਦ ਕਿ ਉਹਨਾਂ ਨੇ ਵਿਦਿਆਰਥੀਆਂ ਦੇ ਡੈਮੋਕ੍ਰੈਟਿਕ ਹੱਕਾਂ ਵਾਸਤੇ ਇੱਥੇ ਇਕੱਠੇ ਹੋਣ ਦਾ, ਇੱਥੇ ਉਹਨਾਂ ਦੇ ਹੱਕ ਚੱਕਣ ਦਾ ਆਪਣਾ ਫਰਜ਼ ਪਛਾਣਿਆ ਤੇ ਆਪ ਮੁਹਾਰੇ ਮੂਹਰੇ ਹੋ ਕੇ ਇੱਥੇ ਆਏ ਨੇ। ਸਭ ਤੋਂ ਪਹਿਲੀ ਗੱਲ ਕਿ ਇੱਥੇ ਵਿਦਿਆਰਥੀ ਜਥੇਬੰਦੀ ਸਾਥ ਪਿਛਲੇ 18 ਦਿਨਾਂ ਤੋਂ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਇੱਥੇ ਸ਼ਾਂਤਮਈ ਧਰਨਾ ਦੇ ਕੇ ਬੈਠੀ ਹੈ, ਜਿਹਦੀ ਨੈਗੋਸੀਏਸ਼ਨ ਚੱਲਦੀ ਹੋਈ ਯੂਨੀਵਰਸਿਟੀ ਅਥਾਰਟੀ ਨੇ ਬੰਦ ਕੀਤੀ। ਜਿਹੜੀ ਡੈਮੋਕ੍ਰੈਟਿਕ ਸਪੇਸ ਸੀ ਉਹ ਖਤਮ ਕਰਨ ਨੂੰ ਇਹਨਾਂ ਨੇ ਸਾਡੇ ਨਾਲ ਨੈਗੋਸੀਏਸ਼ਨ ਬੰਦ ਕੀਤੀ। ਨੈਗੋਸੀਏਸ਼ਨ ਸ਼ੁਰੂ ਕਰਨ ਵਾਸਤੇ ਵਿਦਿਆਰਥੀ ਜਥੇਬੰਦੀ ਸਾਥ ਨੇ 29 ਤਰੀਕ ਨੂੰ ਸੋਮਵਾਰੀ ਸਾਰੀ ਪਾਰਟੀਆਂ ਨੂੰ, ਯੂਨੀਵਰਸਿਟੀ ਦੀ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਕਾਲ ਦਿੱਤੀ ਕਿ ਵੀਸੀ ਆਫਿਸ ਦਾ ਘਿਰਾਓ ਕਰਨਾ ਹੈ। ਪਰ ਯੂਨੀਵਰਸਿਟੀ ਅਥਾਰਟੀ ਦੇ ਇੰਨੇ ਹੱਕ ਤੇ ਡੰਡਾ ਆਇਆ ਕਿ ਇਹਨਾਂ ਨੇ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੇ ਸਟੂਡੈਂਟਾਂ ਨੂੰ, ਸਾਰੀਆਂ ਪਾਰਟੀਆਂ ਨੂੰ ਪਰਸਨਲੀ ਅਥਾਰਟੀ ਨੇ ਫੋਨ ਲਾ ਕੇ ਦਬਕਾਇਆ ਹੈ ਕਿ ਧਰਨੇ ਤੇ ਜਾਣ ਦੀ ਲੋੜ ਨਹੀਂ ਹੈ, ਇਹਨਾਂ ਮੁੱਦਿਆਂ ਨੂੰ ਪੁਲਿਸ ਨੂੰ ਚੁਕਾ ਦੇਣਾ। ਇਹ ਇੰਨੀ ਕਿ ਡੈਮੋਕ੍ਰੈਟਿਕ ਸਪੇਸ ਦੇ ਰਹੇ ਨੇ ਇੱਥੇ ਯੂਨੀਵਰਸਿਟੀ ਦੀ ਅਥਾਰਟੀ ਤੇ ਉਦੋਂ ਘਿਰਾਓ ਕਰਦੇ ਹੋਏ, ਸ਼ਾਂਤਮਈ ਪੀਸਫੁਲੀ ਪ੍ਰੋਟੈਸਟ ਕਰਦੇ ਹੋਏ ਵਿਦਿਆਰਥੀ ਜਥੇਬੰਦੀ ਸੱਤ ਦੇ 7 ਬੰਦੇ ਡਿਟੇਨ ਕੀਤੇ ਪੁਲਿਸ ਨੇ ਧੱਕੇ ਨਾਲ ਤੇ ਝੂਠੀ DDR ਦਰਜ ਕਰਨ ਦਾ ਇਹਨਾਂ ਨੇ ਦਾਅਵਾ ਕੀਤਾ ਸਾਡੇ ਤੇ ਉਸ ਤੋਂ ਬਾਅਦ ਇਹਨਾਂ ਨੇ ਜੈ ਕਮੇਟੀ ਬਿਠਾਈ। ਹਰੇਕ ਡਿਪਾਰਟਮੈਂਟ 'ਚ ਜਿੱਥੋਂ ਦੇ ਵਿਦਿਆਰਥੀ ਸੀ ਉੱਥੇ ਇਹਨਾਂ ਨੇ ਐਕਸ਼ਨ ਲੈਣ ਦੀ ਗੱਲ ਕੀਤੀ। ਜੇ ਡਿਪਾਰਟਮੈਂਟਾਂ ਨੇ ਸਾਨੂੰ ਸਾਰਿਆਂ ਨੂੰ ਕਲੀਨ ਚਿੱਟ ਦਿੱਤੀ ਕਿ ਵਿਦਿਆਰਥੀਆਂ ਦਾ ਸਾਰਾ ਏਜੰਡਾ ਸਾਰਾ ਕਲੀਅਰ ਹੈ, ਸਾਰਾ ਕੁਝ ਪੀਸਫੁਲੀ ਹੈ, ਅਥਾਰਟੀ ਨੇ ਦੁਆਰਾ ਕਮੇਟੀਆਂ ਨੂੰ ਸੱਦ ਕੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ ਕਿ ਜਿੰਨੇ ਵਿਦਿਆਰਥੀ ਇੱਥੇ ਡਿਟੇਨ ਹੋਏ ਨੇ, ਜਿੰਨੇ ਧਰਨੇ ਨੂੰ ਚਲਾ ਰਹੇ ਨੇ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ 1 ਮਹੀਨੇ ਵਾਸਤੇ ਡਿਟੇਨ ਕਰਿਆ। ਨਾ ਡਿਪਾਰਟਮੈਂਟ ਆ ਸਕਦੇ ਹੈ, ਜੇ ਉਹਨਾਂ ਦੇ 1 ਮਹੀਨੇ ਦੇ ਨੋਟਿਸ 'ਚ ਪੇਪਰ ਆ ਰਹੇ ਹੈ, ਪੇਪਰ ਨਹੀਂ ਦੇ ਸਕਦੇ। ਇਹ ਗੱਲ ਇਹਨਾਂ ਨੂੰ ਬੜੀ ਅਥਾਰਟੀ ਨੂੰ ਕਲੀਅਰ ਹੈ ਕਿ 1 ਜੂਨ ਤੋਂ ਪਹਿਲਾਂ ਸਾਰੇ ਪੇਪਰ ਖਤਮ ਕਰਨੇ ਨੇ ਇਲੈਕਸ਼ਨਾਂ ਕਰਕੇ। ਤੇ ਇਹਨਾਂ ਨੇ ਬੜੀ ਚਲਾਕੀ ਨਾਲ 30 ਤਰੀਕ ਤੱਕ ਇਹਨਾਂ ਨੇ ਡਿਟੇਨ ਕਰੀ ਰੱਖਿਆ ਕਿ ਸਾਰੇ ਬੱਚਿਆਂ ਦੇ ਪੇਪਰ ਰੁਲ ਜਾਣ, ਬੱਚਿਆਂ ਦਾ ਫਿਊਚਰ ਖਰਾਬ ਕਰਨ ਨੂੰ। ਸਾਡੇ 'ਚ ਕਈ ਫਾਈਨਲ ਈਅਰ ਦੇ ਸਟੂਡੈਂਟ ਨੇ, ਕੋਈ ਲਾਅ ਦਾ ਫਾਈਨਲ ਈਅਰ ਦਾ ਸਟੂਡੈਂਟ ਹੈ, ਕੋਈ BSc ਦਾ ਫਾਈਨਲ ਈਅਰ ਦਾ ਸਟੂਡੈਂਟ ਹੈ। ਸਾਰਿਆਂ ਦੇ ਫਿਊਚਰ ਨੂੰ ਤਬਾਹ ਕਰਨ ਵਾਸਤੇ ਇਹਨਾਂ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰੇ। ਜਿਹੜੇ ਬੱਚੇ 100 150 ਕਿਲੋਮੀਟਰ ਤੋਂ ਪਿੰਡਾਂ ਤੋਂ ਆ ਕੇ ਇੱਥੇ ਯੂਨੀਵਰਸਿਟੀ 'ਚ ਰਹਿ ਰਹੇ ਨੇ ਪੜ੍ਹਨ ਵਾਸਤੇ, ਉਹਨਾਂ ਦੇ ਕਮਰਿਆਂ ਨੂੰ ਜਿੰਦੇ ਮਾਰੇ ਗਏ। ਯੂਨੀਵਰਸਿਟੀ ਦੀ ਅਥਾਰਟੀ ਹੋਸਟਲਾਂ ਨੂੰ ਇਹ ਨੋਟਿਸ ਗਏ ਨੇ ਕਿ ਉੱਥੇ ਕਿਸੇ ਨੂੰ ਐਂਟਰੀ ਨਹੀਂ ਕਰਨ ਦੇਣੀ। ਉਹ ਰਹਿਣ ਨੂੰ ਹੁਣ ਉੱਥੇ ਜਿਹੜੇ ਬੱਚੇ ਜਿਹੜੇ ਮਾਪਿਆਂ ਨੇ ਐਡੀ ਦੂਰ ਭੇਜਿਆ ਪੜ੍ਹਨ ਵਾਸਤੇ, ਉਹਨਾਂ ਨੂੰ ਰਹਿਣ ਨੂੰ ਥਾਂ ਹੁਣ ਕਿੱਥੇ ਦਊਗੀ ਯੂਨੀਵਰਸਿਟੀ? ਜਾਂ ਤਾਂ ਹੁਣ ਇੱਥੇ ਵੀ ਕਰਨ। ਇੱਥੇ ਇਹਨਾਂ ਨੇ ਹੁਣ ਧੱਕੇ ਨਾਲ, ਜੇ ਅੱਜ ਇਹ ਵਿਦਿਆਰਥੀ ਜਥੇਬੰਦੀਆਂ ਨਾਲ ਜੋ ਧੱਕਾ ਹੋਇਆ ਏ, ਭਾਵੇਂ ਉਹ ਸਾਥ ਹੈ ਚਾਹੇ ਉਹ SFS ਹੈ, ਉਹ ਇਸ ਗੱਲ ਕਰਕੇ ਹੋਇਆ ਏ, ਉਹ ਡੈਮੋਕ੍ਰੈਟਿਕ ਸਪੇਸ ਜੋ ਬੱਚਿਆਂ ਦੀ, ਜੋ ਵਿਦਿਆਰਥੀਆਂ ਦੀ ਪੀਸਫੁਲੀ ਰਹਿ ਕੇ ਇੱਥੇ ਕਰਦੇ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਹੋਇਆ ਏ। ਤੇ ਇਹ ਗੱਲ ਹੁਣ ਧਰਨੇ ਦੀ ਇਸਦੀ ਨਹੀਂ ਰਹੇਗੀ, ਇਹ ਤੋਂ ਉੱਪਰ ਉੱਠ ਕੇ ਨੀਚੀਕਰਨ ਹੋਇਆ ਇਹਨਾਂ ਦਾ। ਤੇ ਇਹ ਗੱਲ ਹਰੇਕ ਸਟੂਡੈਂਟ ਦੇ ਵਾਸਤੇ ਹੈ, ਹਰੇਕ ਪੋਲੀਟੀਕਲ ਲੀਡਰ ਵਾਸਤੇ ਹੈ, ਹਰੇਕ ਪਾਰਟੀ ਵਾਸਤੇ ਹੈ, ਹਰੇਕ ਸਟੂਡੈਂਟ ਆਰਗੇਨਾਈਜੇਸ਼ਨ ਵਾਸਤੇ ਹੈ ਵੀ ਇਹ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਆ ਵੀ ਜੇ ਇੱਕ ਵਾਰ ਧਰਨਾ ਲਾਉਣ ਦੀ ਸੋਚੋ, ਅਸੀਂ ਸਸਪੈਂਸ਼ਨ ਲੈਟਰ ਦੇ ਦਾਂਗੇ, ਤੁਸੀਂ ਐਗਜ਼ਾਮ ਨਹੀਂ ਦੇ ਸਕਦੇ। ਜੇ ਇੱਕ ਵਾਰ ਇਹਨਾਂ ਨੇ ਗੱਲ ਕਰਤੀ, ਅੱਗੇ ਵਾਸਤੇ ਸਾਰਿਆਂ ਨੂੰ ਕੰਨ ਹੋ ਜਾਣੇ ਵੀ ਹਾਂ ਵੀ ਇਹਨਾਂ ਤੇ ਸਸਪੈਂਸ਼ਨ ਲੈਟਰ ਦੇ ਦਿਓ ਇਹਨਾਂ ਨੂੰ, ਤੇ ਕੋਈ ਵਿਦਿਆਰਥੀ, ਕੋਈ ਸਟੂਡੈਂਟ ਲੀਡਰ ਕੋਈ ਹੱਕਾਂ ਦੀ ਗੱਲ ਨਹੀਂ ਕਰੂਗਾ ਇੱਥੇ। ਸੋ ਇਸ ਵਾਸਤੇ ਸਾਰੀ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੀ ਸਟੂਡੈਂਟ ਪੋਲੀਟੀਕਲ ਲੀਡਰਸ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਹੰਬੜਾ ਮਾਰਨਾ ਪੈਣਾ ਹੈ। ਜੇ ਅੱਜ ਇਹ ਨਾਦਰਸ਼ਾਹੀ ਫਰਮਾਨ ਨਾ ਵਾਪਸ ਲਏ, ਨਾ ਇਹਨਾਂ ਨੇ ਵਾਪਸ ਲਏ ਇਹ ਗੱਲ, ਤਾਂ ਫਿਰ ਇਹ ਸਾਰਾ ਪ੍ਰੈਜ਼ੀਡੈਂਟ ਅਥਾਰਟੀ ਨੇ ਮੰਨ ਲੈਣਾ ਹੈ। ਜਿਹੜਾ ਡਿਕਟੋਰੀਅਲ ਇਹਨਾਂ ਨੇ ਫੈਕਟਰ ਚਲਾਇਆ ਹੈ, ਜੋ ਡਿਕਟੋਰੀਅਲ ਰਵੱਈਆ ਇਹਨਾਂ ਨੇ ਅਪਣਾਇਆ ਹੈ, ਉਸ ਨੂੰ ਇਹ ਜਾਰੀ ਅੱਗੇ ਵੀ ਰੱਖਣਗੇ। ਜੇ ਅੱਜ ਸਾਡੇ ਤੇ ਹੀ ਹੈ, ਕੱਲ ਨੂੰ ਕਿਸੇ ਹੋਰ ਤੇ ਆ ਜਾਊਗੀ। ਸੋ ਇਹ ਅੜੀ ਜੋ ਯੂਨੀਵਰਸਿਟੀ ਨੇ ਪਕਾਣੀ ਸ਼ੁਰੂ ਕਰੀ ਹੈ, ਇਹਨਾਂ ਨੂੰ ਭਾਜੀ ਮੋੜ ਕੇ ਹਟਾਂਗੇ ਤੇ ਅੱਜ ਹੀ ਇਹਨਾਂ ਦਾ ਲੱਕ ਤੋੜ ਕੇ ਹਟਾਂਗੇ। ਵਿਦਿਆਰਥੀ ਏਕਤਾ ਜਿੰਦਾਬਾਦ, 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 ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਯੂਨੀਵਰਸਿਟੀ ਦੇ ਅੰਦਰ, ਯੂਨੀਵਰਸਿਟੀ ਜੋ ਸ਼ਬਦ ਪੈਦਾ ਹੋਇਆ ਯੂਨੀਵਰਸ, ਔਰ ਉੱਥੋਂ ਯੂਨੀਵਰਸਿਟੀ ਨਿਕਲੀ
ਪੂਰੀ ਦੁਨੀਆ ਦੀ ਗੱਲਾਂ ਤੁਸੀਂ ਯੂਨੀਵਰਸਿਟੀ 'ਚ ਕਰ ਸਕਦੇ ਹੋ, ਮਗਰ ਯੂਨੀਵਰਸਿਟੀ ਦੇ ਅੰਦਰ ਤੁਹਾਡੀ ਆਪਣੇ ਸਟੂਡੈਂਟਸ ਦੀ ਇੱਕ ਵਾਰੀ ਮੰਗ ਕਰਨੀ ਮੁਸ਼ਕਲ ਹੋ ਗਈ। ਔਰ ਇੰਨੀ ਮੁਸ਼ਕਲ ਹੋ ਗਈ ਹੈ, ਅਗਰ ਤੁਸੀਂ ਪ੍ਰੋਪਰ ਰਿਪਰੈਜ਼ੈਂਟੇਸ਼ਨ ਦੀ ਗੱਲ ਕਰਦੇ ਹੋ ਸਟੂਡੈਂਟਸ ਦੀ, ਤੇ ਤੁਹਾਡੇ 1 ਮਹੀਨੇ ਲਈ ਸਟੂਡੈਂਟਸ ਨੂੰ ਸਸਪੈਂਡ ਕੀਤਾ ਗਿਆ, ਇਹ ਕਹਿ ਕੇ ਕਿ ਤੁਸੀਂ ਕੋਈ ਅੰਦੋਲਨ ਨਹੀਂ ਕਰੋਗੇ, ਤੁਸੀਂ ਕੋਈ ਅੱਗੇ ਲਾਮਬੰਦੀ ਨਹੀਂ ਕਰੋਗੇ, ਅਗਰ ਅੱਗੇ ਵੀ ਕੁਝ ਕਰੋਗੇ ਤੇ ਅੱਗੇ ਸਖਤ ਐਕਸ਼ਨ ਲਿੱਤੇ ਜਾਣਗੇ। ਇਸ ਤੋਂ ਵੱਡੀ ਬੇਸ਼ਰਮੀ ਦੀ ਕੋਈ ਗੱਲ ਕਿਸੇ ਵੀਸੀ ਵਾਸਤੇ ਹੋ ਨਹੀਂ ਸਕਦੀ ਕਿ ਉਹਨੂੰ ਆਪਣੇ ਸਟੂਡੈਂਟਸ ਨੂੰ ਸਸਪੈਂਡ ਕਰਨਾ ਪਏ ਇਸ ਕਰਕੇ ਕਿਉਂਕਿ ਉਹ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦੇ ਨੇ। ਦੋਸਤੋ, ਯੂਨੀਵਰਸਿਟੀਜ਼ ਦੇ ਅੰਦਰ ਤੇ ਇੰਨਾ ਸਪੇਸ ਹੋਣਾ ਚਾਹੀਦਾ ਹੈ ਕਿ ਦੁਨੀਆ ਦੇ ਕਿਸੇ ਜਗ੍ਹਾ ਦੀ ਗੱਲ ਕੀਤੀ ਜਾ ਸਕੇ। ਅੱਜ ਤੁਸੀਂ ਅਗਰ ਦੇਖਦੇ ਹੋ ਅਮਰੀਕਾ ਦੀ ਯੂਨੀਵਰਸਿਟੀਜ਼ ਦੇ ਅੰਦਰ ਕੀ ਪ੍ਰੋਟੈਸਟ ਹੋ ਰਹੇ ਨੇ, ਉਹ ਗਾਜ਼ਾ ਦੇ ਫੇਵਰ 'ਚ, ਇਜ਼ਰਾਈਲ ਔਰ ਗਾਜ਼ਾ ਦੀ ਲੜਾਈ ਦੇ ਉੱਪਰ ਪ੍ਰੋਟੈਸਟ ਹੋ ਰਹੇ ਨੇ ਕਿ ਨਹੀਂ ਉੱਥੇ ਜਿਹੜੇ ਲੋਕਾਂ ਦਾ ਕਤਲੇਆਮ ਹੋ ਰਿਹਾ ਗਲਤ ਹੋ ਰਿਹਾ। ਮਗਰ ਇਸ ਯੂਨੀਵਰਸਿਟੀ ਦੇ ਅੰਦਰ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੋ ਤੇ ਨਜਾਇਜ਼ ਹੋ। ਔਰ ਸ਼ਰਮ ਆਣੀ ਚਾਹੀਦੀ ਹੈ। ਮੈਂ ਤੇ ਬਾਰ-ਬਾਰ ਕਹਾਂਗਾ ਵੀਸੀ ਨੂੰ ਕਿ ਚਾਹੀਦਾ ਤੇ ਐਸਾ ਹੈ ਕਿ ਯੂਨੀਵਰਸਿਟੀ ਦੇ ਅੰਦਰ ਪੂਰਾ ਡੈਮੋਕ੍ਰੈਟਿਕ ਮਾਹੌਲ ਬਣੇ। ਅਗਰ ਕੋਈ ਸਟੂਡੈਂਟਸ ਅਗਰ ਕੋਈ ਗਲਤ ਆਵਾਜ਼ ਵੀ ਉਠਾਉਂਦੇ ਨੇ, ਗਲਤ ਮੰਗ ਵੀ ਰੱਖਦੇ ਨੇ, ਤੇ ਅਥਾਰਟੀਜ਼ ਨੂੰ ਚਾਹੀਦਾ ਕਿ ਉਹਨਾਂ ਨੂੰ ਬੁਲਾਏ, ਗੱਲਬਾਤ ਕਰੇ, ਸਮਝਾਏ। ਮਗਰ ਯੂਨੀਵਰਸਿਟੀ ਨੂੰ ਪਤਾ ਹੈ ਕਿ ਸਟੂਡੈਂਟਸ ਬਿਲਕੁਲ ਜਾਇਜ਼ ਮੰਗ ਉਠਾ ਰਹੇ ਨੇ, ਉਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ, ਤੇ ਉਹ ਹੁਣ ਪੋਲੀਟਿਕਲ ਐਕਸ਼ਨ ਲੈ ਰਹੇ ਨੇ ਕਿ ਇਹਨਾਂ ਨੂੰ ਸਜ਼ਾ ਦੇਣੀ ਸ਼ੁਰੂ ਕਰ ਦਿਓ। ਔਰ ਇਹ ਸੋਚ ਰਹੇ ਨੇ ਇਹ ਸਜ਼ਾ ਦੇ ਕੇ ਸਟੂਡੈਂਟਸ ਨੂੰ ਡਰਾ ਲੈਣਗੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪੰਜਾਬ ਯੂਨੀਵਰਸਿਟੀ ਦੇ ਅੰਦਰ ਜਿੰਨਾ ਤੁਸੀਂ ਸਜ਼ਾ ਦੋਗੇ ਉਹਨੇ ਜ਼ਿਆਦਾ ਸਟੂਡੈਂਟਸ ਲਾਮਬੰਦ ਹੋਣਗੇ। ਔਰ ਨਾ ਸਿਰਫ ਸਟੂਡੈਂਟਸ ਲਾਮਬੰਦ ਹੋਣਗੇ, ਸਿਵਲ ਸੁਸਾਇਟੀ ਵੀ ਨਾਲ ਲਾਮਬੰਦ ਹੋਏਗੀ, ਉਹ ਵੀ ਨਾਲ ਆਏਗੀ, ਮੋਢੇ ਦੇ ਮੋਢੇ ਲਗਾ ਕੇ ਉਹ ਵੀ ਅੰਦੋਲਨ ਦੇ ਵਿੱਚ ਪਾਰਟਿਸਿਪੇਟ ਕਰੇਗੀ। ਤੇ ਦੋਸਤੋ, ਮੈਂ ਜ਼ਿਆਦਾ ਲੰਬੀ ਗੱਲ ਨਾ ਕਰਾਂਗਾ ਕਿਉਂਕਿ ਹੋਰ ਬਹੁਤ ਬੁਲਾਰੇ ਨੇ। ਮੈਂ ਇੱਕੋ ਗੱਲ ਕਹਾਂਗਾ ਕਿ ਅਗਰ ਵੀਸੀ ਥੋੜੀ ਵੀ ਸ਼ਰਮ ਬਾਕੀ ਹੈ, ਇਮੀਡੀਏਟਲੀ ਆਪਣੇ ਐਕਸ਼ਨ ਨੂੰ ਰਿਵੋਕ ਕਰਨ ਔਰ ਜਿਹੜੀ ਸਟੂਡੈਂਟਸ ਦੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨਣ ਤਾਂ ਕਿ ਸਟੂਡੈਂਟਸ ਆਪਣੀ ਪੜ੍ਹਾਈ ਕੰਟੀਨਿਊ ਕਰ ਸਕਣ। ਦੋਸਤੋ, ਜਦੋਂ ਲੋਕਡਾਊਨ ਲੱਗਿਆ ਸੀ ਅਸੀਂ ਉਦੋਂ ਵੀ ਇਹ ਗੱਲ ਕਰਦੇ ਸੀ ਕਿ ਇਹ ਇੱਕ ਸਾਜ਼ਿਸ਼ ਆ, ਇਹ ਸਾਜ਼ਿਸ਼ ਦੇ ਤਹਿਤ ਤੁਹਾਡੇ ਅਧਿਕਾਰਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ। ਉਦੋਂ ਅਸੀਂ ਕੁਝ ਸਟੂਡੈਂਟ ਸੀ ਜਿਨ੍ਹਾਂ ਨੇ ਹੋਸਟਲ ਨਹੀਂ ਛੱਡੇ ਸੀ। ਹੋਸਟਲ ਨਾ ਛੱਡਣ ਕਰਕੇ ਵੀ ਇੱਥੇ ਕਦੇ ਰੋਟੀ, ਕਦੇ ਮੈਸ ਬੰਦ ਕਰ ਦਿੱਤੀ ਜਾਂਦੀ ਸੀ, ਕਦੇ ਹੋਰ ਨੋਟਿਸ ਭੇਜੇ ਜਾਂਦੇ ਸੀ ਕਿ ਤੁਹਾਡੇ ਘਰੇ ਨੋਟਿਸ ਭੇਜਾਂਗੇ ਤੇ ਤੁਹਾਨੂੰ ਜਿਹੜਾ ਇੱਥੋਂ ਬਾਹਰ ਕੱਢਿਆ ਜਾਵੇਗਾ। ਉਸ ਤੋਂ ਬਾਅਦ ਜਦੋਂ ਇੱਕਦਮ ਯੂਨੀਵਰਸਿਟੀ ਖੁੱਲੀ, ਉਦੋਂ ਅਸੀਂ ਸਟੂਡੈਂਟ ਨੂੰ, ਜਦੋਂ ਪਾਰਸ਼ੀਅਲੀ ਖੁੱਲ ਗਈ ਸੀ ਯੂਨੀਵਰਸਿਟੀ, ਉਦੋਂ ਅਸੀਂ ਸਟੂਡੈਂਟ ਨੂੰ ਕਹਿ ਰਹੇ ਸੀ ਕਿ ਤੁਸੀਂ ਘਰਾਂ ਚੋਂ ਬਾਹਰ ਆ ਜਾਓ। ਇਹਨਾਂ ਦਾ ਇੱਕੋ ਇੱਕ ਜਿਹੜਾ, ਜਿਵੇਂ ਮੋਦੀ ਸਰਕਾਰ ਨੇ ਵੀ ਕੀਤਾ ਤੇ ਇੱਥੇ ਵੀ ਹੋ ਰਿਹਾ, ਕਿ ਇੱਕੋ ਇੱਕ ਏਜੰਡਾ ਸੀ ਕਿ ਜਿਹੜੀ ਲੈਗੇਸੀ ਪਿੱਛੋਂ ਚੱਲਦੀ ਆ ਰਹੀ ਸੀ, ਮੰਨ ਲਓ ਪਹਿਲਾਂ ਸਟੂਡੈਂਟਸ ਐਕਟਿਵਿਜ਼ਮ ਹੁੰਦਾ ਸੀ, ਅੱਗੇ ਦੀ ਅੱਗੇ ਸਟੂਡੈਂਟ ਇੱਕ ਦੂਜੇ ਤੋਂ ਸਿੱਖਦੇ ਸੀ, ਉਹ ਤੋੜਨਾ, ਇੱਕ ਤਰ੍ਹਾਂ ਦਾ ਸੁਹਾਗਾ ਫੇਰ ਕੇ ਇੱਕ ਨਵੀਂ ਪਨੀਰੀ ਲੈ ਕੇ ਆਉਣੀ ਆ। ਉਹ ਜਿਹੜੀ ਨਵੀਂ ਪਨੀਰੀ ਆਊਗੀ ਉਹਨਾਂ ਦੇ ਦਿਮਾਗਾਂ 'ਚ ਡਰ ਇਸ ਤਰੀਕੇ ਨਾਲ ਪਾਉਣੇ ਨੇ। ਅੱਜ ਇਹ ਰਿਜ਼ਰਵੇਸ਼ਨ ਪਾਲਿਸੀ ਦਾ ਮੁੱਦਾ, ਕੱਲ ਨੂੰ ਕੋਈ ਮੁੱਦਾ ਹੋਰ ਹੋ ਸਕਦਾ। ਸਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ 3 ਨੰਬਰ ਹੋਸਟਲ, ਕੁੜੀਆਂ ਦਾ ਹੋਸਟਲ ਆ, ਜਿੱਥੇ ਜਿਹੜਾ ਕਿ ਖਾਣਾ ਗਲਤ ਪਰੋਸਣ ਦੇ ਕਰਕੇ ਕਈ ਕੁੜੀਆਂ ਨੇ ਜਿਹੜੀਆਂ ਬਿਮਾਰ ਹੋ ਗਈਆਂ ਸੀ। ਜੇ ਉਹ ਧਰਨਾ ਲਾਉਣ ਆਉਂਦੀਆਂ, ਉਹਨਾਂ ਦੇ ਉੱਤੇ ਜੇ ਕੁਝ ਹੁੰਦਾ, ਕਈ ਵਾਰ ਕੀ ਹੁੰਦਾ, ਆਪਾਂ ਗੈਸਟ ਚਾਰजेस ਤੇ ਹੋਸਟਲ ਵਗੈਰਾ ਕਈ ਵਾਰ ਅਪਲਾਈ ਕਰਦੇ ਨੇ, ਕਿਸੇ ਨੂੰ ਮਿਲ ਜਾਂਦਾ, ਕਿਸੇ ਨੂੰ ਨਹੀਂ ਮਿਲਦਾ। ਕਈ ਵਾਰ ਹੁੰਦਾ ਕਿ ਤੁਹਾਡੇ ਤੋਂ ਪਹਿਲਾਂ ਕਿਸੇ ਘੱਟ ਮੈਰਿਟ ਵਾਲੇ ਨੂੰ ਹੋਸਟਲ ਮਿਲ ਜਾਂਦਾ। ਕਈ ਵਾਰ ਐਡਮਿਸ਼ਨਾਂ 'ਚ ਇਦਾਂ ਹੁੰਦਾ, ਕਈ ਇਦਾਂ ਦੇ ਜਿਹੜੇ ਰੈਗੂਲੇਸ਼ਨ ਹੁੰਦੇ ਨੇ, ਤੁਹਾਡੀ ਡਿਗਰੀ ਆਈ ਹੁੰਦੀ ਹੈ, ਤੁਹਾਨੂੰ ਨਹੀਂ ਰਿਲੀਜ਼ ਕਰਦੇ। ਕਈ ਇਹੋ ਜਿਹੇ ਇਸ਼ੂ ਨੇ ਸਟੂਡੈਂਟਸ ਦੇ, ਜਿਹਦੇ ਕਰਕੇ ਸਾਨੂੰ ਇੱਥੇ ਧਰਨਾ ਲਾਉਣਾ ਪੈਂਦਾ। ਜਿਹੜੇ ਆਹ ਆਰਡਰ ਨੇ, ਇਹ ਆਰਡਰ ਸਿਰਫ ਤੇ ਸਿਰਫ ਡਰਾਉਣ ਲਈ ਨੇ। ਹੁਣ ਐਨ ਮੌਕੇ ਤੇ ਜਦੋਂ ਪੇਪਰ ਆ ਗਏ, ਪੇਪਰਾਂ ਦੇ ਦਿਨਾਂ ਦੇ ਵਿੱਚ ਤੁਹਾਨੂੰ ਡਰਾਇਆ ਜਾਵੇਗਾ ਕਿ ਜਿਹੜੇ ਨਵੇਂ ਸਟੂਡੈਂਟ ਨੇ ਉਹ ਸ਼ਾਇਦ ਭੱਜ ਜਾਣਗੇ। ਇਹਨਾਂ ਨੂੰ ਦੱਸ ਦਈਏ ਕਿ ਹਾਥੀ ਜਿੰਦਾ ਲੱਖ ਦਾ ਹੁੰਦਾ ਤੇ ਮਰਿਆ 1.25 ਲੱਖ ਦਾ ਹੁੰਦਾ। ਜੇ ਇਹ ਇਦਾਂ ਦੀਆਂ ਗੱਲਾਂ ਕਰਨਗੇ, ਮਨਦੀਪ ਵੀਰੇ ਨੇ ਵੀ ਕਿਹਾ, ਤੇ ਅਗਰ ਇਹੋ ਜਿਹਾ ਕੁਝ ਹੋਵੇਗਾ, ਸਾਡੀ ਅੱਜ ਦੀ ਡਿਮਾਂਡ ਇਹੀ ਆ ਕਿ ਇਮੀਡੀਏਟ ਇਫੈਕਟ ਜਿਹੜੇ ਆਰਡਰ ਨੇ, ਸਸਪੈਂਸ਼ਨ ਆਰਡਰ ਨੇ, 7 ਸਟੂਡੈਂਟ 7 ਦੇ ਨੇ, ਇੱਕ ਐਸਐਸ ਦਾ ਸੰਦੀਪ ਆ, ਇਹਨਾਂ ਨੂੰ ਰਿਵੋਕ ਕੀਤਾ ਜਾਵੇ। ਤੇ ਦੂਜੀ ਗੱਲ ਇਹ ਵੀ ਦੱਸੀ ਜਾਵੇ ਕਿਹੜਾ ਅਥਾਰਟੀ 'ਚ ਇਹੋ ਜਿਹਾ ਬੰਦਾ ਬੈਠਾ, ਕੀ ਮਜਬੂਰੀ ਆ ਜਿਹਨੂੰ ਇਹ ਸਸਪੈਂਸ਼ਨ ਆਰਡਰ ਦੇਣੇ ਪਏ ਸਟੂਡੈਂਟਸ ਦੇ। ਇਹੀ ਜੀ ਅੱਜ ਤੱਕ ਤੇ ਅੱਜ ਕਦੇ ਨਹੀਂ ਹੋਇਆ ਹੈਗਾ। ਇੱਥੋਂ ਤੱਕ ਕਿ ਜਦੋਂ 11 ਅਪ੍ਰੈਲ 2017 ਨੂੰ ਇਨਸੀਡੈਂਟ ਹੋਇਆ ਸੀ, ਇੱਥੇ ਪੁਲਿਸ ਵਾਲਿਆਂ ਵੱਲੋਂ ਵੀ ਸਟੂਡੈਂਟ ਦੀ ਕੁੱਟਮਾਰ ਕੀਤੀ ਗਈ ਸੀ ਤੇ ਰਿਐਕਸ਼ਨ ਤੇ ਸਟੂਡੈਂਟ ਤੋਂ ਵੀ ਜਿਹੜਾ ਪੱਥਰ ਚਲਾਏ ਗਏ ਸੀ। ਉਦੋਂ ਵੀ ਇਹ ਹੋਇਆ ਸੀ ਕਿ ਉਦੋਂ ਵੀ ਯੂਨੀਵਰਸਿਟੀ ਨੇ, ਪੁਲਿਸ ਦੀ ਇੰਟਰਫੇਰੈਂਸ ਹੋਈ ਸੀ, FIR ਹੋਈ ਸੀ। ਉਦੋਂ ਵੀ ਇਹ ਨਹੀਂ ਹੋਇਆ ਕਿ ਸਟੂਡੈਂਟ ਨੂੰ ਸਸਪੈਂਡ ਕੀਤਾ ਜਾਵੇ। ਇਹ ਜਿਹੜੇ ਆਰਡਰ ਨੇ ਇਹ ਅੱਜ ਦੇ ਨਹੀਂ ਹੈਗੇ। ਗੱਲ ਕਰੀਏ ਜਦੋਂ ਮੋਦੀ ਸਰਕਾਰ ਆਈ ਆ, ਅੰਬੇਡਕਰ ਪੇਰੀਅਰ ਸਰਕਲ
ਪੂਨੇ IIT ਦੇ ਵਿੱਚ ਸੀ ਜਿਹੜਾ, ਉੱਥੇ ਜਦੋਂ ਸਟੂਡੈਂਟਸ ਦੀ ਜਿਹੜੀ ਆਰਗੇਨਾਈਜੇਸ਼ਨ ਬੈਨ ਕੀਤੀ ਗਈ ਸੀ, ਉਸ ਤੋਂ ਬਾਅਦ ਰੋਹਿਤ ਵੇਮੁਲਾ ਇਨਸੀਡੈਂਟ ਹੋਇਆ, ਫਿਰ JNU ਦੇ ਵਿੱਚ ਆਏ, ਤੇ ਜਦੋਂ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਨਹੀਂ ਹੋਈਆਂ ਸੈਨੇਟ ਦੀਆਂ ਲੋਕਡਾਊਨ ਤੋਂ ਬਾਅਦ ਇੱਕਦਮ, ਕਿਉਂਕਿ ਇਹਨਾਂ ਨੂੰ ਪਤਾ ਸੀ ਲੋਕ ਘਰਾਂ 'ਚ ਨੇ, ਸਟੂਡੈਂਟ ਆ ਨਹੀਂ ਰਹੇ ਹੈਗੇ, ਤਾਂ ਉਹਨਾਂ ਦੀਆਂ ਹੈਬਿਟਸ ਵੀ ਚੇਂਜ ਹੋ ਗਈਆਂ ਨੇ, ਆ ਸੋਸ਼ਲ ਮੀਡੀਆ, ਨੈਟਫਲਿਕਸ, ਵਾਟਐਵਰ ਜੋ ਵੀ ਹੈਗਾ ਨੇ, ਕਿ ਸਟੂਡੈਂਟਸ ਆ ਨਹੀਂ ਰਹੇ, ਉਹਨਾਂ ਨੂੰ ਡਰਾਵਾਂਗੇ। ਉਦੋਂ ਹੀ ਅਸੀਂ ਗੱਲ ਕਰਦੇ ਹੁੰਦੇ ਸੀ ਸੈਨੇਟ ਦੀਆਂ, ਜਦੋਂ ਇਲੈਕਸ਼ਨ ਨਹੀਂ ਹੋ ਰਹੀਆਂ ਸੀ, ਕਿ ਵੀ ਇਹ ਕੁਛ ਨਾ ਕੁਛ ਇਦਾਂ ਦਾ ਹੀ ਸੋਚ ਰਹੇ ਨੇ, ਅਗਲੀ ਵਾਰੀ ਪੰਜਾਬ ਦੀ ਆ, ਪੰਜਾਬ ਯੂਨੀਵਰਸਿਟੀ ਦੀ ਆ। 28 ਅਗਸਤ 2019 ਨੂੰ ਜਿਹੜੇ ਪ੍ਰੋਫੈਸਰ ਨੇ, ਪ੍ਰੋਫੈਸਰਾਂ ਦੇ ਦਿਮਾਗਾਂ ਤੇ ਇੱਕ ਗੱਲ ਜਾਣੀ ਚਾਹੀਦੀ ਆ ਕਿ ਤੁਹਾਡੇ ਵੀ ਡੈਮੋਕ੍ਰੈਟਿਕ ਰਾਈਟ ਦਾ ਜਿਹੜਾ ਮਸਲਾ ਹੈਗਾ। 28 ਅਗਸਤ 2018 ਸੀ ਜਾਂ 19 ਸੀ, ਜਦੋਂ ਪ੍ਰੋਫੈਸਰ ਮੈਨੂਅਲ ਲਾਹਰ DSW ਸੀ, ਉਹਨਾਂ ਨੂੰ ਅਨਡੈਮੋਕ੍ਰੈਟਿਕ ਤਰੀਕੇ ਨਾਲ ਉਤਾਰਿਆ ਗਿਆ ਸੀ, ਉਦੋਂ ਵੀ ਸਾਰੇ ਸਟੂਡੈਂਟਸ ਨੇ ਇਕੱਠੇ ਹੋ ਕੇ DSW ਦਾ ਜਿਹੜਾ ਦਫ਼ਤਰ ਆ ਬੰਦ ਕਰਕੇ 3 ਦਿਨਾਂ ਤੱਕ ਨਵਾਂ ਜਿਹੜਾ DSW ਅਪਾਇੰਟ ਕੀਤਾ ਸੀ ਗੈਰ ਕਾਨੂੰਨੀ ਤਰੀਕੇ ਨਾਲ, ਉਹ ਦਫ਼ਤਰ ਘੇਰ ਕੇ ਉਹਨੂੰ ਉੱਥੇ ਐਂਟਰ ਨਹੀਂ ਕਰਨ ਦਿੱਤਾ ਗਿਆ ਸੀ। ਤੇ ਉਦੋਂ ਵੀ ਅਸੀਂ ਉਹਨਾਂ ਦੇ ਪ੍ਰੋਫੈਸਰ ਸਾਹਿਬ ਦੇ ਨਾਲ ਵੀ ਖੜੇ ਸੀ, ਕਿਉਂਕਿ ਅਨਡੈਮੋਕ੍ਰੈਟਿਕ ਡਿਸੀਜਨ ਸੀ। ਜਿਹੜਾ ਇੱਕ ਨੋਟਿਸ ਰਜਿਸਟਰ ਵੱਲੋਂ ਕੱਢਿਆ ਗਿਆ ਪਰਸੋਂ, ਉਹ ਲੱਗਿਆ ਹੋਇਆ ਨੋਟਿਸ ਦੀਆਂ ਤੁਸੀਂ ਲਾਈਨਾਂ ਦੇਖ ਲਓ। ਪਹਿਲੀ ਲਾਈਨ ਆ ਕਿ ਤੁਹਾਨੂੰ ਪਰਮਿਸ਼ਨ ਲੈਣੀ ਪਵੇਗੀ ਧਰਨਾ ਦੇਣ ਦੇ ਲਈ, ਫਿਰ ਤਾਂ ਅਸੀਂ ਘਰੀ ਬੈਠ ਕੇ ਆਪਣਾ ਇਤਰਾਜ਼ ਜਿਹੜਾ ਕਰ ਲਿਆ ਕਰਾਂਗੇ ਵੀ ਹਾਂ ਸਾਨੂੰ ਤੁਹਾਡੇ ਨਾਲ ਨਾਰਾਜ਼ਗੀ ਆ। ਦੂਜਾ ਕਿ ਜਿਹੜੇ ਸਲੋਗਨ ਨੇ ਉਹ ਵੀ ਤੁਸੀਂ ਸਾਡੇ ਹਿਸਾਬ ਨਾਲ, ਇਹਦਾ ਮਤਲਬ ਕਿ ਯੂਨੀਵਰਸਿਟੀ ਕੋਈ ਵਰਕਸ਼ਾਪ ਕਰਾਇਆ ਕਰੂਗੀ ਸਲੋਗਨ ਦੀ, ਕਿ ਵੀ ਆਹ ਸਲੋਗਨ ਹੋਣੇ ਚਾਹੀਦੇ ਨੇ, ਕਿ ਅਸੀਂ ਫਿਰ ਇੱਥੇ ਅਪਲਾਈ ਕਰਿਆ ਕਰਾਂਗੇ ਜੀ ਅੱਜ ਅਸੀਂ ਜਿਹੜਾ ਧਰਨਾ ਲਾਉਣਾ BC ਦੇ ਖਿਲਾਫ ਲਾਉਣਾ, ਫਿਰ BC ਵਾਲੇ ਨੋਟਿਸ ਸਾਨੂੰ ਦਿਆ ਕਰਨਗੇ, ਅਸੀਂ ਅੱਜ ਡੀਨ ਦੇ ਖਿਲਾਫ ਲਾਉਣਾ। ਇਹੋ ਜਿਹੇ ਸਲੋਗਨ ਵੀ ਇਹਨਾਂ ਦੇ ਹਿਸਾਬ ਨਾਲ। ਤੇ ਉਹ ਜਿਹੜਾ ਨੋਟਿਸ ਆ ਇਕੱਲਾ ਸਟੂਡੈਂਟਸ ਵਾਸਤੇ ਨਹੀਂ ਹੈਗਾ, ਇੰਪਲੋਈਜ਼ ਨੇ, ਚਾਹੇ ਉਹ ਟੀਚਰਸ ਹੋ ਗਏ, ਨੌਨ ਟੀਚਿੰਗ ਵਾਲੇ ਹੋ ਗਏ, ਉਹਨਾਂ ਦੇ ਖਿਲਾਫ ਹੀ ਹੋਊਗਾ, ਕਿਉਂਕਿ ਸਿਕਿਉਰਿਟੀ ਵਾਲੇ ਵੀ ਕਈ ਵਾਰ ਇੱਥੇ ਧਰਨੇ ਦੇਣ ਲਈ ਆਏ ਨੇ, ਹੋਰ ਜਿਹੜੇ ਨੇ ਸਾਰੇ ਧਰਨੇ ਦੇਣ ਲਈ ਆਏ ਨੇ, ਉਹ ਸਾਰਿਆਂ ਦੇ ਖਿਲਾਫ ਹੋਊਗਾ। ਇਸ ਕਰਕੇ ਸਾਰਿਆਂ ਨੂੰ ਡਟ ਕੇ ਇੱਥੇ ਖੜਨ ਦੀ ਲੋੜ ਆ। ਜਦੋਂ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ ਸੀ, ਜਿਹੜੇ ਅੱਜ ਵੀ ਸੈਨੇਟ ਦੇ ਮੈਂਬਰ ਨੇ ਕਈ ਵਾਰ ਇੱਥੇ ਕਹਿ ਕੇ ਜਾਂਦੇ ਨੇ, ਉਸ ਦਾ ਰਿਮਲ ਦੱਸ ਰਿਹਾ ਸੀ ਕਿ ਸਾਨੂੰ ਮੀਟਿੰਗ 'ਚ ਕਿਹਾ ਵੀ ਤੁਸੀਂ ਤਾਂ 4 ਕੇ ਜਾਣੇ ਹੋ। ਉਹ ਪਹਿਲਾਂ ਵੀ ਇਤਿਹਾਸ 'ਚ ਹੋਏ ਸੀ, ਜਦੋਂ ਜ਼ਕਰੀਆ ਖਾਨ ਨੇ ਕਿਹਾ ਸੀ ਕਿ ਥੋੜੀ ਰਹਿ ਗਏ ਨੇ, ਮੁੱਕ ਗਏ ਨੇ, ਉਦੋਂ ਵੀ ਬੰਦੇ ਆਏ ਸੀ। ਉਹ ਆ ਕਿ ਇੱਥੇ ਮੁੱਕੇ ਨਹੀਂ ਹੈਗੇ, ਬੰਦੇ ਆਉਣਗੇ, ਹੋਰ ਵੀ ਪੰਜਾਬ ਤੋਂ ਹੋਣਗੇ, ਹੋਰ ਵੀ ਦਾਖਲੇ ਹੋਣਗੇ, ਅਸੀਂ ਕੰਪੇਨ ਕਰ ਕਰਕੇ ਲੈ ਕੇ ਆਵਾਂਗੇ। ਜਿਹੜੀ ਗੱਲ ਆਊਟਸਾਈਡਰ ਦੀ ਗੱਲ ਕਰਦੇ ਨੇ, ਆਊਟਸਾਈਡਰ ਜਦੋਂ ਇਹ ਆਪਣੇ BJP ਦੇ ਜਿਹੜੇ ਬੰਦਿਆਂ ਦੀਆਂ ਕਿਸੇ ਦੀ ਇੱਥੇ ਬਰਸੀ ਮਨਾਉਂਦੇ ਨੇ, ਉਹ ਵੀ ਆਊਟਸਾਈਡਰ ਨੇ, ਪੁਲਿਸ ਵਾਲੇ ਵੀ ਆਊਟਸਾਈਡਰ ਨੇ। ਪੁਲਿਸ ਦੀ ਐਂਟਰੀ ਯੂਨੀਵਰਸਿਟੀ 'ਚ ਨਹੀਂ ਹੁੰਦੀ ਹੈਗੀ, ਇੱਥੇ ਦੀ ਆਪਣੀ ਸਿਕਿਉਰਿਟੀ ਹੈਗੀ ਆ, ਸਿਕਿਉਰਿਟੀ ਕੰਟਰੋਲ ਨਹੀਂ ਕੀਤਾ ਜਾਂਦਾ ਤਾਂ ਹੋਰ ਨਵੀਂ ਚੇਂਜ ਕਰ ਦਿੱਤੀ ਜਾਵੇ। ਤੇ ਇਸ ਕਰਕੇ ਸਾਨੂੰ ਇਹ ਜਿਹੜੇ ਅਨਡੈਮੋਕ੍ਰੈਟਿਕ ਡਿਸੀਜਨ ਆ, ਇਹਨੂੰ ਅੱਜ ਇਮੀਡੀਏਟ ਇਫੈਕਟ ਤੋਂ ਇਹਨੂੰ ਕੈਨਸਲ ਕਰ ਦੇਣਾ ਚਾਹੀਦਾ, ਰਿਵੋਕ ਕਰ ਦੇਣਾ ਚਾਹੀਦਾ। ਤੇ ਦੂਜੀ ਗੱਲ, ਇਸ ਤੋਂ ਇਲਾਵਾ ਜੇ ਰਿਵੋਕ ਨਹੀਂ ਹੁੰਦੇ ਹੈਗੇ ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਮੰਨ ਲਓ ਤੁਸੀਂ ਸਟੂਡੈਂਟ ਨੂੰ ਕਿਹਾ ਹੋਸਟਲ ਨਹੀਂ ਪੜੋਗੇ, ਅਸੀਂ ਹੋਸਟਲਾਂ ਦੇ ਕਿਸੇ ਨੇ ਲੋਕ ਲਾਇਆ, ਅਸੀਂ ਆਪ ਭੰਨ ਕੇ ਆਵਾਂਗੇ। ਫਿਰ ਇਹਨਾਂ ਨੇ ਇਹ ਕਿਹਾ ਕਿ ਐਗਜ਼ਾਮੀਨੇਸ਼ਨ 'ਚ ਨਹੀਂ ਐਂਟਰ ਕਰ ਦੇਣਾ, ਤਾਂ ਉਹ ਐਗਜ਼ਾਮੀਨੇਸ਼ਨ 'ਚ ਵੀ ਸਟੂਡੈਂਟ ਨੂੰ ਬਿਠਾ ਕੇ ਆਵਾਂਗੇ। ਤੇ ਇਹ ਸਾਡਾ ਜਿਹੜਾ ਹੈਗਾ, ਜਾਂ ਤਾਂ ਤੁਸੀਂ ਖੁਦ ਰਿਵੋਕ ਕਰ ਦਿਓ, ਨਹੀਂ ਫਿਰ ਗੱਲ ਵਧੂਗੀ। ਬਸ ਇੰਨੀ ਗੱਲ ਕਹਿੰਦਾ ਹੋਇਆ ਕਿ ਸਾਨੂੰ ਇੱਥੇ ਇਕੱਠੇ ਹੋਣਾ ਚਾਹੀਦਾ। ਕਦੇ ਅਸੀਂ ਖਤਮ ਨਹੀਂ ਹੋਵਾਂਗੇ, ਇੱਕ ਖਤਮ ਕਰੋਗੇ 10 ਹੋਰ ਆਉਣਗੇ, ਸਾਡੇ ਹੜ ਹੋਰ ਆਉਂਦੇ ਰਹਿਣਗੇ। ਤੇ ਮੈਂ ਦੂਜੀ ਗੱਲ ਇੱਕ ਥੋੜਾ ਹਿਸਟਰੀ ਰਿਮਾਈਂਡ ਕਰਾਉਣਾ ਚਾਹੂੰਗਾ ਆਪਦੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿੰਨੇ ਵੀ ਅੱਜ ਤੱਕ ਇੱਥੇ ਰਹੇ ਨੇ, ਸਾਡਾ ਇਤਿਹਾਸ ਰਿਹਾ ਪੁਰਾਣੇ ਟਾਈਮ ਦਾ ਦੇਖ ਲਿਓ, ਭਾਵੇਂ 2014 ਦੇ ਪ੍ਰੋਟੈਸਟ ਸੀ, 16 ਦੇ ਸੀ, 17 ਦੇ ਸੀ, 18 ਦੇ ਸੀ, ਭਾਵੇਂ ਲੋਕਡਾਊਨ ਦੇ ਸੀਗੇ, ਭਾਵੇਂ ਲਾਇਬ੍ਰੇਰੀ ਟਾਈਮ ਦੇ ਸੀਗੇ, ਭਾਵੇਂ ਯੂਨੀਵਰਸਿਟੀ ਰੀਓਪਨਿੰਗ ਦੀ ਸੀਗੀ। ਹਰ ਵਾਰੀ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰ ਵਾਰੀ ਤੁਸੀਂ ਇਹ ਤੁਗਲਕੀ ਫਰਮਾਨ ਕੱਢੇ ਨੇ। ਜੇ ਅਸੀਂ ਯਾਦ ਕਰਾਉਣਾ ਚਾਹਾਂਗੇ ਤੁਹਾਨੂੰ, ਅਸੀਂ ਉਹ ਸਭ ਪੜ੍ਹੇ ਸੀਗੇ, ਅਸੀਂ ਉਦੋਂ ਤੁਹਾਡੇ ਜਿਹੜੇ ਫਰਮਾਨ ਸੀਗੇ ਅਸੀਂ ਪੜ੍ਹੇ ਸੀ, ਅੱਗੇ ਵੀ ਜਿਹੜੇ ਤੁਗਲਕੀ ਫਰਮਾਨ ਕੱਢੋਗੇ ਅਸੀਂ ਪੜ੍ਹਦੇ ਰਵਾਂਗੇ। ਤੇ ਲਾਸਟ 'ਚ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਇਹ ਸਮਝਦੇ ਨੇ ਜਿਹੜੇ ਇੱਥੇ ਬੈਠੇ ਨੇ, ਤਲੇ ਚੱਟ ਕੇ ਜਿਹੜੇ ਇੱਥੇ ਆਏ ਹੋਏ ਨੇ, ਇਹਨਾਂ ਨੂੰ ਸਿਰਫ ਇੱਕ ਗੱਲ ਲੱਗਦੀ ਹੈ ਵੀ ਅਸੀਂ ਇੱਥੇ ਆ ਗਏ, ਸਾਡਾ ਕੋਈ ਕੁਝ ਨਹੀਂ ਉਖਾੜ ਸਕਦਾ। ਜਦੋਂ ਲੋਕਾਂ ਦਾ ਹੜ ਆਉਂਦਾ ਹੈ, ਤੁਹਾਡੇ ਵਰਗੇ ਛੱਡੋ, ਹਿਟਲਰ ਵਰਗੇ ਨਹੀਂ ਰਹੇ, ਤੁਸੀਂ ਤਾਂ ਚੀਜ਼ ਕੀ ਉਹਨਾਂ ਮੁਰੇ, ਜਦੋਂ ਉਹ ਨਹੀਂ ਰਹੇ, ਆਪਦੀ ਇੱਜ਼ਤ ਆਪਦੇ ਹੱਥ ਰੱਖੋ, ਵਿਦਿਆਰਥੀਆਂ ਨੂੰ ਮਜਬੂਰ ਨਾ ਕਰੋ। ਜੇ ਵਿਦਿਆਰਥੀ ਮਜਬੂਰ ਹੋ ਗਏ ਤਾਂ ਜਿੰਨੇ ਤੁਹਾਡੇ ਇੱਥੇ ਆਫਿਸ ਬੈਠੇ ਨੇ ਸਾਰੇ ਭੱਜੋਗੇ ਇੱਥੋਂ। ਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੂੰਗਾ ਲਾਸਟ 'ਚ, ਜਿੰਨੇ ਸਾਡੇ ਬੱਚੇ ਨੇ, ਜਿੰਨੇ ਸਾਡੇ ਸਟੂਡੈਂਟ, ਸਾਡੇ ਸਾਥੀ ਨੇ, ਜਿਹੜੇ ਤੁਸੀਂ ਡਿਟੇਨ ਕੀਤੇ ਨੇ, ਜਲਦੀ ਰਿਵੋਕ ਕਰੋ। ਨਹੀਂ ਕਰੋਗੇ ਤਾਂ ਇਸ ਤੋਂ ਵੀ ਵੱਡਾ ਅਸੀਂ ਇੱਥੇ ਹੋਰ ਪ੍ਰੋਟੈਸਟ ਕਰਾਂਗੇ। ਤਾਂ ਮੈਂ ਚਾਹੁੰਦਾ, ਅਪੀਲ ਕਰਦਾ, ਜਿੰਨੇ ਇੱਥੇ ਸਾਰੇ ਪਹੁੰਚੇ ਹੋਏ ਸਾਡੇ ਸਾਥੀ ਨੇ, ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ,
ਅਗਲੀ ਵਾਰੀ ਜਦੋਂ ਆਉਂਗੇ ਨਾ ਇਕੱਲੇ ਨਹੀਂ ਆਉਣਾ, ਨਾਲ ਹੋਰ ਬੱਚੇ ਲੈ ਕੇ ਆਉਣਾ, ਹੋਰ ਸਟੂਡੈਂਟਸ ਨੂੰ ਪਤਾ ਲੱਗੇ ਵੀ ਉਹਨਾਂ ਨਾਲ, ਉਹਨਾਂ ਦੇ ਸਾਥੀਆਂ ਨਾਲ ਕਿਵੇਂ ਧੱਕਾ ਇੱਥੇ ਹੋ ਰਿਹਾ। ਤੇ ਆਹੀ ਗੱਲ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਐਵੇਂ ਹੀ ਅਸੀਂ ਆਪਦੇ ਜਿਹੜੇ ਹੱਕ ਨੇ ਬਚਾਉਂਦੇ ਰਹੀਏ, ਐਵੇਂ ਹੀ ਅਸੀਂ ਲੜਦੇ ਰਹੀਏ। ਜਿੱਤ ਲੜਦੇ ਲੋਕਾਂ ਦੀ ਹੋਊਗੀ, ਹਮੇਸ਼ਾ ਹੁੰਦੀ ਆਈ ਤੇ ਹੁੰਦੀ ਰਹੂਗੀ। ਵੀ ਆਊਟਸਾਈਡ ਦਾ ਵੀ ਉਹਨਾਂ ਨੇ ਐਜੂਕੇਸ਼ਨ ਕੀਤਾ ਸੀ, ਇਹ ਸਿਕਿਉਰਿਟੀ ਕੰਸਰਨ ਦਾ ਵੀ ਅਸੀਂ ਸਭ ਕੁਝ ਕਰ ਰਹੇ ਹਾਂ। ਪਰ ਸਿਕਿਉਰਿਟੀ ਕੰਸਰਨ ਸਿਰਫ ਸਟੂਡੈਂਟ ਨੂੰ ਲੈ ਕੇ ਚੁਕਾਇਆ ਸੀ। ਅੰਦਰ ਜਦੋਂ ਆਰਐਸਐਸ ਦੇ ਪੂਰੇ ਦੇਖਿਆ ਕਿ ਮੀਟਿੰਗਾਂ ਕਰਾਉਂਦੇ, ਜਦੋਂ ਬੀਜੇਪੀ ਆਰਐਸਐਸ ਦੇ ਸਮੰਦਰ ਬਣਾ ਕੇ ਪ੍ਰੋਗਰਾਮ ਬਾਹਰੋਂ ਭੀੜ ਲੈ ਕੇ ਆਉਂਦੇ ਇੱਥੇ ਯਾਤਰਾਵਾਂ ਕੱਢਣ ਵਾਸਤੇ, ਉਦੋਂ ਇੰਨੇ ਸਿਕਿਉਰਿਟੀ ਕੰਸਰਨ ਦਿਖਦੇ ਨਹੀਂ। ਸਿਰਫ ਜਦੋਂ ਇੱਕ ਪੀਸਫੁਲ ਤੇ ਮੈਂ ਡੀਸੀ ਮੈਡਮ ਨੂੰ ਕਹਿਣਾ ਚਾਹੁੰਦਾ, ਜੇ ਉਹਨੂੰ ਭੁਲੇਖਾ ਵੀ ਇਹ ਯੂਨੀਵਰਸਿਟੀ ਤੇਰੇ ਘਰ ਤੋਂ ਚੱਲਦੀ ਆ ਜਾਂ ਕਿਸੇ ਸੈਨੇਟ ਮੈਂਬਰ ਦੇ ਘਰ ਤੋਂ ਚੱਲਦੀ ਆ, ਤਾਂ ਇਹ ਉਹਨਾਂ ਦਾ ਬਹੁਤ ਵੱਡਾ ਵਹਿਮ ਹੈ। ਇਹ ਯੂਨੀਵਰਸਿਟੀ ਸਟੂਡੈਂਟਸ ਦੀ ਹੈ, ਇਹ ਯੂਨੀਵਰਸਿਟੀ ਦੇ ਪੰਜਾਬ ਦੀ ਹੈ ਤੇ ਯੂਨੀਵਰਸਿਟੀ ਸਾਡੀ ਹੈ। ਜੇ ਇਹਨਾਂ ਦਾ ਵੀ ਕੋਈ ਵੀ ਭੁਲੇਖਾ ਤਾਂ ਸਟੂਡੈਂਟ ਕੱਢਣ ਨੂੰ ਤਿਆਰ ਨੇ। ਅਸੀਂ ਵੀ ਪਹਿਲਾਂ ਵੀ ਇਹਨਾਂ ਨੂੰ ਕੁਰਸੀਆਂ ਤੋਂ ਲਾਇਆ ਏ। ਕਦੇ ਵੀ ਯੂਨੀਵਰਸਿਟੀ ਦਾ ਇਤਿਹਾਸ ਵੇਖ ਲਿਓ ਸਟੂਡੈਂਟਸ ਦਾ, ਜਦੋਂ ਵੀ ਇਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਏ ਤੇ ਇਹਨਾਂ ਨੂੰ ਝੁਕਣਾ ਪਿਆ ਏ। ਦੋਸਤੋ, ਪਹਿਲਾਂ ਵੀ ਸਾਰੇ ਮੇਰੇ ਭਰਾਵਾਂ ਨੇ ਗੱਲਾਂ ਤੁਹਾਨੂੰ ਦੱਸੀਆਂ ਹੀ ਨੇ। ਦਿੱਲੀ ਧਰਨਾ ਲੜਿਆ, ਧਰਨੇ 'ਚ ਬੈਠੀ 229 ਦਿਨ ਆਪਣੇ ਹੱਕਾਂ ਲਈ, ਅਧਿਕਾਰਾਂ ਲਈ। ਪਰ ਮੈਨੂੰ ਹੁਣ ਸੁਣਨ ਵਿੱਚ ਆਇਆ ਕਿ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਕਿ ਇਦਾਂ ਜੋ ਤੁਸੀਂ ਧਰਨੇ ਲਾਉਂਦੇ ਹੋ, ਪ੍ਰੋਟੈਸਟ ਕਰਦੇ ਹੋ, ਹੱਕ ਮੰਗਦੇ ਹੋ, ਤਾਂ ਯੂਨੀਵਰਸਿਟੀ ਦਾ ਨਾਮ ਖਰਾਬ ਹੁੰਦਾ ਹੈ। ਪਹਿਲਾਂ ਤਾਂ ਮੈਂ ਤੁਹਾਡੇ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿਦਾ, ਔਰ ਜੋ ਵੀ ਇਹਦੇ ਵਿੱਚ ਸਾਜ਼ਿਸ਼ ਵਿੱਚ ਸ਼ਾਮਿਲ ਹੈਗਾ, ਭਾਵੇਂ ਸਰਕਾਰ ਹੈਗੀ, ਭਾਵੇਂ ਪ੍ਰਸ਼ਾਸਨ ਸਰਕਾਰ ਵੱਲੋਂ ਜਾਂ ਚਾਹੇ ਪੁਲਿਸ ਪ੍ਰਸ਼ਾਸਨ ਵੱਲੋਂ, ਜਿਨ੍ਹਾਂ ਦੀ ਵੀ ਇਹ ਸਟ੍ਰੈਟਜੀ ਜਾਂ ਸ਼ਰਾਰਤ ਨਾਲ ਇਹ ਹੋ ਰਿਹਾ ਹੈ, ਉਹਨਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈਗਾ ਕਿ ਸਟੂਡੈਂਟ ਹੀ ਨਾ ਬਿਊਟੀਫਿਕੇਸ਼ਨ ਹੈਗੀ ਯੂਨੀਵਰਸਿਟੀ ਦੀ। ਜਿਸ ਯੂਨੀਵਰਸਿਟੀ ਦੇ ਵਿੱਚ ਡਿਸੈਂਟ ਨਹੀਂ ਹੋਊਗਾ, ਵਿਰੋਧ ਨਹੀਂ ਹੋਊਗਾ, ਹੱਕਾਂ ਦੀ ਮੰਗ ਨਹੀਂ ਹੋਗੀ, ਫਿਰ ਤਾਂ ਡਿਕਟੇਟਰਸ਼ਿਪ ਹੋਗੀ, ਫਿਰ ਤਾਂ ਯੂਨੀਵਰਸਿਟੀ ਵਿੱਚ ਯੂਨੀਵਰਸ ਰਿਹਾ ਹੀ ਨਹੀਂ। ਯੂਨੀਵਰਸ ਦਾ ਮਤਲਬ ਕੀ ਹੈ? ਹਰ ਵਿਚਾਰਧਾਰਾ, ਹਰ ਤਰੀਕੇ ਦੇ ਲੋਕ, ਉੱਪਰ ਦੇ ਥੱਲੇ, ਗਰੀਬ ਲੋਕ, ਪਿਛੜੇ ਲੋਕ, ਸਾਰੇ ਆ ਕੇ ਆਪਣੇ ਹੱਕ ਅਧਿਕਾਰਾਂ ਦੀ ਮੰਗ ਕਰਨ। ਔਰ ਮੈਂ ਇਨਸ਼ੋਰ ਕਰਦੀ ਹਾਂ ਤੁਹਾਨੂੰ ਕਿ ਮੈਂ ਜਿੱਦਾਂ ਆਪਣੀ ਲੜਾਈ ਲੜੀ, ਮੈਂ ਪ੍ਰਸ਼ਾਸਨ ਨੂੰ ਝੁਕਾਇਆ, ਮੈਂ ਉਹਨਾਂ ਦੇ ਅੱਗੇ ਗੋਡੇ ਨਹੀਂ ਟੇਕੇ, ਮੈਂ ਆਪਣੀ ਲੜਾਈ ਪੂਰੀ ਬੁਲੰਦੀਆਂ ਨਾਲ ਲੜੀ। ਔਰ ਉਹਦਾ ਇਹ ਹੋਇਆ ਐਂਡ 'ਚ ਸੋਲੂਸ਼ਨ ਕਿ ਜਿਹੜੀ ਪ੍ਰਿੰਸੀਪਲ ਸੀਗੀ ਜਿਹਨੇ ਮੇਰੇ ਨਾਲ ਧੱਕਾ ਕੀਤਾ ਸੀਗਾ, ਉਹਦੇ ਤੇ ਇੱਕ ਨਹੀਂ 2-2 ਚਾਰਜਸ਼ੀਟ ਜਮਾ ਹੋਈ, ਉਹ ਵੀ ਸੈਂਟਰ ਸਰਕਾਰ ਨੇ ਕੀਤੀ। ਬਸ ਦੇਰੀ ਹੈਗੀ ਉਹਦੇ ਜੇਲ੍ਹ ਜਾਣ ਦੀ। ਤੁਹਾਡੀ ਜਿਹੜੀ ਮੰਗਾਂ ਹੈਗੀ ਹੈ, these are very genuine demands, ਔਰ ਮੈਨੂੰ ਲੱਗਦਾ ਹੈ ਕਿ ਆਪਣਾ ਹੱਕ ਮੰਗ ਰਹੇ ਹੋ ਔਰ ਤੁਸੀਂ ਕਨਸਟੀਟਿਊਸ਼ਨਲ ਚੀਜ਼ ਮੰਗ ਰਹੇ ਹੋ। ਔਰ ਅੱਜ ਜਿਨ੍ਹਾਂ ਦੇ ਹੱਥ ਵਿੱਚ ਸੰਵਿਧਾਨ ਦੀ ਪਾਲਣਾ ਕਰਨਾ ਹੈ ਜਾਂ ਕਨਸਟੀਟਿਊਸ਼ਨ ਨੂੰ ਚਲਾਉਣਾ ਹੈ, ਜੇ ਉਹ ਸੰਵਿਧਾਨ ਦੇ ਅਗੇਂਸਟ ਜਾਂ ਕਨਸਟੀਟਿਊਸ਼ਨ ਦੇ ਅਗੇਂਸਟ ਕੰਮ ਕਰ ਰਹੇ ਹਨ, that is also unconstitutional। ਉਹ ਵੀ they also need to abide by the law। ਔਰ ਜੇ ਉਹ ਲਾਅ ਨਹੀਂ ਮੰਨ ਰਹੇ, ਲਾਅ ਨੂੰ ਤੋੜ ਰਹੇ ਨੇ, ਇਹੋ ਜਿਹੀ ਚੀਜ਼ਾਂ ਕਰ ਰਹੇ ਔਰ ਸਟੂਡੈਂਟ ਤੇ ਪਰਚੇ ਕਰ ਰਹੇ ਨੇ, ਇਹ ਬਹੁਤ ਵਧੀਆ ਸਟ੍ਰੈਟਜੀ ਹੁੰਦੀ ਹੈ ਯੂਨੀਵਰਸਿਟੀ ਦੀ, ਡਰਾ ਪਾਉਣ ਲਈ ਤੇ ਸਟੂਡੈਂਟਸ ਨੂੰ ਤੋੜਨ ਲਈ। 2-3 ਸਟੂਡੈਂਟਸ ਤੇ ਪਰਚੇ ਕਰ ਦੋ ਜਾਂ ਡਿਟੇਨ ਕਰ ਲਓ, ਉਹਨਾਂ ਨੂੰ ਲੱਗਦਾ ਕਿ ਆਪਾਂ ਰੁਕ ਜਾਵਾਂਗੇ, ਆਪਾਂ ਹੱਕ ਨਹੀਂ ਮੰਗਾਂਗੇ। ਬਟ ਰੈਸਟ ਅਸ਼ੋਰਡ, ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਨੇ, ਕਿਉਂਕਿ ਤੁਸੀਂ ਆਪਣਾ ਸੰਵਿਧਾਨਿਕ ਹੱਕ ਮੰਗ ਰਹੇ ਹੋ ਜੋ ਤੁਹਾਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ ਕਿ ਇੰਨੇ % ਰਿਜ਼ਰਵੇਸ਼ਨ ਤੁਹਾਡਾ ਹੋਣਾ ਚਾਹੀਦਾ। ਐਂਡ ਨੋਬਡੀ ਹੈਜ਼ ਦਿਸ ਪਾਵਰ ਕਿ ਕੋਈ ਇਹ ਗੱਲ ਕਹਿ ਸਕੇ ਕਿ ਅਸੀਂ ਤੁਹਾਨੂੰ ਰਿਜ਼ਰਵੇਸ਼ਨ ਹੁਣ ਨਹੀਂ, ਨੈਕਸਟ ਵਿੱਚ ਦੇ ਦਾਂਗੇ, ਨੈਕਸਟ ਸੈਸ਼ਨ ਵਿੱਚ ਦੇ ਦਾਂਗੇ, ਹੁਣ ਤੋਂ ਇੰਪਲੀਮੈਂਟ ਨਹੀਂ ਕਰਾਂਗੇ। ਦਿਸ ਇਜ਼ ਅ ਕ੍ਰਿਮੀਨਲ ਐਕਟ ਐਂਡ ਇਹ ਕ੍ਰਾਈਮ ਹੈਗਾ। ਵੀ ਕੈਨ ਟੇਕ them to the court also। ਔਰ ਅੱਜ ਇਹ ਸਿਚੁਏਸ਼ਨ ਹੈਗੀ ਕਿ ਸਟੂਡੈਂਟ ਜਿੱਥੇ ਤੁਸੀਂ ਪੜ੍ਹਨਾ ਹੈ, ਆਪਣੀ ਕਲਾਸਾਂ ਲਾਉਣੀਆਂ ਹੈ, ਤੁਹਾਡੇ ਤੇ ਪਰਚੇ ਹੋ ਰਹੇ ਹੈ, ਤੁਹਾਨੂੰ ਟ੍ਰੇਨ ਕੀਤਾ ਜਾ ਰਿਹਾ ਔਰ ਤੁਸੀਂ ਇੱਥੇ ਆ ਕੇ ਧਰਨੇ ਤੇ ਬੈਠੇ ਹੋ। ਔਰ ਮੈਨੂੰ ਲੱਗਦਾ ਜੇ ਯੂਨੀਵਰਸਿਟੀ ਨੂੰ, ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੂੰ ਬਹੁਤ ਫਰਕ ਪੈ ਰਿਹਾ ਹੈ ਇੰਪ੍ਰੈਸ਼ਨ ਦਾ, ਕਿ ਯੂਨੀਵਰਸਿਟੀ ਦਾ ਇੰਪ੍ਰੈਸ਼ਨ ਖਰਾਬ ਹੋ ਰਿਹਾ ਹੈ, ਤੇ ਤੁਹਾਡੇ ਹੱਥ ਵਿੱਚ ਹੈ ਨਾ, ਟੇਕ ਆਊਟ ਦੈਟ ਪੈਨ, ਇਮੀਡੀਏਟਲੀ ਆਰਡੀਨੈਂਸ ਪਾਸ ਕਰੋ। ਤੁਹਾਨੂੰ ਮੈਨੂੰ ਲੱਗਾ 5 ਮਿੰਟ ਤੋਂ ਜ਼ਿਆਦਾ ਨਹੀਂ ਲੱਗਣੇ ਇਸ ਪ੍ਰਸ਼ਾਸਨ ਨੂੰ ਕਿ ਤੁਸੀਂ ਇੱਕ ਲਾਅ ਬਣਾ ਲਓ, ਪ੍ਰੋਪਰ ਇੰਪਲੀਮੈਂਟ ਕਰ ਦਿਓ। ਉਹਨਾਂ ਦਾ ਰਿਜ਼ਰਵੇਸ਼ਨ ਜਿੰਨਾ ਹੈਗਾ ਜੋ ਸੈਂਟਰ ਦੇ ਰਹੀ ਹੈ, ਉਸ ਹਿਸਾਬ ਨਾਲ ਰਿਜ਼ਰਵੇਸ਼ਨ ਅਕੋਰਡਿੰਗ ਟੂ ਉਹਨਾਂ ਦੀ ਜਿੰਨੀ ਆਬਾਦੀ ਹੈਗੀ ਹੈ ਬੈਕਵਰਡ ਕਲਾਸ ਦੀ, ਉਹਨਾਂ ਨੂੰ ਰਿਜ਼ਰਵੇਸ਼ਨ ਦਿਓ। ਸਾਡੀ ਡਿਮਾਂਡ ਖਤਮ, ਅਸੀਂ ਆਪਣੇ ਘਰੇ ਆਪਣੀ ਕਲਾਸਾਂ 'ਚ ਜਾ ਕੇ ਆਈ ਥਿੰਕ ਬਹਿ ਕੇ ਪੜਾਂਗੇ, ਸਾਨੂੰ ਪ੍ਰਦਰਸ਼ਨ ਕਰਨ ਦੀ ਕੋਈ ਲੋੜ ਨਹੀਂ ਹੈ। ਐਂਡ ਤੁਸੀਂ ਇਸ ਮੁਹਿੰਮ ਵਿੱਚ ਬਿਲਕੁਲ ਵੀ ਇਕੱਲੇ ਨਹੀਂ। ਜਿਸ ਤਰੀਕੇ ਦਾ ਵੀ ਸਪੋਰਟ ਅੱਗੇ ਵੀ, ਜੇ ਪ੍ਰਸ਼ਾਸਨ ਨਹੀਂ ਮੰਨਿਆ ਕਿਸੇ ਵੀ ਪੱਖੋਂ ਮੇਰੇ ਵੱਲੋਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਸਪੋਰਟ ਚਾਹੀਦਾ, ਮੈਂ ਇਹ ਕਹਿੰਨੀ ਹੈ ਕਿ ਆਪਾਂ ਟਵਿੱਟਰ ਦੇ ਰਾਹੀਂ ਵੀ ਸਰਕਾਰ ਨੂੰ, ਯੂਨੀਵਰਸਿਟੀ ਦੇ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀਆਂ ਨੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ। ਆਈ ਕੈਨ ਫੁੱਲ ਸਟੇਟ ਵਿਦ ਫੁੱਲ ਅਸ਼ੋਰੈਂਸ ਕਿ ਮੈਂ
ਪਰਸਨਲ ਕੈਪੈਸਿਟੀ ਵਿੱਚ ਇਸ ਚੀਜ਼ ਦਾ ਟ੍ਰੈਂਡ ਵੀ ਚਲਾਉਂਗੀ। ਜੇ ਸਰਕਾਰ ਨੇ ਜੋ ਵੀ ਤੁਸੀਂ ਟਾਈਮ ਬਾਉਂਡ ਸੈੱਟ ਕੀਤਾ ਹੈ ਯੂਨੀਵਰਸਿਟੀ ਲਈ ਜਾਂ ਸਰਕਾਰ ਐਡਮਿਨਿਸਟ੍ਰੇਸ਼ਨ ਲਈ ਉਸ ਟਾਈਮ ਦੇ ਅੰਦਰ ਕੰਮ ਨਹੀਂ ਕੀਤਾ ਤੇ ਪ੍ਰੋਟੈਸਟ ਇੱਥੋਂ ਅੱਗੋਂ ਹੀ ਜਾਊਗਾ, ਪਿੱਛੇ ਨਹੀਂ ਜਾਊਗਾ। that I can give you full commitment। ਔਰ ਪਿੱਛੇ ਨਹੀਂ ਹਟਣਾ ਤੁਸੀਂ ਬਿਲਕੁਲ ਵੀ, ਲੱਗੇ ਰਹੋ ਪੂਰੀ ਟੀਮ ਮੇਰੀ, ਅਸੀਂ ਪੂਰੀ ਟੀਮ। ਔਰ ਗੌਤਮ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ ਔਰ ਇਹ ਦੱਸਿਆ ਕਿ ਸਟੂਡੈਂਟ ਬਹੁਤ ਟਾਈਮ ਤੋਂ ਬੈਠੇ ਨੇ ਔਰ ਆਪਣੀ ਮੰਗਾਂ ਨੂੰ ਲੈ ਕੇ ਕਰ ਰਹੇ ਨੇ। ਇਹਨਾਂ ਦੀ ਆਵਾਜ਼ ਚੁੱਕਣਾ ਬਹੁਤ ਜ਼ਰੂਰੀ ਹੈਗੀ। ਤੁਸੀਂ ਬਿਲਕੁਲ ਇਕੱਲੇ ਨਹੀਂ ਹੋ ਔਰ ਡਰਨਾ ਨਹੀਂ ਹੈ। ਸੰਵਿਧਾਨਿਕ ਕੰਮ ਤੁਸੀਂ ਕਰ ਰਹੇ ਹੋ, ਉਹ ਗੈਰ ਕਾਨੂੰਨੀ ਕੰਮ ਕਰ ਰਹੇ ਨੇ। ਇਹ ਚੀਜ਼ समझ लो। और जिन्हें भी पुलिस ने भी जो झूठे पर्चे किए या हॉस्टल वार्डन्स हो गए या यूनिवर्सिटी जो डरा रही है, असी बैठे फिर असी देख लांगे, तुहाडे नाल खड़े हैं। ਦੋਸਤੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਇੰਨੇ ਸ਼ਾਂਤਮਈ ਪ੍ਰੋਟੈਸਟ ਵਾਸਤੇ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸਰਕਾਰਾਂ ਦੀਆਂ ਹੁਕਮਰਾਨਾਂ ਦੀਆਂ ਇਹ ਚਾਲਾਂ ਨੇ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਵਰਗ ਦੇ ਨਾਂ ਤੇ, ਸ਼ਹਿਰੀ ਪੇਂਡੂ ਦੇ ਨਾਂ ਤੇ, ਪੜ੍ਹੇ ਅਨਪੜ੍ਹ ਦੇ ਨਾਂ ਤੇ ਪਾੜ ਦਿੱਤਾ ਜਾਵੇ। ਤੁਸੀਂ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਈਆਂ, ਇਹ ਬਹੁਤ ਵੱਡੀ ਵਧਾਈ ਦੀ ਗੱਲ ਹੈ ਕਿਉਂਕਿ ਇੱਕੇ 'ਚ ਹੀ ਬਰਕਤ ਹੁੰਦੀ ਹੈ। ਦੂਜੀ ਗੱਲ ਜਿਹੜਾ ਇਹ ਕਹਿ ਰਹੇ ਨੇ ਵੀ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਸਾਡੀ ਯੂਨੀਵਰਸਿਟੀ ਦੀ ਸ਼ਾਨ ਜਾਂਦੀ ਹੈ। ਮੈਂ ਕਹਿੰਦਾ ਯੂਨੀਵਰਸਿਟੀ ਜਿਉਂਦੀ ਦਾ ਸਬੂਤ ਹੀ ਇਹ ਹੈ ਕਿ ਉੱਥੋਂ ਦੇ ਬੱਚੇ, ਉੱਥੋਂ ਦੇ ਸਟੂਡੈਂਟ, ਉੱਥੋਂ ਦੀਆਂ ਲੜਕੀਆਂ ਨੱਚ ਟੱਪ ਕੇ ਕਹਿੰਦੀਆਂ ਨੇ ਵੀ ਆਹ ਨਜਾਇਜ਼ ਹੋ ਰਿਹਾ ਹੈ, ਇਹ ਨਹੀਂ ਹੋਏਗਾ, ਅਸੀਂ ਇਹਨੂੰ ਰੋਕਾਂਗੇ, ਅਸੀਂ ਅਗਲੀ ਪੀੜ੍ਹੀਆਂ। ਤੁਹਾਡਾ ਸਮਾਂ ਵਿਆਹ ਚੁੱਕਿਆ, ਮੇਰੀ 76 ਸਾਲ ਦੀ ਉਮਰ ਹੋ ਗਈ, ਮੈਂ ਇੱਥੋਂ ਹੋਰ ਕੀ ਲੈਣਾ ਹੈ? ਪਰ ਸਾਡੀ ਪੀੜ੍ਹੀ ਨੂੰ ਜੇ ਅਸੀਂ ਕਿੱਲ ਗੱਡ ਕੇ ਜਾਵਾਂਗੇ, ਕਿਹੜਾ ਜਵਾਬ ਦੇਵਾਂਗੇ? ਜਿਹੜੇ ਰੱਬ ਨੂੰ ਇਹ ਮੰਨਦੇ ਨੇ, ਕੋਈ ਮੰਨੇ ਕੋਈ ਨਾ ਮੰਨੇ, ਜਿਹੜੇ ਰੱਬ ਨੂੰ ਮੰਨਦੇ ਨੇ ਉਹਨੂੰ ਕੀ ਜਵਾਬ ਦੇਣਗੇ ਵੀ ਅਗਲੀ ਪੀੜ੍ਹੀ ਦਾ ਕੀ ਕਰਕੇ ਆਇਆ? ਉਹਦਾ ਸਾਰਾ ਖਾ ਕੇ ਆ ਗਏ। ਆਹ ਜਿਹੜੀ ਵਾਈਸ ਚਾਂਸਲਰ ਹੈ ਇਹਦੀ ਜ਼ਿੰਮੇਵਾਰੀ ਹੈ। ਸਾਡੇ ਪੰਜਾਬ ਦੇ ਵਿੱਚ ਆਮ ਅਖਾਣ ਹੈ, ਜੇ ਰੁੱਸੇ ਨੂੰ ਬਣਾਈਏ ਨਾ, ਭੁੱਲੇ ਨੂੰ ਰਾਹ ਪਾਈਏ ਨਾ, ਤਾਂ ਦੁਨੀਆ ਚੱਲ ਨਹੀਂ ਸਕਦੀ। ਹੁਣ ਮੰਨ ਲਓ ਅਸੀਂ ਰੁੱਸੇ ਹੋਏ ਹਾਂ, ਫਿਰ ਮਨਾ ਰਹੇ ਨੇ ਇਹ। ਜੇ ਭੁੱਲੇ ਹੋਏ ਨੇ ਤਾਂ ਅਸੀਂ ਇਹਨਾਂ ਨੂੰ ਰਾਹ ਪਾ ਰਹੇ ਹਾਂ, ਫਿਰ ਉਹ ਰਾਹ ਦੇਖ ਲੈਣ, ਸਾਡਾ ਮੰਨ ਲੈਣਾ। ਸੋ ਭੁੱਲੇ ਹੋਏ ਨੇ, ਅਸੀਂ ਰੁੱਸੇ ਹੋਏ ਹਾਂ, ਗੱਲ ਤਾਂ ਇੰਨੀ ਹੈ। ਇਹਨਾਂ ਦੋਹਾਂ ਨੂੰ ਨੇੜੇ ਹੋਣਾ ਪਊਗਾ, ਉਹ ਕਰ ਨਹੀਂ ਰਹੇ, ਕਹਿੰਦੇ ਅਸੀਂ ਤਾਂ ਵੇਖਣਾ ਹੀ ਨਹੀਂ। ਬਾਬੇ ਨਾਨਕ ਨੇ ਆਖਿਆ ਜਦ ਤੱਕ ਦੁਨੀਆ ਰਹੀ ਹੈ ਨਾਨਕ, ਕਿਛ ਸੁਣੀਏ ਕਿਛ ਕਹੀਏ, ਜਾਂ ਉਹ ਸਾਡੀ ਸੁਣ ਲੈਣ ਜਾਂ ਆਪਣੀ ਕਹਿ ਲੈਣ। ਉਰੇ ਆ ਕੇ ਨਾ ਉਰੇ ਆ ਕੇ ਕਹਿਣ ਨੂੰ ਤਿਆਰ ਨੇ ਤੇ ਨਾ ਸਾਡੀ ਸੁਣਨ ਨੂੰ ਤਿਆਰ ਨੇ, ਮੂੰਹ ਲੁਕਾਉਂਦੇ ਨੇ। ਜਿਹੜਾ ਬੰਦਾ ਕਹਿੰਦੇ ਚੋਰ ਦੀ ਮਾਂ ਕੋਠੀ 'ਚ ਮੂੰਹ, ਜਿਹੜਾ ਬੰਦਾ ਮੂੰਹ ਲੁਕਾਉਂਦਾ ਹੈ, ਜਿਹੜਾ ਅਧਿਕਾਰੀ ਮੂੰਹ ਲੁਕਾਉਂਦਾ ਲੋਕਾਂ ਦੀ ਖਿਚੜੀ 'ਚ ਆਉਣ ਤੋਂ, ਸਮਝ ਲਓ ਵੀ ਇਹ ਕਸੂਰਵਾਰ ਹੈ। ਹੁਣ ਮੈਂ ਦੂਜੀ ਗੱਲ ਦੱਸਦਾ। ਦੂਜੀ ਗੱਲ, ਇਹਨਾਂ ਬੱਚਿਆਂ ਨੇ, ਇਹਨਾਂ ਨੇ ਕਹਿਤਾ ਵੀ ਤੁਸੀਂ ਇਮਤਿਹਾਨ ਨਹੀਂ ਦੇਣੇ। ਆ ਸਾਹਮਣੇ PGI ਹੈ ਤੁਹਾਡੇ, ਮੈਂ ਇੱਥੇ ਵੀ ਰਿਹਾ, ਮੈਂ ਇੱਥੋਂ ਦੀ ਮੈਡੀਕਲ ਫੈਕਲਟੀ ਦਾ ਡੀਨ ਰਿਹਾ ਕਿ ਮੇਰਾ ਫੈਸਲਾ ਸੀ ਵੀ ਕਿਸੇ ਬੱਚੇ ਦੇ ਥੀਸਿਸ ਤੇ, ਪਲਾਨ ਤੇ ਕਿਤੇ ਕੋਈ ਦਿੱਕਤ ਨਾ ਆਵੇ। ਸਾਰੇ ਸਟਾਫ ਨੂੰ ਹੁਕਮ ਸੀਗੇ ਕਿ ਜਦ ਵੀ ਕੋਈ ਬੱਚਾ ਕੋਈ ਚੇਂਜ, ਕੋਈ ਦਿੱਕਤ ਵਾਸਤੇ ਆਉਂਦਾ, ਉਹਨੂੰ ਨਹੀਂ ਭੇਜਣਾ ਮੇਰੇ ਕੋਲੇ ਵੀ ਜਾਂ ਫਾਈਲ ਲੈ ਕੇ ਸਾਈਨ ਕਰਾ। ਮੈਨੂੰ ਫੋਨ ਤੇ ਗੱਲ ਕਰੋ, ਮੈਂ ਤੁਹਾਨੂੰ ਫੋਨ ਤੇ ਆਰਡਰ ਕਰ ਦਾਂਗਾ, ਉਹਦਾ ਕੰਮ ਕਰਕੇ ਉਹਨੂੰ ਤੋਰੋ, ਜਿੱਦੇ ਮੈਂ ਆਊਂਗਾ ਮੈਂ ਸਾਈਨ ਕਰ ਦੂੰਗਾ। ਸੋ ਜਿਹੜਾ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਇਹ ਵਾਈਸ ਚਾਂਸਲਰ ਤੋਂ ਯੂਨੀਵਰਸਿਟੀ ਚੱਲਦੀ ਨਹੀਂ। ਹੁਣ ਜੇ ਤੂੰ ਯੂਨੀਵਰਸਿਟੀ ਨਹੀਂ ਚੱਲਦੀ, ਇਹ ਧੱਕੇ ਨਾਲ ਕਾਹਨੂੰ ਬੈਠੀ ਹੈ? ਕਹਿ ਰਹੇ ਵੀ ਬਾਬਾ ਮੇਰੇ ਤੋਂ ਨਹੀਂ ਚੱਲਦੀ, ਮੇਰੇ ਵਾਸਤੇ ਨਹੀਂ ਹੈ ਰੋਗ, ਮੈਂ ਛੱਡਿਆ। ਛੱਡ ਦੇ, ਇਹਨੂੰ ਕਿਸੇ ਨੇ ਕਿਹਾ ਜ਼ਰੂਰ ਵੀ ਇਹਦੇ ਬਿਨਾਂ ਕੋਈ ਹੋਰ ਬੰਦਾ ਨਹੀਂ। ਜੇ ਚਲਾਉਣੀ ਹੈ ਤਾਂ ਸਿੱਧੀ ਤਰ੍ਹਾਂ ਚਲਾਵੇ। ਸੋ ਇਸ ਕਰਕੇ ਤਾਂ ਵੀ ਇਹ ਕਸੂਰਵਾਰ ਹੈ। ਹੁਣ ਇਸ ਤੋਂ ਅੱਗੇ ਇਹ ਕਹਿੰਦੇ ਨੇ ਵੀ ਬੱਚੇ ਸਾਨੂੰ ਤੰਗ ਕਰਦੇ ਨੇ। ਸਾਡਾ ਤਾਂ ਉਹ ਹਾਲ ਹੈ, ਕਿਸੇ ਨੇ ਸਾਹਿਲ ਨੂੰ ਪੁੱਛਿਆ, ਸਾਹ ਸਮਝਦੇ ਨਾ ਰੈਬਿਟ, ਸਾਹਿਲ ਨੂੰ ਪੁੱਛਿਆ ਸਾਹਿਲ ਮਾਸ ਖਾਣਾ, ਉਹ ਕਹਿੰਦਾ ਜੀ ਮੇਰਾ ਹੀ ਕੋਈ ਛੱਡ ਦੇ। ਬੱਚੇ ਤਾਂ ਇਸ ਗੱਲ ਦੀ ਸਟੂਡੈਂਟ ਲੜਾਈ ਕਰ ਰਹੇ ਵੀ ਸਾਡੇ ਹੀ ਛੱਡ ਦਿਓ। ਇਸ ਤੋਂ ਅਗਲੀ ਗੱਲ ਮੈਂ ਕਹਿਣੀ ਚਾਹੁੰਦਾ, ਇਹ ਜਿਹੜੇ ਅਦਾਰੇ ਨੇ, ਇਹ ਅਦਾਰੇ ਆਜ਼ਾਦੀ ਦੀ ਲੜਾਈ ਤੋਂ ਪੰਜਾਬ ਦੀ ਧਰਤੀ ਤੇ ਬਣੀਆਂ। ਇਹ ਇੱਥੇ ਸ਼ਹੀਦ ਊਧਮ ਸਿੰਘ ਹੋਰੀ ਜਿਹੜੇ ਕਹਿੰਦੇ ਸੀ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਨਸਣਾ ਮੂਲ ਨਹੀਂ ਚਾਹੁੰਦਾ, ਕੋਈ ਮਾਰ ਉਡਾਰੀ, ਮੈਂ ਮੋੜੀ ਭਾਜੀ ਦੇਸ਼ ਕੀ ਕਰਕੇ ਹੁਸ਼ਿਆਰੀ, ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਉਡਵਾਰ ਦਾ, ਮੈਂ ਗੋਲੀ ਮਾਰੀ, ਮੈਂ ਕੋਈ ਖੜਾਕੀ ਮੁਜਰਮ ਨਹੀਂ, ਮੈਂ ਹਾਂ ਵਤਨ ਪੁਜਾਰੀ। ਇਹ ਉਹ ਬੱਚੇ ਨੇ ਜਿਹੜੇ ਵਤਨ ਪੁਜਾਰੀ ਨੇ, ਇਹ ਕੋਈ ਖੜਾਕੀ ਮੁਜਰਮ ਨਹੀਂ ਹੈਗੇ। ਇਹਨਾਂ ਨੇ ਕੋਈ ਚੋਰੀ ਨਹੀਂ ਕਰਨੀ ਉਰੇ, ਇਹਨਾਂ ਨੇ ਕੋਈ ਠੱਗੀ ਨਹੀਂ ਕਰਨੀ। ਤੁਸੀਂ ਝੂਠੇ ਕੇਸ ਬਣਾ ਕੇ ਇਹਨਾਂ ਨੂੰ ਫੜਨਾ ਚਾਹੁੰਦੇ ਹੋ? ਇਹ ਵਤਨ ਪੁਜਾਰੀ ਨੇ, ਇਹ ਸ਼ਹੀਦ ਊਧਮ ਸਿੰਘ ਦੇ ਵਾਰਸ ਨੇ। ਤੇ ਥੋੜੀ ਹਿੰਮਤ ਕਰਨੀ ਪੈ ਜੇ, ਤੁਸੀਂ ਤਾਂ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਫਾਂਸੀਆਂ ਦਵਾਈਆਂ ਨੇ, ਤੁਸੀਂ ਤਾਂ ਉਹ ਲੋਕ ਨੇ ਜਿਹਨਾਂ ਨੇ ਉਂਗਲ ਨਹੀਂ ਕਟਾਈ ਕਦੇ। ਸੋ ਤੁਹਾਨੂੰ ਆਪਣੇ ਆਪ ਨੂੰ ਸਮਝਣਾ ਪਏਗਾ। ਮੈਂ ਤਾਂ ਕਹਿਣਾ ਇਹ ਗੱਲਾਂ, ਕੋਈ ਇਹ ਨਹੀਂ ਹੈ ਵੀ ਚਲੋ ਇੱਥੇ ਆ ਕੇ ਕਹਿ ਕੇ ਚਲੇ ਗਏ। ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਰਿਹਾ, ਮੈਂ ਮੈਡੀਕਲ ਕਾਲਜਾਂ 'ਚ ਰਿਹਾ, ਮੈਂ ਡਾਇਰੈਕਟਰ ਰਿਹਾ, ਮੇਰੇ EMPLOYE ਨੇ,
ਮੇਰੇ ਸਟੂਡੈਂਟ ਨੇ ਕਦੀ ਹੜਤਾਲ ਨਹੀਂ ਕਰਦੇ ਸੀ ਇਸ ਤਰ੍ਹਾਂ, ਕਿਉਂਕਿ ਜਦ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਮੇਰੇ ਕੋਲ ਜਦ ਮਰਜ਼ੀ ਆ ਜਾਣਾ, ਅਸੀਂ ਦੋ ਤੇਰੀ ਗੱਲ ਕਰਾਂਗੇ, ਜਿਹੜੀ ਉਹਨਾਂ ਨੂੰ ਸਮਝਾਂਗੇ ਉਹ ਮੇਰੀ ਸਮਝ ਲੈਣਗੇ। ਹੜਤਾਲ ਤਾਂ ਹੁੰਦੀ ਹੈ ਨਾ ਜੇ ਤੁਸੀਂ ਗੱਲ ਹੀ ਨਾ ਕਰੋ। ਅੱਛਾ, ਬੱਚਿਆਂ ਦੀ ਮੰਗ ਨਜਾਇਜ਼ ਹੈ, ਆਪਣੇ ਘਰਾਂ 'ਚ ਨਜਾਇਜ਼ ਮੰਗ ਹੁੰਦੀ ਆ ਕਈ ਵਾਰੀ, ਤੇ ਫਿਰ ਆਪਾਂ ਬੱਚੇ ਨੂੰ ਘਰੋਂ ਕੱਢ ਦਿੰਦੇ ਆ ਵੀ ਜਾਂ ਜਿੰਦਾ ਲਾਦਾ ਹੁਣ ਤੂੰ ਅੰਦਰ ਨਹੀਂ ਆਉਣਾ, ਤੈਨੂੰ ਰੋਟੀ ਨਹੀਂ ਦੇਣੀ। ਉਹ ਭਾਈ ਇਹ ਯੂਨੀਵਰਸਿਟੀ ਇਮਤਿਹਾਨ ਲੈਣ ਵਾਸਤੇ ਬਣੀ ਹੈ, ਇਹ ਕਹਿੰਦੇ ਅਸੀਂ ਇਮਤਿਹਾਨ ਲੈਣਾ ਹੀ ਨਹੀਂ, ਅਸੀਂ ਤੁਹਾਨੂੰ ਇਮਤਿਹਾਨ ਹੀ ਨਹੀਂ ਦੇਣ ਦੇਣਾ। ਇਦੋਂ ਮਾੜੀ ਗੱਲ ਕੀ ਹੋਏਗੀ? ਜਿਹੜਾ ਤੁਹਾਡੀ ਡਿਊਟੀ ਹੈ, ਜਿਹੜੇ ਕੰਮ ਵਾਸਤੇ ਤੁਸੀਂ ਬੈਠੇ ਉਹੀ ਤੁਸੀਂ ਕਰ ਨਹੀਂ ਰਹੇ। ਜੇ ਤੁਸੀਂ ਉਹੀ ਨਹੀਂ ਕਰਨਾ ਫਿਰ ਯੂਨੀਵਰਸਿਟੀ ਬੰਦ ਹੀ ਹੋਊਗੀ। ਅਸਲ ਕਿਹਨਾਂ ਦਾ ਉਦੇਸ਼ ਇਹ ਹੈ ਯੂਨੀਵਰਸਿਟੀ ਬੰਦ ਹੋ ਜੇ। ਇੱਥੇ ਜਿਹੜੀ ਸਸਤੀ ਮਾੜੀ ਮੋਟੀ ਪੜ੍ਹਾਈ ਮਿਲਦੀ ਉਹ ਨਾ ਹੋਵੇ, ਜਿੱਥੇ ਮਾੜੀ ਮੋਟੀ ਖੁੱਲ੍ਹਾ ਉਹ ਨਾ ਹੋਵੇ। ਅੱਜ ਜਿਹੜੀਆਂ ਮੁਹੱਲੀ 'ਚ ਖੁੱਲ੍ਹ ਰਹੀਆਂ ਨਾ ਯੂਨੀਵਰਸਿਟੀਆਂ, ਉਹਨਾਂ ਨਾਲ ਮੈਨੂੰ ਲੱਗਦਾ ਇਹਨਾਂ ਦਾ ਗਾਂ ਸਾਫ਼ ਕੀ ਹੈ, ਤੇ ਉਹ ਤਾਂ ਕਿ ਉੱਥੇ ਬੱਚੇ ਜਾ ਕੇ BA ਦੀ, ਮੈਨੂੰ ਕਿਸੇ ਨੇ ਦੱਸਿਆ 5-5 ਲੱਖ ਫੀਸ BA ਦੀ। HSP ਸਿੰਘ ਜੀ ਖੜੇ ਹੋਣਗੇ, ਆਹ ਯੂਨੀਵਰਸਿਟੀ ਕਹੇ ਜੀ ਮਾੜੀ ਹੈ। ਮੈਡਮ ਤੁਹਾਡੇ ਵੀ ਧਿਆਨ 'ਚ ਦੱਸ ਦਿੰਦਾ ਮੈਂ, ਇੱਥੇ ਪ੍ਰੋਟੈਸਟ ਕਰਦੇ ਹੁੰਦੇ ਬੱਚੇ, ਉਹ ਇੱਥੇ ਟੋਏ ਪੱਟਦੇ। ਇੱਕ ਦਿਨ ਅਸੀਂ ਆਏ, ਉਹ ਐਸਪੀ ਸਿੰਘ ਨੇ ਤਾਂ ਸਾਰੀ ਦੁਨੀਆ 'ਚ ਘੁਮਾਤਾ ਲਿਖ ਕੇ ਪ੍ਰੋਟੈਸਟ ਸਾਈਟ। ਇਹ ਪ੍ਰੋਟੈਸਟ ਸਾਈਟ ਹੈ, ਇਹ ਚਾਰ ਮੇਨ ਸਕੋਰ ਹੈ, ਇਹ ਸਾਡੇ ਵਾਸਤੇ ਰਾਮਲੀਲਾ ਮੈਦਾਨ ਹੈ। ਅਸੀਂ ਰੋਜ਼ ਇੱਥੇ ਕਰਾਂਗੇ, ਇਹ ਸਾਡਾ ਹੱਕ ਹੈ। ਔਰ ਮੈਂ ਆਖਰੀ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ, ਰਿਜ਼ਰਵੇਸ਼ਨ ਕੋਈ ਬਖਸ਼ਿਸ਼ ਨਹੀਂ ਹੈ, ਰਿਜ਼ਰਵੇਸ਼ਨ ਸਾਡਾ ਅਧਿਕਾਰ ਹੈ, ਸਾਨੂੰ ਸੰਵਿਧਾਨ ਨੇ ਦਿੱਤਾ ਹੈ, ਅਸੀਂ ਕੋਈ ਮੰਗਤੇ ਨਹੀਂ ਹੈਗੇ, ਇਹ ਸਾਡਾ ਹੱਕ ਹੈ। ਮੈਂ ਇੱਕ ਹੋਰ ਬੇਨਤੀ ਕਰਾਂਗਾ, ਕਈ ਵਾਰ ਤੁਸੀਂ ਸਾਰੇ ਪੜ੍ਹਦੇ ਹੋ, PhDਆਂ ਕਰਦੇ ਹੋ, ਸ਼ਾਇਦ ਗੁਰੂ ਗ੍ਰੰਥ ਸਾਹਿਬ ਤੇ ਕਦੇ ਸੋਚ ਕੇ ਦੇਖਿਓ, ਬਾਬਾ ਨਾਨਕ ਨੇ ਆਖਿਆ ਪਹਿਲੋ ਦੇਤ ਹੈ ਜੰਤ ਪਾਹਾ, ਪਾਛੇ ਪਹਿਲੋ ਦੇਤ ਹੈ ਰਿਜ਼ਕ ਸਮਾਹਾ, ਪਾਛੇ ਦੇਤ ਹੈ ਜੰਤ ਪਾਹਾ। ਜਿੰਨੇ ਇੱਥੇ ਜੀਵ ਨੇ ਸਾਰਿਆਂ ਵਾਸਤੇ ਰਹਿਣਾ, ਖਾਣਾ, ਪੀਣਾ, ਸੌਣਾ ਕੁਝ ਨੇ ਪ੍ਰਬੰਧ ਕਰਿਆ। ਜੇ 80 ਕਰੋੜ ਲੋਕਾਂ ਦਾ ਖੋਲਿਆ ਤੇ ਉਹਨਾਂ ਨੂੰ 5 ਕਿਲੋ ਅਨਾਜ ਦੇ ਕੇ ਟਾਲਿਆ ਜਾ ਰਿਹਾ ਹੈ, ਇਹਦਾ ਮਤਲਬ ਤੁਸੀਂ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਉਹ ਖੋ ਕੇ ਤੁਸੀਂ ਦੂਜਿਆਂ ਨੂੰ ਦੇ ਦਿੰਦੇ ਹੋ, ਵੱਡੇ ਧੰਨਾ ਸੇਠਾਂ ਨੂੰ, ਤੇ ਸਾਨੂੰ ਕਹਿੰਦੇ ਤੁਸੀਂ ਰੌਲਾ ਪਾਉਂਦੇ ਹੋ। ਕਿਉਂ ਨਹੀਂ ਰੌਲਾ ਪਾਵਾਂਗੇ? ਆਪਦਾ ਹੱਕ ਮੰਗਾਂਗੇ ਅਸੀਂ। ਤੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹੋ ਜਿਹਾ ਮੈਂ ਪੰਜਾਬੀ ਯੂਨੀਵਰਸਿਟੀ ਪਿੱਛੇ ਸੀਗਾ, ਉਹ ਸਟੂਡੈਂਟ ਨੂੰ ਵੀ ਇੱਦਾਂ ਵੀ ਤੁਸੀਂ ਗੇਟ ਬੰਦ ਕਰ ਦਿਓ ਜੀ, ਫਲਾਣਾ ਕਰ ਦਿਓ ਜੀ। ਮੈਂ ਸਟੂਡੈਂਟ ਤੌਰ ਤੇ ਹੜਤਾਲ ਵੀ ਕਰਦਾ ਆ। 3 ਮਹੀਨੇ ਸਾਰੇ ਕਾਲਜ ਬੰਦ ਰਹੇ ਨੇ, ਮੈਡੀਕਲ ਕਾਲਜ BSO ਦੇ ਪਹਿਲੇ ਰਹੇ ਨੇ, ਪਰ ਫਿਰ ਕਿਹੜਾ ਮੈਂ ਸੁਪਰਡੈਂਟ, ਮੈਂ ਫਿਰ ਵੀ ਆ ਗਿਆ। ਇਹ ਸਜ਼ਾ ਦਿੰਦੀ ਹੈ, ਸਰਕਾਰਾਂ ਸਜ਼ਾ ਦੇਣਗੀਆਂ, ਆਪਾਂ ਲੜਨਾ ਹੈ। ਕਿਉਂ ਲੜਨਾ ਹੈ? ਆਪਾਂ ਆਪਣੇ ਵਾਸਤੇ ਨਹੀਂ ਲੜਦੇ, ਇਹ ਭੁਲੇਖਾ ਛੱਡ ਦਿਓ। ਅਸੀਂ ਪੂਰੇ ਇਨਸਾਫ ਵਾਸਤੇ ਮੰਗ ਰਹੇ ਹਾਂ। ਜਿੰਨਾ ਚਿਰ ਇਸ ਮੁਲਕ ਦੇ ਵਿੱਚ ਇੱਕ ਸਿਆਸੀ ਵੋਟ ਦਾ ਅਧਿਕਾਰ ਮਿਲਿਆ, ਨਾ ਸਾਨੂੰ ਸਮਾਜਿਕ ਬਰਾਬਰੀ ਮਿਲੀ ਹੈ, ਨਾ ਸਾਨੂੰ ਆਰਥਿਕ ਬਰਾਬਰੀ ਮਿਲੀ ਹੈ। ਜੇ ਅਸੀਂ ਸਮਾਜਿਕ ਤੇ ਆਰਥਿਕ ਬਰਾਬਰੀ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਜਿਹੜਾ ਕਮਜ਼ੋਰ ਹੈ ਉਹਨੂੰ ਅਸੀਂ ਡਾਕਟਰਾਂ ਨੇ ਅਸੀਂ ਉਹਨੂੰ ਜ਼ਿਆਦਾ ਦਵਾਈ ਦਿੰਦੇ ਹਾਂ, ਉਹਨੂੰ ਛੇਤੀ ਧਿਆਨ ਨਾਲ ਦੇਖਦੇ ਹਾਂ, ਕਿਉਂਕਿ ਉਹਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਜੇ ਉਹ ਹੀ ਮਰ ਗਿਆ ਫਿਰ ਕੀ ਫਾਇਦਾ ਸਾਡਾ? ਸੋ ਇਸ ਕਰਕੇ ਜੋ ਅਸੀਂ ਮੰਗ ਕਰ ਰਹੇ ਹਾਂ ਇਹ ਕੁਦਰਤ ਨਾਲ ਮੇਲ ਖਾਂਦੀ ਹੈ, ਇਹ ਸਾਡੇ ਸੰਵਿਧਾਨ ਨਾਲ ਮੇਲ ਖਾਂਦੀ ਹੈ। ਜੋ ਅਸੀਂ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸ਼ਾਂਤਮਈ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ। ਮੈਂ ਇੱਥੇ ਕਹਿਣਾ, ਇਹ ਮੈਡਮ ਵੀ ਖੜੇ ਨੇ, ਇਹਦਾ ਸਿਰ ਕੈਂਡੀਡੇਟ ਵੀ ਨੇ ਇੱਥੋਂ ਦੇ, ਤੇ ਇਹ ਅਸੀਂ ਕਹਿਣਾ ਜਿਹੜੀ ਪੁਲਿਸ ਸਿਆਣੀ ਇਹ ਗੱਲ ਕਰੇਗੀ ਕਿ ਵਾਈਸ ਚਾਂਸਲਰ ਸਮਝਾਓ ਵੀ ਕਾਹਨੂੰ ਪੰਗਾ ਲੈਂਦੇ ਹੋ, ਇਹਨਾਂ ਦਾ ਸਮਝੌਤਾ ਕਰ ਲਓ। ਨਹੀਂ ਤਾਂ ਜੇ ਸਾਨੂੰ ਫੜਨਾ ਹੈ ਇਹ ਕਹਿ ਕੇ ਵੀ ਤੁਸੀਂ ਆਊਟਸਾਈਡਰ ਹੋ, ਇਹ ਹੁਣੀ ਫੜ ਲੈਣ। ਮੈਂ ਖੜਾ, ਜਿਹਨੇ ਆ ਮੇਰਾ ਹੱਥ ਹੈ, ਜਿਹਨੇ ਹੱਥ ਕੱਢੀ ਲਾਉਣੀ ਬਾਤ ਲਾ ਕੇ ਲੈ ਜੇ ਜਿੱਥੇ ਲੈ ਜਾਂਦੇ ਆ। ਸੋ ਇਸ ਕਰਕੇ ਬਿਲਕੁਲ ਪਰਵਾਹ ਨਾ ਕਰੋ, ਇਹ ਲੜਨਾ ਪੈਣਾ ਹੈ। ਆਖਰੀ ਗੱਲ ਕਹਿ ਕੇ ਗੱਲ ਖਤਮ ਕਰਦਾ, ਬਿਨਾਂ ਰੋਏ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਸਾਨੂੰ ਰੋਣਾ ਪਏਗਾ, ਇਹਨਾਂ ਸੁੱਤਿਆਂ ਨੂੰ ਜਗਾਉਣਾ ਪਏਗਾ, ਤੇ ਫਿਰ ਸਾਨੂੰ ਕਹਿਣਾ ਪਏਗਾ ਸਾਡਾ ਕਾਤਲ ਹੀ ਕੱਚਾ ਨਿਸ਼ਾਨ ਕੀ ਸੀ, ਅਸੀਂ ਗੋਲੀ ਤੋਂ ਕੰਧ ਪਵਾਈ। ਇੱਥੇ ਮਹੀਨੇ ਤੋਂ ਵੱਧ ਧਰਨਾ ਲਾ ਕੇ ਬੈਠੇ ਹੈਗੇ ਰਿਜ਼ਰਵੇਸ਼ਨ ਪਾਲਿਸੀਜ਼ ਲਈ, ਤੇ ਮੈਨੂੰ ਨਹੀਂ ਲੱਗਦਾ ਕਿ ਮਤਲਬ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਨੂੰ ਬਾਰ-ਬਾਰ ਇਹ ਕਹਿਣ ਦੀ ਲੋੜ ਨਹੀਂ ਹੋਣੀ ਚਾਹੀਦੀ ਕਿ ਸਾਡੀ ਪ੍ਰੋਟੈਸਟ ਜਿਹੜੀ ਹੈ ਡੈਮੋਕ੍ਰੈਟਿਕ ਆ, ਸਾਡੇ ਜਿਹੜੇ ਮੁੱਦੇ ਆ ਉਹ ਡੈਮੋਕ੍ਰੈਟਿਕ ਆ, ਤੇ ਜਿਹੜੀ ਸਾਡੀ ਲੜਾਈ ਆ, ਜਿਹੜੀ ਰਿਜ਼ਰਵੇਸ਼ਨ ਦੀ ਲੜਾਈ ਆ ਉਹ ਡੈਮੋਕ੍ਰੈਟਿਕ ਆ ਜਾਂ ਲਾਫੁਲ ਆ। ਕਿਉਂ ਸਾਨੂੰ ਜਵਾਬ ਦੇਣਾ ਪਏ ਕਿ ਰਿਜ਼ਰਵੇਸ਼ਨ ਪਾਲਿਸੀਜ਼ ਦੀ ਗੱਲ ਕਰਨ ਵਾਲੇ ਲੋਕ ਹੀ ਜਿਹੜੇ ਆ ਉਹ ਡੈਮੋਕ੍ਰੈਟਿਕ ਪ੍ਰੋਟੈਸਟ ਕਰਦੇ ਆ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਵਾਲੇ ਲੋਕ ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਜਾਂ ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰਨ ਵਾਲੇ ਲੋਕ ਡੈਮੋਕ੍ਰੈਟਿਕ ਗੱਲ ਕਰਦੇ ਆ। ਕਿਉਂ ਸਾਨੂੰ ਅਨਲੌਫੁਲ ਐਕਟੀਵਿਟੀਜ਼ ਦਾ ਜਵਾਬ ਸਾਨੂੰ ਨਹੀਂ ਦੇਣਾ? ਉਹਨਾਂ ਤੋਂ ਮੰਗੋ ਜਵਾਬ ਕਿ ਅਨਲੌਫੁਲ ਐਕਟੀਵਿਟੀਜ਼ ਹੁੰਦੀ ਕੀ ਆ। ਇਹਨਾਂ ਨੇ ਆਪਣੀ ਯੂਨੀਵਰਸਿਟੀ ਵਿੱਚ ਹਿਊਮਨ ਰਾਈਟਸ ਵਰਗੇ ਕੋਰਸਿਸ, ਲਾਅ ਵਰਗੇ ਕੋਰਸਿਸ ਕਿਉਂ ਖੋਲੇ ਹੋਏ ਆ ਜੇ ਇਹਨਾਂ ਨੂੰ ਆਪ ਨਹੀਂ ਪਤਾ ਕਿ ਅਨਲੌਫੁਲ ਐਕਟੀਵਿਟੀਜ਼ ਤੇ ਲਾਅਫੁਲ ਐਕਟੀਵਿਟੀਜ਼ ਦਾ ਫਰਕ ਕੀ ਆ। ਜਿਨ੍ਹਾਂ ਨੇ ਆਪ ਕਨਸਟੀਟਿਊਸ਼ਨ ਨਹੀਂ ਪੜ੍ਹਿਆ ਹੋਇਆ, ਜਿਨ੍ਹਾਂ ਨੇ ਆਪ ਨਹੀਂ ਕੁਝ ਪੜ੍ਹਾਈ ਤੋਂ ਸਿੱਖਿਆ,
ਜਿਹੜੀ ਹਿਊਮਨ ਰਾਈਟਸ ਦੀ ਗੱਲ ਆਉਂਦੀ ਆ ਉਹ ਤੇ ਬਹੁਤ ਬਾਅਦ ਦੀ ਗੱਲ ਆ ਕਿ ਇੱਕ ਪੋਲੀਟੀਕਲ ਜਦੋਂ ਬੱਚਾ ਵੱਡਾ ਹੁੰਦਾ ਉੱਤੇ ਘਰ ਦੇ ਵੀ ਬਹੁਤ ਹਾਲਾਤ ਫਰਕ ਪਾਉਂਦੇ ਆ, ਉਹਨੇ ਜੋ ਸਿੱਖਿਆ ਹੁੰਦਾ ਤੇ ਉਹਦੀ ਇੰਡੀਵਿਜੂਅਲ ਕੈਪੈਸਿਟੀ ਵੀ ਬਹੁਤ ਅਸਰ ਕਰਦੀ ਆ। ਬਟ ਜੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵਾ ਆਰਟੀਕਲ 19 'ਚ ਕਿ ਕੋਈ ਵੀ ਇੱਥੇ ਇੰਡੀਆ ਦਾ ਸਿਟੀਜ਼ਨ ਹੋਏ ਉਹ ਅਸੈਂਬਲੀ ਕਰ ਸਕਦਾ ਵਾ, ਲਾਫੁਲ ਅਸੈਂਬਲੀ ਕਰ ਸਕਦਾ, ਪ੍ਰੋਟੈਸਟ ਕਰ ਸਕਦਾ, ਆਰਗੇਨਾਈਜੇਸ਼ਨਸ ਬਣਾ ਸਕਦਾ। ਫਿਰ ਕਿਉਂ ਇਹਨਾਂ ਨੂੰ ਅਕਲ ਨਹੀਂ ਆਉਂਦੀ? ਕਿਉਂ ਇਹਨਾਂ ਨੇ ਕਨਸਟੀਟਿਊਸ਼ਨ ਆਪ ਨਹੀਂ ਪੜ੍ਹੇ ਤੇ ਇੱਥੇ ਸਟੂਡੈਂਟਸ ਨੂੰ 300 ਸਟੂਡੈਂਟਸ ਨੂੰ 1 ਸਾਲ ਦਾ ਪੜ੍ਹਾ ਰਿਹਾ ਤੇ ਕਿੱਦਾਂ ਪੜ੍ਹਾ ਰਿਹਾ? ਇਹਨਾਂ ਨੂੰ ਪਹਿਲੇ ਆਪ ਪੜ੍ਹਨੇ ਚਾਹੀਦੇ ਆ। ਤੇ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗੀ ਕਿ ਇੱਥੇ ਰਿਵੋਕੇਸ਼ਨ ਦੀ ਗੱਲ ਹੋ ਰਹੀ ਆ ਕਿ ਜਿਹੜੇ ਸਟੂਡੈਂਟਸ ਤੇ ਡੀਵੀਆਰ ਦਾ ਆਰਡਰ ਆਇਆ ਜਿਹਨਾਂ ਨੂੰ ਉਹਨਾਂ ਨੂੰ ਉਸ ਆਰਡਰ ਨੂੰ ਰਿਵੋਕ ਕੀਤਾ ਜਾਵੇ। ਬਟ ਸਿਰਫ ਉਹ ਆਰਡਰ ਵਾਪਸ ਲੈਣ ਦੀ ਗੱਲ ਨਹੀਂ ਆ, ਉਹ ਆਰਡਰ ਵਾਪਸ ਲੈ ਕੇ ਅੱਗੇ ਸਟੂਡੈਂਟਸ ਜਦੋਂ ਪੇਪਰ ਦੇਣਗੇ ਉਹਨਾਂ ਦੇ ਪੇਪਰ ਜਿਹੜੇ ਚੈੱਕ ਹੋਏ ਉਹ ਪੂਰਾ ਜਸਟਿਸ ਦੇ ਨਾਲ ਚੈੱਕ ਹੋਣ। ਉਹ ਸਟੂਡੈਂਟਸ ਹੌਸਟਲ ਜਾਣ ਤੇ ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਤੰਗ ਨਾ ਕੀਤਾ ਜਾਏ ਹੌਸਟਲਸ ਵਿੱਚ, ਉਹਨਾਂ ਨੂੰ ਅਟੈਂਡੈਂਸ ਅਗਲੇ ਸਮੈਸਟਰ ਤੋਂ ਤੰਗ ਨਾ ਕੀਤਾ ਜਾਣ। ਤੇ ਪਹਿਲੇ ਵੀ ਗੱਲ ਕੀਤੀ ਗਈ ਹੈ ਕਿ ਪੁਲਿਸ ਇਸ ਯੂਨੀਵਰਸਿਟੀ ਵਿੱਚ ਨਹੀਂ ਆਉਣੀ ਚਾਹੀਦੀ, ਇਹ ਸਟੂਡੈਂਟਸ ਦੀ ਯੂਨੀਵਰਸਿਟੀ ਆ। ਤੇ ਜੇ ਪ੍ਰਸ਼ਾਸਨ ਨੂੰ ਲੱਗਦਾ ਵਾ ਕਿ ਇੱਥੇ ਸਟੂਡੈਂਟਸ ਜੋ ਵੀ ਗੱਲ ਕਰਦੇ ਆ ਉਹ ਗਲਤ ਕਰਦੇ ਆ ਤੇ ਆਪਣੀ ਸਿਕਿਉਰਿਟੀ ਵਧਾਉਣ, ਫਿਰ ਕਿਉਂ ਇਹਨਾਂ ਕੋਲ ਸਿਕਿਉਰਿਟੀ ਫੋਰਸਿਸ ਨਹੀਂ ਹੈਗੀ? ਕਿਉਂ ਜਦੋਂ ਕੁੜੀਆਂ ਦੀ ਹਰਾਸਮੈਂਟ ਹੁੰਦੀ ਆ ਤੇ ਇਹਨਾਂ ਕੋਲ ਜਾਓ ਤੇ ਆ ਕਹਿੰਦੇ ਆ ਕਿ ਉੱਥੇ ਜੀ ਸਿਕਿਉਰਿਟੀ ਨਹੀਂ ਹੈਗੀ, ਉੱਥੇ ਕਿਸੇ ਨੂੰ ਪਤਾ ਨਹੀਂ ਲੱਗਾ ਕੀ ਹੋਇਆ, ਹੁਣ ਹੀ ਐਕਸ਼ਨਸ ਲਵਾਂਗੇ। ਜੇ ਇਹਨਾਂ ਨੂੰ ਸਟੂਡੈਂਟਸ ਨੂੰ ਜੇ ਰੋਕਣਾ ਵੀ ਆ ਲॉफुली ਜੇ ਰੋਕਣਾ ਵਾ ਤੇ ਸਿਕਿਉਰਿਟੀ ਰੋਕ ਕੇ ਪੁਲਿਸ ਅਲਾਉਡ ਨਹੀਂ ਹੋਏਗੀ। ਆ ਸਟੂਡੈਂਟਸ ਦੀ ਯੂਨੀਵਰਸਿਟੀ ਆ, ਸਟੂਡੈਂਟ ਦੀ ਹੀ ਰਹੇਗੀ, ਸਟੂਡੈਂਟ ਚੂਜ਼ ਕਰਨਗੇ ਕਿ ਕਿਹੜਾ ਮੁੱਦਾ ਚੁੱਕਣਾ ਤੇ ਕਿਹੜਾ ਨਹੀਂ। ਤੇ ਸਭ ਤੋਂ ਇੰਪੋਰਟੈਂਟ ਗੱਲ ਜਿਹੜਾ ਅੱਜ ਇੱਥੇ ਗੁਰਦੁਆਰੇ ਤੇ ਲੌਗ ਲੱਗਾ ਵਾ, ਇਹ ਸਾਡੇ ਸਾਰੇ ਸਟੂਡੈਂਟਸ ਵੱਲੋਂ, ਭਾਵੇਂ ਕੋਈ ਸਿੱਖ ਹੋਵੇ ਭਾਵੇਂ ਨਾ ਹੋਵੇ, ਪੰਜਾਬ ਦਾ ਹੋਵੇ ਭਾਵੇਂ ਨਾ ਹੋਵੇ, ਇਹ ਸਿੱਖਾਂ ਦੇ ਜਿਹੜੇ ਹੱਕਾਂ ਨੂੰ ਪਹਿਲੇ ਵੀ ਟ੍ਰਿਗਰ ਕੀਤਾ ਗਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਸਾਨੂੰ ਯਾਦ ਨਾ ਦਿਵਾਉਣ। ਗੁਰਦੁਆਰੇ ਦਾ ਜਿੰਨਾ ਛੇਤੀ ਹੋ ਸਕੇ ਲੌਕ ਖੋਲਿਆ ਜਾਵੇ, ਨਹੀਂ ਤੇ ਆਪਾਂ ਸਾਰੇ ਸਟੂਡੈਂਟ ਮਿਲ ਕੇ ਐਕਸ਼ਨਸ ਲਵਾਂਗੇ। ਤੇ ਐਕਸ਼ਨ ਜਿਹੜਾ ਹੁੰਦਾ ਵਾ ਫਿਰ ਤੁਸੀਂ ਕਹਿੰਦੇ ਹੋ ਕਿ ਸਟੂਡੈਂਟਸ ਇਕੱਠੇ ਹੋ ਕੇ ਸਟੂਡੈਂਟ ਨੇ ਪੱਥਰ ਸੁੱਟਦੇ ਜੀ, ਪੁਲਿਸ ਨਾਲ ਧੱਕਾ ਕੀਤਾ ਜੀ, ਇਹ ਕੀਤਾ ਉਹ ਕੀਤਾ। ਆਪਾਂ ਕਰਾਂਗੇ, ਸਾਨੂੰ ਹਿਸਟਰੀ ਨਾ ਯਾਦ ਦਿਵਾਈ ਜਾਵੇ, ਸਾਨੂੰ ਨਾ ਯਾਦ ਦਿਵਾਇਆ ਜਾਏ ਕਿ ਸਿੱਖਾਂ ਨਾਲ ਕੀ ਹੁੰਦਾ ਵਾ। ਆ ਦਿੱਲੀ, ਹਰਿਆਣਾ, ਯੂਪੀ, ਐਮਪੀ ਨਹੀਂ ਹੈਗਾ, ਪੰਜਾਬ ਆ। ਇੱਥੇ ਸਿੱਖਾਂ ਦੇ ਹੱਕਾਂ ਲਈ ਤੇ ਬਾਕੀ ਕਿਸੇ ਵੀ ਧਰਮ ਦੇ ਹੱਕਾਂ ਲਈ ਜ਼ਰੂਰ ਗੱਲ ਰੱਖੀ ਜਾਵੇਗੀ। ਤੇ ਇਹ ਹੁਣ ਤਾਂ ਸਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਪ੍ਰੂਫ ਆ ਕਿ ਇਸ ਯੂਨੀਵਰਸਿਟੀ ਵਿੱਚ ਸੰਘ ਦੇ ਮੈਂਬਰ ਆ ਕੇ ਆਪਣਾ ਇਵੈਂਟ ਕਰਕੇ ਜਾਂਦੇ ਆ, ਪਰ ਇੱਥੇ ਗੁਰਦੁਆਰਿਆਂ ਦੇ ਅੱਗੇ ਤਾਲੇ ਲੱਗਦੇ ਆ। ਮੈਂ ਆਹੀ ਗੱਲ ਰੱਖ ਕੇ ਆਪਣੀ ਗੱਲ ਖਤਮ ਕਰਾਂਗੀ ਕਿ ਬਹੁਤ ਧੰਨਵਾਦ स्टूडेंट ऑर्गेनाइजेशन से ਇੱਥੇ ਆਉਣ ਦਾ ਤੇ PFES ਵੱਲੋਂ फुल सपोर्ट रहेगी। ये प्रोटेस्ट जो है वो किसी एक पार्टी का, एक ऑर्गेनाइजेशन का नहीं और ना ये कोई पॉलिटिकल प्रोटेस्ट है। ये जो प्रोटेस्ट है ये स्टूडेंट का प्रोटेस्ट है। जिस प्रोटेस्ट में हमारे जो टीचर है, हमारे जो डॉक्टर रितु सिंह जी दिल्ली यूनिवर्सिटी से, और दिल्ली यूनिवर्सिटी से हमारे साथी जो ऑर्गेनाइजेशन AS दिल्ली के ऑर्गेनाइजेशन के साथी है वो हमारे बीच में पहुंचे हैं। इस प्रोटेस्ट को करने का मकसद सिर्फ एक ही है कि जो मनुवादी सरकार है, जो केंद्र में बैठी सरकार है, और उन सरकारों की सह से जो वाइस चांसलर जो हमारी पंजाब यूनिवर्सिटी की प्रोफेसर अनुविक, DSW और तमाम जो अथॉरिटी के बंदे हैं जो मनुवादी एजेंडे के तहत इस स्टूडेंट में जो सबसे बड़ा जो स्टेक होल्डर है उसको इस यूनिवर्सिटी से दूर रखना चाह रहा है। जिसमें ये कह रहा है कि 1 महीने के लिए SMS के संदीप कुमार को इसकी क्लास में जाने का कोई भी अधिकार नहीं बनता। जिसमें पंजाब यूनिवर्सिटी अथॉरिटी मनुवादी सरकार ये कह रही है कि सख्त ऑर्गेनाइजेशन के 3 स्टूडेंट्स को हॉस्टल नंबर 7 में जो इनको रेस्ट्रिकेट करने का काम कर रहे हैं। तो ये पंजाब यूनिवर्सिटी की अथॉरिटी क्या चाहती है कि इस यूनिवर्सिटी में स्टूडेंट ना रहे? ये पंजाब यूनिवर्सिटी की अथॉरिटी क्या चाहती है कि इस हॉस्टल में जो स्टूडेंट ना रहे? अगर इस यूनिवर्सिटी के हॉस्टल में स्टूडेंट नहीं रहेगा तो पंजाब यूनिवर्सिटी की वाइस चांसलर, पंजाब यूनिवर्सिटी के वाइस चांसलर के सलाहकार और तमाम अथॉरिटी के जो लोग हैं जो नहीं चाहते कि इस यूनिवर्सिटी में स्टूडेंट रहे, वो अपने घर वालों को, अपने रिश्तेदारों को यहाँ लेके आए और उनको यहाँ एडमिशन दिलाने का काम करे। जब इनके बच्चों के बारे में इनसे पूछा जाता है तो पता चलता है कि वो अमेरिका की किसी यूनिवर्सिटी में पढ़ाई कर रहे हैं। जब इनके बच्चों के बारे में पूछा जाता है तो लंदन की किसी यूनिवर्सिटी में पढ़ाई कर रहे होते हैं। तो जो बच्चा जो
इस देश का बच्चा, चाहे हरियाणा का हो, पंजाब, हिमाचल, चंडीगढ़, या देश का तमाम किसी भी क्षेत्र से संबंध रखने वाला बच्चा इस पंजाब यूनिवर्सिटी की खूबसूरती को बना के रखने का काम कर रहा है, तो ये पंजाब यूनिवर्सिटी की मनुवादी सोच का प्रशासन नहीं चाहता कि वो इस देश का बच्चा इस यूनिवर्सिटी में आए और इस यूनिवर्सिटी की जो सुंदरता है उसको बना के रखने का काम करे। इसी के साथ मैं ये भी कहना चाहूंगा कि जब तक जो नोटिस है पंजाब यूनिवर्सिटी की गंदी मानसिकता, मनुवादी मानसिकता की अथॉरिटी ने जो दिया कि जिसमें 3 स्टूडेंट को जो हॉस्टल में जाने से रोकने का काम किया, ऐसे बस के संदीप को 1 महीने के लिए क्लास और एग्जाम देने से रोकने का काम किया, जब तक पंजाब यूनिवर्सिटी वो नोटिस वापस नहीं लेती, ये जो हमारा कंबाइंड प्रोटेस्ट है, ज्वाइंट प्रोटेस्ट है, ये जारी रहेगा। आशुतोष दिल्ली यूनिवर्सिटी की तरफ से उन साथियों को अपनी सॉलिडारिटी पेश करता हूं और जो भी साथी यहाँ लड़ रहे हैं उन सबको अपने ऐसे दिल्ली यूनिवर्सिटी की तरफ से और तमाम लड़ते हुए साथियों की तरफ से एक बार और उन सबको सलाम पेश करता हूं। जय भीम साथियों, उल जोहार। जिस तरीके से हर यूनिवर्सिटी में, हर कैंपस में और तमाम तरीके के जो स्टूडेंट्स हैं, जो एक ऐसा तबका जो यहाँ की सरकारी तमाम एजेंसियों को चैलेंज करता है, जो बताता है कि इस देश में इस देश की नीतियां कैसी बनेंगी, इस देश की नीतियों को, सरकारी नीतियों को जो क्रिटिकली देखता है, उनको ये लोग इन यूनिवर्सिटी, इन कैंपस से बाहर करने का बार बार चैलेंज करते हैं। लेकिन साथियों, तमाम स्टूडेंट्स कम्युनिटी, तमाम जो लोग लड़ रहे हैं, वो लोग इन तमाम सरकारी एजेंसियों को चैलेंज करते हैं और चैलेंज करके एक बात रखते हैं कि आप लोग लाठी चला लो, सस्पेंड कर दो, या जो भी आपको करना है आप करो। लेकिन हम लोग, हमारी लड़ाई जिस तरह की एक समता मूलक समाज की लड़ाई है, जहां हम सब लोग बराबर रह सके, जहां एसएफएस के जो साथियों को सस्पेंड किया गया है उनको ना किया जा सके, वो तमाम तरीके की जो गैर नीतियां, गैर स्टूडेंट, एंटी स्टूडेंट नीतियां पास हो रही उनके खिलाफ रह के लड़ सके। ऐसा कैंपस, एक ऐसी यूनिवर्सिटी बनाने का जो स्टूडेंट बार बार प्रॉमिस करते हैं, बार बार उस चीज पर लड़ रहे होते हैं, ये लोग उन लोगों को बाहर करने का काम कर रहे हैं। ऐसा ही हाल कुछ दिल्ली यूनिवर्सिटी का है, ऐसा ही कुछ जेएनयू, जामिया, तमाम सेंट्रल यूनिवर्सिटी और स्टेट यूनिवर्सिटीज का है, जहां पर एक लेगेसी है। वो लेगेसी बड़ी खूबसूरत है कि हम स्टूडेंट्स मिलके गैदर होंगे, कुछ प्रोटेस्ट करेंगे, जो चीजें हमारे खिलाफ हो रही हैं, जो चीजें स्टूडेंट्स के खिलाफ हो रही है, उनके खिलाफ हम अपनी आवाज बुलंद करेंगे। क्योंकि ऐसा किसी प्राइवेट यूनिवर्सिटीज में नहीं होता, ऐसा कोई भी जो कॉर्पोरेट यूनिवर्सिटी होती है उनमें नहीं होता, ये स्टेट यूनिवर्सिटी और सेंट्रल यूनिवर्सिटी में ही होता है। तो वहां पर ये पुलिस, अब बताओ इस पुलिस का क्या काम है? यहाँ पर स्टूडेंट शांतिपूर्वक अपना प्रोटेस्ट कर रहे हैं, अपनी बात रख रहे हैं कि जो भी हमारे साथियों को निकाला गया, सस्पेंड किया गया, उनको वापस लिया जाए, उनको सस्पेंड ना किया जाए, वो तमाम ऐसी नीतियां जो हैं उनको बार बार हैरेस ना किया जाए। लेकिन जिस तरीके से यूनिवर्सिटी पर स्टूडेंट्स का नहीं, पुलिस का अधिकार ज्यादा हो रहा है, ऐसा ही कुछ दिल्ली यूनिवर्सिटी है, तमाम ऐसी यूनिवर्सिटी का। मैं बार बार आज एक केस और इससे जोड़ना चाहूंगा कि आज ही रोहित वेमुला का केस, वहां की पुलिस ने उसकी फाइल बंद कर दी है, जस्ट बिकॉज कि वो भी हमारी तरह स्टूडेंट था, वो लड़ रहा था, लेकिन उसको मजबूर किया गया ऐसी पुलिस ने खड़े होकर और ऐसे एडमिनिस्ट्रेशन ने सस्पेंड करके कि वो उसको फांसी लगा दी जाए, और वो एट दी एंड उनका इंस्टीट्यूशनल मर्डर हुआ। और यही बात रिपीट आज पंजाब यूनिवर्सिटी में हुई, जिस तरीके तमाम साथियों को सस्पेंड किया गया। तो मैं यहाँ से उन तमाम साथियों को, उन तमाम साथी जो जिनको सस्पेंड किया गया, जो लड़ रहे हैं, अपनी सॉलिडरिटी बार बार पेश करता हूँ, उनको अपना जय भीम, उल जोहार पेश करता हूँ। धन्यवाद। शासन मुर्दाबाद, मुर्दाबाद, मुर्दाबाद। तेरी तानाशाही नहीं चलेगी, नहीं चलेगी, नहीं चलेगी। प्रशासन तेरी तानाशाही नहीं चलेगी, नहीं चलेगी, नहीं चलेगी। वाइस चांसलर मुर्दाबाद, मुर्दाबाद, मुर्दाबाद। तख्त बदल दियो, ताज बदल दियो, पेंशन ऑर्डर रद्द करो, रद्द करो, रद्द करो। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਲਗਾਤਾਰ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕੀਤਾ ਜਾਵੇ ਤੇ ਪੰਜਾਬ ਦਾ ਦਾਅਵਾ ਇੱਥੋਂ ਖਤਮ ਕੀਤਾ ਜਾਵੇ। ਉਹਦੇ 'ਚ ਇੱਕ ਉਸੇ ਕਦਮ ਨੂੰ ਅੱਗੇ ਵਧਾਉਂਦਿਆਂ ਪਿਛਲੇ ਥੋੜ੍ਹੇ ਟਾਈਮ ਪਹਿਲੋਂ ਮਹੀਨਾ ਕੁ ਪਹਿਲੋਂ ਯੂਨੀਵਰਸਿਟੀ ਵਿੱਚ ਰਿਕਰੂਟਮੈਂਟ ਨਿਕਲੀਆਂ ਸੀ, ਜਿਹਦੇ 'ਚ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਨੂੰ ਛਿੱਕੇ ਟੰਗ ਕੇ ਸੈਂਟਰਲਾਈਜ਼ ਪਾਲਿਸੀ ਦੇ ਥਰੂ ਬਾਹਰ ਦੇ ਬੰਦੇ ਇੱਥੇ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਅਤੇ ਉਹਨੂੰ ਠੱਲ ਪਾਉਣ ਵਾਸਤੇ ਜਥੇਬੰਦੀ ਸੱਤ ਵੱਲੋਂ ਪਿਛਲੇ ਅਸੀਂ 18 ਦਿਨਾਂ ਤੋਂ VC ਚੌਂਕ ਦੇ ਬਾਹਰ ਧਰਨੇ 'ਤੇ ਬੈਠੇ ਹੋਏ ਸੀਗੇ।
ਤੇ ਉਸ ਧਰਨੇ ਦੇ ਦੌਰਾਨ ਥੋੜੇ ਦਿਨ ਤੇ ਯੂਨੀਵਰਸਿਟੀ ਨੇ ਸਾਡੇ ਨਾਲ ਨੈਗੋਸ਼ੀਏਸ਼ਨ ਕੀਤੀ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਨੈਗੋਸ਼ੀਏਸ਼ਨ ਤੇ ਡਾਇਲੋਗ ਨੂੰ ਛੱਡ ਕੇ, ਜਿਹੜਾ ਕਿ ਇੱਕ ਡੈਮੋਕ੍ਰੈਟਿਕ ਵੇ ਹੁੰਦਾ ਆ, ਕਿ ਸਾਡੇ ਨਾਲ ਗੱਲਬਾਤ ਕਰਕੇ ਇੱਧਰ ਉੱਧਰ ਦਾ ਪ੍ਰੈਸ਼ਰਾਈਜ਼ ਵਾਲਾ ਜਿਹੜਾ ਟੈਕਟਿਕਸ ਆ ਉਹ ਚਲਾਉਣੇ ਸ਼ੁਰੂ ਕਰਤੇ। ਫਿਰ ਸਾਡੀ ਵਾਹ ਪੇਸ਼ ਨਾ ਜਾਂਦੇ ਹੋਏ ਵੇਖ ਕੇ ਅਸੀਂ ਇੱਕ ਪ੍ਰੋਗਰਾਮ ਦਿੱਤਾ ਸੀ 29 ਅਪ੍ਰੈਲ ਨੂੰ, ਜਿਹਦੇ ਵਿੱਚ ਅਸੀਂ ਇੱਕ ਵੱਡੀ ਕਾਲ ਦਿੱਤੀ ਸਾਂਝੇ ਤੌਰ ਤੇ ਕਿ ਜਿਹੜਾ ਇਹ ਮਸਲਾ ਆ ਰਿਜ਼ਰਵੇਸ਼ਨ ਪਾਲਿਸੀ ਵਾਲਾ, ਵੀ ਉਹ ਇੱਕ ਮਸਲਾ ਨਹੀਂ ਹੈ। ਪਾਲਿਸੀਆਂ ਇੱਥੇ ਬਹੁਤ ਹੌਲੀ ਹੌਲੀ ਪੰਜਾਬ ਦੀਆਂ ਜਿੰਨੀਆਂ ਵੀ ਪੰਜਾਬ ਦੇ ਹੱਕ ਦੀਆਂ ਇੱਥੇ ਪਾਲਿਸੀਆਂ ਉਹਨਾਂ ਨੂੰ ਖੋਰਾ ਲਾਇਆ ਜਾ ਰਿਹਾ। ਤੇ ਅਸੀਂ ਸਾਰੀਆਂ ਜਿਹੜੀਆਂ ਪੰਜਾਬ ਪ੍ਰਸਤੀ ਸੁਹਿਰਦ ਪਾਰਟੀਆਂ ਸੀ ਉਹਨਾਂ ਨੂੰ ਅਸੀਂ ਸੱਦਾ ਲਾਇਆ ਸੀਗਾ ਵੀ ਇਸ ਵੱਡੀ ਕੋਲ ਤੇ ਆਓ ਤੇ ਅਸੀਂ ਇਹਦਾ ਵਿਰੋਧ ਕਰੀਏ। ਤੇ ਉਸ ਦਿਨ ਜਿਹੜਾ ਵਿਰੋਧ ਕੀਤਾ ਉਹਦੇ 'ਚ ਉਹ ਮਾਰਚ ਜਿਹੜਾ ਸੀਗਾ ਪੀਸਫੁਲ, ਅਸੀਂ VC ਚੌਂਕ ਦੇ ਘਰਾਓ ਦਾ ਅਸੀਂ ਉਹ ਦਿੱਤਾ ਸੀਗੀ ਕਾਲ, ਤੇ ਬੜੀ ਪੀਸਫੁਲ ਕਾਲ ਸੀਗੀ। ਔਰ ਉਹਦੇ 'ਚ ਇੱਕ ਜਿਹੜਾ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਯੂਨੀਵਰਸਿਟੀ ਵਿੱਚ ਇੱਕ ਕਲਚਰ ਬਣਾਇਆ ਹੋਇਆ, ਉਹਦੇ 'ਚ ਕੀ ਹੁੰਦਾ, ਤੁਸੀਂ ਜਾਣਦੇ ਹੋ ਤੁਹਾਡੇ ਕਿਸੇ ਕੋਈ ਰਾਈਟਸ ਤੇ ਕੋਈ ਹਮਲਾ ਹੁੰਦਾ, ਤੁਸੀਂ ਉੱਥੇ ਜਾਂਦੇ ਹੋ, ਪ੍ਰੋਟੈਸਟ ਕਰਦੇ ਹੋ, ਅਥਾਰਟੀਜ਼ ਵੱਲੋਂ ਬੰਦੇ ਤੁਹਾਨੂੰ ਮਿਲਦੇ ਨੇ, ਫਿਰ ਤੁਸੀਂ ਆਪਦੀਆਂ ਡਿਮਾਂਡ ਰੱਖਦੇ ਹੋ। ਉੱਦਾਂ ਹੀ ਅਸੀਂ ਵੀ ਉਸ ਦਿਨ ਉਹਨੂੰ ਰੱਖਿਆ ਹੋਇਆ ਸੀਗਾ, ਪ੍ਰੋਟੈਸਟ ਰੱਖਿਆ ਸੀਗਾ। ਅਥਾਰਟੀਜ਼ ਈਵਨ ਅੰਦਰ ਬੈਠੀਆਂ ਹੋਈਆਂ ਸੀ, ਸਾਡੇ ਹੱਥ 'ਚ ਸਾਡੇ ਪੈਂਫਲੇਟ ਸੀਗੇ, ਡਿਮਾਂਡ ਅਸੀਂ ਜਿਹੜੀਆਂ ਸੀਗੀਆਂ ਉਹ ਲਈਆਂ ਹੋਈਆਂ। ਅਸੀਂ ਅਥਾਰਟੀ ਨੂੰ ਕਿਹਾ ਕਿ ਉਹਨਾਂ ਦੇ ਖਿਲਾਫ ਜਿਹੜਾ ਸਲੋਗਨ, ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਆ ਵੀ ਧਰਨੇ 'ਚ ਜਾਣਾ, ਸਲੋਗਨ ਰੇਜ਼ ਕਰਨੇ, ਉਹ ਕੀਤੇ। ਅਥਾਰਟੀਜ਼ ਨਾ ਆਈਆਂ। ਫਿਰ ਅਸੀਂ 2 ਨੰਬਰ ਗੇਟ ਜਿਹੜਾ ਉਹਦੇ ਵੱਲ ਪਹੁੰਚ ਕੀਤੀ। ਔਰ ਤੁਸੀਂ ਮੰਨੋ ਕਿ ਗੇਟ ਤੇ ਪਹੁੰਚਣ ਤੋਂ 50 ਮੀਟਰ ਦੂਰੀ ਤੇ ਹੀ ਇੱਕ ਬੜੀ ਵੱਡੀ ਪੁਲਿਸ ਦੀ ਜਿਹੜੀ ਆ ਲੇਅਰਿੰਗ ਕੀਤੀ ਗਈ ਸੀ। ਉਹਨਾਂ ਨਾਲ ਅਸੀਂ ਡਾਇਲੋਗ ਕੀਤਾ ਵੀ ਸਾਡਾ ਰਾਈਟ ਬਣਦਾ ਆ, ਸਾਡੀ ਯੂਨੀਵਰਸਿਟੀ ਆ, ਇੱਕ ਤੇ ਪੁਲਿਸ ਦਾ ਇੱਥੇ ਯੂਨੀਵਰਸਿਟੀ ਵਿੱਚ ਕੋਈ ਕੰਮ ਨਹੀਂ ਹੈਗਾ, ਤੇ ਸਾਨੂੰ ਸਾਡੇ ਅਥਾਰਟੀਜ਼ ਨਾਲ ਗੱਲ ਕਰਨ ਦਿੱਤੀ ਜਾਵੇ। ਤੇ ਪੁਲਿਸ ਵੱਲੋਂ ਜਿਹੜਾ ਧੱਕਾ ਮੁੱਕੀ ਸ਼ੁਰੂ ਕੀਤੀ ਗਈ। ਅਸੀਂ ਉੱਥੇ ਰਜਿਸਟਰ ਕੀਤਾ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ, ਸਾਰੇ ਬੱਚਿਆਂ ਨੇ ਹੱਥ ਉੱਤੇ ਕਰਕੇ ਰਜਿਸਟਰ ਕੀਤਾ ਵੀ ਸਾਡੇ ਵੱਲੋਂ ਧੱਕਾ ਮੁੱਕੀ ਨਹੀਂ, ਪੁਲਿਸ ਵੱਲੋਂ ਕੀਤੀ ਜਾ ਰਹੀ। ਉਸ ਦਿਨ ਫਿਰ ਪੁਲਿਸ ਵੱਲੋਂ ਸਾਡੇ ਕੁਝ ਬੰਦੇ ਜਿਹੜੇ ਆ ਡਿਟੇਨ ਕੀਤੇ ਗਏ, ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਬਸ ਥੋੜ੍ਹੇ ਟਾਈਮ ਬਾਅਦ ਛੱਡ ਦਿੱਤਾ ਗਿਆ। ਪਰ ਉਸ ਇਨਸੀਡੈਂਟ ਨੂੰ, ਜਿਹਦੇ ਵਿੱਚ ਕੁਝ ਵੀ ਨਹੀਂ ਹੋਇਆ, ਉਹਨੂੰ ਆਧਾਰ ਬਣਾ ਕੇ ਕੱਲ੍ਹ ਯੂਨੀਵਰਸਿਟੀ ਨੇ ਜਥੇਬੰਦੀ 7 ਦੇ 7 ਮੈਂਬਰਾਂ ਨੂੰ ਡਿਟੇਨ ਕੀਤਾ। ਉਹਨਾਂ ਨੂੰ 1 ਮਹੀਨੇ ਵਾਸਤੇ ਜਿਹੜਾ ਆ ਕਿ ਯੂਨੀਵਰਸਿਟੀ ਵਿੱਚ ਦਖਲ ਹੋਣ ਤੋਂ ਮਨਾਹੀ ਆ, ਉਹਨਾਂ ਦੀ ਡਿਪਾਰਟਮੈਂਟ ਜਾਣ ਤੋਂ ਮਨਾਹੀ ਆ, ਉਹਨਾਂ ਦੀ ਹੋਸਟਲ ਨੂੰ ਵੀ 1 ਮਹੀਨੇ ਵਾਸਤੇ ਵਿਕੇਟ ਕਰਨ ਲਈ ਕਹਿ ਦਿੱਤਾ ਗਿਆ। ਈਵਨ ਕਿ ਮਈ ਦਾ ਮਹੀਨਾ ਸਾਰੇ ਬੱਚਿਆਂ ਦੇ ਪੇਪਰ ਆ, ਪੇਪਰ ਦੇਣ ਤੋਂ ਵੀ ਜਿਹੜਾ ਆ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ। ਆਹ ਡਾਕੂਮੈਂਟ ਆ ਜਿਹੜੇ ਸਾਰੇ ਬੱਚਿਆਂ ਨੂੰ ਮਿਲੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਜਿਹੜਾ ਵੀ ਡਿਕਟੇਟੋਰੀਅਲ ਜਿਹਨੂੰ ਕਹਾਂਗੇ ਆਪਾਂ, ਇੱਕ ਫਰਮਾਨ ਜਾਰੀ ਕੀਤਾ। ਔਰ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਆ ਵੀ ਇੱਕ ਪ੍ਰੋਟੈਸਟ ਹੋਵੇ, ਜਿਹੜਾ ਇੱਕ ਪੀਸਫੁਲ ਪ੍ਰੋਟੈਸਟ ਆ, ਉੱਥੇ ਡਾਇਲੋਗ ਕਰਨ ਦੀ ਬਜਾਏ ਯੂਨੀਵਰਸਿਟੀ ਨੇ ਬੱਚਿਆਂ ਨੂੰ ਪੇਪਰ ਦੇਣ ਤੋਂ ਵੀ ਮਨਾ ਕਰਤਾ। ਪੇਪਰ ਮਨਾ ਕਰਨਾ ਇੱਕ ਬੜਾ ਵੱਡਾ ਸਟੈਪ ਆ। ਔਰ ਯੂਨੀਵਰਸਿਟੀ ਦਾ ਕੋਈ ਕੈਲੰਡਰ ਨਹੀਂ ਕਹਿੰਦਾ ਵੀ ਇਸ ਕੰਮ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਅਨਲੈਸ ਐਂਟਿਲ ਕੋਈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਵੇ। ਕੋਈ ਉਸ ਦਿਨ ਬੱਚਿਆਂ ਦੇ ਪਰਚਾ ਨਹੀਂ ਹੋਇਆ, ਵੀ ਕੁਛ ਨਹੀਂ ਹੋਇਆ। ਬੇਸਲੈਸ ਤੇ ਫਾਲਸ ਜਿਹੜਾ ਕੇਸ